ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਅਕਸਰ ਪੰਜਾਬੀ ਮੰਚ ਦੇ ਵੱਲੋਂ ਸਵਾਲ ਖੜੇ ਕੀਤੇ ਜਾਂਦੇ ਨੇ, ਖਾਸ ਕਰਕੇ ਉਸ ਮੀਡੀਆ ਦੇ ਉੱਪਰ ਜਿਹੜਾ ਮੀਡੀਆ ਸਰਕਾਰ ਦਾ ਪੱਖ ਪੂਰਦਾ। ਜੇਕਰ ਅਸੀਂ ਗੱਲ ਕਰਦੇ ਹਾਂ ਤਾਂ ਸਾਡੇ ਨਾਲ ਇਸ ਵਕਤ ਬਲਵਿੰਦਰ ਸਿੰਘ ਸੇਖੋਂ ਡੀਐਸਪੀ ਮੌਜੂਦ ਨੇ, ਜਿਹੜੇ ਸਾਬਕਾ ਡੀਐਸਪੀ ਨੇ। ਤਾਂ ਅਸੀਂ ਗੱਲਬਾਤ ਕਰਦੇ ਹਾਂ। ਸੇਖੋਂ ਸਾਹਿਬ ਬਹੁਤ ਬਹੁਤ ਸਵਾਗਤ ਆ ਪਹਿਲਾਂ ਤੁਹਾਡਾ। ਧੰਨਵਾਦ ਜੀ। ਸੇਖੋਂ ਸਾਹਿਬ, ਕਿੱਥੇ ਜੇ ਦੇਖਦੇ ਹੋ ਹਾਲਾਤ, ਕਿੱਥੇ ਜੇ ਦੇਖਦੇ ਹੋ ਪੰਜਾਬ ਦੇ, ਜੇਕਰ ਅਸੀਂ ਗੱਲ ਕਰਦੇ ਹਾਂ? ਕਿਉਂਕਿ ਕਾਫੀ ਥਾਵਾਂ ਤੇ ਵਿਰੋਧਤਾ ਦਾ ਸਾਹਮਣਾ ਕਰਨਾ ਪੈਂਦਾ, ਕਾਫੀ ਥਾਵਾਂ ਤੇ ਸੱਚ ਨੂੰ ਜਿਹੜਾ ਕਿ ਉਹ ਦੱਬਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕੋਈ ਗੱਲ ਨਹੀਂ ਜੀ, ਹਾਲਾਤ ਠੀਕ ਹੋਣਗੇ। ਹਾਲਾਤ ਠੀਕ ਹੋਣ ਵਾਲੇ ਪਾਸੇ ਇੱਕ ਕਦਮ ਪੱਟਿਆ ਗਿਆ, ਭਾਵੇਂ ਅਸੀਂ ਘੜੀਸ ਕੇ ਪਟਾਇਆ ਸਰਕਾਰ ਤੋਂ ਲੋਕਾਂ ਨੇ, ਪਰ ਇਹਦੇ 'ਚ ਗਿਆ ਆਉਣ ਵਾਲੇ ਸਮੇਂ ਵਿੱਚ ਜੇ ਉਹ ਅਕਲ ਕਰਨਗੇ, ਜੇ ਬੁੱਧੀ ਦੀ ਵਰਤੋਂ ਕਰਨਗੇ। ਸਰਕਾਰਾਂ ਬਣੀਆਂ ਹੋਈਆਂ, ਕੋਈ ਛੋਟੀ ਗੱਲ ਨਹੀਂ ਹੁੰਦੀ। ਤਪ ਕੀਤਿਆਂ ਰਾਜ ਸਰਕਾਰਾਂ ਮਿਲਦੀਆਂ, ਤੇ ਉਦੋਂ ਬਾਅਦ ਫਿਰ ਜੇ ਆਪਾਂ ਨਹੀਂ ਉਹਨਾਂ ਨੂੰ ਸਹੀ ਲੋਕਾਂ ਨੂੰ ਦੇ ਸਕਦੇ ਆਪਾਂ ਕੁਝ, ਠੀਕ ਹੈ। ਤੇ ਇਸ ਕਰਕੇ ਜਿਹੜਾ ਇਹ ਟਾਈਮ ਹੈ, ਜਿਹੜਾ ਜਾਗਣ ਦਾ ਟਾਈਮ ਹੈ, ਸਰਕਾਰਾਂ ਨੂੰ ਅਗਲੇ ਡਿਸੀਜਨ ਜਿਹੜੇ ਆਪਣੇ ਸੋਚ ਕੇ ਲੈਣੇ ਬਣਦੇ, ਤਾਂ ਕਿ ਇਸ ਤਰ੍ਹਾਂ 6 ਮਹੀਨਿਆਂ ਬਾਅਦ ਜੇ ਆਪਾਂ ਜੁੱਤੀਆਂ 'ਚ ਪਾਣੀ ਪੀ ਕੇ ਉਹ ਫੈਸਲੇ ਕਰਨੇ ਆ ਤਾਂ ਉਹਦਾ ਫਾਇਦਾ ਕੋਈ ਨਹੀਂ ਹੁੰਦਾ। ਆਉਣ ਵਾਲੇ ਸਮੇਂ ਵਿੱਚ ਜਿਹੜੇ ਡਿਸੀਜਨ ਆ ਜਿਹੜੇ ਉਹਨੂੰ ਬਿਲਕੁਲ ਠੀਕ ਸਮੇਂ ਤੇ ਉਦੋਂ ਹੀ ਲੈਣੇ ਚਾਹੀਦੇ ਆ। ਇਹ ਡਿਸੀਜਨ ਲਿਆ ਵੀ ਗਿਆ ਹੈਗਾ, ਇਹਦਾ ਫਾਇਦਾ ਉਹ ਨਹੀਂ ਹੋਣਾ ਕਿ ਪੰਜਾਬ 'ਚ ਐਜੀਟੇਸ਼ਨ ਅਗਲੇ ਸਾਰੇ ਪਾਣੀਆਂ ਦੇ ਖਿਲਾਫ ਹੋਣ ਜਿਹੜੀ ਉਹਦਾ ਇਹ ਇੱਕ ਸ਼ੁਰੂਆਤ ਹੈ ਅੱਜ, ਠੀਕ ਹੈ। ਇਸ ਕਰਕੇ ਇਹ ਡਿਸੀਜਨ ਤਾਂ ਭਾਵੇਂ ਲੈ ਕੇ ਅੱਜ ਇਹਨਾਂ ਨੂੰ ਲੱਗਦਾ ਹੋਊਗਾ, ਪਰ ਇੱਕ ਸੰਘਰਸ਼ ਦੀ ਸ਼ੁਰੂਆਤ ਹੋਈ ਅੱਜ ਦੇ ਦਿਨ। ਸੇਖੋਂ ਸਾਹਿਬ, ਜਿਵੇਂ ਇੱਥੇ ਸੰਘਰਸ਼ ਦੀ ਸ਼ੁਰੂਆਤ ਹੋਈ ਹੈ, ਤੁਸੀਂ ਕਿਹਾ ਕਿ ਸੰਤ ਸੀਚੇਵਾਲ ਇਹ ਕਹਿੰਦੇ ਰਹੇ ਨੇ ਕਿ ਇਹ ਪਾਣੀ ਆ ਜਿਹੜਾ ਉਹ 3-4 ਦਿਨਾਂ ਦਾ ਪਹਿਲਾਂ ਭਰਿਆ ਹੋਇਆ, ਮੈਨੂੰ ਦੇਤਾ ਤਾਜ਼ਾ ਪਾਣੀ ਭਰ ਕੇ ਦਿਖਾਉਣ, ਪਰ ਅੱਜ ਉਸੇ ਫੈਕਟਰੀ ਨੂੰ ਹੀ ਬੰਦ ਕਰਨ ਦਾ ਹੁਕਮ ਕਰ ਦਿੱਤਾ ਗਿਆ ਸਰਕਾਰ ਦੇ ਵੱਲੋਂ। ਸੰਤ ਸਮਾਜ ਨੂੰ ਚਾਹੀਦਾ ਕਿ ਉਸ ਕੁੱਤੇ ਦੇ ਪੁੱਤ ਤੋਂ ਭਗਵੇਂ ਕੱਪੜੇ ਲਵਾ ਲਏ ਜਾਣ। ਉਹ ਦੋਖੀ ਹੈ, ਉਹਦੇ ਜੁੱਤੀਆਂ ਮਾਰੀਆਂ ਜਾਣ। ਜੇ ਉਹ ਕਿਤੇ ਜਨਤਕ ਥਾਵਾਂ ਤੇ ਜਾਂਦਾ, ਜੇ ਉਹ ਬਾਹਰ ਨਿਕਲਦਾ ਡੇਰੇ ਤੋਂ ਆਪਣੇ, ਉਹਨੇ ਕਬਜ਼ੇ ਕੀਤੇ ਹੋਏ ਆ, 7 ਕਤਲ ਉਹਦੇ ਡੇਰੇ ਦੇ ਆਲੇ ਦੁਆਲੇ ਬੋਲਦੇ ਆ। ਉਹਦਾ ਡਾਕੂ ਹੈਗਾ, ਸੰਤ ਬਣਾਇਆ ਹੋਇਆ। ਉਸ ਬੰਦੇ ਨੂੰ ਪੰਜਾਬ ਦੇ ਲੋਕ ਜਿਹੜੇ ਹੈਗੇ ਆ, ਆਉਣ ਵਾਲੇ ਸਮੇਂ ਵਿੱਚ ਜਿਸ ਤਰ੍ਹਾਂ ਦਾ ਟ੍ਰੀਟਮੈਂਟ ਮਿਲਣਾ ਚਾਹੀਦਾ, ਕਿਉਂਕਿ ਉਹਦਾ ਹੁਣ ਬਿਲਕੁਲ ਸਬੂਤਾਂ ਸਮੇਤ ਉਹ ਦੋਸ਼ੀ ਹੈ। ਉਹਨੇ ਬੋਲਦਾ ਵੀ ਰਿਹਾ, ਹੁਣ ਮੈਂ ਦੇਖ ਰਿਹਾ ਸਵਾਗਤ ਕਰ ਰਿਹਾ ਇਸ ਫੈਸਲੇ ਦਾ, ਤੇ ਕੁਝ ਦਿਨ ਪਹਿਲਾਂ ਕਹਿ ਰਿਹਾ ਸੀਗਾ ਕਿ ਇੱਥੇ ਲੋਕ ਗਲਤ ਬੈਠੇ, ਪਾਣੀ ਉੱਥੇ ਠੀਕ ਹੈਗਾ। ਤਾਂ ਇਹੋ ਜਿਹਾ ਜਿਹੜਾ ਸੰਤ ਹੈ, ਸੰਤ ਘਵਾਉਣ ਦੇ ਲਾਇਕ ਨਹੀਂ ਹੈਗਾ। ਸੰਤ ਸਮਾਜ ਨੂੰ ਚਾਹੀਦਾ ਕਿ ਇਹਦੇ ਤੋਂ ਭਗਵੇਂ ਇਹਦੇ ਕੱਪੜੇ ਉਤਾਰੇ ਜਾਣ, ਤਾਂ ਕਿ ਇਹਦੀਆਂ ਖਾਕੀ ਨਿਕਰਾਂ ਪਾਈਆਂ ਥੱਲੇ ਲੋਕਾਂ ਨੂੰ ਦਿਸ ਜਾਣ। ਇਹਦੇ ਜੁੱਤੀਆਂ ਦੇ ਹਰ ਮਾਰ ਕੇ ਪੰਜਾਬ 'ਚ ਬਾਹਰ ਕੱਢਣਾ ਚਾਹੀਦਾ। ਸੇਖੋਂ ਸਾਹਿਬ, ਜਿਵੇਂ 20 ਕਰੋੜ ਰੁਪਏ ਦਾ ਹੁਕਮ ਆਉਂਦਾ ਗਾ ਸਰਕਾਰ ਨੂੰ, ਕਹਿੰਦੀ ਨਜ਼ਰ ਆਉਂਦੀ ਆ ਕਿ ਸਾਨੂੰ 15 ਕਰੋੜ ਪਹਿਲਾਂ ਦੇਣਾ ਪਿਆ, 5 ਕਰੋੜ ਬਾਅਦ ਕਿਉਂ ਦੇਣਾ ਪਿਆ ਇਸ ਫੈਕਟਰੀ ਦੇ ਮਾਲਕ ਨੂੰ, ਕਿ ਨੁਕਸਾਨ ਬਹੁਤ ਹੋ ਰਿਹਾ ਸਰਕਾਰ ਦੇ ਵੱਲੋਂ। ਇਹ ਸ਼ਬਦਾਵਲੀ ਸੀ ਜਿਹੜੀ ਵਰਤੀ ਗਈ ਆ। ਨਹੀਂ ਜੀ, ਉਹ ਗੱਲ ਖਤਮ ਹੋ ਗਈ। ਜਦੋਂ ਇਹ ਡਿਸੀਜਨ ਆ ਗਿਆ, ਗੱਲ ਖਤਮ ਹੋ ਗਈ। ਉਹ ਪੈਸੇ ਜੇ ਭਰੇ ਗਏ ਤਾਂ ਵਾਪਸ ਹੋਣਗੇ। ਉਹ ਪੈਸੇ ਹਾਈ ਕੋਰਟ ਦੇ ਉਸ ਜੱਜ ਨੂੰ ਪੈਣੇ ਚਾਹੀਦੇ ਆ ਜਿਹਨੇ ਇਹ ਗਲਤ ਫੈਸਲਾ ਕੀਤਾ ਸੀਗਾ। ਵਿਨੋਦ ਭਾਰਦਵਾਜ ਨਾਮ ਦਾ ਜੱਜ ਆਪਣੇ ਘਰੇ ਮੋੜਨਾ ਚਾਹੀਦਾ ਹੈ। ਇਹੋ ਜਿਹੇ ਬੰਦੇ ਜਿਹੜੇ ਹਾਈ ਕੋਰਟ ਦੀਆਂ ਕੁਰਸੀਆਂ ਤੇ ਜੇ ਬੈਠਣਗੇ ਤਾਂ ਇਹੋ ਜਿਹੇ ਕਲੰਕਿਤ ਕਰਨ ਵਾਲੇ ਫੈਸਲੇ ਕਰਨਗੇ। ਤਾਂ ਹੁਣ ਹਾਈ ਕੋਰਟ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਹੋਣੀਆਂ। ਅਗਲੀ ਲੜਾਈ ਹਾਈ ਕੋਰਟ ਨਾਲ ਵੀ ਇਸੇ ਮਾਮਲੇ 'ਚ ਲੜੀ ਜਾਊਗੀ ਕਿ ਇਹੋ ਜਿਹੇ ਜੱਜ ਜਿਹੜੇ ਹੈਗੇ ਅਗਾਂਹ ਤੋਂ ਪੰਜਾਬ ਦੇ ਹਿੱਤ ਵਿੱਚ ਫੈਸਲਾ ਕਰਨ ਬਾਰੇ ਉਦੋਂ ਸੋਚਣ ਕਿ ਜੇ ਅਸੀਂ ਖਿਲਾਫ ਕਰਾਂਗੇ ਤਾਂ ਕੱਲ੍ਹ ਨੂੰ ਲੋਕ ਸੜਕਾਂ 'ਤੇ ਆ ਕੇ ਸਾਡੀ ਜਿਸ ਤਰ੍ਹਾਂ ਦਾ ਉਹ ਟ੍ਰੀਟਮੈਂਟ ਚਾਹੁੰਦੇ ਉਹੋ ਜਿਹਾ ਹਿਸਾਬ ਮੰਗਣਗੇ ਲੋਕ। ਸੇਖੋਂ ਸਾਹਿਬ, ਜਿਵੇਂ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਇਹ ਸੰਘਰਸ਼, ਇੱਕ ਪਾਸੋਂ ਸਰਕਾਰ ਨੇ ਹੁਕਮ ਕਰਤਾ, ਪਰ ਦੂਜੇ ਪਾਸੇ ਜਿਹੜਾ ਕੇਸ ਆ ਉਹ ਪੈਂਡਿੰਗ ਪਿਆ, ਉਹ ਕੇਸ ਚੱਲ ਰਿਹਾ। ਜੇਕਰ ਕੱਲ੍ਹ ਨੂੰ ਸਰਕਾਰ ਹਾਈ ਕੋਰਟ ਦੇ ਵੱਲੋਂ ਜਿਹੜਾ ਕੇਸ ਆ ਉਹ ਮਾਲਕ ਦੇ ਹੱਕ ਦੇ ਵਿੱਚ ਆਉਂਦਾ, ਤਾਂ ਫਿਰ ਲੋਕ ਕੀ ਧਰਨੇ ਤੇ ਬੈਠਣਗੇ? ਨਹੀਂ ਜੀ, ਨਹੀਂ, ਸਰਕਾਰ ਕਿਵੇਂ ਨਾ ਕਰੂਗੀ। ਇਹੀ ਤਾਂ ਗੱਲਾਂ ਕਰਨ ਵਾਲੀਆਂ। ਹੁਣ ਸਰਕਾਰ ਹੀ ਪੈਰਵਾਈ ਕਰੂਗੀ। ਜੇ ਸਰਕਾਰ ਨੂੰ ਅੱਜ ਪਤਾ ਲੱਗ ਗਿਆ ਤਾਂ ਹੁਣ ਕੀ ਲੋੜ ਹੈ ਸਾਡੇ ਲੋਕਾਂ ਨੂੰ ਕਰਨ ਦੀ? ਸਰਕਾਰ ਹੀ ਪੈਰਵਾਈ ਕਰੂਗੀ। ਨਹੀਂ ਹੋਊਗੀ ਤਾਂ ਕਰਾਉਣੀ ਤਾਂ ਆ ਹੀ ਗਈ ਹੈ ਹੁਣ, ਠੀਕ ਹੈ। ਇਸ ਕਰਕੇ ਕੋਈ ਦਿੱਕਤ ਨਹੀਂ ਹੈਗੀ। ਹੁਣ ਆਉਣ ਵਾਲੇ ਸਮੇਂ ਵਿੱਚ ਹਾਲਾਤ ਨਹੀਂ ਬਣਨਗੇ। ਹਾਂ, ਜੋ ਨੁਕਸਾਨ ਇਸ ਇਲਾਕੇ ਦੇ ਪਿੰਡਾਂ ਦਾ ਹੋਇਆ ਪਾਣੀ ਦੇ ਖਿਲਾਫ ਹੋਣ ਨਾਲ, ਉਹਦੇ ਤੇ ਆਪਣੀ ਕਮੇਟੀ ਬਿਠਾ ਕੇ ਵੇਖਣ ਕਿ ਕਿੰਨੇ ਹਜ਼ਾਰ ਕਰੋੜ ਰੁਪਇਆ ਭਰ ਕੇ ਇਸ ਜਿਹੜੀ ਧਰਤੀ ਹੈ ਇਹਨੂੰ ਕੁਝ ਠੀਕ ਕਰਨ ਵਾਸਤੇ ਆਉਣ ਵਾਲੇ ਸਮੇਂ ਵਿੱਚ ਕੋਈ ਹੱਲ ਕੀਤੇ ਜਾਣ। ਇਹ ਫੈਕਟਰੀਆਂ ਜਿਹੜੀਆਂ ਹੈਗੀਆਂ ਇਹਨਾਂ ਨੂੰ ਕਿਸੇ ਫੂਡ ਪ੍ਰੋਸੈਸਿੰਗ ਯੂਨਿਟਾਂ ਵਿੱਚ ਤਬਦੀਲ ਕੀਤਾ ਜਾਵੇ। ਇੱਥੋਂ ਇੱਕ ਇੱਟ ਪੱਟ ਵੀ ਕੇ ਲਿਜਾਣ ਦੀ ਵੀ ਇਜਾਜ਼ਤ ਨਹੀਂ ਹੋਣੀ ਚਾਹੀਦੀ। ਸਾਰੇ ਦਾ ਸਾਰਾ ਜਿਹੜਾ ਇੱਥੇ ਸਰਮਾਇਆ ਹੈਗਾ ਪੰਜਾਬ ਦੇ, ਇੱਥੋਂ ਦੇ ਜੀਰੇ ਦੇ ਲੋਕਾਂ ਦੇ ਖੂਨ ਨਾਲ ਸਿੰਜਿਆ ਹੋਇਆ। ਇਸ ਕਰਕੇ ਇੱਥੋਂ ਦਾ ਜੋ ਵੀ ਆਉਣ ਵਾਲੇ ਸਮੇਂ 'ਚ ਜਿਹੜਾ ਆਊਟਕਮ ਇੱਥੋਂ ਦੀ ਹੈਗੀ ਹੈ ਉਹ ਇਹਦੇ ਲੋਕਾਂ ਦੇ ਖਾਤੇ ਵਿੱਚ ਪਾਈ ਜਾਣੀ ਚਾਹੀਦੀ ਹੈ। ਜਿੱਦਾਂ ਕਿ ਸੇਖੋਂ ਸਾਹਿਬ, ਇੱਥੇ ਜਸਟਿਸ ਆਏ ਸੀਗੇ, ਰਿਟਾਇਰ ਜਸਟਿਸ ਆਏ ਸੀਗੇ, ਉਹਨਾਂ ਦੇ ਵੱਲੋਂ 1 ਘੰਟੇ ਦੇ ਵਿੱਚ ਹੀ ਇੱਥੋਂ ਵਾਪਸੀ ਪਾਈ ਗਈ, ਇੱਥੇ ਖੜਿਆ ਵੀ ਨਹੀਂ ਗਿਆ। ਬਸ ਉਹ ਸਾਰਾ ਕੁਝ ਰਲਾ ਲਾਉਂਦਾ ਜੀ ਨਾਲ। ਸੀਚੇਵਾਲ ਵੀ ਨਾਲ ਹੀ ਆਇਆ ਸੀ ਜਸਟਿਸ ਸਾਹਿਬ ਦੇ, ਤਾਂ ਜਸਟਿਸ ਸਾਹਿਬ ਰਿਟਾਇਰ ਵੀ ਹੋ ਜਾਂਦੇ। ਅੱਜ ਇੱਕ ਆਇਆ ਸੀ ਜਸਟਿਸ, ਰਿਟਾਇਰ ਹੈਗਾ, ਕੁੜੀ ਜੱਜ ਲੱਗੀ ਹੋਈ ਹੈ, ਕੋਈ ਦਿੱਕਤ ਨਹੀਂ, ਕਿਉਂਕਿ ਹਾਈ ਕੋਰਟ 'ਚ ਦਾ ਪੂਰਾ ਆਪਣਾ ਦਬਦਬਾ ਹੈਗਾ ਹੀ ਹੈ ਨਾ। ਖਾਨਦਾਨੀ ਇਹਨਾਂ ਦੀ ਸਾਰੀਆਂ ਬਣੀਆਂ ਹੋਈਆਂ, ਤਾਂ ਇਸ ਕਰਕੇ ਸਾਰੇ ਉਸ ਇੱਕ ਸਿਸਟਮ ਦਾ ਪਾਰਟ ਹੈ। ਨਖਿੱਧ ਸਿਸਟਮ ਜਿਹੜਾ ਹੈਗਾ, 10 ਲੱਖ ਰੁਪਇਆ ਲਿਆ ਉਹਨਾਂ ਨੇ ਅੱਜ ਇੱਥੇ ਆਉਣ ਦਾ। 10 ਲੱਖ ਰੁਪਇਆ ਤੁਹਾਡੇ ਖੂਨ ਦੇ ਟੈਕਸਾਂ ਦੇ ਵਿੱਚੋਂ ਜਾਣਾ ਉਹਨਾਂ ਦੇ ਖਾਤੇ ਵਿੱਚ, ਤੇ ਕਰਕੇ ਕੀ ਗਏ ਆ? 2 ਪੈਸਿਆਂ ਦਾ ਵੀ ਸਾਡਾ ਕੰਮ ਨਹੀਂ, ਉਲਟਾ ਸਾਡੀ ਦੁਸ਼ਮਣੀ ਕਰਕੇ ਗਏ। ਤਾਂ ਇਹੋ ਜਿਹੇ ਕਮਿਸ਼ਨ ਜਿਹੜੇ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਜਿਹੜਾ ਹੈਗਾ ਬਿਲਕੁਲ ਪੰਜਾਬ ਦੇ ਲੋਕ ਜਿਹੜੇ ਆ ਉਹ ਠੀਕ ਟਿਕਾਣੇ ਉਹਨਾਂ ਨੂੰ ਦੱਸ ਕੇ ਉਹਨੂੰ ਵਾਪਸ ਤੋਰਨਗੇ। ਇਸ ਮੋਰਚੇ ਦੇ ਵਿੱਚ ਮੀਡੀਆ ਦੀ ਕੀ ਭੂਮਿਕਾ ਰਹੀ ਆ? ਆਖਰ ਸਵਾਲ ਆ ਇਹ। ਨਹੀਂ ਜੀ, ਮੀਡੀਆ ਵਿੱਚ ਠੀਕ ਰਹੀ ਹੈ, ਕੋਈ ਐਸੀ ਗੱਲ ਨਹੀਂ। ਓਵਰਆਲ ਗੱਲ ਕਰਦਾ, ਓਵਰਆਲ ਜੇ ਮੀਡੀਆ ਦੀ ਭੂਮਿਕਾ ਠੀਕ ਹੁੰਦੀ ਤਾਂ ਪੰਜਾਬ ਜਿਹੜਾ ਅੱਜ ਇਸ ਹਾਲਾਤ ਤੇ ਨਹੀਂ ਹੁੰਦਾ ਸੀਗਾ।
ਤੇ ਇਸ ਜਿਹੜਾ ਹੈਗਾ ਮੋਰਚਾ ਮੀਡੀਆ ਦੀ ਭੂਮਿਕਾ ਬਹੁਤ ਠੀਕ ਰਹੀ ਹੈ। ਜਿਹੜੇ ਵੀ ਮਤਲਬ ਇੱਥੇ ਲੋਕ ਪਹੁੰਚਦੇ ਰਹੇ ਬਹੁਤ ਲੰਬੇ ਸਮੇਂ ਤੋਂ 6 ਮਹੀਨਿਆਂ ਤੋਂ ਸੰਘਰਸ਼ ਜਿਹੜਾ ਚੱਲ ਰਿਹਾ ਉਹਨੂੰ ਬਹੁਤ ਵਧੀਆ ਤਰੀਕੇ ਨਾਲ ਵਿਖਾਇਆ ਜਾ ਰਿਹਾ ਔਰ ਸਾਰੀ ਦੁਨੀਆ 'ਚ ਜਾ ਰਿਹਾ। ਮੀਡੀਆ ਦੀ ਇਸ ਮੋਰਚੇ ਦੇ ਸੰਬੰਧ ਵਿੱਚ ਮੈਂ ਬਹੁਤ ਸ਼ਲਾਘਾ ਕਰਦਾ। ਤਾਂ ਅਸੀਂ ਇੱਥੇ ਗੱਲਬਾਤ ਆ ਜਿਹੜੀ ਉਹ ਬਲਵਿੰਦਰ ਸਿੰਘ ਸੇਖੋਂ ਦੇ ਨਾਲ ਕਰੀ ਆ, ਕਿਉਂਕਿ ਸਾਬਕਾ ਡੀਐਸਪੀ ਨੇ ਸਿਸਟਮ ਦਾ ਹਿੱਸਾ ਰਹੇ ਨੇ। ਬਲਵਿੰਦਰ ਸਿੰਘ ਸੇਖੋਂ ਉਸ ਸਿਸਟਮ ਦਾ ਹਿੱਸਾ ਰਹੇ ਨੇ ਜਿਸ ਸਿਸਟਮ ਦੇ ਵਿੱਚ ਆਮ ਲੋਕਾਂ ਦੀਆਂ ਜੇਬਾਂ ਦੇ ਵਿੱਚੋਂ ਪੈਸਾ ਕਢਾਇਆ ਜਾਂਦਾ। ਤਾਂ ਅੱਜ ਅਸੀਂ ਗੱਲਬਾਤ ਆ ਜਿਹੜੀ ਉਹ ਇੱਥੇ ਜੀਰੇ ਮੋਰਚੇ ਦੇ ਵਿੱਚ ਕਰੀ ਆ। ਤਾਂ ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਬੜੀ ਵਾਰੀ ਮੀਡੀਆ ਵਾਲੇ ਨੂੰ ਤਕਲੀਫ ਹੁੰਦੀ ਹੈ। ਮੈਂ ਇਕੱਲਾ ਇਨਸਾਨ ਆ ਜਿਹੜਾ ਮੀਡੀਆ ਦੇ ਖਿਲਾਫ ਲੜ ਕੇ ਜਿਹੜਾ ਹੈਗਾ ਅੱਜ ਵੀ ਇਹਨਾਂ ਦੇ ਸਾਹਮਣੇ ਖੜਾ ਹੈ। ਜਿਹੜੇ ਮੇਨ ਪ੍ਰੋਮੀਨੈਂਟ ਮੀਡੀਆ ਅੱਜ ਵੀ ਇਹਨਾਂ ਨੂੰ ਸ਼ਰਮ ਆਉਂਦੀ ਹੈ ਮੈਨੂੰ ਵਿਖਾਉਂਦਿਆਂ ਨੂੰ। ਹੁਣੇ ਸਪੋਕਸਮੈਨ ਵਾਲਾ ਮੁੰਡਾ ਲੈ ਕੇ ਕੁਐਸਚਨ ਕਰਨ ਲੱਗਿਆ ਸੀ, ਮੇਰਾ ਜਵਾਬ ਜਦੋਂ ਸੁਣਿਆ ਮੈਂ ਕਿਹਾ ਸੰਤ ਜਿਹੜਾ ਸੀਚੇ ਵਾਲਾ ਹੈ ਇਹਦੇ ਪੰਜਾਬ ਦੇ ਲੋਕ ਜੁੱਤੀਆਂ ਦੇ ਹਾਲ ਪਾਓ, ਜੇ ਕਿਤੇ ਘਰੋਂ ਬਾਹਰ ਨਿਕਲੇ ਤਾਂ ਜਾਲੇ ਮਾਰੋ ਜੁੱਤੀਆਂ ਇਹਦੇ। ਜਿਹੜੇ ਸਾਈਨ ਕਰਦਾ ਸੀ ਇੱਥੋਂ ਦਾ ਪਾਣੀ ਜਿਹੜਾ ਠੀਕ ਹੈਗਾ ਤੇ ਉਹ ਦਵਾ ਦਵ ਵਿਚਾਰਾਂ ਨੂੰ ਪਾਸੇ ਜਾਣਾ ਪਿਆ, ਕਿਉਂਕਿ ਇਹ ਸੱਚ ਵਿਖਾਉਣ ਦੀ ਇੰਨੀ ਹਿੰਮਤ ਨਹੀਂ ਹੈਗੀ। ਇਹ ਸਰਕਾਰ ਦੀਆਂ ਗੁਲਾਮੀਆਂ ਜਿਹੜੀਆਂ ਮੀਡੀਆ ਨੂੰ ਛੱਡ ਦੇਣੀਆਂ ਚਾਹੀਦੀਆਂ। ਫਿਰ ਵੀ ਜਿਹੜਾ ਮੀਡੀਆ ਬਾਕੀ ਬਚਦਾ ਇਹ ਵੀ ਨਹੀਂ ਹੈ ਕਿ ਬੀਨਾਸ ਨਹੀਂ ਹੋਇਆ, ਪਰ ਮੀਡੀਆ ਨੇ ਜੇ ਆਪਣਾ ਰੋਲ ਸਹੀ ਅਦਾ ਕੀਤਾ ਹੁੰਦਾ, ਉਹ ਕੁਐਸਚਨ ਕੀਤੇ ਹੁੰਦੇ ਜਿਹੜੇ ਅਸੀਂ ਲੋਕ ਉਠਾਉਣੇ ਆ, ਫਿਰ ਇਹ ਹਾਲਾਤ ਨਹੀਂ ਹੋਣੇ ਸੀ। ਇਹ ਉੱਥੇ ਜਾ ਕੇ ਗੱਲਾਂ ਨਹੀਂ ਕਰਦੇ, ਉਹ ਜਿਹੜੀਆਂ ਕਰਨੀਆਂ ਬਣਦੀਆਂ। ਕੈਪਟਨ ਅਮਰਿੰਦਰ ਸਿੰਘ ਨੂੰ ਕਦੇ ਕਿਸੇ ਨੇ ਪੁੱਛਿਆ ਸੀ ਵੀ ਆਹ ਜਿਹੜੀ ਪਾਕਿਸਤਾਨ ਤੋਂ ਜਨਾਨੀ ਲਿਆ ਕੇ ਕੁੱਛੜ ਮਾਰੀ ਹੈ ਇਹ ਕੌਣ ਹੈ? ਭਗਵੰਤ ਮਾਨ ਨੂੰ ਕਦੇ ਕਿਸੇ ਨੇ ਕੁਐਸਚਨ ਕੀਤਾ? ਫਿਰ ਮੈਂ ਅੱਜ ਕਹਿਣਾ ਨਹੀਂ ਚਾਹੁੰਦਾ ਸੀਗਾ ਨੈਗੇਟਿਵ ਵੀ ਇਹ ਜਿਹੜੇ ਸਮਾਜ ਤੋਂ ਜਿਹੜੀਆਂ ਉਹ ਗੱਲਾਂ ਤੁਸੀਂ ਕੀਤੀਆਂ ਹੋਈਆਂ ਜਿੱਥੇ ਲੋਕਾਂ ਦੇ ਤੁਹਾਡੇ ਤੇ ਉਂਗਲ ਉੱਠਦੀ ਹੈ, ਉਹਦੇ ਵਾਸਤੇ ਮੀਡੀਆ ਕੁਐਸਚਨ ਕਰਨਾ ਬਣਦਾ। ਸਾਡੇ ਵਰਗੇ ਲੋਕਾਂ ਦਾ ਬਣਦਾ ਨਹੀਂ, ਪਰ ਇਹ ਮੀਡੀਆ ਦਾ ਰੋਲ ਸਾਨੂੰ ਅਦਾ ਕਰਨਾ ਪੈ ਰਿਹਾ। ਇਹ ਜਿਹੜੀ ਬਹੁਤ ਅਫਸੋਸ ਦੀ ਗੱਲ ਹੈ। ਜਦੋਂ ਜਾਗੀਏ ਉਦੋਂ ਸਵੇਰਾ। ਮੀਡੀਆ ਹੁਣ ਵੀ ਜਾਗੇ, ਨਹੀਂ ਤਾਂ ਸਮਾਂ ਜਿਹੜਾ ਆਇਆ ਹੋਇਆ ਇਹ ਜਿਹੜੇ ਮਾੜੇ ਈਵਲ ਫੋਰਸਸ ਹੈ ਇਹਨਾਂ ਦੇ ਉਲਟ ਹੈ। ਨਹੀਂ ਤਾਂ ਇੱਥੇ ਬਾਦਲ ਵਾਲੇ ਨਹੀਂ ਹਰਨੇ ਮਰਨੇ ਸੀ, ਨਹੀਂ ਤਾਂ ਇੱਥੇ ਕੈਪਟਨ ਅਮਰਿੰਦਰ ਹੋਰੀ ਨਹੀਂ ਹਰਨੇ ਮਰਨੇ ਸੀ। ਇਹ ਕੁਦਰਤ ਜਿਹੜੀ ਹੈਗੀ ਹੈ, ਇਹ ਧਰਨੇ ਜੇ ਜਿੱਤਨੇ ਸੌਖੇ ਨਹੀਂ ਸੀਗੇ। ਇਹ ਪ੍ਰਮਾਤਮਾ ਜਿਹੜਾ ਹੈਗਾ ਚੰਗਿਆਈ ਦੇ ਨਾਲ ਚੱਲ ਰਿਹਾ। ਇਸ ਟਾਈਮ ਜਿਹੜੇ ਲੋਕ ਉੱਠ ਕੇ ਚੰਗਿਆਈ ਦੇ ਨਾਲ ਤੁਰਨਗੇ ਪ੍ਰਮਾਤਮਾ ਉਹਨਾਂ ਦੇ ਨਾਲ ਹੋਊਗਾ। ਆਹ ਤੁਹਾਡੀ ਜਿੱਤ ਉਸ ਗੱਲ ਦਾ ਸਬੂਤ ਹੈ। ਬਹੁਤ ਬਹੁਤ ਧੰਨਵਾਦ। ਬਾਬਾ ਜੀ ਨਾਲ ਪੜੋ ਤੁਸੀਂ ਚੱਲਦੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਅੱਜ ਅਸੀਂ ਫਿਰ ਇੱਕ ਖਾਸ ਤੇ ਵਿਸ਼ੇਸ਼ ਮੁਲਾਕਾਤ ਦੇ ਤਹਿਤ ਤੁਹਾਡੇ ਨਾਲ ਮੁਲਾਕਾਤ ਕਰਵਾ ਰਹੇ ਹਾਂ ਬਾਬਾ ਰਾਜਾ ਰਾਜ ਸਿੰਘ ਦੀ। ਤਾਂ ਅਸੀਂ ਤਮਾਮ ਉਹਨਾਂ ਮੁੱਦਿਆਂ ਦੇ ਉੱਪਰ ਗੱਲ ਕਰਾਂਗੇ ਜਿਹੜੇ ਸਿੱਖ ਪੰਥ ਦੇ ਲਈ ਹਮੇਸ਼ਾ ਚੱਲਦੇ ਰਹਿੰਦੇ ਨੇ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਵਾਲ ਹੀ ਉੱਥੋਂ ਸ਼ੁਰੂ ਕਰੀਏ ਕਿ ਪੰਜਾਬ ਨੂੰ ਕਿੱਥੇ ਖੜਾ ਦੇਖਦੇ ਹੋ? ਪੰਜਾਬ ਦੀ ਰਾਜਨੀਤੀ ਕੀ ਕਹਿੰਦੀ ਅਕਸਰ? ਦੇਖੋ ਅੱਜ ਪੰਜਾਬ ਦੇ ਵਿੱਚ ਜਿਹੜੇ ਥਾਂ ਪਰ ਥਾਂ ਧਰਨੇ ਪ੍ਰੋਟੈਸਟ ਹੋ ਰਹੇ ਨੇ, ਮੋਰਚੇ ਲੱਗ ਰਹੇ ਨੇ, ਲੋਕ ਆਪਣਾ ਹੱਕ ਮੰਗ ਰਹੇ ਨੇ, ਸਰਕਾਰਾਂ ਕੰਨੀ ਕਰਤ ਰਹਾਉਂਦੀਆਂ ਨੇ। ਅੱਜ ਅਸੀਂ ਵਿਸ਼ੇਸ਼ ਤੌਰ ਤੇ ਜਿਹੜਾ ਜਿਹੜੀ ਫੈਕਟਰੀ ਆ ਉੱਥੇ ਪਹੁੰਚੇ, ਸ਼ਮੂਲੀਅਤ ਕੀਤੀ ਸੀ। ਅਸੀਂ ਪਹਿਲਾਂ ਤੋਂ ਹੀ ਸਾਰੇ ਜਿੱਥੇ ਵੀ ਮੋਰਚੇ ਲੱਗਦੇ ਨੇ, ਧਰਨੇ ਲੱਗਦੇ ਨੇ, ਅਸੀਂ ਹਾਜ਼ਰ ਹੁੰਦੇ ਹਾਂ। ਚਾਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀ ਦਾ ਬਰਗਾੜੀ ਦਾ ਮੋਰਚਾ ਹੋਵੇ, 328 ਸਰੂਪਾਂ ਦਾ ਮੋਰਚਾ ਅੰਮ੍ਰਿਤਸਰ ਹੋਵੇ, ਕਿਸਾਨੀ ਮੋਰਚਾ ਦਿੱਲੀ ਹੋਵੇ, ਹੋਰ ਵੀ ਖਾਲਸਾ ਵਸ਼ੀਰ ਹੋਵੇ, ਕੋਈ ਵੀ ਹੋਵੇ, ਜਿੱਥੇ ਵੀ ਪੰਥ ਦੀ, ਗੁਰੂ ਗ੍ਰੰਥ ਦੀ, ਕਿਸਾਨੀ ਦੀ, ਜ਼ਬਾਨੀ ਦੀ ਗੱਲ ਆਉਂਦੀ ਆ, ਉੱਥੇ ਅਸੀਂ ਹਮੇਸ਼ਾ ਡਟ ਜਾਇਆ ਕਰਦੇ ਹਾਂ। ਅੱਜ ਵੀ ਇਸ ਮੋਰਚੇ ਦੇ ਵਿੱਚ ਆਏ ਆ, ਸ਼ਮੂਲੀਅਤ ਕੀਤੀ ਆ। ਪਹਿਲਾਂ ਵੀ ਹਾਜ਼ਰੀਆਂ ਲਗਵਾਉਂਦੇ ਰਹੇ ਸਿੰਘ ਸਾਹਿਬ ਬਾਬਾ ਚੜ੍ਹਤ ਸਿੰਘ ਦਲ ਪੰਥ ਮੁਖੀ, ਉਹ ਵੀ ਆ ਕੇ ਗਏ ਜਦੋਂ ਸਰਕਾਰ ਨੇ ਜ਼ੁਲਮ ਕਰਿਆ, ਤੇ ਪਹਿਲਾਂ ਵੀ ਆ ਕੇ ਗਏ ਤੇ ਅੱਜ ਵੀ ਇੱਥੇ ਆਏ ਆ ਕਿ ਅੱਜ ਖੁਸ਼ੀ ਦੀ ਖਬਰ ਮਿਲੀ ਆ ਕਿ ਸਰਕਾਰ ਨੇ ਇਸ ਫੈਕਟਰੀ ਨੂੰ ਬੰਦ ਕਰਨ ਦਾ ਐਲਾਨ ਕਰਤਾ। ਅਸੀਂ ਸਰਕਾਰ ਦਾ ਵੀ ਧੰਨਵਾਦ ਕਰਦੇ। ਦੇਰ ਆਏ ਦਰੁਸਤ ਆਏ। ਇਹ ਸਾਡਾ ਜਿਹੜਾ ਏਕੇ ਦੇ ਨਾਲ ਇਹ ਜਿਹੜਾ ਮੋਰਚਾ ਜਿੱਤਿਆ ਗਿਆ, ਕਿਸਾਨਾਂ ਦੀ, ਕਿਸਾਨ ਜਥੇਬੰਦੀਆਂ ਦੀ, ਲੋਕਾਂ ਦੀ, ਪੰਥਕ ਜਥੇਬੰਦੀਆਂ ਦੀ, ਪੰਥਕ ਆਗੂਆਂ ਦੇ ਜਿਹੜੇ ਸਿਰ ਜੋੜ ਕੇ ਇੱਥੇ ਬੈਠੇ, ਇਹ ਤਾਂ ਹੀ ਮੋਰਚਾ ਫਤਿਹ ਹੋਇਆ ਨਾ। ਅੱਜ ਹੋਰ ਵੀ ਪੰਜਾਬ ਦੇ ਵਿੱਚ ਬਹੁਤ ਮਸਲੇ ਜਿਹੜੇ ਹੱਲ ਕਰਨ ਵਾਲੇ ਨੇ, ਸਰਕਾਰ ਨੂੰ ਉਹਨਾਂ ਵੱਲ ਧਿਆਨ ਦੇਣਾ ਚਾਹੀਦਾ। ਬਾਈਬਲ ਕਲਾਂ ਦਾ ਮੋਰਚਾ, ਉਹ ਵੀ ਸੰਧਮਾ ਸਾਹਿਬ ਕਹਿ ਗਏ ਸੀ ਕਿ 1.5 ਮਹੀਨੇ ਦੇ ਅੰਦਰ ਅੰਦਰ ਅਸੀਂ ਹੱਲ ਕਰ ਦਾਂਗੇ। ਅੱਜ 3 ਮਹੀਨੇ ਹੋਣ ਵਾਲੇ ਨੇ, ਉਹਨਾਂ 'ਤੇ ਕੋਈ ਗੌਰ ਨਹੀਂ ਕਰ ਰਹੀ ਸਰਕਾਰ। ਜੇ ਆਮ ਪਾਰਟੀ, ਇਹ ਆਮ ਲੋਕਾਂ ਦੀ ਸਰਕਾਰ ਆ, ਫਿਰ ਪਹਿਲ ਦੇ ਆਧਾਰ 'ਤੇ ਮਸਲੇ ਕਿਉਂ ਨਹੀਂ ਹੱਲ ਕੀਤੇ ਜਾਂਦੇ? ਕਿ ਇਹ ਵੀ ਸੈਂਟਰ ਸਰਕਾਰ ਤੋਂ ਉਹਨਾਂ ਦੀਆਂ ਜੇ ਉਹ ਹੁਕਮ ਕਰਦੇ ਨੇ ਉਹੀ ਇਹ ਕਰਦੇ ਨੇ। ਲੋਕਾਂ ਦੇ ਏਕੇ ਅੱਗੇ ਸਰਕਾਰ ਨੂੰ ਹਮੇਸ਼ਾ ਹੀ ਝੁਕਣਾ ਪੈਂਦਾ। ਅਤੇ ਹੁਣ ਜਿਹੜਾ ਕੌਮੀ ਮੋਰਚਾ ਚੰਡੀਗੜ੍ਹ ਦੇ ਵਿੱਚ ਲੱਗਿਆ, ਸਾਨੂੰ ਸਾਰੀਆਂ ਨੂੰ, ਜਥੇਬੰਦੀਆਂ ਨੂੰ, ਚਾਹੇ ਉਹ ਕਿਸਾਨ ਜਥੇਬੰਦੀਆਂ ਨੇ, ਪੰਥਕ ਜਥੇਬੰਦੀਆਂ ਨੂੰ ਉੱਧਰਲਾ ਰੁੱਖ ਕਰਨਾ ਚਾਹੀਦਾ। ਜਿਹੜੇ ਸਾਡੇ ਬੰਦੀ ਸਿੰਘ ਨੇ ਉਹ ਵੀ ਇਸੇ ਤਰ੍ਹਾਂ ਏਕਤਾ ਦੇ ਨਾਲ ਬਾਹਰ ਆਉਣੇ ਨੇ, ਏਕਤਾ ਬਣਾ ਕੇ ਉੱਥੇ ਸੰਜਮ ਦੇ ਨਾਲ ਬੈਠਣਾ ਚਾਹੀਦਾ, ਦ੍ਰਿੜ ਵਿਸ਼ਵਾਸ ਦੇ ਨਾਲ ਬੈਠਣਾ ਚਾਹੀਦਾ, ਤਾਂ ਹੀ ਉਹ ਮੋਰਚੇ ਸਾਰੇ ਹੱਲ ਹੋਣਗੇ। ਅਤੇ ਪਰ ਅੱਜ ਪੰਜਾਬ ਦੇ ਵਿੱਚ ਜਿਹੜੇ ਸਰਕਾਰ ਹੱਕ ਨਹੀਂ ਦੇ ਰਹੇ, ਉਹ ਹਰ
ਪਾਸੇ ਖਲਬਲੀ ਮੱਚੀ ਹੋਈ ਆ, ਚਾਹੇ ਲਸੀਪੁਰੇ ਦਾ ਕਾਂਡ ਹੋਵੇ, ਦੇਖੋ ਸਰਕਾਰ ਨੇ ਉੱਥੇ ਵੀ ਜਿਹੜੇ ਆਪਣੇ 75 ਸਾਲਾਂ ਤੋਂ ਬੈਠੇ ਸੀ ਲੋਕ, ਉਹਨਾਂ ਦੇ ਘਰ ਢਾਹ ਤੇ ਬਗੈਰ ਮਤਲਬ ਤੋਂ ਉਹਨਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਨੇ। ਜੇ ਸਰਕਾਰਾਂ ਮਸਲੇ ਹੱਲ ਨਹੀਂ ਕਰਦੀਆਂ, ਫਿਰ ਜਿਵੇਂ ਦੂਜੇ ਗਏ ਨੇ, ਬਾਦਲ ਕੇ ਗਏ ਨੇ, ਕੈਪਟਨ ਕੇ ਗਏ ਨੇ, ਗਾਹਾਂ ਆਉਣ ਵਾਲਾ ਸਮਾਂ ਫਿਰ ਲੋਕ ਇਹਨਾਂ ਨੂੰ ਵੀ ਚੱਲਦਾ ਕਰ ਦੇਣਗੇ ਜੀ। ਤੁਸੀਂ ਕਿਹਾ ਕਿ ਜਿਵੇਂ ਦੂਜੇ ਗਏ ਨੇ, ਬਾਦਲ ਕੇ ਗਏ ਨੇ, ਕੈਪਟਨ ਕੇ ਗਏ ਨੇ, ਇਹਨਾਂ ਨੂੰ ਵੀ ਲੋਕ ਚੱਲਦਾ ਕਰ ਦੇਣਗੇ, ਪਰ ਸਰਕਾਰ ਕਹਿੰਦੀ ਹੈ ਕਿ ਅਸੀਂ ਆਮ ਲੋਕਾਂ ਦੇ ਘਰਾਂ 'ਚੋਂ ਉੱਠੇ ਹਾਂ ਤੇ ਆਮ ਲੋਕਾਂ ਵਾਂਗ ਜੀਵਾਂਗੇ ਤੇ ਆਮ ਲੋਕਾਂ ਵਾਂਗ ਹੀ ਕੰਮ ਕਰਾਂਗੇ। ਭਗਵੰਤ ਮਾਨ ਦੇ ਅਜਿਹੇ ਬਿਆਨ ਆਉਂਦੇ ਨੇ ਅਕਸਰ ਹੀ। ਦੇਖੋ, ਭਗਵੰਤ ਮਾਨ ਜਦੋਂ ਪਹਿਲਾਂ ਸੀਗਾ ਸਰਕਾਰ ਬਣਨ ਤੋਂ, ਉਹ ਤਾਂ ਆਮ ਸੀ, ਧਰਨਿਆਂ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਬੇਅਦਬੀਆਂ ਦੇ ਵਿੱਚ ਵੀ ਗਿਆ ਉਹ, ਤੇ ਆਮ ਲੋਕਾਂ ਦੇ ਵਿੱਚ ਵੀ ਬਹਿੰਦਾ ਰਿਹਾ ਵੀ ਅਸੀਂ ਤੁਹਾਡੇ ਘਰਾਂ ਦੇ ਵਿੱਚੋਂ ਆਮ ਆ। ਪਰ ਜਿਸ ਦਿਨ ਦਾ ਮੁੱਖ ਮੰਤਰੀ ਬਣ ਗਿਆ, ਹੁਣ ਉਹ ਆਮ ਨਹੀਂ ਰਿਹਾ, ਖਾਸ ਬਣ ਗਿਆ। ਹੁਣ ਪਹਿਲਾਂ ਉਹ ਦੂਜੇ ਮੁੱਖ ਮੰਤਰੀਆਂ, ਦੂਜੀਆਂ ਸਰਕਾਰਾਂ ਦੇ ਉੱਤੇ ਆਪਣੇ ਤਵਾ ਲਾਉਂਦਾ ਸੀਗਾ, ਉਹਨਾਂ 'ਤੇ ਟਿੱਪਣੀਆਂ ਕਰਦਾ ਹੁੰਦਾ ਸੀ ਵੀ ਇੰਨੀ ਪੁਲਿਸ ਲੈ ਕੇ, ਫੋਰਸ ਲੈ ਕੇ ਚੱਲਦੇ ਨੇ, ਇਹਨਾਂ ਦੇ ਘਰ ਵਾਲੀਆਂ ਕੋਲੇ ਫੋਰਸ ਹੈ, ਇਹਨਾਂ ਦੇ ਬੱਚਿਆਂ ਕੋਲੇ ਫੋਰਸ ਆ, ਤੇ ਇਹਨਾਂ ਦੇ ਪਰਿਵਾਰਾਂ ਕੋਲੇ ਫੋਰਸ ਆ, ਇਹਨਾਂ ਨੂੰ ਕੀ ਖਤਰਾ। ਹੁਣ ਉਸੇ ਗੱਲ ਨੂੰ ਆਪ ਫੋਲੋ ਕਰ ਰਿਹਾ, ਉਹਨਾਂ ਨੂੰ ਹੀ ਆਪ ਜਿਹੜਾ ਕੁਝ ਪਹਿਲੇ ਮੁੱਖ ਮੰਤਰੀ ਕਰਦੇ ਰਹੇ ਨੇ, ਪਹਿਲੀਆਂ ਸਰਕਾਰ, ਉਹੀ ਕੁਛ ਆਪ ਕਰਨ ਲੱਗ ਗਿਆ। ਆਪ ਡਰਦਾ ਨਹੀਂ ਜਾਂਦਾ, 500 ਬੰਦਾ ਸਿਕਿਉਰਿਟੀ ਦਾ ਆਪ ਰੱਖ ਰਿਹਾ, ਕੀ ਖਤਰਾ। ਇਹਨਾਂ ਲੋਕਾਂ 'ਚੋਂ ਹੋ ਗਿਆ, ਇਹਨਾਂ ਤੋਂ ਖਤਰਾ ਮਹਿਸੂਸ ਹੋਣ ਲੱਗ ਗਿਆ ਉਹਨੂੰ, ਉਹ ਹੁਣ ਆਮ ਨਹੀਂ ਰਿਹਾ, ਉਹ ਖਾਸ ਬਣ ਗਿਆ। ਇਸ ਕਰਕੇ ਮੇਰੀ ਅਪੀਲ ਆ ਭਗਵੰਤ ਮਾਨ ਨੂੰ ਵੀ ਉਹ ਤੂੰ ਆਮ ਖਾਸ ਤੋਂ ਆਮ ਬਣ। ਜੇ ਤੈਨੂੰ ਲੋਕਾਂ ਨੇ ਬਣਾਇਆ, 92 ਬੰਦੇ ਜਿੱਤਿਆਏ ਨੇ, ਕਾਹਦੀ ਖਾਤਰ ਜਿੱਤਿਆ ਨੇ ਵੀ ਸਾਡੇ ਕੰਮ ਕਰਨਗੇ, ਤੁਸੀਂ ਤਾਂ ਜਮੀ ਪਾਣੀ 'ਚ ਬਹਿ ਗਏ। ਪਹਿਲੇ ਦੇ ਆਧਾਰ 'ਤੇ ਭਗਵੰਤ ਮਾਨ ਨੂੰ ਲੋਕਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਨੇ, ਆਮ ਪਬਲਿਕ ਦੇ ਵਿੱਚ ਆਉਣਾ ਚਾਹੀਦਾ, ਕੋਈ ਡਰਨਾ ਨਹੀਂ ਚਾਹੀਦਾ, ਕਿਉਂਕਿ ਇੱਥੋਂ ਹੀ ਚੁਣ ਕੇ ਇਹਨਾਂ ਨੇ ਭੇਜਿਆ। ਜੇ ਨਹੀਂ ਆਊਗਾ, ਨਹੀਂ ਗੱਲ ਸੁਣੂਗਾ, ਫਿਰ ਲੋਕ ਤਿਆਰ ਬੈਠੇ ਨੇ ਇਹਨੂੰ ਚੱਲਦਾ ਕਰਨ ਨੂੰ। ਜੇ ਅਸੀਂ ਗੱਲ ਕਰੀਏ ਭਾਈ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਤੁਸੀਂ ਰਹੇ ਹੋ, ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੌਜਵਾਨੀ ਨੂੰ ਸਿੱਧੇ ਰਸਤੇ ਤੇ ਪਾ ਰਹੇ ਨੇ, ਅੰਮ੍ਰਿਤ ਛਕਾ ਰਹੇ ਨੇ, ਪਰ ਉੱਥੇ ਸ਼੍ਰੋਮਣੀ ਕਮੇਟੀ ਨੂੰ ਆਜ਼ਾਦ ਕਰਾਉਣ ਦੀਆਂ ਵੀ ਗੱਲਾਂ ਕਰ ਰਹੇ ਨੇ, ਤੁਸੀਂ ਕੀ ਮੰਨਦੇ ਹੋ? ਦੇਖੋ, ਉਹ ਬਹੁਤ ਧੰਨਵਾਦ ਆ ਭਾਈ ਸਾਹਿਬ ਦਾ, ਜਿਹੜਾ ਪੰਜਾਬ ਦੇ ਵਿੱਚ ਆ ਕੇ ਜਿੱਦਣ ਦੇ ਉਹ ਆਏ ਨੇ, ਉਦਣ ਦੇ ਹਜ਼ਾਰਾਂ ਨੌਜਵਾਨ ਜਿਹੜੇ ਨਸ਼ੇ ਦੇ ਵਿੱਚ ਬਿਲਕੁਲ ਗਲਤਾਨ ਸੀ, ਉਹ ਇੱਕਦਮ ਉਹਨਾਂ ਦਾ ਜੀਵਨ ਬਦਲ ਗਿਆ, ਉਹ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਗਏ। ਦੇਖੋ ਕਿੱਡਾ ਵੱਡਾ ਹਲਾਰਾ, ਜਿਹੜਾ ਕੰਮ ਸਰਕਾਰਾਂ ਦਾ ਸੀ, ਸਰਕਾਰਾਂ ਹਿੱਕ ਥਾਪੜਦੀਆਂ ਨੇ ਵੀ ਅਸੀਂ ਨਸ਼ੇ ਬੰਦ ਕਰਾ ਦਿਆਂਗੇ, ਉਹਨਾਂ ਦਾ ਨਸ਼ੇ ਬਿਲਕੁਲ ਨਹੀਂ ਬੰਦ ਹੋਏ। ਉਸੇ ਤਰ੍ਹਾਂ ਸਰੇਆਮ ਪੰਜਾਬ ਦੇ ਵਿੱਚ ਨਸ਼ਾ ਵਿਕ ਰਿਹਾ। ਭਾਈ ਅੰਮ੍ਰਿਤਪਾਲ ਸਿੰਘ ਨੇ ਆ ਕੇ ਇੱਕ ਮੁਹਿੰਮ ਚਲਾਤੀ ਭਾਈ ਗੁਰਭਾਈ ਦੀ, ਉਹਦੇ ਤਹਿਤ ਜਿਹੜੇ ਨੌਜਵਾਨ ਨੇ ਇੱਕ ਬੋਲ 'ਤੇ ਆਪਣਾ ਨਸ਼ਾ ਛੱਡ ਕੇ ਖਾਲਸਾ ਵਹੀਰ ਦੇ ਵਿੱਚ ਸ਼ਾਮਲ ਹੋਏ ਰਹੇ ਨੇ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਰਹੇ ਨੇ। ਕਈ ਤੁਸੀਂ ਦੇਖੇ ਹੀ ਆ, ਕਿੰਨੇ ਮਾਵਾਂ ਦੇ ਪੁੱਤ ਬਚ ਗਏ, ਉਹ ਤਾਂ ਅਸੀਂ ਦਿੰਦੇ ਹੀ ਨੇ ਨਾ, ਤੇ ਅਸੀਂ ਕਹਿੰਦੇ ਬਹੁਤ ਚੰਗੀ ਗੱਲ ਆ। ਤੇ ਇਹੋ ਜਿਹੇ ਹੋਰ ਵੀ ਜਿਹੜੀ ਨੌਜਵਾਨੀ ਆ, ਉਹ ਨਸ਼ਾ ਛੱਡ ਕੇ ਖਾਲਸਾ ਪੰਥ ਦੇ ਵਿੱਚ ਸ਼ਾਮਲ ਹੋਵੇ, ਆਪਣੇ ਜੀਵਨ ਨੂੰ ਚੰਗੇ ਤਰੀਕੇ ਨਾਲ ਜਿਉਵੇਂ, ਤੇ ਭਾਈ ਅੰਮ੍ਰਿਤਪਾਲ ਸਿੰਘ ਵਰਗੇ ਹੋਰ ਵੀ ਸਾਡੇ ਯੋਧੇ ਆਉਣ ਪੰਜਾਬ ਨੂੰ ਵਿਸਰਾਉਣ ਵਾਸਤੇ। ਤੁਸੀਂ ਅੰਮ੍ਰਿਤਪਾਲ ਸਿੰਘ ਦੀ ਗੱਲ ਕਰੀਏ, ਅੰਮ੍ਰਿਤਪਾਲ ਸਿੰਘ SGPC ਦੀ ਵੀ ਗੱਲ ਕਰਦੇ ਨੇ ਕਿ ਉਹਨੂੰ ਆਜ਼ਾਦ ਕਰਾਉਣਾ ਚਾਹੀਦਾ, ਪਰ ਅਸੀਂ ਫਰੰਟ ਦੇ ਉੱਪਰ ਨਹੀਂ ਆਉਣਾ ਚਾਹੁੰਦੇ। ਤੁਹਾਨੂੰ ਕੀ ਲੱਗਦਾ ਕਿ ਜਿਹੜੀ ਪੰਜਾਬ ਦੀ ਪੰਥਕ ਧਿਰ ਆ, ਉਸ ਨੂੰ ਕੋਈ ਫਰੰਟ ਤਿਆਰ ਕਰਨਾ ਚਾਹੀਦਾ? ਜ਼ਰੂਰ, ਫਰੰਟ ਸਭ ਤਿਆਰ ਨੇ। ਗੱਲ ਤਾਂ ਇਹ ਆ ਵੀ ਜੇ ਸੈਂਟਰ ਸਰਕਾਰ SGPC ਨੇ ਚੋਣਾਂ ਕਰਾਊ, ਗੱਲ ਤਾਂ ਫਿਰ ਬਣਨੀ ਆ ਨਾ, ਫਿਰ ਇਲੈਕਸ਼ਨ ਲੜਿਆ ਜਾਊਗਾ। ਤਿਆਰ ਬੈਠੇ ਹਾਂ ਅਸੀਂ, ਸਾਰੀਆਂ ਪੰਥਕ ਜਥੇਬੰਦੀਆਂ ਤਿਆਰ ਬੈਠੀਆਂ ਨੇ। 12 ਸਾਲ ਹੋ ਗਏ ਆ, ਇਲੈਕਸ਼ਨ ਨਹੀਂ ਹੋ ਰਹੇ, ਕਿਉਂ? ਬਾਦਲ ਧੜਾ ਕਾਬਜਾ, ਇਹ RSS ਦੇ ਬੰਦੇ ਨੇ ਸਾਰੇ, ਮੋਦੀ ਨਾਲ ਗੰਢ ਤੋਪਾ ਉਹਨਾਂ ਨੂੰ ਕਹਿ ਦਿੰਦੇ ਨੇ, ਸਾਲ ਬਾਅਦ ਆਪਦਾ ਪ੍ਰਧਾਨ ਬਦਲ ਦਿੰਦੇ ਨੇ ਆਪਦੀ ਮਰਜ਼ੀ ਨਾਲ, ਸਾਰਾ ਕੁਛ ਆਪ ਹੀ ਕਰੀ ਜਾਂਦੇ ਨੇ। ਜੇ ਇਲੈਕਸ਼ਨ ਨਹੀਂ ਹੋਣ ਦਿੰਦੇ, ਬਾਦਲ ਨਹੀਂ ਹੋਣ ਦਿੰਦਾ ਇਲੈਕਸ਼ਨ, ਬਾਦਲ ਆ ਕੇ ਤੁਸੀਂ ਬਿਆਨ ਸੁਣਿਆ ਵੀ ਇਲੈਕਸ਼ਨ ਹੋਵੇ, ਉਹਨੂੰ ਪਤਾ ਵੀ ਜੇ ਇਲੈਕਸ਼ਨ ਹੋ ਗਈ ਅਸੀਂ ਇੱਥੇ ਰਹਿਣਾ ਕਿਉਂ ਨਹੀਂ। ਜਿਸ ਤਰ੍ਹਾਂ ਪੰਜਾਬ ਦੇ ਲੋਕਾਂ ਨੇ ਰਾਜਨੀਤੀ ਦੇ ਵਿੱਚੋਂ ਇਹਨਾਂ ਨੂੰ ਬਿਲਕੁਲ ਸਾਫ਼ ਕਰਤਾ, ਇਸੇ ਤਰ੍ਹਾਂ ਗੁਰੂ ਘਰਾਂ ਦੇ ਵਿੱਚੋਂ ਵੀ ਜਿਹੜੇ ਪੰਥਕ ਨੁਮਾਇੰਦੇ ਨੇ, ਸਿੱਖ ਨੇ, ਉਹ ਇਹਨਾਂ ਨੂੰ ਚੱਲਦਾ ਕਰਨ ਨੂੰ ਤਿਆਰ ਬੈਠੇ ਨੇ। ਇਲੈਕਸ਼ਨ ਹੋਵੇ ਸਹੀ, ਤੇ ਭਾਈ ਸਾਹਿਬ ਜੇ ਇਲੈਕਸ਼ਨ ਦਾ ਐਲਾਨ ਹੁੰਦਾ, ਭਾਈ ਅੰਮ੍ਰਿਤਪਾਲ ਸਿੰਘ ਨੂੰ ਇਹ ਤਹਈਆ ਕਰਨਾ ਚਾਹੀਦਾ। ਜਿੰਨੇ ਵੀ ਪੰਥਕ ਜਥੇਬੰਦੀਆਂ ਨੇ, ਧੜੇਬੰਦੀਆਂ ਨੇ, ਜਿਸ ਤਰ੍ਹਾਂ ਪਾਰਟੀਆਂ ਨੇ, ਉਹਨਾਂ ਨੂੰ ਸਾਰਿਆਂ ਨੂੰ ਏਕਤਾ ਦੇ ਵਿੱਚ ਲਿਆ ਕੇ ਬਾਦਲ ਦੇ ਖਿਲਾਫ
ਇੱਕ ਪਲੇਟਫਾਰਮ ਕਰਕੇ ਸਾਂਝਾ ਮੋਰਚਾ ਬਣਾ ਕੇ ਉਹ ਸਾਰੇ ਮੈਦਾਨ ਦੇ ਵਿੱਚ ਉਤਾਰਨੇ ਚਾਹੀਦੇ ਨੇ ਤਾਂ ਕਿ ਅਸੀਂ ਬਾਦਲ ਨੂੰ ਸ਼ਿਕਸਤ ਦੇ ਸਕੀਏ। ਪਿਛਲੇ ਦਿਨੀ ਅਸੀਂ ਕੁੱਕੀ ਗਿੱਲ ਦੀ ਇੰਟਰਵਿਊ ਸੁਣਦੇ ਹਾਂ, ਜਿਹੜੇ ਕਿ ਸੰਘਰਸ਼ ਦੇ ਕਾਫੀ ਵੱਡੇ ਯੋਧੇ ਨੇ, ਜਿਨ੍ਹਾਂ ਨੇ ਸੰਘਰਸ਼ ਲੜਿਆ, ਅਜਿਹਾ ਸੰਘਰਸ਼ ਲੜਿਆ ਕਿ ਜਿਹੜਾ ਦੁਨੀਆ ਭਰ ਤੱਕ ਯਾਦ ਰਹੂਗਾ, ਪਰ ਉਹਨਾਂ ਵੱਲੋਂ ਵੀ ਕਾਫੀ ਬਿਆਨਬਾਜ਼ੀਆਂ ਕੀਤੀਆਂ ਜਾ ਰਹੀਆਂ ਨੇ। ਕੁੱਕੀ ਗਿੱਲ ਦੇ ਵੱਲੋਂ ਵੀ ਕਾਹਦੀਆਂ? ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹ ਲੋਕ ਕੀ ਗੱਲਾਂ ਕਰਦੇ ਨੇ ਜਿਨ੍ਹਾਂ ਦਾ ਕੋਈ ਇਤਿਹਾਸ ਹੀ ਨਹੀਂ। ਸਾਡਾ ਤਾਂ ਇਤਿਹਾਸ ਸਾਡੀ ਪਿੱਠ ਤੇ ਖੜਾ ਹੈਗਾ। ਦੇਖੋ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਨੇ ਉਹਨਾਂ ਨੂੰ ਸਾਰਾ ਜੱਗ ਜਾਣਦਾ, ਤੇ ਜਿਹੜੇ ਕਰ ਰਹੇ ਨੇ ਉਹ ਵੀ ਲੋਕਾਂ ਦੇ ਸਾਹਮਣੇ ਨੇ। ਪਹਿਲਾਂ ਤਾਂ ਗੱਲਾਂ ਸੁਣਦੇ ਹੁੰਦੇ ਸੀ, ਹੁਣ ਤਾਂ ਮੀਡੀਆ ਹੈਗਾ, ਹਰੇਕ ਦੇ ਵੀ ਕਿਹੜਾ ਕੀ ਕਰ ਰਿਹਾ ਸਾਹਮਣੇ ਸਾਰਾ ਕੁਛ ਆ ਜਾਂਦਾ, ਬਾਇਓਡਾਟਾ। ਤੇ ਚੰਗਾ, ਮੈਂ ਕਹਿੰਦਾ ਵੀ ਸਾਰਿਆਂ ਨੂੰ ਪੰਜਾਬ ਨੂੰ ਬਚਾਉਣ ਵਾਸਤੇ, ਨੌਜਵਾਨੀ ਕਿਸਾਨੀ ਨੂੰ ਬਚਾਉਣ ਵਾਸਤੇ ਸਾਨੂੰ ਹਮਲੇ ਮਾਰਨੇ ਚਾਹੀਦੇ ਨੇ, ਏਕਤਾ ਦੇ ਵਿੱਚ ਆਉਣਾ ਚਾਹੀਦਾ। ਜਿਹੜੇ ਪੰਥ ਦਰਦੀ ਲੋਕ ਨੇ ਉਹਨਾਂ ਨੂੰ, ਪੰਜਾਬ ਦੇ ਰਖਵਾਲੇ ਨੇ, ਉਹਨਾਂ ਨੂੰ ਸਾਰਿਆਂ ਨੂੰ ਇੱਕ ਮੰਚ 'ਤੇ ਇਕੱਤਰ ਹੋਣਾ ਚਾਹੀਦਾ, ਤਾਂ ਕਿ ਜਿਹੜੇ ਸਾਡੇ ਪੰਜਾਬ ਵਿਰੋਧੀ ਆਪਣੇ ਸਰਕਾਰਾਂ ਨੇ ਜਾਂ ਹੋਰ ਏਜੰਸੀਆਂ ਨੇ, ਅਸੀਂ ਉਹਨਾਂ ਨੂੰ ਭਾਜ ਦੇ ਸਕੀਏ। ਪੰਜਾਬ ਨੂੰ ਬਚਾਉਣ ਵਾਸਤੇ ਸਾਨੂੰ ਇੱਕ ਮੰਚ 'ਤੇ ਇਕੱਤਰ ਹੋਣਾ ਹੀ ਪੈਣਾ, ਚਾਹੇ ਉਹ ਪੰਥਕ ਜਥੇਬੰਦੀ ਨੇ, ਚਾਹੇ ਕਿਸਾਨ ਆਗੂ ਨੇ। ਸਾਰਿਆਂ ਨੂੰ ਜਿਹੜੇ ਪੰਥ ਦੇ ਦਰਦ ਨੂੰ ਮਹਿਸੂਸ ਕਰਦੇ ਨੇ ਉਹ ਏਕੇ ਦੇ ਵਿੱਚ ਆਉਣ, ਫਿਰ ਪੰਜਾਬ ਬਚ ਸਕਦਾ। ਤੁਸੀਂ ਇੱਕ ਸਵਾਲ ਹੋਰ ਆ ਜਿਹੜਾ ਕਿ ਸਿੱਖ ਦੀ ਪਰਿਭਾਸ਼ਾ ਕੀ ਆ, ਸਿੱਖ ਨੂੰ ਕੀ ਮੰਨਿਆ ਜਾਵੇ, ਕਿਉਂਕਿ ਸਿੱਖ ਨੂੰ ਕਾਫੀ ਲੋਕ ਡਿਫੈਂਡ ਕਰਦੇ ਰਹਿੰਦੇ ਨੇ। ਜੇਕਰ ਅਸੀਂ ਕਈ ਆਗੂਆਂ ਦੇ ਮੂੰਹੋਂ ਇਹ ਸੁਣਿਆ ਕਿ ਸਿੱਖ ਬਾਗੀ ਨੇ, ਤੇ ਕਈ ਆਗੂ ਕਹਿੰਦੇ ਨੇ ਸਿੱਖ ਜਾਂ ਬਾਦਸ਼ਾਹ ਨੇ, ਤੇ ਜਾਂ ਫਿਰ ਬਾਗੀ ਨੇ, ਤੇ ਕਈ ਆਗੂ ਇਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਸਿੱਖ ਗੁਲਾਮ ਆ। ਤੁਸੀਂ ਕੀ ਮੰਨਦੇ ਹੋ? ਦੇਖੋ, ਜਿਹੜਾ ਸਿੱਖ ਆ ਉਹ ਬਾਗੀ ਆ ਜਾਂ ਬਾਦਸ਼ਾਹ। ਬਾਗੀ ਦਾ ਮਤਲਬ ਵੀ ਉਹੀ ਬਾਗੀ ਹੁੰਦਾ ਜਿਹੜਾ ਆਪਦੇ ਆਪ ਨੂੰ ਗੁਲਾਮ ਮਹਿਸੂਸ ਕਰੇ। ਅੱਜ ਜੇ ਸਰਕਾਰਾਂ ਤੋਂ ਸਿੱਖ ਗੁਲਾਮੀ ਮਹਿਸੂਸ ਕਰਦੇ ਨੇ, ਫਿਰ ਉਹ ਬਾਗੀ ਹੋ ਜਾਂਦੇ। ਜਦੋਂ ਹੱਕ ਮੰਗਦੇ ਨੇ ਉਹਨਾਂ ਨੂੰ ਬਾਗੀ ਕਿਹਾ ਜਾਂਦਾ। ਤੇ ਬਾਦਸ਼ਾਹ ਅਸੀਂ ਤਾਂ ਮੰਨਦੇ ਹਾਂ ਵੀ ਜਿੱਥੇ ਮਰਜ਼ੀ ਵਿਚਰੀ, ਸਾਨੂੰ ਕੋਈ ਰੋਕ ਟੋਕ ਵਾਲਾ ਹੈ ਨਹੀਂ। ਅਸੀਂ ਬਾਦਸ਼ਾਹੀ ਭੋਗੇ। ਬੰਦਾ ਸਿੰਘ ਬਹਾਦਰ ਨੇ ਖਾਲਸਾ ਰਾਜ ਲਿਆਂਦਾ ਇੱਥੇ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਅਸੀਂ 40 ਸਾਲ ਭੋਗਿਆ, ਫਿਰ ਅਸੀਂ ਕਿਵੇਂ ਭੁੱਲ ਜਾਈਏ? ਸਤਿਗੁਰਾਂ ਨੇ ਸਾਨੂੰ ਬਾਦਸ਼ਾਹੀ ਬਖਸ਼ੀ ਆ ਤੇ ਰਾਜੇ ਬਣਾਇਆ। ਤੇ ਜਿਹੜਾ ਸਿੱਖ ਆ ਉਹ ਸਿੱਖ ਦੀ ਮਤਲਬ ਵੀ ਹਮੇਸ਼ਾ ਸਿੱਖਦੇ ਰਹਿਣਾ, ਆਪਦੇ ਆਪ ਨੂੰ ਗੁਰੂ ਨੂੰ ਸਮਰਪਿਤ, ਜਿਹੜਾ ਗੁਰੂ ਦਾ ਵਚਨ ਮੰਨੇ, ਗੁਰੂ ਦਾ ਹੁਕਮ ਮੰਨੇ, ਗੁਰੂ ਦੇ ਭੈ ਦੇ ਵਿੱਚ ਰਹੇ, ਗੁਰੂ ਤੋਂ ਸਿੱਖਦਾ ਹੀ ਰਹੇ, ਉਹਨੂੰ ਸਿੱਖ ਕਿਹਾ ਜਾਂਦਾ। ਸਿੱਖਣਾ ਉਹੀ ਅਸਲ ਸਿੱਖ ਆ। ਜਿਹੜਾ ਗੁਰੂ ਤੋਂ ਉਲਟ ਚੱਲੇ ਉਹਨੂੰ ਅਸੀਂ ਸਿੱਖ ਨਹੀਂ ਮੰਨਦੇ। ਅੱਜ ਕਾਫੀ ਅਜਿਹੇ ਲੋਕ ਵੀ ਨੇ ਜਿਹੜੇ ਲੋਕ ਇਹ ਕਹਿੰਦੇ ਨੇ, ਤੁਸੀਂ ਜਿਵੇਂ ਹੁਣ ਕਿਹਾ ਕਿ ਜਿਹੜੇ ਗੁਲਾਮ ਨੇ ਉਹੀ ਬਾਗੀ ਹੁੰਦੇ ਨੇ, ਪਰ ਇੱਕ ਪਾਸੇ ਤੁਸੀਂ ਵੀ ਕਹਿ ਰਹੇ ਹੋ ਕਿ ਅਸੀਂ ਬਾਦਸ਼ਾਹਾਂਗੇ ਜਿੱਥੇ ਮਰਜ਼ੀ ਜਾ ਕੇ ਬੋਲੀਏ, ਫਿਰ ਗੁਲਾਮੀ ਕਿੱਥੇ ਰਹੇਗੀ? ਕਿੱਥੇ ਮਹਿਸੂਸ ਕਰਦੇ ਹੋ ਗੁਲਾਮੀ? ਦੇਖੋ, ਖਾਲਸਾ ਜਿਹੜਾ ਉਹ ਤਾਂ ਜਿਹੜਾ ਨਿਹੰਗ ਸਿੰਘ ਫੌਜ ਆ ਉਹ ਤਾਂ ਹਮੇਸ਼ਾ ਵਿਚਰਦੀ ਆ। ਖਾਲਸਾ ਬਾਦਸ਼ਾਹੀ ਤੌਰ 'ਤੇ ਜਿੱਥੇ ਮਰਜ਼ੀ ਝੰਡੇ ਮੰਗੇ ਸਤਿਗੁਰੂ ਸਾਨੂੰ ਬਖਸ਼ਿਸ਼ ਕੀਤੇ ਨੇ, ਤੇ ਕੋਈ ਰੋਕ ਟੋਕ ਨਹੀਂ ਹੈ। ਪਰ ਜਿਹੜਾ ਇੱਥੋਂ ਦਾ ਅੱਜ ਲੋਕਤੰਤਰ ਦਾ ਰਾਜ ਆ, ਅੱਜ ਲੋਕਾਂ ਜਿਹੜੀ ਸਰਕਾਰ ਆ ਇੱਥੇ, ਉਹ ਲੋਕਾਂ ਦੁਆਰਾ ਵੋਟਾਂ ਪਾ ਕੇ ਚੁਣੀ ਜਾਂਦੀ ਆ। ਤੇ ਇੱਥੇ ਸਾਡੇ ਨਾਲ ਕਈ ਧੱਕੇ ਹੋ ਰਹੇ, ਜਿਸ ਤਰ੍ਹਾਂ ਸਾਡੇ ਬੰਦੀ ਸਿੰਘ ਅੰਦਰ ਨੇ, ਉਹ ਹੁਣ ਸਰਕਾਰਾਂ ਹੀ ਛੱਡ ਸਕਦੀਆਂ ਨੇ ਨਾ। ਜਦੋਂ ਉਹਨਾਂ ਨੇ ਸਜ਼ਾਵਾਂ ਭੁਗਤ ਲਈਆਂ, ਫਿਰ ਵੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ। ਸਰਕਾਰ ਦੇ ਸਾਡੇ ਨਾਲ ਦੂਹਰੇ ਮਾਪਦੰਡ ਬਣਾਏ ਜਾ ਰਹੇ ਨੇ। ਜਿਹੜਾ ਜਦੋਂ ਭਾਰਤ ਦੇ ਟੁਕੜੇ ਹੋਏ ਨੇ, ਪੰਜਾਬ ਦੇ ਟੁਕੜੇ ਹੋਏ ਨੇ, ਭਾਰਤ ਦੇ ਤਾਂ ਕਿਹੜੇ ਟੁਕੜੇ ਹੋਣੇ ਸੀ ਉਦੋਂ? ਉਸ ਵੇਲੇ ਜਿਹੜੇ ਸਿੱਖ ਸੀ, ਬਲਦੇਵ ਸਿੰਘ ਵਰਗੇ, ਮਾਸਟਰ ਤਾਰਾ ਸਿੰਘ ਵਰਗੇ, ਉਹਨਾਂ ਨੂੰ ਵਰਗਲਾ ਲਿਆ ਗਿਆ। ਉਹਨਾਂ ਨੂੰ ਨਹਿਰੂ ਵਰਗਿਆਂ ਨੇ ਕਿਹਾ ਵੀ ਅਸੀਂ ਤੁਹਾਨੂੰ ਬਰਾਬਰ ਦੇ ਅਧਿਕਾਰ ਦੇਵਾਂਗੇ, ਸਾਡੇ ਨਾਲ ਰਹੋ। ਚਲੋ, ਉਹਨਾਂ ਦੀਆਂ ਗੱਲਾਂ 'ਚ ਆ ਗਏ, ਫਿਰ ਪਛਤਾਏ ਉਹ, ਤੇ ਅੱਜ ਤੱਕ ਅਸੀਂ ਪਛਤਾ ਰਹੇ ਹਾਂ। ਜੇ ਸਰਕਾਰਾਂ ਸਾਨੂੰ ਬਰਾਬਰ ਦੇ ਹੱਕ ਦੇਣ, ਫਿਰ ਅਸੀਂ ਬਾਗੀ ਨਾ ਹੋਈਏ। ਫਿਰ ਅਸੀਂ ਜੇ ਹੱਕ ਮੰਗ ਲਈਏ, ਫਿਰ ਤਾਂ ਅਸੀਂ ਅੱਤਵਾਦੀ ਹਾਂ, ਬਾਗੀ ਹਾਂ। ਜੇ ਅਸੀਂ ਬਾਰਡਰ ਦੇ ਉੱਤੇ ਸਾਡੇ ਸਿੱਖ ਨੌਜਵਾਨ ਉੱਥੇ ਜਾ ਕੇ ਦੂਜੇ ਦੇਸ਼ ਦੀਆਂ ਫੌਜਾਂ ਦਾ ਮੂੰਹ ਤੋੜ ਜਵਾਬ ਦਿੰਦੇ ਨੇ, ਜਿਵੇਂ ਪਿੱਛੇ ਚਾਈਨਾ ਦਾ ਦਿੱਤਾ, ਫਿਰ ਅਸੀਂ ਪੰਜਾਬ ਦੇ ਬਹਾਦਰ ਹਾਂ, ਸੂਰਵੀਰ ਹਾਂ। ਜੇ ਹੱਕ ਮੰਗ ਲਈ, ਫਿਰ ਅਸੀਂ ਬਾਗੀ ਤੇ ਅੱਤਵਾਦੀ ਹਾਂ। ਆਖਰ ਦੇ ਵਿੱਚ ਇੱਕ ਸਵਾਲ ਆ ਜਿਹੜਾ ਕਿ ਬੜਾ ਵੱਡਾ ਮੀਡੀਆ ਦਾ ਵੀ ਚਰਚਾ ਬਣਿਆ ਰਿਹਾ, ਹਰ ਇੱਕ ਦੀ ਜ਼ੁਬਾਨ 'ਤੇ ਆ ਗਿਆ ਉਹ ਸਵਾਲ ਕਿ ਸਿੱਖਾਂ ਨੂੰ ਹੈਲਮਟ ਪਾਉਣ ਦੇ ਲਈ ਕਿਹਾ ਗਿਆ ਸਰਕਾਰ ਦੇ ਵੱਲੋਂ। ਇੱਕ ਬੜੇ ਵੱਡੇ ਵਿਦਵਾਨ ਦੇ ਵੱਲੋਂ ਵੀ ਇਹ ਗੱਲ ਕਹੀ ਗਈ, ਜਿਹਨੇ ਅਨੇਕਾਂ ਕਿਤਾਬਾਂ ਆ ਗਈਆਂ ਕਿ ਸਿੱਖਾਂ ਨੂੰ ਠੰਡ ਲੱਗਦੀ ਆ, ਇਸੇ ਕਰਕੇ ਹੈਲਮਟ ਪਾਉਣ ਦੀ ਆਗਿਆ ਦਿੱਤੀ ਗਈ ਆ। ਬਿਲਕੁਲ ਨਹੀਂ, ਸਾਨੂੰ ਲੋੜ ਹੈਗੀ ਹੈਲਮਟ ਦੀ। ਸਾਨੂੰ ਜਿਹੜੀ ਦਸਤਾਰ ਆ ਸਾਡੀ ਇਹੀ ਹੈਲਮਟ ਆ।
ਸਾਨੂੰ ਸਤਿਗੁਰਾਂ ਨੇ ਦਸਤਾਰਾਂ ਬਖਸ਼ੀਆਂ, ਸਰਦਾਰੀ ਬਖਸ਼ਿਸ਼ ਕੀਤੀ ਆ, ਸਾਨੂੰ ਹੈਲਮਟ ਨਹੀਂ ਬਖਸ਼ਿਸ਼ ਕੀਤੇ। ਜੇ ਹੈਲਮਟ ਦਿੱਤੇ ਹੁੰਦੇ ਫਿਰ ਸਤਿਗੁਰੂ ਵੀ ਪਵਾ ਸਕਦੇ ਸੀ। ਉਦੋਂ ਕਿਹੜਾ ਹੈਲਮਟ ਨਹੀਂ ਸੀਗੇ, ਉਦੋਂ ਕਿਹੜਾ ਲੋਹੇ ਦੇ ਟੋਪ ਨਹੀਂ ਸੀਗੇ, ਉਦੋਂ ਵੀ ਸੀਗੇ। ਪਰ ਗੁਰੂ ਨੇ ਸਾਨੂੰ ਦਸਤਾਰਾਂ ਬੁੰਗੇ ਬਖਸ਼ਿਸ਼ ਕੀਤੇ ਨੇ, ਹੈਲਮਟ ਦੀ ਲੋੜ ਨਹੀਂ। ਅਤੇ ਜਿਹੜੀ ਸਿੱਖ ਫੌਜ ਆ, ਰੈਜੀਮੈਂਟਾਂ ਨੇ, ਉਹਨਾਂ ਨੂੰ ਇਹ ਤੈਅ ਕਰਨਾ, ਸਰਕਾਰ ਨੂੰ ਸਾਫ਼ ਤੌਰ 'ਤੇ ਜਵਾਬ ਦੇਣਾ ਚਾਹੀਦਾ ਵੀ ਸਾਨੂੰ ਲੋੜ ਨਹੀਂ ਤੁਹਾਡੇ ਲੋਹੇ ਦੇ ਟੋਪਾਂ ਦੀ, ਹੈਲਮਟਾਂ ਦੀ। ਸਾਨੂੰ ਗੁਰੂ ਨੇ ਦਸਤਾਰ ਬਖਸ਼ਿਸ਼ ਕੀਤੀ ਹੈ। ਅਤੇ ਹੁਣ ਤੱਕ ਵੀ, ਪੁਰਾਣੇ ਸਮੇਂ ਤੋਂ ਲੈ ਕੇ ਹੁਣ ਤੱਕ, ਅੱਜ ਤੱਕ ਵੀ ਜਿਹੜੇ ਸਰਦਾਰ ਨੇ ਉਹ ਇਹ ਦਸਤਾਰਾਂ ਬੰਨ੍ਹ ਕੇ ਜੰਗ ਯੁੱਧ ਲੜਦੇ ਰਹੇ ਨੇ, ਅਤੇ ਬਾਰਡਰਾਂ 'ਤੇ ਵੀ ਇਹ ਪੱਗ ਦੇ ਨਾਲ ਹੀ ਲੜਾਈਆਂ ਲੜੀਆਂ ਨੇ ਅਤੇ ਜਿੱਤੀਆਂ ਵੀ ਨੇ। ਅਤੇ ਆਉਣ ਵਾਲੇ ਦੇ ਵਿੱਚ ਇਸੇ ਤਰ੍ਹਾਂ ਇਹ ਪੱਗ ਦੀ ਸ਼ਾਨ ਬਰਕਰਾਰ ਹੋਊਗੀ, ਇਸੇ ਤਰ੍ਹਾਂ ਜਿੱਤਦੇ ਰਹਾਂਗੇ। ਜੇ ਅਸੀਂ ਟੋਪ ਪਾ ਲਏ ਫੇਰ ਨਹੀਂ ਅਸੀਂ ਕੁਝ ਜਿੱਤ ਸਕਦੇ, ਫੇਰ ਤਾਂ ਅਸੀਂ ਸਮਝੋ ਸਾਡਾ ਜਿਹੜਾ ਹੈਗਾ ਪਤਨ ਸ਼ੁਰੂ ਹੋ ਗਿਆ। ਇਸ ਕਰਕੇ ਸਾਨੂੰ ਕੋਰੀ ਨਾ ਕਰਨੀ ਚਾਹੀਦੀ ਹੈ ਜਿਹੜੀ ਸਿੱਖ ਪਲਟਣਾ ਫੌਜ ਦੀ, ਵੀ ਸਾਨੂੰ ਇਹ ਨਹੀਂ ਚਾਹੀਦੇ। ਸਾਨੂੰ ਦਸਤਾਰ ਹੀ ਸਾਨੂੰ ਗੁਰੂ ਨੇ ਬਖਸ਼ ਕੀਤੀ ਆ। ਜਿਹੜੇ ਸਰਦਾਰ, ਜੋ ਦਸਤਾਰ ਵਾਲੇ ਸਰਦਾਰ ਮੂਹਰੇ ਆ ਜਾਂਦੇ ਨੇ ਅਤੇ ਖਾਲਸੇ ਦਾ ਨਿਸ਼ਾਨ, ਝੰਡੇ ਬੁੰਗੇ ਜਦੋਂ ਮੂਹਰੇ ਆ ਜਾਂਦੇ ਨੇ, ਫਿਰ ਕੋਈ ਵੀ ਦੁਨੀਆ ਦੀ ਤਾਕਤ ਨਹੀਂ ਉਹਨਾਂ ਮੂਹਰੇ ਖੜ੍ਹ ਜਾਵੇ। ਜਦੋਂ ਬਾਰਡਰਾਂ 'ਤੇ ਸਾਡੇ ਨੌਜਵਾਨ ਜਾ ਕੇ ਨਿਸ਼ਾਨ ਸਾਹਿਬ ਲੈ ਕੇ, ਕੇਸਰੀ ਨਿਸ਼ਾਨ ਸਾਹਿਬ ਲੈ ਕੇ ਉੱਥੇ ਲੜਦੇ ਨੇ, ਦਸਤਾਨਾਂ ਬੰਨ੍ਹ ਕੇ ਲੜਦੇ ਨੇ, ਫਿਰ ਜਿਹੜੀ ਦੁਸ਼ਮਣ ਦੀ ਫੌਜ ਆ, ਚਾਹੇ ਚਾਈਨਾ ਦੀ ਹੋਵੇ, ਚਾਹੇ ਪਾਕਿਸਤਾਨ ਦੀ ਹੋਵੇ, ਕਿਸੇ ਦੀ ਹੋਵੇ, ਸਾਰੇ ਭੱਜ ਜਾਂਦੇ ਨੇ। ਮੈਦਾਨ ਛੱਡ ਕੇ ਜਿੱਤ ਉਹ ਖਾਲਸੇ ਦੀ ਹੁੰਦੀ ਆ, ਸਰਦਾਰਾਂ ਦੀ ਹੁੰਦੀ ਆ। ਜੀ ਬਿਲਕੁਲ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਬਾਬਾ ਰਾਜਾ ਰਾਜ ਸਿੰਘ ਜੀ ਮੌਜੂਦ ਸਨ, ਤਾਂ ਜਿਨ੍ਹਾਂ ਦੇ ਨਾਲ ਅਸੀਂ ਕਾਫੀ ਵਿਚਾਰ ਚਰਚਾ ਕਰੀ ਆ। ਅਤੇ ਇਸ ਵਿਚਾਰ ਚਰਚਾ ਨੂੰ ਦੇਖਣ ਦੇ ਲਈ ਤੁਸੀਂ ਦੇਖਦੇ ਰਹੋ ਇੰਡੋਜ਼ TV ਤੇ ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਸਾਡੇ ਨਾਲ ਇਸ ਵਕਤ ਜੋਗਿੰਦਰ ਸਿੰਘ ਉਗਰਾਹਾਂ ਮੌਜੂਦ ਰਹਿਣਗੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੂਬਾ ਪ੍ਰਧਾਨ ਨੇ। ਉਗਰਾਹਾਂ ਸਾਹਿਬ ਬਹੁਤ ਬਹੁਤ ਸਵਾਗਤ ਆ ਤੁਹਾਡਾ। ਧੰਨਵਾਦ ਜੀ। ਉਗਰਾਹਾਂ ਸਾਹਿਬ, ਪਹਿਲਾਂ ਤਾਂ ਅਸੀਂ ਤੁਹਾਨੂੰ ਵਧਾਈ ਦਈਏ ਜਾਂ ਕੀ ਕਹੀਏ ਕਿ ਇੱਕ ਫੈਕਟਰੀ ਹੈ ਜਿਹੜੀ ਕਿ ਸਰਕਾਰ ਵੱਲੋਂ ਐਲਾਨ ਹੋ ਗਿਆ ਕਿ ਉਹ ਬੰਦ ਕਰ ਦਿੱਤੀ ਗਈ ਹੈ, ਪਰ ਕਾਨੂੰਨੀ ਤੌਰ ਤੇ ਉਹ ਲੜਾਈ ਹੈ ਜਿਹੜੀ ਲੜੀ ਜਾ ਰਹੀ ਆ। ਦੇਖੋ, ਜਿੱਤ ਦੀ ਤੁਹਾਨੂੰ ਵਧਾਈ। ਦਿਨ ਰਾਤ ਤੁਸੀਂ ਇੱਥੇ ਪੈਰਵੀ ਕਰਕੇ ਲੋਕਾਂ ਤੱਕ ਗੱਲ ਪਹੁੰਚਾਉਂਦੇ ਰਹੇ ਹੋ, ਇਸ ਗੱਲ ਦੀ ਵਧਾਈ ਸਾਨੂੰ ਇਕੱਲਿਆਂ ਨੂੰ ਨਹੀਂ, ਤੁਹਾਨੂੰ ਸਾਰਿਆਂ ਨੂੰ ਵਧਾਈ ਹੈ। ਅਤੇ ਇਹ ਜਿੱਤ ਹੋਈ ਹੈ, ਜਿੱਤ ਸਰਕਾਰ ਨੇ ਜਿਹੜਾ ਫੈਸਲਾ ਕੀਤਾ ਹੈ ਵਧੀਆ ਕੀਤਾ ਹੈ, ਪਰ ਦੇਰ ਬਾਅਦ ਕੀਤਾ ਹੈ। ਜੇ ਦੇਰ ਆਏ ਦਰੁਸਤ ਆਏ। ਇਹ ਫੈਸਲਾ ਪਹਿਲਾਂ ਕਰ ਲੈਣਾ ਚਾਹੀਦਾ ਸੀ, ਕਿਉਂਕਿ ਸਰਕਾਰ ਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਜਿਹੜਾ ਲੈਬੋਰਟਰੀਆਂ ਦੀਆਂ ਰਿਪੋਰਟਾਂ ਨੇ ਉਹ ਤਾਂ ਫੈਕਟਰੀ ਵਾਲੇ ਦੇ ਮਾਰਕ 'ਚ ਅਪਰੋਚ ਵਾਲਾ ਬੰਦਾ, ਉਹ ਲੈਬੋਰਟਰੀ ਦੀਆਂ ਰਿਪੋਰਟਾਂ ਕਿਵੇਂ ਸਹੀ ਹੋਣ ਦੇਊਗਾ। ਜਿਹੜੀ ਲੋਕਾਂ ਦੀ ਲੈਬੋਰਟਰੀ ਹੈ, ਲੋਕ ਕਹਿ ਰਹੇ ਨੇ, ਇਲਾਕੇ ਦੇ ਲੋਕ, ਉਹ ਲੋਕਾਂ ਦੇ ਮੁਤਾਬਕ ਤੁਸੀਂ ਫੈਸਲਾ ਕਰੋ। ਅਸੀਂ ਤਾਂ ਪਹਿਲਾਂ ਗੱਲਬਾਤ 'ਚ ਕੀਤੀ ਹੈ, ਸਾਡੇ ਨਾਲ ਗੱਲਬਾਤ 'ਚ ਮੁੱਖ ਮੰਤਰੀ ਮੰਨਿਆ ਵੀ ਜਿਹੜਾ ਉੱਥੇ ਫੈਕਟਰੀ ਦਾ ਫੈਸਲਾ ਹੋਊਗਾ ਤਾਂ ਲੋਕਾਂ ਦੇ ਹਿੱਤ ਮੁਤਾਬਕ ਹੋਊਗਾ। ਪਰ ਉਦੋਂ ਬਾਅਦ ਤਾਂ ਫਿਰ ਉਹ ਸਰਕਾਰ, ਜਿਵੇਂ ਉਹਨਾਂ ਨੂੰ ਤੋਂ ਹੁਕਮ ਹੋਏ ਨੇ, ਕਿਉਂਕਿ ਉਹਨਾਂ ਅਪਰੋਚ ਵਾਲੇ ਬੰਦੇ ਨੇ, ਕਦੀ ਕੋਰਟ ਦਾ ਬਹਾਨਾ ਲੈ ਕੇ, ਕਦੇ ਕਿਸੇ ਗੱਲ ਦਾ ਬਹਾਨਾ ਲੈ ਕੇ ਲੋਕਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਪਰ ਲੋਕ ਨੇ ਜਦੋਂ ਇਕਜੁੱਟ ਹੋ ਜਾਂਦੇ ਨੇ, ਇਕੱਠੇ ਹੁੰਦੇ ਨੇ, ਇਕੱਠੇ ਹੋ ਕੇ ਇਕਜੁੱਟ ਹੋ ਕੇ ਖੜ੍ਹਦੇ ਨੇ, ਲੜਦੇ ਨੇ, ਭਿੜਦੇ ਨੇ, ਤਾਂ ਜਿੱਤ ਤਾਂ ਲੋਕਾਂ ਦੀ ਹੁੰਦੀ ਹੈ। ਇਹ ਪਹਿਲਾਂ ਦਿੱਲੀ ਵਾਲੇ ਮੋਰਚੇ ਦੀ ਉਦਾਹਰਣ। ਉਗਰਾਹਾਂ ਸਾਹਿਬ, ਤੁਸੀਂ ਦਿੱਲੀ ਵਾਲੇ ਮੋਰਚੇ ਦੀ ਉਦਾਹਰਨ ਹਰੇਕ ਸੰਘਰਸ਼ ਦੇ ਵਿੱਚ ਦਿੰਦੇ ਹੋ। ਉਸ ਮੋਰਚੇ ਨੂੰ ਦੇਖ ਕੇ ਕਾਫੀ ਮੋਰਚੇ ਲੱਗ ਗਏ ਨੇ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗ ਗਿਆ। ਉਸ ਮੋਰਚੇ ਬਾਰੇ ਕੀ ਕਹਿਣਾ ਉਗਰਾਹਾਂ ਸਾਹਿਬ, ਕਿਉਂਕਿ ਕਹਿੰਦੇ ਰਹੇ ਨੇ ਸਟੇਜਾਂ ਦੇ ਉੱਪਰੋਂ ਕਿ ਬੰਦੀ ਸਿੰਘਾਂ ਦੀ ਰਿਹਾਈ ਵਾਲਾ ਇੱਕ ਅਲੱਗ ਮੋਰਚਾ ਲਗਾ ਸਕਦੇ ਨੇ ਲੋਕ। ਨਹੀਂ, ਉਹ ਮੋਰਚਾ ਦੇਖੋ, ਕਿਸੇ ਨੂੰ ਵੀ ਅਧਿਕਾਰ ਹੈ, ਕਿਸੇ ਨੂੰ ਕੋਈ ਆਜ਼ਾਦ ਵਧੀਕੀ ਲੱਗ ਰਹੀ ਹੈ ਉਹ ਤੇ ਬੰਦਿਆਂ ਨੂੰ ਮੋਰਚਾ, ਪਰ ਮੋਰਚੇ ਨੂੰ ਚਲਾਉਣਾ ਕਿਵੇਂ ਹੈ, ਉਹਨਾਂ ਦੀ ਆਪਦੀ ਆਈਡੀਓਲੋਜੀ ਹੈ, ਕਿਵੇਂ ਚਲਾਉਣਾ। ਉਹਨਾਂ ਨੇ ਮੋਰਚਾ ਲਾਇਆ ਹੋਇਆ, ਠੀਕ ਹੈ, ਰਿਹਾਈ ਦੀ ਮੰਗ ਕਰਦੇ ਨੇ, ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਇੰਨੇ ਚਿਰ ਤੋਂ ਬੈਠੇ ਨੇ, ਉਹਨਾਂ ਦੀ ਛਡਾਉਣ ਵਾਸਤੇ। ਬੇਦੋਸ਼ੇ ਜਿਹੜੇ ਬੇਕਾਤਲ ਬੈਠੇ ਨੇ ਅੰਦਰ, ਜਿਹੜੇ ਕਤਲ ਦੇ ਮੁਕੱਦਮੇ ਬੇਦੋਸ਼ੇ ਪਾਏ ਹੋਏ ਨੇ, ਝੂਠੇ ਪਾਏ ਹੋਏ ਨੇ, ਉਹਨਾਂ ਨੂੰ ਰਿਹਾਈ ਕਰਾਉਣ ਦਾ ਅਧਿਕਾਰ ਹੀ ਆ, ਉਹ ਲੜ ਰਹੇ ਨੇ। ਪਰ ਲੜਨ ਦੀ ਜਿਹੜੀ ਹੈ ਵੀ ਉਹ ਉਹਨਾਂ ਦਾ ਤਰੀਕਾਕਾਰ ਆਪਦਾ, ਉਹ ਕਿਵੇਂ ਹੈ, ਉਹ ਚੰਗੀ ਗੱਲ ਹੈ। ਇਸ ਕਰਕੇ ਦਿੱਲੀ ਮੋਰਚੇ ਤੋਂ ਬਾਅਦ ਜਿੰਨੇ ਵੀ ਅੰਦੋਲਨ ਲੜ ਰਹੇ ਨੇ ਲੋਕਾਂ ਨੂੰ ਇਹ ਗੱਲ ਦਾ ਪਤਾ ਲੱਗ ਗਿਆ ਵੀ ਜਦੋਂ ਇਕੱਠੇ ਹੁੰਦੇ ਆ, ਇਸ਼ੂ ਠੀਕ ਹੁੰਦਾ ਹੈ, ਦਿਸ਼ਾ ਠੀਕ ਹੈ ਅਤੇ ਦਿਸ਼ਾ ਠੀਕ ਹੈ, ਉਹਦੇ ਮੁਤਾਬਕ ਅੰਦੋਲਨ ਜਿੱਤਿਆ ਜਾਂਦਾ। ਮੁੱਦਿਆਂ ਦੇ ਉੱਤੇ ਜ਼ੋਰ ਪਾ ਕੇ, ਮੁੱਦਿਆਂ ਦੇ ਲੋਕਾਂ ਨੂੰ ਸਮਝਾ ਕੇ ਜਦ ਲੋਕ ਲੜਦੇ ਨੇ, ਉਹ ਜਿੱਤੇ ਜਾਂਦੇ ਨੇ ਮੋਰਚੇ। ਇਹੀ ਹੋਇਆ ਜੀਰੇ ਵਾਲੇ ਮੋਰਚੇ ਦੇ ਵਿੱਚ। ਇਹ ਮੁੱਦਾ ਲੋਕਾਂ ਨੂੰ ਚਾਹੁੰਦਾ ਸੀ, ਅਤੇ ਪ੍ਰਦੂਸ਼ਿਤ ਪਾਣੀ ਨਾਲ ਬਿਮਾਰੀਆਂ ਵੱਧ ਰਹੀਆਂ ਸੀ, ਲੋਕ ਧੜ ਮਰ ਰਹੇ ਸੀ, ਬਾਰ-ਬਾਰ ਆ ਰਿਹਾ ਸੀ ਪਾਣੀ ਸਾਫ਼ ਨਹੀਂ, ਪਾਣੀ ਸਾਫ਼ ਨਹੀਂ। ਇਹ ਮੁੱਦਾ ਠੀਕ ਸੀ, ਲੋਕਾਂ ਨੇ ਸਹਿਯੋਗ ਤਾਂ, ਸਾਰੀਆਂ ਜਥੇਬੰਦੀਆਂ ਇੱਥੇ ਆਈਆਂ ਅਤੇ ਸਹਿਯੋਗ ਤਾਂ ਮੋਰਚਾ ਜਿੱਤਿਆ ਗਿਆ। ਇਸੇ ਕਰਕੇ ਤੁਹਾਡੇ ਨਾਲ ਗੱਲ ਕਰੀ ਰਿਹਾਈ ਵਾਲੇ ਮੋਰਚੇ ਨੂੰ ਲੈ ਕੇ, ਕਿਉਂਕਿ ਦਿੱਲੀ ਸੰਘਰਸ਼ ਦੇ ਵਿੱਚ ਤੁਹਾਡੇ ਜਿਹੜੀ ਜਥੇਬੰਦੀ ਆ ਉਹਨਾਂ ਦੇ ਹੱਥਾਂ ਦੇ ਵਿੱਚ ਵੀ ਕਾਫੀ ਜਿਹੜੇ ਅਜਿਹੇ ਪੋਸਟਰ ਫੜੇ ਗਏ ਸੀ ਜਿਨ੍ਹਾਂ ਨੂੰ ਕਿ ਰਿਹਾ ਕਰਨਾ ਚਾਹੀਦਾ, ਉਹਨਾਂ ਦੀ ਮੰਗ ਵੀ ਰੱਖੀ ਗਈ ਸੀ ਕਿ ਉਗਰਾਹਾਂ ਸਾਹਿਬ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰਨਗੇ ਉਸ ਮੋਰਚੇ ਦੇ ਵਿੱਚ, ਕਿਉਂਕਿ ਤੁਸੀਂ ਵੀ ਮੰਗ ਕਰਦੇ ਰਹੇ ਹੋ ਕਿ ਸਿਆਸੀ ਜਿਹੜੇ ਕੈਦੀ ਨੇ ਉਹਨਾਂ ਨੂੰ ਰਿਹਾ ਹੋਣਾ ਚਾਹੀਦਾ। ਦੇਖੋ, ਬੇਦੋਸ਼ਾਂ ਦੀ ਰਿਹਾਈ ਦੀ ਮੰਗ ਅਸੀਂ ਕਰਦੇ ਹਾਂ। ਮੋਰਚੇ 'ਚ ਜਾਣਾ ਨਹੀਂ ਜਾਣਾ ਇਹ ਸਾਡੇ ਸੋਚਣ ਦਾ ਸਵਾਲ ਹੈਗਾ ਵਾ।
ਅਸੀਂ ਜਿਵੇਂ 26 ਦਾ ਰੱਖ ਰੱਖਿਆ ਸਾਡਾ ਪ੍ਰੋਗਰਾਮ, ਅਸੀਂ ਉਹਦੇ 'ਚ ਬੜੇ ਬਿਜੀ ਹੋਏ ਆ, ਉਲਝੇ ਆ। ਅਸੀਂ ਉਧਰ ਪ੍ਰੋਗਰਾਮ ਦੀ ਤਿਆਰੀ ਕਰਿਆ। ਅੱਜ ਵੀ ਮੇਰਾ ਤਰਨ ਦੇ ਵਿੱਚ ਇੱਧਰ ਮੀਟਿੰਗ ਸੀ, ਇਹ ਤੁਰਤ ਐਲਾਨ ਹੋਇਆ ਤੇ ਇੱਧਰ ਆਉਣਾ ਪੈ ਗਿਆ। ਪਰ ਮੋਰਚਾ ਜੋ ਵੀ ਲੜ ਰਹੇ ਨੇ, ਹਰੇਕ ਮੋਰਚੇ ਦੇ ਵਿੱਚ ਅਸੀਂ ਜਾਈਏ ਜਾਂ ਜਾਣਾ ਕਿ ਨਹੀਂ ਜਾਣਾ, ਤਾਂ ਸਾਡੇ ਸੋਚਣ ਦੇ ਸਵਾਲ ਹੈ। ਅਗਰਾਹਾਂ ਸਾਹਿਬ, ਜੇਕਰ ਅਸੀਂ ਗੱਲ ਕਰਦੇ ਹਾਂ, ਪੰਜਾਬ ਸਰਕਾਰ ਜਿਹੜੀ ਕਿ ਕਹਿੰਦੀ ਰਹੀ ਕਿ ਇੱਥੇ ਜਿਹੜੇ ਫੈਕਟਰੀ ਦੇ ਕੋਲ ਲੋਕ ਬੈਠੇ ਨੇ ਉਹ ਫਾਲਤੂ ਬੈਠੇ ਨੇ, ਅਮਨ ਅਰੋੜਾ ਵਰਗੇ ਜਿਹੜੇ ਮੰਤਰੀ ਨੇ ਉਹਨਾਂ ਦੇ ਵੱਲੋਂ ਬਿਆਨ ਆਉਂਦੇ ਰਹੇ ਨੇ, ਤੇ ਅੱਜ ਉਸੇ ਸਰਕਾਰ ਦੇ ਵੱਲੋਂ ਇਸ ਨੂੰ ਬੰਦ ਕਰਨ ਦਾ ਐਲਾਨ ਦਿੱਤਾ ਗਿਆ। ਇਹ ਕੋਈ ਨਵੀਂ ਗੱਲ ਹੈ? ਉੱਥੇ ਮੋਦੀ ਨਹੀਂ ਕਹਿ ਰਿਹਾ ਸੀ ਵੀ ਲੋਕ ਤਾਂ ਉਹੀ ਬੈਠੇ ਨੇ, ਇਹ ਤਾਂ ਨਕਸਲੀਏ ਨੇ, ਇਹ ਤਾਂ ਪਤਾ ਨਹੀਂ ਵਿਚੋਲੀਏ ਨੇ, ਇਹ ਤਾਂ ਖਾਲਿਸਤਾਨੀ ਨੇ। ਉਹ ਸਰਕਾਰ ਨਹੀਂ ਕਹਿੰਦੀ ਰਹੀ ਵੀ ਵਾਧੂ ਬੈਠੇ ਨੇ, ਕਾਨੂੰਨ ਤਾਂ ਇੰਨੇ ਵਧੀਆ ਨੇ, ਲੋਕ ਪਸੰਦ ਕਰਦੇ ਨੇ, ਇਹ ਤਾਂ ਉਹੀ ਬੈਠੇ ਨੇ। ਇਹ ਤਾਂ ਇਸ ਕਰਕੇ ਇੱਥੇ ਵੀ ਤਾਂ ਕਹਿਣੀ ਸੀ ਉਹਨਾਂ ਨੇ ਵੀ ਇਹ ਤਾਂ ਉਹੀ ਬੈਠੇ ਨੇ ਜੀ, ਪਾਣੀ ਤਾਂ ਬਹੁਤ ਸਾਫ਼ ਹੈ। ਹੁਣ ਪਾਣੀ ਕਿਹਦੇ ਨਾਲ ਕਿਵੇਂ ਹੋ ਗਿਆ? ਇਸ ਕਰਕੇ ਤਾਂ ਲੋਕਾਂ ਦੀ ਤਾਕਤ ਦੇ ਮੂਹਰੇ ਉਹ ਕਾਰਪੋਰੇਟਾਂ ਦੇ ਜ਼ੋਰ ਤੇ, ਉਹਨਾਂ ਦੇ ਪੈਸੇ ਦੇ ਜ਼ੋਰ ਤੇ, ਕੋਰਟਾਂ ਦੇ ਜ਼ੋਰ ਤੇ ਉਹ ਬੁਲਾਉਂਦੇ ਸੀ, ਉਹਨਾਂ ਤੋਂ ਉਹ ਬੋਲਦੇ ਸੀ। ਇਹ ਲੋਕਾਂ ਦੀ ਲੜਾਈ ਵੱਡੀ ਹੋ ਗਈ, ਉਹਦੇ ਨਾਲ ਉੱਤੋਂ ਦੀ ਪੈ ਗਈ। ਹੁਣ ਆ ਲੋਕਾਂ ਦੇ ਪੱਖ 'ਚ ਬੋਲਣਾ ਪੈ ਗਿਆ। ਕੇਜਰੀਵਾਲ ਸਾਹਿਬ ਵੀ ਆ ਕੇ ਇੱਥੇ ਕਹਿੰਦੇ ਰਹੇ ਨੇ ਕਿ ਅਸੀਂ ਵਾਤਾਵਰਨ ਪ੍ਰੇਮੀ ਹਾਂ, ਸਾਨੂੰ ਪਤਾ ਕਿ ਪਾਣੀ ਦੀ ਅਹਿਮੀਅਤ ਕੀ ਆ, ਪਰ ਇੱਥੋਂ ਦੇ ਲੋਕ ਤਾਂ ਐਵੇਂ ਹੀ ਪੁਰਾਣਾ ਪਾਣੀ ਭਰ ਕੇ ਸਾਨੂੰ ਦਿਖਾਉਂਦੇ ਰਹੇ ਨੇ। ਇਹ ਸਿੱਖਿਆ ਵਾਲ ਨੂੰ ਭੁੱਲ ਗਿਆ ਵੀ ਤੁਸੀਂ ਕੀ ਕਰਦੇ ਰਹੇ ਹੁਣ ਤੱਕ। ਤੁਸੀਂ ਹੁਣ ਰਾਜ ਸਭਾ ਮੈਂਬਰ ਬਣ ਗਏ, ਹੁਣ ਇਹ ਪਾਣੀ ਸਾਫ਼ ਹੋ ਗਿਆ, ਪਹਿਲਾਂ ਪਾਣੀ ਕਿੰਨਲਾ ਸੀ। ਇਸ ਕਰਕੇ ਨਾਟਕ ਕਰਨੇ ਠੀਕ ਬੰਦ ਕਰੋ, ਲੋਕਾਂ ਦੀ ਆਵਾਜ਼ ਸੁਣੋ, ਲੋਕਾਂ ਦੇ ਪੱਖ ਦੇ ਫੈਸਲੇ। ਤੁਸੀਂ ਇੱਕ ਥੋੜੀ ਜਿਹੀ ਗੱਲਬਾਤ ਹੋਰ ਕਰੀਏ, ਕਿਉਂਕਿ ਕਾਫੀ ਲੰਮੇ ਸਮੇਂ ਬਾਅਦ ਮਿਲੇ ਆ ਆਪਾਂ। ਸਰਕਾਰ ਨੂੰ ਚੱਲੀ ਨੂੰ 10-11 ਮਹੀਨੇ ਹੋ ਗਏ ਨੇ। ਸਰਕਾਰ ਕਹਿੰਦੀ ਰਹੀ ਹੈ ਕਿ ਅਸੀਂ ਨਵੇਂ ਆ, ਸਾਨੂੰ ਟਾਈਮ ਦਿਓ। ਭਗਤ ਸਿੰਘ ਦੀ ਸੋਚ ਤੇ ਤੁਸੀਂ ਚੱਲਦੇ ਹੋ, ਭਗਤ ਸਿੰਘ ਦੀ ਸੋਚ ਤੇ ਸਰਕਾਰ ਚੱਲਦੀ ਆ, ਕਿੰਨਾ ਕੁ ਫਰਕ ਆ? ਸਰਕਾਰ ਭਗਤ ਸਿੰਘ ਦੀ ਸੋਚ ਤੇ ਚੱਲਦੀ ਹੈ, ਇਹ ਗੱਲ ਨਹੀਂ ਮੰਨੀ ਜਾ ਸਕਦੀ। ਕਿਉਂਕਿ ਪੀੜੀਆਂ ਪੱਗਾਂ ਬਣਦੇ ਹੋ ਨਾ ਤੁਸੀਂ ਵੀ, ਉਹ ਵੀ ਬਣਦੇ ਨੇ। ਨਹੀਂ, ਗੱਲ ਕਰਨੀ ਤੇ ਭਗਤ ਸਿੰਘ ਦੀ ਸੋਚ ਤੇ ਚੱਲਣਾ ਇਹਦਾ ਬਹੁਤ ਫਰਕ ਆ। ਇਸ ਕਰਕੇ ਕਿਸੇ ਨੇ ਸਿੱਖੀ ਦਾ ਬਾਣਾ ਪਾ ਕੇ ਸਿੱਖੀ ਦੇ ਅਸੂਲਾਂ ਤੇ ਪਹਿਰਾ ਦਿੰਦਾ ਕਿ ਨਹੀਂ ਦਿੰਦਾ, ਇਹ ਗੱਲ ਦੇਖਣ ਵਾਲੀ ਹੁੰਦੀ ਹੈ। ਐ ਨਹੀਂ ਹੈਗਾ ਵੀ ਪੂਰਾ ਚੋਲਾ ਪਾ ਕੇ ਬੰਦਾ ਪੂਰਾ ਗੁਰਸਿੱਖ ਬਣ ਗਿਆ। ਭਗਤ ਸਿੰਘ ਦੀ ਪੱਗ ਬੰਨ੍ਹ ਕੇ ਮੈਂ ਵੀ ਬੰਨੀ ਹੋਈ ਆ ਭਗਤ ਸਿੰਘ ਦੀ ਪੱਗ। ਭਗਤ ਸਿੰਘ ਦਾ ਬਣਨਾ ਤਾਂ ਬਹੁਤ ਔਖਾ, ਸਾਤੋਂ ਨਹੀਂ ਪਹਿਰਾ ਦਿੱਤਾ ਜਾ ਰਿਹਾ ਉਸ ਗੱਲ ਤੇ। ਇਸ ਕਰਕੇ ਇਹ ਗੱਲਾਂ ਤਾਂ ਬਹੁਤ ਦੂਰ ਦੀਆਂ ਗੱਲਾਂ ਨੇ। ਭਗਤ ਸਿੰਘ ਬਣ ਕੇ ਤੁਸੀਂ ਉਹਦੀ ਸੋਚ ਤੇ ਚੱਲਣ ਦੀ ਕੋਸ਼ਿਸ਼ ਕਰਦੇ ਹੋ, ਲੋਕਾਂ ਨੂੰ ਦਿਖੇ ਤਾਂ ਸਹੀ। ਉਹ ਤਾਂ ਕਹਿੰਦਾ ਸੀ ਕਾਣੀ ਵੰਡ ਨਹੀਂ ਹੋਣੀ ਚਾਹੀਦੀ, ਉਹਦਾ ਕਹਿੰਦਾ ਸੀ ਮਜ਼ਦੂਰ ਨੇ ਜਿਹੜੇ ਇਹ ਸਭ ਤੋਂ ਇਹਨਾਂ ਦਾ ਰਾਜ ਹੋਣਾ ਚਾਹੀਦਾ, ਤੇ ਇਹ ਮਜ਼ਦੂਰਾਂ ਤੇ ਡਾਂਗ ਫੇਰਦਾ। ਇਸ ਕਰਕੇ ਇਸ ਤਰ੍ਹਾਂ ਦੀ ਗੱਲ ਨਹੀਂ ਹੈ, ਇਹ ਕਹਿਣ ਦੇ ਵਿੱਚ ਬਹੁਤ ਫਰਕ ਹੈ। ਭਗਤ ਸਿੰਘ ਤਾਂ ਹੁੰਦਾ, ਜੇ ਭਗਤ ਸਿੰਘ ਦੇ ਹੁੰਦੇ ਫਿਰ ਮਜ਼ਦੂਰਾਂ ਤੇ ਲਾਠੀ ਚਾਰਜ ਹੋ ਜਾਂਦਾ। ਇਸ ਕਰਕੇ ਉਹ ਗੱਲਾਂ ਦੂਰ ਦੀਆਂ ਨੇ, ਕਹਿਣ ਦੀਆਂ ਗੱਲਾਂ ਕੁਛ ਹੋਰ ਨੇ, ਕਮਾਉਣ ਦੀਆਂ ਹੋਰ। ਕਿਉਂਕਿ ਸੌਹਾਂ ਵੀ ਉਸੇ ਧਰਤੀ ਤੇ ਜਾ ਕੇ ਚੱਕੀਆਂ ਗਈਆਂ, ਭਗਤ ਸਿੰਘ ਵਾਲੀ ਧਰਤੀ ਤੇ ਜਾ ਕੇ, ਜਿੱਥੇ ਜਨਮ ਹੋਇਆ ਭਗਤ ਸਿੰਘ ਦਾ। ਮਨਪ੍ਰੀਤ ਬਾਦਲ ਨੇ ਨਹੀਂ ਯਾਰ ਜਦੋਂ ਅੱਡ ਹੋਇਆ ਆਪਦੇ ਤਾਏ ਨਾਲੋਂ, ਭਗਤ ਸਿੰਘ ਦੀ ਉਹਨੇ ਭਗਤ ਸਿੰਘ ਦੀ ਪੱਗ ਬੰਨੀ ਸੀ, ਉਹ ਵੀ ਭਗਤ ਸਿੰਘ ਦੀਆਂ ਗੱਲਾਂ ਕਰਦਾ ਸੀ। ਕੱਲ ਨੂੰ ਜੇ ਕੋਈ ਹੋਰ ਕਿਸੇ ਨਾਲ ਅੱਡ ਹੋਇਆ, ਉਹ ਵੀ ਖੜਕੜ ਕਲਾਂ ਜਾ ਵੜੂ ਇਹਨਾਂ ਚੋਂ। ਜੇ ਆਪ ਵਾਲੇ ਪਾਰਟ ਗਏ, ਉਹ ਵੀ ਖੜਕੜ ਕਲਾਂ ਜਾ ਵੜਨਗੇ। ਇਹ ਤਾਂ ਚੱਲਦਾ ਹੀ ਹੁੰਦਾ ਹੈ। ਭਗਤ ਸਿੰਘ ਦਾ ਜਿਹੜੇ ਨਾਂ ਪ੍ਰਚਲਿਤ ਨੇ, ਉਹਨਾਂ ਦਾ ਨਾਂ ਲੈ ਕੇ ਲੋਕਾਂ ਦੇ ਮਨ ਜਿੱਤ ਕੇ ਉਹਨਾਂ ਤੋਂ ਵੋਟਾਂ ਬਟੋਰਨੀਆਂ ਹੁੰਦੀਆਂ ਨੇ, ਇਹ ਇੱਕ ਬਹਾਨਾ ਹੁੰਦਾ। ਇੱਕ ਸਵਾਲ ਹੋਰ, ਮੀਡੀਆ ਦੀ ਭੂਮਿਕਾ ਕੀ ਦੇਖਦੇ ਹੋ? ਕਿਉਂਕਿ ਮੀਡੀਆ ਦੀ ਭੂਮਿਕਾ ਦਿੱਲੀ ਅੰਦੋਲਨ ਦੇ ਵਿੱਚ ਕਾਫੀ ਵਧੀਆ ਰਹੀ ਆ ਪੰਜਾਬ ਦੇ ਮੀਡੀਆ ਦੀ, ਪਰ ਇਸ ਵਕਤ ਕੀ ਦੇਖਦੇ ਹੋ ਮੀਡੀਆ ਦੀ ਭੂਮਿਕਾ? ਕਿੱਥੇ ਜੇ ਖੜਾ ਦੇਖਦੇ ਹੋ ਜਿੱਦਣ ਦੀ ਸਰਕਾਰ ਆਈ ਆ? ਮੀਡੀਆ ਦੀ ਭੂਮਿਕਾ ਨੂੰ ਅਸੀਂ ਨਿੰਦ ਨਹੀਂ ਸਕਦੇ, ਕਿਉਂਕਿ ਮੀਡੀਆ ਸਾਡੇ ਕੋਲੇ ਆ। ਹੁਣ ਜੇ ਤੁਸੀਂ ਵੀ ਮੀਡੀਆ ਹੋ, ਹੋਰ ਵੀ ਮੀਡੀਆ ਨੇ, ਗੋਦੀ ਮੀਡੀਆ ਵਾਲੇ ਵੀ ਨੇ, ਜਿਹੜੇ ਹੁਣ ਸਾਡੇ ਮੁੰਡੇ ਨੇ ਮੀਡੀਆ ਵਾਲੇ, ਸਾਡੇ ਨਾਲ ਜੁੜੇ ਨੇ, ਸਾਡੇ ਚੁੱਲ੍ਹਿਆਂ ਦੇ ਨੇ, ਸਾਡੇ ਬੱਚੇ ਨੇ, ਉਹ ਇਹਨਾਂ ਨੇ ਗੱਲ ਹਾਈਲਾਈਟ ਕਰਕੇ ਸਾਰੇ ਪੰਜਾਬ 'ਚ ਪਾਈ ਆ। ਇਹਦਾ ਯੋਗਦਾਨ ਵੱਡਾ। ਮੈਂ ਤਾਂ ਕਹਿੰਦਾ ਵੀ ਸਭ ਤੋਂ ਵੱਧ ਅਸੀਂ ਦਿੱਲੀ ਮੋਰਚੇ ਦੇ ਵਿੱਚ ਇੱਕ ਜਗ੍ਹਾ ਤੇ ਸ਼ਾਹਜਹਾਂਪੁਰ ਨਾਕੇ ਤੇ ਲਾਠੀਚਾਰਜ ਹੋ ਗਿਆ, ਸਾਡਾ ਮੁੰਡਾ ਪ੍ਰੇਮੇਸ਼ੀ ਵਾਲਾ ਉੱਥੇ ਜ਼ਖਮੀ ਹੋ ਗਿਆ। ਅਸੀਂ ਤਾਂ ਦੇਖਦੇ ਹਾਂ ਵੀ ਆ ਜਿਹੜੇ ਮੁੰਡੇ ਫਿਰਦੇ ਨੇ, ਜਾਂ ਤੁਸੀਂ ਫਿਰਦੇ ਹੋ ਸਾਰੇ, ਤੁਸੀਂ ਦਿਨ ਰਾਤ ਇੱਥੇ ਲੋਕਾਂ ਦੀਆਂ ਗੱਲਾਂ ਲੋਕਾਂ ਤੱਕ, ਰਾਤ ਨੂੰ ਹਨੇਰੇ ਤੱਕ ਇੱਥੇ ਲੈ ਕੇ ਜਾਓਗੇ। ਤੁਹਾਡਾ ਤਾਂ ਸਭ ਤੋਂ ਵੱਡਾ ਰੋਲ ਹੈ। ਅਸੀਂ ਜੇ ਮੋਰਚਾ ਜਿੱਤੇ ਆ, ਮੈਂ ਕਹਿੰਦਾ ਸਭ ਤੋਂ ਵੱਡਾ ਰੋਲ ਤੁਹਾਡਾ ਹੀ ਹੈ। ਤਾਂ ਅਸੀਂ ਇੱਥੇ ਗੱਲਬਾਤ ਕਰੀ ਆ, ਇੱਥੇ ਜੋਗਿੰਦਰ ਸਿੰਘ ਅਗਰਾਹਾਂ ਜਿਹੜੇ ਕਿ ਸੂਬਾ ਪ੍ਰਧਾਨ ਸੀ, ਉਹਨਾਂ ਦੇ ਨਾਲ ਗੱਲਬਾਤ ਕਰੀ ਆ। ਤਾਂ ਤੁਸੀਂ ਦੇਖ ਸਕਦੇ ਹੋ ਇਹ ਇਕੱਠ ਆ ਵੱਡਾ, ਜਿਸ ਇਕੱਠ ਦੇ ਵਿੱਚੋਂ ਅਸੀਂ ਲੰਘਦੇ ਨਜ਼ਰ ਆ ਰਹੇ ਹਾਂ, ਇਹ ਅਗਰਾਹਾਂ ਦੀ ਜਥੇਬੰਦੀ ਦਾ ਇਕੱਠ ਆ। ਤਾਂ ਇੱਥੇ ਅਸੀਂ ਗੱਲਬਾਤ ਜਿਹੜੀ ਕਰੀ ਆ, ਤਾਂ ਤੁਸੀਂ ਇਸ ਗੱਲਾਂ ਬਾਤਾਂ ਦੇ ਨਾਲ ਵੀ ਸਹਿਮਤ ਹੋਵੋਗੇ ਕਿਤੇ ਨਾ ਕਿਤੇ ਜਾ ਕੇ, ਕਿਉਂਕਿ ਇਹ ਜਿਹੜੀ ਫੈਕਟਰੀ ਆ ਉਸ ਨੂੰ ਬੰਦ ਕਰ ਦਿੱਤਾ ਗਿਆ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਹਾ ਜਾਂਦਾ ਕਿ ਹਰ ਇੱਕ ਸੰਘਰਸ਼ ਦੇ ਵਿੱਚ ਔਰਤ ਦਾ ਬਹੁਤ ਵੱਡਾ ਸਾਥ ਹੁੰਦਾ। ਜੇਕਰ ਔਰਤ ਨਾ ਹੋਵੇ, ਜੇਕਰ ਕਿਸੇ ਵੀ ਸੰਘਰਸ਼ ਦਾ ਸਾਥ ਔਰਤ ਨਾ ਦੇਵੇ, ਤਾਂ ਸ਼ਾਇਦ ਸੰਘਰਸ਼ ਜਿੱਤੇ ਨਹੀਂ ਜਾਂਦੇ। ਤਾਂ ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਨੇ, ਇਸੇ ਲੋਹ ਦੇ ਉੱਪਰ ਰੋਟੀਆਂ ਬਣਦੀਆਂ ਰਹੀਆਂ ਨੇ ਇਸ ਸੰਘਰਸ਼ ਦੀਆਂ। ਜੀਰੇ ਫੈਕਟਰੀ ਦੇ ਮੂਹਰੇ ਲੋਹ ਜਿਹੜੀ ਕਿ ਤਪਾਈ ਜਾ ਰਹੀ ਆ। ਕੁਲਦੀਪ ਇੱਧਰਲੇ ਪਾਸੇ ਤਸਵੀਰ ਦਿਖਾ ਦੇ, ਇਹਦੇ ਆਪੋਜਿਟ ਬਿਲਕੁਲ ਇੱਕ ਫੈਕਟਰੀ ਲੱਗੀ ਹੋਈ ਆ। ਇਸ ਲੋਹ ਦੇ ਆਪੋਜਿਟ ਬਿਲਕੁਲ ਇੱਕ ਫੈਕਟਰੀ ਆ, ਜਿਹੜੀ ਫੈਕਟਰੀ ਦੇ ਵਿੱਚੋਂ ਕਿ
ਲੋਕਾਂ ਨੂੰ ਇੱਕ ਜ਼ਹਿਰ ਵੰਡਿਆ ਜਾ ਰਿਹਾ ਸੀ, ਕਿਉਂਕਿ ਅਸੀਂ ਸਾਫ਼ ਅੱਜ ਕਹਿ ਰਹੇ ਹਾਂ, ਬੇਸ਼ੱਕ ਮੀਡੀਆ ਦੇ ਉੱਪਰ ਇਹ ਗੱਲਾਂ ਬੋਲਣੀਆਂ ਚੰਗੀਆਂ ਨਹੀਂ ਲੱਗਦੀਆਂ, ਪਰ ਅਸੀਂ ਕਹਿ ਰਹੇ ਹਾਂ ਕਿਉਂਕਿ ਇੱਥੋਂ ਦਾ ਜਿਹੜਾ ਪਾਣੀ ਸੀ ਉਹ ਪਲੀਤ ਕਰ ਦਿੱਤਾ ਗਿਆ ਸੀ, ਇੱਥੋਂ ਦੀ ਜਿਹੜੀ ਮਿੱਟੀ ਸੀ ਉਸ ਨੂੰ ਉਪਜਾਊ ਸ਼ਕਤੀ ਸੀ ਉਸ ਦੀ ਘਟਾ ਦਿੱਤੀ ਗਈ ਸੀ ਤੇ ਹਵਾ ਨੂੰ ਜਿਹੜਾ ਕਿ ਦੂਸ਼ਿਤ ਕਰ ਦਿੱਤਾ ਗਿਆ ਸੀ। ਅੱਜ ਅਸੀਂ ਇੱਥੇ ਖੜੇ ਹਾਂ ਤਾਂ ਅਸੀਂ ਗੱਲਬਾਤ ਕਰਾਂਗੇ ਇਹਨਾਂ ਮਾਤਾਵਾਂ ਦੇ ਨਾਲ, ਅੱਜ ਇਹਨਾਂ ਨੂੰ ਜਿੱਤ ਹੋਈ ਆ, ਖੁਸ਼ੀ ਹੋ ਰਹੀ ਆ। ਬੇਬੇ ਕਿੰਨੀ ਕੁ ਖੁਸ਼ੀ ਹੋ ਰਹੀ ਹੈ, ਗੱਲਾਂ ਕਰ ਰਹੇ ਹੋ ਆਪਸ ਵਿੱਚ ਬੈਠੇ ਕਿ ਤਾਂ ਬਹੁਤ ਜ਼ਿਆਦਾ ਖੁਸ਼ੀ ਅੱਜ ਤਾਂ ਐਂ ਜੀ ਕਰਦਾ ਜਾਂਦੇ ਭੰਗੜਾ ਪਾਈਏ ਜਾਣੀ ਦੀ ਸਾਡੇ ਬੱਚਿਆਂ ਨੂੰ ਗਾਂ ਜ਼ਿੰਦਗੀ ਬਣ ਗਈ ਆ। ਜ਼ਿੰਦਗੀ 28 ਤਰੀਕ ਨੂੰ ਬਾਹਲਾ ਭੰਗੜਾ ਪਾਉਣਾ ਸੀ, ਅੱਜ ਤਾਂ ਬਾਹਲੀ ਖੁਸ਼ੀ ਹੋਈ ਪਈ ਆ। ਇਹ ਕੰਮ ਸਾਡੀ ਫੈਕਟਰੀ ਬੰਦ ਹੋ ਗਈ ਆ, ਸਾਡੇ ਬੱਚਿਆਂ ਨੂੰ ਗਾਂ ਪਸ਼ੂਆਂ ਨੂੰ ਸਾਰੇ ਭੈਣ ਭਰਾਵਾਂ ਨੂੰ ਸਾਰਿਆਂ ਦੇ ਲੀਡਰਾਂ ਨੂੰ ਸਾਰਿਆਂ ਦਾ ਧੰਨਵਾਦ ਆ। ਹਾਂਜੀ ਬੇਬੇ ਤੈਨੂੰ ਕਿੰਨੀ ਖੁਸ਼ੀ ਹੋ ਰਹੀ ਹੈ, ਘਰੇ ਜਾ ਕੇ ਕੀ ਕਹੇਂਗੀ ਵੀ ਮੈਂ ਇੰਨਾ ਟਾਈਮ ਉੱਥੇ ਰੋਟੀਆਂ ਪਕਾਈਆਂ ਨੇ ਤੇ ਸਾਡੀ ਬਹੁਤ ਖੁਸ਼ੀ ਹੋਈ ਜੀ। ਹਾਂ ਧੰਨਵਾਦ ਤੁਹਾਡਾ, ਮੈਨੂੰ ਬਹੁਤ ਖੁਸ਼ੀ ਹੈ ਜੀ। ਹਾਂਜੀ ਘਰੇ ਜਾ ਕੇ ਕਹੇਂਗੀ ਵੀ ਮੈਂ ਇੰਨਾ ਟਾਈਮ ਉੱਥੇ ਰੋਟੀਆਂ ਪਕਾਈਆਂ ਨੇ, ਮੇਰਾ ਫਲ ਮਿਲ ਗਿਆ। ਕੋਈ ਨਹੀਂ 6 ਮਹੀਨੇ ਹਾਂ 6 ਕੋਈ ਨਹੀਂ ਮਾਂ ਸਾਡੀ ਲਿਖੇ ਲਾ ਲਈ, ਸਰ ਲਿਖੇ ਲਾ ਲਈ, ਮਨਜ਼ੂਰ ਲਿਖੇ ਕਰ ਲਈ। ਤਾਂ ਹਾਂ ਕਿੰਨੀ ਉਮਰ ਹੋ ਗਈ ਬੇਬੇ ਤੇਰੀ? ਤੇਰੀ ਉਮਰ ਕਿੰਨੀ ਹੋ ਗਈ ਪਹਿਲਾਂ ਇਹ ਦੱਸ, ਤੇਰੀ ਉਮਰ ਕਿੰਨੀ ਹੋ ਗਈ? ਲਾ ਲਾ ਪੁੱਤ ਤੂੰ ਆਪ ਹੀ ਲਾ ਲਾ। ਧੰਨਵਾਦ ਤੁਹਾਡੇ ਵੀ ਜਿਨ੍ਹਾਂ ਨੇ ਸਾਡਾ ਇੰਨਾ ਸਾਥ ਦਿੱਤਾ। ਸਾਡੀਆਂ ਗੱਲਾਂ ਬਹੁਤ ਪਛਾਈਆਂ ਤੂੰ ਬਹੁਤ ਪਛਾਈਆਂ ਪੁੱਤ, ਸਾਡੀਆਂ ਸਾਰੇ ਮਣਕਾਂ 'ਚ ਪਰੋਤੀਆਂ ਗੱਲਾਂ ਤੇ ਬਹੁਤ ਬਹੁਤ ਤੁਹਾਡੇ ਵੀ ਧੰਨਵਾਦ ਪੁੱਤ, ਸਾਡਾ ਸਾਥ ਦਿੱਤਾ ਤੁਸੀਂ ਵੀ। ਤੂੰ ਤਾਂ ਭਗਵੰਤ ਮਾਨ ਵਾਲੀ ਗੱਲ ਕਰਦੀ, ਹਿਸਾਬ ਲਾ ਲਾ। ਉਮਰ ਤਾਂ ਤੇਰੀ ਆ ਬੇਬੇ, ਮੈਂ ਪੁੱਛ ਰਿਹਾ ਵੀ ਕਿੰਨੀ ਕੁ ਉਮਰ ਆ, ਮੈਂ ਕਿਉਂ ਹਿਸਾਬ ਲਾਵਾਂ? ਤੈਨੂੰ ਸਿਹਤ ਦੀਨਾ ਪੁੱਤ, ਮਾਤਾ ਦੇ ਹੁਣ ਮੂੰਹ 'ਚ ਦੰਦ ਨਹੀਂ, ਸਿਹਤ ਦਿਸੀ ਜਾਂਦੀ ਆ। ਹੋਊਗੀ 65 ਸਾਲ ਤਾਂ ਹੋਊਗੀ, 65 ਹੋਊਗੀ। ਹਾਂ 65 ਸਾਲ ਹੋਊਗੀ, ਜਿਆਦਾ ਤਾਂ ਭਾਵੇਂ ਹੋਵੇ ਘੱਟ। ਪੋਤੇ ਪੋਤੀਆਂ ਕਿੰਨੇ ਕੁ ਖੁਸ਼ ਹੋਣਗੇ ਅੱਜ? ਪੋਤੇ ਪੋਤਿਆਂ ਦੀ ਜ਼ਿੰਦਗੀ ਬਚਾਈ ਆ ਤੁਸੀਂ ਇੱਥੇ ਸੰਘਰਸ਼ ਲੜ ਕੇ। ਪੋਤੀ ਨੇ ਅੱਜ ਮੇਰੇ ਨਾਲ ਕਹਿਣਾ ਹੁਣ ਅਸੀਂ ਅੱਜ ਬੀਬੀ ਬੇਬੇ ਆਨੀ ਹੁੰਦੀ ਲਾੜਨਾ, ਬੇਬੇ ਅੱਜ ਡੱਬਾ ਲੈਣਾ, ਅੱਜ ਤੂੰ ਜਿੱਤ ਕੇ ਆਈਆਂ। ਜਦੋਂ ਅਸੀਂ ਕਿਸਾਨ ਜੂਨੀਅਰ 'ਚ ਬੜੀਆਂ ਸੀ ਬੀਬੀਆਂ, ਉਦੋਂ ਨਹੀਂ ਸੀ ਤੂੰ ਕੱਤਰ ਸਾਹਿਬ ਬਣੀਆਂ, ਡੱਬਾ ਲਿਆ ਕੇ ਦੇ ਬਰਫੀ ਦਾ। ਤੇ ਹੁਣ ਅੱਜ ਮੇਰੀ ਪੋਤੀ ਨੇ ਕਹਿਣਾ ਹੁਣ ਅੱਜ ਬੁੜੀਏ ਡੱਬਾ ਲਿਆ ਕੇ ਦੇ। ਇੰਨੀ ਖੁਸ਼ੀ ਚੜੀ ਆ ਪੁੱਤ। ਕਿੰਨੀ ਕੁ ਉਮਰ ਦੀ ਆ ਤੇਰੀ ਪੋਤੀ? ਮੇਰੀ ਪੋਤੀ 12 ਸਾਲਾਂ ਦੀ ਆ ਪੁੱਤ, ਇੱਕੋ ਹੀ ਆ ਪੋਤੀ ਮੇਰੀ, ਇੱਕੋ ਹੀ ਬੇਟਾ। ਹਾਂ ਇੱਕੋ ਹੀ ਆ ਤੇ ਬਹੁਤ ਖੁਸ਼ੀ ਚੜੀ ਆ ਸਾਡੀ। ਉਹਨੇ ਹਜੇ ਵੀ ਆਨੇ ਹੁੰਦੇ ਭੁੱਲਿਆ ਨਹੀਂ ਜਾਣੀ ਦਾ, ਜਿਹੜਾ ਭੁਆ ਕੇ ਘਰ ਨੂੰ ਆ ਜੇ ਹਜੇ ਵੀ ਉਹਦੇ ਧੰਨਵਾਦ ਭਗਵੰਤ ਮਾਨ ਦੇ ਪੁੱਤ ਦੇ, ਜਿਹਨੇ ਸਾਡੀ ਸੁਣ ਲਈ ਆ। ਹਾਂ ਧੰਨਵਾਦ ਉਹਦੇ, ਬਹੁਤ ਸ਼ਾਬਾਸ਼ ਹੈ। ਉਮਰ ਬਣੀ ਪਈ ਆ ਹੈ, ਕੋਈ 60-65 ਸਾਲ ਦੀ ਕੋਈ ਉਮਰ ਹੁੰਦੀ ਆ, ਦੰਦ ਨਿਕਲ ਪਏ, ਚਿੰਬੜੀਆਂ ਪੈਂਦੀਆਂ ਮੂੰਹ ਤੇ। ਇਹ ਪਾਣੀ ਦੇ ਜਰੀਏ ਆ, ਦੋਹਾਂ ਅੱਖਾਂ 'ਚ ਲੈਂਚ ਪੈਂਦਾ ਤੇ ਚਿੱਟਾ ਮੋਤੀਆ ਉਤਰਿਆ ਹੋਇਆ ਤੇ ਐ ਦਿਖਦਾ ਨਹੀਂ। ਫੇਰ ਵੀ ਜਾਂਦੀ ਇੱਥੇ ਆ ਕੇ ਸੇਵਾ ਕਰੀ ਦੀ, ਕਹੀਦਾ ਆਪਦੇ ਧੀਆਂ ਪੁੱਤਾਂ ਦੀ ਖਾਤਰ ਬੈਠੋ ਇੱਥੇ ਆ ਕੇ ਪੁੱਤ। ਹਾਂ ਧੰਨਵਾਦ ਉਹਦੇ ਜਿਹਨੇ ਇੰਨਾ ਸੋਚ ਲਿਆ ਆਪਣਾ। ਬਹੁਤ ਜ਼ਿਆਦਾ ਉਹਦਾ ਵੀ ਮੇਰੀ ਪੋਤੀ ਦਾ ਖੁਰਕ ਖਾਰਚ ਬਹੁਤ ਹੁੰਦੀ ਆ, ਕਾਲਾ ਪਿੰਡਾ ਹੋਇਆ ਪਿਆ ਤੇ ਦੰਦ ਮੇਰੀ ਪੋਤੀ ਦੇ ਵੀ ਖਰਾਬ ਹੋਏ ਪਏ ਆ। ਦੰਦ ਉਹਦੇ 12 ਸਾਲਾਂ ਦੀ ਹੈ ਤੇ ਉਹਦੇ ਵੀ ਦੰਦ ਇਹ ਪਾਣੀ ਨੇ ਖਰਾਬ ਕਰਤੇ। ਹਾਂ ਇਹ ਤਾਂ ਜ਼ਹਿਰ ਬਣਦੀ ਸੀ ਸਾਡੀ, ਅੱਜ ਜ਼ਹਿਰ ਸਾਡੀ ਅੱਜ ਜ਼ਿੰਦਗੀ ਵੱਧ ਗਈ। ਜ਼ਹਿਰ ਇੱਥੇ ਨੰਗੇ ਜਾਂਦੇ ਸੀ ਤੇ ਫੈਟੀ ਧੂਆਂ ਚੱਲਦਾ ਸੀ ਤੇ ਬਹੁਤ ਜ਼ਿਆਦਾ ਧੂਆਂ ਨਿਕਲਦਾ ਸੀ, ਇੱਕਦਮ ਅੱਖਾਂ 'ਚ ਵੱਜਿਆ, ਸਾਡੇ ਅੱਖਾਂ ਵੀ ਖਰਾਬ ਹੋ ਗਈਆਂ। ਮੇਰੇ ਮੁੰਡੇ ਦੀਆਂ ਵੀ ਆਈਆਂ, ਮੇਰੇ ਲੰਮਾ ਸਾਰਾ ਮੁੰਡਾ ਨਾ, ਲੰਮਾ ਮੁੰਡਾ, ਉਹਦੀਆਂ ਵੀ। ਤਾਂ ਅਸੀਂ ਅੱਗੇ ਵੀ ਗੱਲਬਾਤ ਕਰਦੇ ਆਂ। ਅਸੀਂ ਲੋਹ ਦੇ ਨੇੜੇ ਹੁੰਨੇ ਆ ਥੋੜਾ ਜਿਹਾ। ਕੁਲਦੀਪ ਇੱਧਰਲੇ ਪਾਸੇ ਦੀ ਹੋ ਜਾ, ਉਧਰ ਦੀ ਸਾਹਮਣੇ ਨਾ ਸਾਰੇ ਆ ਜਾਣਗੇ। ਆਪਣੀ ਜਿਹੜੀ ਤਸਵੀਰ ਆ ਸਾਰਿਆਂ ਦੀ ਦਿਖਾ ਦਾਂਗੇ ਆਪਾਂ, ਸਾਰਿਆਂ ਨਾਲ ਗੱਲਬਾਤ ਕਰ ਲੈਂਦੇ ਹਾਂ ਥੋੜੀ ਬਹੁਤੀ, ਕਿਉਂਕਿ ਸਾਰਿਆਂ ਦਾ ਹੀ ਯੋਗਦਾਨ ਰਿਹਾ ਇਸ ਸੰਘਰਸ਼ ਦੇ ਵਿੱਚ। ਲਓ ਜੀ ਅਸੀਂ ਤਾਂ ਹੁਣ ਬਹਿ ਗਏ ਆ। ਕਿੰਨਾ ਕੁ ਟਾਈਮ ਹੋ ਗਿਆ ਬੇਬੇ ਇੱਥੇ ਰੋਟੀਆਂ ਪਕਾਉਂਦੀ ਨੂੰ? 6 ਮਹੀਨੇ ਹੋ ਗਏ ਆ। ਹਾਂ 6-7ਵਾਂ ਲੱਗਣ ਵਾਲਾ ਏ। ਅੱਛਾ ਲੱਗ ਗਿਆ, ਉਦੋਂ ਦੇ ਹੀ ਪਕਾਉਨੇ ਆ ਵੀਰਾ ਪ੍ਰਸ਼ਾਦੇ ਅਸੀਂ। ਅੱਛਾ ਪਰ ਅੱਜ ਸਾਨੂੰ ਬਹੁਤ ਖੁਸ਼ੀ ਆ, ਸਾਡੇ ਪੁੱਤ ਭਗਵੰਤ ਮਾਨ ਨੇ ਇਹੋ ਜਿਹਾ ਦਿਨ ਚੜਿਆ ਜਾਣੀ ਦੀ ਦੱਸਣ ਵਾਲੀ ਗੱਲ ਹੀ ਨਹੀਂ। ਭਗਵੰਤ ਮਾਨ ਨੂੰ ਪੁੱਤ ਕਹਿੰਦੇ ਹੋ? ਉਹਨੇ ਤਾਂ ਲਾਠੀਆਂ ਵੀ ਭਰਾਈਆਂ ਸੀ, ਚੱਲ ਕਹਿੰਦੇ ਮਾਂ ਨੂੰ ਕਹਿੰਦੇ ਪੁੱਤ ਪਿਆਰੇ ਹੁੰਦੇ ਆ। ਹਾਂ ਆਪਾਂ ਨਹੀਂ ਕਹਿਣਾ ਮਾੜਾ, ਅੱਜ ਉਹਨੇ ਬਹੁਤ ਸੋਹਣੀ ਸੋਚੀ ਸਾਡੀ। ਹਾਂ ਨਹੀਂ ਅਸੀਂ ਅੱਗੇ ਵੀ ਨਹੀਂ ਕਿਹਾ, ਮੈਂ ਤਾਂ ਤੇ ਮੈਂ ਹੁਣ ਵੀ ਨਹੀਂ ਕਹਿਣਾਗਾ। ਤੇ ਉਹਨੇ ਅੱਜ ਐਡੀ ਖੁਸ਼ੀ ਹੋਈ ਮੈਂ ਵੇਖ ਕੇ, ਵੀਡੀਓ ਜਾਣੀ ਦੀ ਬਾਹਲੀ ਮੈਨੂੰ ਚਾਅ ਚੜਿਆ। ਤੇ ਹੁਣ ਅਸੀਂ 28 ਤਰੀਕ ਵੇਨੇ ਆ, ਉਹਦੇ ਵੀ ਮੇਰਾ ਪੁੱਤ ਪੂਰਾ ਜ਼ੋਰ ਲਾ ਦੇਵੇ, ਹੈ ਕਿ ਨਾ? ਤੁਹਾਡੀ ਕਿੰਨੀ ਉਮਰ ਹੋ ਗਈ ਜੀ? ਕਿੱਥੋਂ ਆਏ ਹੋ? ਇੱਥੇ ਆਏ ਹੋ? ਮਸੂਰਵਾਲ ਤੋਂ ਹੀ ਵੀਰੇ। ਕਿੰਨਾ ਟਾਈਮ ਹੋ ਗਿਆ ਇੱਥੇ ਰੋਟੀਆਂ ਪਕਾਉਂਦਿਆਂ ਨੂੰ? 6 ਮਹੀਨੇ ਹੋ ਗਏ। 6 ਮਹੀਨੇ ਲਗਾਤਾਰ ਹੀ ਆ ਰਹੇ ਹੋ? ਹਾਂਜੀ ਹਾਂਜੀ। ਅੱਜ ਵਾਪਸ ਲੈ ਲਿਆ, ਕਹਿੰਦੇ ਕਿ ਫੈਕਟਰੀ ਬੰਦ ਕਰਤੀ ਹੈਗੀ, ਫੈਕਟਰੀ ਨੂੰ ਬੰਦ ਕਰ ਦਿੱਤਾ ਗਿਆ। 28 ਤਰੀਕ ਨੂੰ ਫੈਕਟਰੀ ਤਾਂ ਕਹਿੰਦੇ ਬੰਦ ਹੋਣੀ ਹੈ ਤੇ 28 ਤਰੀਕ ਨੂੰ ਸਾਨੂੰ ਪੂਰੀ ਖੁਸ਼ੀ ਹੋਊਗੀ ਵੀਰੇ। ਹਜੇ ਤਾਂ ਸਾਨੂੰ ਇੰਨੀ ਹੈ ਨਹੀਂ ਗੀ, ਉਦੋਂ ਖੁਸ਼ੀ ਹੋਊਗੀ ਜਦੋਂ ਜਮਾਂ ਜਿੰਦਰਾ ਲੱਗੂਗਾ। ਹਾਂਜੀ ਕਿਵੇਂ
ਬੇਬੇ ਤੂੰ ਕੀ ਕਹਿੰਦੀ ਸੀ? ਮੈਂ ਕਿਹਾ ਗੋਡੇ ਲੋਟ ਕਰਾ ਲਈਏ। ਕੀ ਕਹਿੰਦੀ ਜੀ? ਵੀਰੇ ਸਾਨੂੰ ਬਹੁਤ ਖੁਸ਼ੀ ਹੋਈ ਹੈ, ਸਾਰੇ ਭੈਣ ਭਰਾਵਾਂ ਦੇ ਨਾਲ ਜੰਗ ਜਿੱਤਿਆ ਅਸੀਂ। ਹਾਂ ਅਸੀਂ ਇਕੱਲੇ ਨਹੀਂ ਜੰਗ ਜਿੱਤ ਸਕਦੇ ਸੈਡਾ ਵੱਡਾ। ਸਾਰੇ ਭੈਣ ਭਰਾਵਾਂ ਨੇ ਸਾਨੂੰ ਬਹੁਤ ਸਾਥ ਦਿੱਤਾ, ਕਿਸਾਨ ਯੂਨੀਅਨ ਵਾਲਿਆਂ ਨੇ। ਅਸੀਂ ਭਗਵੰਤ ਮਾਨ ਦਾ ਵੀ ਕੋਟ ਧੰਨਵਾਦ ਕਰਦੇ ਹਾਂ, ਪਰ ਅਸੀਂ ਉਹਦੇ ਧੰਨਵਾਦ ਕਰਾਂਗੇ ਜਿੱਦੇ ਫੈਕਟਰੀ ਨੂੰ ਤਾਲਾ ਲੱਗੂਗਾ 28 ਤਰੀਕ ਨੂੰ। ਲੱਗਦਾ ਵੀ ਲੱਗ ਜੂ, ਅਸੀਂ ਲਾ ਕੇ ਛੱਡਾਂਗੇ। ਹਾਂ ਅਸੀਂ ਉੱਠਣਾ ਨਹੀਂ। ਅਸੀਂ ਉੱਠਣਾ ਨਹੀਂ ਉਹਨਾਂ ਚਿਰ, ਕਹਿੰਦੇ ਪਰਚੇ ਪੁਰਚੇ ਖਾਸੇ ਪੈ ਗਏ ਆ। ਆਪੇ ਰੱਦ ਹੁੰਦੇ ਫਿਰਨਗੇ। ਬਾਬੇ ਖੁੰਡੇ ਵਾਲੇ ਨੇ ਤੇ ਬਾਬੇ ਜਿਵੇਂ ਆ ਮੈਂ ਕੋਲੇ ਫੜ ਲਓ ਤੁਸੀਂ ਇੱਧਰ ਨੂੰ। ਮੈਂ ਕਿਹਾ ਰੱਦ ਜਦੋਂ ਹੋਣਗੇ ਸਾਰਾ ਫੈਸਲਾ ਹੋਊਗਾ 28 ਤਰੀਕ ਨੂੰ, ਫੇਰ ਉੱਠਣਾ, ਉਹਨਾਂ ਚਿਰ ਅਸੀਂ ਨਹੀਂ ਉੱਠਣਾ ਵੀਰੇ। ਵੀਰਾਂ ਦੇ ਪਰਚੇ ਰੱਦ ਕਰਾ ਕੇ ਨਾਲ ਫੇਰ ਜਾਣਾ। ਬਾਬੇ ਸੁੰਦਰਦਾਸ ਨੇ ਤੇ ਬਾਬੇ ਦੁਨੀ ਚੰਦ ਨੇ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ। ਉਹਨਾਂ ਦਾ ਨਾਮ ਅਸੀਂ ਬਾਬੇ ਦੇ ਮਹਾਰਾਜ ਤੇ ਭਰੋਸਾ ਰੱਖ ਕੇ ਅਸੀਂ ਫੈਕਟਰੀ ਧਰਨਾ ਲਾਇਆ ਸੀ। ਅਸੀਂ ਅਰਦਾਸ ਕਰਕੇ ਚੱਲੇ ਤੇ ਅਖੰਡ ਪਾਠ ਵੀ ਧਰਾਏ 3-4 ਅਸੀਂ ਹੁਣ ਵੀ ਧਰਾਵਾਂਗੇ। ਹੁਣ ਵੀ ਅਸੀਂ ਅਖੰਡ ਪਾਠ ਧਰਾਵਾਂਗੇ। ਫੈਕਟਰੀ ਨਹੀਂ ਚੱਲਣ ਦੇਣੀ। ਅਸੀਂ ਤਾਂ ਸਾਰਾ ਕੁਝ ਰਾਜੇ ਖਾ ਹੰਡਾ ਲਿਆ। ਸਾਡੇ ਬੱਚਿਆਂ ਨੇ ਕੀ ਖਾਦਾ? ਸਾਡੇ ਕੈਂਸਰ ਦੀਆਂ ਬਿਮਾਰੀਆਂ ਇੰਨੀਆਂ ਪਿੰਡ ਦੇ ਵਿੱਚ ਵੱਧ ਗਈਆਂ। ਪੁੱਤਾਂ ਨੂੰ ਰਿਸ਼ਤਾ ਨਹੀਂ ਕਰਦਾ ਕੋਈ। ਕੱਲ ਵੇਖ ਕੇ ਦੋ ਮੁੜ ਗਏ ਘਰ। ਕਿਵੇਂ ਬੇਬੇ ਕਿਹਨੂੰ ਨਹੀਂ ਰਿਸ਼ਤਾ ਕਰਿਆ? ਪੁੱਤਾਂ ਨੂੰ ਕੋਈ ਰਿਸ਼ਤੇ ਨਹੀਂ ਕਰਦਾਗਾ। ਇੱਥੇ ਆਂਦੇ ਵੀ ਪਾਣੀ ਮਾੜਾ ਇਹਨਾਂ ਦਾ, ਅਸੀਂ ਕਾਹਤੋਂ ਇੱਥੇ ਕੁੜੀਆਂ ਦੇਈਏ? ਇਹ ਤਾਂ ਚਲ ਆਈਆਂ ਹੀ ਆਈਆਂ। ਅੱਛਾ ਹਾਂ ਕੱਲ 2 ਆਏ ਘਰਾਂ ਦੇ ਵਿੱਚ, ਪੁੱਛ ਦੱਸ ਕੇ ਮੁੜ ਗਏ ਆ ਤੇ ਅਗਲੇ ਨੇ ਬਾੜੀ ਮਾੜਾ ਅਸੀਂ ਨਹੀਂ ਇੱਧਰ ਕਰਨਾ। ਤੁਸੀਂ ਕਿਹਾ ਨਹੀਂ ਵੀ ਅਸੀਂ ਤਾਂ ਧਰਨਾ ਲਾ ਰੱਖਿਆ, ਅਸੀਂ ਤਾਂ ਸੰਘਰਸ਼ ਲੜ ਰਹੇ ਆ, ਤੁਸੀਂ ਰਿਸ਼ਤਾ ਤਾਂ ਕਰ ਜੋ। ਅਸੀਂ ਤਾਂ ਬਾਹਰ ਆ ਦੇਖੋ ਤੁਸੀਂ ਖੁਸ਼ੀ ਆ ਜਿਹੜੀ ਕਿ ਉਹ ਮਨਾਈ ਜਾ ਰਹੀ ਆ। ਰੋਵਣ ਕਿੰਨਾ ਕਿ ਚਾਹ ਹੋ ਰਿਹਾ ਬਈ। ਅਸੀਂ ਤਾਂ ਇੱਥੇ ਲੋਹ ਤੇ ਬੈਠੇ ਹੁਣ। ਆ ਦੇਖੋ ਇੱਧਰ ਤੁਸੀਂ ਕਿਵੇਂ ਜੱਫੀਆਂ ਪਾਈਆਂ ਜਾ ਰਹੀਆਂ ਨੇ। ਤਾਂ ਇਹ ਤਸਵੀਰ ਆ ਇੱਕ, ਅਸੀਂ ਅੱਜ ਇੱਥੇ ਬੈਠੇ ਆ ਲੋਹ ਤੇ। ਰੋਵਣ ਕਿੰਨਾ ਕਿ ਚਾਹ ਹੋ ਰਿਹਾ ਮਾਤਾਵਾਂ? ਬਹੁਤ ਵਧੀਆ ਚਾਹ, ਬਹੁਤ ਜ਼ਿਆਦਾ ਖੁਸ਼ੀ ਆ ਜੀ, ਬਹੁਤ ਜ਼ਿਆਦਾ ਖੁਸ਼ੀ ਆ। ਅੱਜ ਚਾਹ ਚੱਕਿਆ ਨਹੀਂ ਜਾ ਰਿਹਾ, ਇੰਨਾ ਚਾਹ ਹੋ ਰਿਹਾ ਜੀ। ਹਾਂ ਬਿਲਕੁਲ ਧੰਨਵਾਦ ਜੀ। ਤਾਂ ਅਸੀਂ ਇੱਥੇ ਬੇਬੇ ਆਪਾਂ ਰਿਸ਼ਤੇ ਦੀ ਗੱਲ ਕਰ ਰਹੇ ਸੀ, ਤੁਸੀਂ ਰਿਸ਼ਤੇ ਦੀ ਗੱਲ ਕਰ ਰਹੇ ਸੀ, ਕਹਿੰਦੇ ਉਹਨਾਂ ਨੂੰ ਕਿਹਾ ਨਹੀਂ ਫਿਰ ਵੀ ਅਸੀਂ ਸੰਘਰਸ਼ ਲੜ ਰਹੇ ਹਾਂ, ਬੰਦ ਹੋਈ ਜਾਣੀ ਉਹ ਤਾਂ। ਭਾਈ ਅਗਲਾ ਨਹੀਂ ਨਾ ਸੁਣਦਾਗਾ, ਜਦੋਂ ਫੂਕ ਭਰ ਦੇਵੇ ਅਗਲਾ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਅਕਸਰ ਪੰਜਾਬੀ ਮੰਚ ਦੇ ਵੱਲੋਂ ਸਵਾਲ ਖੜੇ ਕੀਤੇ ਜਾਂਦੇ ਨੇ, ਖਾਸ ਕਰਕੇ ਉਸ ਮੀਡੀਆ ਦੇ ਉੱਪਰ ਜਿਹੜਾ ਮੀਡੀਆ ਸਰਕਾਰ ਦਾ ਪੱਖ ਪੂਰਦਾ। ਜੇਕਰ ਅਸੀਂ ਗੱਲ ਕਰਦੇ ਹਾਂ ਤਾਂ ਸਾਡੇ ਨਾਲ ਇਸ ਵਕਤ ਬਲਵਿੰਦਰ ਸਿੰਘ ਸੇਖੋਂ ਡੀਐਸਪੀ ਮੌਜੂਦ ਨੇ, ਜਿਹੜੇ ਸਾਬਕਾ ਡੀਐਸਪੀ ਨੇ। ਤਾਂ ਅਸੀਂ ਗੱਲਬਾਤ ਕਰਦੇ ਹਾਂ। ਸੇਖੋਂ ਸਾਹਿਬ ਬਹੁਤ ਬਹੁਤ ਸਵਾਗਤ ਆ ਪਹਿਲਾਂ ਤੁਹਾਡਾ। ਧੰਨਵਾਦ ਜੀ। ਸੇਖੋਂ ਸਾਹਿਬ ਕਿੱਥੇ ਜੇ ਦੇਖਦੇ ਹੋ ਹਾਲਾਤ, ਕਿੱਥੇ ਜੇ ਦੇਖਦੇ ਹੋ ਪੰਜਾਬ ਦੇ, ਜੇਕਰ ਅਸੀਂ ਗੱਲ ਕਰਦੇ ਹਾਂ? ਕਿਉਂਕਿ ਕਾਫੀ ਥਾਵਾਂ ਤੇ ਵਿਰੋਧਤਾ ਦਾ ਸਾਹਮਣਾ ਕਰਨਾ ਪੈਂਦਾ, ਕਾਫੀ ਥਾਵਾਂ ਤੇ ਸੱਚ ਨੂੰ ਜਿਹੜਾ ਕਿ ਉਹ ਦੱਬਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕੋਈ ਗੱਲ ਨਹੀਂ ਜੀ, ਹਾਲਾਤ ਠੀਕ ਹੋਣਗੇ। ਹਾਲਾਤ ਠੀਕ ਹੋਣ ਵਾਲੇ ਪਾਸੇ ਇੱਕ ਕਦਮ ਪੱਟਿਆ ਗਿਆ। ਭਾਵੇਂ ਅਸੀਂ ਘੜੀਸ ਕੇ ਪਟਾਇਆ ਸਰਕਾਰ ਤੋਂ ਲੋਕਾਂ ਨੇ, ਪਰ ਇਹਦੇ 'ਚ ਗਿਆ ਆਉਣ ਵਾਲੇ ਸਮੇਂ ਵਿੱਚ ਜੇ ਉਹ ਅਕਲ ਕਰਨਗੇ, ਜੇ ਬੁੱਧੀ ਦੀ ਵਰਤੋਂ ਕਰਨਗੇ। ਸਰਕਾਰਾਂ ਬਣੀਆਂ ਹੋਈਆਂ, ਕੋਈ ਛੋਟੀ ਗੱਲ ਨਹੀਂ ਹੁੰਦੀ। ਤਪ ਕੀਤਿਆਂ ਰਾਜ ਸਰਕਾਰਾਂ ਮਿਲਦੀਆਂ, ਤੇ ਉਦੋਂ ਬਾਅਦ ਫਿਰ ਜੇ ਆਪਾਂ ਨਹੀਂ ਉਹਨਾਂ ਨੂੰ ਸਹੀ ਲੋਕਾਂ ਨੂੰ ਦੇ ਸਕਦੇ ਆਪਾਂ ਕੁਝ, ਠੀਕ ਹੈ। ਤੇ ਇਸ ਕਰਕੇ ਜਿਹੜਾ ਇਹ ਟਾਈਮ ਹੈ, ਜਿਹੜਾ ਜਾਗਣ ਦਾ ਟਾਈਮ ਹੈ। ਸਰਕਾਰਾਂ ਨੂੰ ਅਗਲੇ ਡਿਸੀਜਨ ਜਿਹੜੇ ਆਪਣੇ ਸੋਚ ਕੇ ਲੈਣੇ ਬਣਦੇ, ਤਾਂ ਕਿ ਇਸ ਤਰ੍ਹਾਂ 6 ਮਹੀਨਿਆਂ ਬਾਅਦ ਜੇ ਆਪਾਂ ਜੁੱਤੀਆਂ 'ਚ ਪਾਣੀ ਪੀ ਕੇ ਉਹ ਫੈਸਲੇ ਕਰਨੇ ਆ ਤਾਂ ਉਹਦਾ ਫਾਇਦਾ ਕੋਈ ਨਹੀਂ ਹੁੰਦਾ। ਆਉਣ ਵਾਲੇ ਸਮੇਂ ਵਿੱਚ ਜਿਹੜੇ ਡਿਸੀਜਨ ਹੈ, ਜਿਹੜੇ ਉਹਨੂੰ ਬਿਲਕੁਲ ਠੀਕ ਸਮੇਂ ਤੇ ਉਦੋਂ ਹੀ ਲੈਣੇ ਚਾਹੀਦੇ ਆ। ਇਹ ਡਿਸੀਜਨ ਲਿਆ ਵੀ ਗਿਆ ਹੈਗਾ, ਇਹਦਾ ਫਾਇਦਾ ਉਹ ਨਹੀਂ ਹੋਣਾ ਕਿ ਪੰਜਾਬ 'ਚ ਐਜੀਟੇਸ਼ਨ ਅਗਲੇ ਸਾਰੇ ਪਾਣੀਆਂ ਦੇ ਖਿਲਾਫ ਹੋਣ ਜਿਹੜੀ ਉਹਦਾ ਇਹ ਇੱਕ ਸ਼ੁਰੂਆਤ ਹੈ ਅੱਜ, ਠੀਕ ਹੈ। ਇਸ ਕਰਕੇ ਇਹ ਡਿਸੀਜਨ ਤਾਂ ਭਾਵੇਂ ਲੈ ਕੇ ਅੱਜ ਇਹਨਾਂ ਨੂੰ ਲੱਗਦਾ ਹੋਊਗਾ, ਪਰ ਇੱਕ ਸੰਘਰਸ਼ ਦੀ ਸ਼ੁਰੂਆਤ ਹੋਈ ਅੱਜ ਦੇ ਦਿਨ। ਸੇਖੋਂ ਸਾਹਿਬ ਜਿਵੇਂ ਇੱਥੇ ਸੰਘਰਸ਼ ਦੀ ਸ਼ੁਰੂਆਤ ਹੋਈ, ਤੁਸੀਂ ਕਿਹਾ ਕਿ ਸੀਚੇਵਾਲ ਸੰਤ ਸੀਚੇਵਾਲ ਇਹ ਕਹਿੰਦੇ ਰਹੇ ਨੇ ਕਿ ਇਹ ਪਾਣੀ ਆ ਜਿਹੜਾ ਉਹ 3-4 ਦਿਨਾਂ ਦਾ ਪਹਿਲਾਂ ਭਰਿਆ ਹੋਇਆ, ਮੈਨੂੰ ਦੇਤਾ ਤਾਜ਼ਾ ਪਾਣੀ ਭਰ ਕੇ ਦਿਖਾਉਣ, ਪਰ ਅੱਜ ਉਸੇ ਫੈਕਟਰੀ ਨੂੰ ਹੀ ਬੰਦ ਕਰਨ ਦਾ ਹੁਕਮ ਕਰ ਦਿੱਤਾ ਗਿਆ ਸਰਕਾਰ ਦੇ ਵੱਲੋਂ। ਸੰਤ ਸਮਾਜ ਨੂੰ ਚਾਹੀਦਾ ਕਿ ਉਸ ਕੁੱਤੇ ਦੇ ਪੁੱਤ ਤੋਂ ਭਗਵੇਂ ਕੱਪੜੇ ਲਵਾ ਲਏ ਜਾਣ। ਉਹ ਦੋਖੀ ਹੈ, ਉਹਦੇ ਜੁੱਤੀਆਂ ਮਾਰੀਆਂ ਜਾਣ। ਜੇ ਉਹ ਕਿਤੇ ਜਨਤਕ ਥਾਵਾਂ ਤੇ ਜਾਂਦਾ, ਜੇ ਉਹ ਬਾਹਰ ਨਿਕਲਦਾ ਡੇਰੇ ਤੋਂ ਆਪਣੇ, ਉਹਨੇ ਕਬਜ਼ੇ ਕੀਤੇ ਹੋਏ ਆ। 7 ਕਤਲ ਉਹਦੇ ਡੇਰੇ ਦੇ ਆਲੇ ਦੁਆਲੇ ਬੋਲਦੇ ਆ। ਉਹਦਾ ਡਾਕੂ ਹੈਗਾ, ਸੰਤ ਬਣਾਇਆ ਹੋਇਆ। ਉਸ ਬੰਦੇ ਨੂੰ ਪੰਜਾਬ ਦੇ ਲੋਕ ਜਿਹੜੇ ਹੈਗੇ ਆ, ਆਉਣ ਵਾਲੇ ਸਮੇਂ ਵਿੱਚ ਜਿਸ ਤਰ੍ਹਾਂ ਦਾ ਟ੍ਰੀਟਮੈਂਟ ਮਿਲਣਾ ਚਾਹੀਦਾ, ਕਿਉਂਕਿ ਉਹਦਾ ਹੁਣ ਬਿਲਕੁਲ ਸਬੂਤਾਂ ਸਮੇਤ ਉਹ ਦੋਸ਼ੀ ਹੈ। ਉਹਨੇ ਬੋਲਦਾ ਵੀ ਰਿਹਾ। ਹੁਣ ਮੈਂ ਦੇਖ ਰਿਹਾ ਸਵਾਗਤ ਕਰ ਰਿਹਾ ਇਸ ਫੈਸਲੇ ਦਾ, ਤੇ ਕੁਝ ਦਿਨ ਪਹਿਲਾਂ ਕਹਿ ਰਿਹਾ ਸੀਗਾ ਕਿ ਇੱਥੇ ਲੋਕ ਗਲਤ ਬੈਠੇ, ਪਾਣੀ ਉੱਥੇ ਠੀਕ ਹੈਗਾ। ਤਾਂ ਇਹੋ ਜਿਹਾ ਜਿਹੜਾ ਸੰਤ ਹੈ, ਸੰਤ ਘਵਾਉਣ ਦੇ ਲਾਇਕ ਨਹੀਂ ਹੈਗਾ। ਸੰਤ ਸਮਾਜ ਨੂੰ ਚਾਹੀਦਾ ਕਿ ਇਹਦੇ ਤੋਂ ਭਗਵੇਂ ਇਹਦੇ ਕੱਪੜੇ ਉਤਾਰੇ ਜਾਣ, ਤਾਂ ਕਿ ਇਹਦੀਆਂ ਖਾਕੀ ਨਿਕਰਾਂ ਪਾਈਆਂ ਥੱਲੇ ਲੋਕਾਂ ਨੂੰ ਦਿਸ ਜਾਣ। ਇਹਦੇ ਜੁੱਤੀਆਂ ਦੇ ਹਾਰ ਮਾਰ ਕੇ ਪੰਜਾਬ 'ਚ ਬਾਹਰ ਕੱਢਣਾ ਚਾਹੀਦਾ। ਸੇਖੋਂ ਸਾਹਿਬ ਜਿਵੇਂ 20 ਕਰੋੜ ਰੁਪਏ ਦਾ ਹੁਕਮ ਆਉਂਦਾਗਾ ਸਰਕਾਰ ਨੂੰ, ਕਹਿੰਦੀ ਨਜ਼ਰ ਆਉਂਦੀ ਆ ਕਿ ਸਾਨੂੰ 15 ਕਰੋੜ ਪਹਿਲਾਂ ਦੇਣਾ ਪਿਆ, 5 ਕਰੋੜ ਬਾਅਦ ਕਿਉਂ ਦੇਣਾ ਪਿਆ ਇਸ ਫੈਕਟਰੀ ਦੇ ਮਾਲਕ ਨੂੰ, ਕਿ ਨੁਕਸਾਨ ਬਹੁਤ ਹੋ ਰਿਹਾ ਸਰਕਾਰ ਦੇ ਵੱਲੋਂ। ਇਹ ਸ਼ਬਦਾਵਲੀ ਸੀ ਜਿਹੜੀ ਵਰਤੀ ਗਈ ਆ। ਨਹੀਂ ਜੀ, ਉਹ ਗੱਲ ਖਤਮ ਹੋ ਗਈ। ਜਦੋਂ ਇਹ ਡਿਸੀਜਨ ਆ ਗਿਆ, ਗੱਲ ਖਤਮ ਹੋ ਗਈ।
ਉਹ ਪੈਸੇ ਜੇ ਭਰੇ ਗਏ ਤਾਂ ਵਾਪਸ ਹੋਣਗੇ। ਉਹ ਪੈਸੇ ਹਾਈ ਕੋਰਟ ਦੇ ਉਸ ਜੱਜ ਨੂੰ ਪੈਣੇ ਚਾਹੀਦੇ ਆ ਜਿਹਨੇ ਇਹ ਗਲਤ ਫੈਸਲਾ ਕੀਤਾ ਸੀਗਾ। ਵਿਨੋਦ ਭਾਰਦਵਾਜ ਨਾਮ ਦਾ ਜੱਜ ਆਪਣੇ ਘਰੇ ਮੋੜਨਾ ਚਾਹੀਦਾ ਹੈ। ਇਹੋ ਜਿਹੇ ਬੰਦੇ ਜਿਹੜੇ ਹਾਈ ਕੋਰਟ ਦੀਆਂ ਕੁਰਸੀਆਂ ਤੇ ਜੇ ਬੈਠਣਗੇ ਤਾਂ ਇਹੋ ਜਿਹੇ ਕਲੰਕਿਤ ਕਰਨ ਵਾਲੇ ਫੈਸਲੇ ਕਰਨਗੇ। ਤਾਂ ਹੁਣ ਹਾਈ ਕੋਰਟ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਹੋਣੀਆਂ। ਅਗਲੀ ਲੜਾਈ ਹਾਈ ਕੋਰਟ ਨਾਲ ਵੀ ਇਸੇ ਮਾਮਲੇ 'ਚ ਲੜੀ ਜਾਊਗੀ ਕਿ ਇਹੋ ਜਿਹੇ ਜੱਜ ਜਿਹੜੇ ਹੈਗੇ ਅਗਾਂਹ ਤੋਂ ਪੰਜਾਬ ਦੇ ਹਿੱਤ ਵਿੱਚ ਫੈਸਲਾ ਕਰਨ ਬਾਰੇ ਉਦੋਂ ਸੋਚਣ ਕਿ ਜੇ ਅਸੀਂ ਖਿਲਾਫ ਕਰਾਂਗੇ ਤੇ ਕੱਲ ਨੂੰ ਲੋਕ ਸੜਕਾਂ ਤੇ ਆ ਕੇ ਸਾਡੀ ਜਿਸ ਤਰ੍ਹਾਂ ਦਾ ਉਹ ਟ੍ਰੀਟਮੈਂਟ ਚਾਹੁੰਦੇ ਉਹੋ ਜਿਹਾ ਹਿਸਾਬ ਮੰਗਣਗੇ ਲੋਕ। ਸਿੱਖੋ ਸਾਹਿਬ, ਜਿਵੇਂ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਇਹ ਸੰਘਰਸ਼ ਇੱਕ ਪਾਸੋਂ ਸਰਕਾਰ ਨੇ ਹੁਕਮ ਕਰਤਾ, ਪਰ ਦੂਜੇ ਪਾਸੇ ਜਿਹੜਾ ਕੇਸ ਆ ਉਹ ਪੈਂਡਿੰਗ ਪਿਆ, ਉਹ ਕੇਸ ਚੱਲ ਰਿਹਾ। ਜੇਕਰ ਕੱਲ ਨੂੰ ਸਰਕਾਰ ਹਾਈ ਕੋਰਟ ਦੇ ਵੱਲੋਂ ਜਿਹੜਾ ਕੇਸ ਆ ਉਹ ਮਾਲਕ ਦੇ ਹੱਕ ਦੇ ਵਿੱਚ ਆਉਂਦਾ ਤਾਂ ਫਿਰ ਲੋਕ ਕੀ ਧਰਨੇ ਤੇ ਬੈਠਣਗੇ? ਨਹੀਂ ਜੀ ਨਹੀਂ, ਸਰਕਾਰ ਕਿਵੇਂ ਨਾ ਕਰੂਗੀ, ਇਹੀ ਤਾਂ ਗੱਲਾਂ ਕਰਨ ਵਾਲੀਆਂ। ਹੁਣ ਸਰਕਾਰ ਹੀ ਪੈਰਵਾਈ ਕਰੂਗੀ। ਜੇ ਸਰਕਾਰ ਨੂੰ ਅੱਜ ਪਤਾ ਲੱਗ ਗਿਆ ਤਾਂ ਹੁਣ ਕੀ ਲੋੜ ਹੈ ਸਾਡੇ ਲੋਕਾਂ ਨੂੰ ਕਰਨ ਦੀ? ਸਰਕਾਰ ਹੀ ਪੈਰਵਾਈ ਕਰੂਗੀ। ਨਹੀਂ ਹੋਊਗੀ ਤਾਂ ਕਰਾਉਣੀ ਤਾਂ ਆ ਹੀ ਗਈ ਹੈ ਹੁਣ, ਠੀਕ ਹੈ। ਇਸ ਕਰਕੇ ਕੋਈ ਦਿੱਕਤ ਨਹੀਂ ਹੈਗੀ। ਹੁਣ ਆਉਣ ਵਾਲੇ ਸਮੇਂ ਵਿੱਚ ਹਾਲਾਤ ਨਹੀਂ ਬਣਨਗੇ। ਹਾਂ, ਜੋ ਨੁਕਸਾਨ ਇਸ ਇਲਾਕੇ ਦੇ ਪਿੰਡਾਂ ਦਾ ਹੋਇਆ ਪਾਣੀ ਦੇ ਖਿਲਾਫ ਹੋਣ ਨਾਲ, ਉਹਦੇ ਤੇ ਆਪਣੀ ਕਮੇਟੀ ਬਿਠਾ ਕੇ ਵੇਖਣ ਕਿ ਕਿੰਨੇ ਹਜ਼ਾਰ ਕਰੋੜ ਰੁਪਇਆ ਭਰ ਕੇ ਇਸ ਜਿਹੜੀ ਧਰਤੀ ਹੈ ਇਹਨੂੰ ਕੁਝ ਠੀਕ ਕਰਨ ਵਾਸਤੇ ਆਉਣ ਵਾਲੇ ਸਮੇਂ ਵਿੱਚ ਕੋਈ ਹੱਲ ਕੀਤੇ ਜਾਣ। ਇਹ ਫੈਕਟਰੀਆਂ ਜਿਹੜੀਆਂ ਹੈਗੀਆਂ ਇਹਨਾਂ ਨੂੰ ਕਿਸੇ ਫੂਡ ਪ੍ਰੋਸੈਸਿੰਗ ਯੂਨਿਟਾਂ ਵਿੱਚ ਤਬਦੀਲ ਕੀਤਾ ਜਾਵੇ। ਇੱਥੋਂ ਇੱਕ ਇੱਟ ਪੱਟ ਵੀ ਕੇ ਲਿਜਾਣ ਦੀ ਵੀ ਇਜਾਜ਼ਤ ਨਹੀਂ ਹੋਣੀ ਚਾਹੀਦੀ। ਸਾਰੇ ਦਾ ਸਾਰਾ ਜਿਹੜਾ ਇੱਥੇ ਸਰਮਾਇਆ ਹੈਗਾ ਪੰਜਾਬ ਦੇ ਇੱਥੋਂ ਦੇ ਜੀਰੇ ਦੇ ਲੋਕਾਂ ਦੇ ਖੂਨ ਨਾਲ ਸਿੰਜਿਆ ਹੋਇਆ। ਇਸ ਕਰਕੇ ਇੱਥੋਂ ਦਾ ਜੋ ਵੀ ਆਉਣ ਵਾਲੇ ਸਮੇਂ 'ਚ ਜਿਹੜਾ ਆਊਟਕਮ ਇੱਥੋਂ ਦੀ ਹੈਗੀ ਹੈ ਉਹ ਇਹਦੇ ਲੋਕਾਂ ਦੇ ਖਾਤੇ ਵਿੱਚ ਪਾਈ ਜਾਣੀ ਚਾਹੀਦੀ ਹੈ। ਜਿੱਦਾਂ ਕਿ ਸਿੱਖੋ ਸਾਹਿਬ ਇੱਥੇ ਜਸਟਿਸ ਆਏ ਸੀਗੇ, ਰਿਟਾਇਰ ਜਸਟਿਸ ਆਏ ਸੀਗੇ, ਉਹਨਾਂ ਦੇ ਵੱਲੋਂ 1 ਘੰਟੇ ਦੇ ਵਿੱਚ ਹੀ ਇੱਥੋਂ ਵਾਪਸੀ ਪਾਈ ਗਈ, ਇੱਥੇ ਖੜਿਆ ਵੀ ਨਹੀਂ ਗਿਆ। ਬਸ ਉਹ ਸਾਰਾ ਕੁਝ ਰਲਾ ਲਓ ਨਾ ਜੀ ਨਾਲ। ਸੀਚੇਵਾਲ ਵੀ ਨਾਲ ਹੀ ਆਇਆ ਸੀ ਜਸਟਿਸ ਸਾਹਿਬ ਦੇ, ਤੋਂ ਜਸਟਿਸ ਸਾਹਿਬ ਰਿਟਾਇਰ ਵੀ ਹੋ ਜਾਂਦੇ। ਅੱਜ ਇੱਕ ਆਇਆ ਸੀ ਜਸਟਿਸ ਰਿਟਾਇਰ ਹੈਗਾ, ਕੁੜੀ ਜੱਜ ਲੱਗੀ ਹੋਈ ਹੈ, ਕੋਈ ਦਿੱਕਤ ਨਹੀਂ ਕਿਉਂਕਿ ਹਾਈ ਕੋਰਟ 'ਚ ਦਾ ਪੂਰਾ ਆਪਣਾ ਦਬਦਬਾ ਹੈਗਾ ਹੀ ਹੈ ਨਾ। ਖਾਨਦਾਨੀ ਇਹਨਾਂ ਦੀ ਸਾਰੀਆਂ ਬਣੀਆਂ ਹੋਈਆਂ। ਤੋਂ ਇਸ ਕਰਕੇ ਸਾਰੇ ਉਸ ਇੱਕ ਸਿਸਟਮ ਦਾ ਪਾਰਟ ਹੈ। ਨਖਿੱਧ ਸਿਸਟਮ ਜਿਹੜਾ ਹੈਗਾ 10 ਲੱਖ ਰੁਪਇਆ ਲਿਆ ਉਹਨਾਂ ਨੇ ਅੱਜ ਇੱਥੇ ਆਉਣ ਦਾ। 10 ਲੱਖ ਰੁਪਇਆ ਤੁਹਾਡੇ ਖੂਨ ਦੇ ਟੈਕਸਾਂ ਦੇ ਵਿੱਚ ਜਾਣਾ ਉਹਨਾਂ ਦੇ ਖਾਤੇ ਵਿੱਚ, ਤੇ ਕਰਕੇ ਕੀ ਗਏ ਆ? 2 ਪੈਸਿਆਂ ਦਾ ਵੀ ਸਾਡਾ ਕੰਮ ਨਹੀਂ, ਉਲਟਾ ਸਾਡੀ ਦੁਸ਼ਮਣੀ ਕਰਕੇ ਗਏ। ਤਾਂ ਇਹੋ ਜਿਹੇ ਕਮਿਸ਼ਨ ਜਿਹੜੇ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਜਿਹੜਾ ਹੈਗਾ ਬਿਲਕੁਲ ਪੰਜਾਬ ਦੇ ਲੋਕ ਜਿਹੜੇ ਆ ਉਹ ਠੀਕ ਟਿਕਾਣੇ ਉਹਨਾਂ ਨੂੰ ਦੱਸ ਕੇ ਉਹਨੂੰ ਵਾਪਸ ਤੋਰਨਗੇ। ਇਸ ਮੋਰਚੇ ਦੇ ਵਿੱਚ ਮੀਡੀਆ ਦੀ ਕੀ ਭੂਮਿਕਾ ਰਹੀ ਆ? ਆਖਰ ਸਵਾਲ ਆ ਇਹ। ਨਹੀਂ ਜੀ, ਮੀਡੀਆ ਵਿੱਚ ਠੀਕ ਰਹੀ ਹੈ, ਕੋਈ ਐਸੀ ਗੱਲ ਨਹੀਂ। ਓਵਰਆਲ ਗੱਲ ਕਰਦਾ, ਓਵਰਆਲ ਜੇ ਮੀਡੀਆ ਦੀ ਭੂਮਿਕਾ ਠੀਕ ਹੁੰਦੀ ਤਾਂ ਪੰਜਾਬ ਜਿਹੜਾ ਅੱਜ ਇਸ ਹਾਲਾਤ ਤੇ ਨਹੀਂ ਹੁੰਦਾ ਸੀਗਾ। ਤੇ ਇਸ ਜਿਹੜਾ ਹੈਗਾ ਮੋਰਚਾ ਮੀਡੀਆ ਦੀ ਭੂਮਿਕਾ ਬਹੁਤ ਠੀਕ ਰਹੀ ਹੈ। ਜਿਹੜੇ ਵੀ ਮਤਲਬ ਇੱਥੇ ਲੋਕ ਪਹੁੰਚਦੇ ਰਹੇ ਬਹੁਤ ਲੰਬੇ ਸਮੇਂ ਤੋਂ 6 ਮਹੀਨਿਆਂ ਤੋਂ ਸੰਘਰਸ਼ ਜਿਹੜਾ ਚੱਲ ਰਿਹਾ ਉਹਨੂੰ ਬਹੁਤ ਵਧੀਆ ਤਰੀਕੇ ਨਾਲ ਵਿਖਾਇਆ ਜਾ ਰਿਹਾ ਔਰ ਸਾਰੀ ਦੁਨੀਆ 'ਚ ਜਾ ਰਿਹਾ। ਮੀਡੀਆ ਦੀ ਇਸ ਮੋਰਚੇ ਦੇ ਸੰਬੰਧ ਵਿੱਚ ਮੈਂ ਬਹੁਤ ਸ਼ਲਾਘਾ ਕਰਦਾ। ਤਾਂ ਅਸੀਂ ਇੱਥੇ ਗੱਲਬਾਤ ਆ ਜਿਹੜੀ ਉਹ ਬਲਵਿੰਦਰ ਸਿੰਘ ਸੇਖੋਂ ਦੇ ਨਾਲ ਕਰੀ ਆ, ਕਿਉਂਕਿ ਸਾਬਕਾ ਡੀਐਸਪੀ ਨੇ ਸਿਸਟਮ ਦਾ ਹਿੱਸਾ ਰਹੇ ਨੇ। ਬਲਵਿੰਦਰ ਸਿੰਘ ਸੇਖੋਂ ਉਸ ਸਿਸਟਮ ਦਾ ਹਿੱਸਾ ਰਹੇ ਨੇ ਜਿਸ ਸਿਸਟਮ ਦੇ ਵਿੱਚ ਆਮ ਲੋਕਾਂ ਦੀਆਂ ਜੇਬਾਂ ਦੇ ਵਿੱਚੋਂ ਪੈਸਾ ਕਢਾਇਆ ਜਾਂਦਾ। ਤਾਂ ਅੱਜ ਅਸੀਂ ਗੱਲਬਾਤ ਆ ਜਿਹੜੀ ਉਹ ਇੱਥੇ ਜੀਰੇ ਮੋਰਚੇ ਦੇ ਵਿੱਚ ਕਰੀ ਆ। ਤਾਂ ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਬੜੀ ਵਾਰੀ ਮੀਡੀਆ ਵਾਲੇ ਨੂੰ ਤਕਲੀਫ ਹੁੰਦੀ ਹੈ। ਮੈਂ ਇਕੱਲਾ ਇਨਸਾਨ ਆ ਜਿਹੜਾ ਮੀਡੀਆ ਦੇ ਖਿਲਾਫ ਲੜ ਕੇ ਜਿਹੜਾ ਹੈਗਾ ਅੱਜ ਵੀ ਇਹਨਾਂ ਦੇ ਸਾਹਮਣੇ ਖੜਾ ਹੈ। ਜਿਹੜੇ ਮੇਨ ਪ੍ਰੋਮੀਨੈਂਟ ਮੀਡੀਆ ਹੈ ਅੱਜ ਵੀ ਇਹਨਾਂ ਨੂੰ ਸ਼ਰਮ ਆਉਂਦੀ ਹੈ ਮੈਨੂੰ ਵਿਖਾਉਂਦਿਆਂ ਨੂੰ। ਆ ਹੁਣੇ ਸਪੋਕਸਮੈਨ ਵਾਲਾ ਮੁੰਡਾ ਲੈ ਕੇ ਕੁਐਸਚਨ ਕਰਨ ਲੱਗਿਆ ਸੀ, ਮੇਰਾ ਜਵਾਬ ਜਦੋਂ ਸੁਣਿਆ ਮੈਂ ਕਿਹਾ ਸੰਤ ਜਿਹੜਾ ਸੀਚੇਵਾਲ ਹੈ ਇਹਦੇ ਪੰਜਾਬ ਦੇ ਲੋਕ ਜੁੱਤੀਆਂ ਦੇ ਹਾਲ ਪਾਓ, ਜੇ ਕਿਤੇ ਘਰੋਂ ਬਾਹਰ ਨਿਕਲੇ ਤਾਂ ਜਾਲੇ ਮਾਰੋ ਜੁੱਤੀਆਂ ਇਹਦੇ। ਜਿਹੜੇ ਸਾਈਨ ਕਰਦਾ ਸੀ ਇੱਥੋਂ ਦਾ ਪਾਣੀ ਜਿਹੜਾ ਠੀਕ ਹੈਗਾ ਤੇ ਉਹ ਦਵਾ ਦਵ ਵਿਚਾਰਾਂ ਨੂੰ ਪਾਸੇ ਜਾਣਾ ਪਿਆ, ਕਿਉਂਕਿ ਇਹ ਸੱਚ ਵਿਖਾਉਣ ਦੀ ਇੰਨੀ ਹਿੰਮਤ ਨਹੀਂ ਹੈਗੀ। ਇਹ ਸਰਕਾਰ ਦੀਆਂ ਗੁਲਾਮੀਆਂ ਜਿਹੜੀਆਂ ਮੀਡੀਆ ਨੂੰ ਛੱਡ ਦੇਣੀਆਂ ਚਾਹੀਦੀਆਂ। ਫਿਰ ਵੀ ਜਿਹੜਾ ਮੀਡੀਆ ਬਾਕੀ ਬਚਦਾ ਇਹ ਵੀ ਨਹੀਂ ਹੈ ਕਿ ਬੀਨਾਸ ਨਹੀਂ ਹੋਇਆ, ਪਰ ਮੀਡੀਆ ਨੇ ਜੇ ਆਪਣਾ ਰੋਲ ਸਹੀ ਅਦਾ ਕੀਤਾ ਹੁੰਦਾ, ਉਹ ਕੁਐਸਚਨ ਕੀਤੇ ਹੁੰਦੇ ਜਿਹੜੇ ਅਸੀਂ ਲੋਕ ਉਠਾਉਣੇ ਆ, ਫਿਰ ਇਹ ਹਾਲਾਤ ਨਹੀਂ ਹੋਣੇ ਸੀ। ਇਹ ਉੱਥੇ ਜਾ ਕੇ ਗੱਲਾਂ ਨਹੀਂ ਕਰਦੇ, ਉਹ ਜਿਹੜੀਆਂ ਕਰਨੀਆਂ ਬਣਦੀਆਂ। ਕੈਪਟਨ ਅਮਰਿੰਦਰ ਸਿੰਘ ਨੂੰ ਕਦੇ ਕਿਸੇ ਨੇ ਪੁੱਛਿਆ ਸੀ ਵੀ ਆਹ ਜਿਹੜੀ ਪਾਕਿਸਤਾਨ ਤੋਂ ਜਨਾਨੀ ਲਿਆ ਕੇ ਕੁੱਛੜ ਮਾਰੀ ਹੈ ਇਹ ਕੌਣ ਹੈ? ਭਗਵੰਤ ਮਾਨ ਨੂੰ ਕਦੇ ਕਿਸੇ ਨੇ ਕੁਐਸਚਨ ਕੀਤਾ? ਫਿਰ ਮੈਂ ਅੱਜ ਕਹਿਣਾ ਨਹੀਂ ਚਾਹੁੰਦਾ ਸੀਗਾ ਨੈਗੇਟਿਵ ਵੀ ਇਹ ਜਿਹੜੇ ਸਮਾਜ ਤੋਂ ਜਿਹੜੀਆਂ ਉਹ ਗੱਲਾਂ ਤੁਸੀਂ ਕੀਤੀਆਂ ਹੋਈਆਂ ਜਿੱਥੇ ਲੋਕਾਂ ਦੇ ਤੁਹਾਡੇ ਤੇ ਉਂਗਲ ਉੱਠਦੀ ਹੈ, ਉਹਦੇ ਵਾਸਤੇ ਮੀਡੀਆ ਕੁਐਸਚਨ ਕਰਨਾ ਬਣਦਾ। ਸਾਡੇ ਵਰਗੇ ਲੋਕਾਂ ਦਾ ਬਣਦਾ ਨਹੀਂ, ਪਰ ਇਹ ਮੀਡੀਆ ਦਾ ਰੋਲ ਸਾਨੂੰ ਅਦਾ ਕਰਨਾ ਪੈ ਰਿਹਾ। ਇਹ ਜਿਹੜੀ ਬਹੁਤ ਅਫਸੋਸ ਦੀ ਗੱਲ ਹੈ। ਜਦੋਂ ਜਾਗੀ ਉਦੋਂ ਸਵੇਰਾ, ਮੀਡੀਆ ਹੁਣ ਵੀ ਜਾਗੇ, ਨਹੀਂ ਤਾਂ ਸਮਾਂ ਜਿਹੜਾ ਆਇਆ ਹੋਇਆ ਇਹ ਜਿਹੜੇ ਮਾੜੇ ਈਵਲ ਫੋਰਸਸ ਹੈ ਇਹਨਾਂ ਦੇ ਉਲਟ ਹੈ। ਨਹੀਂ ਤਾਂ ਇੱਥੇ ਬਾਦਲ ਵਾਲੇ ਨਹੀਂ ਹਰਨੇ ਮਰਨੇ ਸੀ, ਨਹੀਂ ਤਾਂ ਇੱਥੇ ਕੈਪਟਨ ਅਮਰਿੰਦਰ ਹੋਰੀ ਨਹੀਂ ਹਰਨੇ ਮਰਨੇ ਸੀ। ਇਹ ਕੁਦਰਤ ਜਿਹੜੀ ਹੈਗੀ ਹੈ, ਇਹ ਧਰਨੇ ਜੇ ਜਿੱਤਨੇ ਸੌਖੇ ਨਹੀਂ ਸੀਗੇ। ਇਹ ਪ੍ਰਮਾਤਮਾ ਜਿਹੜਾ ਹੈਗਾ ਚੰਗਿਆਈ ਦੇ ਨਾਲ ਚੱਲ ਰਿਹਾ ਇਸ ਟਾਈਮ ਜਿਹੜੇ ਲੋਕ ਉੱਠ ਕੇ ਚੰਗਿਆਈ ਦੇ ਨਾਲ ਤੁਰਨਗੇ ਪ੍ਰਮਾਤਮਾ ਉਹਨਾਂ ਦੇ ਨਾਲ ਹੋਊਗਾ। ਆ ਤੁਹਾਡੀ ਜਿੱਤ ਉਸ ਗੱਲ ਦਾ ਸਬੂਤ ਹੈ। ਬਹੁਤ ਬਹੁਤ ਧੰਨਵਾਦ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਅੱਜ ਅਸੀਂ ਫਿਰ ਇੱਕ ਖਾਸ ਤੇ ਵਿਸ਼ੇਸ਼ ਮੁਲਾਕਾਤ ਦੇ ਤਹਿਤ ਤੁਹਾਡੇ ਨਾਲ ਮੁਲਾਕਾਤ ਕਰਵਾ ਰਹੇ ਹਾਂ ਬਾਬਾ ਰਾਜਾ ਰਾਜ ਸਿੰਘ ਦੀ। ਤਾਂ ਅਸੀਂ तमाम ਉਹਨਾਂ ਮੁੱਦਿਆਂ ਦੇ ਉੱਪਰ ਗੱਲ ਕਰਾਂਗੇ ਜਿਹੜੇ ਸਿੱਖ ਪੰਥ ਦੇ ਲਈ ਹਮੇਸ਼ਾ ਚੱਲਦੇ ਰਹਿੰਦੇ ਨੇ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਵਾਲ ਹੀ ਉੱਥੋਂ ਸ਼ੁਰੂ ਕਰੀਏ ਕਿ ਪੰਜਾਬ ਨੂੰ ਕਿੱਥੇ ਖੜਾ ਦੇਖਦੇ ਹੋ? ਪੰਜਾਬ ਦੀ ਰਾਜਨੀਤੀ ਕੀ ਕਹਿੰਦੀ ਅਕਸਰ? ਦੇਖੋ, ਅੱਜ ਪੰਜਾਬ ਦੇ ਵਿੱਚ ਜਿਹੜੇ ਥਾਂ ਪਰ ਥਾਂ ਧਰਨੇ ਪ੍ਰੋਟੈਸਟ ਹੋ ਰਹੇ ਨੇ,
ਮੋਰਚੇ ਲੱਗ ਰਹੇ ਨੇ, ਲੋਕ ਆਪਣਾ ਹੱਕ ਮੰਗ ਰਹੇ ਨੇ, ਸਰਕਾਰਾਂ ਕੰਨੀ ਕਰਤਰਾਉਂਦੀਆਂ ਨੇ। ਅੱਜ ਅਸੀਂ ਵਿਸ਼ੇਸ਼ ਤੌਰ ਤੇ ਜਿਹੜਾ ਜਿਹੜੀ ਫੈਕਟਰੀ ਆ ਉੱਥੇ ਪਹੁੰਚੇ, ਸ਼ਮੂਲੀਅਤ ਕੀਤੀ ਸੀ। ਅਸੀਂ ਪਹਿਲਾਂ ਤੋਂ ਹੀ ਸਾਰੇ ਜਿੱਥੇ ਵੀ ਮੋਰਚੇ ਲੱਗਦੇ ਨੇ, ਧਰਨੇ ਲੱਗਦੇ ਨੇ, ਅਸੀਂ ਹਾਜ਼ਰ ਹੁੰਦੇ ਹਾਂ। ਚਾਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀ ਦਾ ਬਰਗਾੜੀ ਦਾ ਮੋਰਚਾ ਹੋਵੇ, 328 ਸਰੂਪਾਂ ਦਾ ਮੋਰਚਾ ਅੰਮ੍ਰਿਤਸਰ ਹੋਵੇ, ਕਿਸਾਨੀ ਮੋਰਚਾ ਦਿੱਲੀ ਹੋਵੇ, ਹੋਰ ਵੀ ਖਾਲਸਾ ਵਹੀਰ ਹੋਵੇ, ਕੋਈ ਵੀ ਹੋਵੇ, ਜਿੱਥੇ ਵੀ ਪੰਥ ਦੀ, ਗੁਰੂ ਗ੍ਰੰਥ ਦੀ, ਕਿਸਾਨੀ ਦੀ, ਜ਼ਬਾਨੀ ਦੀ ਗੱਲ ਆਉਂਦੀ ਆ, ਉੱਥੇ ਅਸੀਂ ਹਮੇਸ਼ਾ ਡਟ ਜਾਇਆ ਕਰਦੇ ਹਾਂ। ਅੱਜ ਵੀ ਇਸ ਮੋਰਚੇ ਦੇ ਵਿੱਚ ਆਏ ਆ, ਸ਼ਮੂਲੀਅਤ ਕੀਤੀ ਆ। ਪਹਿਲਾਂ ਵੀ ਹਾਜ਼ਰੀਆਂ ਲਗਵਾਉਂਦੇ ਰਹੇ ਸਿੰਘ ਸਾਹਿਬ ਬਾਬਾ ਚੜ੍ਹਤ ਸਿੰਘ ਦਲ ਪੰਥ ਮੁਖੀ, ਉਹ ਵੀ ਆ ਕੇ ਗਏ ਜਦੋਂ ਸਰਕਾਰ ਨੇ ਜ਼ੁਲਮ ਕਰਿਆ, ਤੇ ਪਹਿਲਾਂ ਵੀ ਆ ਕੇ ਗਏ ਤੇ ਅੱਜ ਵੀ ਇੱਥੇ ਆਏ ਆ। ਕਿ ਅੱਜ ਖੁਸ਼ੀ ਦੀ ਖਬਰ ਮਿਲੀ ਆ ਕਿ ਸਰਕਾਰ ਨੇ ਇਸ ਫੈਕਟਰੀ ਨੂੰ ਬੰਦ ਕਰਨ ਦਾ ਐਲਾਨ ਕਰਤਾ। ਅਸੀਂ ਸਰਕਾਰ ਦਾ ਵੀ ਧੰਨਵਾਦ ਕਰ ਦੇਰ ਆਏ ਦਰੁਸਤ ਆਏ। ਇਹ ਸਾਡਾ ਜਿਹੜਾ ਏਕੇ ਦੇ ਨਾਲ ਇਹ ਜਿਹੜਾ ਮੋਰਚਾ ਜਿੱਤਿਆ ਗਿਆ, ਕਿਸਾਨਾਂ ਦੀ, ਕਿਸਾਨ ਜਥੇਬੰਦੀਆਂ ਦੀ, ਲੋਕਾਂ ਦੀ, ਪੰਥਕ ਜਥੇਬੰਦੀਆਂ ਦੀ, ਪੰਥਕ ਆਗੂਆਂ ਦੇ ਜਿਹੜੇ ਸਿਰ ਜੋੜ ਕੇ ਇੱਥੇ ਬੈਠੇ, ਇਹ ਤਾਂ ਹੀ ਮੋਰਚਾ ਫਤਿਹ ਹੋਇਆ ਨਾ। ਅੱਜ ਹੋਰ ਵੀ ਪੰਜਾਬ ਦੇ ਵਿੱਚ ਬਹੁਤ ਮਸਲੇ ਜਿਹੜੇ ਹੱਲ ਕਰਨ ਵਾਲੇ ਨੇ, ਸਰਕਾਰ ਨੂੰ ਉਹਨਾਂ ਵੱਲ ਧਿਆਨ ਦੇਣਾ ਚਾਹੀਦਾ। ਬਾਈਬਲ ਕਲਾਂ ਦਾ ਮੋਰਚਾ, ਉਹ ਵੀ ਸੰਧਮਾ ਸਾਹਿਬ ਕਹਿ ਗਏ ਸੀ ਕਿ 1.5 ਮਹੀਨੇ ਦੇ ਅੰਦਰ ਅੰਦਰ ਅਸੀਂ ਹੱਲ ਕਰ ਦਾਂਗੇ। ਅੱਜ 3 ਮਹੀਨੇ ਹੋਣ ਵਾਲੇ ਨੇ, ਉਹਨਾਂ 'ਤੇ ਕੋਈ ਗੌਰ ਨਹੀਂ ਕਰ ਰਹੀ ਸਰਕਾਰ। ਜੇ ਆਮ ਪਾਰਟੀ, ਇਹ ਆਮ ਲੋਕਾਂ ਦੀ ਸਰਕਾਰ ਆ, ਫਿਰ ਪਹਿਲ ਦੇ ਆਧਾਰ 'ਤੇ ਮਸਲੇ ਕਿਉਂ ਨਹੀਂ ਹੱਲ ਕੀਤੇ ਜਾਂਦੇ? ਕਿ ਇਹ ਵੀ ਸੈਂਟਰ ਸਰਕਾਰ ਤੋਂ ਉਹਨਾਂ ਦੀਆਂ, ਜੇ ਉਹ ਹੁਕਮ ਕਰਦੇ ਨੇ ਉਹੀ ਇਹ ਕਰਦੇ ਨੇ। ਲੋਕਾਂ ਦੇ ਏਕੇ ਅੱਗੇ ਸਰਕਾਰ ਨੂੰ ਹਮੇਸ਼ਾ ਹੀ ਝੁਕਣਾ ਪੈਂਦਾ। ਤੇ ਹੁਣ ਜਿਹੜਾ ਕੌਮੀ ਮੋਰਚਾ ਚੰਡੀਗੜ੍ਹ ਦੇ ਵਿੱਚ ਲੱਗਿਆ, ਸਾਨੂੰ ਸਾਰੀਆਂ ਨੂੰ, ਜਥੇਬੰਦੀਆਂ ਨੂੰ, ਚਾਹੇ ਉਹ ਕਿਸਾਨ ਜਥੇਬੰਦੀਆਂ ਨੇ, ਪੰਥਕ ਜਥੇਬੰਦੀਆਂ ਨੂੰ ਉੱਧਰਲਾ ਰੁੱਖ ਕਰਨਾ ਚਾਹੀਦਾ। ਜਿਹੜੇ ਸਾਡੇ ਬੰਦੀ ਸਿੰਘ ਨੇ, ਉਹ ਵੀ ਇਸੇ ਤਰ੍ਹਾਂ ਏਕਤਾ ਦੇ ਨਾਲ ਬਾਹਰ ਆਉਣੇ ਨੇ, ਏਕਤਾ ਬਣਾ ਕੇ ਉੱਥੇ ਸੰਜਮ ਦੇ ਨਾਲ ਬੈਠਣਾ ਚਾਹੀਦਾ, ਦ੍ਰਿੜ ਵਿਸ਼ਵਾਸ ਦੇ ਨਾਲ ਬੈਠਣਾ ਚਾਹੀਦਾ, ਤਾਂ ਹੀ ਉਹ ਮੋਰਚੇ ਸਾਰੇ ਹੱਲ ਹੋਣਗੇ। ਤੇ ਪਰ ਅੱਜ ਪੰਜਾਬ ਦੇ ਵਿੱਚ ਜਿਹੜੇ ਸਰਕਾਰ ਹੱਕ ਨਹੀਂ ਦੇ ਰਹੇ, ਉਹ ਹਰ ਪਾਸੇ ਖਲਬਲੀ ਮੱਚੀ ਹੋਈ ਆ। ਚਾਹੇ ਲਥੀਪੁਰੇ ਦਾ ਕਾਂਡ ਹੋਵੇ, ਦੇਖੋ ਸਰਕਾਰ ਨੇ ਉੱਥੇ ਵੀ ਜਿਹੜੇ ਆਪਣੇ 75 ਸਾਲਾਂ ਤੋਂ ਬੈਠੇ ਸੀ ਲੋਕ, ਉਹਨਾਂ ਦੇ ਘਰ ਢਾਹ ਤੇ ਬਗੈਰ ਮਤਲਬ ਤੋਂ, ਉਹਨਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਨੇ। ਜੇ ਸਰਕਾਰਾਂ ਮਸਲੇ ਹੱਲ ਨਹੀਂ ਕਰਦੀਆਂ, ਫਿਰ ਜਿਵੇਂ ਦੂਜੇ ਗਏ ਨੇ, ਬਾਦਲ ਕੇ ਗਏ ਨੇ, ਕੈਪਟਨ ਕੇ ਗਏ ਨੇ, ਗਾਹਾਂ ਆਉਣ ਵਾਲਾ ਸਮਾਂ ਫਿਰ ਲੋਕ ਇਹਨਾਂ ਨੂੰ ਵੀ ਚੱਲਦਾ ਕਰ ਦੇਣਗੇ। ਜੀ, ਤੁਸੀਂ ਕਿਹਾ ਕਿ ਜਿਵੇਂ ਦੂਜੇ ਗਏ ਨੇ, ਬਾਦਲ ਕੇ ਗਏ ਨੇ, ਕੈਪਟਨ ਕੇ ਗਏ ਨੇ, ਇਹਨਾਂ ਨੂੰ ਵੀ ਲੋਕ ਚੱਲਦਾ ਕਰ ਦੇਣਗੇ। ਪਰ ਸਰਕਾਰ ਕਹਿੰਦੀ ਹੈ ਕਿ ਅਸੀਂ ਆਮ ਲੋਕਾਂ ਦੇ ਘਰਾਂ 'ਚੋਂ ਉੱਠੇ ਹਾਂ ਤੇ ਆਮ ਲੋਕਾਂ ਵਾਂਗ ਜੀਵਾਂਗੇ ਤੇ ਆਮ ਲੋਕਾਂ ਵਾਂਗ ਹੀ ਕੰਮ ਕਰਾਂਗੇ। ਭਗਵੰਤ ਮਾਨ ਦੇ ਅਜਿਹੇ ਬਿਆਨ ਆਉਂਦੇ ਨੇ ਅਕਸਰ ਹੀ। ਦੇਖੋ, ਭਗਵੰਤ ਮਾਨ ਜਦੋਂ ਪਹਿਲਾਂ ਸੀਗਾ ਸਰਕਾਰ ਬਣਨ ਤੋਂ, ਉਹ ਤਾਂ ਆਮ ਸੀ। ਧਰਨਿਆਂ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਬੇਅਦਬੀਆਂ ਦੇ ਵਿੱਚ ਵੀ ਗਿਆ ਉਹ, ਤੇ ਆਮ ਲੋਕਾਂ ਦੇ ਵਿੱਚ ਵੀ ਬਹਿੰਦਾ ਰਿਹਾ ਵੀ ਅਸੀਂ ਤੁਹਾਡੇ ਘਰਾਂ ਦੇ ਵਿੱਚੋਂ ਆਮ ਆ। ਪਰ ਜਿਸ ਦਿਨ ਦਾ ਮੁੱਖ ਮੰਤਰੀ ਬਣ ਗਿਆ, ਹੁਣ ਉਹ ਆਮ ਨਹੀਂ ਰਿਹਾ, ਖਾਸ ਬਣ ਗਿਆ। ਹੁਣ ਪਹਿਲਾਂ ਉਹ ਦੂਜੇ ਮੁੱਖ ਮੰਤਰੀਆਂ, ਦੂਜੀਆਂ ਸਰਕਾਰਾਂ ਦੇ ਉੱਤੇ ਆਪਣੇ ਤਵਾ ਲਾਉਂਦਾ ਸੀਗਾ, ਉਹਨਾਂ 'ਤੇ ਟਿੱਪਣੀਆਂ ਕਰਦਾ ਹੁੰਦਾ ਸੀ ਵੀ ਇੰਨੀ ਪੁਲਿਸ ਲੈ ਕੇ, ਫੋਰਸ ਲੈ ਕੇ ਚੱਲਦੇ ਨੇ, ਇਹਨਾਂ ਦੇ ਘਰ ਵਾਲੀਆਂ ਕੋਲੇ ਫੋਰਸ ਹੈ, ਇਹਨਾਂ ਦੇ ਬੱਚਿਆਂ ਕੋਲੇ ਫੋਰਸ ਆ, ਤੇ ਇਹਨਾਂ ਦੇ ਪਰਿਵਾਰਾਂ ਕੋਲੇ ਫੋਰਸ ਆ, ਇਹਨਾਂ ਨੂੰ ਕੀ ਖਤਰਾ। ਹੁਣ ਉਸੇ ਗੱਲ ਨੂੰ ਆਪ ਫੋਲੋ ਕਰ ਰਿਹਾ, ਉਹਨਾਂ ਨੂੰ ਹੀ ਆਪ ਜਿਹੜਾ ਕੁਛ ਪਹਿਲੇ ਮੁੱਖ ਮੰਤਰੀ ਕਰਦੇ ਰਹੇ ਨੇ, ਪਹਿਲੀਆਂ ਸਰਕਾਰਾਂ, ਉਹੀ ਕੁਛ ਆਪ ਕਰਨ ਲੱਗ ਗਿਆ। ਆਪ ਡਰਦਾ ਨਹੀਂ ਜਾਂਦਾ, 500 ਬੰਦਾ ਸਿਕਿਉਰਿਟੀ ਦਾ ਆਪ ਰੱਖ ਰਿਹਾ। ਕੀ ਖਤਰਾ ਇਹਨਾਂ ਲੋਕਾਂ 'ਚੋਂ ਹੋ ਗਿਆ, ਇਹਨਾਂ ਤੋਂ ਖਤਰਾ ਮਹਿਸੂਸ ਹੋਣ ਲੱਗਾ ਉਹਨੂੰ। ਉਹ ਹੁਣ ਆਮ ਨਹੀਂ ਰਿਹਾ, ਉਹ ਖਾਸ ਬਣ ਗਿਆ। ਇਸ ਕਰਕੇ ਮੇਰੀ ਅਪੀਲ ਆ ਭਗਵੰਤ ਮਾਨ ਨੂੰ ਵੀ ਉਹ ਤੂੰ ਆਮ, ਖਾਸ ਤੋਂ ਆਮ ਬਣ। ਜੇ ਤੈਨੂੰ ਲੋਕਾਂ ਨੇ ਬਣਾਇਆ, 92 ਬੰਦੇ ਜਿੱਤਿਆਏ ਨੇ, ਕਾਹਦੀ ਖਾਤਰ ਜਿੱਤਿਆ ਨੇ? ਵੀ ਸਾਡੇ ਕੰਮ ਕਰਨਗੇ। ਤੁਸੀਂ ਤਾਂ ਜਮੀ ਪਾਣੀ 'ਚ ਬਹਿ ਗਏ। ਪਹਿਲੇ ਦੇ ਆਧਾਰ 'ਤੇ ਭਗਵੰਤ ਮਾਨ ਨੂੰ ਲੋਕਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਨੇ। ਆਮ ਪਬਲਿਕ ਦੇ ਵਿੱਚ ਆਉਣਾ ਚਾਹੀਦਾ, ਕੋਈ ਡਰਨਾ ਨਹੀਂ ਚਾਹੀਦਾ, ਕਿਉਂਕਿ ਇੱਥੋਂ ਹੀ ਚੁਣ ਕੇ ਇਹਨਾਂ ਨੇ ਭੇਜਿਆ। ਜੇ ਨਹੀਂ ਆਊਗਾ, ਨਹੀਂ ਗੱਲ ਸੁਣੂਗਾ, ਫਿਰ ਲੋਕ ਤਿਆਰ ਬੈਠੇ ਨੇ ਇਹਨੂੰ ਚੱਲਦਾ ਕਰਨ ਨੂੰ। ਜੇ ਅਸੀਂ ਗੱਲ ਕਰੀਏ, ਭਾਈ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਤੁਸੀਂ ਰਹੇ ਹੋ। ਭਾਈ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਨੌਜਵਾਨੀ ਨੂੰ ਸਿੱਧੇ ਰਸਤੇ 'ਤੇ ਪਾ ਰਹੇ ਨੇ, ਅੰਮ੍ਰਿਤ ਛਕਾ ਰਹੇ ਨੇ, ਪਰ ਉੱਥੇ ਸ਼੍ਰੋਮਣੀ ਕਮੇਟੀ ਨੂੰ ਆਜ਼ਾਦ ਕਰਾਉਣ ਦੀਆਂ ਵੀ ਗੱਲਾਂ ਕਰ ਰਹੇ ਨੇ। ਤੁਸੀਂ ਕੀ ਮੰਨਦੇ ਹੋ? ਦੇਖੋ, ਉਹ ਬਹੁਤ ਧੰਨਵਾਦ ਆ ਭਾਈ ਸਾਹਿਬ ਦਾ, ਜਿਹੜਾ ਪੰਜਾਬ ਦੇ ਵਿੱਚ ਆ ਕੇ ਜਿੱਦਣ ਦੇ ਉਹ ਆਏ ਨੇ, ਉਦਣ ਦੇ ਹਜ਼ਾਰਾਂ ਨੌਜਵਾਨ ਜਿਹੜੇ ਨਸ਼ੇ ਦੇ ਵਿੱਚ ਬਿਲਕੁਲ ਗਲਤਾਨ ਸੀ, ਉਹ ਇੱਕਦਮ ਉਹਨਾਂ ਦਾ ਜੀਵਨ ਬਦਲ ਗਿਆ। ਉਹ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਗਏ। ਦੇਖੋ ਕਿੱਡਾ ਵੱਡਾ ਹਲਾਰਾ। ਜਿਹੜਾ ਕੰਮ ਸਰਕਾਰਾਂ ਦਾ ਸੀ, ਸਰਕਾਰਾਂ ਹਿੱਕ ਥਾਪੜਦੀਆਂ ਨੇ ਵੀ ਅਸੀਂ ਨਸ਼ੇ ਬੰਦ ਕਰਾ ਦਿਆਂਗੇ, ਉਹਨਾਂ ਦਾ ਨਸ਼ੇ ਬਿਲਕੁਲ ਨਹੀਂ ਬੰਦ ਹੋਏ। ਉਸੇ ਤਰ੍ਹਾਂ ਸਰਿਆਂ ਪੰਜਾਬ ਦੇ ਵਿੱਚ ਨਸ਼ਾ ਵਿਕ ਰਿਹਾ।
ਭਾਈ ਅਮਰਤਪਾਲ ਸਿੰਘ ਨੇ ਆ ਕੇ ਇੱਕ ਮੁਹਿੰਮ ਚਲਾਤੀ ਭਾਈ ਗੁਰਭਾਈ ਦੀ। ਉਹਦੇ ਤਹਿਤ ਜਿਹੜੇ ਨੌਜਵਾਨ ਨੇ ਇੱਕ ਬੋਲ 'ਤੇ ਆਪਣਾ ਨਸ਼ਾ ਛੱਡ ਕੇ ਖਾਲਸਾ ਵਹੀਰ ਦੇ ਵਿੱਚ ਸ਼ਾਮਲ ਹੋਏ ਰਹੇ ਨੇ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਰਹੇ ਨੇ। ਕਈ ਤੁਸੀਂ ਦੇਖੇ ਹੀ ਆ ਕਿੰਨੇ ਮਾਵਾਂ ਦੇ ਪੁੱਤ ਬਚ ਗਏ, ਉਹ ਤਾਂ ਅਸੀਂ ਦਿੰਦੀਆਂ ਨੇ ਨਾ। ਅਤੇ ਅਸੀਂ ਕਹਿੰਦੇ ਹਾਂ ਬਹੁਤ ਚੰਗੀ ਗੱਲ ਆ। ਅਤੇ ਇਹੋ ਜਿਹੇ ਹੋਰ ਵੀ ਜਿਹੜੀ ਨੌਜਵਾਨੀ ਆ ਉਹ ਨਸ਼ਾ ਛੱਡ ਕੇ ਖਾਲਸਾ ਪੰਥ ਦੇ ਵਿੱਚ ਸ਼ਾਮਲ ਹੋਵੇ, ਆਪਣੇ ਜੀਵਨ ਨੂੰ ਚੰਗੇ ਤਰੀਕੇ ਨਾਲ ਜਿਉਵੇਂ, ਅਤੇ ਭਾਈ ਅਮਰਤਪਾਲ ਸਿੰਘ ਵਰਗੇ ਹੋਰ ਵੀ ਸਾਡੇ ਯੋਧੇ ਆਉਣ ਪੰਜਾਬ ਨੂੰ ਵਿਸਰਾਉਣ ਵਾਸਤੇ। ਤੁਸੀਂ ਅਮਰਤਪਾਲ ਸਿੰਘ ਦੀ ਗੱਲ ਕਰੀਏ, ਅਮਰਤਪਾਲ ਸਿੰਘ SGPC ਦੀ ਵੀ ਗੱਲ ਕਰਦੇ ਨੇ ਕਿ ਉਹਨੂੰ ਆਜ਼ਾਦ ਕਰਾਉਣਾ ਚਾਹੀਦਾ, ਪਰ ਅਸੀਂ ਫਰੰਟ ਦੇ ਉੱਪਰ ਨਹੀਂ ਆਉਣਾ ਚਾਹੁੰਦੇ। ਤੁਹਾਨੂੰ ਕੀ ਲੱਗਦਾ ਕਿ ਜਿਹੜੀ ਪੰਜਾਬ ਦੀ ਪੰਥਕ ਧਿਰ ਆ ਉਸ ਨੂੰ ਕੋਈ ਫਰੰਟ ਤਿਆਰ ਕਰਨਾ ਚਾਹੀਦਾ? ਜ਼ਰੂਰ, ਫਰੰਟ ਸਭ ਤਿਆਰ ਨੇ। ਗੱਲ ਤਾਂ ਇਹ ਹੈ ਵੀ ਜੇ ਸੈਂਟਰ ਸਰਕਾਰ SGPC ਦੀਆਂ ਚੋਣਾਂ ਕਰੂ, ਗੱਲ ਤਾਂ ਫਿਰ ਬਣਨੀ ਆ ਨਾ, ਫਿਰ ਹੀ ਇਲੈਕਸ਼ਨ ਲੜਿਆ ਜਾਊਗਾ। ਤਿਆਰ ਪਰ ਤਿਆਰ ਬੈਠੇ ਹਾਂ ਅਸੀਂ, ਸਾਰੀਆਂ ਪੰਥਕ ਜਥੇਬੰਦੀਆਂ ਤਿਆਰ ਪਰ ਤਿਆਰ ਬੈਠੀਆਂ ਨੇ। 12 ਸਾਲ ਹੋ ਗਏ ਆ, ਇਲੈਕਸ਼ਨ ਨਹੀਂ ਹੋ ਰਹੇ। ਕਿਉਂ? ਬਾਦਲ ਧੜਾ ਕਾਬਜ ਆ, ਇਹ RSS ਦੇ ਬੰਦੇ ਨੇ ਸਾਰੇ, ਮੋਦੀ ਨਾਲ ਗੰਢ ਤੋਪਾ ਉਹਨਾਂ ਨੂੰ ਕਹਿ ਦਿੰਦੇ ਨੇ। ਸਾਲ ਬਾਅਦ ਆਪਦਾ ਪ੍ਰਧਾਨ ਬਦਲ ਦਿੰਦੇ ਨੇ ਆਪਦੀ ਮਰਜ਼ੀ ਨਾਲ, ਸਾਰਾ ਕੁਛ ਆਪ ਹੀ ਕਰੀ ਜਾਂਦੇ ਨੇ। ਜੇ ਇਲੈਕਸ਼ਨ ਨਹੀਂ ਹੋਣ ਦਿੰਦੇ, ਬਾਦਲ ਨਹੀਂ ਹੋਣ ਦਿੰਦਾ ਇਲੈਕਸ਼ਨ। ਬਾਦਲ ਆ ਕੇ ਤੁਸੀਂ ਬਿਆਨ ਸੁਣਿਆ ਵੀ ਇਲੈਕਸ਼ਨ ਹੋਵੇ? ਉਹਨੂੰ ਪਤਾ ਵੀ ਜੇ ਇਲੈਕਸ਼ਨ ਹੋ ਗਈ ਅਸੀਂ ਇੱਥੇ ਰਹਿਣਾ ਕਿਉਂ ਨਹੀਂ। ਜਿਸ ਤਰ੍ਹਾਂ ਪੰਜਾਬ ਦੇ ਲੋਕਾਂ ਨੇ ਰਾਜਨੀਤੀ ਦੇ ਵਿੱਚੋਂ ਇਹਨਾਂ ਨੂੰ ਬਿਲਕੁਲ ਸਾਫ਼ ਕਰਤਾ, ਇਸੇ ਤਰ੍ਹਾਂ ਗੁਰੂ ਘਰਾਂ ਦੇ ਵਿੱਚੋਂ ਵੀ ਜਿਹੜੇ ਪੰਥਕ ਨੁਮਾਇੰਦੇ ਨੇ, ਸਿੱਖ ਨੇ, ਉਹ ਇਹਨਾਂ ਨੂੰ ਚੱਲਦਾ ਕਰਨ ਨੂੰ ਤਿਆਰ ਬੈਠੇ ਨੇ। ਇਲੈਕਸ਼ਨ ਹੋਵੇ ਸਹੀ। ਅਤੇ ਭਾਈ ਸਾਹਿਬ ਜੇ ਇਲੈਕਸ਼ਨ ਦਾ ਐਲਾਨ ਹੁੰਦਾ, ਭਾਈ ਅਮਰਤਪਾਲ ਸਿੰਘ ਨੂੰ ਇਹ ਤਹਈਆ ਕਰਨਾ ਚਾਹੀਦਾ। ਜਿੰਨੇ ਵੀ ਪੰਥਕ ਜਥੇਬੰਦੀਆਂ ਨੇ, ਧੜੇ ਬੰਦੀਆਂ ਨੇ, ਜਿਸ ਤਰ੍ਹਾਂ ਪਾਰਟੀਆਂ ਨੇ, ਉਹਨਾਂ ਨੂੰ ਸਾਰਿਆਂ ਨੂੰ ਏਕਤਾ ਦੇ ਵਿੱਚ ਲਿਆ ਕੇ ਬਾਦਲ ਦੇ ਖਿਲਾਫ ਇੱਕ ਪਲੇਟਫਾਰਮ ਕਰਕੇ ਸਾਂਝਾ ਮੋਰਚਾ ਬਣਾ ਕੇ ਉਹ ਸਾਰੇ ਮੈਦਾਨ ਦੇ ਵਿੱਚ ਉਤਾਰਨੇ ਚਾਹੀਦੇ ਤਾਂ ਕਿ ਅਸੀਂ ਬਾਦਲ ਨੂੰ ਸ਼ਿਕਸਤ ਦੇ ਸਕੀਏ। ਪਿਛਲੇ ਦਿਨੀ ਅਸੀਂ ਕੁੱਕੀ ਗਿੱਲ ਦੀ ਇੰਟਰਵਿਊ ਸੁਣਦੇ ਹਾਂ, ਜਿਹੜੇ ਕਿ ਸੰਘਰਸ਼ ਦੇ ਕਾਫੀ ਵੱਡੇ ਯੋਧੇ ਨੇ, ਜਿਨ੍ਹਾਂ ਨੇ ਸੰਘਰਸ਼ ਲੜਿਆ, ਅਜਿਹਾ ਸੰਘਰਸ਼ ਲੜਿਆ ਕਿ ਜਿਹੜਾ ਦੁਨੀਆ ਭਰ ਤੱਕ ਯਾਦ ਰਹੂਗਾ। ਪਰ ਉਹਨਾਂ ਵੱਲੋਂ ਵੀ ਕਾਫੀ ਬਿਆਨਬਾਜ਼ੀਆਂ ਕੀਤੀਆਂ ਜਾ ਰਹੀਆਂ ਨੇ, ਕੁੱਕੀ ਗਿੱਲ ਦੇ ਵੱਲੋਂ ਵੀ। ਕਾਹਦੀਆਂ? ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹ ਲੋਕ ਕੀ ਗੱਲਾਂ ਕਰਦੇ ਨੇ ਜਿਨ੍ਹਾਂ ਦਾ ਕੋਈ ਇਤਿਹਾਸ ਹੀ ਨਹੀਂ। ਸਾਡਾ ਤਾਂ ਇਤਿਹਾਸ ਸਾਡੀ ਪਿੱਠ 'ਤੇ ਖੜ੍ਹਾ ਹੈਗਾ। ਦੇਖੋ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਨੇ ਉਹਨਾਂ ਨੂੰ ਸਾਰਾ ਜੱਗ ਜਾਣਦਾ, ਅਤੇ ਜਿਹੜੇ ਕਰ ਰਹੇ ਨੇ ਉਹ ਵੀ ਲੋਕਾਂ ਦੇ ਸਾਹਮਣੇ ਨੇ। ਪਹਿਲਾਂ ਤਾਂ ਗੱਲਾਂ ਸੁਣਦੇ ਹੁੰਦੇ ਸੀ, ਹੁਣ ਤਾਂ ਮੀਡੀਆ ਆ ਗਿਆ, ਹਰੇਕ ਦੇ ਵੀ ਕਿਹੜਾ ਕੀ ਕਰ ਰਿਹਾ ਸਾਹਮਣੇ ਸਾਰਾ ਕੁਛ ਆ ਜਾਂਦਾ, ਬਾਇਓਡਾਟਾ। ਅਤੇ ਚੰਗਾ, ਮੈਂ ਕਹਿੰਦਾ ਵੀ ਸਾਰਿਆਂ ਨੂੰ ਪੰਜਾਬ ਨੂੰ ਬਚਾਉਣ ਵਾਸਤੇ, ਨੌਜਵਾਨੀ ਕਿਸਾਨੀ ਨੂੰ ਬਚਾਉਣ ਵਾਸਤੇ ਸਾਨੂੰ ਹੰਭਲੇ ਮਾਰਨੇ ਚਾਹੀਦੇ ਨੇ, ਏਕਤਾ ਦੇ ਵਿੱਚ ਆਉਣਾ ਚਾਹੀਦਾ। ਜਿਹੜੇ ਪੰਥ ਦਰਦੀ ਲੋਕ ਨੇ, ਉਹਨਾਂ ਨੂੰ, ਪੰਜਾਬ ਦੇ ਰਖਵਾਲੇ ਨੇ, ਉਹਨਾਂ ਨੂੰ ਸਾਰਿਆਂ ਨੂੰ ਇੱਕ ਮੰਚ 'ਤੇ ਇਕੱਤਰ ਹੋਣਾ ਚਾਹੀਦਾ ਤਾਂ ਕਿ ਜਿਹੜੇ ਸਾਡੇ ਪੰਜਾਬ ਵਿਰੋਧੀ ਆਪਣੇ ਸਰਕਾਰਾਂ ਨੇ ਜਾਂ ਹੋਰ ਏਜੰਸੀਆਂ ਨੇ, ਅਸੀਂ ਉਹਨਾਂ ਨੂੰ ਭਾਜ ਦੇ ਸਕੀਏ। ਪੰਜਾਬ ਨੂੰ ਬਚਾਉਣ ਵਾਸਤੇ ਸਾਨੂੰ ਇੱਕ ਮੰਚ 'ਤੇ ਇਕੱਤਰ ਹੋਣਾ ਹੀ ਪੈਣਾ, ਚਾਹੇ ਉਹ ਪੰਥਕ ਜਥੇਬੰਦੀ ਨੇ, ਚਾਹੇ ਕਿਸਾਨ ਆਗੂ ਨੇ। ਸਾਰਿਆਂ ਨੂੰ ਜਿਹੜੇ ਪੰਥ ਦੇ ਦਰਦ ਨੂੰ ਮਹਿਸੂਸ ਕਰਦੇ ਨੇ ਉਹ ਏਕੇ ਦੇ ਵਿੱਚ ਆਉਣ, ਫਿਰ ਪੰਜਾਬ ਬਚ ਸਕਦਾ। ਤੁਸੀਂ ਇੱਕ ਸਵਾਲ ਹੋਰ ਆ ਜਿਹੜਾ ਕਿ ਸਿੱਖ ਦੀ ਪਰਿਭਾਸ਼ਾ ਕੀ ਆ, ਸਿੱਖ ਨੂੰ ਕੀ ਮੰਨਿਆ ਜਾਵੇ? ਕਿਉਂਕਿ ਸਿੱਖ ਨੂੰ ਕਾਫੀ ਲੋਕ ਡਿਫੈਂਡ ਕਰਦੇ ਰਹਿੰਦੇ ਨੇ। ਜੇਕਰ ਅਸੀਂ ਕਈ ਆਗੂਆਂ ਦੇ ਮੂੰਹੋਂ ਇਹ ਸੁਣਿਆ ਕਿ ਸਿੱਖ ਬਾਗੀ ਨੇ, ਅਤੇ ਕਈ ਆਗੂ ਕਹਿੰਦੇ ਨੇ ਸਿੱਖ ਜਾਂ ਬਾਦਸ਼ਾਹ ਨੇ, ਅਤੇ ਜਾਂ ਫਿਰ ਬਾਗੀ ਨੇ, ਅਤੇ ਕਈ ਆਗੂ ਇਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਸਿੱਖ ਗੁਲਾਮ ਆ। ਤੁਸੀਂ ਕੀ ਮੰਨਦੇ ਹੋ? ਦੇਖੋ, ਜਿਹੜਾ ਸਿੱਖ ਆ ਉਹ ਬਾਗੀ ਆ ਜਾਂ ਬਾਦਸ਼ਾਹ। ਬਾਗੀ ਦਾ ਮਤਲਬ ਵੀ ਉਹੀ ਬਾਗੀ ਹੁੰਦਾ ਜਿਹੜਾ ਆਪਦੇ ਆਪ ਨੂੰ ਗੁਲਾਮ ਮਹਿਸੂਸ ਕਰੇ। ਅੱਜ ਜੇ ਸਰਕਾਰਾਂ ਤੋਂ ਸਿੱਖ ਗੁਲਾਮੀ ਮਹਿਸੂਸ ਕਰਦੇ ਨੇ, ਫਿਰ ਉਹ ਬਾਗੀ ਹੋ ਜਾਂਦੇ। ਜਦੋਂ ਹੱਕ ਮੰਗਦੇ ਨੇ ਉਹਨਾਂ ਨੂੰ ਬਾਗੀ ਕਿਹਾ ਜਾਂਦਾ। ਅਤੇ ਬਾਦਸ਼ਾਹ ਅਸੀਂ ਤਾਂ ਮੰਨਦੇ ਹਾਂ ਵੀ ਜਿੱਥੇ ਮਰਜ਼ੀ ਵਿਚਰੀ, ਸਾਨੂੰ ਕੋਈ ਰੋਕ ਟੋਕ ਵਾਲਾ ਹੈ ਹੀ ਨਹੀਂ। ਅਸੀਂ ਬਾਦਸ਼ਾਹੀ ਭੋਗੇ। ਬੰਦਾ ਸਿੰਘ ਬਹਾਦਰ ਨੇ ਖਾਲਸਾ ਰਾਜ ਲਿਆਂਦਾ ਇੱਥੇ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਅਸੀਂ 40 ਸਾਲ ਭੋਗਿਆ, ਫਿਰ ਅਸੀਂ ਕਿਵੇਂ ਭੁੱਲ ਜਾਈਏ? ਸਤਿਗੁਰਾਂ ਨੇ ਸਾਨੂੰ ਬਾਦਸ਼ਾਹੀ ਬਖਸ਼ੀ ਆ ਅਤੇ ਰਾਜੇ ਬਣਾਇਆ। ਅਤੇ ਜਿਹੜਾ ਸਿੱਖ ਆ ਉਹ ਸਿੱਖ ਦੀ ਮਤਲਬ ਵੀ ਹਮੇਸ਼ਾ ਸਿੱਖਦੇ ਰਹਿਣਾ, ਆਪਦੇ ਆਪ ਨੂੰ ਗੁਰੂ ਨੂੰ ਸਮਰਪਿਤ, ਜਿਹੜਾ ਗੁਰੂ ਦਾ ਵਚਨ ਮੰਨੇ, ਗੁਰੂ ਦਾ ਹੁਕਮ ਮੰਨੇ, ਗੁਰੂ ਦੇ ਭੈ ਦੇ ਵਿੱਚ ਰਹੇ, ਗੁਰੂ ਤੋਂ ਸਿੱਖਦਾ ਹੀ ਰਹੇ, ਉਹਨੂੰ ਸਿੱਖ ਕਿਹਾ ਜਾਂਦਾ। ਸਿੱਖਣਾ ਉਹੀ ਅਸਲ ਸਿੱਖ ਆ। ਜਿਹੜਾ ਗੁਰੂ ਤੋਂ ਉਲਟ ਚੱਲੇ ਉਹਨੂੰ ਅਸੀਂ ਸਿੱਖ ਨਹੀਂ ਮੰਨਦੇ। ਅੱਜ ਕਾਫੀ ਅਜਿਹੇ ਲੋਕ ਵੀ ਨੇ ਜਿਹੜੇ ਲੋਕ ਇਹ ਕਹਿੰਦੇ ਨੇ, ਤੁਸੀਂ ਜਿਵੇਂ ਹੁਣ ਕਿਹਾ ਕਿ ਜਿਹੜੇ ਗੁਲਾਮ ਨੇ
ਉਹੀ ਬਾਗੀ ਹੁੰਦੇ ਨੇ। ਪਰ ਇੱਕ ਪਾਸੇ ਤੁਸੀਂ ਵੀ ਕਹਿ ਰਹੇ ਹੋ ਕਿ ਅਸੀਂ ਬਾਦਸ਼ਾਹਾਂਗੇ ਜਿੱਥੇ ਮਰਜੀ ਜਾ ਕੇ ਬੋਲੀਏ, ਫਿਰ ਗੁਲਾਮੀ ਕਿੱਥੇ ਰਹੇਗੀ? ਕਿੱਥੇ ਮਹਿਸੂਸ ਕਰਦੇ ਹੋ ਗੁਲਾਮੀ? ਦੇਖੋ ਖਾਲਸਾ ਜਿਹੜਾ ਉਹ ਤਾਂ ਜਿਹੜਾ ਨਿਹੰਗ ਸਿੰਘ ਫੌਜ ਆ ਉਹ ਤਾਂ ਹਮੇਸ਼ਾ ਵਿਚਰਦੀ ਆ ਖਾਲਸਾ ਬਾਦਸ਼ਾਹੀ ਤੌਰ ਤੇ, ਜਿੱਥੇ ਮਰਜੀ ਝੰਡੇ ਮੁੰਗੇ ਸਤਿਗੁਰੂ ਸਾਨੂੰ ਬਖਸ਼ਿਸ਼ ਕੀਤੇ ਨੇ ਤੇ ਕੋਈ ਰੋਕ ਟੋਕ ਨਹੀਂ ਹੈ। ਪਰ ਜਿਹੜਾ ਇੱਥੋਂ ਦਾ ਅੱਜ ਲੋਕਤੰਤਰ ਦਾ ਰਾਜ ਆ, ਅੱਜ ਲੋਕਾਂ ਜਿਹੜੀ ਸਰਕਾਰ ਆ ਇੱਥੇ ਉਹ ਲੋਕਾਂ ਦੁਆਰਾ ਵੋਟਾਂ ਪਾ ਕੇ ਚੁਣੀ ਜਾਂਦੀ ਆ ਤੇ ਇੱਥੇ ਸਾਡੇ ਨਾਲ ਕਈ ਧੱਕੇ ਹੋ ਰਹੇ। ਜਿਸ ਤਰ੍ਹਾਂ ਸਾਡੇ ਬੰਦੀ ਸਿੰਘ ਅੰਦਰ ਨੇ, ਉਹ ਹੁਣ ਸਰਕਾਰਾਂ ਹੀ ਛੱਡ ਸਕਦੀਆਂ ਨੇ ਨਾ। ਜਦੋਂ ਉਹਨਾਂ ਨੇ ਸਜ਼ਾਵਾਂ ਭੁਗਤ ਲਈਆਂ ਫਿਰ ਵੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ। ਸਰਕਾਰ ਦੇ ਸਾਡੇ ਨਾਲ ਦੂਹਰੇ ਮਾਪਦੰਡ ਬਣਾਏ ਜਾ ਰਹੇ ਨੇ। ਜਿਹੜਾ ਜਦੋਂ ਭਾਰਤ ਦੇ ਟੁਕੜੇ ਹੋਏ ਨੇ, ਪੰਜਾਬ ਦੇ ਟੁਕੜੇ ਹੋਏ ਨੇ, ਭਾਰਤ ਦੇ ਤਾਂ ਕਿਹੜੇ ਟੁਕੜੇ ਹੋਣੇ ਸੀ ਉਦੋਂ? ਉਸ ਵੇਲੇ ਜਿਹੜੇ ਸਿੱਖ ਸੀ, ਬਲਦੇਵ ਸਿੰਘ ਵਰਗੇ, ਮਾਸਟਰ ਤਾਰਾ ਸਿੰਘ ਵਰਗੇ, ਉਹਨਾਂ ਨੂੰ ਵਰਗਲਾ ਲਿਆ ਗਿਆ। ਉਹਨਾਂ ਨੂੰ ਨਹਿਰੂ ਵਰਗਿਆਂ ਨੇ ਕਿਹਾ ਵੀ ਅਸੀਂ ਤੁਹਾਨੂੰ ਬਰਾਬਰ ਦੇ ਅਧਿਕਾਰ ਦੇਵਾਂਗੇ, ਸਾਡੇ ਨਾਲ ਰਹੋ। ਚਲੋ ਉਹਨਾਂ ਦੀਆਂ ਗੱਲਾਂ 'ਚ ਆ ਗਏ, ਫਿਰ ਪਛਤਾਏ ਉਹ, ਅਤੇ ਅੱਜ ਤੱਕ ਅਸੀਂ ਪਛਤਾ ਰਹੇ ਹਾਂ। ਜੇ ਸਰਕਾਰਾਂ ਸਾਨੂੰ ਬਰਾਬਰ ਦੇ ਹੱਕ ਦੇਣ ਫਿਰ ਅਸੀਂ ਬਾਗੀ ਨਾ ਹੋਈਏ, ਫਿਰ ਅਸੀਂ ਜੇ ਹੱਕ ਮੰਗ ਲਈਏ ਫਿਰ ਤਾਂ ਅਸੀਂ ਅੱਤਵਾਦੀ ਹਾਂ, ਬਾਗੀ ਹਾਂ। ਜੇ ਅਸੀਂ ਬਾਰਡਰ ਦੇ ਉੱਤੇ ਸਾਡੇ ਸਿੱਖ ਨੌਜਵਾਨ ਉੱਥੇ ਜਾ ਕੇ ਦੂਜੇ ਦੇਸ਼ ਦੀਆਂ ਫੌਜਾਂ ਦਾ ਮੂੰਹ ਤੋੜ ਜਵਾਬ ਦਿੰਦੇ ਨੇ, ਜਿਵੇਂ ਪਿੱਛੇ ਚਾਈਨਾ ਦਾ ਦਿੱਤਾ, ਫਿਰ ਅਸੀਂ ਪੰਜਾਬ ਦੇ ਬਹਾਦਰ ਹਾਂ, ਸੂਰਵੀਰ ਹਾਂ। ਜੇ ਹੱਕ ਮੰਗ ਲਈ ਫਿਰ ਅਸੀਂ ਬਾਗੀ ਤੇ ਅੱਤਵਾਦੀ ਹਾਂ। ਆਖਰ ਦੇ ਵਿੱਚ ਇੱਕ ਸਵਾਲ ਆ ਜਿਹੜਾ ਕਿ ਬੜਾ ਵੱਡਾ ਮੀਡੀਆ ਦਾ ਵੀ ਚਰਚਾ ਬਣਿਆ ਰਿਹਾ, ਹਰ ਇੱਕ ਦੀ ਜ਼ੁਬਾਨ ਤੇ ਆ ਗਿਆ ਉਹ ਸਵਾਲ ਕਿ ਸਿੱਖਾਂ ਨੂੰ ਹੈਲਮਟ ਪਾਉਣ ਦੇ ਲਈ ਕਿਹਾ ਗਿਆ ਸਰਕਾਰ ਦੇ ਵੱਲੋਂ। ਇੱਕ ਬੜੇ ਵੱਡੇ ਵਿਦਵਾਨ ਦੇ ਵੱਲੋਂ ਵੀ ਇਹ ਗੱਲ ਕਹੀ ਗਈ, ਜਿਹਨੇ ਅਨੇਕਾਂ ਕਿਤਾਬਾਂ ਆ ਗਈਆਂ ਕਿ ਸਿੱਖਾਂ ਨੂੰ ਠੰਡ ਲੱਗਦੀ ਆ, ਇਸੇ ਕਰਕੇ ਹੈਲਮਟ ਪਾਉਣ ਦੀ ਆਗਿਆ ਦਿੱਤੀ ਗਈ ਆ। ਬਿਲਕੁਲ ਨਹੀਂ ਸਾਨੂੰ ਲੋੜ ਹੈਗੀ ਹੈਲਮਟ ਦੀ। ਸਾਨੂੰ ਆ ਜਿਹੜੀ ਦਸਤਾਰ ਆ ਸਾਡੀ ਇਹੀ ਹੈਲਮਟ ਆ। ਸਾਨੂੰ ਸਤਿਗੁਰਾਂ ਨੇ ਦਸਤਾਰਾਂ ਬਖਸ਼ੀਆਂ, ਸਰਦਾਰੀ ਬਖਸ਼ਿਸ਼ ਕੀਤੀ ਆ, ਸਾਨੂੰ ਹੈਲਮਟ ਨਹੀਂ ਬਖਸ਼ਿਸ਼ ਕੀਤੇ। ਜੇ ਹੈਲਮਟ ਦਿੱਤੇ ਹੁੰਦੇ ਫਿਰ ਸਤਿਗੁਰੂ ਵੀ ਪਵਾ ਸਕਦੇ ਸੀ। ਉਦੋਂ ਕਿਹੜਾ ਹੈਲਮਟ ਨਹੀਂ ਸੀਗੇ, ਉਦੋਂ ਕਿਹੜਾ ਲੋਹੇ ਦੇ ਟੋਪ ਨਹੀਂ ਸੀਗੇ, ਉਦੋਂ ਵੀ ਸੀਗੇ। ਪਰ ਗੁਰੂ ਨੇ ਸਾਨੂੰ ਦਸਤਾਰਾਂ ਬੁੰਗੇ ਬਖਸ਼ਿਸ਼ ਕੀਤੇ ਨੇ, ਹੈਲਮਟ ਦੀ ਲੋੜ ਨਹੀਂ। ਅਤੇ ਜਿਹੜੀ ਸਿੱਖ ਫੌਜ ਆ, ਰੈਜੀਮੈਂਟਾਂ ਨੇ, ਉਹਨਾਂ ਨੂੰ ਇਹ ਤੈਅ ਕਰਨਾ, ਸਰਕਾਰ ਨੂੰ ਸਾਫ਼ ਤੌਰ 'ਤੇ ਜਵਾਬ ਦੇਣਾ ਚਾਹੀਦਾ ਵੀ ਸਾਨੂੰ ਲੋੜ ਨਹੀਂ ਤੁਹਾਡੇ ਲੋਹੇ ਦੇ ਟੋਪਾਂ ਦੀ, ਹੈਲਮਟਾਂ ਦੀ। ਸਾਨੂੰ ਗੁਰੂ ਨੇ ਦਸਤਾਰ ਬਖਸ਼ਿਸ਼ ਕੀਤੀ ਹੈ। ਅਤੇ ਹੁਣ ਤੱਕ ਵੀ ਪੁਰਾਣੇ ਸਮੇਂ ਤੋਂ ਲੈ ਕੇ ਹੁਣ ਤੱਕ ਅੱਜ ਤੱਕ ਵੀ ਜਿਹੜੇ ਸਰਦਾਰ ਨੇ ਉਹ ਇਹ ਦਸਤਾਨਾ ਬੰਨ੍ਹ ਕੇ ਜੰਗ ਯੁੱਧ ਲੜਦੇ ਰਹੇ ਨੇ ਅਤੇ ਬਾਰਡਰਾਂ 'ਤੇ ਵੀ ਇਹ ਪੱਗ ਦੇ ਨਾਲ ਹੀ ਲੜਾਈਆਂ ਲੜੀਆਂ ਨੇ ਅਤੇ ਜਿੱਤੀਆਂ ਵੀ ਨੇ। ਅਤੇ ਆਉਣ ਵਾਲੇ ਦੇ ਵਿੱਚ ਇਸੇ ਤਰ੍ਹਾਂ ਇਹ ਪੱਗ ਦੀ ਸ਼ਾਨ ਬਰਕਰਾਰ ਹੋਊਗੀ, ਇਸੇ ਤਰ੍ਹਾਂ ਜਿੱਤਦੇ ਰਹਾਂਗੇ। ਜੇ ਅਸੀਂ ਟੋਪ ਪਾ ਲਏ ਫਿਰ ਨਹੀਂ ਅਸੀਂ ਕੁਝ ਜਿੱਤ ਸਕਦੇ, ਫਿਰ ਤਾਂ ਅਸੀਂ ਸਮਝੋ ਸਾਡਾ ਜਿਹੜਾ ਹੈਗਾ ਪਤਨ ਸ਼ੁਰੂ ਹੋ ਗਿਆ। ਇਸ ਕਰਕੇ ਸਾਨੂੰ ਕੋਰੀ ਨਾ ਕਰਨੀ ਚਾਹੀਦੀ ਹੈ ਜਿਹੜੀ ਸਿੱਖ ਪਲਟਣਾ ਫੌਜ ਦੀ, ਵੀ ਸਾਨੂੰ ਇਹ ਨਹੀਂ ਚਾਹੀਦੇ। ਸਾਨੂੰ ਦਸਤਾਰ ਹੀ ਸਾਨੂੰ ਗੁਰੂ ਨੇ ਬਖਸ਼ ਕੀਤੀ ਆ। ਜਿਹੜੇ ਸਰਦਾਰ ਜੋ ਦਸਤਾਰ ਵਾਲੇ ਸਰਦਾਰ ਮੂਹਰੇ ਆ ਜਾਂਦੇ ਨੇ ਅਤੇ ਖਾਲਸੇ ਦਾ ਨਿਸ਼ਾਨ ਝੰਡੇ ਬੁੰਗੇ ਜਦੋਂ ਮੂਹਰੇ ਆ ਜਾਂਦੇ ਨੇ, ਫਿਰ ਕੋਈ ਵੀ ਦੁਨੀਆ ਦੀ ਤਾਕਤ ਨਹੀਂ ਉਹਨਾਂ ਮੂਹਰੇ ਖੜ੍ਹ ਜਾਵੇ। ਜਦੋਂ ਬਾਰਡਰਾਂ 'ਤੇ ਸਾਡੇ ਨੌਜਵਾਨ ਜਾ ਕੇ ਨਿਸ਼ਾਨ ਸਾਹਿਬ ਲੈ ਕੇ, ਕੇਸਰੀ ਨਿਸ਼ਾਨ ਸਾਹਿਬ ਲੈ ਕੇ ਉੱਥੇ ਲੜਦੇ ਨੇ, ਦਸਤਾਨਾ ਬੰਨ੍ਹ ਕੇ ਲੜਦੇ ਨੇ, ਫਿਰ ਜਿਹੜੀ ਦੁਸ਼ਮਣ ਦੀ ਫੌਜ ਆ, ਚਾਹੇ ਚਾਈਨਾ ਦੀ ਹੋਵੇ, ਚਾਹੇ ਪਾਕਿਸਤਾਨ ਦੀ ਹੋਵੇ, ਕਿਸੇ ਦੀ ਹੋਵੇ, ਸਾਰੇ ਭੱਜ ਜਾਂਦੇ ਨੇ। ਮੈਦਾਨ ਛੱਡ ਕੇ ਜਿੱਤ ਉਹ ਖਾਲਸੇ ਦੀ ਹੁੰਦੀ ਆ, ਸਰਦਾਰਾਂ ਦੀ ਹੁੰਦੀ ਆ। ਜੀ ਬਿਲਕੁਲ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਬਾਬਾ ਰਾਜਾ ਰਾਜ ਸਿੰਘ ਜੀ ਮੌਜੂਦ ਸਨ, ਤਾਂ ਜਿਨ੍ਹਾਂ ਦੇ ਨਾਲ ਅਸੀਂ ਕਾਫੀ ਵਿਚਾਰ ਚਰਚਾ ਕਰੀ ਆ। ਅਤੇ ਇਸ ਵਿਚਾਰ ਚਰਚਾ ਨੂੰ ਦੇਖਣ ਦੇ ਲਈ ਤੁਸੀਂ ਦੇਖਦੇ ਰਹੋ ਇੰਡੋਜ਼ ਟੀਵੀ ਤੇ ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਸਾਡੇ ਨਾਲ ਇਸ ਵਕਤ ਜੋਗਿੰਦਰ ਸਿੰਘ ਉਗਰਾਹਾਂ ਮੌਜੂਦ ਰਹਿਣਗੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੂਬਾ ਪ੍ਰਧਾਨ ਨੇ। ਉਗਰਾਹਾਂ ਸਾਹਿਬ ਬਹੁਤ ਬਹੁਤ ਸਵਾਗਤ ਆ ਤੁਹਾਡਾ। ਧੰਨਵਾਦ ਜੀ। ਉਗਰਾਹਾਂ ਸਾਹਿਬ ਪਹਿਲਾਂ ਤਾਂ ਅਸੀਂ ਤੁਹਾਨੂੰ ਵਧਾਈ ਦਈਏ ਜਾਂ ਕੀ ਕਹੀਏ ਕਿ ਇੱਕ ਫੈਕਟਰੀ ਹੈ ਜਿਹੜੀ ਕਿ ਸਰਕਾਰ ਵੱਲੋਂ ਐਲਾਨ ਹੋ ਗਿਆ ਕਿ ਉਹ ਬੰਦ ਕਰ ਦਿੱਤੀ ਗਈ ਹੈ, ਪਰ ਕਾਨੂੰਨੀ ਤੌਰ 'ਤੇ ਉਹ ਲੜਾਈ ਹੈ ਜਿਹੜੀ ਲੜੀ ਜਾ ਰਹੀ ਆ। ਦੇਖੋ ਜਿੱਤ ਦੀ ਤੁਹਾਨੂੰ ਵਧਾਈ, ਦਿਨ ਰਾਤ ਤੁਸੀਂ ਇੱਥੇ ਪੈਰਵੀ ਕਰਕੇ ਲੋਕਾਂ ਤੱਕ ਗੱਲ ਪਹੁੰਚਾਉਂਦੇ ਰਹੇ ਹੋ। ਇਸ ਗੱਲ ਦੀ ਵਧਾਈ ਸਾਨੂੰ ਇਕੱਲਿਆਂ ਨੂੰ ਨਹੀਂ, ਤੁਹਾਨੂੰ ਸਾਰਿਆਂ ਨੂੰ ਵਧਾਈ ਹੈ। ਅਤੇ ਇਹ ਜਿੱਤ ਹੋਈ ਹੈ, ਜਿੱਤ ਸਰਕਾਰ ਨੇ ਜਿਹੜਾ ਫੈਸਲਾ ਕੀਤਾ ਵਧੀਆ ਕੀਤਾ, ਪਰ ਦੇਰ ਬਾਅਦ ਕੀਤਾ। ਜੇ ਦੇਰ ਆਏ ਦਰੁਸਤ ਆਏ। ਇਹ ਫੈਸਲਾ ਪਹਿਲਾਂ ਕਰ ਲੈਣਾ ਚਾਹੀਦਾ ਸੀ, ਕਿਉਂਕਿ ਸਰਕਾਰ ਨੂੰ ਇਹ ਚੰਗੀ ਤਰ੍ਹਾਂ ਪਤਾ ਹੈ ਵੀ ਜਿਹੜਾ ਲੈਬੋਰਟਰੀਆਂ ਦੀਆਂ ਰਿਪੋਰਟਾਂ ਨੇ ਉਹ ਤਾਂ ਫੈਕਟਰੀ ਵਾਲੇ ਦੇ ਮਾਰਕ 'ਚ ਅਪਰੋਚ ਵਾਲਾ ਬੰਦਾ, ਉਹ ਲੈਬੋਰਟਰੀ ਦੀਆਂ ਰਿਪੋਰਟਾਂ ਕਿਵੇਂ ਸਹੀ ਹੋਣ ਦੇਊਗਾ। ਜਿਹੜੀ ਲੋਕਾਂ ਦੀ ਲੈਬੋਰਟਰੀ ਹੈ, ਲੋਕ ਕਹਿ ਰਹੇ ਨੇ, ਇਲਾਕੇ ਦੇ ਲੋਕ,
ਉਹ ਲੋਕਾਂ ਦੇ ਮੁਤਾਬਕ ਤੁਸੀਂ ਫੈਸਲਾ ਕਰੋ। ਅਸੀਂ ਤਾਂ ਪਹਿਲਾਂ ਗੱਲਬਾਤ 'ਚ ਕੀਤੀ ਹੈ, ਸਾਡੇ ਨਾਲ ਗੱਲਬਾਤ 'ਚ ਮੁੱਖ ਮੰਤਰੀ ਮੰਨਿਆ ਵੀ ਜਿਹੜਾ ਉੱਥੇ ਫੈਕਟਰੀ ਦਾ ਫੈਸਲਾ ਹੋਊਗਾ ਤਾਂ ਲੋਕਾਂ ਦੇ ਹਿੱਤ ਮੁਤਾਬਕ ਹੋਊਗਾ। ਪਰ ਉਦੋਂ ਬਾਅਦ ਤਾਂ ਫਿਰ ਉਹ ਸਰਕਾਰ ਜਿਵੇਂ ਉਹਨਾਂ ਨੂੰ ਤੋਂ ਹੁਕਮ ਹੋਏ ਨੇ, ਕਿਉਂਕਿ ਉਹਨਾਂ ਅਪਰੋਚ ਵਾਲੇ ਬੰਦੇ ਨੇ, ਕਦੀ ਕੋਰਟ ਦਾ ਬਹਾਨਾ ਲੈ ਕੇ, ਕਦੇ ਕਿਸੇ ਗੱਲ ਦਾ ਬਹਾਨਾ ਲੈ ਕੇ ਲੋਕਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਪਰ ਲੋਕ ਨੇ ਜਦੋਂ ਇਕਜੁੱਟ ਹੋ ਜਾਂਦੇ ਨੇ, ਇਕੱਠੇ ਹੁੰਦੇ ਨੇ, ਇਕੱਠੇ ਹੋ ਕੇ ਇਕਜੁੱਟ ਹੋ ਕੇ ਖੜ੍ਹਦੇ ਨੇ, ਲੜਦੇ ਨੇ, ਭਿੜਦੇ ਨੇ, ਤਾਂ ਜਿੱਤ ਤਾਂ ਲੋਕਾਂ ਦੀ ਹੁੰਦੀ ਹੈ। ਇਹ ਪਹਿਲਾਂ ਦਿੱਲੀ ਵਾਲੇ ਮੋਰਚੇ ਦੀ ਉਦਾਹਰਣ। ਉਗਰਾਹਾਂ ਸਾਹਿਬ, ਤੁਸੀਂ ਦਿੱਲੀ ਵਾਲੇ ਮੋਰਚੇ ਦੀ ਉਦਾਹਰਨ ਹਰੇਕ ਸੰਘਰਸ਼ ਦੇ ਵਿੱਚ ਦਿੰਦੇ ਹੋ। ਉਸ ਮੋਰਚੇ ਨੂੰ ਦੇਖ ਕੇ ਕਾਫੀ ਮੋਰਚੇ ਲੱਗ ਗਏ ਨੇ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗ ਗਿਆ। ਉਸ ਮੋਰਚੇ ਬਾਰੇ ਕੀ ਕਹਿਣਾ ਉਗਰਾਹਾਂ ਸਾਹਿਬ? ਕਿਉਂਕਿ ਕਹਿੰਦੇ ਰਹੇ ਨੇ ਸਟੇਜਾਂ ਦੇ ਉੱਪਰੋਂ ਕਿ ਬੰਦੀ ਸਿੰਘਾਂ ਦੀ ਰਿਹਾਈ ਵਾਲਾ ਇੱਕ ਅਲੱਗ ਮੋਰਚਾ ਲਗਾ ਸਕਦੇ ਨੇ ਲੋਕ। ਨਹੀਂ, ਉਹ ਮੋਰਚਾ ਦੇਖੋ, ਕਿਸੇ ਨੂੰ ਵੀ ਅਧਿਕਾਰ ਹੈ, ਕਿਸੇ ਨੂੰ ਕੋਈ ਆਜ਼ਾਦ ਵਧੀਕੀ ਲੱਗ ਰਹੀ ਹੈ ਉਹ ਤੇ ਬੰਦਿਆਂ ਨੂੰ ਮੋਰਚਾ, ਪਰ ਮੋਰਚੇ ਨੂੰ ਚਲਾਉਣਾ ਕਿਵੇਂ ਹੈ, ਉਹਨਾਂ ਦੀ ਆਪਦੀ ਆਈਡੀਓਲੋਜੀ ਹੈ, ਕਿਵੇਂ ਚਲਾਉਣਾ। ਉਹਨਾਂ ਨੇ ਮੋਰਚਾ ਲਾਇਆ ਹੋਇਆ, ਠੀਕ ਹੈ, ਉਹ ਰਿਹਾਈ ਦੀ ਮੰਗ ਕਰਦੇ ਨੇ। ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋਈਆਂ ਨੇ, ਚਿਰੇ ਤੋਂ ਬੈਠੇ ਨੇ, ਉਹਨਾਂ ਨੂੰ ਛਡਾਉਣ ਵਾਸਤੇ ਬੇਦੋਸ਼ੇ ਜਿਹੜੇ ਕਾਤਲ ਬੈਠੇ ਨੇ ਅੰਦਰ, ਜਿਹੜੇ ਕਤਲ ਦੇ ਮੁਕੱਦਮੇ ਬੇਦੋਸ਼ੇ ਪਾਏ ਹੋਏ ਨੇ, ਝੂਠੇ ਪਾਏ ਹੋਏ ਨੇ, ਉਹਨਾਂ ਨੂੰ ਰਿਹਾਈ ਕਰਾਉਣ ਦਾ ਅਧਿਕਾਰ ਹੀ ਹੈ। ਉਹ ਲੜ ਰਹੇ ਨੇ, ਪਰ ਲੜਨ ਦੀ ਜਿਹੜੀ ਹੈ ਵੀ ਉਹ ਉਹਨਾਂ ਦਾ ਤਰੀਕਾਕਾਰ ਆਪਦਾ, ਉਹ ਕਿਵੇਂ ਹੈ, ਉਹ ਚੰਗੀ ਗੱਲ ਹੈ। ਇਸ ਕਰਕੇ ਦਿੱਲੀ ਮੋਰਚੇ ਤੋਂ ਬਾਅਦ ਜਿੰਨੇ ਵੀ ਅੰਦੋਲਨ ਲੜ ਰਹੇ ਨੇ ਲੋਕਾਂ ਨੂੰ ਇਹ ਗੱਲ ਦਾ ਪਤਾ ਲੱਗ ਗਿਆ ਵੀ ਜਦੋਂ ਇਕੱਠੇ ਹੁੰਦੇ ਆ, ਇਸ਼ੂ ਠੀਕ ਹੁੰਦਾ ਹੈ, ਦਿਸ਼ਾ ਠੀਕ ਹੈ ਤੇ ਦਿਸ਼ਾ ਠੀਕ ਹੈ, ਉਹਦੇ ਮੁਤਾਬਕ ਅੰਦੋਲਨ ਜਿੱਤਿਆ ਜਾਂਦਾ। ਮੁੱਦਿਆਂ ਦੇ ਉੱਤੇ ਜ਼ੋਰ ਪਾ ਕੇ, ਮੁੱਦਿਆਂ ਦੇ ਲੋਕਾਂ ਨੂੰ ਸਮਝਾ ਕੇ ਜੇ ਲੋਕ ਲੜਦੇ ਨੇ, ਉਹ ਜਿੱਤੇ ਜਾਂਦੇ ਨੇ ਮੋਰਚੇ। ਇਹੀ ਹੋਇਆ ਜੀਰੇ ਵਾਲੇ ਮੋਰਚੇ ਦੇ ਵਿੱਚ। ਇਹ ਮੁੱਦਾ ਲੋਕਾਂ ਨੂੰ ਚਾਹੁੰਦਾ ਸੀ ਤੇ ਪ੍ਰਦੂਸ਼ਿਤ ਪਾਣੀ ਨਾਲ ਬਿਮਾਰੀਆਂ ਵੱਧ ਰਹੀਆਂ ਸੀ, ਲੋਕ ਧੜ ਮਰ ਰਹੇ ਸੀ, ਬਾਰ-ਬਾਰ ਆ ਰਿਹਾ ਸੀ ਪਾਣੀ ਸਾਫ਼ ਨਹੀਂ, ਪਾਣੀ ਸਾਫ਼ ਨਹੀਂ। ਇਹ ਮੁੱਦਾ ਠੀਕ ਸੀ, ਲੋਕਾਂ ਨੇ ਸਹਿਯੋਗ ਤਾਂ, ਸਾਰੀਆਂ ਜਥੇਬੰਦੀਆਂ ਇੱਥੇ ਆਈਆਂ ਤੇ ਸਹਿਯੋਗ ਤਾਂ ਮੋਰਚਾ ਜਿੱਤਿਆ ਗਿਆ। ਇਸੇ ਕਰਕੇ ਤੁਹਾਡੇ ਨਾਲ ਗੱਲ ਕਰੀ ਰਿਹਾਈ ਵਾਲੇ ਮੋਰਚੇ ਨੂੰ ਲੈ ਕੇ, ਕਿਉਂਕਿ ਦਿੱਲੀ ਸੰਘਰਸ਼ ਦੇ ਵਿੱਚ ਤੁਹਾਡੇ ਜਿਹੜੀ ਜਥੇਬੰਦੀ ਆ ਉਹਨਾਂ ਦੇ ਹੱਥਾਂ ਦੇ ਵਿੱਚ ਵੀ ਕਾਫੀ ਜਿਹੜੇ ਅਜਿਹੇ ਪੋਸਟਰ ਫੜੇ ਗਏ ਸੀ ਜਿਨ੍ਹਾਂ ਨੂੰ ਕਿ ਰਿਹਾ ਕਰਨਾ ਚਾਹੀਦਾ, ਉਹਨਾਂ ਦੀ ਮੰਗ ਵੀ ਰੱਖੀ ਗਈ ਸੀ ਕਿ ਉਗਰਾਹਾਂ ਸਾਹਿਬ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰਨਗੇ ਉਸ ਮੋਰਚੇ ਦੇ ਵਿੱਚ, ਕਿਉਂਕਿ ਤੁਸੀਂ ਵੀ ਮੰਗ ਕਰਦੇ ਰਹੇ ਹੋ ਕਿ ਸਿਆਸੀ ਜਿਹੜੇ ਕੈਦੀ ਨੇ ਉਹਨਾਂ ਨੂੰ ਰਿਹਾ ਹੋਣਾ ਚਾਹੀਦਾ। ਦੇਖੋ, ਬੇਦੋਸ਼ਾਂ ਦੀ ਰਿਹਾਈ ਦੀ ਮੰਗ ਅਸੀਂ ਕਰਦੇ ਹਾਂ। ਮੋਰਚੇ 'ਚ ਜਾਣਾ ਨਹੀਂ ਜਾਣਾ ਇਹ ਸਾਡੇ ਸੋਚਣ ਦਾ ਸਵਾਲ ਹੈਗਾ ਵਾ। ਅਸੀਂ ਜਿਵੇਂ 26 ਦਾ ਰੱਖ ਰੱਖਿਆ ਸਾਡਾ ਪ੍ਰੋਗਰਾਮ, ਅਸੀਂ ਉਹਦੇ 'ਚ ਬੜੇ ਬਿਜੀ ਹੋਏ ਹਾਂ, ਉਲਝੇ ਹਾਂ। ਅਸੀਂ ਉਧਰ ਪ੍ਰੋਗਰਾਮ ਦੀ ਤਿਆਰੀ ਕਰਿਆ। ਅੱਜ ਵੀ ਮੇਰਾ ਤਰਨ ਦੇ ਵਿੱਚ ਇੱਧਰ ਮੀਟਿੰਗ ਸੀ, ਇਹ ਤੁਰਤ ਐਲਾਨ ਹੋਇਆ ਤੇ ਇੱਧਰ ਆਉਣਾ ਪੈ ਗਿਆ। ਪਰ ਮੋਰਚਾ ਜੋ ਵੀ ਲੜ ਰਹੇ ਨੇ, ਹਰੇਕ ਮੋਰਚੇ ਦੇ ਵਿੱਚ ਅਸੀਂ ਜਾਈਏ ਜਾਂ ਜਾਣਾ ਕਿ ਨਹੀਂ ਜਾਣਾ, ਤਾਂ ਸਾਡੇ ਸੋਚਣ ਦੇ ਸਵਾਲ ਹੈ। ਉਗਰਾਹਾਂ ਸਾਹਿਬ, ਜੇਕਰ ਅਸੀਂ ਗੱਲ ਕਰਦੇ ਹਾਂ, ਪੰਜਾਬ ਸਰਕਾਰ ਜਿਹੜੀ ਕਿ ਕਹਿੰਦੀ ਰਹੀ ਕਿ ਇੱਥੇ ਜਿਹੜੇ ਫੈਕਟਰੀ ਦੇ ਕੋਲ ਲੋਕ ਬੈਠੇ ਨੇ ਉਹ ਫਾਲਤੂ ਬੈਠੇ ਨੇ, ਅਮਨ ਅਰੋੜਾ ਵਰਗੇ ਜਿਹੜੇ ਮੰਤਰੀ ਨੇ ਉਹਨਾਂ ਦੇ ਵੱਲੋਂ ਬਿਆਨ ਆਉਂਦੇ ਰਹੇ ਨੇ, ਤੇ ਅੱਜ ਉਸੇ ਸਰਕਾਰ ਦੇ ਵੱਲੋਂ ਇਸ ਨੂੰ ਬੰਦ ਕਰਨ ਦਾ ਐਲਾਨ ਦਿੱਤਾ ਗਿਆ। ਇਹ ਕੋਈ ਨਵੀਂ ਗੱਲ ਹੈ? ਉੱਥੇ ਮੋਦੀ ਨਹੀਂ ਕਹਿ ਰਿਹਾ ਸੀ ਵੀ ਲੋਕ ਤਾਂ ਉਹੀ ਬੈਠੇ ਨੇ, ਇਹ ਤਾਂ ਨਕਸਲੀਏ ਨੇ, ਇਹ ਤਾਂ ਪਤਾ ਨਹੀਂ ਵਿਚੋਲੀਏ ਨੇ, ਇਹ ਤਾਂ ਖਾਲਿਸਤਾਨੀ ਨੇ। ਉਹ ਸਰਕਾਰ ਨਹੀਂ ਕਹਿੰਦੀ ਵੀ ਵਾਧੂ ਬੈਠੇ ਨੇ, ਕਾਨੂੰਨ ਤਾਂ ਇੰਨੇ ਵਧੀਆ ਨੇ, ਲੋਕ ਪਸੰਦ ਕਰਦੇ ਨੇ, ਇਹ ਤਾਂ ਉਹੀ ਬੈਠੇ ਨੇ। ਇਹ ਤਾਂ ਇਸ ਕਰਕੇ ਇੱਥੇ ਵੀ ਤਾਂ ਕਹਿਣੀ ਸੀ ਉਹਨਾਂ ਨੇ ਵੀ ਇਹ ਤਾਂ ਉਹੀ ਬੈਠੇ ਨੇ ਜੀ, ਪਾਣੀ ਤਾਂ ਬਹੁਤ ਸਾਫ਼ ਹੈ। ਹੁਣ ਪਾਣੀ ਕਿਹਦੇ ਨਾਲ ਕਿਵੇਂ ਹੋ ਗਿਆ? ਇਸ ਕਰਕੇ ਤਾਂ ਲੋਕਾਂ ਦੀ ਤਾਕਤ ਦੇ ਮੂਹਰੇ ਉਹ ਕਾਰਪੋਰੇਟਾਂ ਦੇ ਜ਼ੋਰ ਤੇ, ਉਹਨਾਂ ਦੇ ਪੈਸੇ ਦੇ ਜ਼ੋਰ ਤੇ, ਕੋਰਟਾਂ ਦੇ ਜ਼ੋਰ ਤੇ ਉਹ ਬੁਲਾਉਂਦੇ ਸੀ, ਉਹਨਾਂ ਤੋਂ ਉਹ ਬੋਲਦੇ ਸੀ। ਇਹ ਲੋਕਾਂ ਦੀ ਲੜਾਈ ਵੱਡੀ ਹੋ ਗਈ, ਉਹਦੇ ਨਾਲ ਉੱਤੋਂ ਦੀ ਪੈ ਗਈ। ਹੁਣ ਲੋਕਾਂ ਦੇ ਪੱਖ 'ਚ ਬੋਲਣਾ ਪੈ ਗਿਆ। ਸੀਚੇਵਾਲ ਸਾਹਿਬ ਵੀ ਆ ਕੇ ਇੱਥੇ ਕਹਿੰਦੇ ਰਹੇ ਨੇ ਕਿ ਅਸੀਂ ਵਾਤਾਵਰਨ ਪ੍ਰੇਮੀ ਹਾਂ, ਸਾਨੂੰ ਪਤਾ ਕਿ ਪਾਣੀ ਦੀ ਅਹਿਮੀਅਤ ਕੀ ਆ, ਪਰ ਇੱਥੋਂ ਦੇ ਲੋਕ ਤਾਂ ਐਵੇਂ ਹੀ ਪੁਰਾਣਾ ਪਾਣੀ ਭਰ ਕੇ ਸਾਨੂੰ ਦਿਖਾਉਂਦੇ ਰਹੇ ਨੇ। ਇਹ ਸੀਚੇਵਾਲ ਨੂੰ ਭੁੱਲ ਗਿਆ ਵੀ ਤੁਸੀਂ ਕੀ ਕਰਦੇ ਰਹੇ ਹੁਣ ਤੱਕ। ਤੁਸੀਂ ਹੁਣ ਰਾਜ ਸਭਾ ਮੈਂਬਰ ਬਣ ਗਏ, ਹੁਣ ਇਹ ਪਾਣੀ ਸਾਫ਼ ਹੋ ਗਿਆ, ਪਹਿਲਾਂ ਪਾਣੀ ਕਿੰਨਾ ਸੀ। ਇਸ ਕਰਕੇ ਨਾਟਕ ਕਰਨੇ ਠੀਕ ਬੰਦ ਕਰੋ, ਲੋਕਾਂ ਦੀ ਆਵਾਜ਼ ਸੁਣੋ, ਲੋਕਾਂ ਦੇ ਪੱਖ ਦੇ ਫੈਸਲੇ। ਤੁਸੀਂ ਇੱਕ ਥੋੜੀ ਜਿਹੀ ਗੱਲਬਾਤ ਹੋਰ ਕਰੀਏ, ਕਿਉਂਕਿ ਕਾਫੀ ਲੰਮੇ ਸਮੇਂ ਬਾਅਦ ਮਿਲੇ ਆ ਆਪਾਂ। ਸਰਕਾਰ ਨੂੰ ਚੱਲੀ ਨੂੰ 10-11 ਮਹੀਨੇ ਹੋ ਗਏ ਨੇ। ਸਰਕਾਰ ਕਹਿੰਦੀ ਰਹੀ ਹੈ ਕਿ ਅਸੀਂ ਨਵੇਂ ਆ, ਸਾਨੂੰ ਟਾਈਮ ਦਿਓ। ਭਗਤ ਸਿੰਘ ਦੀ ਸੋਚ ਤੇ ਤੁਸੀਂ ਚੱਲਦੇ ਹੋ, ਭਗਤ ਸਿੰਘ ਦੀ ਸੋਚ ਤੇ ਸਰਕਾਰ ਚੱਲਦੀ ਆ, ਕਿੰਨਾ ਕੁ ਫਰਕ ਆ? ਸਰਕਾਰ ਭਗਤ ਸਿੰਘ ਦੀ ਸੋਚ ਤੇ ਚੱਲਦੀ ਹੈ, ਇਹ ਗੱਲ ਨਹੀਂ ਮੰਨੀ ਜਾ ਸਕਦੀ, ਕਿਉਂਕਿ ਪੀੜੀਆਂ ਪੱਗਾਂ ਬਣਦੇ ਹੋ ਨਾ ਤੁਸੀਂ ਵੀ, ਉਹ ਵੀ ਬਣਦੇ ਨੇ। ਨਹੀਂ, ਗੱਲ ਕਰਨੀ ਤੇ ਭਗਤ ਸਿੰਘ ਦੀ ਸੋਚ ਤੇ ਚੱਲਣਾ ਇਹਦਾ ਬਹੁਤ ਫਰਕ ਆ। ਇਸ ਕਰਕੇ ਕਿਸੇ ਨੇ ਸਿੱਖੀ ਦਾ ਬਾਣਾ ਪਾ ਕੇ ਸਿੱਖੀ ਦੇ ਅਸੂਲਾਂ ਤੇ ਪਹਿਰਾ ਦਿੰਦਾ ਕਿ ਨਹੀਂ ਦਿੰਦਾ, ਇਹ ਗੱਲ ਦੇਖਣ ਵਾਲੀ ਹੁੰਦੀ ਹੈ। ਐ ਨਹੀਂ ਹੈਗਾ ਵੀ ਪੂਰਾ ਚੋਲਾ ਪਾ ਕੇ ਬੰਦਾ ਪੂਰਾ ਗੁਰਸਿੱਖ ਬਣ ਗਿਆ। ਭਗਤ ਸਿੰਘ ਦੀ ਪੱਗ ਬੰਨ੍ਹ ਕੇ ਮੈਂ ਵੀ ਬੰਨੀ ਹੋਈ ਆ ਭਗਤ ਸਿੰਘ ਦੀ ਪੱਗ। ਭਗਤ ਸਿੰਘ ਦਾ ਬਣਨਾ ਤਾਂ ਬਹੁਤ ਔਖਾ, ਸਾਤੋਂ ਨਹੀਂ ਪਹਿਰਾ ਦਿੱਤਾ ਜਾ ਰਿਹਾ ਉਸ ਗੱਲ ਤੇ। ਇਸ ਕਰਕੇ ਇਹ ਗੱਲਾਂ ਤਾਂ ਬਹੁਤ ਦੂਰ ਦੀਆਂ ਗੱਲਾਂ ਨੇ। ਭਗਤ ਸਿੰਘ ਬਣ ਕੇ ਤੁਸੀਂ ਉਹਦੀ ਸੋਚ ਤੇ ਚੱਲਣ ਦੀ ਕੋਸ਼ਿਸ਼ ਕਰਦੇ ਹੋ, ਲੋਕਾਂ ਨੂੰ ਦਿਖੇ ਤਾਂ ਸਹੀ। ਉਹ ਤਾਂ ਕਹਿੰਦਾ ਸੀ ਕਾਣੀ ਵੰਡ ਨਹੀਂ ਹੋਣੀ ਚਾਹੀਦੀ, ਉਹਦਾ ਕਹਿੰਦਾ ਸੀ ਮਜ਼ਦੂਰ ਨੇ ਜਿਹੜੇ ਇਹ ਸਭ ਤੋਂ ਇਹਨਾਂ ਦਾ ਰਾਜ ਹੋਣਾ ਚਾਹੀਦਾ, ਤੇ ਇਹ ਮਜ਼ਦੂਰਾਂ ਤੇ ਡਾਂਗ ਫੇਰਦਾ। ਇਸ ਕਰਕੇ ਇਸ ਤਰ੍ਹਾਂ ਦੀ ਗੱਲ ਨਹੀਂ ਹੈ, ਇਹ ਕਹਿਣ ਦੀ 'ਚ ਬਹੁਤ ਫਰਕ ਹੈ। ਭਗਤ ਸਿੰਘ ਤਾਂ ਹੁੰਦਾ, ਜੇ ਭਗਤ ਸਿੰਘ ਦੇ ਹੁੰਦੇ ਫਿਰ ਮਜ਼ਦੂਰਾਂ ਤੇ ਲਾਠੀ ਚਾਰਜ ਹੋ ਜਾਂਦਾ। ਇਸ ਕਰਕੇ ਉਹ ਗੱਲਾਂ ਦੂਰ ਦੀਆਂ ਨੇ, ਕਹਿਣ ਦੀਆਂ ਗੱਲਾਂ ਕੁਛ ਹੋਰ ਨੇ, ਕਮਾਉਣ ਦੀਆਂ ਹੋਰ। ਕਿਉਂਕਿ ਸੌਹਾਂ ਵੀ ਉਸੇ ਧਰਤੀ ਤੇ ਜਾ ਕੇ ਚੱਕੀਆਂ ਗਈਆਂ, ਭਗਤ ਸਿੰਘ ਵਾਲੀ ਧਰਤੀ ਤੇ ਜਾ ਕੇ, ਜਿੱਥੇ ਜਨਮ ਹੋਇਆ ਭਗਤ ਸਿੰਘ ਦਾ। ਮਨਪ੍ਰੀਤ ਬਾਦਲ ਨੇ ਨਹੀਂ ਯਾਰ ਜਦੋਂ ਅੱਡ ਹੋਇਆ ਆਪਦੇ ਤਾਏ ਨਾਲੋਂ, ਭਗਤ ਸਿੰਘ ਦੀ ਉਹਨੇ ਭਗਤ ਸਿੰਘ ਦੀ ਪੱਗ ਬੰਨੀ ਸੀ।
ਉਹ ਵੀ ਭਗਤ ਸਿੰਘ ਦੀਆਂ ਗੱਲਾਂ ਕਰਦਾ ਸੀ। ਕੱਲ ਨੂੰ ਜੇ ਕੋਈ ਹੋਰ ਕਿਸੇ ਨਾਲ ਅੱਡ ਹੋਇਆ ਉਹ ਵੀ ਖਟਖਟ ਕਲਾਂ ਜਾ ਵੜੂ ਇਹਨਾਂ 'ਚੋਂ। ਜੇ ਆਪ ਵਾਲੇ ਪਾਰਟ ਗਏ ਉਹ ਵੀ ਖਟਖਟ ਕਲਾਂ ਜਾ ਵੜਨਗੇ। ਇਹ ਤਾਂ ਚੱਲਦਾ ਹੀ ਹੁੰਦਾ ਹੈ। ਭਗਤ ਸਿੰਘ ਦਾ ਜਿਹੜੇ ਨਾਂ ਪ੍ਰਚਲਿਤ ਨੇ ਉਹਨਾਂ ਦਾ ਨਾਂ ਲੈ ਕੇ ਲੋਕਾਂ ਦੇ ਮਨ ਜਿੱਤ ਕੇ ਉਹਨਾਂ ਤੋਂ ਵੋਟਾਂ ਬਟੋਰਨੀਆਂ ਹੁੰਦੀਆਂ ਨੇ, ਇਹ ਇੱਕ ਬਹਾਨਾ ਹੁੰਦਾ। ਇੱਕ ਸਵਾਲ ਹੋਰ, ਮੀਡੀਆ ਦੀ ਭੂਮਿਕਾ ਕੀ ਦੇਖਦੇ ਹੋ? ਕਿਉਂਕਿ ਮੀਡੀਆ ਦੀ ਭੂਮਿਕਾ ਦਿੱਲੀ ਅੰਦੋਲਨ ਦੇ ਵਿੱਚ ਕਾਫੀ ਵਧੀਆ ਰਹੀ ਆ ਪੰਜਾਬ ਦੇ ਮੀਡੀਆ ਦੀ, ਪਰ ਇਸ ਵਕਤ ਕੀ ਦੇਖਦੇ ਹੋ ਮੀਡੀਆ ਦੀ ਭੂਮਿਕਾ? ਕਿੱਥੇ ਜੇ ਖੜਾ ਦੇਖਦੇ ਹੋ ਜਿੱਦਣ ਦੀ ਸਰਕਾਰ ਆਈ ਆ? ਮੀਡੀਆ ਦੀ ਭੂਮਿਕਾ ਨੂੰ ਅਸੀਂ ਨਿੰਦ ਨਹੀਂ ਸਕਦੇ, ਕਿਉਂਕਿ ਮੀਡੀਆ ਸਾਡੇ ਕੋਲੇ ਆ। ਹੁਣ ਜੇ ਤੁਸੀਂ ਵੀ ਮੀਡੀਆ ਹੋ, ਹੋਰ ਵੀ ਮੀਡੀਆ ਨੇ, ਗੋਦੀ ਮੀਡੀਆ ਵਾਲੇ ਵੀ ਨੇ, ਜਿਹੜੇ ਹੁਣ ਸਾਡੇ ਮੁੰਡੇ ਨੇ ਮੀਡੀਆ ਵਾਲੇ ਸਾਡੇ ਨਾਲ ਜੁੜੇ ਨੇ, ਸਾਡੇ ਚੁੱਲ੍ਹਿਆਂ ਦੇ ਨੇ, ਸਾਡੇ ਬੱਚੇ ਨੇ, ਉਹ ਇਹਨਾਂ ਨੇ ਗੱਲ ਹਾਈਲਾਈਟ ਕਰਕੇ ਸਾਰੇ ਪੰਜਾਬ 'ਚ ਪਾਈ ਆ। ਇਹਦਾ ਯੋਗਦਾਨ ਵੱਡਾ ਹੈ। ਮੈਂ ਤਾਂ ਕਹਿੰਦਾ ਵੀ ਸਭ ਤੋਂ ਵੱਧ ਅਸੀਂ ਦਿੱਲੀ ਮੋਰਚੇ ਦੇ ਵਿੱਚ ਇੱਕ ਜਗ੍ਹਾ ਤੇ ਸ਼ਾਹਜਹਾਂਪੁਰ ਨਾਕੇ ਤੇ ਲਾਠੀਚਾਰਜ ਹੋ ਗਿਆ, ਸਾਡਾ ਮੁੰਡਾ ਪ੍ਰੇਮੇਸ਼ੀ ਵਾਲਾ ਉੱਥੇ ਜ਼ਖਮੀ ਹੋ ਗਿਆ। ਅਸੀਂ ਤਾਂ ਦੇਖਦੇ ਹਾਂ ਵੀ ਆ ਜਿਹੜੇ ਮੁੰਡੇ ਫਿਰਦੇ ਨੇ ਜਾਂ ਤੁਸੀਂ ਫਿਰਦੇ ਹੋ ਸਾਰੇ, ਤੁਸੀਂ ਦਿਨ ਰਾਤ ਇੱਥੇ ਲੋਕਾਂ ਦੀਆਂ ਗੱਲਾਂ ਲੋਕਾਂ ਤੱਕ ਰਾਤ ਨੂੰ ਹਨੇਰੇ ਤੱਕ ਇੱਥੇ ਲੈ ਕੇ ਜਾਓਗੇ। ਤੁਹਾਡਾ ਤਾਂ ਸਭ ਤੋਂ ਵੱਡਾ ਰੋਲ ਹੈ। ਅਸੀਂ ਜੇ ਇਹ ਮੋਰਚਾ ਜਿੱਤੇ ਆ, ਮੈਂ ਕਹਿੰਦਾ ਸਭ ਤੋਂ ਵੱਡਾ ਰੋਲ ਤੁਹਾਡਾ ਹੀ ਹੈ। ਤਾਂ ਅਸੀਂ ਇੱਥੇ ਗੱਲਬਾਤ ਕਰੀ ਆ, ਇੱਥੇ ਜੋਗਿੰਦਰ ਸਿੰਘ ਅਗਰਾਹਾਂ ਜਿਹੜੇ ਕਿ ਸੂਬਾ ਪ੍ਰਧਾਨ ਸੀ ਉਹਨਾਂ ਦੇ ਨਾਲ ਗੱਲਬਾਤ ਕਰੀ ਆ। ਤਾਂ ਤੁਸੀਂ ਦੇਖ ਸਕਦੇ ਹੋ ਇਹ ਇਕੱਠ ਆ ਵੱਡਾ, ਜਿਸ ਇਕੱਠ ਦੇ ਵਿੱਚੋਂ ਅਸੀਂ ਲੰਘਦੇ ਨਜ਼ਰ ਆ ਰਹੇ ਹਾਂ। ਇਹ ਅਗਰਾਹਾਂ ਦੀ ਜਥੇਬੰਦੀ ਦਾ ਇਕੱਠ ਆ। ਤਾਂ ਇੱਥੇ ਅਸੀਂ ਗੱਲਬਾਤ ਜਿਹੜੀ ਕਰੀ ਆ, ਤਾਂ ਤੁਸੀਂ ਇਸ ਗੱਲਾਂ ਬਾਤਾਂ ਦੇ ਨਾਲ ਵੀ ਸਹਿਮਤ ਹੋਵੋਗੇ ਕਿਤੇ ਨਾ ਕਿਤੇ ਜਾ ਕੇ, ਕਿਉਂਕਿ ਇਹ ਜਿਹੜੀ ਫੈਕਟਰੀ ਆ ਉਸ ਨੂੰ ਬੰਦ ਕਰ ਦਿੱਤਾ ਗਿਆ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ, ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕਿਹਾ ਜਾਂਦਾ ਕਿ ਹਰ ਇੱਕ ਸੰਘਰਸ਼ ਦੇ ਵਿੱਚ ਔਰਤ ਦਾ ਬਹੁਤ ਵੱਡਾ ਸਾਥ ਹੁੰਦਾ। ਜੇਕਰ ਔਰਤ ਨਾ ਹੋਵੇ, ਜੇਕਰ ਕਿਸੇ ਵੀ ਸੰਘਰਸ਼ ਦਾ ਸਾਥ ਔਰਤ ਨਾ ਦੇਵੇ ਤਾਂ ਸ਼ਾਇਦ ਸੰਘਰਸ਼ ਜਿੱਤੇ ਨਹੀਂ ਜਾਂਦੇ। ਤਾਂ ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਨੇ, ਇਸੇ ਲੋਹ ਦੇ ਉੱਪਰ ਰੋਟੀਆਂ ਬਣਦੀਆਂ ਰਹੀਆਂ ਨੇ। ਇਸ ਸੰਘਰਸ਼ ਦੀਆਂ ਜੀਰੇ ਫੈਕਟਰੀ ਦੇ ਮੂਹਰੇ ਲੋਹ ਜਿਹੜੀ ਕਿ ਤਪਾਈ ਜਾ ਰਹੀ ਆ। ਕੁਲਦੀਪ ਇਧਰਲੇ ਪਾਸੇ ਤਸਵੀਰ ਦਿਖਾ ਦੇ, ਇਹਦੇ ਆਪੋਜੀਟ ਬਿਲਕੁਲ ਇੱਕ ਫੈਕਟਰੀ ਲੱਗੀ ਹੋਈ ਆ। ਇਸ ਲੋਹ ਦੇ ਆਪੋਜੀਟ ਬਿਲਕੁਲ ਇੱਕ ਫੈਕਟਰੀ ਆ, ਜਿਹੜੀ ਫੈਕਟਰੀ ਦੇ ਵਿੱਚੋਂ ਕਿ ਲੋਕਾਂ ਨੂੰ ਇੱਕ ਜ਼ਹਿਰ ਵੰਡਿਆ ਜਾ ਰਿਹਾ ਸੀ। ਕਿਉਂਕਿ ਅਸੀਂ ਸਾਫ਼ ਅੱਜ ਕਹਿ ਰਹੇ ਹਾਂ, ਬੇਸ਼ੱਕ ਮੀਡੀਆ ਦੇ ਉੱਪਰ ਇਹ ਗੱਲਾਂ ਬੋਲਣੀਆਂ ਚੰਗੀਆਂ ਨਹੀਂ ਲੱਗਦੀਆਂ, ਪਰ ਅਸੀਂ ਕਹਿ ਰਹੇ ਹਾਂ ਕਿਉਂਕਿ ਇੱਥੋਂ ਦਾ ਜਿਹੜਾ ਪਾਣੀ ਸੀ ਉਹ ਪਲੀਤ ਕਰ ਦਿੱਤਾ ਗਿਆ ਸੀ। ਇੱਥੋਂ ਦੀ ਜਿਹੜੀ ਮਿੱਟੀ ਸੀ ਉਸ ਨੂੰ ਉਪਜਾਊ ਸ਼ਕਤੀ ਸੀ ਜਿਹੜੀ ਉਸ ਦੀ ਘਟਾ ਦਿੱਤੀ ਗਈ ਸੀ, ਤੇ ਹਵਾ ਨੂੰ ਜਿਹੜਾ ਕਿ ਦੂਸ਼ਿਤ ਕਰ ਦਿੱਤਾ ਗਿਆ ਸੀ। ਅੱਜ ਅਸੀਂ ਇੱਥੇ ਖੜੇ ਹਾਂ ਤਾਂ ਅਸੀਂ ਗੱਲਬਾਤ ਕਰਾਂਗੇ ਇਹਨਾਂ ਮਾਤਾਵਾਂ ਦੇ ਨਾਲ। ਅੱਜ ਇਹਨਾਂ ਨੂੰ ਜਿੱਤ ਹੋਈ ਆ, ਖੁਸ਼ੀ ਹੋ ਰਹੀ ਆ। ਬੇਬੇ ਕਿੰਨੀ ਕੁ ਖੁਸ਼ੀ ਹੋ ਰਹੀ ਹੈ? ਗੱਲਾਂ ਕਰ ਰਹੇ ਹੋ ਆਪਸ ਵਿੱਚ ਬੈਠੇ ਕਿ? ਉਹ ਤਾਂ ਬਹੁਤ ਜ਼ਿਆਦਾ ਖੁਸ਼ੀ ਹੈ ਅੱਜ ਤਾਂ ਐਂ ਜੀ ਕਰਦਾ ਜਾਂਦੀ ਭੰਗੜਾ ਪਾਈਏ ਜਾਣੀ ਦੀ। ਸਾਡੇ ਬੱਚਿਆਂ ਨੂੰ ਗਾਂ ਜ਼ਿੰਦਗੀ ਬਣ ਗਈ ਆ। ਜ਼ਿੰਦਗੀ 28 ਤਰੀਕ ਨੂੰ ਬਾਹਲਾ ਭੰਗੜਾ ਪਾਉਣਾ ਸੀ। ਅੱਜ ਤਾਂ ਬਾਹਲੀ ਖੁਸ਼ੀ ਹੋਈ ਪਈ ਆ। ਇਹ ਕੰਮ ਸਾਡੀ ਫੈਕਟਰੀ ਬੰਦ ਹੋ ਗਈ ਆ। ਸਾਡੇ ਬੱਚਿਆਂ ਨੂੰ ਗਾਂ ਪਸ਼ੂਆਂ ਨੂੰ, ਸਾਰੇ ਭੈਣ ਭਰਾਵਾਂ ਨੂੰ, ਸਾਰਿਆਂ ਦੇ ਲੀਡਰਾਂ ਨੂੰ, ਸਾਰਿਆਂ ਨੂੰ ਧੰਨਵਾਦ ਆ। ਹਾਂਜੀ ਬੇਬੇ ਤੈਨੂੰ ਕਿੰਨੀ ਖੁਸ਼ੀ ਹੋ ਰਹੀ ਹੈ? ਘਰੇ ਜਾ ਕੇ ਕੀ ਕਹੇਂਗੀ ਵੀ ਮੈਂ ਇੰਨਾ ਟਾਈਮ ਉੱਥੇ ਰੋਟੀਆਂ ਪਕਾਈਆਂ ਨੇ ਤੇ ਸਾਡੀ ਵੀ ਖੁਸ਼ੀ ਹੋਈ ਜੀ। ਧੰਨਵਾਦ ਤੁਹਾਡਾ, ਮੈਨੂੰ ਬਹੁਤ ਖੁਸ਼ੀ ਹੈ ਜੀ। ਹਾਂਜੀ ਘਰੇ ਜਾ ਕੇ ਕਹੇਂਗੀ ਵੀ ਮੈਂ ਇੰਨਾ ਟਾਈਮ ਉੱਥੇ ਰੋਟੀਆਂ ਪਕਾਈਆਂ ਨੇ, ਮੇਰਾ ਫਲ ਮਿਲ ਗਿਆ। ਐਵੇਂ ਕੋਈ ਨਹੀਂ, 6 ਮਹੀਨੇ ਹਾਂ 6 ਕੋਈ ਨਹੀਂ, ਮਾਂ ਸਾਡੀ ਲਿਖੇ ਲਾ ਲਈ, ਸਰ ਲਿਖੇ ਲਾ ਲਈ, ਮਨਜ਼ੂਰ ਲਿਖੇ ਕਰ ਲਈ। ਤਾਂ ਕਿੰਨੀ ਉਮਰ ਹੋ ਗਈ ਬੇਬੇ ਤੇਰੀ? ਤੇਰੀ ਉਮਰ ਕਿੰਨੀ ਹੋ ਗਈ ਪਹਿਲਾਂ ਇਹ ਦੱਸ, ਤੇਰੀ ਉਮਰ ਕਿੰਨੀ ਹੋ ਗਈ? ਲਾ ਲਾ ਪੁੱਤ, ਤੂੰ ਆਪ ਹੀ ਲਾ ਲਾ। ਧੰਨਵਾਦ ਤੁਹਾਡੇ ਵੀ ਜਿਨ੍ਹਾਂ ਨੇ ਸਾਡਾ ਇੰਨਾ ਸਾਥ ਦਿੱਤਾ। ਸਾਡੀਆਂ ਗੱਲਾਂ ਬਹੁਤ ਪਛਾਈਆਂ ਤੂੰ, ਬਹੁਤ ਪਛਾਈਆਂ ਪੁੱਤ ਸਾਡੀਆਂ, ਸਾਰੇ ਮਣਕਾਂ 'ਚ ਪਰੋਤੀਆਂ ਗੱਲਾਂ। ਤੇ ਬਹੁਤ ਬਹੁਤ ਤੁਹਾਡੇ ਵੀ ਧੰਨਵਾਦ ਪੁੱਤ, ਸਾਡਾ ਸਾਥ ਦਿੱਤਾ ਤੁਸੀਂ ਵੀ। ਤੂੰ ਤਾਂ ਭਗਵੰਤ ਮਾਨ ਵਾਲੀ ਗੱਲ ਕਰਦੀ, ਹਿਸਾਬ ਲਾ ਲਾ। ਉਮਰ ਤਾਂ ਤੇਰੀ ਹੈ ਬੇਬੇ, ਮੈਂ ਪੁੱਛ ਰਿਹਾ ਵੀ ਕਿੰਨੀ ਕੁ ਉਮਰ ਆ, ਮੈਂ ਕਿਉਂ ਹਿਸਾਬ ਲਾਵਾਂ? ਦੀਨਾ ਪੁੱਤ, ਮਾਤਾ ਦੇ ਹੁਣ ਮੂੰਹ 'ਚ ਦੰਦ ਨਹੀਂ, ਸਿਹਤ ਦਿਸੀ ਜਾਂਦੀ ਆ। ਹੋਊਗੀ 65 ਸਾਲ ਤਾਂ ਹੋਊਗੀ, 65 ਹੋਊਗੀ। ਹਾਂ 65 ਸਾਲ ਹੋਊਗੀ, ਜਿਆਦਾ ਤਾਂ ਭਾਵੇਂ ਹੋਵੇ ਘੱਟ। ਪੋਤੇ ਪੋਤੀਆਂ ਕਿੰਨੇ ਕੁ ਖੁਸ਼ ਹੋਣਗੇ ਅੱਜ? ਪੋਤੇ ਪੋਤਿਆਂ ਦੀ ਜ਼ਿੰਦਗੀ ਬਚਾਈ ਆ ਤੁਸੀਂ ਇੱਥੇ ਸੰਘਰਸ਼ ਲੜ ਕੇ। ਪੋਤੀ ਨੇ ਅੱਜ ਮੇਰੇ ਨਾਲ ਕਹਿਣਾ, ਹੁਣ ਅਸੀਂ ਅੱਜ ਬੇਬੇ ਆਨੀ ਹੁੰਦੀ ਲਾੜਨਾ, ਬੇਬੇ ਅੱਜ ਡੱਬਾ ਲੈਣਾ, ਅੱਜ ਤੂੰ ਜਿੱਤ ਕੇ ਆਈ ਆ। ਜਦੋਂ ਅਸੀਂ ਕਿਸਾਨ ਜੂਨੀਅਰ 'ਚ ਬੜੀਆਂ ਸੀ ਬੀਬੀਆਂ, ਉਦੋਂ ਨਹੀਂ ਸੀ ਤੂੰ ਕੱਤਰ ਸਾਹਿਬ ਬਣੀਆਂ, ਡੱਬਾ ਲਿਆ ਕੇ ਦੇ ਬਰਫੀ ਦਾ। ਤੇ ਹੁਣ ਅੱਜ ਮੇਰੀ ਪੋਤੀ ਨੇ ਕਹਿਣਾ, ਹੁਣ ਅੱਜ ਬੁੜ ਕੇ ਡੱਬਾ ਲਿਆ ਕੇ ਦੇ। ਇੰਨੀ ਖੁਸ਼ੀ ਚੜੀ ਆ ਪੁੱਤ। ਕਿੰਨੀ ਉਮਰ ਦੀ ਹੈ ਤੇਰੀ ਪੋਤੀ? ਮੇਰੀ ਪੋਤੀ 12 ਸਾਲਾਂ ਦੀ ਆ ਪੁੱਤ। ਇੱਕੋ ਹੀ ਆ ਪੋਤੀ ਮੇਰੀ, ਇੱਕੋ ਹੀ ਬੇਟਾ। ਹਾਂ ਇੱਕੋ ਹੀ ਆ। ਤੇ ਬਹੁਤ ਖੁਸ਼ੀ ਚੜੀ ਆ ਸਾਡੀ। ਉਹਨੇ ਹਜੇ ਵੀ ਆਨੇ ਹੁੰਦੇ ਭੁੱਲਿਆ ਨਹੀਂ ਜਾਣੀ ਦਾ, ਜਿਹੜਾ ਭੁਆ ਕੇ ਘਰ ਨੂੰ ਆ ਜੇ। ਹਜੇ ਵੀ ਉਹਦੇ ਧੰਨਵਾਦ ਭਗਵੰਤ ਮਾਨ ਦੇ ਪੁੱਤ ਦੇ, ਜਿਹਨੇ ਸਾਡੀ ਸੁਣ ਲਈ ਆ। ਹਾਂ ਧੰਨਵਾਦ ਉਹਦੇ, ਬਹੁਤ ਸ਼ਾਬਾਸ਼ ਹੈ। ਉਮਰ ਬਣੀ ਪਈ ਆ। ਐ ਕੋਈ 60 65 ਸਾਲ ਦੀ ਕੋਈ ਉਮਰ ਹੁੰਦੀ ਆ, ਦੰਦ ਨਿਕਲ ਪਏ, ਚਿੰਬੜੀਆਂ ਪੈਂਦੀਆਂ ਮੂੰਹ ਤੇ। ਇਹ ਪਾਣੀ ਦੇ ਜਰੀਏ ਆ, ਦੋਹਾਂ ਅੱਖਾਂ 'ਚ ਲੈਂਚ ਪੈਂਦਾ ਤੇ ਚਿੱਟਾ ਮੋਤੀਆ ਉਤਰਿਆ ਹੋਇਆ ਤੇ ਐ ਦਿਖਦਾ ਨਹੀਂ। ਫੇਰ ਵੀ ਜਾਂਦੀ ਇੱਥੇ ਆ ਕੇ ਸੇਵਾ ਕਰੀ ਦੀ। ਕਹੀਦਾ ਆਪਦੇ ਧੀਆਂ ਪੁੱਤਾਂ ਦੀ ਖਾਤਰ ਬੈਠੋ ਇੱਥੇ ਆ ਕੇ ਪੁੱਤ। ਹਾਂ ਧੰਨਵਾਦ ਉਹਦੇ, ਜਿਹਨੇ ਇੰਨਾ ਸੋਚ ਲਿਆ ਆਪਣਾ। ਬਹੁਤ ਜ਼ਿਆਦਾ ਉਹਦਾ ਵੀ ਮੇਰੀ ਪੋਤੀ ਦਾ ਖੁਰਕ ਖਾਰਚ ਬਹੁਤ ਹੁੰਦੀ ਹੈ, ਕਾਲਾ ਪਿੰਡਾ ਹੋਇਆ ਪਿਆ।
ਤੇ ਦੰਦ ਮੇਰੀ ਪੋਤੀ ਦੇ ਵੀ ਖਰਾਬ ਹੋਏ ਪਏ ਆ। ਦੰਦ ਉਹਦੇ 12 ਸਾਲਾਂ ਦੀ ਹੈ ਤੇ ਉਹਦੇ ਵੀ ਦੰਦ ਇਹ ਪਾਣੀ ਨੇ ਖਰਾਬ ਕਰਤੇ। ਹਾਂ, ਇਹ ਤਾਂ ਜ਼ਹਿਰ ਬਣਦੀ ਸੀ ਸਾਡੀ, ਅੱਜ ਜ਼ਹਿਰ ਸਾਡੀ ਅੱਜ ਜ਼ਿੰਦਗੀ ਵੱਧ ਗਈ। ਜ਼ਹਿਰ ਕਿਵੇਂ ਬੇਬੇ? ਇੱਥੇ ਲੰਘੇ ਜਾਂਦੇ ਸੀ ਤੇ ਫੈਟੀ ਦੇ ਧੂਆਂ ਚੱਲਦਾ ਸੀ ਤੇ ਬਹੁਤ ਜ਼ਿਆਦਾ ਧੂਆਂ ਨਿਕਲਦਾ ਸੀ। ਇੱਕਦਮ ਅੱਖਾਂ 'ਚ ਵੱਜਿਆ, ਸਾਡੇ ਅੱਖਾਂ ਵੀ ਖਰਾਬ ਹੋ ਗਈਆਂ। ਮੇਰੇ ਮੁੰਡੇ ਦੀਆਂ ਵੀ ਆਈਆਂ ਮੇਰੇ ਲੰਮਾ ਸਾਰਾ ਮੁੰਡਾ ਨਾ, ਲੰਮਾ ਮੁੰਡਾ, ਉਹਦੀਆਂ ਵੀ। ਤਾਂ ਅਸੀਂ ਅੱਗੇ ਵੀ ਗੱਲਬਾਤ ਕਰਦੇ ਆਂ। ਅਸੀਂ ਲੋਹ ਦੇ ਨੇੜੇ ਹੁੰਨੇ ਆ ਥੋੜਾ ਜਿਹਾ। ਕੁਲਦੀਪ ਇਧਰਲੇ ਪਾਸੇ ਦੀ ਹੋ ਜਾ, ਉਧਰ ਦੀ ਸਾਹਮਣੇ ਨਾ ਸਾਰੇ ਆ ਜਾਣਗੇ। ਆਪਣੀ ਜਿਹੜੀ ਤਸਵੀਰ ਆ ਸਾਰਿਆਂ ਦੀ ਦਿਖਾ ਦਾਂਗੇ ਆਪਾਂ। ਸਾਰਿਆਂ ਨਾਲ ਗੱਲਬਾਤ ਕਰ ਲੈਂਦੇ ਆ ਥੋੜੀ ਬਹੁਤੀ, ਕਿਉਂਕਿ ਸਾਰਿਆਂ ਦਾ ਯੋਗਦਾਨ ਰਿਹਾ ਇਸ ਸੰਘਰਸ਼ ਦੇ ਵਿੱਚ। ਲਓ ਜੀ, ਅਸੀਂ ਤਾਂ ਹੁਣ ਬਹਿ ਗਏ ਆ। ਕਿੰਨਾ ਕੁ ਟਾਈਮ ਹੋ ਗਿਆ ਬੇਬੇ ਇੱਥੇ ਰੋਟੀਆਂ ਪਕਾਉਂਦੀ ਨੂੰ? 6 ਮਹੀਨੇ ਹੋ ਗਏ ਆ। ਹਾਂ, 6 ਆ 7ਵਾਂ ਲੱਗਣ ਵਾਲਾ ਏ। ਅੱਛਾ ਲੱਗ ਗਿਆ। ਉਦੋਂ ਦੇ ਹੀ ਪਕਾਉਨੇ ਆ ਵੀਰਾ ਪ੍ਰਸ਼ਾਦੇ ਅਸੀਂ। ਅੱਛਾ। ਪਰ ਅੱਜ ਸਾਨੂੰ ਬਹੁਤ ਖੁਸ਼ੀ ਹੈ, ਸਾਡੇ ਪੁੱਤ ਭਗਵੰਤ ਮਾਨ ਨੇ ਇਹੋ ਜਿਹਾ ਦਿਨ ਚੜਿਆ ਜਾਣੀ ਦੀ ਦੱਸਣ ਵਾਲੀ ਗੱਲ ਹੀ ਨਹੀਂ। ਭਗਵੰਤ ਮਾਨ ਨੂੰ ਪੁੱਤ ਕਹਿੰਦੇ ਹੋ? ਉਹਨੇ ਤਾਂ ਲਾਠੀਆਂ ਵੀ ਭਰਾਈਆਂ ਸੀ। ਚੱਲ ਕਹਿੰਦੇ ਮਾਂ ਨੂੰ ਕਹਿੰਦੇ ਪੁੱਤ ਪਿਆਰੇ ਹੁੰਦੇ ਆ। ਹਾਂ, ਆਪਾਂ ਨਹੀਂ ਕਹਿਣਾ ਮਾੜਾ। ਅੱਜ ਉਹਨੇ ਬਹੁਤ ਸੋਹਣੀ ਸੋਚੀ ਸਾਡੀ। ਹਾਂ, ਨਹੀਂ ਅਸੀਂ ਅੱਗੇ ਵੀ ਨਹੀਂ ਕਿਹਾ, ਮੈਂ ਤਾਂ ਤੇ ਮੈਂ ਹੁਣ ਵੀ ਨਹੀਂ ਕਹਿਣਾਗਾ। ਤੇ ਉਹਨੇ ਅੱਜ ਐਡੀ ਖੁਸ਼ੀ ਹੋਈ ਮੈਂ ਵੇਖ ਕੇ, ਵੀਡੀਓ ਜਾਣੀ ਦੀ ਬਾਹਲੀ ਮੈਨੂੰ ਚਾਅ ਚੜਿਆ। ਤੇ ਹੁਣ ਅਸੀਂ 28 ਤਰੀਕ ਵੇਨੇ ਆ, ਉਹਦੇ ਵੀ ਮੇਰਾ ਪੁੱਤ ਪੂਰਾ ਜ਼ੋਰ ਲਾ ਦੇਵੇ। ਹੈ ਕਿ ਨਾ? ਤੁਹਾਡੀ ਕਿੰਨੀ ਕੁ ਉਮਰ ਹੋ ਗਈ ਜੀ? ਕਿੱਥੋਂ ਆਏ ਹੋ? ਇੱਥੇ ਆਏ ਹੋ? ਮਸੂਰਵਾਲ ਤੋਂ ਹੀ ਵੀਰੇ। ਕਿੰਨਾ ਟਾਈਮ ਹੋ ਗਿਆ ਇੱਥੇ ਰੋਟੀਆਂ ਪਕਾਉਂਦਿਆਂ ਨੂੰ? 6 ਮਹੀਨੇ ਹੋ ਗਏ। 6 ਮਹੀਨੇ ਲਗਾਤਾਰ ਹੀ ਆ ਰਹੇ ਹੋ? ਹਾਂਜੀ ਹਾਂਜੀ। ਅੱਜ ਵਾਪਸ ਲੈ ਲਿਆ, ਕਹਿੰਦੇ ਕਿ ਫੈਕਟਰੀ ਬੰਦ ਕਰਤੀ ਹੈਗੀ, ਫੈਕਟਰੀ ਨੂੰ ਬੰਦ ਕਰ ਦਿੱਤਾ ਗਿਆ। 28 ਤਰੀਕ ਨੂੰ ਫੈਕਟਰੀ ਤਾਂ ਕਹਿੰਦੇ ਬੰਦ ਹੋਣੀ ਆ, ਤੇ 28 ਤਰੀਕ ਨੂੰ ਸਾਨੂੰ ਪੂਰੀ ਖੁਸ਼ੀ ਹੋਊਗੀ ਵੀਰੇ। ਹਜੇ ਤਾਂ ਸਾਨੂੰ ਇੰਨੀ ਹੈ ਨਹੀਂ ਗੀ, ਉਦੋਂ ਖੁਸ਼ੀ ਹੋਊਗੀ ਜਦੋਂ ਜਮਾਂ ਜਿੰਦਰਾ ਲੱਗੂਗਾ। ਹਾਂਜੀ। ਕਿਵੇਂ ਬੇਬੇ ਤੂੰ ਕੀ ਕਹਿੰਦੀ ਸੀ? ਮੈਂ ਕਿਹਾ ਗੋਡੇ ਲੋਟ ਕਰਾ ਦਈਏ। ਕੀ ਕਹਿੰਦੀ ਜੀ? ਵੀਰੇ ਸਾਨੂੰ ਬਹੁਤ ਖੁਸ਼ੀ ਹੋਈ ਹੈ। ਸਾਰੇ ਭੈਣ ਭਰਾਵਾਂ ਦੇ ਨਾਲ ਜੰਗ ਜਿੱਤਿਆ ਅਸੀਂ। ਹਾਂ, ਅਸੀਂ ਇਕੱਲੇ ਨਹੀਂ ਜੰਗ ਜਿੱਤ ਸਕਦੇ ਸੀ ਏਡਾ ਵੱਡਾ। ਸਾਰੇ ਭੈਣ ਭਰਾਵਾਂ ਨੇ ਸਾਨੂੰ ਬਹੁਤ ਸਾਥ ਦਿੱਤਾ, ਕਿਸਾਨ ਯੂਨੀਅਨ ਵਾਲਿਆਂ ਨੇ। ਅਸੀਂ ਭਗਵੰਤ ਮਾਨ ਦਾ ਵੀ ਕੋਟ ਧੰਨਵਾਦ ਕਰਦੇ ਹਾਂ, ਪਰ ਅਸੀਂ ਉਹਦੇ ਧੰਨਵਾਦ ਕਰਾਂਗੇ ਜਿੱਦੇ ਫੈਕਟਰੀ ਨੂੰ ਤਾਲਾ ਲੱਗੂਗਾ 28 ਤਰੀਕ ਨੂੰ। ਲੱਗਦਾ ਵੀ ਲੱਗ ਜੂ। ਲੱਗ ਜੂ, ਅਸੀਂ ਲਾ ਕੇ ਛੱਡਾਂਗੇ। ਹਾਂ, ਅਸੀਂ ਉੱਠਣਾ ਨਹੀਂ। ਅਸੀਂ ਉੱਠਣਾ ਨਹੀਂ ਉਹਨਾਂ ਚਿਰ। ਕਹਿੰਦੇ ਪਰਚੇ ਪੁਰਚੇ ਖਾਸੇ ਪੈ ਗਏ ਆ। ਆਪੇ ਰੱਦ ਹੁੰਦੇ ਫਿਰਨਗੇ। ਬਾਬੇ ਖੁੰਡੇ ਵਾਲੇ ਨੇ ਤੇ ਬਾਬੇ ਮੈਂ ਕੋਲੇ ਫੜ ਲਓ ਤੁਸੀਂ ਇੱਧਰ ਨੂੰ। ਮੈਂ ਕਿਹਾ ਰੱਦ ਜਦੋਂ ਹੋਣਗੇ ਸਾਰਾ ਫੈਸਲਾ ਹੋਊਗਾ 28 ਤਰੀਕ ਨੂੰ, ਫੇਰ ਉੱਠਣਾ। ਉਹਨਾਂ ਚਿਰ ਅਸੀਂ ਨਹੀਂ ਉੱਠਣਾ ਵੀਰੇ। ਵੀਰਾਂ ਦੇ ਪਰਚੇ ਰੱਦ ਕਰਾ ਕੇ ਨਾਲ ਫੇਰ ਜਾਣਾ। ਬਾਬੇ ਸੁੰਦਰਦਾਸ ਨੇ ਤੇ ਬਾਬੇ ਦੁਨੀ ਚੰਦ ਨੇ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ। ਅਸੀਂ ਬਾਬੇ ਦੇ ਮਹਾਰਾਜ ਤੇ ਭਰੋਸਾ ਰੱਖ ਕੇ ਅਸੀਂ ਫੈਕਟਰੀ ਧਰਨਾ ਲਾਇਆ ਸੀ। ਅਸੀਂ ਅਰਦਾਸ ਕਰਕੇ ਚੱਲੇ ਤੇ ਅਖੰਡ ਪਾਠ ਵੀ ਧਰਾਏ 3-4 ਅਸੀਂ ਹੁਣ ਵੀ ਧਰਾਵਾਂਗੇ। ਹੁਣ ਵੀ ਅਖੰਡ ਪਾਠ ਧਰਾਵਾਂਗੇ। ਫੈਕਟਰੀ ਨਹੀਂ ਚੱਲਣ ਦੇਣੀ। ਅਸੀਂ ਤਾਂ ਸਾਰਾ ਕੁਝ ਰਾਜੇ ਖਾ ਹੰਢਾ ਲਿਆ। ਸਾਡੇ ਬੱਚਿਆਂ ਨੇ ਕੀ ਖਾਧਾ? ਸਾਡੇ ਕੈਂਸਰ ਦੀਆਂ ਬਿਮਾਰੀਆਂ ਇੰਨੀਆਂ ਪਿੰਡ ਦੇ ਵਿੱਚ ਵੱਧ ਗਈਆਂ। ਪੁੱਤਾਂ ਨੂੰ ਰਿਸ਼ਤੇ ਨਹੀਂ ਕਰਦਾ ਕੋਈ। ਕੱਲ ਵੇਖ ਕੇ ਕਿਵੇਂ ਬੇਬੇ ਕਿਹਨੂੰ ਨਹੀਂ ਰਿਸ਼ਤਾ ਕਰਿਆ? ਪੁੱਤਾਂ ਨੂੰ ਕੋਈ ਰਿਸ਼ਤੇ ਨਹੀਂ ਕਰਦਾਗਾ। ਇੱਥੇ ਆਂਦੇ ਵੀ ਪਾਣੀ ਮਾੜਾ ਇਹਨਾਂ ਦਾ, ਅਸੀਂ ਕਾਹਦੋਂ ਇੱਥੇ ਕੁੜੀਆਂ ਦੇਈਏ? ਇਹ ਤਾਂ ਚਲ ਆਈਆਂ ਹੀ ਆਈਆਂ। ਅੱਛਾ। ਹਾਂ, ਕੱਲ 2 ਆਏ ਘਰਾਂ ਦੇ ਵਿੱਚ, ਪੁੱਛ ਦੱਸ ਕੇ ਮੁੜ ਗਏ ਆ। ਤੇ ਅਗਲੇ ਨੇ ਬਾੜੀ ਮਾੜਾ ਆਇਆ, ਅਸੀਂ ਨਹੀਂ ਇੱਧਰ ਕਰਨਾ। ਤੁਸੀਂ ਕਿਹਾ ਨਹੀਂ ਵੀ ਅਸੀਂ ਤਾਂ ਧਰਨਾ ਲਾ ਰੱਖਿਆ, ਅਸੀਂ ਤਾਂ ਸੰਘਰਸ਼ ਲੜ ਰਹੇ ਹਾਂ, ਤੁਸੀਂ ਰਿਸ਼ਤਾ ਤਾਂ ਕਰ ਜੋ। ਅਸੀਂ ਤਾਂ ਬਾਹਰ ਆ ਦੇਖੋ ਤੁਸੀਂ, ਖੁਸ਼ੀ ਆ ਜਿਹੜੀ ਕਿ ਉਹ ਮਨਾਈ ਜਾ ਰਹੀ ਆ। ਰੋਵਣ ਕਿੰਨਾ ਕੁ ਚਾਹ ਹੋ ਰਿਹਾ ਬਈ? ਅਸੀਂ ਤਾਂ ਇੱਥੇ ਲੋਹ ਤੇ ਬੈਠੇ ਹੁਣ। ਆ ਦੇਖੋ ਇੱਧਰ ਤੁਸੀਂ ਕਿਵੇਂ ਜੱਫੀਆਂ ਪਾਈਆਂ ਜਾ ਰਹੀਆਂ ਨੇ। ਤਾਂ ਇਹ ਤਸਵੀਰ ਆ ਇੱਕ, ਅਸੀਂ ਅੱਜ ਇੱਥੇ ਬੈਠੇ ਆ ਲੋਹ ਤੇ। ਰੋਵਣ ਕਿੰਨਾ ਕੁ ਚਾਹ ਹੋ ਰਿਹਾ ਮਾਤਾਵਾਂ? ਬਹੁਤ ਵਧੀਆ ਚਾਹ, ਬਹੁਤ ਜ਼ਿਆਦਾ ਖੁਸ਼ੀ ਆ ਜੀ, ਬਹੁਤ ਜ਼ਿਆਦਾ ਖੁਸ਼ੀ ਆ। ਅੱਜ ਚਾਹ ਚੱਕਿਆ ਨਹੀਂ ਜਾ ਰਿਹਾ, ਇੰਨਾ ਚਾਹ ਹੋ ਰਿਹਾ ਜੀ। ਹਾਂ, ਧੰਨਵਾਦ ਜੀ। ਤਾਂ ਅਸੀਂ ਇੱਥੇ ਬੇਬੇ ਆਪਾਂ ਰਿਸ਼ਤੇ ਦੀ ਗੱਲ ਕਰ ਰਹੇ ਸੀ, ਤੁਸੀਂ ਰਿਸ਼ਤੇ ਦੀ ਗੱਲ ਕਰ ਰਹੇ ਸੀ, ਕਹਿੰਦੇ ਉਹਨਾਂ ਨੂੰ ਕਿਹਾ ਨਹੀਂ ਫਿਰ ਵੀ ਅਸੀਂ ਸੰਘਰਸ਼ ਲੜ ਰਹੇ ਹਾਂ, ਬੰਦ ਹੋਈ ਜਾਣੀ ਉਹ ਤਾਂ। ਭਾਈ ਅਗਲਾ ਨਹੀਂ ਨਾ ਸੁਣਦਾਗਾ। ਜਦੋਂ ਫੂਕ ਭਰ ਦੇਵੇ ਅਗਲਾ ਆਂਦਾ ਜਦੋਂ ਪਾਣੀ ਮਾੜੇ ਆ ਇਹਨਾਂ ਦੀਆਂ ਤਾਂ ਫਸਲਾਂ ਐਵੇਂ ਜਾਣਗੀਆਂ। ਹੈ ਕਿ ਨਾ? ਤੇ ਫਿਰ ਤਾਂ ਕਰਕੇ ਆ ਵੀਰਾ। ਹਾਂ, ਤੇ ਉਹ ਅੱਜ ਬਹੁਤ ਸੋਹਣੀ ਸੁਣ ਲਈ ਆ। ਅਸੀਂ ਬਹੁਤ ਹੁਣ ਹੋ ਜੂ ਰਿਸ਼ਤਾ। ਉਹ ਪਛਤਾਉਣਗੇ ਤਾਂ ਨਹੀਂ ਵੀ ਅਸੀਂ ਮੁੜ ਗਏ ਸੀਗੇ? ਹੋ ਹੀ ਜਾਣ, ਹੁਣ ਆ ਜਾਣਗੇ ਆਪੇ ਫਿਰ ਮੁੜ ਕੇ ਵੀ ਅਸੀਂ ਕਰ ਦਿੰਦੇ, ਅਸੀਂ ਚੰਗੇ ਰਹਿੰਦੇ। ਦੋਹਾਂ ਘਰਾਂ ਨੇ ਪੁੱਛਿਆ, ਆਂਦੇ ਇੱਥੇ ਤਾਂ ਜ਼ਮੀਨਾਂ ਨਹੀਂ, ਇੱਥੇ ਐਵੇਂ ਆਉਂ ਲੈਣੀਆਂ ਕਿਸੇ ਨੇ। ਇਹ ਤਾਂ ਪਾਣੀ ਮਾੜੇ ਆ, ਪੀਣ ਯੋਗ ਨਹੀਂ। ਤੇ ਚੱਲ ਫਿਰ ਕੋਈ ਹੋਰ ਆ ਜਾਊਗਾ, ਕਿਹੜਾ ਇੱਥੇ ਉਹਨਾਂ ਤੇ ਹੀ ਬੈਠੇ ਆ। ਉਹ ਪਛਤਾਉਣਗੇ ਤਾਂ ਹੈਗੇ ਨਾ ਵੀ ਐਵੇਂ ਮੁੜਿਆ ਯਾਰ, ਸੰਘਰਸ਼ ਤਾਂ ਜਿੱਤ ਲਿਆ ਸੀ। ਅੱਜ ਪਛਤਾਉਣਗੇ, ਅੱਜ ਪਛਤਾਉਣਗੇ। ਤਾਂ ਅਸੀਂ ਕਿਵੇਂ ਬੇਬੇ ਤੁਸੀਂ
ਨਹੀਂ ਬੋਲ ਪਾ ਘਰੇ ਨੂੰ ਦੇਖ ਲੂ ਤੇਰੀ ਵੀ ਹਾਂ ਮੇਰੀ ਸੱਸ ਗੱਲ ਕਰਕੇ ਆਈ ਆ, ਸੰਘਰਸ਼ ਜਿੱਤ ਕੇ ਆਈ ਆ। ਅੱਛਾ ਅਸੀਂ ਇੱਥੇ ਗੱਲਬਾਤ ਆ ਜਿਹੜੀ ਉਹ ਕਰੀ ਆ, ਤਾਂ ਤੁਸੀਂ ਦੇਖ ਸਕਦੇ ਹੋ ਲੋਹ ਦੇ ਲਾਗੇ ਬੈਠੇ ਆ, ਤਾਂ ਉੱਥੇ ਜਿਹੜੀਆਂ ਰੋਟੀਆਂ ਨੇ ਉਹ ਪਕਾਈਆਂ ਜਾ ਰਹੀਆਂ ਨੇ। ਤੁਸੀਂ ਜੁੜੇ ਰਹੋ ਇੰਡੋਜ਼ ਟੀਵੀ ਦੇ ਨਾਲ। ਇਸੇ ਤਰ੍ਹਾਂ ਅਸੀਂ ਸਮੇਂ-ਸਮੇਂ ਤੇ ਜਿਹੜੀ ਕਿ ਖਬਰ ਆ ਉਹ ਦਿਖਾਉਂਦੇ ਰਵਾਂਗੇ ਤੁਹਾਨੂੰ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਜਿਵੇਂ ਦੱਸਿਆ ਸੀ ਕਿ ਅੱਜ ਜੀਰੇ ਤੋਂ ਅਸੀਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਤਾਂ ਸਾਡੇ ਨਾਲ ਹਰਪ੍ਰੀਤ ਕੌਰ ਜੀਰਾ ਮੌਜੂਦ ਨੇ, ਕਿਸਾਨ ਆਗੂ ਬਲਦੇਵ ਸਿੰਘ ਜੀਰਾ ਦੇ ਜਿਹੜੇ ਕਿ ਧਰਮ ਪਤਨੀ ਨੇ। ਅਸੀਂ ਗੱਲਬਾਤ ਕਰਦੇ ਹਾਂ ਜੀ। ਬਹੁਤ ਬਹੁਤ ਸਵਾਗਤ ਆ ਪਹਿਲਾਂ ਤਾਂ। ਧੰਨਵਾਦ ਜੀ ਤੁਹਾਡੇ ਚੈਨਲ ਦਾ, ਜਿਹੜੇ ਦਰਸ਼ਕ ਵੇਖ ਰਹੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜੇ ਅਸੀਂ ਗੱਲ ਕਰੀਏ ਕਾਫੀ ਤਸ਼ੱਦਦ ਚੱਲਣਾ ਪਿਆ, ਘਰ ਵੀ ਛੱਡਣਾ ਪਿਆ। ਹਾਂਜੀ ਪਿਛਲੇ ਮਹੀਨੇ ਸਾਨੂੰ ਬਹੁਤ ਪ੍ਰੋਬਲਮ ਆਈਆਂ ਵਾ। 18 ਤਰੀਕ ਨੂੰ 2 ਵਾਰੀ ਪੁਲਿਸ ਸਾਨੂੰ ਅਰੈਸਟ ਵੀ ਕਰਨ ਆਈ ਆ, ਪਰ ਜਿਹੜਾ ਅੱਜ ਇਹਨਾਂ ਨੇ ਹਜੇ ਬਿਆਨ ਕੀਤਾ ਵਾ, ਕਿਹਾ ਵਾ, ਹਜੇ ਲਿਖਤੀ ਰੂਪ 'ਚ ਨਹੀਂ ਦਿੱਤਾ ਵਾ। ਚਲੋ ਸਾਨੂੰ ਥੋੜੀ ਜਿਹੀ ਖੁਸ਼ੀ ਤਾਂ ਹੋਈ ਆ ਵੀ ਹਾਂ ਵੀ ਫੈਕਟਰੀ ਬੰਦ ਕਰਨ ਲੱਗੇ ਆ। ਅਸੀਂ ਉਹ ਚੀਜ਼ਾਂ ਭੁੱਲ ਜਾਾਂਗੇ ਜਿਹੜਾ ਇਹਨਾਂ ਨੇ ਸਾਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਮੇਰੇ ਤੇ ਕੋਈ ਪਰਚਾ ਵੀ ਨਹੀਂ ਸੀ। ਦੂਸਰੇ ਦਿਨ ਮੈਨੂੰ ਕਹਿੰਦੇ ਤੇਰੇ ਤੇ ਪਰਚਾ ਸੀ, ਪਾ ਕੇ ਆ ਚੱਕ ਤੇਰੇ ਤੇ ਪਰਚਾ ਪਾਇਆ ਵਾ, ਹੁਣ ਸਾਡੇ ਨਾਲ ਚੱਲ। ਸੋ ਸਾਡੇ ਜਿਹੜੇ ਆਲੇ ਦੁਆਲੇ ਦੇ ਘਰ ਦੇ ਆ ਉਹਨਾਂ ਨੇ ਵਿਰੋਧ ਕੀਤਾ ਵਾ, ਤਾਂ ਕਰਕੇ ਜਿਹੜਾ ਮੈਨੂੰ ਨਹੀਂ ਲਿਜਾ ਸਕੇਗੇ। ਫਿਰ ਮੈਨੂੰ 5-6 ਦਿਨ ਪਾਸੇ ਵੀ ਰਹਿਣਾ ਪਿਆ ਬੱਚਿਆਂ ਨੂੰ ਲੈ ਕੇ। ਇੱਥੇ ਹੀ ਮੇਰੇ ਬੱਚੇ ਜਿਹੜੇ ਉਹ ਦੋਨੇ ਸਰਕਾਰੀ ਸਕੂਲ 'ਚ ਪੜ੍ਹਦੇ ਆ। ਮੇਰੇ ਬੱਚੇ ਉਦੋਂ 20 ਤਰੀਕ ਨੂੰ ਜਿਹੜਾ ਸੀਗਾ ਭਗਵੰਤ ਮਾਨ ਪੇਰੈਂਟਸ ਮੀਟਿੰਗ ਕਰ ਰਿਹਾ ਸੀ, ਪਰ ਮੇਰੇ ਬੱਚਿਆਂ ਦੀ ਵੀ ਪੇਰੈਂਟਸ ਮੀਟਿੰਗ ਸੀਗੀ, ਉਸ ਵਿੱਚ ਮੇਰੇ ਬੱਚੇ ਨਹੀਂ ਜਾ ਸਕੇ। ਮੇਰੇ ਬੱਚੇ ਕਹਿ ਰਹੇ ਸੀ ਵੀ ਅੱਜ ਆਪਣੀ ਪੇਰੈਂਟਸ ਮੀਟਿੰਗ ਆ ਤੇ ਸਾਨੂੰ ਆਪਾਂ ਜਾਣਾ ਵਾ, ਪਰ ਭਗਵੰਤ ਮਾਨ ਦੂਜੇ ਬੱਚਿਆਂ ਦੀ ਵੀ ਮੀਟਿੰਗ ਕਰ ਰਿਹਾ ਸੀ ਉਸ ਥਾਂ ਤੇ। ਜਿਹੜੇ ਮੇਰੇ ਬੱਚੇ ਸੀਗੇ ਅਸੀਂ ਕਿਤੇ ਕਿਸੇ ਦੇ ਘਰੇ ਜਾ ਕੇ ਬੈਠ ਰਹੇ ਸੀ, ਕਿਤੇ ਜਾ ਕੇ ਬੈਠ ਰਹੇ ਸੀ। ਇਸ ਗੱਲ ਦਾ ਵੀ ਮੈਸੇਜ ਭਗਵੰਤ ਮਾਨ ਨੂੰ ਚਾਹੀਦਾ ਵਾ ਵੀ ਮੇਰੇ ਬੱਚਿਆਂ ਤੋਂ ਬਕਾਇਦਾ ਤੌਰ ਤੇ ਲਿਖਤੀ ਰੂਪ 'ਚ ਮਾਫੀ ਮੰਗਣੀ ਚਾਹੀਦੀ ਆ, ਕਿਉਂਕਿ ਮੇਰੇ ਬੱਚੇ ਉਹਨਾਂ ਦੇ ਕਹਿਣ ਤੇ ਹੀ ਮੈਂ ਕਿਉਂਕਿ ਉਹਨਾਂ ਨੇ ਕਿਹਾ ਸੀ ਵੀ ਸਾਡੀ ਸਰਕਾਰ 'ਚ ਜਿਹੜੇ ਬੱਚੇ ਸਰਕਾਰੀ ਸਕੂਲਾਂ 'ਚ ਲਾਓ, ਤੇ ਅਸੀਂ ਪਹਿਲ ਕੀਤੀ ਸੀ ਵੀ ਅਸੀਂ ਆਦੇ ਬੱਚੇ ਆ ਜਿਹੜੇ ਆਗੂ ਹੋਣ ਦੇ ਨਾਤੇ ਵੀ ਸਾਰੇ ਬੱਚੇ ਸਰਕਾਰੀ ਸਕੂਲ 'ਚ ਲਾਉਣ ਲੱਗੇ ਆ। ਸਾਨੂੰ ਵੇਖ ਕੇ ਦੂਜਿਆਂ ਦੇ ਹੋਰਾਂ ਦੇ ਵੀ ਬੱਚੇ ਆ ਜਿਹੜੇ ਉਹ ਸਰਕਾਰੀ ਸਕੂਲ 'ਚ ਪੜ੍ਹਨਗੇ। ਪਰ ਪਹਿਲੇ ਦਿਨ ਹੀ ਜਦੋਂ ਉਹਨਾਂ ਨੇ ਆ ਪੇਰੈਂਟਸ ਮੀਟਿੰਗ ਵਿੱਚ ਹੀ ਉਹਨਾਂ ਨੇ ਇਹ ਕਰਤਾ ਵੀ ਮੇਰੇ ਬੱਚੇ ਆ ਸਾਡੇ ਤੇ ਪਰਚੇ ਪਾ ਕੇ ਸਾਨੂੰ ਹਰਾਸਮੈਂਟ ਕਰਨ ਦੀ ਕੋਸ਼ਿਸ਼ ਕੀਤੀ ਆ। ਇਹ ਬਹੁਤ ਮਾੜੀ ਗੱਲ ਆ। ਭਗਵੰਤ ਮਾਨ ਨੂੰ ਚਾਹੀਦਾ ਵਾ ਵੀ ਮੇਰੇ ਬੱਚਿਆਂ ਤੋਂ ਉਹਨਾਂ ਤੋਂ ਲਿਖਤੀ ਰੂਪ ਵਿੱਚ ਮਾਫੀ ਮੰਗਣੀ ਚਾਹੀਦੀ ਆ। ਜੇ ਅਸੀਂ ਗੱਲ ਕਰੀਏ, ਭਗਵੰਤ ਮਾਨ ਕਹਿੰਦਾ ਸੀ ਕਿ ਬੀਬੀਆਂ ਦੇ ਕੋਲੋਂ ਹੀ ਸਰਕਾਰਾਂ ਚੱਲਣਗੀਆਂ, ਜੇਕਰ ਮਾਤਾਵਾਂ ਕੋਈ ਫੈਸਲਾ ਕਰਨੀਆਂ, ਭੈਣਾਂ ਫੈਸਲਾ ਕਰਨੀਆਂ, ਪੰਜਾਬ ਦੀਆਂ ਧੀਆਂ ਭੈਣਾਂ ਹੀ ਸਰਕਾਰ ਨੂੰ ਚਲਾਉਣੀਆਂ, ਜਾਂ ਪੰਜਾਬ ਦੇ ਸੱਥਾਂ ਦੇ ਵਿੱਚੋਂ ਹੀ ਸਰਕਾਰ ਚੱਲੂਗੀ। ਲੱਗਦਾ ਵੀ ਸੱਥਾਂ ਦੇ ਵਿੱਚੋਂ ਸਰਕਾਰ ਚੱਲ ਰਹੀ ਆ? ਨਹੀਂ ਜੀ, ਇਹ ਤਾਂ ਦੇਖੋ ਜੀ ਬਹੁਤ ਜ਼ਿਆਦਾ ਦਬਾਅ ਪਾਇਆ ਵਾ ਲੋਕਾਂ ਨੇ। ਲੋਕ ਇਕੱਠੇ ਹੋ ਗਏ, ਪੂਰੇ ਪੰਜਾਬ ਦੇ ਲੋਕ ਇਕੱਠੇ ਹੋ ਗਏ ਆ, ਤੇ ਤਾਂ ਇਹ ਜਿਹੜਾ ਦਬਾਅ ਪਿਆ ਤਾਂ ਇਹ ਫੈਕਟਰੀ ਬੰਦ ਹੋਈ ਆ। ਇਹ ਆਏ ਨਹੀਂ ਵੀ ਜਿਹੜਾ ਲੋਕਾਂ ਨੇ ਕਹਿਤਾ ਅਸੀਂ ਕਹਿਤਾ ਵੀ ਬੰਦ ਕਰਤੀ ਆ। ਜੇ ਭਗਵੰਤ ਮਾਨ ਨੇ ਆਦੀ ਸਰਕਾਰ ਬਚਾਉਣੀ ਸੀ, ਜੇ ਭਗਵੰਤ ਮਾਨ ਨੂੰ ਆਏ ਸੀਗਾ ਵੀ ਮੈਂ ਵਧੀਆ ਕੰਮ ਕਰ ਰਿਹਾ, ਲੋਕਾਂ 'ਚ ਚੰਗਾ ਪ੍ਰਭਾਵ ਪਾਵਾਂ, ਤਾਂ ਸਾਨੂੰ 5-6 ਮਹੀਨੇ ਇੱਥੇ ਬੈਠਣ ਹੀ ਨਹੀਂ ਦਿੰਦਾ, ਫੈਕਟਰੀ ਉਦੋਂ ਹੀ ਬੰਦ ਕਰ ਦਿੰਦਾ। ਇਸ ਤਰ੍ਹਾਂ ਅਸੀਂ ਵੀ ਮੰਨ ਲੈਂਦੇ ਵੀ ਜਿਹੜੀ ਆਮ ਆਦਮੀ ਸਰਕਾਰ ਉਹ ਕੁਛ ਚੰਗਾ ਕਰ ਰਹੀ ਹੈ ਦੂਜੀਆਂ ਸਰਕਾਰਾਂ ਨਾਲੋਂ। ਤੇ ਪਰ ਜੇ ਸਾਨੂੰ 5-6 ਮਹੀਨੇ ਪੂਰਾ ਸਟਰਗਲ ਕਰਨਾ ਪਿਆ ਵਾ, ਇੱਥੇ ਗਰਮੀ ਵੀ ਚੱਲੀ ਆ, ਇੱਥੇ ਠੰਡ ਵੀ ਚੱਲੀ ਆ, ਬਜ਼ੁਰਗ ਇੱਥੇ ਨੌਜਵਾਨਾਂ ਦੀਆਂ ਮੌਤਾਂ ਵੀ ਹੋਈਆਂ, ਜਿਹੜੀਆਂ ਦੇਖੋ ਜੀ ਜਿਹੜੇ ਇੱਥੇ ਧਰਨੇ ਤੇ ਵੀ ਆਉਂਦੇ ਰਹੇ ਆ, ਤੇ ਉਹਨਾਂ ਨੇ ਉਹ ਤਸ਼ੱਦਦ ਵੀ ਢਾਇਆ। ਤੁਸੀਂ ਦੇਖੋ ਜਿਹੜੀ ਪਿਛਲੇ ਮਹੀਨੇ ਜਿਹੜੀ ਮੌਤ ਹੋਈ ਹੈ ਮੁੰਡੇ ਦੀ, ਉਹਨਾਂ ਦੇ ਛੋਟੇ ਬੱਚੇ ਆ। ਸਰਕਾਰ ਨੂੰ ਚਾਹੀਦਾ ਵਾ ਵੀ ਉਹਨਾਂ ਨੂੰ ਵੀ ਬਿਆਨ ਦਿੱਤਾ ਜਾਵੇ, ਉਹਨਾਂ ਦੇ ਇੱਕ ਪਰਿਵਾਰਕ ਮੈਂਬਰ ਨੂੰ ਜਿਹੜੀ ਉਹ ਨੌਕਰੀ ਦਿੱਤੀ ਜਾਵੇ। ਹਾਂਜੀ, ਤੁਸੀਂ ਵੀ ਜੀਰੇ ਤੋਂ, ਕੀ ਨਾਮ ਹੈ ਤੁਹਾਡਾ? ਜੀ ਮੇਰਾ ਨਾਮ ਬਲਜੀਤ ਹੈ ਔਰ ਮੈਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੀ ਜ਼ਿਲ੍ਹਾ ਆਗੂ ਹਾਂ ਜੀ। ਅੱਜ ਇੱਕ ਜਿੱਤ ਹੋਈ ਹੈਗੀ ਕਿਸਾਨਾਂ ਦੀ, ਫੇਰ ਇੱਕ ਵਾਰ ਕਹਿੰਦੇ ਕਿ ਦਿੱਲੀ ਵਰਗਾ ਮੋਰਚਾ ਸੀ ਬਣ ਗਿਆ ਸੀਗਾ, ਉਸ ਨੂੰ ਫੇਰ ਸਰਕਾਰ ਦੇ ਵੱਲੋਂ ਮੰਨ ਲਿਆ ਗਿਆ ਕਿ ਭਾਈ ਲੋਕ ਵੱਡੇ ਹੁੰਦੇ ਨੇ, ਸਰਕਾਰਾਂ ਛੋਟੀਆਂ ਹੁੰਦੀਆਂ। ਹਾਂਜੀ ਬਿਲਕੁਲ ਜੀ, ਜਦੋਂ ਤੋਂ ਪਹਿਲੇ ਦਿਨ ਤੋਂ ਇਹ ਸ਼ੁਰੂ ਕੀਤਾ ਸੀ 24 ਜੁਲਾਈ ਤੋਂ, ਤੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਉਦੋਂ ਤੋਂ ਹੀ ਇਸ ਮੋਰਚੇ ਦੇ ਵਿੱਚ ਡਟੀ ਹੋਈ ਹੈ। ਐਲਾਨ ਤਾਂ ਅਸੀਂ ਪਹਿਲੇ ਦਿਨ ਹੀ ਆ ਕੇ ਜਦੋਂ ਜਨਤਾ ਬੈਠ ਗਈ ਸੀ ਉਦੋਂ ਹੀ ਕਹਿ ਦਿੱਤਾ ਗਿਆ ਸੀ ਕਿ ਉੱਠਾਂਗੇ ਉਦੋਂ ਜਦੋਂ ਫੈਕਟਰੀ ਬੰਦ ਹੋਈ। ਪਰ ਹੁਣ ਫੈਕਟਰੀ ਦਾ ਐਲਾਨ ਜਿਵੇਂ ਤੁਹਾਨੂੰ ਪਤਾ ਕਿ ਕਰ ਦਿੱਤਾ ਗਿਆ ਕਿ ਫੈਕਟਰੀ ਬੰਦ ਹੈ, ਪਰ ਨਾਲ ਮੰਗ ਇਹ ਵੀ ਰੱਖੀ ਗਈ ਹੈ ਕਿ ਜਿਹੜੇ ਪਰਚੇ ਕੀਤੇ ਗਏ ਆ ਉਹ ਰੱਦ ਕਰ ਦਿੱਤੇ ਜਾਣ, ਜਿਹੜੀਆਂ ਜਮਾਬੰਦੀਆਂ ਅਟੈਚ ਕੀਤੀਆਂ, ਤੇ ਨਾਲ ਹਾਈ ਕੋਰਟ ਦਾ ਰੁੱਖ ਵੀ ਵੇਖ ਲਿਆ ਜਾਵੇ ਕਿ ਹਾਈ ਕੋਰਟ ਦਾ ਅਗਲਾ ਡਿਸੀਜਨ ਕੀ ਆ। ਉਸ ਤੋਂ ਬਾਅਦ ਜਿਵੇਂ ਜਥੇਬੰਦੀਆਂ ਮੀਟਿੰਗ ਕਰਕੇ ਵਿਚਾਰਨਗੀਆਂ ਉਵੇਂ ਹੀ ਆ ਕੇ ਦੱਸਿਆ ਜਾਊਗਾ। ਕੀ ਲੱਗਦਾ ਵੀ ਜਿਹੜੇ ਹੁਣ ਇੱਥੋਂ ਦੀਆਂ ਜ਼ਮੀਨਾਂ ਸੀ, ਜਿਹੜੀਆਂ ਕਹਿੰਦੇ ਕਿ ਜਿਹੜੇ ਧਰਨੇ ਦੇ ਵਿੱਚ ਬੈਠੇ ਉਹਨਾਂ ਦੀਆਂ ਜ਼ਮੀਨਾਂ ਦੇ ਨੰਬਰ ਨੇ ਉਹ ਹਾਈ ਕੋਰਟ ਤੱਕ ਦੇ ਦਿੱਤੇ ਗਏ ਸੀਗੇ ਸਰਕਾਰ ਦੇ ਵੱਲੋਂ, ਵੀ ਉਹ ਵਾਪਸ ਆ ਜਾਣਗੇ?
ਹਾਂਜੀ ਬਿਲਕੁਲ ਸਭ ਤੋਂ ਵੱਡੀ ਜਿੱਤ ਹੈ ਜੀ ਜਦੋਂ ਮੁੱਦਾ ਸੀ ਫੈਕਟਰੀ ਦਾ ਕਿ ਸ਼ਰਾਬ ਫੈਕਟਰੀ ਬੰਦ ਹੋਣੀ ਚਾਹੀਦੀ, ਜਦੋਂ ਉਹ ਬੰਦ ਹੋ ਗਈ ਹੈ ਤੇ ਲੋਕ ਤਾਂ ਹੁਣ ਉਦੋਂ ਉੱਠਣਗੇ ਜਦੋਂ ਬਾਕੀ ਜਿਹੜੀਆਂ ਸ਼ਰਤਾਂ ਵਾ ਜਿਵੇਂ ਪਰਚੇ ਰੱਦ ਕਰਨ ਵਾਲੀ, ਅਸਲੇ ਦੇ ਲਾਇਸੈਂਸ ਜਿਹੜੇ ਉਹ ਬਹਾਲ ਕਰਵਾ ਕੇ ਤੇ ਜਿਹੜੇ ਜਮਾਬੰਦੀਆਂ ਅਟੈਚ ਕਰ ਦਿੱਤੀਆਂ ਗਈਆਂ ਸੀ ਜਿੰਨਾ ਚਿਰ ਉਹ ਉਹਨਾਂ ਨੂੰ ਫ੍ਰੀ ਨਹੀਂ ਕਰ ਦਿੱਤਾ ਜਾਂਦਾ ਉਹਨਾਂ ਚਿਰ ਸੰਘਰਸ਼ ਜਿਹੜਾ ਉਹ ਖਤਮ ਨਹੀਂ ਕੀਤਾ ਜਾਊਗਾ। ਜੀ ਬਿਲਕੁਲ। ਤਾਂ ਅਸੀਂ ਇੱਥੇ ਗੱਲਬਾਤ ਆ ਜਿਹੜੀ ਉਹ ਕਰੀ ਆ ਇਹਨਾਂ ਦੋ ਬੀਬੀਆਂ ਦੇ ਨਾਲ ਕਿ ਇਹ ਹਰੇਕ ਸੰਘਰਸ਼ ਦੇ ਵਿੱਚ ਔਰਤ ਦਾ ਬਹੁਤ ਵੱਡਾ ਹੱਥ ਹੁੰਦਾ। ਜੇਕਰ ਔਰਤ ਘਰ ਨਾ ਸਾਂਭੇ ਤਾਂ ਸ਼ਾਇਦ ਜਿਹੜਾ ਮਰਦ ਆ ਉਹ ਸੰਘਰਸ਼ ਦੇ ਵਿੱਚ ਨਹੀਂ ਲੜ ਸਕਦਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਅਸੀਂ ਮੁਲਾਕਾਤ ਆ ਜਿਹੜੀ ਇੱਥੋਂ ਜੀਰੇ ਤੋਂ ਕਰਦੇ ਰਵਾਂਗੇ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ।
ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਅਕਸਰ ਪੰਜਾਬੀ ਮੰਚ ਦੇ ਵੱਲੋਂ ਸਵਾਲ ਖੜੇ ਕੀਤੇ ਜਾਂਦੇ ਨੇ, ਖਾਸ ਕਰਕੇ ਉਸ ਮੀਡੀਆ ਦੇ ਉੱਪਰ ਜਿਹੜਾ ਮੀਡੀਆ ਸਰਕਾਰ ਦਾ ਪੱਖ ਪੂਰਦਾ। ਜੇਕਰ ਅਸੀਂ ਗੱਲ ਕਰਦੇ ਹਾਂ ਤਾਂ ਸਾਡੇ ਨਾਲ ਇਸ ਵਕਤ ਬਲਵਿੰਦਰ ਸਿੰਘ ਸੇਖੋਂ ਡੀਐਸਪੀ ਮੌਜੂਦ ਨੇ, ਜਿਹੜੇ ਸਾਬਕਾ ਡੀਐਸਪੀ ਨੇ। ਤਾਂ ਅਸੀਂ ਗੱਲਬਾਤ ਕਰਦੇ ਹਾਂ। ਸੇਖੋਂ ਸਾਹਿਬ ਬਹੁਤ ਬਹੁਤ ਸਵਾਗਤ ਆ ਪਹਿਲਾਂ ਤੁਹਾਡਾ। ਧੰਨਵਾਦ ਜੀ। ਸੇਖੋਂ ਸਾਹਿਬ, ਕਿੱਥੇ ਜੇ ਦੇਖਦੇ ਹੋ ਹਾਲਾਤ, ਕਿੱਥੇ ਜੇ ਦੇਖਦੇ ਹੋ ਪੰਜਾਬ ਦੇ, ਜੇਕਰ ਅਸੀਂ ਗੱਲ ਕਰਦੇ ਹਾਂ, ਕਿਉਂਕਿ ਕਾਫੀ ਥਾਵਾਂ ਤੇ ਵਿਰੋਧਤਾ ਦਾ ਸਾਹਮਣਾ ਕਰਨਾ ਪੈਂਦਾ, ਕਾਫੀ ਥਾਵਾਂ ਤੇ ਸੱਚ ਨੂੰ ਜਿਹੜਾ ਕਿ ਉਹ ਦੱਬਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕੋਈ ਗੱਲ ਨਹੀਂ ਜੀ, ਹਾਲਾਤ ਠੀਕ ਹੋਣਗੇ। ਹਾਲਾਤ ਠੀਕ ਹੋਣ ਵਾਲੇ ਪਾਸੇ ਇੱਕ ਕਦਮ ਪੱਟਿਆ ਗਿਆ, ਭਾਵੇਂ ਅਸੀਂ ਘੜੀਸ ਕੇ ਪਟਾਇਆ ਸਰਕਾਰ ਤੋਂ ਲੋਕਾਂ ਨੇ, ਪਰ ਇਹਦੇ 'ਚ ਗਿਆ ਆਉਣ ਵਾਲੇ ਸਮੇਂ ਵਿੱਚ ਜੇ ਉਹ ਅਕਲ ਕਰਨਗੇ, ਜੇ ਬੁੱਧੀ ਦੀ ਵਰਤੋਂ ਕਰਨਗੇ, ਸਰਕਾਰਾਂ ਬਣੀਆਂ ਹੋਈਆਂ, ਕੋਈ ਛੋਟੀ ਗੱਲ ਨਹੀਂ ਹੁੰਦੀ। ਤਪ ਕੀਤਿਆਂ ਰਾਜ ਸਰਕਾਰਾਂ ਮਿਲਦੀਆਂ, ਤੇ ਉਦੋਂ ਬਾਅਦ ਫਿਰ ਜੇ ਆਪਾਂ ਨਹੀਂ ਉਹਨਾਂ ਨੂੰ ਸਹੀ ਲੋਕਾਂ ਨੂੰ ਦੇ ਸਕਦੇ ਆਪਾਂ ਕੁਝ, ਠੀਕ ਹੈ। ਤੇ ਇਸ ਕਰਕੇ ਜਿਹੜਾ ਇਹ ਟਾਈਮ ਹੈ, ਜਿਹੜਾ ਜਾਗਣ ਦਾ ਟਾਈਮ ਹੈ, ਸਰਕਾਰਾਂ ਨੂੰ ਅਗਲੇ ਡਿਸੀਜਨ ਜਿਹੜੇ ਆਪਣੇ ਸੋਚ ਕੇ ਲੈਣੇ ਬਣਦੇ, ਤਾਂ ਕਿ ਇਸ ਤਰ੍ਹਾਂ 6 ਮਹੀਨਿਆਂ ਬਾਅਦ ਜੇ ਆਪਾਂ ਜੁੱਤੀਆਂ 'ਚ ਪਾਣੀ ਪੀ ਕੇ ਉਹ ਫੈਸਲੇ ਕਰਨੇ ਆ ਤਾਂ ਉਹਦਾ ਫਾਇਦਾ ਕੋਈ ਨਹੀਂ ਹੁੰਦਾ। ਆਉਣ ਵਾਲੇ ਸਮੇਂ ਵਿੱਚ ਜਿਹੜੇ ਡਿਸੀਜਨ ਆ ਜਿਹੜੇ ਉਹਨੂੰ ਬਿਲਕੁਲ ਠੀਕ ਸਮੇਂ ਤੇ ਉਦੋਂ ਹੀ ਲੈਣੇ ਚਾਹੀਦੇ ਆ। ਇਹ ਡਿਸੀਜਨ ਲਿਆ ਵੀ ਗਿਆ ਹੈਗਾ, ਇਹਦਾ ਫਾਇਦਾ ਉਹ ਨਹੀਂ ਹੋਣਾ ਕਿ ਪੰਜਾਬ 'ਚ ਐਜੀਟੇਸ਼ਨ ਅਗਲੇ ਸਾਰੇ ਪਾਣੀਆਂ ਦੇ ਖਿਲਾਫ ਹੋਣ ਜਿਹੜਾ ਉਹਦਾ ਇਹ ਇੱਕ ਸ਼ੁਰੂਆਤ ਹੈ ਅੱਜ, ਠੀਕ ਹੈ। ਇਸ ਕਰਕੇ ਇਹ ਡਿਸੀਜਨ ਤਾਂ ਭਾਵੇਂ ਲੈ ਕੇ ਅੱਜ ਇਹਨਾਂ ਨੂੰ ਲੱਗਦਾ ਹੋਊਗਾ, ਪਰ ਇੱਕ ਸੰਘਰਸ਼ ਦੀ ਸ਼ੁਰੂਆਤ ਹੋਈ ਅੱਜ ਦੇ ਦਿਨ। ਸੇਖੋਂ ਸਾਹਿਬ, ਜਿਵੇਂ ਇੱਥੇ ਸੰਘਰਸ਼ ਦੀ ਸ਼ੁਰੂਆਤ ਹੋਈ ਹੈ, ਤੁਸੀਂ ਕਿਹਾ ਕਿ ਸੀਚੇਵਾਲ ਸੰਤ ਸੀਚੇਵਾਲ ਇਹ ਕਹਿੰਦੇ ਰਹੇ ਨੇ ਕਿ ਇਹ ਪਾਣੀ ਆ ਜਿਹੜਾ ਉਹ 3-4 ਦਿਨਾਂ ਦਾ ਪਹਿਲਾਂ ਭਰਿਆ ਹੋਇਆ, ਮੈਨੂੰ ਦੇਤਾ ਤਾਜ਼ਾ ਪਾਣੀ ਭਰ ਕੇ ਦਿਖਾਉਣ, ਪਰ ਅੱਜ ਉਸੇ ਫੈਕਟਰੀ ਨੂੰ ਹੀ ਬੰਦ ਕਰਨ ਦਾ ਹੁਕਮ ਕਰ ਦਿੱਤਾ ਗਿਆ ਸਰਕਾਰ ਦੇ ਵੱਲੋਂ। ਸੰਤ ਸਮਾਜ ਨੂੰ ਚਾਹੀਦਾ ਕਿ ਉਸ ਕੁੱਤੇ ਦੇ ਪੁੱਤ ਤੋਂ ਭਗਵੇਂ ਕੱਪੜੇ ਲਵਾ ਲਏ ਜਾਣ। ਉਹ ਦੋਖੀ ਹੈ, ਉਹਦੇ ਜੁੱਤੀਆਂ ਮਾਰੀਆਂ ਜਾਣ। ਜੇ ਉਹ ਕਿਤੇ ਜਨਤਕ ਥਾਵਾਂ ਤੇ ਜਾਂਦਾ, ਜੇ ਉਹ ਬਾਹਰ ਨਿਕਲਦਾ ਡੇਰੇ ਤੋਂ ਆਪਣੇ, ਉਹਨੇ ਕਬਜ਼ੇ ਕੀਤੇ ਹੋਏ ਆ, 7 ਕਤਲ ਉਹਦੇ ਡੇਰੇ ਦੇ ਆਲੇ ਦੁਆਲੇ ਬੋਲਦੇ ਆ। ਉਹਦਾ ਡਾਕੂ ਹੈਗਾ, ਸੰਤ ਬਣਾਇਆ ਹੋਇਆ। ਉਸ ਬੰਦੇ ਨੂੰ ਪੰਜਾਬ ਦੇ ਲੋਕ ਜਿਹੜੇ ਹੈਗੇ ਆ, ਆਉਣ ਵਾਲੇ ਸਮੇਂ ਵਿੱਚ ਜਿਸ ਤਰ੍ਹਾਂ ਦਾ ਟ੍ਰੀਟਮੈਂਟ ਮਿਲਣਾ ਚਾਹੀਦਾ, ਕਿਉਂਕਿ ਉਹਦਾ ਹੁਣ ਬਿਲਕੁਲ ਸਬੂਤਾਂ ਸਮੇਤ ਉਹ ਦੋਸ਼ੀ ਹੈ। ਉਹਨੇ ਬੋਲਦਾ ਵੀ ਰਿਹਾ, ਹੁਣ ਮੈਂ ਦੇਖ ਰਿਹਾ ਸਵਾਗਤ ਕਰ ਰਿਹਾ ਇਸ ਫੈਸਲੇ ਦਾ, ਤੇ ਕੁਝ ਦਿਨ ਪਹਿਲਾਂ ਕਹਿ ਰਿਹਾ ਸੀਗਾ ਕਿ ਇੱਥੇ ਲੋਕ ਗਲਤ ਬੈਠੇ, ਪਾਣੀ ਉੱਥੇ ਠੀਕ ਹੈਗਾ। ਤਾਂ ਇਹੋ ਜਿਹਾ ਜਿਹੜਾ ਸੰਤ ਹੈ, ਸੰਤ ਘਵਾਉਣ ਦੇ ਲਾਇਕ ਨਹੀਂ ਹੈਗਾ। ਸੰਤ ਸਮਾਜ ਨੂੰ ਚਾਹੀਦਾ ਕਿ ਇਹਦੇ ਤੋਂ ਭਗਵੇਂ ਇਹਦੇ ਕੱਪੜੇ ਉਤਾਰੇ ਜਾਣ, ਤਾਂ ਕਿ ਇਹਦੀਆਂ ਖਾਕੀ ਨਿਕਰਾਂ ਪਾਈਆਂ ਥੱਲੇ ਲੋਕਾਂ ਨੂੰ ਦਿਸ ਜਾਣ। ਇਹਦੇ ਜੁੱਤੀਆਂ ਦੇ ਹਾਰ ਮਾਰ ਕੇ ਪੰਜਾਬ 'ਚ ਬਾਹਰ ਕੱਢਣਾ ਚਾਹੀਦਾ। ਸੇਖੋਂ ਸਾਹਿਬ, ਜਿਵੇਂ 20 ਕਰੋੜ ਰੁਪਏ ਦਾ ਹੁਕਮ ਆਉਂਦਾਗਾ ਸਰਕਾਰ ਨੂੰ, ਕਹਿੰਦੀ ਨਜ਼ਰ ਆਉਂਦੀ ਆ ਕਿ ਸਾਨੂੰ 15 ਕਰੋੜ ਪਹਿਲਾਂ ਦੇਣਾ ਪਿਆ, 5 ਕਰੋੜ ਬਾਅਦ ਕਿਉਂ ਦੇਣਾ ਪਿਆ ਇਸ ਫੈਕਟਰੀ ਦੇ ਮਾਲਕ ਨੂੰ, ਕਿ ਨੁਕਸਾਨ ਬਹੁਤ ਹੋ ਰਿਹਾ ਸਰਕਾਰ ਦੇ ਵੱਲੋਂ। ਇਹ ਸ਼ਬਦਾਵਲੀ ਸੀ ਜਿਹੜੀ ਉਹ ਵਰਤੀ ਗਈ ਆ। ਨਹੀਂ ਜੀ, ਉਹ ਗੱਲ ਖਤਮ ਹੋ ਗਈ। ਜਦੋਂ ਇਹ ਡਿਸੀਜਨ ਆ ਗਿਆ, ਗੱਲ ਖਤਮ ਹੋ ਗਈ। ਉਹ ਪੈਸੇ ਜੇ ਭਰੇ ਗਏ ਤਾਂ ਵਾਪਸ ਹੋਣਗੇ। ਉਹ ਪੈਸੇ ਹਾਈ ਕੋਰਟ ਦੇ ਉਸ ਜੱਜ ਨੂੰ ਪੈਣੇ ਚਾਹੀਦੇ ਆ ਜਿਹਨੇ ਇਹ ਗਲਤ ਫੈਸਲਾ ਕੀਤਾ ਸੀਗਾ। ਵਿਨੋਦ ਭਾਰਦਵਾਜ ਨਾਮ ਦਾ ਜੱਜ ਆਪਣੇ ਘਰੇ ਮੋੜਨਾ ਚਾਹੀਦਾ ਹੈ। ਇਹੋ ਜਿਹੇ ਬੰਦੇ ਜਿਹੜੇ ਹਾਈ ਕੋਰਟ ਦੀਆਂ ਕੁਰਸੀਆਂ 'ਤੇ ਜੇ ਬੈਠਣਗੇ ਤਾਂ ਇਹੋ ਜਿਹੇ ਕਲੰਕਿਤ ਕਰਨ ਵਾਲੇ ਫੈਸਲੇ ਕਰਨਗੇ। ਤਾਂ ਹੁਣ ਹਾਈ ਕੋਰਟ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਹੋਣੀਆਂ। ਅਗਲੀ ਲੜਾਈ ਹਾਈ ਕੋਰਟ ਨਾਲ ਵੀ ਇਸੇ ਮਾਮਲੇ 'ਚ ਲੜੀ ਜਾਊਗੀ ਕਿ ਇਹੋ ਜਿਹੇ ਜੱਜ ਜਿਹੜੇ ਹੈਗੇ ਅਗਾਂਹ ਤੋਂ ਪੰਜਾਬ ਦੇ ਹਿੱਤ ਵਿੱਚ ਫੈਸਲਾ ਕਰਨ ਬਾਰੇ ਉਦੋਂ ਸੋਚਣ ਕਿ ਜੇ ਅਸੀਂ ਖਿਲਾਫ ਕਰਾਂਗੇ ਤੇ ਕੱਲ ਨੂੰ ਲੋਕ ਸੜਕਾਂ 'ਤੇ ਆ ਕੇ ਸਾਡੀ ਜਿਸ ਤਰ੍ਹਾਂ ਦਾ ਉਹ ਟ੍ਰੀਟਮੈਂਟ ਚਾਹੁੰਦੇ ਉਹੋ ਜਿਹਾ ਹਿਸਾਬ ਮੰਗਣਗੇ ਲੋਕ। ਸੇਖੋਂ ਸਾਹਿਬ, ਜਿਵੇਂ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਇਹ ਸੰਘਰਸ਼, ਇੱਕ ਪਾਸੋਂ ਸਰਕਾਰ ਨੇ ਹੁਕਮ ਕਰਤਾ, ਪਰ ਦੂਜੇ ਪਾਸੇ ਜਿਹੜਾ ਕੇਸ ਆ ਉਹ ਪੈਂਡਿੰਗ ਪਿਆ, ਉਹ ਕੇਸ ਚੱਲ ਰਿਹਾ। ਜੇਕਰ ਕੱਲ ਨੂੰ ਸਰਕਾਰ ਹਾਈ ਕੋਰਟ ਦੇ ਵੱਲੋਂ ਜਿਹੜਾ ਕੇਸ ਆ ਉਹ ਮਾਲਕ ਦੇ ਹੱਕ ਦੇ ਵਿੱਚ ਆਉਂਦਾ, ਤਾਂ ਫਿਰ ਲੋਕ ਕੀ ਧਰਨੇ ਤੇ ਬੈਠਣਗੇ? ਨਹੀਂ ਜੀ ਨਹੀਂ, ਸਰਕਾਰ ਕਿਵੇਂ ਨਾ ਕਰੂਗੀ। ਇਹੀ ਤਾਂ ਗੱਲਾਂ ਕਰਨ ਵਾਲੀਆਂ। ਹੁਣ ਸਰਕਾਰ ਹੀ ਪੈਰਵਾਈ ਕਰੂਗੀ। ਜੇ ਸਰਕਾਰ ਨੂੰ ਅੱਜ ਪਤਾ ਲੱਗ ਗਿਆ ਤਾਂ ਹੁਣ ਕੀ ਲੋੜ ਹੈ ਸਾਡੇ ਲੋਕਾਂ ਨੂੰ ਕਰਨ ਦੀ? ਸਰਕਾਰ ਹੀ ਪੈਰਵਾਈ ਕਰੂਗੀ। ਨਹੀਂ ਹੋਊਗੀ ਤਾਂ ਕਰਾਉਣੀ ਤਾਂ ਆ ਹੀ ਗਈ ਹੈ ਹੁਣ, ਠੀਕ ਹੈ। ਇਸ ਕਰਕੇ ਕੋਈ ਦਿੱਕਤ ਨਹੀਂ ਹੈਗੀ। ਹੁਣ ਆਉਣ ਵਾਲੇ ਸਮੇਂ ਵਿੱਚ ਹਾਲਾਤ ਨਹੀਂ ਬਣਨਗੇ। ਹਾਂ, ਜੋ ਨੁਕਸਾਨ ਇਸ ਇਲਾਕੇ ਦੇ ਪਿੰਡਾਂ ਦਾ ਹੋਇਆ ਪਾਣੀ ਦੇ ਖਿਲਾਫ ਹੋਣ, ਉਹਦੇ ਤੇ ਆਪਣੀ ਕਮੇਟੀ ਬਿਠਾ ਕੇ ਵੇਖਣ ਕਿ ਕਿੰਨੇ ਹਜ਼ਾਰ ਕਰੋੜ ਰੁਪਇਆ ਭਰ ਕੇ ਇਸ ਜਿਹੜੀ ਧਰਤੀ ਹੈ ਇਹਨੂੰ ਕੁਝ ਠੀਕ ਕਰਨ ਵਾਸਤੇ ਆਉਣ ਵਾਲੇ ਸਮੇਂ ਵਿੱਚ ਕੋਈ ਹੱਲ ਕੀਤੇ ਜਾਣ। ਇਹ ਫੈਕਟਰੀਆਂ ਜਿਹੜੀਆਂ ਹੈਗੀਆਂ, ਇਹਨਾਂ ਨੂੰ ਕਿਸੇ ਫੂਡ ਪ੍ਰੋਸੈਸਿੰਗ ਯੂਨਿਟਾਂ ਵਿੱਚ ਤਬਦੀਲ ਕੀਤਾ ਜਾਵੇ। ਇੱਥੋਂ ਇੱਕ ਇੱਟ ਪੱਟ ਵੀ ਕੇ ਲਿਜਾਣ ਦੀ ਵੀ ਇਜਾਜ਼ਤ ਨਹੀਂ ਹੋਣੀ ਚਾਹੀਦੀ। ਸਾਰੇ ਦਾ ਸਾਰਾ ਜਿਹੜਾ ਇੱਥੇ ਸਰਮਾਇਆ ਹੈਗਾ ਪੰਜਾਬ ਦੇ, ਇੱਥੋਂ ਦੇ ਜੀਰੇ ਦੇ ਲੋਕਾਂ ਦੇ ਖੂਨ ਨਾਲ ਸਿੰਜਿਆ ਹੋਇਆ। ਇਸ ਕਰਕੇ ਇੱਥੋਂ ਦਾ ਜੋ ਵੀ ਆਉਣ ਵਾਲੇ ਸਮੇਂ 'ਚ ਜਿਹੜਾ ਆਊਟਕਮ ਇੱਥੋਂ ਦੀ ਹੈਗੀ ਹੈ ਉਹ ਇਹਦੇ ਲੋਕਾਂ ਦੇ ਖਾਤੇ ਵਿੱਚ ਪਾਈ ਜਾਣੀ ਚਾਹੀਦੀ ਹੈ। ਜਿੱਦਾਂ ਕਿ ਸਿੱਖਾਂ ਦਾ ਵੈਸੇ ਜਸਟਿਸ ਆਏ ਸੀਗੇ, ਰਿਟਾਇਰ ਜਸਟਿਸ ਆਏ ਸੀਗੇ, ਉਹਨਾਂ ਦੇ ਵੱਲੋਂ 1 ਘੰਟੇ ਦੇ ਵਿੱਚ ਹੀ ਇੱਥੋਂ ਵਾਪਸੀ ਪਾਈ ਗਈ, ਇੱਥੇ ਖੜਿਆ ਵੀ ਨਹੀਂ ਗਿਆ। ਬਸ ਉਹ ਸਾਰਾ ਕੁਝ ਰਲਾ ਲਓ ਨਾ ਜੀ ਨਾਲ। ਸੀਚੇਵਾਲ ਵੀ ਨਾਲ ਹੀ ਆਇਆ ਸੀ ਜਸਟਿਸ ਸਾਹਿਬ ਦੇ, ਤੋਂ ਜਸਟਿਸ ਸਾਹਿਬ ਰਿਟਾਇਰ ਵੀ ਹੋ ਜਾਂਦੇ। ਅੱਜ ਇੱਕ ਆਇਆ ਸੀ ਜਸਟਿਸ ਰਿਟਾਇਰ ਹੈਗਾ, ਕੁੜੀ ਜੱਜ ਲੱਗੀ ਹੋਈ ਹੈ, ਕੋਈ ਦਿੱਕਤ ਨਹੀਂ, ਕਿਉਂਕਿ ਹਾਈ ਕੋਰਟ 'ਚ ਦਾ ਪੂਰਾ ਆਪਣਾ ਦਬਦਬਾ ਹੈਗਾ ਹੀ ਹੈ ਨਾ। ਖਾਨਦਾਨੀ ਇਹਨਾਂ ਦੀ ਸਾਰੀਆਂ ਬਣੀਆਂ ਹੋਈਆਂ। ਤਾਂ ਇਸ ਕਰਕੇ ਸਾਰੇ ਉਸ ਇੱਕ ਸਿਸਟਮ ਦਾ ਪਾਰਟ ਹੈ। ਨਖਿੱਧ ਸਿਸਟਮ ਜਿਹੜਾ ਹੈਗਾ, 10 ਲੱਖ ਰੁਪਇਆ ਲਿਆ ਉਹਨਾਂ ਨੇ ਅੱਜ ਇੱਥੇ ਆਉਣ ਦਾ। 10 ਲੱਖ ਰੁਪਇਆ ਤੁਹਾਡੇ ਖੂਨ ਦੇ ਟੈਕਸਾਂ ਦੇ ਵਿੱਚੋਂ ਜਾਣਾ ਉਹਨਾਂ ਦੇ ਖਾਤੇ ਵਿੱਚ, ਤੇ ਕਰਕੇ ਕੀ ਗਏ ਆ? 2 ਪੈਸਿਆਂ ਦਾ ਵੀ ਸਾਡਾ ਕੰਮ ਨਹੀਂ, ਉਲਟਾ ਸਾਡੀ ਦੁਸ਼ਮਣੀ ਕਰਕੇ ਗਏ। ਤਾਂ ਇਹੋ ਜਿਹੇ ਕਮਿਸ਼ਨ ਜਿਹੜੇ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਜਿਹੜਾ ਹੈਗਾ ਬਿਲਕੁਲ ਪੰਜਾਬ ਦੇ ਲੋਕ ਜਿਹੜਾ ਉਹ ਠੀਕ ਟਿਕਾਣੇ ਉਹਨਾਂ ਨੂੰ ਦੱਸ ਕੇ ਉਹਨੂੰ ਵਾਪਸ ਤੋਰਨਗੇ। ਇਸ ਮੋਰਚੇ ਦੇ ਵਿੱਚ ਮੀਡੀਆ ਦੀ ਕੀ ਭੂਮਿਕਾ ਰਹੀ ਆ? ਆਖਰ ਸਵਾਲ ਆ ਇਹ। ਨਹੀਂ ਜੀ, ਮੀਡੀਆ ਵਿੱਚ ਠੀਕ ਰਹੀ ਹੈ, ਕੋਈ ਐਸੀ ਗੱਲ ਨਹੀਂ। ਓਵਰਆਲ ਗੱਲ ਕਰਦਾ। ਓਵਰਆਲ ਜੇ ਮੀਡੀਆ ਦੀ ਭੂਮਿਕਾ ਠੀਕ ਹੁੰਦੀ ਤਾਂ ਪੰਜਾਬ ਜਿਹੜਾ ਅੱਜ ਇਸ ਹਾਲਾਤ ਤੇ ਨਹੀਂ ਹੁੰਦਾ ਸੀਗਾ।
ਤੇ ਇਸ ਜਿਹੜਾ ਹੈਗਾ ਮੋਰਚਾ ਮੀਡੀਆ ਦੀ ਭੂਮਿਕਾ ਬਹੁਤ ਠੀਕ ਰਹੀ ਹੈ। ਜਿਹੜੇ ਵੀ ਮਤਲਬ ਇੱਥੇ ਲੋਕ ਪਹੁੰਚਦੇ ਰਹੇ ਬਹੁਤ ਲੰਬੇ ਸਮੇਂ ਤੋਂ 6 ਮਹੀਨਿਆਂ ਤੋਂ ਸੰਘਰਸ਼ ਜਿਹੜਾ ਚੱਲ ਰਿਹਾ ਹੁਣ ਬਹੁਤ ਵਧੀਆ ਤਰੀਕੇ ਨਾਲ ਵਿਖਾਇਆ ਜਾ ਰਿਹਾ ਔਰ ਸਾਰੀ ਦੁਨੀਆ 'ਚ ਜਾ ਰਿਹਾ। ਮੀਡੀਆ ਦੀ ਇਸ ਮੋਰਚੇ ਦੇ ਸੰਬੰਧ ਵਿੱਚ ਮੈਂ ਬਹੁਤ ਸ਼ਲਾਘਾ ਕਰਦਾ। ਤਾਂ ਅਸੀਂ ਇੱਥੇ ਗੱਲਬਾਤ ਆ ਜਿਹੜੀ ਉਹ ਬਲਵਿੰਦਰ ਸਿੰਘ ਸੇਖੋਂ ਦੇ ਨਾਲ ਕਰੀ ਆ, ਕਿਉਂਕਿ ਸਾਬਕਾ ਡੀਐਸਪੀ ਨੇ ਸਿਸਟਮ ਦਾ ਹਿੱਸਾ ਰਹੇ ਨੇ। ਬਲਵਿੰਦਰ ਸਿੰਘ ਸੇਖੋਂ ਉਸ ਸਿਸਟਮ ਦਾ ਹਿੱਸਾ ਰਹੇ ਨੇ ਜਿਸ ਸਿਸਟਮ ਦੇ ਵਿੱਚ ਆਮ ਲੋਕਾਂ ਦੀਆਂ ਜੇਬਾਂ ਦੇ ਵਿੱਚੋਂ ਪੈਸਾ ਕਢਾਇਆ ਜਾਂਦਾ। ਤਾਂ ਅੱਜ ਅਸੀਂ ਗੱਲਬਾਤ ਆ ਜਿਹੜੀ ਉਹ ਇੱਥੇ ਜੀਰੇ ਮੋਰਚੇ ਦੇ ਵਿੱਚ ਕਰੀ ਆ। ਤਾਂ ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਬੜੀ ਵਾਰੀ ਮੀਡੀਆ ਵਾਲਿਆਂ ਨੂੰ ਤਕਲੀਫ ਹੁੰਦੀ ਹੈ। ਮੈਂ ਇਕੱਲਾ ਇਨਸਾਨ ਆ ਜਿਹੜਾ ਮੀਡੀਆ ਦੇ ਖਿਲਾਫ ਲੜ ਕੇ ਜਿਹੜਾ ਹੈਗਾ ਅੱਜ ਵੀ ਇਹਨਾਂ ਦੇ ਸਾਹਮਣੇ ਖੜਾ ਹੈ। ਜਿਹੜੇ ਮੇਨ ਪ੍ਰੋਮੀਨੈਂਟ ਮੀਡੀਆ ਹੈ ਅੱਜ ਵੀ ਇਹਨਾਂ ਨੂੰ ਸ਼ਰਮ ਆਉਂਦੀ ਹੈ ਮੈਨੂੰ ਵਿਖਾਉਂਦਿਆਂ ਨੂੰ। ਹੁਣੇ ਸਪੋਕਸਮੈਨ ਵਾਲਾ ਮੁੰਡਾ ਲੈ ਕੇ ਕੁਐਸਚਨ ਕਰਨ ਲੱਗਿਆ ਸੀ, ਮੇਰਾ ਜਵਾਬ ਜਦੋਂ ਸੁਣਿਆ ਮੈਂ ਕਿਹਾ ਸੰਤ ਜਿਹੜਾ ਸੀਚੇ ਵਾਲਾ ਹੈ ਇਹਦੇ ਪੰਜਾਬ ਦੇ ਲੋਕ ਜੁੱਤੀਆਂ ਦੇ ਹਾਰ ਪਾਓ, ਜੇ ਕਿਤੇ ਘਰੋਂ ਬਾਹਰ ਨਿਕਲੇ ਤਾਂ ਜਾਲੇ ਮਾਰੋ ਜੁੱਤੀਆਂ ਇਹਦੇ। ਜਿਹੜੇ ਸਾਈਨ ਕਰਦਾ ਸੀ ਇੱਥੋਂ ਦਾ ਪਾਣੀ ਜਿਹੜਾ ਠੀਕ ਹੈਗਾ ਤੇ ਉਹ ਦਵਾ ਦਾ ਵਿਚਾਰਾਂ ਨੂੰ ਪਾਸੇ ਜਾਣਾ ਪਿਆ, ਕਿਉਂਕਿ ਇਹ ਸੱਚ ਵਿਖਾਉਣ ਦੀ ਇੰਨੀ ਹਿੰਮਤ ਨਹੀਂ ਹੈਗੀ। ਇਹ ਸਰਕਾਰ ਦੀਆਂ ਗੁਲਾਮੀਆਂ ਜਿਹੜੀਆਂ ਮੀਡੀਆ ਨੂੰ ਛੱਡ ਦੇਣੀਆਂ ਚਾਹੀਦੀਆਂ। ਫਿਰ ਵੀ ਜਿਹੜਾ ਮੀਡੀਆ ਬਾਕੀ ਬਚਦਾ ਇਹ ਵੀ ਨਹੀਂ ਹੈ ਕਿ ਬੀਨਾਸ ਨਹੀਂ ਹੋਇਆ, ਪਰ ਮੀਡੀਆ ਨੇ ਜੇ ਆਪਣਾ ਰੋਲ ਸਹੀ ਅਦਾ ਕੀਤਾ ਹੁੰਦਾ, ਉਹ ਕੁਐਸਚਨ ਕੀਤੇ ਹੁੰਦੇ ਜਿਹੜੇ ਅਸੀਂ ਲੋਕ ਉਠਾਉਣੇ ਆ, ਫਿਰ ਇਹ ਹਾਲਾਤ ਨਹੀਂ ਹੋਣੇ ਸੀ। ਇਹ ਉੱਥੇ ਜਾ ਕੇ ਗੱਲਾਂ ਨਹੀਂ ਕਰਦੇ, ਉਹ ਜਿਹੜੀਆਂ ਕਰਨੀਆਂ ਬਣਦੀਆਂ। ਕੈਪਟਨ ਅਮਰਿੰਦਰ ਸਿੰਘ ਨੂੰ ਕਦੇ ਕਿਸੇ ਨੇ ਪੁੱਛਿਆ ਸੀ ਵੀ ਆਹ ਜਿਹੜੀ ਪਾਕਿਸਤਾਨ ਤੋਂ ਜਨਾਨੀ ਲਿਆ ਕੇ ਕੁੱਛੜ ਮਾਰੀ ਹੈ ਇਹ ਕੌਣ ਹੈ? ਭਗਵੰਤ ਮਾਨ ਨੂੰ ਕਦੇ ਕਿਸੇ ਨੇ ਕੁਐਸਚਨ ਕੀਤਾ? ਫਿਰ ਮੈਂ ਅੱਜ ਕਹਿਣਾ ਨਹੀਂ ਚਾਹੁੰਦਾ ਸੀਗਾ ਨੈਗੇਟਿਵ ਵੀ ਇਹ ਜਿਹੜੇ ਸਮਾਜ ਤੋਂ ਜਿਹੜੀਆਂ ਉਹ ਗੱਲਾਂ ਤੁਸੀਂ ਕੀਤੀਆਂ ਹੋਈਆਂ ਜਿੱਥੇ ਲੋਕਾਂ ਦੇ ਤੁਹਾਡੇ ਤੇ ਉਂਗਲ ਉੱਠਦੀ ਹੈ, ਉਹਦੇ ਵਾਸਤੇ ਮੀਡੀਆ ਕੁਐਸਚਨ ਕਰਨਾ ਬਣਦਾ। ਸਾਡੇ ਵਰਗੇ ਲੋਕਾਂ ਦਾ ਬਣਦਾ ਨਹੀਂ, ਪਰ ਇਹ ਮੀਡੀਆ ਦਾ ਰੋਲ ਸਾਨੂੰ ਅਦਾ ਕਰਨਾ ਪੈ ਰਿਹਾ। ਇਹ ਜਿਹੜੀ ਬਹੁਤ ਅਫਸੋਸ ਦੀ ਗੱਲ ਹੈ। ਜਦੋਂ ਜਾਗੀਏ ਉਦੋਂ ਸਵੇਰਾ। ਮੀਡੀਆ ਹੁਣ ਵੀ ਜਾਗੇ, ਨਹੀਂ ਤਾਂ ਸਮਾਂ ਜਿਹੜਾ ਆਇਆ ਹੋਇਆ ਇਹ ਜਿਹੜੇ ਮਾੜੇ ਈਵਲ ਫੋਰਸਸ ਹੈ ਇਹਨਾਂ ਦੇ ਉਲਟ ਹੈ। ਨਹੀਂ ਤਾਂ ਇੱਥੇ ਬਾਦਲ ਵਾਲੇ ਨਹੀਂ ਹਰਨੇ ਮਰਨੇ ਸੀ, ਨਹੀਂ ਤਾਂ ਇੱਥੇ ਕੈਪਟਨ ਅਮਰਿੰਦਰ ਹੋਰੀ ਨਹੀਂ ਹਰਨੇ ਮਰਨੇ ਸੀ। ਇਹ ਕੁਦਰਤ ਜਿਹੜੀ ਹੈਗੀ ਹੈ, ਇਹ ਧਰਨੇ ਜੇ ਜਿੱਤਣੇ ਸੌਖੇ ਨਹੀਂ ਸੀਗੇ। ਇਹ ਪ੍ਰਮਾਤਮਾ ਜਿਹੜਾ ਹੈਗਾ ਚੰਗਿਆਈ ਦੇ ਨਾਲ ਚੱਲ ਰਿਹਾ ਇਸ ਟਾਈਮ ਜਿਹੜੇ ਲੋਕ ਉੱਠ ਕੇ ਚੰਗਿਆਈ ਦੇ ਨਾਲ ਤੁਰਨਗੇ ਪ੍ਰਮਾਤਮਾ ਉਹਨਾਂ ਦੇ ਨਾਲ ਹੋਊਗਾ। ਆਹ ਤੁਹਾਡੀ ਜਿੱਤ ਉਸ ਗੱਲ ਦਾ ਸਬੂਤ ਹੈ। ਬਹੁਤ ਬਹੁਤ ਧੰਨਵਾਦ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਅੱਜ ਅਸੀਂ ਫਿਰ ਇੱਕ ਖਾਸ ਤੇ ਵਿਸ਼ੇਸ਼ ਮੁਲਾਕਾਤ ਦੇ ਤਹਿਤ ਤੁਹਾਡੇ ਨਾਲ ਮੁਲਾਕਾਤ ਕਰਵਾ ਰਹੇ ਹਾਂ ਬਾਬਾ ਰਾਜਾ ਰਾਜ ਸਿੰਘ ਦੀ। ਤਾਂ ਅਸੀਂ ਤਮਾਮ ਉਹਨਾਂ ਮੁੱਦਿਆਂ ਦੇ ਉੱਪਰ ਗੱਲ ਕਰਾਂਗੇ ਜਿਹੜੇ ਸਿੱਖ ਪੰਥ ਦੇ ਲਈ ਹਮੇਸ਼ਾ ਚੱਲਦੇ ਰਹਿੰਦੇ ਨੇ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਵਾਲ ਹੀ ਉੱਥੋਂ ਸ਼ੁਰੂ ਕਰੀਏ ਕਿ ਪੰਜਾਬ ਨੂੰ ਕਿੱਥੇ ਖੜਾ ਦੇਖਦੇ ਹੋ? ਪੰਜਾਬ ਦੀ ਰਾਜਨੀਤੀ ਕੀ ਕਹਿੰਦੀ ਅਕਸਰ? ਦੇਖੋ, ਅੱਜ ਪੰਜਾਬ ਦੇ ਵਿੱਚ ਜਿਹੜੇ ਥਾਂ ਪਰ ਥਾਂ ਧਰਨੇ ਪ੍ਰੋਟੈਸਟ ਹੋ ਰਹੇ ਨੇ, ਮੋਰਚੇ ਲੱਗ ਰਹੇ ਨੇ, ਲੋਕ ਆਪਣਾ ਹੱਕ ਮੰਗ ਰਹੇ ਨੇ, ਸਰਕਾਰਾਂ ਕੰਨੀ ਕਰਤਰਾਉਂਦੀਆਂ ਨੇ। ਅੱਜ ਅਸੀਂ ਵਿਸ਼ੇਸ਼ ਤੌਰ ਤੇ ਜਿਹੜਾ ਜਿਹੜੀ ਫੈਕਟਰੀ ਆ ਉੱਥੇ ਪਹੁੰਚੇ, ਸ਼ਮੂਲੀਅਤ ਕੀਤੀ ਸੀ। ਅਸੀਂ ਪਹਿਲਾਂ ਤੋਂ ਹੀ ਸਾਰੇ ਜਿੱਥੇ ਵੀ ਮੋਰਚੇ ਲੱਗਦੇ ਨੇ, ਧਰਨੇ ਲੱਗਦੇ ਨੇ, ਅਸੀਂ ਹਾਜ਼ਰ ਹੁੰਦੇ ਹਾਂ। ਚਾਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀ ਦਾ ਬਰਗਾੜੀ ਦਾ ਮੋਰਚਾ ਹੋਵੇ, 328 ਸਰੂਪਾਂ ਦਾ ਮੋਰਚਾ ਅੰਮ੍ਰਿਤਸਰ ਹੋਵੇ, ਕਿਸਾਨੀ ਮੋਰਚਾ ਦਿੱਲੀ ਹੋਵੇ, ਹੋਰ ਵੀ ਖਾਲਸਾ ਵਹੀਰ ਹੋਵੇ, ਕੋਈ ਵੀ ਹੋਵੇ, ਜਿੱਥੇ ਵੀ ਪੰਥ ਦੀ, ਗੁਰੂ ਗ੍ਰੰਥ ਦੀ, ਕਿਸਾਨੀ ਦੀ, ਜ਼ਬਾਨੀ ਦੀ ਗੱਲ ਆਉਂਦੀ ਆ, ਉੱਥੇ ਅਸੀਂ ਹਮੇਸ਼ਾ ਡਟ ਜਾਇਆ ਕਰਦੇ ਹਾਂ। ਅੱਜ ਵੀ ਇਸ ਮੋਰਚੇ ਦੇ ਵਿੱਚ ਆਏ ਆ, ਸ਼ਮੂਲੀਅਤ ਕੀਤੀ ਆ। ਪਹਿਲਾਂ ਵੀ ਹਾਜ਼ਰੀਆਂ ਲਗਵਾਉਂਦੇ ਰਹੇ ਸਿੰਘ ਸਾਹਿਬ ਬਾਬਾ ਚੜ੍ਹਤ ਸਿੰਘ ਦਲ ਪੰਥ ਦੇ ਮੁਖੀ, ਉਹ ਵੀ ਆ ਕੇ ਗਏ ਜਦੋਂ ਸਰਕਾਰ ਨੇ ਜ਼ੁਲਮ ਕਰਿਆ, ਤੇ ਪਹਿਲਾਂ ਵੀ ਆ ਕੇ ਗਏ ਤੇ ਅੱਜ ਵੀ ਇੱਥੇ ਆਏ ਆ। ਤੇ ਅੱਜ ਖੁਸ਼ੀ ਦੀ ਖਬਰ ਮਿਲੀ ਆ ਕਿ ਸਰਕਾਰ ਨੇ ਇਸ ਫੈਕਟਰੀ ਨੂੰ ਬੰਦ ਕਰਨ ਦਾ ਐਲਾਨ ਕਰਤਾ। ਅਸੀਂ ਸਰਕਾਰ ਦਾ ਵੀ ਧੰਨਵਾਦ ਕਰਦੇ, ਦੇਰ ਆਏ ਦਰੁਸਤ ਆਏ। ਇਹ ਸਾਡਾ ਜਿਹੜਾ ਏਕੇ ਦੇ ਨਾਲ ਇਹ ਜਿਹੜਾ ਮੋਰਚਾ ਜਿੱਤਿਆ ਗਿਆ, ਕਿਸਾਨਾਂ ਦੀ, ਕਿਸਾਨ ਜਥੇਬੰਦੀਆਂ ਦੀ, ਲੋਕਾਂ ਦੀ, ਪੰਥਕ ਜਥੇਬੰਦੀਆਂ ਦੀ, ਪੰਥਕ ਆਗੂਆਂ ਦੇ ਜਿਹੜੇ ਸਿਰ ਜੋੜ ਕੇ ਇੱਥੇ ਬੈਠੇ, ਇਹ ਤਾਂ ਹੀ ਮੋਰਚਾ ਫਤਿਹ ਹੋਇਆ ਨਾ। ਅੱਜ ਹੋਰ ਵੀ ਪੰਜਾਬ ਦੇ ਵਿੱਚ ਬਹੁਤ ਮਸਲੇ ਜਿਹੜੇ ਹੱਲ ਕਰਨ ਵਾਲੇ ਨੇ, ਸਰਕਾਰ ਨੂੰ ਉਹਨਾਂ ਵੱਲ ਧਿਆਨ ਦੇਣਾ ਚਾਹੀਦਾ। ਬਾਈਬਲ ਕਲਾਂ ਦਾ ਮੋਰਚਾ, ਉਹ ਵੀ ਸੰਧਮਾ ਸਾਹਿਬ ਕਹਿ ਗਏ ਸੀ ਕਿ 1.5 ਮਹੀਨੇ ਦੇ ਅੰਦਰ ਅੰਦਰ ਅਸੀਂ ਹੱਲ ਕਰ ਦਾਂਗੇ। ਅੱਜ 3 ਮਹੀਨੇ ਹੋਣ ਵਾਲੇ ਨੇ, ਉਹਨਾਂ 'ਤੇ ਕੋਈ ਗੌਰ ਨਹੀਂ ਕਰ ਰਹੀ ਸਰਕਾਰ। ਜੇ ਆਮ ਪਾਰਟੀ, ਆਮ ਲੋਕਾਂ ਦੀ ਸਰਕਾਰ ਹੈ, ਫਿਰ ਪਹਿਲ ਦੇ ਆਧਾਰ 'ਤੇ ਮਸਲੇ ਕਿਉਂ ਨਹੀਂ ਹੱਲ ਕੀਤੇ ਜਾਂਦੇ? ਕਿ ਇਹ ਵੀ ਸੈਂਟਰ ਸਰਕਾਰ ਤੋਂ ਉਹਨਾਂ ਦੀਆਂ, ਜੇ ਉਹ ਹੁਕਮ ਕਰਦੇ ਨੇ ਉਹੀ ਇਹ ਕਰਦੇ ਨੇ। ਲੋਕਾਂ ਦੇ ਏਕੇ ਅੱਗੇ ਸਰਕਾਰ ਨੂੰ ਹਮੇਸ਼ਾ ਹੀ ਝੁਕਣਾ ਪੈਂਦਾ। ਤੇ ਹੁਣ ਜਿਹੜਾ ਕੌਮੀ ਮੋਰਚਾ ਚੰਡੀਗੜ੍ਹ ਦੇ ਵਿੱਚ ਲੱਗਿਆ, ਸਾਨੂੰ ਸਾਰੀਆਂ ਨੂੰ, ਜਥੇਬੰਦੀਆਂ ਨੂੰ, ਚਾਹੇ ਉਹ ਕਿਸਾਨ ਜਥੇਬੰਦੀਆਂ ਨੇ, ਪੰਥਕ ਜਥੇਬੰਦੀਆਂ ਨੂੰ ਉੱਧਰਲਾ ਰੁੱਖ ਕਰਨਾ ਚਾਹੀਦਾ। ਜਿਹੜੇ ਸਾਡੇ ਬੰਦੀ ਸਿੰਘ ਨੇ ਉਹ ਵੀ ਇਸੇ ਤਰ੍ਹਾਂ ਏਕਤਾ ਦੇ ਨਾਲ ਬਾਹਰ ਆਉਣੇ ਨੇ, ਏਕਤਾ ਬਣਾ ਕੇ ਉੱਥੇ ਸੰਜਮ ਦੇ ਨਾਲ ਬੈਠਣਾ ਚਾਹੀਦਾ, ਦ੍ਰਿੜ ਵਿਸ਼ਵਾਸ ਦੇ ਨਾਲ ਬੈਠਣਾ ਚਾਹੀਦਾ, ਤਾਂ ਹੀ ਉਹ ਮੋਰਚੇ ਸਾਰੇ ਹੱਲ ਹੋਣਗੇ। ਤੇ ਪਰ ਅੱਜ ਪੰਜਾਬ ਦੇ ਵਿੱਚ ਜਿਹੜੇ ਸਰਕਾਰ ਹੱਕ ਨਹੀਂ ਦੇ ਰਹੇ, ਉਹ ਹਰ
ਪਾਸੇ ਖਲਬਲੀ ਮੱਚੀ ਹੋਈ ਆ, ਚਾਹੇ ਲਥੀਪੁਰੇ ਦਾ ਕਾਂਡ ਹੋਵੇ, ਦੇਖੋ ਸਰਕਾਰ ਨੇ ਉੱਥੇ ਵੀ ਜਿਹੜੇ ਆਪਣੇ 75 ਸਾਲਾਂ ਤੋਂ ਬੈਠੇ ਸੀ ਲੋਕ, ਉਹਨਾਂ ਦੇ ਘਰ ਢਾਹ ਤੇ ਬਗੈਰ ਮਤਲਬ ਤੋਂ ਉਹਨਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਨੇ। ਜੇ ਸਰਕਾਰਾਂ ਮਸਲੇ ਹੱਲ ਨਹੀਂ ਕਰਦੀਆਂ, ਫਿਰ ਜਿਵੇਂ ਦੂਜੇ ਗਏ ਨੇ, ਬਾਦਲ ਕੇ ਗਏ ਨੇ, ਕੈਪਟਨ ਕੇ ਗਏ ਨੇ, ਗਾਹਾਂ ਆਉਣ ਵਾਲਾ ਸਮਾਂ ਫਿਰ ਲੋਕ ਇਹਨਾਂ ਨੂੰ ਵੀ ਚੱਲਦਾ ਕਰ ਦੇਣਗੇ ਜੀ। ਤੁਸੀਂ ਕਿਹਾ ਕਿ ਜਿਵੇਂ ਦੂਜੇ ਗਏ ਨੇ, ਬਾਦਲ ਕੇ ਗਏ ਨੇ, ਕੈਪਟਨ ਕੇ ਗਏ ਨੇ, ਇਹਨਾਂ ਨੂੰ ਵੀ ਲੋਕ ਚੱਲਦਾ ਕਰ ਦੇਣਗੇ, ਪਰ ਸਰਕਾਰ ਕਹਿੰਦੀ ਹੈ ਕਿ ਅਸੀਂ ਆਮ ਲੋਕਾਂ ਦੇ ਘਰਾਂ 'ਚੋਂ ਉੱਠੇ ਹਾਂ ਤੇ ਆਮ ਲੋਕਾਂ ਵਾਂਗ ਜੀਵਾਂਗੇ ਤੇ ਆਮ ਲੋਕਾਂ ਵਾਂਗ ਹੀ ਕੰਮ ਕਰਾਂਗੇ। ਭਗਵੰਤ ਮਾਨ ਦੇ ਅਜਿਹੇ ਬਿਆਨ ਆਉਂਦੇ ਨੇ ਅਕਸਰ ਹੀ। ਦੇਖੋ, ਭਗਵੰਤ ਮਾਨ ਜਦੋਂ ਪਹਿਲਾਂ ਸੀਗਾ ਸਰਕਾਰ ਬਣਨ ਤੋਂ, ਉਹ ਤਾਂ ਆਮ ਸੀ, ਧਰਨਿਆਂ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਬੇਅਦਬੀਆਂ ਦੇ ਵਿੱਚ ਵੀ ਗਿਆ ਉਹ, ਤੇ ਆਮ ਲੋਕਾਂ ਦੇ ਵਿੱਚ ਵੀ ਬਹਿੰਦਾ ਰਿਹਾ ਵੀ ਅਸੀਂ ਤੁਹਾਡੇ ਘਰਾਂ ਦੇ ਵਿੱਚੋਂ ਆਮ ਆ। ਪਰ ਜਿਸ ਦਿਨ ਦਾ ਮੁੱਖ ਮੰਤਰੀ ਬਣ ਗਿਆ, ਹੁਣ ਉਹ ਆਮ ਨਹੀਂ ਰਿਹਾ, ਖਾਸ ਬਣ ਗਿਆ। ਹੁਣ ਪਹਿਲਾਂ ਉਹ ਦੂਜੇ ਮੁੱਖ ਮੰਤਰੀਆਂ, ਦੂਜੀਆਂ ਸਰਕਾਰਾਂ ਦੇ ਉੱਤੇ ਆਪਣੇ ਤਵਾ ਲਾਉਂਦਾ ਸੀਗਾ, ਉਹਨਾਂ 'ਤੇ ਟਿੱਪਣੀਆਂ ਕਰਦਾ ਹੁੰਦਾ ਸੀ ਵੀ ਇੰਨੀ ਪੁਲਿਸ ਲੈ ਕੇ, ਫੋਰਸ ਲੈ ਕੇ ਚੱਲਦੇ ਨੇ, ਇਹਨਾਂ ਦੇ ਘਰ ਵਾਲੀਆਂ ਕੋਲੇ ਫੋਰਸ ਹੈ, ਇਹਨਾਂ ਦੇ ਬੱਚਿਆਂ ਕੋਲੇ ਫੋਰਸ ਆ, ਤੇ ਇਹਨਾਂ ਦੇ ਪਰਿਵਾਰਾਂ ਕੋਲੇ ਫੋਰਸ ਆ, ਇਹਨਾਂ ਨੂੰ ਕੀ ਖਤਰਾ। ਹੁਣ ਉਸੇ ਗੱਲ ਨੂੰ ਆਪ ਫੋਲੋ ਕਰ ਰਿਹਾ, ਉਹਨਾਂ ਨੂੰ ਹੀ ਆਪ ਜਿਹੜਾ ਕੁਝ ਪਹਿਲੇ ਮੁੱਖ ਮੰਤਰੀ ਕਰਦੇ ਰਹੇ ਨੇ, ਪਹਿਲੀਆਂ ਸਰਕਾਰ, ਉਹੀ ਕੁਛ ਆਪ ਕਰਨ ਲੱਗ ਗਿਆ। ਆਪ ਡਰਦਾ ਨਹੀਂ ਜਾਂਦਾ, 500 ਬੰਦਾ ਸਿਕਿਉਰਿਟੀ ਦਾ ਆਪ ਰੱਖ ਰਿਹਾ, ਕੀ ਖਤਰਾ। ਇਹਨਾਂ ਲੋਕਾਂ 'ਚੋਂ ਹੋ ਗਿਆ, ਇਹਨਾਂ ਤੋਂ ਖਤਰਾ ਮਹਿਸੂਸ ਹੋਣ ਲੱਗਿਆ ਉਹਨੂੰ, ਉਹ ਹੁਣ ਆਮ ਨਹੀਂ ਰਿਹਾ, ਉਹ ਖਾਸ ਬਣ ਗਿਆ। ਇਸ ਕਰਕੇ ਮੇਰੀ ਅਪੀਲ ਆ ਭਗਵੰਤ ਮਾਨ ਨੂੰ ਵੀ ਉਹ ਤੂੰ ਆਮ ਖਾਸ ਤੋਂ ਆਮ ਬਣ। ਜੇ ਤੈਨੂੰ ਲੋਕਾਂ ਨੇ ਬਣਾਇਆ, 92 ਬੰਦੇ ਜਿੱਤਿਆਏ ਨੇ, ਕਾਹਦੀ ਖਾਤਰ ਜਿੱਤਿਆ ਨੇ ਵੀ ਸਾਡੇ ਕੰਮ ਕਰਨਗੇ, ਤੁਸੀਂ ਤਾਂ ਜਮੀ ਪਾਣੀ 'ਚ ਬਹਿ ਗਏ। ਪਹਿਲੇ ਦੇ ਆਧਾਰ 'ਤੇ ਭਗਵੰਤ ਮਾਨ ਨੂੰ ਲੋਕਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਨੇ, ਆਮ ਪਬਲਿਕ ਦੇ ਵਿੱਚ ਆਉਣਾ ਚਾਹੀਦਾ, ਕੋਈ ਡਰਨਾ ਨਹੀਂ ਚਾਹੀਦਾ, ਕਿਉਂਕਿ ਇੱਥੋਂ ਹੀ ਚੁਣ ਕੇ ਇਹਨਾਂ ਨੇ ਭੇਜਿਆ। ਜੇ ਨਹੀਂ ਆਊਗਾ, ਨਹੀਂ ਗੱਲ ਸੁਣੂਗਾ, ਫਿਰ ਲੋਕ ਤਿਆਰ ਬੈਠੇ ਨੇ ਇਹਨੂੰ ਚੱਲਦਾ ਕਰਨ ਨੂੰ। ਜੇ ਅਸੀਂ ਗੱਲ ਕਰੀਏ, ਭਾਈ ਅਮਰਤਪਾਲ ਸਿੰਘ ਦੇ ਨਾਲ ਤੁਸੀਂ ਰਹੇ ਹੋ, ਭਾਈ ਅਮਰਤਪਾਲ ਸਿੰਘ ਨੌਜਵਾਨੀ ਨੂੰ ਸਿੱਧੇ ਰਸਤੇ ਤੇ ਪਾ ਰਹੇ ਨੇ, ਅੰਮ੍ਰਿਤ ਛਕਾ ਰਹੇ ਨੇ, ਪਰ ਉੱਥੇ ਸ਼੍ਰੋਮਣੀ ਕਮੇਟੀ ਨੂੰ ਆਜ਼ਾਦ ਕਰਾਉਣ ਦੀਆਂ ਵੀ ਗੱਲਾਂ ਕਰ ਰਹੇ ਨੇ, ਤੁਸੀਂ ਕੀ ਮੰਨਦੇ ਹੋ? ਦੇਖੋ, ਉਹ ਬਹੁਤ ਧੰਨਵਾਦ ਆ ਭਾਈ ਸਾਹਿਬ ਦਾ, ਜਿਹੜਾ ਪੰਜਾਬ ਦੇ ਵਿੱਚ ਆ ਕੇ ਜਿੱਦਣ ਦੇ ਉਹ ਆਏ ਨੇ, ਉਦਣ ਦੇ ਹਜ਼ਾਰਾਂ ਨੌਜਵਾਨ ਜਿਹੜੇ ਨਸ਼ੇ ਦੇ ਵਿੱਚ ਬਿਲਕੁਲ ਗਲਤਾਨ ਸੀ, ਉਹ ਇੱਕਦਮ ਉਹਨਾਂ ਦਾ ਜੀਵਨ ਬਦਲ ਗਿਆ, ਉਹ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਗਏ। ਦੇਖੋ ਕਿੱਡਾ ਵੱਡਾ ਹਲਾਰਾ। ਜਿਹੜਾ ਕੰਮ ਸਰਕਾਰਾਂ ਦਾ ਸੀ, ਸਰਕਾਰਾਂ ਹਿੱਕ ਥਾਪੜਦੀਆਂ ਨੇ ਵੀ ਅਸੀਂ ਨਸ਼ੇ ਬੰਦ ਕਰਾ ਦਿਆਂਗੇ, ਉਹਨਾਂ ਦਾ ਨਸ਼ੇ ਬਿਲਕੁਲ ਨਹੀਂ ਬੰਦ ਹੋਏ। ਉਸੇ ਤਰ੍ਹਾਂ ਸਰੇਆਮ ਪੰਜਾਬ ਦੇ ਵਿੱਚ ਨਸ਼ਾ ਵਿਕ ਰਿਹਾ। ਭਾਈ ਅਮਰਤਪਾਲ ਸਿੰਘ ਨੇ ਆ ਕੇ ਇੱਕ ਮੁਹਿੰਮ ਚਲਾਤੀ ਭਾਈ ਗੁਰਭਾਈ ਦੀ, ਉਹਦੇ ਤਹਿਤ ਜਿਹੜੇ ਨੌਜਵਾਨ ਨੇ ਇੱਕ ਬੋਲ 'ਤੇ ਆਪਣਾ ਨਸ਼ਾ ਛੱਡ ਕੇ ਖਾਲਸਾ ਵਹੀਰ ਦੇ ਵਿੱਚ ਸ਼ਾਮਲ ਹੋਏ ਰਹੇ ਨੇ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਰਹੇ ਨੇ। ਕਈ ਤੁਸੀਂ ਦੇਖੇ ਹੀ ਆ, ਕਿੰਨੇ ਮਾਵਾਂ ਦੇ ਪੁੱਤ ਬਚ ਗਏ, ਉਹ ਤਾਂ ਅਸੀਂ ਦਿੰਦੇ ਨੇ ਨਾ, ਤੇ ਅਸੀਂ ਕਹਿੰਦੇ ਬਹੁਤ ਚੰਗੀ ਗੱਲ ਆ। ਤੇ ਇਹੋ ਜਿਹੇ ਹੋਰ ਵੀ ਜਿਹੜੀ ਨੌਜਵਾਨੀ ਆ, ਉਹ ਨਸ਼ਾ ਛੱਡ ਕੇ ਖਾਲਸਾ ਪੰਥ ਦੇ ਵਿੱਚ ਸ਼ਾਮਲ ਹੋਵੇ, ਆਪਣੇ ਜੀਵਨ ਨੂੰ ਚੰਗੇ ਤਰੀਕੇ ਨਾਲ ਜਿਉਵੇਂ, ਤੇ ਭਾਈ ਅਮਰਤਪਾਲ ਸਿੰਘ ਵਰਗੇ ਹੋਰ ਵੀ ਸਾਡੇ ਯੋਧੇ ਆਉਣ ਪੰਜਾਬ ਨੂੰ ਵਿਸਰਾਉਣ ਵਾਸਤੇ। ਤੁਸੀਂ ਅਮਰਤਪਾਲ ਸਿੰਘ ਦੀ ਗੱਲ ਕਰੀਏ, ਅਮਰਤਪਾਲ ਸਿੰਘ SGPC ਦੀ ਵੀ ਗੱਲ ਕਰਦੇ ਨੇ ਕਿ ਉਹਨੂੰ ਆਜ਼ਾਦ ਕਰਾਉਣਾ ਚਾਹੀਦਾ, ਪਰ ਅਸੀਂ ਫਰੰਟ ਦੇ ਉੱਪਰ ਨਹੀਂ ਆਉਣਾ ਚਾਹੁੰਦੇ। ਤੁਹਾਨੂੰ ਕੀ ਲੱਗਦਾ ਕਿ ਜਿਹੜੀ ਪੰਜਾਬ ਦੀ ਪੰਥਕ ਧਿਰਾ, ਉਸ ਨੂੰ ਕੋਈ ਫਰੰਟ ਤਿਆਰ ਕਰਨਾ ਚਾਹੀਦਾ? ਜ਼ਰੂਰ, ਫਰੰਟ ਸਭ ਤਿਆਰ ਨੇ। ਗੱਲ ਤਾਂ ਇਹ ਆ ਵੀ ਜੇ ਸੈਂਟਰ ਸਰਕਾਰ SGPC ਨੇ ਚੋਣਾਂ ਕਰਾਉ, ਗੱਲ ਤਾਂ ਫਿਰ ਬਣਨੀ ਆ ਨਾ, ਫਿਰ ਇਲੈਕਸ਼ਨ ਲੜਿਆ ਜਾਊਗਾ। ਤਿਆਰ ਬੈਠੇ ਹਾਂ ਅਸੀਂ, ਸਾਰੀਆਂ ਪੰਥਕ ਜਥੇਬੰਦੀਆਂ ਤਿਆਰ ਬੈਠੀਆਂ ਨੇ। 12 ਸਾਲ ਹੋ ਗਏ ਆ, ਇਲੈਕਸ਼ਨ ਨਹੀਂ ਹੋ ਰਹੇ, ਕਿਉਂ? ਬਾਦਲ ਧੜਾ ਕਾਬਜ ਆ, ਇਹ RSS ਦੇ ਬੰਦੇ ਨੇ ਸਾਰੇ, ਮੋਦੀ ਨਾਲ ਗੰਢ ਤੋਪਾ ਉਹਨਾਂ ਨੂੰ ਕਹਿ ਦਿੰਦੇ ਨੇ, ਸਾਲ ਬਾਅਦ ਆਪਦਾ ਪ੍ਰਧਾਨ ਬਦਲ ਦਿੰਦੇ ਨੇ ਆਪਦੀ ਮਰਜ਼ੀ ਨਾਲ, ਸਾਰਾ ਕੁਛ ਆਪ ਹੀ ਕਰੀ ਜਾਂਦੇ ਨੇ। ਜੇ ਇਲੈਕਸ਼ਨ ਨਹੀਂ ਹੋਣ ਦਿੰਦੇ, ਬਾਦਲ ਨਹੀਂ ਹੋਣ ਦਿੰਦਾ ਇਲੈਕਸ਼ਨ, ਬਾਦਲ ਆ ਕੇ ਤੁਸੀਂ ਬਿਆਨ ਸੁਣਿਆ ਵੀ ਇਲੈਕਸ਼ਨ ਹੋਵੇ? ਉਹਨੂੰ ਪਤਾ ਵੀ ਜੇ ਇਲੈਕਸ਼ਨ ਹੋ ਗਈ ਅਸੀਂ ਇੱਥੇ ਰਹਿਣਾ ਕਿਉਂ ਨਹੀਂ। ਜਿਸ ਤਰ੍ਹਾਂ ਪੰਜਾਬ ਦੇ ਲੋਕਾਂ ਨੇ ਰਾਜਨੀਤੀ ਦੇ ਵਿੱਚੋਂ ਇਹਨਾਂ ਨੂੰ ਬਿਲਕੁਲ ਸਾਫ਼ ਕਰਤਾ, ਇਸੇ ਤਰ੍ਹਾਂ ਗੁਰੂ ਘਰਾਂ ਦੇ ਵਿੱਚੋਂ ਵੀ ਜਿਹੜੇ ਪੰਥਕ ਨੁਮਾਇੰਦੇ ਨੇ, ਸਿੱਖ ਨੇ, ਉਹ ਇਹਨਾਂ ਨੂੰ ਚੱਲਦਾ ਕਰਨ ਨੂੰ ਤਿਆਰ ਬੈਠੇ ਨੇ। ਇਲੈਕਸ਼ਨ ਹੋਵੇ ਸਹੀ, ਤੇ ਭਾਈ ਸਾਹਿਬ ਜੇ ਇਲੈਕਸ਼ਨ ਦਾ ਐਲਾਨ ਹੁੰਦਾ, ਭਾਈ ਅਮਰਤਪਾਲ ਸਿੰਘ ਨੂੰ ਇਹ ਤਹਈਆ ਕਰਨਾ ਚਾਹੀਦਾ। ਜਿੰਨੇ ਵੀ ਪੰਥਕ ਜਥੇਬੰਦੀਆਂ ਨੇ, ਧੜੇਬੰਦੀਆਂ ਨੇ, ਜਿਸ ਤਰ੍ਹਾਂ ਪਾਰਟੀਆਂ ਨੇ, ਉਹਨਾਂ ਨੂੰ ਸਾਰਿਆਂ ਨੂੰ ਏਕਤਾ ਦੇ ਵਿੱਚ ਲਿਆ ਕੇ ਬਾਦਲ ਦੇ ਖਿਲਾਫ ਇੱਕ ਪਲੇਟਫਾਰਮ ਕਰਕੇ ਸਾਂਝਾ ਮੋਰਚਾ ਬਣਾ ਕੇ ਉਹ ਸਾਰੇ ਮੈਦਾਨ ਦੇ ਵਿੱਚ ਉਤਾਰਨੇ ਚਾਹੀਦੇ ਤਾਂ ਕਿ ਅਸੀਂ ਬਾਦਲ ਨੂੰ ਸ਼ਿਕਸਤ ਦੇ ਸਕੀਏ। ਪਿਛਲੇ ਦਿਨੀ ਅਸੀਂ ਕੁੱਕੀ ਗਿੱਲ ਦੀ ਇੰਟਰਵਿਊ ਸੁਣਦੇ ਹਾਂ, ਜਿਹੜੇ ਕਿ ਸੰਘਰਸ਼ ਦੇ ਕਾਫੀ ਵੱਡੇ ਯੋਧੇ ਨੇ, ਜਿਨ੍ਹਾਂ ਨੇ ਸੰਘਰਸ਼ ਲੜਿਆ, ਅਜਿਹਾ ਸੰਘਰਸ਼ ਲੜਿਆ ਕਿ ਜਿਹੜਾ ਦੁਨੀਆ ਭਰ ਤੱਕ ਯਾਦ ਰਹੂਗਾ, ਪਰ
ਉਹਨਾਂ ਵੱਲੋਂ ਵੀ ਕਾਫੀ ਬਿਆਨਬਾਜ਼ੀਆਂ ਕੀਤੀਆਂ ਜਾ ਰਹੀਆਂ ਨੇ, ਕੁੱਕੀ ਗਿੱਲ ਦੇ ਵੱਲੋਂ ਵੀ। ਕਾਹਦੀਆਂ? ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹ ਲੋਕ ਕੀ ਗੱਲਾਂ ਕਰਦੇ ਨੇ ਜਿਨ੍ਹਾਂ ਦਾ ਕੋਈ ਇਤਿਹਾਸ ਹੀ ਨਹੀਂ। ਸਾਡਾ ਤਾਂ ਇਤਿਹਾਸ ਸਾਡੀ ਪਿੱਠ ਤੇ ਖੜਾ ਹੈਗਾ। ਦੇਖੋ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਨੇ ਉਹਨਾਂ ਨੂੰ ਸਾਰਾ ਜੱਗ ਜਾਣਦਾ, ਤੇ ਜਿਹੜੇ ਕਰ ਰਹੇ ਨੇ ਉਹ ਵੀ ਲੋਕਾਂ ਦੇ ਸਾਹਮਣੇ ਨੇ। ਪਹਿਲਾਂ ਤਾਂ ਗੱਲਾਂ ਸੁਣਦੇ ਹੁੰਦੇ ਸੀ, ਹੁਣ ਤਾਂ ਮੀਡੀਆ ਹੈਗਾ, ਹਰੇਕ ਦੇ ਵੀ ਕਿਹੜਾ ਕੀ ਕਰ ਰਿਹਾ ਸਾਹਮਣੇ ਸਾਰਾ ਕੁਝ ਆ ਜਾਂਦਾ, ਬਾਇਓਡਾਟਾ। ਤੇ ਚੰਗਾ, ਮੈਂ ਕਹਿੰਦਾ ਵੀ ਸਾਰਿਆਂ ਨੂੰ ਪੰਜਾਬ ਨੂੰ ਬਚਾਉਣ ਵਾਸਤੇ, ਨੌਜਵਾਨੀ ਕਿਸਾਨੀ ਨੂੰ ਬਚਾਉਣ ਵਾਸਤੇ ਸਾਨੂੰ ਹੰਭਲੇ ਮਾਰਨੇ ਚਾਹੀਦੇ ਨੇ, ਏਕਤਾ ਦੇ ਵਿੱਚ ਆਉਣਾ ਚਾਹੀਦਾ। ਜਿਹੜੇ ਪੰਥ ਦਰਦੀ ਲੋਕ ਨੇ ਉਹਨਾਂ ਨੂੰ, ਪੰਜਾਬ ਦੇ ਰਖਵਾਲੇ ਨੇ, ਉਹਨਾਂ ਨੂੰ ਸਾਰਿਆਂ ਨੂੰ ਇੱਕ ਮੰਚ 'ਤੇ ਇਕੱਤਰ ਹੋਣਾ ਚਾਹੀਦਾ, ਤਾਂ ਕਿ ਜਿਹੜੇ ਸਾਡੇ ਪੰਜਾਬ ਵਿਰੋਧੀ ਆਪਣੇ ਸਰਕਾਰਾਂ ਨੇ ਜਾਂ ਹੋਰ ਏਜੰਸੀਆਂ ਨੇ, ਅਸੀਂ ਉਹਨਾਂ ਨੂੰ ਭਾਜ ਦੇ ਸਕੀਏ। ਪੰਜਾਬ ਨੂੰ ਬਚਾਉਣ ਵਾਸਤੇ ਸਾਨੂੰ ਇੱਕ ਮੰਚ 'ਤੇ ਇਕੱਤਰ ਹੋਣਾ ਹੀ ਪੈਣਾ, ਚਾਹੇ ਉਹ ਪੰਥਕ ਜਥੇਬੰਦੀ ਨੇ, ਚਾਹੇ ਕਿਸਾਨ ਆਗੂ ਨੇ। ਸਾਰਿਆਂ ਨੂੰ ਜਿਹੜੇ ਪੰਥ ਦੇ ਦਰਦ ਨੂੰ ਮਹਿਸੂਸ ਕਰਦੇ ਨੇ ਉਹ ਏਕੇ ਦੇ ਵਿੱਚ ਆਉਣ, ਫੇਰ ਪੰਜਾਬ ਬਚ ਸਕਦਾ। ਤੁਸੀਂ ਇੱਕ ਸਵਾਲ ਹੋਰ ਆ ਜਿਹੜਾ ਕਿ ਸਿੱਖ ਦੀ ਪਰਿਭਾਸ਼ਾ ਕੀ ਆ, ਸਿੱਖ ਨੂੰ ਕੀ ਮੰਨਿਆ ਜਾਵੇ? ਕਿਉਂਕਿ ਸਿੱਖ ਨੂੰ ਕਾਫੀ ਲੋਕ ਡਿਫੈਂਡ ਕਰਦੇ ਰਹਿੰਦੇ ਨੇ। ਜੇਕਰ ਅਸੀਂ ਕਈ ਆਗੂਆਂ ਦੇ ਮੂੰਹੋਂ ਇਹ ਸੁਣਿਆ ਕਿ ਸਿੱਖ ਬਾਗੀ ਨੇ, ਤੇ ਕਈ ਆਗੂ ਕਹਿੰਦੇ ਨੇ ਸਿੱਖ ਜਾਂ ਬਾਦਸ਼ਾਹ ਨੇ, ਤੇ ਜਾਂ ਫਿਰ ਬਾਗੀ ਨੇ, ਤੇ ਕਈ ਆਗੂ ਇਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਸਿੱਖ ਗੁਲਾਮ ਆ। ਤੁਸੀਂ ਕੀ ਮੰਨਦੇ ਹੋ? ਦੇਖੋ, ਜਿਹੜਾ ਸਿੱਖ ਆ ਉਹ ਬਾਗੀ ਆ ਜਾਂ ਬਾਦਸ਼ਾਹ। ਬਾਗੀ ਦਾ ਮਤਲਬ ਵੀ ਉਹੀ ਬਾਗੀ ਹੁੰਦਾ ਜਿਹੜਾ ਆਪਦੇ ਆਪ ਨੂੰ ਗੁਲਾਮ ਮਹਿਸੂਸ ਕਰੇ। ਅੱਜ ਜੇ ਸਰਕਾਰਾਂ ਤੋਂ ਸਿੱਖ ਗੁਲਾਮੀ ਮਹਿਸੂਸ ਕਰਦੇ ਨੇ, ਫਿਰ ਉਹ ਬਾਗੀ ਹੋ ਜਾਂਦੇ। ਜਦੋਂ ਹੱਕ ਮੰਗਦੇ ਨੇ ਉਹਨਾਂ ਨੂੰ ਬਾਗੀ ਕਿਹਾ ਜਾਂਦਾ। ਤੇ ਬਾਦਸ਼ਾਹ ਅਸੀਂ ਤਾਂ ਮੰਨਦੇ ਹਾਂ ਵੀ ਜਿੱਥੇ ਮਰਜ਼ੀ ਵਿਚਰੀ, ਸਾਨੂੰ ਕੋਈ ਰੋਕ ਟੋਕ ਵਾਲਾ ਹੈ ਨਹੀਂ। ਅਸੀਂ ਬਾਦਸ਼ਾਹੀ ਭੋਗੇ। ਬੰਦਾ ਸਿੰਘ ਬਹਾਦਰ ਨੇ ਖਾਲਸਾ ਰਾਜ ਲਿਆਂਦਾ ਇੱਥੇ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਅਸੀਂ 40 ਸਾਲ ਭੋਗਿਆ, ਫਿਰ ਅਸੀਂ ਕਿਵੇਂ ਭੁੱਲ ਜਾਈਏ? ਸਤਿਗੁਰਾਂ ਨੇ ਸਾਨੂੰ ਬਾਦਸ਼ਾਹੀ ਬਖਸ਼ੀ ਆ ਤੇ ਰਾਜੇ ਬਣਾਇਆ। ਤੇ ਜਿਹੜਾ ਸਿੱਖ ਆ ਉਹ ਸਿੱਖ ਦੀ ਮਤਲਬ ਵੀ ਹਮੇਸ਼ਾ ਸਿੱਖਦੇ ਰਹਿਣਾ, ਆਪਦੇ ਆਪ ਨੂੰ ਗੁਰੂ ਨੂੰ ਸਮਰਪਿਤ, ਜਿਹੜਾ ਗੁਰੂ ਦਾ ਵਚਨ ਮੰਨੇ, ਗੁਰੂ ਦਾ ਹੁਕਮ ਮੰਨੇ, ਗੁਰੂ ਦੇ ਭੈ ਦੇ ਵਿੱਚ ਰਹੇ, ਗੁਰੂ ਤੋਂ ਸਿੱਖਦਾ ਹੀ ਰਹੇ, ਉਹਨੂੰ ਸਿੱਖ ਕਿਹਾ ਜਾਂਦਾ। ਸਿੱਖਣਾ ਉਹੀ ਅਸਲ ਸਿੱਖ ਆ। ਜਿਹੜਾ ਗੁਰੂ ਤੋਂ ਉਲਟ ਚੱਲੇ ਉਹਨੂੰ ਅਸੀਂ ਸਿੱਖ ਨਹੀਂ ਮੰਨਦੇ। ਅੱਜ ਕਾਫੀ ਅਜਿਹੇ ਲੋਕ ਵੀ ਨੇ ਜਿਹੜੇ ਲੋਕ ਇਹ ਕਹਿੰਦੇ ਨੇ, ਤੁਸੀਂ ਜਿਵੇਂ ਹੁਣ ਕਿਹਾ ਕਿ ਜਿਹੜੇ ਗੁਲਾਮ ਨੇ ਉਹੀ ਬਾਗੀ ਹੁੰਦੇ ਨੇ, ਪਰ ਇੱਕ ਪਾਸੇ ਤੁਸੀਂ ਵੀ ਕਹਿ ਰਹੇ ਹੋ ਕਿ ਅਸੀਂ ਬਾਦਸ਼ਾਹਾਂਗੇ ਜਿੱਥੇ ਮਰਜ਼ੀ ਜਾ ਕੇ ਬੋਲੀਏ। ਫਿਰ ਗੁਲਾਮੀ ਕਿੱਥੇ ਰਹਿ ਗਈ? ਕਿੱਥੇ ਮਹਿਸੂਸ ਕਰਦੇ ਹੋ ਗੁਲਾਮੀ? ਦੇਖੋ, ਖਾਲਸਾ ਜਿਹੜਾ ਉਹ ਤਾਂ ਜਿਹੜਾ ਨਿਹੰਗ ਸਿੰਘ ਫੌਜ ਆ ਉਹ ਤਾਂ ਹਮੇਸ਼ਾ ਵਿਚਰਦੀ ਆ। ਖਾਲਸਾ ਬਾਦਸ਼ਾਹੀ ਤੌਰ 'ਤੇ ਜਿੱਥੇ ਮਰਜ਼ੀ ਝੰਡੇ ਮੁੰਗੇ ਸਤਿਗੁਰੂ ਸਾਨੂੰ ਬਖਸ਼ਿਸ਼ ਕੀਤੇ ਨੇ, ਤੇ ਕੋਈ ਰੋਕ ਟੋਕ ਨਹੀਂ ਹੈ। ਪਰ ਜਿਹੜਾ ਇੱਥੋਂ ਦਾ ਅੱਜ ਲੋਕਤੰਤਰ ਦਾ ਰਾਜ ਆ, ਅੱਜ ਲੋਕਾਂ ਜਿਹੜੀ ਸਰਕਾਰ ਆ ਇੱਥੇ, ਉਹ ਲੋਕਾਂ ਦੁਆਰਾ ਵੋਟਾਂ ਪਾ ਕੇ ਚੁਣੀ ਜਾਂਦੀ ਆ। ਤੇ ਇੱਥੇ ਸਾਡੇ ਨਾਲ ਕਈ ਧੱਕੇ ਹੋ ਰਹੇ। ਜਿਸ ਤਰ੍ਹਾਂ ਸਾਡੇ ਬੰਦੀ ਸਿੰਘ ਅੰਦਰ ਨੇ, ਉਹ ਹੁਣ ਸਰਕਾਰਾਂ ਹੀ ਛੱਡ ਸਕਦੀਆਂ ਨੇ ਨਾ। ਜਦੋਂ ਉਹਨਾਂ ਨੇ ਸਜ਼ਾਵਾਂ ਭੁਗਤ ਲਈਆਂ, ਫਿਰ ਵੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ। ਸਰਕਾਰ ਦੇ ਸਾਡੇ ਨਾਲ ਦੂਹਰੇ ਮਾਪਦੰਡ ਬਣਾਏ ਜਾ ਰਹੇ ਨੇ। ਜਿਹੜਾ ਜਦੋਂ ਭਾਰਤ ਦੇ ਟੁਕੜੇ ਹੋਏ ਨੇ, ਪੰਜਾਬ ਦੇ ਟੁਕੜੇ ਹੋਏ ਨੇ, ਭਾਰਤ ਦੇ ਕਿਹੜੇ ਟੁਕੜੇ ਹੋਣੇ ਸੀ ਉਦੋਂ? ਉਸ ਵੇਲੇ ਜਿਹੜੇ ਸਿੱਖ ਸੀ, ਬਲਦੇਵ ਸਿੰਘ ਵਰਗੇ, ਮਾਸਟਰ ਤਾਰਾ ਸਿੰਘ ਵਰਗੇ, ਉਹਨਾਂ ਨੂੰ ਵਰਗਲਾ ਲਿਆ ਗਿਆ। ਉਹਨਾਂ ਨੂੰ ਨਹਿਰੂ ਵਰਗਿਆਂ ਨੇ ਕਿਹਾ ਵੀ ਅਸੀਂ ਤੁਹਾਨੂੰ ਬਰਾਬਰ ਦੇ ਅਧਿਕਾਰ ਦੇਵਾਂਗੇ, ਸਾਡੇ ਨਾਲ ਰਹੋ। ਚਲੋ, ਉਹਨਾਂ ਦੀਆਂ ਗੱਲਾਂ 'ਚ ਆ ਗਏ, ਫਿਰ ਪਛਤਾਏ ਉਹ। ਤੇ ਅੱਜ ਤੱਕ ਅਸੀਂ ਪਛਤਾ ਰਹੇ ਹਾਂ। ਜੇ ਸਰਕਾਰਾਂ ਸਾਨੂੰ ਬਰਾਬਰ ਦੇ ਹੱਕ ਦੇਣ, ਫਿਰ ਅਸੀਂ ਬਾਗੀ ਨਾ ਹੋਈਏ। ਫਿਰ ਅਸੀਂ ਜੇ ਹੱਕ ਮੰਗ ਲਈਏ, ਫਿਰ ਤਾਂ ਅਸੀਂ ਅੱਤਵਾਦੀ ਹਾਂ, ਬਾਗੀ ਹਾਂ। ਜੇ ਅਸੀਂ ਬਾਰਡਰ ਦੇ ਉੱਤੇ ਸਾਡੇ ਸਿੱਖ ਨੌਜਵਾਨ ਉੱਥੇ ਜਾ ਕੇ ਦੂਜੇ ਦੇਸ਼ ਦੀਆਂ ਫੌਜਾਂ ਦਾ ਮੂੰਹ ਤੋੜ ਜਵਾਬ ਦਿੰਦੇ ਨੇ, ਜਿਵੇਂ ਪਿੱਛੇ ਚਾਈਨਾ ਦਾ ਦਿੱਤਾ, ਫਿਰ ਅਸੀਂ ਪੰਜਾਬ ਦੇ ਬਹਾਦਰ ਹਾਂ, ਸੂਰਵੀਰ ਹਾਂ। ਜੇ ਹੱਕ ਮੰਗ ਲਈ, ਫਿਰ ਅਸੀਂ ਬਾਗੀ ਤੇ ਅੱਤਵਾਦੀ ਹਾਂ। ਆਖਰ ਦੇ ਵਿੱਚ ਇੱਕ ਸਵਾਲ ਆ ਜਿਹੜਾ ਕਿ ਬੜਾ ਵੱਡਾ ਮੀਡੀਆ ਦਾ ਵੀ ਚਰਚਾ ਬਣਿਆ ਰਿਹਾ, ਹਰ ਇੱਕ ਦੀ ਜ਼ੁਬਾਨ ਤੇ ਆ ਗਿਆ ਉਹ ਸਵਾਲ ਕਿ ਸਿੱਖਾਂ ਨੂੰ ਹੈਲਮਟ ਪਾਉਣ ਦੇ ਲਈ ਕਿਹਾ ਗਿਆ ਸਰਕਾਰ ਦੇ ਵੱਲੋਂ। ਇੱਕ ਬੜੇ ਵੱਡੇ ਵਿਦਵਾਨ ਦੇ ਵੱਲੋਂ ਵੀ ਇਹ ਗੱਲ ਕਹੀ ਗਈ, ਜਿਹਨੇ ਅਨੇਕਾਂ ਕਿਤਾਬਾਂ ਆ ਗਈਆਂ ਕਿ ਸਿੱਖਾਂ ਨੂੰ ਠੰਡ ਲੱਗਦੀ ਆ, ਇਸੇ ਕਰਕੇ ਹੈਲਮਟ ਪਾਉਣ ਦੀ ਆਗਿਆ ਦਿੱਤੀ ਗਈ ਆ। ਬਿਲਕੁਲ ਨਹੀਂ, ਸਾਨੂੰ ਲੋੜ ਹੈਗੀ ਹੈਲਮਟ ਦੀ। ਸਾਨੂੰ ਜਿਹੜੀ ਦਸਤਾਰ ਆ ਸਾਡੀ ਇਹੀ ਹੈਲਮਟ ਆ। ਸਾਨੂੰ ਸਤਿਗੁਰਾਂ ਨੇ ਦਸਤਾਰਾਂ ਬਖਸ਼ੀਆਂ, ਸਰਦਾਰੀ ਬਖਸ਼ਿਸ਼ ਕੀਤੀ ਆ, ਸਾਨੂੰ ਹੈਲਮਟ ਨਹੀਂ ਬਖਸ਼ਿਸ਼ ਕੀਤੇ। ਜੇ ਹੈਲਮਟ ਦਿੱਤੇ ਹੁੰਦੇ ਫਿਰ ਸਤਿਗੁਰੂ ਵੀ ਪਵਾ ਸਕਦੇ ਸੀ। ਉਦੋਂ ਕਿਹੜਾ ਹੈਲਮਟ ਨਹੀਂ ਸੀਗੇ, ਉਦੋਂ ਕਿਹੜਾ ਲੋਹੇ ਦੇ ਟੋਪ ਨਹੀਂ ਸੀਗੇ, ਉਦੋਂ ਵੀ ਸੀਗੇ। ਪਰ ਗੁਰੂ ਨੇ ਸਾਨੂੰ ਦਸਤਾਰਾਂ ਬੁੰਗੇ ਬਖਸ਼ਿਸ਼ ਕੀਤੇ ਨੇ, ਹੈਲਮਟ ਦੀ ਲੋੜ ਨਹੀਂ।
ਤੇ ਜਿਹੜੀ ਸਿੱਖ ਫੌਜ ਆ ਰੈਜੀਮੈਂਟਾਂ ਨੇ ਉਹਨਾਂ ਨੂੰ ਇਹ ਤੈਅ ਕਰਨਾ, ਸਰਕਾਰ ਨੂੰ ਸਾਫ਼ ਤੌਰ ਤੇ ਜਵਾਬ ਦੇਣਾ ਚਾਹੀਦਾ ਵੀ ਸਾਨੂੰ ਲੋੜ ਨਹੀਂ ਤੁਹਾਡੇ ਲੋਹੇ ਦੇ ਟੋਪਾਂ ਦੀ, ਹੈਲਮਟਾਂ ਦੀ। ਸਾਨੂੰ ਗੁਰੂ ਨੇ ਦਸਤਾਰ ਬਖਸ਼ਿਸ਼ ਕੀਤੀ ਹੈ ਤੇ ਹੁਣ ਤੱਕ ਵੀ ਪੁਰਾਣੇ ਸਮੇਂ ਤੋਂ ਲੈ ਕੇ ਹੁਣ ਤੱਕ ਅੱਜ ਤੱਕ ਵੀ ਜਿਹੜੇ ਸਰਦਾਰ ਨੇ ਉਹ ਇਹ ਦਸਤਾਨਾ ਬੰਨ੍ਹ ਕੇ ਜੰਗ ਯੁੱਧ ਲੜਦੇ ਰਹੇ ਨੇ ਤੇ ਬਾਰਡਰਾਂ 'ਤੇ ਵੀ ਇਹ ਪੱਗ ਦੇ ਨਾਲ ਹੀ ਲੜਾਈਆਂ ਲੜੀਆਂ ਨੇ ਤੇ ਜਿੱਤੀਆਂ ਵੀ ਨੇ। ਤੇ ਆਉਣ ਵਾਲੇ ਦੇ ਵਿੱਚ ਇਸੇ ਤਰ੍ਹਾਂ ਇਹ ਪੱਗ ਦੀ ਸ਼ਾਨ ਬਰਕਰਾਰ ਹੋਊਗੀ, ਇਸੇ ਤਰ੍ਹਾਂ ਜਿੱਤਦੇ ਰਹਾਂਗੇ। ਜੇ ਅਸੀਂ ਟੋਪ ਪਾ ਲਏ ਫੇਰ ਨਹੀਂ ਅਸੀਂ ਕੁਝ ਜਿੱਤ ਸਕਦੇ, ਫੇਰ ਤਾਂ ਅਸੀਂ ਸਮਝੋ ਸਾਡਾ ਜਿਹੜਾ ਹੈਗਾ ਪਤਨ ਸ਼ੁਰੂ ਹੋ ਗਿਆ। ਇਸ ਕਰਕੇ ਸਾਨੂੰ ਕੋਰੀ ਨਾ ਕਰਨੀ ਚਾਹੀਦੀ ਹੈ ਜਿਹੜੀ ਸਿੱਖ ਪਲਟਣਾ ਫੌਜ ਦੀ, ਵੀ ਸਾਨੂੰ ਇਹ ਨਹੀਂ ਚਾਹੀਦੇ। ਸਾਨੂੰ ਦਸਤਾਰ ਹੀ ਸਾਨੂੰ ਗੁਰੂ ਨੇ ਬਖਸ਼ ਕੀਤੀ ਆ। ਜਿਹੜੇ ਸਰਦਾਰ ਜੋ ਦਸਤਾਰ ਵਾਲੇ ਸਰਦਾਰ ਮੂਹਰੇ ਆ ਜਾਂਦੇ ਨੇ ਤੇ ਖਾਲਸੇ ਦਾ ਨਿਸ਼ਾਨ ਝੰਡੇ ਬੁੰਗੇ ਜਦੋਂ ਮੂਹਰੇ ਆ ਜਾਂਦੇ ਨੇ ਫਿਰ ਕੋਈ ਵੀ ਦੁਨੀਆ ਦੀ ਤਾਕਤ ਨਹੀਂ ਉਹਨਾਂ ਮੂਹਰੇ ਖੜ੍ਹ ਜਾਵੇ। ਜਦੋਂ ਬਾਰਡਰਾਂ 'ਤੇ ਸਾਡੇ ਨੌਜਵਾਨ ਜਾ ਕੇ ਨਿਸ਼ਾਨ ਸਾਹਿਬ ਲੈ ਕੇ, ਕੇਸਰੀ ਨਿਸ਼ਾਨ ਸਾਹਿਬ ਲੈ ਕੇ ਉੱਥੇ ਲੜਦੇ ਨੇ, ਦਸਤਾਨਾ ਬੰਨ੍ਹ ਕੇ ਲੜਦੇ ਨੇ, ਫਿਰ ਜਿਹੜੀ ਦੁਸ਼ਮਣ ਦੀ ਫੌਜ ਆ ਚਾਹੇ ਚਾਈਨਾ ਦੀ ਹੋਵੇ ਚਾਹੇ ਪਾਕਿਸਤਾਨ ਦੀ ਹੋਵੇ ਕਿਸੇ ਦੀ ਹੋਵੇ ਸਾਰੇ ਭੱਜ ਜਾਂਦੇ ਨੇ। ਮੈਦਾਨ ਛੱਡ ਕੇ ਜਿੱਤ ਉਹ ਖਾਲਸੇ ਦੀ ਹੁੰਦੀ ਆ, ਸਰਦਾਰਾਂ ਦੀ ਹੁੰਦੀ ਆ। ਜੀ ਬਿਲਕੁਲ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਬਾਬਾ ਰਾਜਾ ਰਾਜ ਸਿੰਘ ਜੀ ਮੌਜੂਦ ਸਨ, ਤਾਂ ਜਿਨ੍ਹਾਂ ਦੇ ਨਾਲ ਅਸੀਂ ਕਾਫੀ ਵਿਚਾਰ ਚਰਚਾ ਕਰੀ ਆ ਤੇ ਇਸ ਵਿਚਾਰ ਚਰਚਾ ਨੂੰ ਦੇਖਣ ਦੇ ਲਈ ਤੁਸੀਂ ਦੇਖਦੇ ਰਹੋ ਇੰਡੋਜ਼ ਟੀਵੀ ਤੇ ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਸਾਡੇ ਨਾਲ ਇਸ ਵਕਤ ਜੋਗਿੰਦਰ ਸਿੰਘ ਉਗਰਾਹਾਂ ਮੌਜੂਦ ਰਹਿਣਗੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੂਬਾ ਪ੍ਰਧਾਨ ਨੇ। ਉਗਰਾਹਾਂ ਸਾਹਿਬ ਬਹੁਤ ਬਹੁਤ ਸਵਾਗਤ ਆ ਤੁਹਾਡਾ। ਧੰਨਵਾਦ ਜੀ। ਉਗਰਾਹਾਂ ਸਾਹਿਬ ਪਹਿਲਾਂ ਤਾਂ ਅਸੀਂ ਤੁਹਾਨੂੰ ਵਧਾਈ ਦਈਏ ਜਾਂ ਕੀ ਕਹੀਏ ਕਿ ਇੱਕ ਫੈਕਟਰੀ ਹੈ ਜਿਹੜੀ ਕਿ ਸਰਕਾਰ ਵੱਲੋਂ ਐਲਾਨ ਹੋ ਗਿਆ ਕਿ ਉਹ ਬੰਦ ਕਰ ਦਿੱਤੀ ਗਈ ਹੈ, ਪਰ ਕਾਨੂੰਨੀ ਤੌਰ ਤੇ ਉਹ ਲੜਾਈ ਹੈ ਜਿਹੜੀ ਲੜੀ ਜਾ ਰਹੀ ਆ। ਦੇਖੋ ਜਿੱਤ ਦੀ ਤੁਹਾਨੂੰ ਵਧਾਈ, ਦਿਨ ਰਾਤ ਤੁਸੀਂ ਇੱਥੇ ਪੈਰਵੀ ਕਰਕੇ ਲੋਕਾਂ ਤੱਕ ਗੱਲ ਪਹੁੰਚਾਉਂਦੇ ਰਹੇ ਹੋ। ਇਸ ਗੱਲ ਦੀ ਵਧਾਈ ਸਾਨੂੰ ਇਕੱਲਿਆਂ ਨੂੰ ਨਹੀਂ, ਤੁਹਾਨੂੰ ਸਾਰਿਆਂ ਨੂੰ ਵਧਾਈ ਹੈ। ਤੇ ਇਹ ਜਿੱਤ ਹੋਈ ਹੈ, ਜਿੱਤ ਸਰਕਾਰ ਨੇ ਜਿਹੜਾ ਫੈਸਲਾ ਕੀਤਾ ਵਧੀਆ ਕੀਤਾ, ਪਰ ਦੇਰ ਬਾਅਦ ਕੀਤਾ। ਜੇ ਦੇਰ ਆਏ ਦਰੁਸਤ ਆਏ। ਇਹ ਫੈਸਲਾ ਪਹਿਲਾਂ ਕਰ ਲੈਣਾ ਚਾਹੀਦਾ ਸੀ, ਕਿਉਂਕਿ ਸਰਕਾਰ ਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਜਿਹੜਾ ਲੈਬੋਰਟਰੀਆਂ ਦੀਆਂ ਰਿਪੋਰਟਾਂ ਨੇ ਉਹ ਤਾਂ ਫੈਕਟਰੀ ਵਾਲੇ ਦੇ ਮਾਰਕ 'ਚ ਅਪਰੋਚ ਵਾਲਾ ਬੰਦਾ, ਉਹ ਲੈਬੋਰਟਰੀ ਦੀਆਂ ਰਿਪੋਰਟਾਂ ਕਿਵੇਂ ਸਹੀ ਹੋਣ ਦੇਊਗਾ। ਜਿਹੜੀ ਲੋਕਾਂ ਦੀ ਲੈਬੋਰਟਰੀ ਹੈ, ਲੋਕ ਕਹਿ ਰਹੇ ਨੇ ਇਲਾਕੇ ਦੇ ਲੋਕ, ਉਹ ਲੋਕਾਂ ਦੇ ਮੁਤਾਬਕ ਤੁਸੀਂ ਫੈਸਲਾ ਕਰੋ। ਅਸੀਂ ਤਾਂ ਪਹਿਲਾਂ ਗੱਲਬਾਤ 'ਚ ਕੀਤੀ ਹੈ, ਸਾਡੇ ਨਾਲ ਗੱਲਬਾਤ 'ਚ ਮੁੱਖ ਮੰਤਰੀ ਮੰਨਿਆ ਵੀ ਜਿਹੜਾ ਉੱਥੇ ਫੈਕਟਰੀ ਦਾ ਫੈਸਲਾ ਹੋਊਗਾ ਤਾਂ ਲੋਕਾਂ ਦੇ ਹਿੱਤ ਮੁਤਾਬਕ ਹੋਊਗਾ। ਪਰ ਉਦੋਂ ਬਾਅਦ ਤਾਂ ਫਿਰ ਉਹ ਸਰਕਾਰ ਜਿਵੇਂ ਉਹਨਾਂ ਨੂੰ ਤੋਂ ਹੁਕਮ ਹੋਏ ਨੇ, ਕਿਉਂਕਿ ਉਹਨਾਂ ਅਪਰੋਚ ਵਾਲੇ ਬੰਦੇ ਨੇ ਆ ਕਦੀ ਕੋਰਟ ਦਾ ਬਹਾਨਾ ਲੈ ਕੇ ਕਦੇ ਕਿਸੇ ਗੱਲ ਦਾ ਬਹਾਨਾ ਲੈ ਕੇ ਲੋਕਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਪਰ ਲੋਕ ਨੇ ਜਦੋਂ ਇਕਜੁੱਟ ਹੋ ਜਾਂਦੇ ਨੇ, ਇਕੱਠੇ ਹੁੰਦੇ ਨੇ, ਇਕੱਠੇ ਹੋ ਕੇ ਇਕਜੁੱਟ ਹੋ ਕੇ ਖੜ੍ਹਦੇ ਨੇ, ਲੜਦੇ ਨੇ, ਭਿੜਦੇ ਨੇ, ਤਾਂ ਜਿੱਤ ਤਾਂ ਲੋਕਾਂ ਦੀ ਹੁੰਦੀ ਹੈ। ਇਹ ਪਹਿਲਾਂ ਦਿੱਲੀ ਵਾਲੇ ਮੋਰਚੇ ਦੀ ਉਦਾਹਰਣ। ਉਗਰਾਹਾਂ ਸਾਹਿਬ ਤੁਸੀਂ ਦਿੱਲੀ ਵਾਲੇ ਮੋਰਚੇ ਦੀ ਉਦਾਹਰਨ ਹਰੇਕ ਸੰਘਰਸ਼ ਦੇ ਵਿੱਚ ਦੇ ਨੂੰ, ਉਸ ਮੋਰਚੇ ਨੂੰ ਦੇਖ ਕੇ ਕਾਫੀ ਮੋਰਚੇ ਲੱਗ ਗਏ ਨੇ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗ ਗਿਆ। ਉਸ ਮੋਰਚੇ ਬਾਰੇ ਕੀ ਕਹਿਣਾ ਉਗਰਾਹਾਂ ਸਾਹਿਬ, ਕਿਉਂਕਿ ਕਹਿੰਦੇ ਰਹੇ ਨੇ ਸਟੇਜਾਂ ਦੇ ਉੱਪਰੋਂ ਕਿ ਬੰਦੀ ਸਿੰਘਾਂ ਦੀ ਰਿਹਾਈ ਵਾਲਾ ਇੱਕ ਅਲੱਗ ਮੋਰਚਾ ਲਗਾ ਸਕਦੇ ਨੇ ਲੋਕ। ਨਹੀਂ, ਉਹ ਮੋਰਚਾ ਦੇਖੋ ਕਿਸੇ ਨੂੰ ਵੀ ਅਧਿਕਾਰ ਹੈ, ਕਿਸੇ ਨੂੰ ਕੋਈ ਆਜ਼ਾਦ ਵਧੀਕੀ ਲੱਗ ਰਹੀ ਹੈ ਉਹ ਤੇ ਬੰਦਿਆਂ ਨੂੰ ਮੋਰਚਾ, ਪਰ ਮੋਰਚੇ ਨੂੰ ਚਲਾਉਣਾ ਕਿਵੇਂ ਹੈ ਉਹਨਾਂ ਦੀ ਆਪਦੀ ਆਈਡੀਓਲੋਜੀ ਹੈ, ਕਿਵੇਂ ਚਲਾਉਣਾ। ਉਹਨਾਂ ਨੇ ਮੋਰਚਾ ਲਾਇਆ ਹੋਇਆ, ਠੀਕ ਹੈ, ਰਿਹਾਈ ਦੀ ਮੰਗ ਕਰਦੇ ਨੇ। ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋਈਆਂ ਨੇ, ਚਿਰੇ ਤੋਂ ਬੈਠੇ ਨੇ, ਉਹਨਾਂ ਨੂੰ ਛਡਾਉਣ ਵਾਸਤੇ ਬੇਦੋਸ਼ੇ ਜਿਹੜੇ ਬੇਕਾਤਲ ਬੈਠੇ ਨੇ ਅੰਦਰ, ਜਿਹੜੇ ਕਤਲ ਦੇ ਮੁਕੱਦਮੇ ਬੇਦੋਸ਼ੇ ਪਾਏ ਹੋਏ ਨੇ, ਝੂਠੇ ਪਾਏ ਹੋਏ ਨੇ, ਉਹਨਾਂ ਨੂੰ ਰਿਹਾਈ ਕਰਾਉਣ ਦਾ ਅਧਿਕਾਰ ਹੀ ਆ। ਉਹ ਲੜ ਰਹੇ ਨੇ, ਪਰ ਲੜਨ ਦੀ ਜਿਹੜੀ ਹੈ ਵੀ ਉਹ ਉਹਨਾਂ ਦਾ ਤਰੀਕਾਕਾਰ ਆਪਦਾ, ਉਹ ਕਿਵੇਂ ਹੈ, ਉਹ ਚੰਗੀ ਗੱਲ ਹੈ। ਇਸ ਕਰਕੇ ਦਿੱਲੀ ਮੋਰਚੇ ਤੋਂ ਬਾਅਦ ਜਿੰਨੇ ਵੀ ਅੰਦੋਲਨ ਲੜ ਰਹੇ ਨੇ ਲੋਕਾਂ ਨੂੰ ਇਹ ਗੱਲ ਦਾ ਪਤਾ ਲੱਗ ਗਿਆ ਵੀ ਜਦੋਂ ਇਕੱਠੇ ਹੁੰਦੇ ਆ, ਇਸ਼ੂ ਠੀਕ ਹੁੰਦਾ ਹੈ, ਦਿਸ਼ਾ ਠੀਕ ਹੈ ਤੇ ਦਿਸ਼ਾ ਠੀਕ ਹੈ, ਉਹਦੇ ਮੁਤਾਬਕ ਅੰਦੋਲਨ ਜਿੱਤਿਆ ਜਾਂਦਾ। ਮੁੱਦਿਆਂ ਦੇ ਉੱਤੇ ਜ਼ੋਰ ਪਾ ਕੇ, ਮੁੱਦਿਆਂ ਦੇ ਲੋਕਾਂ ਨੂੰ ਸਮਝਾ ਕੇ ਜੇ ਲੋਕ ਲੜਦੇ ਨੇ ਉਹ ਜਿੱਤੇ ਜਾਂਦੇ ਨੇ ਮੋਰਚੇ। ਇਹੀ ਹੋਇਆ ਜੀਰੇ ਵਾਲੇ ਮੋਰਚੇ ਦੇ ਵਿੱਚ। ਇਹ ਮੁੱਦਾ ਲੋਕਾਂ ਨੂੰ ਚਾਹੁੰਦਾ ਸੀ ਤੇ ਪ੍ਰਦੂਸ਼ਿਤ ਪਾਣੀ ਨਾਲ ਬਿਮਾਰੀਆਂ ਵੱਧ ਰਹੀਆਂ ਸੀ, ਲੋਕ ਧੜ ਮਰ ਰਹੇ ਸੀ, ਬਾਰ-ਬਾਰ ਆ ਰਿਹਾ ਸੀ ਪਾਣੀ ਸਾਫ਼ ਨਹੀਂ, ਪਾਣੀ ਸਾਫ਼ ਨਹੀਂ। ਇਹ ਮੁੱਦਾ ਠੀਕ ਸੀ, ਲੋਕਾਂ ਨੇ ਸਹਿਯੋਗਤਾ, ਸਾਰੀਆਂ ਜਥੇਬੰਦੀਆਂ ਇੱਥੇ ਆਈਆਂ ਤੇ ਸਹਿਯੋਗਤਾ ਮੋਰਚਾ ਜਿੱਤਿਆ ਗਿਆ। ਇਸੇ ਕਰਕੇ ਤੁਹਾਡੇ ਨਾਲ ਗੱਲ ਕਰੀ ਰਿਹਾਈ ਵਾਲੇ ਮੋਰਚੇ ਨੂੰ ਲੈ ਕੇ, ਕਿਉਂਕਿ ਦਿੱਲੀ ਸੰਘਰਸ਼ ਦੇ ਵਿੱਚ ਤੁਹਾਡੇ ਜਿਹੜੀ ਜਥੇਬੰਦੀ ਆ ਉਹਨਾਂ ਦੇ ਹੱਥਾਂ ਦੇ ਵਿੱਚ ਵੀ ਕਾਫੀ ਜਿਹੜੇ ਅਜਿਹੇ ਪੋਸਟਰ ਫੜੇ ਗਏ ਸੀ ਜਿਨ੍ਹਾਂ ਨੂੰ ਕਿ ਰਿਹਾ ਕਰਨਾ ਚਾਹੀਦਾ, ਉਹਨਾਂ ਦੀ ਮੰਗ ਵੀ ਰੱਖੀ ਗਈ ਸੀ ਕਿ ਉਗਰਾਹਾਂ ਸਾਹਿਬ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰਨਗੇ ਉਸ ਮੋਰਚੇ ਦੇ ਵਿੱਚ, ਕਿਉਂਕਿ ਤੁਸੀਂ ਵੀ ਮੰਗ ਕਰਦੇ ਰਹੇ ਹੋ ਕਿ ਸਿਆਸੀ ਜਿਹੜੇ ਕੈਦੀ ਨੇ ਉਹਨਾਂ ਨੂੰ ਰਿਹਾ ਹੋਣਾ ਚਾਹੀਦਾ। ਦੇਖੋ, ਬੇਦੋਸ਼ਾਂ ਦੀ ਰਿਹਾਈ ਦੀ ਮੰਗ ਅਸੀਂ ਕਰਦੇ ਹਾਂ। ਮੋਰਚੇ 'ਚ ਜਾਣਾ ਨਹੀਂ ਜਾਣਾ ਇਹ ਸਾਡੇ ਸੋਚਣ ਦਾ ਸਵਾਲ ਹੈਗਾ ਵਾ। ਅਸੀਂ ਜਿਵੇਂ 26 ਦਾ ਰੱਖ ਰੱਖਿਆ ਸਾਡਾ ਪ੍ਰੋਗਰਾਮ, ਅਸੀਂ ਉਹਦੇ 'ਚ ਬੜੇ ਬਿਜੀ ਹੋਏ ਹਾਂ, ਉਲਝੇ ਹਾਂ। ਅਸੀਂ ਉੱਧਰ ਪ੍ਰੋਗਰਾਮ ਦੀ ਤਿਆਰੀ ਕਰਿਆ। ਅੱਜ ਵੀ ਮੇਰਾ ਤਰਨ ਦੇ ਵਿੱਚ ਇੱਧਰ ਮੀਟਿੰਗ ਸੀ, ਇਹ ਤੁਰਤ ਐਲਾਨ ਹੋਇਆ ਤੇ ਇੱਧਰ ਆਉਣਾ ਪੈ ਗਿਆ। ਪਰ ਮੋਰਚਾ ਜੋ ਵੀ ਲੜ ਰਹੇ ਨੇ, ਹਰੇਕ ਮੋਰਚੇ ਦੇ ਵਿੱਚ ਅਸੀਂ ਜਾਈਏ ਜਾਂ ਜਾਣਾ ਕਿ ਨਹੀਂ ਜਾਣਾ, ਤਾਂ ਸਾਡੇ ਸੋਚਣ ਦੇ ਸਵਾਲ ਹੁੰਦੇ।
ਉਗਰਾਹਾਂ ਸਾਹਿਬ, ਜੇਕਰ ਅਸੀਂ ਗੱਲ ਕਰਦੇ ਹਾਂ, ਪੰਜਾਬ ਸਰਕਾਰ ਜਿਹੜੀ ਕਿ ਕਹਿੰਦੀ ਰਹੀ ਕਿ ਇੱਥੇ ਜਿਹੜੇ ਫੈਕਟਰੀ ਦੇ ਕੋਲ ਲੋਕ ਬੈਠੇ ਨੇ ਉਹ ਫਾਲਤੂ ਬੈਠੇ ਨੇ, ਅਮਨ ਅਰੋੜਾ ਵਰਗੇ ਜਿਹੜੇ ਮੰਤਰੀ ਨੇ ਉਹਨਾਂ ਦੇ ਵੱਲੋਂ ਬਿਆਨ ਆਉਂਦੇ ਰਹੇ ਨੇ, ਤੇ ਅੱਜ ਉਸੇ ਸਰਕਾਰ ਦੇ ਵੱਲੋਂ ਇਸ ਨੂੰ ਬੰਦ ਕਰਨ ਦਾ ਐਲਾਨ ਦਿੱਤਾ ਗਿਆ। ਇਹ ਕੋਈ ਨਵੀਂ ਗੱਲ ਹੈ? ਉੱਥੇ ਮੋਦੀ ਨਹੀਂ ਕਹਿ ਰਿਹਾ ਸੀ ਵੀ ਲੋਕ ਤਾਂ ਉਹੀ ਬੈਠੇ ਨੇ, ਇਹ ਤਾਂ ਨਕਸਲੀਏ ਨੇ, ਇਹ ਤਾਂ ਪਤਾ ਨਹੀਂ ਵਿਚੋਲੀਏ ਨੇ, ਇਹ ਤਾਂ ਖਾਲਿਸਤਾਨੀ ਨੇ। ਉਹ ਸਰਕਾਰ ਨਹੀਂ ਕਹਿੰਦੀ ਰਹੀ ਵੀ ਵਾਧੂ ਬੈਠੇ ਨੇ, ਕਾਨੂੰਨ ਤਾਂ ਇੰਨੇ ਵਧੀਆ ਨੇ, ਲੋਕ ਪਸੰਦ ਕਰਦੇ ਨੇ, ਇਹ ਤਾਂ ਉਹੀ ਬੈਠੇ ਨੇ। ਇਹ ਤਾਂ ਇਸ ਕਰਕੇ ਇੱਥੇ ਵੀ ਤਾਂ ਕਹਿਣੀ ਸੀ ਉਹਨਾਂ ਨੇ ਵੀ ਇਹ ਤਾਂ ਉਹੀ ਬੈਠੇ ਨੇ ਜੀ, ਪਾਣੀ ਤਾਂ ਬਹੁਤ ਸਾਫ਼ ਹੈ। ਹੁਣ ਪਾਣੀ ਕਿਹਦੇ ਨਾਲ ਕਿਵੇਂ ਹੋ ਗਿਆ? ਇਸ ਕਰਕੇ ਤਾਂ ਲੋਕਾਂ ਦੀ ਤਾਕਤ ਦੇ ਮੂਹਰੇ ਉਹ ਕਾਰਪੋਰੇਟਾਂ ਦੇ ਜ਼ੋਰ ਤੇ, ਉਹਨਾਂ ਦੇ ਪੈਸੇ ਦੇ ਜ਼ੋਰ ਤੇ, ਕੋਰਟਾਂ ਦੇ ਜ਼ੋਰ ਤੇ ਉਹ ਬੁਲਾਉਂਦੇ ਸੀ, ਉਹਨਾਂ ਤੋਂ ਉਹ ਬੋਲਦੇ ਸੀ। ਇਹ ਲੋਕਾਂ ਦੀ ਲੜਾਈ ਵੱਡੀ ਹੋ ਗਈ, ਉਹਦੇ ਨਾਲ ਉੱਤੋਂ ਦੀ ਪੈ ਗਈ, ਹੁਣ ਆ ਲੋਕਾਂ ਦੇ ਪੱਖ 'ਚ ਬੋਲਣਾ ਪੈ ਗਿਆ। ਕੇਜਰੀਵਾਲ ਸਾਹਿਬ ਵੀ ਆ ਕੇ ਇੱਥੇ ਕਹਿੰਦੇ ਰਹੇ ਨੇ ਕਿ ਅਸੀਂ ਵਾਤਾਵਰਨ ਪ੍ਰੇਮੀ ਹਾਂ, ਸਾਨੂੰ ਪਤਾ ਕਿ ਪਾਣੀ ਦੀ ਅਹਿਮੀਅਤ ਕੀ ਆ, ਪਰ ਇੱਥੋਂ ਦੇ ਲੋਕ ਤਾਂ ਐਵੇਂ ਹੀ ਪੁਰਾਣਾ ਪਾਣੀ ਭਰ ਕੇ ਸਾਨੂੰ ਦਿਖਾਉਂਦੇ ਰਹੇ ਨੇ। ਇਹ ਸਿੱਖਿਆ ਵਾਲਿਆਂ ਨੂੰ ਭੁੱਲ ਗਿਆ ਵੀ ਤੁਸੀਂ ਕੀ ਕਰਦੇ ਰਹੇ ਹੁਣ ਤੱਕ। ਤੁਸੀਂ ਹੁਣ ਰਾਜ ਸਭਾ ਮੈਂਬਰ ਬਣ ਗਏ, ਹੁਣ ਇਹ ਪਾਣੀ ਸਾਫ਼ ਹੋ ਗਿਆ, ਪਹਿਲਾਂ ਪਾਣੀ ਕਿੰਨਲਾ ਸੀ। ਇਸ ਕਰਕੇ ਨਾਟਕ ਕਰਨੇ ਠੀਕ ਬੰਦ ਕਰੋ, ਲੋਕਾਂ ਦੀ ਆਵਾਜ਼ ਸੁਣੋ, ਲੋਕਾਂ ਦੇ ਪੱਖ ਦੇ ਫੈਸਲੇ। ਤੁਸੀਂ ਇੱਕ ਥੋੜੀ ਜਿਹੀ ਗੱਲਬਾਤ ਹੋਰ ਕਰੀਏ, ਕਿਉਂਕਿ ਕਾਫੀ ਲੰਮੇ ਸਮੇਂ ਬਾਅਦ ਮਿਲੇ ਆ ਆਪਾਂ। ਸਰਕਾਰ ਨੂੰ ਚੱਲੀ ਨੂੰ 10-11 ਮਹੀਨੇ ਹੋ ਗਏ ਨੇ। ਸਰਕਾਰ ਕਹਿੰਦੀ ਰਹੀ ਹੈ ਕਿ ਅਸੀਂ ਨਵੇਂ ਆ, ਸਾਨੂੰ ਟਾਈਮ ਦਿਓ। ਭਗਤ ਸਿੰਘ ਦੀ ਸੋਚ ਤੇ ਤੁਸੀਂ ਚੱਲਦੇ ਹੋ, ਭਗਤ ਸਿੰਘ ਦੀ ਸੋਚ ਤੇ ਸਰਕਾਰ ਚੱਲਦੀ ਆ, ਕਿੰਨਾ ਕੁ ਫਰਕ ਆ? ਸਰਕਾਰ ਭਗਤ ਸਿੰਘ ਦੀ ਸੋਚ ਤੇ ਚੱਲਦੀ ਹੈ, ਇਹ ਗੱਲ ਨਹੀਂ ਮੰਨੀ ਜਾ ਸਕਦੀ, ਕਿਉਂਕਿ ਪੀੜੀਆਂ ਪੱਗਾਂ ਬਣਦੇ ਹੋ ਨਾ ਤੁਸੀਂ ਵੀ, ਉਹ ਵੀ ਬਣਦੇ ਨੇ। ਨਹੀਂ, ਗੱਲ ਕਰਨੀ ਤੇ ਭਗਤ ਸਿੰਘ ਦੀ ਸੋਚ ਤੇ ਚੱਲਣਾ ਇਹਦਾ ਬਹੁਤ ਫਰਕ ਆ। ਇਸ ਕਰਕੇ ਕਿਸੇ ਨੇ ਸਿੱਖੀ ਦਾ ਬਾਣਾ ਪਾ ਕੇ ਸਿੱਖੀ ਦੇ ਅਸੂਲਾਂ ਤੇ ਪਹਿਰਾ ਦਿੰਦਾ ਕਿ ਨਹੀਂ ਦਿੰਦਾ, ਇਹ ਗੱਲ ਦੇਖਣ ਵਾਲੀ ਹੁੰਦੀ ਹੈ। ਐ ਨਹੀਂ ਹੈਗਾ ਵੀ ਪੂਰਾ ਚੋਲਾ ਪਾ ਕੇ ਬੰਦਾ ਪੂਰਾ ਗੁਰਸਿੱਖ ਬਣ ਗਿਆ। ਭਗਤ ਸਿੰਘ ਦੀ ਪੱਗ ਬੰਨ੍ਹ ਕੇ ਮੈਂ ਵੀ ਬੰਨੀ ਹੋਈ ਆ ਭਗਤ ਸਿੰਘ ਦੀ ਪੱਗ। ਭਗਤ ਸਿੰਘ ਦਾ ਬਣਨਾ ਤਾਂ ਬਹੁਤ ਔਖਾ, ਸਾਤੋਂ ਨਹੀਂ ਪਹਿਰਾ ਦਿੱਤਾ ਜਾ ਰਿਹਾ ਉਸ ਗੱਲ ਤੇ। ਇਸ ਕਰਕੇ ਇਹ ਗੱਲਾਂ ਤਾਂ ਬਹੁਤ ਦੂਰ ਦੀਆਂ ਗੱਲਾਂ ਨੇ। ਭਗਤ ਸਿੰਘ ਬਣ ਕੇ ਤੁਸੀਂ ਉਹਦੀ ਸੋਚ ਤੇ ਚੱਲਣ ਦੀ ਕੋਸ਼ਿਸ਼ ਕਰਦੇ ਹੋ, ਲੋਕਾਂ ਨੂੰ ਦਿਖੇ ਤਾਂ ਸਹੀ। ਉਹ ਤਾਂ ਕਹਿੰਦਾ ਸੀ ਕਾਣੀ ਵੰਡ ਨਹੀਂ ਹੋਣੀ ਚਾਹੀਦੀ, ਉਹ ਤਾਂ ਕਹਿੰਦਾ ਸੀ ਮਜ਼ਦੂਰ ਨੇ ਜਿਹੜੇ ਇਹ ਸਭ ਤੋਂ ਇਹਨਾਂ ਦਾ ਰਾਜ ਹੋਣਾ ਚਾਹੀਦਾ, ਤੇ ਇਹ ਮਜ਼ਦੂਰਾਂ ਤੇ ਡਾਂਗ ਫੇਰਦਾ। ਇਸ ਕਰਕੇ ਇਸ ਤਰ੍ਹਾਂ ਦੀ ਗੱਲ ਨਹੀਂ ਹੈ, ਇਹ ਕਹਿਣ ਦੇ ਵਿੱਚ ਬਹੁਤ ਫਰਕ ਹੈ। ਭਗਤ ਸਿੰਘ ਤਾਂ ਹੁੰਦਾ, ਜੇ ਭਗਤ ਸਿੰਘ ਦੇ ਹੁੰਦੇ ਫਿਰ ਮਜ਼ਦੂਰਾਂ ਤੇ ਲਾਠੀ ਚਾਰਜ ਹੋ ਜਾਂਦਾ। ਇਸ ਕਰਕੇ ਉਹ ਗੱਲਾਂ ਦੂਰ ਦੀਆਂ ਨੇ, ਕਹਿਣ ਦੀਆਂ ਗੱਲਾਂ ਕੁਛ ਹੋਰ ਨੇ, ਕਮਾਉਣ ਦੀਆਂ ਹੋਰ। ਕਿਉਂਕਿ ਸੌਹਾਂ ਵੀ ਉਸੇ ਧਰਤੀ ਤੇ ਜਾ ਕੇ ਚੱਕੀਆਂ ਗਈਆਂ, ਭਗਤ ਸਿੰਘ ਵਾਲੀ ਧਰਤੀ ਤੇ ਜਾ ਕੇ, ਜਿੱਥੇ ਜਨਮ ਹੋਇਆ ਭਗਤ ਸਿੰਘ ਦਾ। ਮਨਪ੍ਰੀਤ ਬਾਦਲ ਨੇ ਨਹੀਂ ਯਾਰ ਜਦੋਂ ਅੱਡ ਹੋਇਆ ਆਪਦੇ ਤਾਏ ਨਾਲੋਂ, ਭਗਤ ਸਿੰਘ ਦੀ ਉਹਨੇ ਭਗਤ ਸਿੰਘ ਦੀ ਪੱਗ ਬੰਨੀ ਸੀ, ਉਹ ਵੀ ਭਗਤ ਸਿੰਘ ਦੀਆਂ ਗੱਲਾਂ ਕਰਦਾ ਸੀ। ਕੱਲ੍ਹ ਨੂੰ ਜੇ ਕੋਈ ਹੋਰ ਕਿਸੇ ਨਾਲ ਅੱਡ ਹੋਇਆ, ਉਹ ਵੀ ਖੜਕੜ ਕਲਾਂ ਜਾ ਵੜੂ ਇਹਨਾਂ 'ਚੋਂ। ਜੇ ਆਪ ਵਾਲੇ ਪਾਰਟ ਗਏ, ਉਹ ਵੀ ਖੜਕੜ ਕਲਾਂ ਜਾ ਵੜਨਗੇ। ਇਹ ਤਾਂ ਚੱਲਦਾ ਹੀ ਹੁੰਦਾ ਹੈ। ਭਗਤ ਸਿੰਘ ਦਾ ਜਿਹੜੇ ਨਾਂ ਪ੍ਰਚਲਿਤ ਨੇ, ਉਹਨਾਂ ਦਾ ਨਾਂ ਲੈ ਕੇ ਲੋਕਾਂ ਦੇ ਮਨ ਜਿੱਤ ਕੇ ਉਹਨਾਂ ਤੋਂ ਵੋਟਾਂ ਬਟੋਰਨੀਆਂ ਹੁੰਦੀਆਂ ਨੇ, ਇਹ ਇੱਕ ਬਹਾਨਾ ਹੁੰਦਾ। ਇੱਕ ਸਵਾਲ ਹੋਰ, ਮੀਡੀਆ ਦੀ ਭੂਮਿਕਾ ਕੀ ਦੇਖਦੇ ਹੋ? ਕਿਉਂਕਿ ਮੀਡੀਆ ਦੀ ਭੂਮਿਕਾ ਦਿੱਲੀ ਅੰਦੋਲਨ ਦੇ ਵਿੱਚ ਕਾਫੀ ਵਧੀਆ ਰਹੀ ਆ ਪੰਜਾਬ ਦੇ ਮੀਡੀਆ ਦੀ, ਪਰ ਇਸ ਵਕਤ ਕੀ ਦੇਖਦੇ ਹੋ ਮੀਡੀਆ ਦੀ ਭੂਮਿਕਾ? ਕਿੱਥੇ ਜੇ ਖੜਾ ਦੇਖਦੇ ਹੋ ਜਿੱਦਣ ਦੀ ਸਰਕਾਰ ਆਈ ਆ? ਮੀਡੀਆ ਦੀ ਭੂਮਿਕਾ ਨੂੰ ਅਸੀਂ ਨਿੰਦ ਨਹੀਂ ਸਕਦੇ, ਕਿਉਂਕਿ ਮੀਡੀਆ ਸਾਡੇ ਕੋਲੇ ਆ। ਹੁਣ ਜੇ ਤੁਸੀਂ ਵੀ ਮੀਡੀਆ ਹੋ, ਹੋਰ ਵੀ ਮੀਡੀਆ ਨੇ, ਗੋਦੀ ਮੀਡੀਆ ਵਾਲੇ ਵੀ ਨੇ, ਜਿਹੜੇ ਹੁਣ ਸਾਡੇ ਮੁੰਡੇ ਨੇ ਮੀਡੀਆ ਵਾਲੇ, ਸਾਡੇ ਨਾਲ ਜੁੜੇ ਨੇ, ਸਾਡੇ ਚੁੱਲ੍ਹਿਆਂ ਦੇ ਨੇ, ਸਾਡੇ ਬੱਚੇ ਨੇ, ਉਹ ਇਹਨਾਂ ਨੇ ਗੱਲ ਹਾਈਲਾਈਟ ਕਰਕੇ ਸਾਰੇ ਪੰਜਾਬ 'ਚ ਪਾਈ ਆ। ਇਹਦਾ ਯੋਗਦਾਨ ਵੱਡਾ ਹੈ। ਮੈਂ ਤਾਂ ਕਹਿੰਦਾ ਵੀ ਸਭ ਤੋਂ ਵੱਧ ਅਸੀਂ ਦਿੱਲੀ ਮੋਰਚੇ ਦੇ ਵਿੱਚ ਇੱਕ ਜਗ੍ਹਾ ਤੇ ਸ਼ਾਹਜਹਾਂਪੁਰ ਨਾਕੇ ਤੇ ਲਾਠੀਚਾਰਜ ਹੋ ਗਿਆ, ਸਾਡਾ ਮੁੰਡਾ ਪ੍ਰੇਮੇਸ਼ੀ ਵਾਲਾ ਉੱਥੇ ਜ਼ਖਮੀ ਹੋ ਗਿਆ। ਅਸੀਂ ਤਾਂ ਦੇਖਦੇ ਹਾਂ ਵੀ ਆ ਜਿਹੜੇ ਮੁੰਡੇ ਫਿਰਦੇ ਨੇ, ਜਾਂ ਤੁਸੀਂ ਫਿਰਦੇ ਹੋ ਸਾਰੇ, ਤੁਸੀਂ ਦਿਨ ਰਾਤ ਇੱਥੇ ਲੋਕਾਂ ਦੀਆਂ ਗੱਲਾਂ ਲੋਕਾਂ ਤੱਕ, ਰਾਤ ਨੂੰ ਹਨੇਰੇ ਤੱਕ ਇੱਥੇ ਲੈ ਕੇ ਜਾਓਗੇ। ਤੁਹਾਡਾ ਤਾਂ ਸਭ ਤੋਂ ਵੱਡਾ ਰੋਲ ਹੈ। ਅਸੀਂ ਜੇ ਇਹ ਮੋਰਚਾ ਜਿੱਤੇ ਆ, ਮੈਂ ਕਹਿੰਦਾ ਸਭ ਤੋਂ ਵੱਡਾ ਰੋਲ ਤੁਹਾਡਾ ਹੀ ਹੈ। ਤਾਂ ਅਸੀਂ ਇੱਥੇ ਗੱਲਬਾਤ ਕਰੀ ਆ, ਇੱਥੇ ਜੋਗਿੰਦਰ ਸਿੰਘ ਉਗਰਾਹਾਂ ਜਿਹੜੇ ਕਿ ਸੂਬਾ ਪ੍ਰਧਾਨ ਸੀ, ਉਹਨਾਂ ਦੇ ਨਾਲ ਗੱਲਬਾਤ ਕਰੀ ਆ। ਤਾਂ ਤੁਸੀਂ ਦੇਖ ਸਕਦੇ ਹੋ ਇਹ ਇਕੱਠ ਆ ਵੱਡਾ, ਜਿਸ ਇਕੱਠ ਦੇ ਵਿੱਚੋਂ ਅਸੀਂ ਲੰਘਦੇ ਨਜ਼ਰ ਆ ਰਹੇ ਹਾਂ। ਇਹ ਉਗਰਾਹਾਂ ਦੀ ਜਥੇਬੰਦੀ ਦਾ ਇਕੱਠ ਆ। ਤਾਂ ਇੱਥੇ ਅਸੀਂ ਗੱਲਬਾਤ ਜਿਹੜੀ ਕਰੀ ਆ, ਤਾਂ ਤੁਸੀਂ ਇਸ ਗੱਲਾਂ ਬਾਤਾਂ ਦੇ ਨਾਲ ਵੀ ਸਹਿਮਤ ਹੋਵੋਗੇ ਕਿਤੇ ਨਾ ਕਿਤੇ ਜਾ ਕੇ, ਕਿਉਂਕਿ ਇਹ ਜਿਹੜੀ ਫੈਕਟਰੀ ਆ ਉਸ ਨੂੰ ਬੰਦ ਕਰ ਦਿੱਤਾ ਗਿਆ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਹਾ ਜਾਂਦਾ ਕਿ ਹਰ ਇੱਕ ਸੰਘਰਸ਼ ਦੇ ਵਿੱਚ ਔਰਤ ਦਾ ਬਹੁਤ ਵੱਡਾ ਸਾਥ ਹੁੰਦਾ। ਜੇਕਰ ਔਰਤ ਨਾ ਹੋਵੇ, ਜੇਕਰ ਕਿਸੇ ਵੀ ਸੰਘਰਸ਼ ਦਾ ਸਾਥ ਔਰਤ ਨਾ ਦੇਵੇ, ਤਾਂ ਸ਼ਾਇਦ ਸੰਘਰਸ਼ ਜਿੱਤੇ ਨਹੀਂ ਜਾਂਦੇ। ਤਾਂ ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਨੇ, ਇਸੇ ਲੋਹ ਦੇ ਉੱਪਰ ਰੋਟੀਆਂ ਬਣਦੀਆਂ ਰਹੀਆਂ ਨੇ। ਇਸ ਸੰਘਰਸ਼ ਦੀਆਂ ਜੀਰੇ ਫੈਕਟਰੀ ਦੇ ਮੂਹਰੇ ਲੋਹ ਜਿਹੜੀ ਕਿ ਤਪਾਈ ਜਾ ਰਹੀ ਆ। ਕੁਲਦੀਪ ਇਧਰਲੇ ਪਾਸੇ ਤਸਵੀਰ ਦਿਖਾ ਦੇ, ਇਹਦੇ ਆਪੋਜਿਟ ਬਿਲਕੁਲ ਇੱਕ ਫੈਕਟਰੀ ਲੱਗੀ ਹੋਈ ਆ। ਇਸ ਲੋਹ ਦੇ ਆਪੋਜਿਟ ਬਿਲਕੁਲ ਇੱਕ ਫੈਕਟਰੀ ਆ, ਜਿਹੜੀ ਫੈਕਟਰੀ ਦੇ ਵਿੱਚੋਂ ਕਿ ਲੋਕਾਂ ਨੂੰ ਇੱਕ ਜ਼ਹਿਰ ਵੰਡਿਆ ਜਾ ਰਿਹਾ ਸੀ। ਕਿਉਂਕਿ ਅਸੀਂ ਸਾਫ਼ ਅੱਜ ਕਹਿ ਰਹੇ ਹਾਂ, ਬੇਸ਼ੱਕ ਮੀਡੀਆ ਦੇ ਉੱਪਰ ਇਹ ਗੱਲਾਂ ਬੋਲਣੀਆਂ ਚੰਗੀਆਂ ਨਹੀਂ ਲੱਗਦੀਆਂ, ਪਰ ਅਸੀਂ ਕਹਿ ਰਹੇ ਹਾਂ ਕਿਉਂਕਿ ਇੱਥੋਂ ਦਾ ਜਿਹੜਾ ਪਾਣੀ ਸੀ ਉਹ ਪਲੀਤ ਕਰ ਦਿੱਤਾ ਗਿਆ ਸੀ। ਇੱਥੋਂ ਦੀ ਜਿਹੜੀ ਮਿੱਟੀ ਸੀ ਉਸ ਨੂੰ ਉਪਜਾਊ ਸ਼ਕਤੀ ਸੀ ਉਸ ਦੀ ਘਟਾ ਦਿੱਤੀ ਗਈ ਸੀ, ਤੇ ਹਵਾ ਨੂੰ ਜਿਹੜਾ ਕਿ ਦੂਸ਼ਿਤ ਕਰ ਦਿੱਤਾ ਗਿਆ ਸੀ। ਅੱਜ ਅਸੀਂ ਇੱਥੇ ਖੜੇ ਹਾਂ, ਤਾਂ ਅਸੀਂ ਗੱਲਬਾਤ ਕਰਾਂਗੇ ਇਹਨਾਂ ਮਾਤਾਵਾਂ ਦੇ ਨਾਲ, ਅੱਜ ਇਹਨਾਂ ਨੂੰ ਜਿੱਤ ਹੋਈ ਆ, ਖੁਸ਼ੀ ਹੋ ਰਹੀ ਆ।
ਬੇਬੇ ਕਿੰਨੀ ਕੁ ਖੁਸ਼ੀ ਹੋ ਰਹੀ ਹੈ, ਗੱਲਾਂ ਕਰ ਰਹੇ ਹੋ ਆਪਸ ਵਿੱਚ ਬੈਠੇ ਇਹ ਤਾਂ ਬਹੁਤ ਜ਼ਿਆਦਾ ਖੁਸ਼ੀ ਹੈ ਅੱਜ ਤਾਂ ਐਂ ਜੀ ਕਰਦਾ ਜਾਂਦੀ ਭੰਗੜਾ ਪਾਈਏ ਜਾਣੀ ਦੀ ਸਾਡੇ ਬੱਚਿਆਂ ਨੂੰ ਗਾਂ ਜ਼ਿੰਦਗੀ ਬਣ ਗਈ ਆ ਜ਼ਿੰਦਗੀ 28 ਤਰੀਕ ਨੂੰ ਬਾਹਲਾ ਭੰਗੜਾ ਪਾਉਣਾ ਸੀ। ਅੱਜ ਤਾਂ ਬਾਹਲੀ ਖੁਸ਼ੀ ਹੋਈ ਪਈ ਆ। ਇਹ ਕੰਮ ਸਾਡੀ ਫੈਕਟਰੀ ਬੰਦ ਹੋ ਗਈ ਆ। ਸਾਡੇ ਬੱਚਿਆਂ ਨੂੰ ਗਾਂ ਪਸ਼ੂਆਂ ਨੂੰ ਸਾਰੇ ਭੈਣ ਭਰਾਵਾਂ ਨੂੰ ਸਾਰਿਆਂ ਦੇ ਲੀਡਰਾਂ ਨੂੰ ਸਾਰਿਆਂ ਨੂੰ ਧੰਨਵਾਦ ਆ। ਹਾਂਜੀ ਬੇਬੇ ਤੈਨੂੰ ਕਿੰਨੀ ਕੁ ਖੁਸ਼ੀ ਹੋ ਰਹੀ ਹੈ, ਘਰੇ ਜਾ ਕੇ ਕੀ ਕਹੇਂਗੀ ਵੀ ਮੈਂ ਇੰਨਾ ਟਾਈਮ ਉੱਥੇ ਰੋਟੀਆਂ ਪਕਾਈਆਂ ਨੇ ਤੇ ਸਾਡੀ ਵੀ ਖੁਸ਼ੀ ਹੋਈ ਜੀ। ਧੰਨਵਾਦ ਤੁਹਾਡਾ, ਮੈਨੂੰ ਬਹੁਤ ਖੁਸ਼ੀ ਹੈ ਜੀ। ਹਾਂਜੀ ਘਰੇ ਜਾ ਕੇ ਕਹੇਂਗੀ ਵੀ ਮੈਂ ਇੰਨਾ ਟਾਈਮ ਉੱਥੇ ਰੋਟੀਆਂ ਪਕਾਈਆਂ ਨੇ, ਮੇਰਾ ਫਲ ਮਿਲ ਗਿਆ ਐਵੇਂ। 6 ਮਹੀਨੇ ਹਾਂ 6 ਕੋਈ ਨਹੀਂ ਮਾਰ ਸਾਡੀ ਲਿਖੇ ਦਾ ਵੀ ਸਰ ਲਿਖੇ ਲਾ ਲਈ ਮਨਜ਼ੂਰ ਲਿਖੇ ਕਰ ਲਈ ਤਾਂ ਕਿੰਨੀ ਕੁ ਉਮਰ ਹੋ ਗਈ ਬੇਬੇ ਤੇਰੀ? ਤੇਰੀ ਉਮਰ ਕਿੰਨੀ ਹੋ ਗਈ ਪਹਿਲਾਂ ਇਹ ਦੱਸ, ਤੇਰੀ ਉਮਰ ਕਿੰਨੀ ਹੋ ਗਈ? ਲਾ ਲਾ ਪੁੱਤ ਤੂੰ ਆਪ ਹੀ ਲਾ ਲਾ। ਧੰਨਵਾਦ ਤੁਹਾਡੇ ਵੀ ਜਿਨ੍ਹਾਂ ਨੇ ਸਾਡਾ ਇੰਨਾ ਸਾਥ ਦਿੱਤਾ। ਸਾਡੀਆਂ ਗੱਲਾਂ ਬਹੁਤ ਪਛਾਈਆਂ ਤੂੰ ਬਹੁਤ ਪਛਾਈਆਂ ਪੁੱਤ ਸਾਡੀਆਂ ਸਾਰੇ ਮਨਕਾਂ 'ਚ ਪਰੋਤੀਆਂ ਗੱਲਾਂ ਤੇ ਬਹੁਤ ਬਹੁਤ ਤੁਹਾਡੇ ਵੀ ਧੰਨਵਾਦ ਪੁੱਤ, ਸਾਡਾ ਸਾਥ ਦਿੱਤਾ ਤੁਸੀਂ ਵੀ। ਤੂੰ ਤਾਂ ਭਗਵੰਤ ਮਾਨ ਵਾਲੀ ਗੱਲ ਕਰਦੀ, ਹਿਸਾਬ ਲਾ ਲਾ। ਉਮਰ ਤਾਂ ਤੇਰੀ ਹੈ ਬੇਬੇ, ਮੈਂ ਪੁੱਛ ਰਿਹਾ ਵੀ ਕਿੰਨੀ ਕੁ ਉਮਰ ਆ, ਮੈਂ ਕਿਉਂ ਹਿਸਾਬ ਲਾਵਾਂ? ਦੀਨਾ ਪੁੱਤ ਮਾਤਾ ਦੇ ਹੁਣ ਮੂੰਹ 'ਚ ਦੰਦ ਨਹੀਂ, ਸਿਹਤ ਦਿਸੀ ਜਾਂਦੀ ਆ। ਹੋਊਗੀ 65 ਸਾਲ ਦਾ ਹੋਊਗੀ, 65 ਹੋਊਗੀ। ਹਾਂ 65 ਸਾਲ ਹੋਊਗੀ, ਜਿਆਦਾ ਤਾਂ ਭਾਵੇਂ ਹੋਵੇ ਘੱਟ। ਪੋਤੇ ਪੋਤੀਆਂ ਕਿੰਨੇ ਕੁ ਖੁਸ਼ ਹੋਣਗੇ ਅੱਜ? ਪੋਤੇ ਪੋਤਿਆਂ ਦੀ ਜ਼ਿੰਦਗੀ ਬਚਾਈ ਆ ਤੁਸੀਂ ਇੱਥੇ ਸੰਘਰਸ਼ ਲੜ ਕੇ। ਪੋਤੀ ਨੇ ਅੱਜ ਮੇਰੇ ਨਾਲ ਕਹਿਣਾ ਹੁਣ ਅਸੀਂ ਅੱਜ ਬੀਬੀ ਬੇਬੇ ਆਨੀ ਹੁੰਦੀ ਲਾੜਨਾ, ਬੇਬੇ ਅੱਜ ਡੱਬਾ ਲੈਣਾ, ਅੱਜ ਤੂੰ ਜਿੱਤ ਕੇ ਆਈ ਆ। ਜਦੋਂ ਅਸੀਂ ਕਿਸਾਨ ਜੂਨੀਅਰ ਚ ਬੜੀਆਂ ਸੀ ਬੀਬੀਆਂ ਉਦੋਂ ਨਹੀਂ ਸੀ ਤੂੰ ਕੱਤਰ ਸਾਹਿਬ ਬਣੀਆਂ, ਡੱਬਾ ਲਿਆ ਕੇ ਦੇ ਬਰਫੀ ਦਾ। ਤੇ ਹੁਣ ਅੱਜ ਮੇਰੀ ਪੋਤੀ ਨੇ ਕਹਿਣਾ ਹੁਣ ਅੱਜ ਬੁੜ ਕੇ ਡੱਬਾ ਲਿਆ ਕੇ ਦੇ। ਇੰਨੀ ਖੁਸ਼ੀ ਚੜੀ ਆ ਪੁੱਤ। ਕਿੰਨੀ ਕੁ ਉਮਰ ਦੀ ਹੈ ਤੇਰੀ ਪੋਤੀ? ਮੇਰੀ ਪੋਤੀ 12 ਸਾਲਾਂ ਦੀ ਆ ਪੁੱਤ। ਇੱਕੋ ਹੀ ਆ ਪੋਤੀ ਮੇਰੀ, ਇੱਕੋ ਹੀ ਬੇਟਾ। ਹਾਂ ਇੱਕੋ ਹੀ ਆ ਤੇ ਬਹੁਤ ਖੁਸ਼ੀ ਚੜੀ ਆ ਸਾਡੀ। ਉਹਨੇ ਹਜੇ ਵੀ ਆਨੇ ਹੁੰਦੇ ਭੁੱਲਿਆ ਨਹੀਂ ਜਾਣੀ ਦਾ, ਜਿਹੜਾ ਭੁਆ ਕੇ ਘਰ ਨੂੰ ਆ ਜੇ ਹਜੇ ਵੀ ਉਹਦੇ ਧੰਨਵਾਦ ਭਗਵੰਤ ਮਾਨ ਦੇ ਪੁੱਤ ਦੇ ਜਿਹਨੇ ਸਾਡੀ ਸੁਣ ਲਈ ਆ। ਹਾਂ ਧੰਨਵਾਦ ਉਹਦੇ, ਬਹੁਤ ਸ਼ਾਬਾਸ਼ ਹੈ। ਕੀ ਉਮਰ ਬਣੀ ਪਈ ਆ ਐ ਕੋਈ 60 65 ਸਾਲ ਦੀ ਕੋਈ ਉਮਰ ਹੁੰਦੀ ਆ, ਦੰਦ ਨਿਕਲ ਪਏ, ਚਿੰਬੜੀਆਂ ਪੈਂਦੀਆਂ ਮੂੰਹ ਤੇ। ਇਹ ਪਾਣੀ ਦੇ ਜਰੀਏ ਆ, ਦੋਹਾਂ ਅੱਖਾਂ 'ਚ ਲੈਂਚ ਪੈਂਦਾ ਤੇ ਚਿੱਟਾ ਮੋਤੀਆ ਉਤਰਿਆ ਹੋਇਆ ਤੇ ਐ ਦਿਖਦਾ ਨਹੀਂ। ਫੇਰ ਵੀ ਜਾਂਦੀ ਇੱਥੇ ਆ ਕੇ ਸੇਵਾ ਕਰੀ ਦੀ, ਕਹੀਦਾ ਆਪਦੇ ਧੀਆਂ ਪੁੱਤਾਂ ਦੀ ਖਾਤਰ ਬੈਠੋ ਇੱਥੇ ਆ ਕੇ ਪੁੱਤ। ਹਾਂ ਧੰਨਵਾਦ ਉਹਦੇ ਜਿਹਨੇ ਇੰਨਾ ਸੋਚ ਲਿਆ ਆਪਣਾ। ਬਹੁਤ ਜ਼ਿਆਦਾ ਉਹਦਾ ਵੀ ਮੇਰੀ ਪੋਤੀ ਦਾ ਖੁਰਕ ਖਾਰਚ ਬਹੁਤ ਹੁੰਦੀ ਆ, ਕਾਲਾ ਪਿੰਡਾ ਹੋਇਆ ਪਿਆ ਤੇ ਦੰਦ ਮੇਰੀ ਪੋਤੀ ਦੇ ਵੀ ਖਰਾਬ ਹੋਏ ਪਏ ਆ। ਦੰਦ ਉਹਦੇ 12 ਸਾਲਾਂ ਦੀ ਹੈ ਤੇ ਉਹਦੇ ਵੀ ਦੰਦ ਪਾਣੀ ਨੇ ਖਰਾਬ ਕਰਤੇ। ਹਾਂ ਇਹ ਤਾਂ ਜ਼ਹਿਰ ਬਣਦੀ ਸੀ ਸਾਡੀ, ਅੱਜ ਜ਼ਹਿਰ ਸਾਡੀ ਅੱਜ ਜ਼ਿੰਦਗੀ ਵੱਧ ਗਈ। ਜ਼ਹਿਰ ਇੱਥੇ ਲੰਘੇ ਜਾਂਦੇ ਸੀ ਤੇ ਫੈਟੀ ਧੂੰਆਂ ਚੱਲਦਾ ਸੀ ਤੇ ਬਹੁਤ ਜ਼ਿਆਦਾ ਧੂੰਆਂ ਨਿਕਲਦਾ ਸੀ। ਇੱਕਦਮ ਅੱਖਾਂ 'ਚ ਵੱਜਾ, ਸਾਡੇ ਅੱਖਾਂ ਵੀ ਖਰਾਬ ਹੋ ਗਈਆਂ। ਮੇਰੇ ਮੁੰਡੇ ਦੀਆਂ ਵੀ ਆਈਆਂ ਮੇਰੇ ਲੰਮਾ ਸਾਰਾ ਮੁੰਡਾ ਨਾ, ਲੰਮਾ ਮੁੰਡਾ ਉਹਦੀਆਂ ਵੀ। ਤਾਂ ਅਸੀਂ ਅੱਗੇ ਵੀ ਗੱਲਬਾਤ ਕਰਦੇ ਆਂ। ਅਸੀਂ ਲੋਹ ਦੇ ਨੇੜੇ ਹੁੰਨੇ ਆ ਥੋੜਾ ਜਿਹਾ। ਕੁਲਦੀਪ ਇਧਰਲੇ ਪਾਸੇ ਦੀ ਹੋ ਜਾ, ਉਧਰ ਦੀ ਸਾਹਮਣੇ ਨਾ ਸਾਰੇ ਆ ਜਾਣਗੇ। ਆਪਣੀ ਜਿਹੜੀ ਤਸਵੀਰ ਆ ਸਾਰਿਆਂ ਦੀ ਦਿਖਾ ਦਾਂਗੇ ਆਪਾਂ, ਸਾਰਿਆਂ ਨਾਲ ਗੱਲਬਾਤ ਕਰ ਲੈਂਦੇ ਆ ਥੋੜੀ ਬਹੁਤੀ, ਕਿਉਂਕਿ ਸਾਰਿਆਂ ਦਾ ਯੋਗਦਾਨ ਰਿਹਾ ਇਸ ਸੰਘਰਸ਼ ਦੇ ਵਿੱਚ। ਲਓ ਜੀ ਅਸੀਂ ਤਾਂ ਹੁਣ ਬਹਿ ਗਏ ਆ। ਕਿੰਨਾ ਕੁ ਟਾਈਮ ਹੋ ਗਿਆ ਬੇਬੇ ਇੱਥੇ ਰੋਟੀਆਂ ਪਕਾਉਂਦੀ ਨੂੰ? 6 ਮਹੀਨੇ ਹੋ ਗਏ ਆ। ਹਾਂ 6-7ਵਾਂ ਲੱਗਣ ਵਾਲਾ ਏ। ਅੱਛਾ ਲੱਗ ਗਿਆ। ਉਦੋਂ ਦੇ ਹੀ ਪਕਾਉਨੇ ਆ ਵੀਰਾ ਪ੍ਰਸ਼ਾਦੇ ਅਸੀਂ। ਅੱਛਾ ਪਰ ਅੱਜ ਸਾਨੂੰ ਬਹੁਤ ਖੁਸ਼ੀ ਆ, ਸਾਡੇ ਪੁੱਤ ਭਗਵੰਤ ਮਾਨ ਨੇ ਇਹੋ ਜਿਹਾ ਦਿਨ ਚੜਿਆ ਜਾਣੀ ਦੀ ਦੱਸਣ ਵਾਲੀ ਗੱਲ ਹੀ ਨਹੀਂ। ਭਗਵੰਤ ਮਾਨ ਨੂੰ ਪੁੱਤ ਕਹਿੰਦੇ ਹੋ? ਉਹਨੇ ਤਾਂ ਲਾਠੀਆਂ ਵੀ ਭਰਾਈਆਂ ਸੀ, ਕਹਿੰਦੇ ਮਾਂ ਨੂੰ ਕਹਿੰਦੇ ਪੁੱਤ ਪਿਆਰੇ ਹੁੰਦੇ ਆ। ਹਾਂ ਆਪਾਂ ਨਹੀਂ ਕਹਿਣਾ ਮਾੜਾ, ਅੱਜ ਉਹਨੇ ਬਹੁਤ ਸੋਹਣੀ ਸੋਚੀ ਸਾਡੀ। ਹਾਂ ਨਹੀਂ ਅਸੀਂ ਅੱਗੇ ਵੀ ਨਹੀਂ ਕਿਹਾ, ਮੈਂ ਤਾਂ ਤੇ ਮੈਂ ਹੁਣ ਵੀ ਨਹੀਂ ਕਹਿਣਾਗਾ। ਤੇ ਉਹਨੇ ਅੱਜ ਐਡੀ ਖੁਸ਼ੀ ਹੋਈ ਮੈਂ ਵੇਖ ਕੇ, ਵੀਡੀਓ ਜਾਣੀ ਦੀ ਬਾਹਲੀ ਮੈਨੂੰ ਚਾਅ ਚੜਿਆ। ਤੇ ਹੁਣ ਅਸੀਂ 28 ਤਰੀਕ ਵੇਨੇ ਆ, ਉਹਦੇ ਵੀ ਮੇਰਾ ਪੁੱਤ ਪੂਰਾ ਜ਼ੋਰ ਲਾ ਦੇਵੇ, ਹੈ ਕਿ ਨਾ। ਤੁਹਾਡੀ ਕਿੰਨੀ ਉਮਰ ਹੋ ਗਈ ਜੀ? ਕਿੱਥੋਂ ਆਏ ਹੋ? ਇੱਥੇ ਆਏ ਹੋ? ਮਸੂਰਵਾਲ ਤੋਂ ਹੀ ਵੀਰੇ। ਕਿੰਨਾ ਟਾਈਮ ਹੋ ਗਿਆ ਇੱਥੇ ਰੋਟੀਆਂ ਪਕਾਉਂਦਿਆਂ ਨੂੰ? 6 ਮਹੀਨੇ ਹੋ ਗਏ। 6 ਮਹੀਨੇ ਲਗਾਤਾਰ ਹੀ ਆ ਰਹੇ? ਹਾਂਜੀ ਹਾਂਜੀ। ਅੱਜ ਵਾਪਸ ਲੈ ਲਿਆ, ਕਹਿੰਦੇ ਕਿ ਫੈਕਟਰੀ ਬੰਦ ਕਰਤੀ ਹੈਗੀ, ਫੈਕਟਰੀ ਨੂੰ ਬੰਦ ਕਰ ਦਿੱਤਾ ਗਿਆ। 28 ਤਰੀਕ ਨੂੰ ਫੈਕਟਰੀ ਤਾਂ ਕਹਿੰਦੇ ਬੰਦ ਹੋਣੀ ਆ ਤੇ 28 ਤਰੀਕ ਨੂੰ ਸਾਨੂੰ ਪੂਰੀ ਖੁਸ਼ੀ ਹੋਊਗੀ ਵੀਰੇ। ਹਜੇ ਤਾਂ ਸਾਨੂੰ ਇੰਨੀ ਹੈ ਨੀ ਗੀ, ਉਦੋਂ ਖੁਸ਼ੀ ਹੋਊਗੀ ਜਦੋਂ ਜਮਾਂ ਜਿੰਦਰਾ ਲੱਗੂਗਾ। ਹਾਂਜੀ ਕਿਵੇਂ ਬੇਬੇ ਤੂੰ ਕੀ ਕਹਿੰਦੀ ਸੀ? ਮੈਂ ਕਿਹਾ ਗੋਡੇ ਲੋਟ ਕਰਾ ਦਈਏ। ਕੀ ਕਹਿੰਦੀ ਜੀ? ਵੀਰੇ ਸਾਨੂੰ ਬਹੁਤ ਖੁਸ਼ੀ ਹੋਈ ਹੈ, ਸਾਰੇ ਭੈਣ ਭਰਾਵਾਂ ਦੇ ਨਾਲ ਜੰਗ ਜਿੱਤਿਆ ਅਸੀਂ। ਹਾਂ ਅਸੀਂ ਇਕੱਲੇ ਨਹੀਂ ਜੰਗ ਜਿੱਤ ਸਕਦੇ, ਸੇਡਾ ਵੱਡਾ ਸਾਰੇ ਭੈਣ ਭਰਾਵਾਂ ਨੇ ਸਾਨੂੰ ਬਹੁਤ ਸਾਥ ਦਿੱਤਾ, ਕਿਸਾਨ ਯੂਨੀਅਨ ਵਾਲਿਆਂ ਨੇ। ਅਸੀਂ ਭਗਵੰਤ ਮਾਨ ਦਾ ਵੀ ਕੋਟ ਧੰਨਵਾਦ ਕਰਦੇ ਹਾਂ, ਪਰ ਅਸੀਂ ਉਹਦੇ ਧੰਨਵਾਦ ਕਰਾਂਗੇ ਜਿੱਦੇ ਫੈਕਟਰੀ ਨੂੰ ਤਾਲਾ ਲੱਗੂਗਾ 28 ਤਰੀਕ ਨੂੰ।
ਲੱਗਦਾ ਵੀ ਲੱਗ ਜੂ। ਲੱਗ ਜੂ, ਅਸੀਂ ਲਾ ਕੇ ਛੱਡਾਂਗੇ। ਹਾਂ ਅਸੀਂ ਉੱਠਣਾ ਨਹੀਂ। ਅਸੀਂ ਉੱਠਣਾ ਨਹੀਂ ਉਹਨਾਂ ਚਿਰ। ਕਹਿੰਦੇ ਪਰਚੇ ਪੁਰਚੇ ਖਾਸੇ ਪੈ ਗਏ ਆ। ਆਪੇ ਰੱਦ ਹੁੰਦੇ ਫਿਰਨਗੇ। ਬਾਬੇ ਖੁੰਡੇ ਵਾਲੇ ਨੇ ਤੇ ਬਾਬੇ ਜਿਵੇਂ ਆ ਮੈਕ ਕੋਲੇ ਫੜ ਲਓ ਤੁਸੀਂ ਇੱਧਰ ਨੂੰ। ਮੈਂ ਕਿਹਾ ਰੱਦ ਜਦੋਂ ਹੋਣਗੇ ਸਾਰਾ ਫੈਸਲਾ ਹੋਊਗਾ 28 ਤਰੀਕ ਨੂੰ, ਫੇਰ ਉੱਠਣਾ, ਉਹਨਾਂ ਚਿਰ ਅਸੀਂ ਨਹੀਂ ਉੱਠਣਾ ਵੀਰੇ। ਵੀਰਾਂ ਦੇ ਪਰਚੇ ਰੱਦ ਕਰਾ ਕੇ ਨਾਲ ਫੇਰ ਜਾਣਾ। ਬਾਬੇ ਸੁੰਦਰਦਾਸ ਨੇ ਤੇ ਬਾਬੇ ਦੁਨੀ ਚੰਦ ਨੇ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ। ਉਹਨਾਂ ਦਾ ਨਾਮ ਅਸੀਂ ਬਾਬੇ ਦੇ ਮਹਾਰਾਜ ਤੇ ਭਰੋਸਾ ਰੱਖ ਕੇ ਅਸੀਂ ਫਿਲਟ ਧਰਨਾ ਲਾਇਆ ਸੀ। ਅਸੀਂ ਅਰਦਾਸ ਕਰਕੇ ਚੱਲੇ ਤੇ ਅਖੰਡ ਪਾਠ ਵੀ ਧਰਾਏ 3-4 ਅਸੀਂ ਹੁਣ ਵੀ ਧਰਾਵਾਂਗੇ। ਹੁਣ ਵੀ ਅਖੰਡ ਪਾਠ ਧਰਾਵਾਂਗੇ। ਫਿਲਟਰ ਨਹੀਂ ਚੱਲਣ ਦੇਣੀ। ਅਸੀਂ ਤਾਂ ਸਾਰਾ ਕੁਝ ਰਾਜੇ ਖਾ ਹੰਡਾ ਲਿਆ। ਸਾਡੇ ਬੱਚਿਆਂ ਨੇ ਕੀ ਖਾਦਾ? ਸਾਡੇ ਕੈਂਸਰ ਦੀਆਂ ਬਿਮਾਰੀਆਂ ਇੰਨੀਆਂ ਪਿੰਡ ਦੇ ਵਿੱਚ ਵੱਧ ਗਈਆਂ। ਤਾਂ ਪੁੱਤਾਂ ਨੂੰ ਰਿਸ਼ਤਾ ਨਹੀਂ ਕਰਦਾ ਕੋਈ। ਕੱਲ ਵੇਖ ਕੇ ਕਿਵੇਂ ਬੇਬੇ ਕਿਹਨੂੰ ਨਹੀਂ ਰਿਸ਼ਤਾ ਕਰਿਆ? ਪੁੱਤਾਂ ਨੂੰ ਕੋਈ ਰਿਸ਼ਤੇ ਨਹੀਂ ਕਰਦਾਗਾ। ਇੱਥੇ ਆਂਦੇ ਵੀ ਪਾਣੀ ਮਾੜਾ ਇਹਨਾਂ ਦਾ, ਅਸੀਂ ਕਾਹਤੋਂ ਇੱਥੇ ਕੁੜੀਆਂ ਦੇਈਏ? ਇਹ ਤਾਂ ਚਲਾਈਆਂ ਹੀ ਆਈਆਂ। ਅੱਛਾ ਹਾਂ ਕੱਲ 2 ਆਏ ਘਰਾਂ ਦੇ ਵਿੱਚ, ਪੁੱਛ ਦੱਸ ਕੇ ਮੁੜ ਗਏ ਆ ਤੇ ਅਗਲੇ ਨੇ ਬਾੜੀ ਮਾੜਾ ਅਸੀਂ ਨਹੀਂ ਇੱਧਰ ਕਰਨਾ। ਤੁਸੀਂ ਕਿਹਾ ਨਹੀਂ ਵੀ ਅਸੀਂ ਤਾਂ ਧਰਨਾ ਲਾ ਰੱਖਿਆ, ਅਸੀਂ ਤਾਂ ਸੰਘਰਸ਼ ਲੜ ਰਹੇ ਆ, ਤੁਸੀਂ ਰਿਸ਼ਤਾ ਤਾਂ ਕਰ ਜੋ। ਅਸੀਂ ਤਾਂ ਬਾਹਰ ਆ ਦੇਖੋ ਤੁਸੀਂ ਖੁਸ਼ੀ ਆ ਜਿਹੜੀ ਕਿ ਉਹ ਮਨਾਈ ਜਾ ਰਹੀ ਆ। ਰੋਵਣ ਕਿੰਨਾ ਕੁ ਚਾਹ ਹੋ ਰਿਹਾ ਬਈ। ਅਸੀਂ ਤਾਂ ਇੱਥੇ ਲੋਹ ਤੇ ਬੈਠੇ ਹੁਣ। ਆ ਦੇਖੋ ਇੱਧਰ ਤੁਸੀਂ ਕਿਵੇਂ ਜੱਫੀਆਂ ਪਾਈਆਂ ਜਾ ਰਹੀਆਂ ਨੇ। ਤਾਂ ਇਹ ਤਸਵੀਰ ਆ ਇੱਕ। ਅਸੀਂ ਅੱਜ ਇੱਥੇ ਬੈਠੇ ਆ ਲੋਹ ਤੇ। ਰੋਵਣ ਕਿੰਨਾ ਕੁ ਚਾਹ ਹੋ ਰਿਹਾ ਮਤਾਵਾਂ? ਬਹੁਤ ਵਧੀਆ ਚਾਹ, ਬਹੁਤ ਜ਼ਿਆਦਾ ਖੁਸ਼ੀ ਆ ਜੀ, ਬਹੁਤ ਜ਼ਿਆਦਾ ਖੁਸ਼ੀ ਆ। ਅੱਜ ਚਾਹ ਚੱਕਿਆ ਨਹੀਂ ਜਾ ਰਿਹਾ, ਇੰਨਾ ਚਾਹ ਹੋ ਰਿਹਾ ਜੀ। ਹਾਂ ਬਿਲਕੁਲ ਧੰਨਵਾਦ ਜੀ। ਤਾਂ ਅਸੀਂ ਇੱਥੇ ਬੇਬੇ ਆਪਾਂ ਰਿਸ਼ਤੇ ਦੀ ਗੱਲ ਕਰ ਰਹੇ ਸੀ, ਤੁਸੀਂ ਰਿਸ਼ਤੇ ਦੀ ਗੱਲ ਕਰ ਰਹੇ ਸੀ। ਕਹਿੰਦੇ ਉਹਨਾਂ ਨੂੰ ਕਿਹਾ ਨਹੀਂ ਫਿਰ ਵੀ ਅਸੀਂ ਸੰਘਰਸ਼ ਲੜ ਰਹੇ ਹਾਂ, ਬੰਦ ਹੋਈ ਜਾਣੀ ਉਹ ਤਾਂ। ਭਾਈ ਅਗਲਾ ਨਹੀਂ ਨਾ ਸੁਣਦਾਗਾ। ਜਦੋਂ ਫੂਕ ਭਰ ਦੇਵੇ ਅਗਲਾ ਆਂਦਾ ਜਦੋਂ ਪਾਣੀ ਮਾੜੇ ਆ ਇਹਨਾਂ ਦੀਆਂ ਤਾਂ ਫਸਲਾਂ ਐਵੇਂ ਜਾਣਗੀਆਂ ਹੈ ਕਿ ਨਾ। ਤੇ ਫਿਰ ਤਾਂ ਕਰਕੇ ਆ ਵੀਰਾ। ਹਾਂ ਤੇ ਉਹ ਅੱਜ ਬਹੁਤ ਸੋਹਣੀ ਸੁਣ ਲਈ ਆ। ਅਸੀਂ ਬਹੁਤ ਹੁਣ ਹੋ ਜੂ ਰਿਸ਼ਤਾ। ਉਹ ਪਛਤਾਉਣਗੇ ਤਾਂ ਨਹੀਂ ਵੀ ਅਸੀਂ ਮੁੜ ਗਏ ਸੀਗੇ? ਹੋਈ ਜਾਣ। ਹੁਣ ਆ ਜਾਣਗੇ ਆਪੇ ਫਿਰ ਮੁੜ ਕੇ ਵੀ ਅਸੀਂ ਕਰ ਦਿੰਦੇ, ਅਸੀਂ ਚੰਗੇ ਰਹਿੰਦੇ। ਦੋਹਾਂ ਘਰਾਂ ਨੇ ਪੁੱਛਿਆ, ਆਂਦੇ ਇੱਥੇ ਤਾਂ ਜ਼ਮੀਨਾਂ ਨਹੀਂ, ਇੱਥੇ ਐਵੇਂ ਆਉਂ ਲੈਣੀਆਂ ਕਿਸੇ ਨੇ। ਇਹ ਤਾਂ ਪਾਣੀ ਮਾੜੇ ਆ, ਪੀਣ ਯੋਗ ਨਹੀਂ। ਤੇ ਚੱਲ ਫਿਰ ਕੋਈ ਹੋਰ ਆ ਜਾਊਗਾ, ਕਿਹੜਾ ਇੱਥੇ ਉਹਨਾਂ ਤੇ ਹੀ ਬੈਠੇ ਆ। ਉਹ ਪਛਤਾਉਣਗੇ ਤਾਂ ਹੈਗੇ ਨਾ ਵੀ ਐਵੇਂ ਮੁੜਿਆ ਯਾਰ, ਸੰਘਰਸ਼ ਤਾਂ ਜਿੱਤ ਲਿਆ ਸੀ। ਅੱਜ ਪਛਤਾਉਣਗੇ, ਅੱਜ ਪਛਤਾਉਣਗੇ। ਤਾਂ ਅਸੀਂ ਕਿਵੇਂ ਬੇਬੇ ਤੁਸੀਂ ਨਹੀਂ ਬੋਲ ਪਾ ਘਰੇ ਨੂੰ ਦੇਖ ਲੂ ਤੇਰੀ ਵੀ ਹਾਂ ਮੇਰੀ ਸੱਸ ਗੱਲ ਕਰਕੇ ਆਈ ਆ, ਸੰਘਰਸ਼ ਜਿੱਤ ਕੇ ਆਈ ਆ। ਅਸੀਂ ਇੱਥੇ ਗੱਲਬਾਤ ਆ ਜਿਹੜੀ ਉਹ ਕਰੀ ਆ, ਤਾਂ ਤੁਸੀਂ ਦੇਖ ਸਕਦੇ ਹੋ ਲੋਹ ਦੇ ਲਾਗੇ ਬੈਠੇ ਆ। ਤਾਂ ਉੱਥੇ ਜਿਹੜੀਆਂ ਰੋਟੀਆਂ ਨੇ ਉਹ ਪਕਾਈਆਂ ਜਾ ਰਹੀਆਂ ਨੇ। ਤੁਸੀਂ ਜੁੜੇ ਰਹੋ ਇੰਡੋਜ਼ ਟੀਵੀ ਦੇ ਨਾਲ। ਇਸੇ ਤਰ੍ਹਾਂ ਅਸੀਂ ਸਮੇਂ-ਸਮੇਂ ਤੇ ਜਿਹੜੀ ਕਿ ਖਬਰ ਆ ਉਹ ਦਿਖਾਉਂਦੇ ਰਵਾਂਗੇ ਤੁਹਾਨੂੰ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਜਿਵੇਂ ਦੱਸਿਆ ਸੀ ਕਿ ਅੱਜ ਜੀਰੇ ਤੋਂ ਅਸੀਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਤਾਂ ਸਾਡੇ ਨਾਲ ਹਰਪ੍ਰੀਤ ਕੌਰ ਜੀਰਾ ਮੌਜੂਦ ਨੇ, ਕਿਸਾਨ ਆਗੂ ਬਲਦੇਵ ਸਿੰਘ ਜੀਰਾ ਦੇ ਜਿਹੜੇ ਕਿ ਧਰਮ ਪਤਨੀ ਨੇ। ਅਸੀਂ ਗੱਲਬਾਤ ਕਰਦੇ ਹਾਂ ਜੀ। ਬਹੁਤ ਬਹੁਤ ਸਵਾਗਤ ਆ ਪਹਿਲਾਂ ਤਾਂ। ਧੰਨਵਾਦ ਜੀ ਤੁਹਾਡੇ ਚੈਨਲ ਦਾ, ਜਿਹੜੇ ਦਰਸ਼ਕ ਵੇਖ ਰਹੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜੇ ਅਸੀਂ ਗੱਲ ਕਰੀਏ ਕਾਫੀ ਤਸ਼ੱਦਦ ਚੱਲਣਾ ਪਿਆ, ਘਰ ਵੀ ਛੱਡਣਾ ਪਿਆ। ਹਾਂਜੀ ਪਿਛਲੇ ਮਹੀਨੇ ਸਾਨੂੰ ਬਹੁਤ ਪ੍ਰੋਬਲਮ ਆਈਆਂ ਵਾ। 18 ਤਰੀਕ ਨੂੰ 2 ਵਾਰੀ ਪੁਲਿਸ ਸਾਨੂੰ ਅਰੈਸਟ ਵੀ ਕਰਨ ਆਈ ਆ। ਪਰ ਜਿਹੜਾ ਅੱਜ ਇਹਨਾਂ ਨੇ ਹਜੇ ਬਿਆਨ ਕੀਤਾ ਵਾ, ਕਿਹਾ ਵਾ, ਹਜੇ ਲਿਖਤੀ ਰੂਪ 'ਚ ਨਹੀਂ ਦਿੱਤਾ ਵਾ। ਚਲੋ ਸਾਨੂੰ ਥੋੜੀ ਜਿਹੀ ਖੁਸ਼ੀ ਤਾਂ ਹੋਈ ਆ ਵੀ ਹਾਂ ਵੀ ਫੈਕਟਰੀ ਬੰਦ ਕਰਨ ਲੱਗੇ ਆ। ਅਸੀਂ ਉਹ ਚੀਜ਼ਾਂ ਭੁੱਲ ਜਾਾਂਗੇ ਜਿਹੜਾ ਇਹਨਾਂ ਨੇ ਸਾਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਮੇਰੇ ਤੇ ਕੋਈ ਪਰਚਾ ਵੀ ਨਹੀਂ ਸੀ। ਦੂਸਰੇ ਦਿਨ ਮੈਨੂੰ ਕਹਿੰਦੇ ਤੇਰੇ ਤੇ ਪਰਚਾ ਸੀ, ਪਾ ਕੇ ਆ ਚੱਕ ਤੇਰੇ ਤੇ ਪਰਚਾ ਪਾਇਆ ਵਾ, ਹੁਣ ਸਾਡੇ ਨਾਲ ਚੱਲ। ਸੋ ਸਾਡੇ ਜਿਹੜੇ ਆਲੇ ਦੁਆਲੇ ਦੇ ਘਰ ਦੇ ਆ ਉਹਨਾਂ ਨੇ ਵਿਰੋਧ ਕੀਤਾ ਵਾ, ਤਾਂ ਕਰਕੇ ਜਿਹੜਾ ਮੈਨੂੰ ਨਹੀਂ ਲਿਜਾ ਸਕੇਗੇ। ਫਿਰ ਮੈਨੂੰ 5-6 ਦਿਨ ਪਾਸੇ ਵੀ ਰਹਿਣਾ ਪਿਆ ਬੱਚਿਆਂ ਨੂੰ ਲੈ ਕੇ। ਇੱਥੇ ਹੀ ਮੇਰੇ ਬੱਚੇ ਜਿਹੜੇ ਉਹ ਦੋਨੇ ਸਰਕਾਰੀ ਸਕੂਲ 'ਚ ਪੜ੍ਹਦੇ ਆ। ਮੇਰੇ ਬੱਚੇ ਉਦੋਂ 20 ਤਰੀਕ ਨੂੰ ਜਿਹੜਾ ਸੀਗਾ ਭਗਵੰਤ ਮਾਨ ਪੇਰੈਂਟਸ ਮੀਟਿੰਗ ਕਰ ਰਿਹਾ ਸੀ, ਪਰ ਮੇਰੇ ਬੱਚਿਆਂ ਦੀ ਵੀ ਪੇਰੈਂਟਸ ਮੀਟਿੰਗ ਸੀਗੀ। ਉਸ ਵਿੱਚ ਮੇਰੇ ਬੱਚੇ ਨਹੀਂ ਜਾ ਸਕੇ। ਮੇਰੇ ਬੱਚੇ ਕਹਿ ਰਹੇ ਸੀ ਵੀ ਅੱਜ ਆਪਣੀ ਪੇਰੈਂਟਸ ਮੀਟਿੰਗ ਆ ਤੇ ਸਾਨੂੰ ਆਪਾਂ ਜਾਣਾ ਵਾ, ਪਰ ਭਗਵੰਤ ਮਾਨ ਦੂਜੇ ਬੱਚੇ ਨਹੀਂ ਵੀ ਮੀਟਿੰਗ ਕਰ ਰਿਹਾ ਸੀ। ਉਸ ਥਾਂ ਤੇ ਜਿਹੜੇ ਮੇਰੇ ਬੱਚੇ ਸੀਗੇ ਅਸੀਂ ਕਿਤੇ ਕਿਸੇ ਦੇ ਘਰੇ ਜਾ ਕੇ ਬੈਠ ਰਹੇ ਸੀ, ਕਿਤੇ ਜਾ ਕੇ ਬੈਠ ਰਹੇ ਸੀ। ਇਸ ਗੱਲ ਦਾ ਵੀ ਮੈਸੇਜ ਭਗਵੰਤ ਮਾਨ ਨੂੰ ਚਾਹੀਦਾ ਵਾ ਵੀ ਮੇਰੇ ਬੱਚਿਆਂ ਤੋਂ ਬਕਾਇਦਾ ਤੌਰ ਤੇ ਲਿਖਤੀ ਰੂਪ 'ਚ ਮਾਫੀ ਮੰਗਣੀ ਚਾਹੀਦੀ ਆ, ਕਿਉਂਕਿ ਮੇਰੇ ਬੱਚੇ ਉਹਨਾਂ ਦੇ ਕਹਿਣ ਤੇ ਹੀ ਮੈਂ ਆਦੇ
ਕਿਉਂਕਿ ਉਹਨਾਂ ਨੇ ਕਿਹਾ ਸੀ ਵੀ ਸਾਡੀ ਸਰਕਾਰ 'ਚ ਜਿਹੜੇ ਬੱਚੇ ਸਰਕਾਰੀ ਸਕੂਲਾਂ 'ਚ ਲਾਓ, ਤੇ ਅਸੀਂ ਪਹਿਲ ਕੀਤੀ ਸੀ ਵੀ ਅਸੀਂ ਆਦੇ ਬੱਚੇ ਆ ਜਿਹੜੇ ਆਗੂ ਹੋਣ ਦੇ ਨਾਤੇ ਵੀ ਸਾਰੇ ਬੱਚੇ ਸਰਕਾਰੀ ਸਕੂਲ 'ਚ ਲਾਉਣ ਲੱਗੇ ਆ। ਸਾਨੂੰ ਵੇਖ ਕੇ ਦੂਜਿਆਂ ਦੇ ਹੋਰਾਂ ਦੇ ਵੀ ਬੱਚੇ ਆ ਜਿਹੜੇ ਉਹ ਸਰਕਾਰੀ ਸਕੂਲ 'ਚ ਪੜ੍ਹਨਗੇ। ਪਰ ਪਹਿਲੇ ਦਿਨ ਹੀ ਜਦੋਂ ਉਹਨਾਂ ਨੇ ਆ ਪੇਰੈਂਟਸ ਮੀਟਿੰਗ ਵਿੱਚ ਹੀ ਉਹਨਾਂ ਨੇ ਇਹ ਕਰਤਾ ਵੀ ਮੇਰੇ ਬੱਚੇ ਅੱਜ ਸਾਡੇ ਤੇ ਪਰਚੇ ਪਾ ਕੇ ਸਾਨੂੰ ਹਰਾਸਮੈਂਟ ਕਰਨ ਦੀ ਕੋਸ਼ਿਸ਼ ਕੀਤੀ ਆ। ਇਹ ਬਹੁਤ ਮਾੜੀ ਗੱਲ ਆ। ਭਗਵੰਤ ਮਾਨ ਨੂੰ ਚਾਹੀਦਾ ਵਾ ਵੀ ਮੇਰੇ ਬੱਚੇ ਤੋਂ ਉਹਨਾਂ ਤੋਂ ਲਿਖਤੀ ਰੂਪ ਵਿੱਚ ਮਾਫੀ ਮੰਗਣੀ ਚਾਹੀਦੀ ਆ। ਜੇ ਅਸੀਂ ਗੱਲ ਕਰੀਏ, ਭਗਵੰਤ ਮਾਨ ਕਹਿੰਦਾ ਸੀ ਕਿ ਬੀਬੀਆਂ ਦੇ ਕੋਲੋਂ ਹੀ ਸਰਕਾਰਾਂ ਚੱਲਣਗੀਆਂ, ਜੇਕਰ ਮਾਤਾਵਾਂ ਕੋਈ ਫੈਸਲਾ ਕਰਨੀਆਂ, ਭੈਣਾਂ ਫੈਸਲਾ ਕਰਨੀਆਂ, ਪੰਜਾਬ ਦੀਆਂ ਧੀਆਂ ਭੈਣਾਂ ਹੀ ਸਰਕਾਰ ਨੂੰ ਚਲਾਉਣੀਆਂ ਜਾਂ ਪੰਜਾਬ ਦੇ ਸੱਥਾਂ ਦੇ ਵਿੱਚੋਂ ਹੀ ਸਰਕਾਰ ਚੱਲੂਗੀ। ਲੱਗਦਾ ਵੀ ਸੱਥਾਂ ਦੇ ਵਿੱਚੋਂ ਸਰਕਾਰ ਚੱਲ ਰਹੀ ਆ? ਨਹੀਂ ਜੀ, ਇਹ ਤਾਂ ਦੇਖੋ ਜੀ ਬਹੁਤ ਜ਼ਿਆਦਾ ਦਬਾਅ ਪਾਇਆ ਵਾ ਲੋਕਾਂ ਨੇ। ਲੋਕ ਇਕੱਠੇ ਹੋ ਗਏ, ਪੂਰੇ ਪੰਜਾਬ ਦੇ ਲੋਕ ਇਕੱਠੇ ਹੋ ਗਏ ਆ, ਤੇ ਤਾਂ ਇਹ ਜਿਹੜਾ ਦਬਾਅ ਪਿਆ, ਤਾਂ ਇਹ ਫੈਕਟਰੀ ਬੰਦ ਹੋਈ ਆ। ਇਹ ਆਏ ਨਹੀਂ ਵੀ ਜਿਹੜਾ ਲੋਕਾਂ ਨੇ ਕਹਿਤਾ ਅਸੀਂ ਕਹਿਤਾ ਵੀ ਬੰਦ ਕਰਤੀ ਆ। ਜੇ ਭਗਵੰਤ ਮਾਨ ਨੇ ਆਦੀ ਸਰਕਾਰ ਬਚਾਉਣੀ ਸੀ, ਜੇ ਭਗਵੰਤ ਮਾਨ ਨੂੰ ਆਏ ਸੀਗਾ ਵੀ ਮੈਂ ਵਧੀਆ ਕੰਮ ਕਰ ਰਿਹਾ, ਲੋਕਾਂ 'ਚ ਚੰਗਾ ਪ੍ਰਭਾਵ ਪਾਵਾਂ, ਤਾਂ ਸਾਨੂੰ 5-6 ਮਹੀਨੇ ਇੱਥੇ ਬੈਠਣ ਹੀ ਨਹੀਂ ਦਿੰਦਾ, ਫੈਕਟਰੀ ਉਦੋਂ ਹੀ ਬੰਦ ਕਰ ਦਿੰਦਾ। ਇਸ ਦਿਨ ਅਸੀਂ ਵੀ ਮੰਨ ਲੈਂਦੇ ਵੀ ਜਿਹੜੀ ਆਮ ਆਦਮੀ ਸਰਕਾਰ ਉਹ ਕੁਛ ਚੰਗਾ ਕਰ ਰਹੀ ਹੈ ਦੂਜੀਆਂ ਸਰਕਾਰਾਂ ਨਾਲੋਂ। ਤੇ ਪਰ ਜੇ ਸਾਨੂੰ 5-6 ਮਹੀਨੇ ਪੂਰਾ ਸਟਰਗਲ ਕਰਨਾ ਪਿਆ ਵਾ, ਇੱਥੇ ਗਰਮੀ ਵੀ ਝੱਲੀ ਆ, ਇੱਥੇ ਠੰਡ ਵੀ ਝੱਲੀ ਆ, ਬਜ਼ੁਰਗ ਇੱਥੇ ਨੌਜਵਾਨਾਂ ਦੀਆਂ ਮੌਤਾਂ ਵੀ ਹੋਈਆਂ ਜਿਹੜੀਆਂ ਦੇਖੋ ਜੀ, ਜਿਹੜੇ ਇੱਥੇ ਧਰਨੇ ਤੇ ਵੀ ਆਉਂਦੇ ਰਹੇ ਆ, ਤੇ ਉਹਨਾਂ ਨੇ ਉਹ ਤਸ਼ੱਦਦ ਵੀ ਢਾਇਆ। ਤੁਸੀਂ ਦੇਖੋ ਜਿਹੜੀ ਪਿਛਲੇ ਮਹੀਨੇ ਜਿਹੜੀ ਮੌਤ ਹੋਈ ਹੈ ਮੁੰਡੇ ਦੀ, ਉਹਨਾਂ ਦੇ ਛੋਟੇ ਬੱਚੇ ਆ। ਸਰਕਾਰ ਨੂੰ ਚਾਹੀਦਾ ਵਾ ਵੀ ਉਹਨਾਂ ਨੂੰ ਵੀ ਬਿਆਨ ਦਿੱਤਾ ਜਾਵੇ, ਉਹਨਾਂ ਦੇ ਇੱਕ ਪਰਿਵਾਰਕ ਮੈਂਬਰ ਨੂੰ ਜਿਹੜੀ ਉਹ ਨੌਕਰੀ ਦਿੱਤੀ ਜਾਵੇ। ਹਾਂਜੀ, ਤੁਸੀਂ ਵੀ ਜੀਰੇ ਤੋਂ, ਕੀ ਨਾਮ ਹੈ ਤੁਹਾਡਾ? ਹਾਂਜੀ, ਮੇਰਾ ਨਾਮ ਬਲਜੀਤ ਹੈ ਔਰ ਮੈਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੀ ਜ਼ਿਲ੍ਹਾ ਆਗੂ ਹਾਂ ਜੀ। ਅੱਜ ਇੱਕ ਜਿੱਤ ਹੋਈ ਹੈਗੀ ਕਿਸਾਨਾਂ ਦੀ, ਫੇਰ ਇੱਕ ਵਾਰ ਕਹਿੰਦੇ ਕਿ ਦਿੱਲੀ ਵਰਗਾ ਮੋਰਚਾ ਸੀ ਬਣ ਗਿਆ ਸੀਗਾ, ਉਸ ਨੂੰ ਫੇਰ ਸਰਕਾਰ ਦੇ ਵੱਲੋਂ ਮੰਨ ਲਿਆ ਗਿਆ ਕਿ ਭਾਈ ਲੋਕ ਵੱਡੇ ਹੁੰਦੇ ਨੇ, ਸਰਕਾਰਾਂ ਛੋਟੀਆਂ ਹੁੰਦੀਆਂ। ਹਾਂਜੀ ਬਿਲਕੁਲ ਜੀ, ਜਦੋਂ ਤੋਂ ਪਹਿਲੇ ਦਿਨ ਤੋਂ ਇਹ ਸ਼ੁਰੂ ਕੀਤਾ ਸੀ 24 ਜੁਲਾਈ ਤੋਂ, ਤੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਉਦੋਂ ਤੋਂ ਹੀ ਇਸ ਮੋਰਚੇ ਦੇ ਵਿੱਚ ਡਟੀ ਹੋਈ ਹੈ। ਐਲਾਨ ਤਾਂ ਅਸੀਂ ਪਹਿਲੇ ਦਿਨ ਹੀ ਆ ਕੇ ਜਦੋਂ ਜਨਤਾ ਬੈਠ ਗਈ ਸੀ ਉਦੋਂ ਹੀ ਕਹਿ ਦਿੱਤਾ ਗਿਆ ਸੀ ਕਿ ਉੱਠਾਂਗੇ ਉਦੋਂ ਜਦੋਂ ਫੈਕਟਰੀ ਬੰਦ ਹੋਈ। ਪਰ ਹੁਣ ਫੈਕਟਰੀ ਦਾ ਐਲਾਨ ਜਿਵੇਂ ਤੁਹਾਨੂੰ ਪਤਾ ਕਿ ਕਰ ਦਿੱਤਾ ਗਿਆ ਕਿ ਫੈਕਟਰੀ ਬੰਦ ਹੈ, ਪਰ ਨਾਲ ਮੰਗ ਇਹ ਵੀ ਰੱਖੀ ਗਈ ਹੈ ਕਿ ਜਿਹੜੇ ਪਰਚੇ ਕੀਤੇ ਗਏ ਆ ਉਹ ਰੱਦ ਕਰ ਦਿੱਤੇ ਜਾਣ, ਜਿਹੜੀਆਂ ਜਮਾਬੰਦੀਆਂ ਅਟੈਚ ਕੀਤੀਆਂ, ਤੇ ਨਾਲ ਹਾਈ ਕੋਰਟ ਦਾ ਰੁਖ ਵੀ ਵੇਖ ਲਿਆ ਜਾਵੇ ਕਿ ਹਾਈ ਕੋਰਟ ਦਾ ਅਗਲਾ ਡਿਸੀਜਨ ਕੀ ਹੈ। ਉਸ ਤੋਂ ਬਾਅਦ ਜਿਵੇਂ ਜਥੇਬੰਦੀਆਂ ਮੀਟਿੰਗ ਕਰਕੇ ਵਿਚਾਰਨਗੀਆਂ ਉਵੇਂ ਹੀ ਆ ਕੇ ਦੱਸਿਆ ਜਾਊਗਾ। ਕੀ ਲੱਗਦਾ ਵੀ ਜਿਹੜੇ ਹੁਣ ਇੱਥੋਂ ਦੀਆਂ ਜ਼ਮੀਨਾਂ ਸੀ ਜਿਹੜੀਆਂ ਕਹਿੰਦੇ ਕਿ ਜਿਹੜੇ ਧਰਨੇ ਦੇ ਵਿੱਚ ਬੈਠੇ ਉਹਨਾਂ ਦੀਆਂ ਜ਼ਮੀਨਾਂ ਦੇ ਨੰਬਰ ਨੇ ਉਹ ਹਾਈ ਕੋਰਟ ਤੱਕ ਦੇ ਦਿੱਤੇ ਗਏ ਸੀਗੇ ਸਰਕਾਰ ਦੇ ਵੱਲੋਂ, ਵੀ ਉਹ ਵਾਪਸ ਆ ਜਾਣਗੇ? ਹਾਂਜੀ ਬਿਲਕੁਲ, ਸਭ ਤੋਂ ਵੱਡੀ ਜਿੱਤ ਹੈ ਜੀ। ਜਦੋਂ ਮੁੱਦਾ ਸੀ ਫੈਕਟਰੀ ਦਾ ਕਿ ਸ਼ਰਾਬ ਫੈਕਟਰੀ ਬੰਦ ਹੋਣੀ ਚਾਹੀਦੀ, ਜਦੋਂ ਉਹ ਬੰਦ ਹੋ ਗਈ ਹੈ ਤੇ ਲੋਕ ਤਾਂ ਹੁਣ ਉਦੋਂ ਉੱਠਣਗੇ ਜਦੋਂ ਬਾਕੀ ਜਿਹੜੀਆਂ ਸ਼ਰਤਾਂ ਵਾ, ਜਿਵੇਂ ਪਰਚੇ ਰੱਦ ਕਰਨ ਵਾਲੀ, ਅਸਲੇ ਦੇ ਲਾਇਸੈਂਸ ਜਿਹੜੇ ਉਹ ਬਹਾਲ ਕਰਵਾ ਕੇ, ਤੇ ਜਿਹੜੇ ਜਮਾਬੰਦੀਆਂ ਅਟੈਚ ਕਰ ਦਿੱਤੀਆਂ ਗਈਆਂ ਸੀ, ਜਿੰਨਾ ਚਿਰ ਉਹ ਉਹਨਾਂ ਨੂੰ ਫ੍ਰੀ ਨਹੀਂ ਕਰ ਦਿੱਤਾ ਜਾਂਦਾ ਉਹਨਾਂ ਚਿਰ ਸੰਘਰਸ਼ ਜਿਹੜਾ ਉਹ ਖਤਮ ਨਹੀਂ ਕੀਤਾ ਜਾਊਗਾ। ਜੀ ਬਿਲਕੁਲ, ਤਾਂ ਅਸੀਂ ਇੱਥੇ ਗੱਲਬਾਤ ਆ ਜਿਹੜੀ ਉਹ ਕਰੀ ਆ ਇਹਨਾਂ ਦੋ ਬੀਬੀਆਂ ਦੇ ਨਾਲ ਕਿ ਇਹ ਹਰੇਕ ਸੰਘਰਸ਼ ਦੇ ਵਿੱਚ ਔਰਤ ਦਾ ਬਹੁਤ ਵੱਡਾ ਹੱਥ ਹੁੰਦਾ। ਜੇਕਰ ਔਰਤ ਘਰ ਨਾ ਸਾਂਭੇ ਤਾਂ ਸ਼ਾਇਦ ਜਿਹੜਾ ਮਰਦ ਆ ਉਹ ਸੰਘਰਸ਼ ਦੇ ਵਿੱਚ ਨਹੀਂ ਲੜ ਸਕਦਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਅਸੀਂ ਮੁਲਾਕਾਤ ਆ ਜਿਹੜੀ ਇੱਥੋਂ ਜੀਰੇ ਤੋਂ ਕਰਦੇ ਰਵਾਂਗੇ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਅਕਸਰ ਪੰਜਾਬੀ ਮੰਚ ਦੇ ਵੱਲੋਂ ਸਵਾਲ ਖੜੇ ਕੀਤੇ ਜਾਂਦੇ ਨੇ, ਖਾਸ ਕਰਕੇ ਉਸ ਮੀਡੀਆ ਦੇ ਉੱਪਰ ਜਿਹੜਾ ਮੀਡੀਆ ਸਰਕਾਰ ਦਾ ਪੱਖ ਪੂਰਦਾ। ਜੇਕਰ ਅਸੀਂ ਗੱਲ ਕਰਦੇ ਹਾਂ ਤਾਂ ਸਾਡੇ ਨਾਲ ਇਸ ਵਕਤ ਬਲਵਿੰਦਰ ਸਿੰਘ ਸੇਖੋਂ ਡੀਐਸਪੀ ਮੌਜੂਦ ਨੇ, ਜਿਹੜੇ ਸਾਬਕਾ ਡੀਐਸਪੀ ਨੇ। ਤਾਂ ਅਸੀਂ ਗੱਲਬਾਤ ਕਰਦੇ ਹਾਂ। ਸੇਖੋਂ ਸਾਹਿਬ ਬਹੁਤ ਬਹੁਤ ਸਵਾਗਤ ਆ ਪਹਿਲਾਂ ਤੁਹਾਡਾ। ਧੰਨਵਾਦ ਜੀ। ਸੇਖੋਂ ਸਾਹਿਬ, ਕਿੱਥੇ ਜੇ ਦੇਖਦੇ ਹੋ ਹਾਲਾਤ, ਕਿੱਥੇ ਜੇ ਦੇਖਦੇ ਹੋ ਪੰਜਾਬ ਦੇ, ਜੇਕਰ ਅਸੀਂ ਗੱਲ ਕਰਦੇ ਹਾਂ? ਕਿਉਂਕਿ ਕਾਫੀ ਥਾਵਾਂ ਤੇ ਵਿਰੋਧਤਾ ਦਾ ਸਾਹਮਣਾ ਕਰਨਾ ਪੈਂਦਾ, ਕਾਫੀ ਥਾਵਾਂ ਤੇ ਸੱਚ ਨੂੰ ਜਿਹੜਾ ਕਿ ਉਹ ਦੱਬਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕੋਈ ਗੱਲ ਨਹੀਂ ਜੀ, ਹਾਲਾਤ ਠੀਕ ਹੋਣਗੇ। ਹਾਲਾਤ ਠੀਕ ਹੋਣ ਵਾਲੇ ਪਾਸੇ ਇੱਕ ਕਦਮ ਪੱਟਿਆ ਗਿਆ। ਭਾਵੇਂ ਅਸੀਂ ਘੜੀਸ ਕੇ ਪਟਾਇਆ ਸਰਕਾਰ ਤੋਂ ਲੋਕਾਂ ਨੇ, ਪਰ ਇਹਦੇ 'ਚ ਗਿਆ ਆਉਣ ਵਾਲੇ ਸਮੇਂ ਵਿੱਚ ਜੇ ਉਹ ਅਕਲ ਕਰਨਗੇ, ਜੇ ਬੁੱਧੀ ਦੀ ਵਰਤੋਂ ਕਰਨਗੇ, ਸਰਕਾਰਾਂ ਬਣੀਆਂ ਹੋਈਆਂ, ਕੋਈ ਛੋਟੀ ਗੱਲ ਨਹੀਂ ਹੁੰਦੀ। ਤਪ ਕੀਤਿਆਂ ਰਾਜ ਸਰਕਾਰਾਂ ਮਿਲਦੀਆਂ, ਤੇ ਉਦੋਂ ਬਾਅਦ ਫਿਰ ਜੇ ਆਪਾਂ ਨਹੀਂ ਉਹਨਾਂ ਨੂੰ ਸਹੀ ਲੋਕਾਂ ਨੂੰ ਦੇ ਸਕਦੇ ਆਪਾਂ ਕੁਝ, ਠੀਕ ਹੈ। ਤੇ ਇਸ ਕਰਕੇ ਜਿਹੜਾ ਇਹ ਟਾਈਮ ਹੈ, ਜਿਹੜਾ ਜਾਗਣ ਦਾ ਟਾਈਮ ਹੈ। ਸਰਕਾਰਾਂ ਨੂੰ ਅਗਲੇ ਡਿਸੀਜਨ ਜਿਹੜੇ ਆਪਣੇ ਸੋਚ ਕੇ ਲੈਣੇ ਬਣਦੇ, ਤਾਂ ਕਿ ਇਸ ਤਰ੍ਹਾਂ 6 ਮਹੀਨਿਆਂ ਬਾਅਦ ਜੇ ਆਪਾਂ ਜੁੱਤੀਆਂ 'ਚ ਪਾਣੀ ਪੀ ਕੇ ਉਹ ਫੈਸਲੇ ਕਰਨੇ ਆ ਤਾਂ ਉਹਦਾ ਫਾਇਦਾ ਕੋਈ ਨਹੀਂ ਹੁੰਦਾ। ਆਉਣ ਵਾਲੇ ਸਮੇਂ ਵਿੱਚ ਜਿਹੜੇ ਡਿਸੀਜਨ ਆ ਜਿਹੜੇ ਉਹਨੂੰ ਬਿਲਕੁਲ ਠੀਕ ਸਮੇਂ ਤੇ ਉਦੋਂ ਹੀ ਲੈਣੇ ਚਾਹੀਦੇ ਆ। ਇਹ ਡਿਸੀਜਨ ਲਿਆ ਵੀ ਗਿਆ ਹੈਗਾ, ਇਹਦਾ ਫਾਇਦਾ ਉਹ ਨਹੀਂ ਹੋਣਾ ਕਿ ਪੰਜਾਬ 'ਚ ਐਜੀਟੇਸ਼ਨ ਅਗਲੇ ਸਾਰੇ ਪਾਣੀਆਂ ਦੇ ਖਿਲਾਫ ਹੋਣ ਸ਼ੁਰੂ ਜਿਹੜੀ ਉਹਦਾ ਇਹ ਇੱਕ ਸ਼ੁਰੂਆਤ ਹੈ ਅੱਜ, ਠੀਕ ਹੈ। ਇਸ ਕਰਕੇ ਇਹ ਡਿਸੀਜਨ ਤਾਂ ਭਾਵੇਂ ਲੈ ਕੇ ਅੱਜ ਇਹਨਾਂ ਨੂੰ ਲੱਗਦਾ ਹੋਊਗਾ, ਪਰ ਇੱਕ ਸੰਘਰਸ਼ ਦੀ ਸ਼ੁਰੂਆਤ ਹੋਈ ਅੱਜ ਦੇ ਦਿਨ।
ਸੇਖੋਂ ਸਾਹਿਬ, ਜਿਵੇਂ ਇੱਥੇ ਸੰਘਰਸ਼ ਦੀ ਸ਼ੁਰੂਆਤ ਹੋਈ, ਤੁਸੀਂ ਕਿਹਾ ਕਿ ਸੀਚੇਵਾਲ ਸੰਤ ਸੀਚੇਵਾਲ ਇਹ ਕਹਿੰਦੇ ਰਹੇ ਨੇ ਕਿ ਇਹ ਪਾਣੀ ਆ ਜਿਹੜਾ ਉਹ 3-4 ਦਿਨਾਂ ਦਾ ਪਹਿਲਾਂ ਭਰਿਆ ਹੋਇਆ, ਮੈਨੂੰ ਦੇਤਾ ਤਾਜ਼ਾ ਪਾਣੀ ਭਰ ਕੇ ਦਿਖਾਉਣ, ਪਰ ਅੱਜ ਉਸੇ ਫੈਕਟਰੀ ਨੂੰ ਹੀ ਬੰਦ ਕਰਨ ਦਾ ਹੁਕਮ ਕਰ ਦਿੱਤਾ ਗਿਆ ਸਰਕਾਰ ਦੇ ਵੱਲੋਂ। ਸੰਤ ਸਮਾਜ ਨੂੰ ਚਾਹੀਦਾ ਕਿ ਉਸ ਕੁੱਤੇ ਦੇ ਪੁੱਤ ਤੋਂ ਭਗਵੇਂ ਕੱਪੜੇ ਲਵਾ ਲਏ ਜਾਣ। ਉਹ ਦੋਖੀ ਹੈ, ਉਹਦੇ ਜੁੱਤੀਆਂ ਮਾਰੀਆਂ ਜਾਣ। ਜੇ ਉਹ ਕਿਤੇ ਜਨਤਕ ਥਾਵਾਂ ਤੇ ਜਾਂਦਾ, ਜੇ ਉਹ ਬਾਹਰ ਨਿਕਲਦਾ ਡੇਰੇ ਤੋਂ ਆਪਣੇ, ਉਹਨੇ ਕਬਜ਼ੇ ਕੀਤੇ ਹੋਏ ਆ, 7 ਕਤਲ ਉਹਦੇ ਡੇਰੇ ਦੇ ਆਲੇ ਦੁਆਲੇ ਬੋਲਦੇ ਆ, ਉਹਦਾ ਡਾਕੂ ਹੈਗਾ, ਸੰਤ ਬਣਾਇਆ ਹੋਇਆ। ਉਸ ਬੰਦੇ ਨੂੰ ਪੰਜਾਬ ਦੇ ਲੋਕ ਜਿਹੜੇ ਹੈਗੇ ਆ ਆਉਣ ਵਾਲੇ ਸਮੇਂ ਵਿੱਚ ਜਿਸ ਤਰ੍ਹਾਂ ਦਾ ਟ੍ਰੀਟਮੈਂਟ ਮਿਲਣਾ ਚਾਹੀਦਾ, ਕਿਉਂਕਿ ਉਹਦਾ ਹੁਣ ਬਿਲਕੁਲ ਸਬੂਤਾਂ ਸਮੇਤ ਉਹ ਦੋਸ਼ੀ ਹੈ। ਉਹਨੇ ਬੋਲਦਾ ਵੀ ਰਿਹਾ, ਹੁਣ ਮੈਂ ਦੇਖ ਰਿਹਾ ਸਵਾਗਤ ਕਰ ਰਿਹਾ ਇਸ ਫੈਸਲੇ ਦਾ, ਤੇ ਕੁਝ ਦਿਨ ਪਹਿਲਾਂ ਕਹਿ ਰਿਹਾ ਸੀਗਾ ਕਿ ਇੱਥੇ ਲੋਕ ਗਲਤ ਬੈਠੇ, ਪਾਣੀ ਉੱਥੇ ਠੀਕ ਹੈਗਾ। ਤਾਂ ਇਹ ਜਿਹੜਾ ਸੰਤ ਹੈ, ਸੰਤ ਘਵਾਉਣ ਦੇ ਲਾਇਕ ਨਹੀਂ ਹੈਗਾ। ਸੰਤ ਸਮਾਜ ਨੂੰ ਚਾਹੀਦਾ ਕਿ ਇਹਦੇ ਤੋਂ ਭਗਵੇਂ ਇਹਦੇ ਕੱਪੜੇ ਉਤਾਰੇ ਜਾਣ, ਤਾਂ ਕਿ ਇਹਦੀਆਂ ਖਾਕੀ ਨਿਕਰਾਂ ਪਾਈਆਂ ਥੱਲੇ ਲੋਕਾਂ ਨੂੰ ਦਿਸ ਜਾਣ। ਇਹਦੇ ਜੁੱਤੀਆਂ ਦੇ ਹਰ ਮਾਰ ਕੇ ਪੰਜਾਬ 'ਚ ਬਾਹਰ ਕੱਢਣਾ ਚਾਹੀਦਾ। ਦੇਖੋ ਸਾਹਿਬ, ਜਿਵੇਂ 20 ਕਰੋੜ ਰੁਪਏ ਦਾ ਹੁਕਮ ਆਉਂਦਾਗਾ ਸਰਕਾਰ ਨੂੰ, ਕਹਿੰਦੀ ਨਜ਼ਰ ਆਉਂਦੀ ਆ ਕਿ ਸਾਨੂੰ 15 ਕਰੋੜ ਪਹਿਲਾਂ ਦੇਣਾ ਪਿਆ, 5 ਕਰੋੜ ਬਾਅਦ ਕਿਉਂ ਦੇਣਾ ਪਿਆ ਇਸ ਫੈਕਟਰੀ ਦੇ ਮਾਲਕ ਨੂੰ, ਕਿ ਨੁਕਸਾਨ ਬਹੁਤ ਹੋ ਰਿਹਾ ਸਰਕਾਰ ਦੇ ਵੱਲੋਂ। ਇਹ ਸ਼ਬਦਾਵਲੀ ਸੀ ਜਿਹੜੀ ਵਰਤੀ ਗਈ ਆ। ਨਹੀਂ ਜੀ, ਉਹ ਗੱਲ ਖਤਮ ਹੋ ਗਈ। ਜਦੋਂ ਇਹ ਡਿਸੀਜਨ ਆ ਗਿਆ, ਗੱਲ ਖਤਮ ਹੋ ਗਈ। ਉਹ ਪੈਸੇ ਜੇ ਭਰੇ ਗਏ ਤਾਂ ਵਾਪਸ ਹੋਣਗੇ। ਉਹ ਪੈਸੇ ਹਾਈ ਕੋਰਟ ਦੇ ਉਸ ਜੱਜ ਨੂੰ ਪੈਣੇ ਚਾਹੀਦੇ ਆ ਜਿਹਨੇ ਇਹ ਗਲਤ ਫੈਸਲਾ ਕੀਤਾ ਸੀਗਾ। ਵਿਨੋਦ ਭਾਰਦਵਾਜ ਨਾਮ ਦਾ ਜੱਜ ਆਪਣੇ ਘਰੇ ਮੋੜਨਾ ਚਾਹੀਦਾ ਹੈ। ਇਹੋ ਜਿਹੇ ਬੰਦੇ ਜਿਹੜੇ ਹਾਈ ਕੋਰਟ ਦੀਆਂ ਕੁਰਸੀਆਂ ਤੇ ਜੇ ਬੈਠਣਗੇ ਤਾਂ ਇਹੋ ਜਿਹੇ ਕਲੰਕਿਤ ਕਰਨ ਵਾਲੇ ਫੈਸਲੇ ਕਰਨਗੇ। ਤਾਂ ਹੁਣ ਹਾਈ ਕੋਰਟ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਹੋਣੀਆਂ। ਅਗਲੀ ਲੜਾਈ ਹਾਈ ਕੋਰਟ ਨਾਲ ਵੀ ਇਸੇ ਮਾਮਲੇ 'ਚ ਲੜੀ ਜਾਊਗੀ ਕਿ ਇਹੋ ਜਿਹੇ ਜੱਜ ਜਿਹੜੇ ਹੈਗੇ ਅਗਾਂਹ ਤੋਂ ਪੰਜਾਬ ਦੇ ਹਿੱਤ ਵਿੱਚ ਫੈਸਲਾ ਕਰਨ ਬਾਰੇ ਉਦੋਂ ਸੋਚਣ ਕਿ ਜੇ ਅਸੀਂ ਖਿਲਾਫ ਕਰਾਂਗੇ ਤੇ ਕੱਲ ਨੂੰ ਲੋਕ ਸੜਕਾਂ ਤੇ ਆ ਕੇ ਸਾਡੀ ਜਿਸ ਤਰ੍ਹਾਂ ਦਾ ਉਹ ਟ੍ਰੀਟਮੈਂਟ ਚਾਹੁੰਦੇ ਉਹੋ ਜਿਹਾ ਹਿਸਾਬ ਮੰਗਣਗੇ ਲੋਕ। ਸੇਖੋਂ ਸਾਹਿਬ, ਜਿਵੇਂ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਇਹ ਸੰਘਰਸ਼, ਇੱਕ ਪਾਸੋਂ ਸਰਕਾਰ ਨੇ ਹੁਕਮ ਕਰਤਾ, ਪਰ ਦੂਜੇ ਪਾਸੇ ਜਿਹੜਾ ਕੇਸ ਆ ਉਹ ਪੈਂਡਿੰਗ ਪਿਆ, ਉਹ ਕੇਸ ਚੱਲ ਰਿਹਾ। ਜੇਕਰ ਕੱਲ ਨੂੰ ਸਰਕਾਰ ਹਾਈ ਕੋਰਟ ਦੇ ਵੱਲੋਂ ਜਿਹੜਾ ਕੇਸ ਆ ਉਹ ਮਾਲਕ ਦੇ ਹੱਕ ਦੇ ਵਿੱਚ ਆਉਂਦਾ ਤਾਂ ਫਿਰ ਲੋਕ ਕੀ ਧਰਨੇ ਤੇ ਬੈਠਣਗੇ? ਨਹੀਂ ਜੀ, ਨਹੀਂ, ਸਰਕਾਰ ਕਿਵੇਂ ਨਾ ਕਰੂਗੀ। ਇਹੀ ਤਾਂ ਗੱਲਾਂ ਕਰਨ ਵਾਲੀਆਂ। ਹੁਣ ਸਰਕਾਰ ਹੀ ਪੈਰਵਾਈ ਕਰੂਗੀ। ਜੇ ਸਰਕਾਰ ਨੂੰ ਅੱਜ ਪਤਾ ਲੱਗ ਗਿਆ ਤਾਂ ਹੁਣ ਕੀ ਲੋੜ ਹੈ ਸਾਡੇ ਲੋਕਾਂ ਨੂੰ ਕਰਨ ਦੀ? ਸਰਕਾਰ ਹੀ ਪੈਰਵਾਈ ਕਰੂਗੀ। ਨਹੀਂ ਹੋਊਗੀ ਤਾਂ ਕਰਾਉਣੀ ਤਾਂ ਆ ਹੀ ਗਈ ਹੈ ਹੁਣ, ਠੀਕ ਹੈ। ਇਸ ਕਰਕੇ ਕੋਈ ਦਿੱਕਤ ਨਹੀਂ ਹੈਗੀ। ਹੁਣ ਆਉਣ ਵਾਲੇ ਸਮੇਂ ਵਿੱਚ ਇਹ ਹਾਲਾਤ ਨਹੀਂ ਬਣਨਗੇ। ਹਾਂ, ਜੋ ਨੁਕਸਾਨ ਇਸ ਇਲਾਕੇ ਦੇ ਪਿੰਡਾਂ ਦਾ ਹੋਇਆ ਪਾਣੀ ਦੇ ਖਿਲਾਫ ਹੋਣ ਨਾਲ, ਉਹਦੇ ਤੇ ਆਪਣੀ ਕਮੇਟੀ ਬਿਠਾ ਕੇ ਵੇਖਣ ਕਿ ਕਿੰਨੇ ਹਜ਼ਾਰ ਕਰੋੜ ਰੁਪਇਆ ਭਰ ਕੇ ਇਸ ਜਿਹੜੀ ਧਰਤੀ ਹੈ ਇਹਨੂੰ ਕੁਝ ਠੀਕ ਕਰਨ ਵਾਸਤੇ ਆਉਣ ਵਾਲੇ ਸਮੇਂ ਵਿੱਚ ਕੋਈ ਹੱਲ ਕੀਤੇ ਜਾਣ। ਇਹ ਫੈਕਟਰੀਆਂ ਜਿਹੜੀਆਂ ਹੈਗੀਆਂ ਇਹਨਾਂ ਨੂੰ ਕਿਸੇ ਫੂਡ ਪ੍ਰੋਸੈਸਿੰਗ ਯੂਨਿਟਾਂ ਵਿੱਚ ਤਬਦੀਲ ਕੀਤਾ ਜਾਵੇ। ਇੱਥੋਂ ਇੱਕ ਇੱਟ ਪੱਟ ਵੀ ਕੇ ਲਿਜਾਣ ਦੀ ਵੀ ਇਜਾਜ਼ਤ ਨਹੀਂ ਹੋਣੀ ਚਾਹੀਦੀ। ਸਾਰੇ ਦਾ ਸਾਰਾ ਜਿਹੜਾ ਇੱਥੇ ਸਰਮਾਇਆ ਹੈਗਾ ਪੰਜਾਬ ਦੇ, ਇੱਥੋਂ ਦੇ ਜੀਰੇ ਦੇ ਲੋਕਾਂ ਦੇ ਖੂਨ ਨਾਲ ਸਿੰਜਿਆ ਹੋਇਆ। ਇਸ ਕਰਕੇ ਇੱਥੋਂ ਦਾ ਜੋ ਵੀ ਆਉਣ ਵਾਲੇ ਸਮੇਂ 'ਚ ਜਿਹੜਾ ਆਊਟਕਮ ਇੱਥੋਂ ਦੀ ਹੈਗੀ ਹੈ ਉਹ ਇਹਦੇ ਲੋਕਾਂ ਦੇ ਖਾਤੇ ਵਿੱਚ ਪਾਈ ਜਾਣੀ ਚਾਹੀਦੀ ਹੈ। ਜਿੱਦਾਂ ਕਿ ਸਿੱਖੋਂ ਦਾ ਵੈਸੇ ਜਸਟਿਸ ਆਏ ਸੀਗੇ, ਰਿਟਾਇਰ ਜਸਟਿਸ ਆਏ ਸੀਗੇ, ਉਹਨਾਂ ਦੇ ਵੱਲੋਂ 1 ਘੰਟੇ ਦੇ ਵਿੱਚ ਹੀ ਇੱਥੋਂ ਵਾਪਸੀ ਪਾਈ ਗਈ, ਇੱਥੇ ਖੜਿਆ ਵੀ ਨਹੀਂ ਗਿਆ। ਬਸ ਉਹ ਸਾਰਾ ਕੁਝ ਰਲਾ ਲਓ ਨਾ ਜੀ ਨਾਲ। ਸੀਚੇਵਾਲ ਵੀ ਨਾਲ ਹੀ ਆਇਆ ਸੀ ਜਸਟਿਸ ਸਾਹਿਬ ਦੇ, ਤਾਂ ਜਸਟਿਸ ਸਾਹਿਬ ਰਿਟਾਇਰ ਵੀ ਹੋ ਜਾਂਦੇ। ਅੱਜ ਇੱਕ ਆਇਆ ਸੀ ਜਸਟਿਸ, ਰਿਟਾਇਰ ਹੈਗਾ, ਕੁੜੀ ਜੱਜ ਲੱਗੀ ਹੋਈ ਹੈ, ਕੋਈ ਦਿੱਕਤ ਨਹੀਂ, ਕਿਉਂਕਿ ਹਾਈ ਕੋਰਟ 'ਚ ਦਾ ਪੂਰਾ ਆਪਣਾ ਦਬਦਬਾ ਹੈਗਾ ਹੀ ਹੈ ਨਾ। ਖਾਨਦਾਨੀ ਇਹਨਾਂ ਦੀ ਸਾਰੀਆਂ ਬਣੀਆਂ ਹੋਈਆਂ। ਤਾਂ ਇਸ ਕਰਕੇ ਸਾਰੇ ਉਸ ਇੱਕ ਸਿਸਟਮ ਦਾ ਪਾਰਟ ਹੈ। ਨਖਿੱਧ ਸਿਸਟਮ ਜਿਹੜਾ ਹੈਗਾ, 10 ਲੱਖ ਰੁਪਇਆ ਲਿਆ ਉਹਨਾਂ ਨੇ ਅੱਜ ਇੱਥੇ ਆਉਣ ਦਾ। 10 ਲੱਖ ਰੁਪਇਆ ਤੁਹਾਡੇ ਖੂਨ ਦੇ ਟੈਕਸਾਂ ਦੇ ਵਿੱਚੋਂ ਜਾਣਾ ਉਹਨਾਂ ਦੇ ਖਾਤੇ ਵਿੱਚ, ਤੇ ਕਰਕੇ ਕੀ ਗਏ ਆ? 2 ਪੈਸਿਆਂ ਦਾ ਵੀ ਸਾਡਾ ਕੰਮ ਨਹੀਂ, ਉਲਟਾ ਸਾਡੀ ਦੁਸ਼ਮਣੀ ਕਰਕੇ ਗਏ। ਤਾਂ ਇਹੋ ਜਿਹੇ ਕਮਿਸ਼ਨ ਜਿਹੜੇ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਜਿਹੜਾ ਹੈਗਾ ਬਿਲਕੁਲ ਪੰਜਾਬ ਦੇ ਲੋਕ ਜਿਹੜਾ ਉਹ ਠੀਕ ਟਿਕਾਣੇ ਉਹਨਾਂ ਨੂੰ ਦੱਸ ਕੇ ਉਹਨੂੰ ਵਾਪਸ ਤੋਰਨਗੇ। ਇਸ ਮੋਰਚੇ ਦੇ ਵਿੱਚ ਮੀਡੀਆ ਦੀ ਕੀ ਭੂਮਿਕਾ ਰਹੀ ਆ? ਆਖਰ ਸਵਾਲ ਆ ਇਹ। ਨਹੀਂ ਜੀ, ਮੀਡੀਆ ਵਿੱਚ ਠੀਕ ਰਹੀ ਹੈ, ਕੋਈ ਐਸੀ ਗੱਲ ਨਹੀਂ। ਓਵਰਆਲ ਗੱਲ ਕਰਦਾ। ਓਵਰਆਲ ਜੇ ਮੀਡੀਆ ਦੀ ਭੂਮਿਕਾ ਠੀਕ ਹੁੰਦੀ ਤਾਂ ਪੰਜਾਬ ਜਿਹੜਾ ਅੱਜ ਇਸ ਹਾਲਾਤ 'ਤੇ ਨਹੀਂ ਹੁੰਦਾ ਸੀਗਾ। ਤੇ ਇਸ ਜਿਹੜਾ ਹੈਗਾ ਮੋਰਚਾ, ਮੀਡੀਆ ਦੀ ਭੂਮਿਕਾ ਬਹੁਤ ਠੀਕ ਰਹੀ ਹੈ। ਜਿਹੜੇ ਵੀ ਮਤਲਬ ਇੱਥੇ ਲੋਕ ਪਹੁੰਚਦੇ ਰਹੇ ਬਹੁਤ ਲੰਬੇ ਸਮੇਂ ਤੋਂ, 6 ਮਹੀਨਿਆਂ ਤੋਂ ਸੰਘਰਸ਼ ਜਿਹੜਾ ਚੱਲ ਰਿਹਾ ਉਹਨੂੰ ਬਹੁਤ ਵਧੀਆ ਤਰੀਕੇ ਨਾਲ ਵਿਖਾਇਆ ਜਾ ਰਿਹਾ ਔਰ ਸਾਰੀ ਦੁਨੀਆ 'ਚ ਜਾ ਰਿਹਾ। ਤਾਂ ਮੀਡੀਆ ਦੀ ਇਸ ਮੋਰਚੇ ਦੇ ਸੰਬੰਧ ਵਿੱਚ ਮੈਂ ਬਹੁਤ ਸ਼ਲਾਘਾ ਕਰਦਾ। ਤਾਂ ਅਸੀਂ ਇੱਥੇ ਗੱਲਬਾਤ ਆ ਜਿਹੜੀ ਉਹ ਬਲਵਿੰਦਰ ਸਿੰਘ ਸੇਖੋਂ ਦੇ ਨਾਲ ਕਰੀ ਆ, ਕਿਉਂਕਿ ਸਾਬਕਾ ਡੀਐਸਪੀ ਨੇ ਸਿਸਟਮ ਦਾ ਹਿੱਸਾ ਰਹੇ ਨੇ। ਬਲਵਿੰਦਰ ਸਿੰਘ ਸੇਖੋਂ ਉਸ ਸਿਸਟਮ ਦਾ ਹਿੱਸਾ ਰਹੇ ਨੇ ਜਿਸ ਸਿਸਟਮ ਦੇ ਵਿੱਚ ਆਮ ਲੋਕਾਂ ਦੀਆਂ ਜੇਬਾਂ ਦੇ ਵਿੱਚੋਂ ਪੈਸਾ ਕਢਾਇਆ ਜਾਂਦਾ। ਤਾਂ ਅੱਜ ਅਸੀਂ ਗੱਲਬਾਤ ਆ ਜਿਹੜੀ ਉਹ ਇੱਥੇ ਜੀਰੇ ਮੋਰਚੇ ਦੇ ਵਿੱਚ ਕਰੀ ਆ। ਤਾਂ ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਬੜੀ ਵਾਰੀ ਮੀਡੀਆ ਵਾਲੇ ਨੂੰ ਤਕਲੀਫ ਹੁੰਦੀ ਹੈ। ਮੈਂ ਇਕੱਲਾ ਇਨਸਾਨ ਆ ਜਿਹੜਾ ਮੀਡੀਆ ਦੇ ਖਿਲਾਫ ਲੜ ਕੇ ਜਿਹੜਾ ਹੈਗਾ ਅੱਜ ਵੀ ਇਹਨਾਂ ਦੇ ਸਾਹਮਣੇ ਖੜਾ ਹੈ। ਜਿਹੜੇ ਮੇਨ ਪ੍ਰੋਮੀਨੈਂਟ ਮੀਡੀਆ ਅੱਜ ਵੀ ਇਹਨਾਂ ਨੂੰ ਸ਼ਰਮ ਆਉਂਦੀ ਹੈ ਮੈਨੂੰ ਵਿਖਾਉਂਦਿਆਂ ਨੂੰ। ਹੁਣੇ ਸਪੋਕਸਮੈਨ ਵਾਲਾ ਮੁੰਡਾ ਲੈ ਕੇ ਕੁਐਸਚਨ ਕਰਨ ਲੱਗਿਆ ਸੀ, ਮੈਂ ਜਵਾਬ ਜਦੋਂ ਸੁਣਿਆ ਮੈਂ ਕਿਹਾ ਸੰਤ ਜਿਹੜਾ ਸੀਚੇਵਾਲ ਹੈ, ਇਹਦੇ ਪੰਜਾਬ ਦੇ ਲੋਕ ਜੁੱਤੀਆਂ ਦੇ ਹਾਰ ਪਾਓ। ਜੇ ਕਿਤੇ ਘਰੋਂ ਬਾਹਰ ਨਿਕਲੇ ਤਾਂ ਜਾਲੇ ਮਾਰੋ ਜੁੱਤੀਆਂ ਇਹਦੇ। ਜਿਹੜੇ ਸਾਈਨ ਕਰਦਾ ਸੀ ਇੱਥੋਂ ਦਾ ਪਾਣੀ ਜਿਹੜਾ ਠੀਕ ਹੈਗਾ, ਤੇ ਉਹ ਦਵਾ ਦਵ ਵਿਚਾਰਾਂ ਨੂੰ ਪਾਸੇ ਜਾਣਾ ਪਿਆ, ਕਿਉਂਕਿ ਇਹ ਸੱਚ ਵਿਖਾਉਣ ਦੀ ਇੰਨੀ ਹਿੰਮਤ ਨਹੀਂ ਹੈਗੀ। ਇਹ ਸਰਕਾਰ ਦੀਆਂ ਗੁਲਾਮੀਆਂ ਜਿਹੜੀਆਂ ਮੀਡੀਆ ਨੂੰ ਛੱਡ ਦੇਣੀਆਂ ਚਾਹੀਦੀਆਂ। ਫਿਰ ਵੀ ਜਿਹੜਾ ਮੀਡੀਆ ਬਾਕੀ ਬਚਦਾ, ਇਹ ਵੀ ਨਹੀਂ ਹੈ ਕਿ ਬੀਨਾਸ ਨਹੀਂ ਹੋਇਆ, ਪਰ ਮੀਡੀਆ ਨੇ ਜੇ ਆਪਣਾ ਰੋਲ ਸਹੀ ਅਦਾ ਕੀਤਾ ਹੁੰਦਾ, ਉਹ ਕੁਐਸਚਨ ਕੀਤੇ ਹੁੰਦੇ ਜਿਹੜੇ ਅਸੀਂ ਲੋਕ ਉਠਾਉਣੇ ਆ, ਫਿਰ ਇਹ ਹਾਲਾਤ ਨਹੀਂ ਹੋਣੇ ਸੀ। ਇਹ ਉੱਥੇ ਜਾ ਕੇ ਗੱਲਾਂ ਨਹੀਂ ਕਰਦੇ, ਉਹ ਜਿਹੜੀਆਂ ਕਰਨੀਆਂ ਬਣਦੀਆਂ। ਕੈਪਟਨ ਅਮਰਿੰਦਰ ਸਿੰਘ ਨੂੰ ਕਦੇ ਕਿਸੇ ਨੇ ਪੁੱਛਿਆ ਸੀ ਵੀ ਆਹ ਜਿਹੜੀ ਪਾਕਿਸਤਾਨ ਤੋਂ ਜਨਾਨੀ ਲਿਆ ਕੇ ਕੁੱਛੜ ਮਾਰੀ ਹੈ, ਇਹ ਕੌਣ ਹੈ? ਭਗਵੰਤ ਮਾਨ ਨੂੰ ਕਦੇ ਕਿਸੇ ਨੇ ਕੁਐਸਚਨ ਕੀਤਾ? ਫਿਰ ਮੈਂ ਅੱਜ ਕਹਿਣਾ ਨਹੀਂ ਚਾਹੁੰਦਾ ਸੀਗਾ ਨੈਗੇਟਿਵ ਵੀ ਇਹ ਜਿਹੜੇ ਸਮਾਜ ਤੋਂ ਜਿਹੜੀਆਂ
ਉਹ ਗੱਲਾਂ ਤੁਸੀਂ ਕੀਤੀਆਂ ਹੋਈਆਂ ਜਿੱਥੇ ਲੋਕਾਂ ਦੇ ਤੁਹਾਡੇ ਤੇ ਉਂਗਲ ਉੱਠਦੀ ਹੈ, ਉਹਦੇ ਵਾਸਤੇ ਮੀਡੀਆ ਕੁਐਸਚਨ ਕਰਨਾ ਬਣਦਾ। ਸਾਡੇ ਵਰਗੇ ਲੋਕਾਂ ਦਾ ਬਣਦਾ ਨਹੀਂ, ਪਰ ਇਹ ਮੀਡੀਆ ਦਾ ਰੋਲ ਸਾਨੂੰ ਅਦਾ ਕਰਨਾ ਪੈ ਰਿਹਾ। ਇਹ ਜਿਹੜੀ ਬਹੁਤ ਅਫਸੋਸ ਦੀ ਗੱਲ ਹੈ। ਜਦੋਂ ਜਾਗੀਏ ਉਦੋਂ ਸਵੇਰਾ, ਮੀਡੀਆ ਹੁਣ ਵੀ ਜਾਗੇ, ਨਹੀਂ ਤਾਂ ਸਮਾਂ ਜਿਹੜਾ ਆਇਆ ਹੋਇਆ ਇਹ ਜਿਹੜੇ ਮਾੜੇ ਈਵਲ ਫੋਰਸਸ ਹੈ ਇਹਨਾਂ ਦੇ ਉਲਟ ਹੈ। ਨਹੀਂ ਤਾਂ ਇੱਥੇ ਬਾਦਲ ਵਾਲੇ ਨਹੀਂ ਹਰਨੇ ਮਰਨੇ ਸੀ, ਨਹੀਂ ਤਾਂ ਇੱਥੇ ਕੈਪਟਨ ਅਮਰਿੰਦਰ ਹੋਰੀ ਨਹੀਂ ਹਰਨੇ ਮਰਨੇ ਸੀ। ਇਹ ਕੁਦਰਤ ਜਿਹੜੀ ਹੈਗੀ ਹੈ, ਇਹ ਧਰਨੇ ਜੇ ਜਿੱਤਨੇ ਸੌਖੇ ਨਹੀਂ ਸੀਗੇ। ਇਹ ਪ੍ਰਮਾਤਮਾ ਜਿਹੜਾ ਹੈਗਾ ਚੰਗਿਆਈ ਦੇ ਨਾਲ ਚੱਲ ਰਿਹਾ। ਇਸ ਟਾਈਮ ਜਿਹੜੇ ਲੋਕ ਉੱਠ ਕੇ ਚੰਗਿਆਈ ਦੇ ਨਾਲ ਤੁਰਨਗੇ, ਪ੍ਰਮਾਤਮਾ ਉਹਨਾਂ ਦੇ ਨਾਲ ਹੋਊਗਾ। ਆਹ ਤੁਹਾਡੀ ਜਿੱਤ ਉਸ ਗੱਲ ਦਾ ਸਬੂਤ ਹੈ। ਬਹੁਤ ਬਹੁਤ ਧੰਨਵਾਦ। ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਅੱਜ ਅਸੀਂ ਫੇਰ ਇੱਕ ਖਾਸ ਤੇ ਵਿਸ਼ੇਸ਼ ਮੁਲਾਕਾਤ ਦੇ ਤਹਿਤ ਤੁਹਾਡੇ ਨਾਲ ਮੁਲਾਕਾਤ ਕਰਵਾ ਰਹੇ ਹਾਂ ਬਾਬਾ ਰਾਜਾ ਰਾਜ ਸਿੰਘ ਦੀ। ਤਾਂ ਅਸੀਂ तमाम ਉਹਨਾਂ ਮੁੱਦਿਆਂ ਦੇ ਉੱਪਰ ਗੱਲ ਕਰਾਂਗੇ ਜਿਹੜੇ ਸਿੱਖ ਪੰਥ ਦੇ ਲਈ ਹਮੇਸ਼ਾ ਚੱਲਦੇ ਰਹਿੰਦੇ ਨੇ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਵਾਲ ਹੀ ਉੱਥੋਂ ਸ਼ੁਰੂ ਕਰੀਏ ਕਿ ਪੰਜਾਬ ਨੂੰ ਕਿੱਥੇ ਖੜਾ ਦੇਖਦੇ ਹੋ? ਪੰਜਾਬ ਦੀ ਰਾਜਨੀਤੀ ਕੀ ਕਹਿੰਦੀ ਹੈ ਅਕਸਰ? ਦੇਖੋ, ਅੱਜ ਪੰਜਾਬ ਦੇ ਵਿੱਚ ਜਿਹੜੇ ਥਾਂ ਪਰ ਥਾਂ ਧਰਨੇ ਪ੍ਰੋਟੈਸਟ ਹੋ ਰਹੇ ਨੇ, ਮੋਰਚੇ ਲੱਗ ਰਹੇ ਨੇ, ਲੋਕ ਆਪਣਾ ਹੱਕ ਮੰਗ ਰਹੇ ਨੇ, ਸਰਕਾਰਾਂ ਕੰਨੀ ਕਰਤੂਤ ਆਉਂਦੀਆਂ ਨੇ। ਅੱਜ ਅਸੀਂ ਵਿਸ਼ੇਸ਼ ਤੌਰ ਤੇ ਜਿਹੜਾ ਜਿਹੜੀ ਫੈਕਟਰੀ ਆ ਉੱਥੇ ਪਹੁੰਚੇ, ਸਮੂਲੀਅਤ ਕੀਤੀ ਸੀ। ਅਸੀਂ ਪਹਿਲਾਂ ਤੋਂ ਹੀ ਸਾਰੇ ਜਿੱਥੇ ਵੀ ਮੋਰਚੇ ਲੱਗਦੇ ਨੇ, ਧਰਨੇ ਲੱਗਦੇ ਨੇ, ਅਸੀਂ ਹਾਜ਼ਰ ਹੁੰਦੇ ਹਾਂ। ਚਾਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀ ਦਾ ਬਰਗਾੜੀ ਦਾ ਮੋਰਚਾ ਹੋਵੇ, 328 ਸਰੂਪਾਂ ਦਾ ਮੋਰਚਾ ਅੰਮ੍ਰਿਤਸਰ ਹੋਵੇ, ਕਿਸਾਨੀ ਮੋਰਚਾ ਦਿੱਲੀ ਹੋਵੇ, ਹੋਰ ਵੀ ਖਾਲਸਾ ਵਹੀਰ ਹੋਵੇ, ਕੋਈ ਵੀ ਹੋਵੇ, ਜਿੱਥੇ ਵੀ ਪੰਥ ਦੀ, ਗੁਰੂ ਗ੍ਰੰਥ ਦੀ, ਕਿਸਾਨੀ ਦੀ, ਜ਼ਬਾਨੀ ਦੀ ਗੱਲ ਆਉਂਦੀ ਆ, ਉੱਥੇ ਅਸੀਂ ਹਮੇਸ਼ਾ ਡਟ ਜਾਇਆ ਕਰਦੇ ਹਾਂ। ਅੱਜ ਵੀ ਇਸ ਮੋਰਚੇ ਦੇ ਵਿੱਚ ਆਏ ਆ, ਸਮੂਲੀਅਤ ਕੀਤੀ ਹੈ। ਪਹਿਲਾਂ ਵੀ ਹਾਜ਼ਰੀਆਂ ਲਗਵਾਉਂਦੇ ਰਹੇ ਸਿੰਘ ਸਾਹਿਬ ਬਾਬਾ ਚੜ੍ਹਤ ਸਿੰਘ ਦਲ ਪੰਥ ਦੇ ਮੁਖੀ, ਉਹ ਵੀ ਆ ਕੇ ਗਏ ਜਦੋਂ ਸਰਕਾਰ ਨੇ ਜ਼ੁਲਮ ਕਰਿਆ, ਤੇ ਪਹਿਲਾਂ ਵੀ ਆ ਕੇ ਗਏ, ਤੇ ਅੱਜ ਵੀ ਇੱਥੇ ਆਏ ਆ ਕਿ ਅੱਜ ਖੁਸ਼ੀ ਦੀ ਖਬਰ ਮਿਲੀ ਆ ਕਿ ਸਰਕਾਰ ਨੇ ਇਸ ਫੈਕਟਰੀ ਨੂੰ ਬੰਦ ਕਰਨ ਦਾ ਐਲਾਨ ਕਰਤਾ। ਅਸੀਂ ਸਰਕਾਰ ਦਾ ਵੀ ਧੰਨਵਾਦ ਕਰਦੇ, ਦੇਰ ਆਏ ਦਰੁਸਤ ਆਏ। ਇਹ ਸਾਡਾ ਜਿਹੜਾ ਏਕੇ ਦੇ ਨਾਲ ਇਹ ਜਿਹੜਾ ਮੋਰਚਾ ਜਿੱਤਿਆ ਗਿਆ, ਕਿਸਾਨਾਂ ਦੀ, ਕਿਸਾਨ ਜਥੇਬੰਦੀਆਂ ਦੀ, ਲੋਕਾਂ ਦੀ, ਪੰਥਕ ਜਥੇਬੰਦੀਆਂ ਦੀ, ਪੰਥਕ ਆਗੂਆਂ ਦੇ ਜਿਹੜੇ ਸਿਰ ਜੋੜ ਕੇ ਇੱਥੇ ਬੈਠੇ, ਇਹ ਤਾਂ ਹੀ ਮੋਰਚਾ ਫਤਿਹ ਹੋਇਆ ਨਾ। ਅੱਜ ਹੋਰ ਵੀ ਪੰਜਾਬ ਦੇ ਵਿੱਚ ਬਹੁਤ ਮਸਲੇ ਜਿਹੜੇ ਹੱਲ ਕਰਨ ਵਾਲੇ ਨੇ, ਸਰਕਾਰ ਨੂੰ ਉਹਨਾਂ ਵੱਲ ਧਿਆਨ ਦੇਣਾ ਚਾਹੀਦਾ। ਬਾਈਬਲ ਕਲਾਂ ਦਾ ਮੋਰਚਾ, ਉਹ ਵੀ ਸੰਧਮਾ ਸਾਹਿਬ ਕਹਿ ਗਏ ਸੀ ਕਿ 1.5 ਮਹੀਨੇ ਦੇ ਅੰਦਰ ਅੰਦਰ ਅਸੀਂ ਹੱਲ ਕਰ ਦਾਂਗੇ। ਅੱਜ 3 ਮਹੀਨੇ ਹੋਣ ਵਾਲੇ ਨੇ, ਉਹਨਾਂ 'ਤੇ ਕੋਈ ਗੌਰ ਨਹੀਂ ਕਰ ਰਹੀ ਸਰਕਾਰ। ਜੇ ਆਮ ਪਾਰਟੀ, ਆਮ ਲੋਕਾਂ ਦੀ ਸਰਕਾਰ ਆ, ਫਿਰ ਪਹਿਲ ਦੇ ਆਧਾਰ 'ਤੇ ਮਸਲੇ ਕਿਉਂ ਨਹੀਂ ਹੱਲ ਕੀਤੇ ਜਾਂਦੇ? ਕਿ ਇਹ ਵੀ ਸੈਂਟਰ ਸਰਕਾਰ ਤੋਂ ਉਹਨਾਂ ਦੀਆਂ ਜੇ ਉਹ ਹੁਕਮ ਕਰਦੇ ਨੇ ਉਹੀ ਇਹ ਕਰਦੇ ਨੇ। ਲੋਕਾਂ ਦੇ ਏਕੇ ਅੱਗੇ ਸਰਕਾਰ ਨੂੰ ਹਮੇਸ਼ਾ ਹੀ ਝੁਕਣਾ ਪੈਂਦਾ। ਤੇ ਹੁਣ ਜਿਹੜਾ ਕੌਮੀ ਮੋਰਚਾ ਚੰਡੀਗੜ੍ਹ ਦੇ ਵਿੱਚ ਲੱਗਿਆ, ਸਾਨੂੰ ਸਾਰੀਆਂ ਨੂੰ, ਜਥੇਬੰਦੀਆਂ ਨੂੰ, ਚਾਹੇ ਉਹ ਕਿਸਾਨ ਜਥੇਬੰਦੀਆਂ ਨੇ, ਪੰਥਕ ਜਥੇਬੰਦੀ ਨੂੰ ਉੱਧਰਲਾ ਰੁੱਖ ਕਰਨਾ ਚਾਹੀਦਾ। ਜਿਹੜੇ ਸਾਡੇ ਬੰਦੀ ਸਿੰਘ ਨੇ ਉਹ ਵੀ ਇਸੇ ਤਰ੍ਹਾਂ ਏਕਤਾ ਦੇ ਨਾਲ ਬਾਹਰ ਆਉਣੇ ਨੇ, ਏਕਤਾ ਬਣਾ ਕੇ ਉੱਥੇ ਸੰਜਮ ਦੇ ਨਾਲ ਬੈਠਣਾ ਚਾਹੀਦਾ, ਦ੍ਰਿੜ ਵਿਸ਼ਵਾਸ ਦੇ ਨਾਲ ਬੈਠਣਾ ਚਾਹੀਦਾ, ਤਾਂ ਹੀ ਉਹ ਮੋਰਚੇ ਸਾਰੇ ਹੱਲ ਹੋਣਗੇ। ਤੇ ਪਰ ਅੱਜ ਪੰਜਾਬ ਦੇ ਵਿੱਚ ਜਿਹੜੇ ਸਰਕਾਰ ਹੱਕ ਨਹੀਂ ਦੇ ਰਹੇ, ਉਹ ਹਰ ਪਾਸੇ ਖਲਬਲੀ ਮੱਚੀ ਹੋਈ ਆ। ਚਾਹੇ ਲਥੀਪੁਰੇ ਦਾ ਕਾਂਡ ਹੋਵੇ, ਦੇਖੋ ਸਰਕਾਰ ਨੇ ਉੱਥੇ ਵੀ ਜਿਹੜੇ ਆਪਣੇ 75 ਸਾਲਾਂ ਤੋਂ ਬੈਠੇ ਸੀ ਲੋਕ, ਉਹਨਾਂ ਦੇ ਘਰ ਢਾਹ ਤੇ ਬਗੈਰ ਮਤਲਬ ਤੋਂ, ਉਹਨਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਨੇ। ਜੇ ਸਰਕਾਰਾਂ ਮਸਲੇ ਹੱਲ ਨਹੀਂ ਕਰਦੀਆਂ, ਫਿਰ ਜਿਵੇਂ ਦੂਜੇ ਗਏ ਨੇ, ਬਾਦਲ ਕੇ ਗਏ ਨੇ, ਕੈਪਟਨ ਕੇ ਗਏ ਨੇ, ਗਾਹਾਂ ਆਉਣ ਵਾਲਾ ਸਮਾਂ ਫਿਰ ਲੋਕ ਇਹਨਾਂ ਨੂੰ ਵੀ ਚੱਲਦਾ ਕਰ ਦੇਣਗੇ। ਜੀ, ਤੁਸੀਂ ਕਿਹਾ ਕਿ ਜਿਵੇਂ ਦੂਜੇ ਗਏ ਨੇ, ਬਾਦਲ ਕੇ ਗਏ ਨੇ, ਕੈਪਟਨ ਕੇ ਗਏ ਨੇ, ਇਹਨਾਂ ਨੂੰ ਵੀ ਲੋਕ ਚੱਲਦਾ ਕਰ ਦੇਣਗੇ। ਪਰ ਸਰਕਾਰ ਕਹਿੰਦੀ ਹੈ ਕਿ ਅਸੀਂ ਆਮ ਲੋਕਾਂ ਦੇ ਘਰਾਂ 'ਚੋਂ ਉੱਠੇ ਹਾਂ ਤੇ ਆਮ ਲੋਕਾਂ ਵਾਂਗ ਜੀਵਾਂਗੇ ਤੇ ਆਮ ਲੋਕਾਂ ਵਾਂਗ ਹੀ ਕੰਮ ਕਰਾਂਗੇ। ਭਗਵੰਤ ਮਾਨ ਦੇ ਅਜਿਹੇ ਬਿਆਨ ਆਉਂਦੇ ਨੇ ਅਕਸਰ ਹੀ। ਦੇਖੋ, ਭਗਵੰਤ ਮਾਨ ਜਦੋਂ ਪਹਿਲਾਂ ਸੀਗਾ ਸਰਕਾਰ ਬਣਨ ਤੋਂ, ਉਹ ਤਾਂ ਆਮ ਸੀ। ਧਰਨਿਆਂ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਬੇਅਦਬੀਆਂ ਦੇ ਵਿੱਚ ਵੀ ਗਿਆ ਉਹ, ਤੇ ਆਮ ਲੋਕਾਂ ਦੇ ਵਿੱਚ ਵੀ ਬਹਿੰਦਾ ਰਿਹਾ ਵੀ ਅਸੀਂ ਤੁਹਾਡੇ ਘਰਾਂ ਦੇ ਵਿੱਚੋਂ ਆਮ ਆ। ਪਰ ਜਿਸ ਦਿਨ ਦਾ ਮੁੱਖ ਮੰਤਰੀ ਬਣ ਗਿਆ, ਹੁਣ ਉਹ ਆਮ ਨਹੀਂ ਰਿਹਾ, ਖਾਸ ਬਣ ਗਿਆ। ਹੁਣ ਪਹਿਲਾਂ ਉਹ ਦੂਜੇ ਮੁੱਖ ਮੰਤਰੀਆਂ, ਦੂਜੀਆਂ ਸਰਕਾਰਾਂ ਦੇ ਉੱਤੇ ਆਪਣੇ ਤਵਾ ਲਾਉਂਦਾ ਸੀਗਾ, ਉਹਨਾਂ 'ਤੇ ਟਿੱਪਣੀਆਂ ਕਰਦਾ ਹੁੰਦਾ ਸੀ ਵੀ ਇੰਨੀ ਪੁਲਿਸ ਲੈ ਕੇ, ਫੋਰਸ ਲੈ ਕੇ ਚੱਲਦੇ ਨੇ, ਇਹਨਾਂ ਦੇ ਘਰ ਵਾਲੀਆਂ ਕੋਲੇ ਫੋਰਸ ਹੈ, ਇਹਨਾਂ ਦੇ ਬੱਚਿਆਂ ਕੋਲੇ ਫੋਰਸ ਆ, ਤੇ ਇਹਨਾਂ ਦੇ ਪਰਿਵਾਰਾਂ ਕੋਲੇ ਫੋਰਸ ਆ, ਇਹਨਾਂ ਨੂੰ ਕੀ ਖਤਰਾ। ਹੁਣ ਉਸੇ ਗੱਲ ਨੂੰ ਆਪ ਫੋਲੋ ਕਰ ਰਿਹਾ, ਉਹਨਾਂ ਨੂੰ ਇਹ ਆਪ ਜਿਹੜਾ ਕੁਛ ਪਹਿਲੇ ਮੁੱਖ ਮੰਤਰੀ ਕਰਦੇ ਰਹੇ ਨੇ, ਪਹਿਲੀਆਂ ਸਰਕਾਰ, ਉਹੀ ਕੁਛ ਆਪ ਕਰਨ ਲੱਗ ਗਿਆ। ਆਪ ਡਰਦਾ ਨਹੀਂ ਜਾਂਦਾ, 500 ਬੰਦਾ ਸਿਕਿਉਰਿਟੀ ਦਾ ਆਪ ਰੱਖ ਰਿਹਾ। ਕੀ ਖਤਰਾ ਇਹਨਾਂ ਲੋਕਾਂ 'ਚੋਂ ਹੋ ਗਿਆ, ਇਹਨਾਂ ਤੋਂ ਖਤਰਾ ਮਹਿਸੂਸ ਹੋਣ ਲੱਗਾ ਉਹਨੂੰ।
ਉਹ ਹੁਣ ਆਮ ਨਹੀਂ ਰਿਹਾ, ਉਹ ਖਾਸ ਬਣ ਗਿਆ। ਇਸ ਕਰਕੇ ਮੇਰੀ ਅਪੀਲ ਆ ਭਗਵੰਤ ਮਾਨ ਨੂੰ ਵੀ ਉਹ ਤੂੰ ਆਮ ਖਾਸ ਤੋਂ ਆਮ ਬਣ। ਜੇ ਤੈਨੂੰ ਲੋਕਾਂ ਨੇ ਬਣਾਇਆ, 92 ਬੰਦੇ ਜਿੱਤਿਆਏ ਨੇ, ਕਾਹਦੀ ਖਾਤਰ ਜਿੱਤਿਆ ਨੇ? ਵੀ ਸਾਡੇ ਕੰਮ ਕਰਨਗੇ। ਤੁਸੀਂ ਤਾਂ ਜਮੀ ਪਾਣੀ 'ਚ ਬਹਿ ਗਏ। ਪਹਿਲੇ ਦੇ ਆਧਾਰ ਤੇ ਭਗਵੰਤ ਮਾਨ ਨੂੰ ਲੋਕਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਨੇ। ਆਮ ਪਗਬਲ ਦੇ ਵਿੱਚ ਆਉਣਾ ਚਾਹੀਦਾ, ਕੋਈ ਡਰਨਾ ਨਹੀਂ ਚਾਹੀਦਾ, ਕਿਉਂਕਿ ਇੱਥੋਂ ਹੀ ਚੁਣ ਕੇ ਇਹਨਾਂ ਨੇ ਭੇਜਿਆ। ਜੇ ਨਹੀਂ ਆਊਗਾ, ਨਹੀਂ ਗੱਲ ਸੁਣੂਗਾ, ਫਿਰ ਲੋਕ ਤਿਆਰ ਬੈਠੇ ਨੇ ਇਹਨੂੰ ਚੱਲਦਾ ਕਰਨ ਨੂੰ। ਜੇ ਅਸੀਂ ਗੱਲ ਕਰੀਏ ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਦੇ ਨਾਲ ਤੁਸੀਂ ਰਹੇ ਹੋ। ਭਾਈ ਸਾਹਿਬ, ਭਾਈ ਅਮਰਤਪਾਲ ਸਿੰਘ ਨੌਜਵਾਨੀ ਨੂੰ ਸਿੱਧੇ ਰਸਤੇ ਤੇ ਪਾ ਰਹੇ ਨੇ, ਅੰਮ੍ਰਿਤ ਛਕਾ ਰਹੇ ਨੇ, ਪਰ ਉੱਥੇ ਸ਼੍ਰੋਮਣੀ ਕਮੇਟੀ ਨੂੰ ਆਜ਼ਾਦ ਕਰਾਉਣ ਦੀਆਂ ਵੀ ਗੱਲਾਂ ਕਰ ਰਹੇ ਨੇ। ਤੁਸੀਂ ਕੀ ਮੰਨਦੇ ਹੋ? ਦੇਖੋ, ਉਹ ਬਹੁਤ ਧੰਨਵਾਦ ਆ ਭਾਈ ਸਾਹਿਬ ਦਾ, ਜਿਹੜਾ ਪੰਜਾਬ ਦੇ ਵਿੱਚ ਆ ਕੇ ਜਿੱਦਣ ਦੇ ਉਹ ਆਏ ਨੇ ਉਦਣ ਦੇ ਹਜ਼ਾਰਾਂ ਨੌਜਵਾਨ ਜਿਹੜੇ ਨਸ਼ੇ ਦੇ ਵਿੱਚ ਬਿਲਕੁਲ ਗਲਤਾਨ ਸੀ, ਉਹ ਇੱਕਦਮ ਉਹਨਾਂ ਦਾ ਜੀਵਨ ਬਦਲ ਗਿਆ। ਉਹ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਗਏ। ਦੇਖੋ ਕਿੱਡਾ ਵੱਡਾ ਹਲਾਰਾ। ਜਿਹੜਾ ਕੰਮ ਸਰਕਾਰਾਂ ਦਾ ਸੀ, ਸਰਕਾਰਾਂ ਹਿੱਕ ਥਾਪੜਦੀਆਂ ਨੇ ਵੀ ਅਸੀਂ ਨਸ਼ੇ ਬੰਦ ਕਰਾ ਦਿਆਂਗੇ, ਉਹਨਾਂ ਦਾ ਨਸ਼ੇ ਬਿਲਕੁਲ ਨਹੀਂ ਬੰਦ ਹੋਏ। ਉਸੇ ਤਰ੍ਹਾਂ ਸਰੇਆਮ ਪੰਜਾਬ ਦੇ ਵਿੱਚ ਨਸ਼ਾ ਵਿਕ ਰਿਹਾ। ਭਾਈ ਅਮਰਤਪਾਲ ਸਿੰਘ ਨੇ ਆ ਕੇ ਇੱਕ ਮੁਹਿੰਮ ਚਲਾਤੀ ਭਾਈ ਗੁਰਭਾਈ ਦੀ। ਉਹਦੇ ਤਹਿਤ ਜਿਹੜੇ ਨੌਜਵਾਨ ਨੇ ਇੱਕ ਬੋਲ 'ਤੇ ਆਪਣਾ ਨਸ਼ਾ ਛੱਡ ਕੇ ਖਾਲਸਾ ਵਹੀਰ ਦੇ ਵਿੱਚ ਸ਼ਾਮਲ ਹੋਏ ਰਹੇ ਨੇ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਰਹੇ ਨੇ। ਕਈ ਤੁਸੀਂ ਦੇਖੇ ਹੀ ਆ, ਕਿੰਨੇ ਮਾਵਾਂ ਦੇ ਪੁੱਤ ਬਚ ਗਏ। ਉਹ ਤਾਂ ਅਸੀਂ ਦਿੰਦੇ ਹੀ ਨੇ ਨਾ, ਅਤੇ ਅਸੀਂ ਕਹਿੰਦੇ ਹਾਂ ਬਹੁਤ ਚੰਗੀ ਗੱਲ ਆ। ਅਤੇ ਇਹੋ ਜਿਹੇ ਹੋਰ ਵੀ ਜਿਹੜੀ ਨੌਜਵਾਨੀ ਆ ਉਹ ਨਸ਼ਾ ਛੱਡ ਕੇ ਖਾਲਸਾ ਪੰਥ ਦੇ ਵਿੱਚ ਸ਼ਾਮਲ ਹੋਵੇ, ਆਪਣੇ ਜੀਵਨ ਨੂੰ ਚੰਗੇ ਤਰੀਕੇ ਨਾਲ ਜਿਉਵੇਂ, ਅਤੇ ਭਾਈ ਅਮਰਤਪਾਲ ਸਿੰਘ ਵਰਗੇ ਹੋਰ ਵੀ ਸਾਡੇ ਯੋਧੇ ਆਉਣ ਪੰਜਾਬ ਨੂੰ ਵਿਸਰਾਉਣ ਵਾਸਤੇ। ਤੁਸੀਂ ਅਮਰਤਪਾਲ ਸਿੰਘ ਦੀ ਗੱਲ ਕਰੀਏ, ਅਮਰਤਪਾਲ ਸਿੰਘ SGPC ਦੀ ਵੀ ਗੱਲ ਕਰਦੇ ਨੇ ਕਿ ਉਹਨੂੰ ਆਜ਼ਾਦ ਕਰਾਉਣਾ ਚਾਹੀਦਾ, ਪਰ ਅਸੀਂ ਫਰੰਟ ਦੇ ਉੱਪਰ ਨਹੀਂ ਆਉਣਾ ਚਾਹੁੰਦੇ। ਤੁਹਾਨੂੰ ਕੀ ਲੱਗਦਾ ਕਿ ਜਿਹੜੀ ਪੰਜਾਬ ਦੀ ਪੰਥਕ ਧਿਰ ਆ ਉਸ ਨੂੰ ਕੋਈ ਫਰੰਟ ਤਿਆਰ ਕਰਨਾ ਚਾਹੀਦਾ? ਜ਼ਰੂਰ, ਫਰੰਟ ਸਭ ਤਿਆਰ ਨੇ। ਗੱਲ ਤਾਂ ਇਹ ਆ ਵੀ ਜੇ ਸੈਂਟਰ ਸਰਕਾਰ SGPC ਨੇ ਚੋਣਾਂ ਕਰਾਊ, ਗੱਲ ਤਾਂ ਫਿਰ ਬਣਨੀ ਆ ਨਾ, ਫਿਰ ਇਲੈਕਸ਼ਨ ਲੜਿਆ ਜਾਊਗਾ। ਤਿਆਰ ਪਰ ਬੈਠੇ ਹਾਂ ਅਸੀਂ, ਸਾਰੀਆਂ ਪੰਥਕ ਜਥੇਬੰਦੀਆਂ ਤਿਆਰ ਪਰ ਬੈਠੀਆਂ ਨੇ। 12 ਸਾਲ ਹੋ ਗਏ ਆ, ਇਲੈਕਸ਼ਨ ਨਹੀਂ ਹੋ ਰਹੇ। ਕਿਉਂ? ਬਾਦਲ ਧੜਾ ਕਾਬਜ ਆ, ਇਹ RSS ਦੇ ਬੰਦੇ ਨੇ ਸਾਰੇ, ਮੋਦੀ ਨਾਲ ਗੰਢ ਤੋਪਾ ਉਹਨਾਂ ਨੂੰ ਕਹਿ ਦਿੰਦੇ ਨੇ। ਸਾਲ ਬਾਅਦ ਆਪਦਾ ਪ੍ਰਧਾਨ ਬਦਲ ਦਿੰਦੇ ਨੇ ਆਪਦੀ ਮਰਜ਼ੀ ਨਾਲ, ਸਾਰਾ ਕੁਛ ਆਪ ਹੀ ਕਰੀ ਜਾਂਦੇ ਨੇ। ਜੇ ਇਲੈਕਸ਼ਨ ਨਹੀਂ ਹੋਣ ਦਿੰਦੇ, ਬਾਦਲ ਨਹੀਂ ਹੋਣ ਦਿੰਦਾ ਇਲੈਕਸ਼ਨ। ਬਾਦਲ ਆ ਕੇ ਤੁਸੀਂ ਬਿਆਨ ਸੁਣਿਆ ਵੀ ਇਲੈਕਸ਼ਨ ਹੋਵੇ? ਉਹਨੂੰ ਪਤਾ ਵੀ ਜੇ ਇਲੈਕਸ਼ਨ ਹੋ ਗਈ ਅਸੀਂ ਇੱਥੇ ਰਹਿਣਾ ਕਿਉਂ ਨਹੀਂ। ਜਿਸ ਤਰ੍ਹਾਂ ਪੰਜਾਬ ਦੇ ਲੋਕਾਂ ਨੇ ਰਾਜਨੀਤੀ ਦੇ ਵਿੱਚੋਂ ਇਹਨਾਂ ਨੂੰ ਬਿਲਕੁਲ ਸਾਫ਼ ਕਰਤਾ, ਇਸੇ ਤਰ੍ਹਾਂ ਗੁਰੂ ਘਰਾਂ ਦੇ ਵਿੱਚੋਂ ਵੀ ਜਿਹੜੇ ਪੰਥਕ ਨੁਮਾਇੰਦੇ ਨੇ, ਸਿੱਖ ਨੇ, ਉਹ ਇਹਨਾਂ ਨੂੰ ਚੱਲਦਾ ਕਰਨ ਨੂੰ ਤਿਆਰ ਬੈਠੇ ਨੇ। ਇਲੈਕਸ਼ਨ ਹੋਵੇ ਸਹੀ। ਅਤੇ ਭਾਈ ਸਾਹਿਬ ਜੇ ਇਲੈਕਸ਼ਨ ਦਾ ਐਲਾਨ ਹੁੰਦਾ, ਭਾਈ ਅਮਰਤਪਾਲ ਸਿੰਘ ਨੂੰ ਇਹ ਤਹਈਆ ਕਰਨਾ ਚਾਹੀਦਾ। ਜਿੰਨੇ ਵੀ ਪੰਥਕ ਜਥੇਬੰਦੀਆਂ ਨੇ, ਧੜੇਬੰਦੀਆਂ ਨੇ, ਜਿਸ ਤਰ੍ਹਾਂ ਪਾਰਟੀਆਂ ਨੇ, ਉਹਨਾਂ ਨੂੰ ਸਾਰਿਆਂ ਨੂੰ ਏਕਤਾ ਦੇ ਵਿੱਚ ਲਿਆ ਕੇ ਬਾਦਲ ਦੇ ਖਿਲਾਫ ਇੱਕ ਪਲੇਟਫਾਰਮ ਕਰਕੇ ਸਾਂਝਾ ਮੋਰਚਾ ਬਣਾ ਕੇ ਉਹ ਸਾਰੇ ਮੈਦਾਨ ਦੇ ਵਿੱਚ ਉਤਾਰਨੇ ਚਾਹੀਦੇ ਤਾਂ ਕਿ ਅਸੀਂ ਬਾਦਲ ਨੂੰ ਸ਼ਿਕਸਤ ਦੇ ਸਕੀਏ। ਪਿਛਲੇ ਦਿਨੀ ਅਸੀਂ ਕੁੱਕੀ ਗਿੱਲ ਦੀ ਇੰਟਰਵਿਊ ਸੁਣਦੇ ਹਾਂ, ਜਿਹੜੇ ਕਿ ਸੰਘਰਸ਼ ਦੇ ਕਾਫੀ ਵੱਡੇ ਯੋਧੇ ਨੇ, ਜਿਨ੍ਹਾਂ ਨੇ ਸੰਘਰਸ਼ ਲੜਿਆ, ਅਜਿਹਾ ਸੰਘਰਸ਼ ਲੜਿਆ ਕਿ ਜਿਹੜਾ ਦੁਨੀਆ ਭਰ ਤੱਕ ਯਾਦ ਰਹੂਗਾ। ਪਰ ਉਹਨਾਂ ਵੱਲੋਂ ਵੀ ਕਾਫੀ ਬਿਆਨਬਾਜ਼ੀਆਂ ਕੀਤੀਆਂ ਜਾ ਰਹੀਆਂ ਨੇ, ਕੁੱਕੀ ਗਿੱਲ ਦੇ ਵੱਲੋਂ ਵੀ। ਕਾਹਦੀਆਂ? ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹ ਲੋਕ ਕੀ ਗੱਲਾਂ ਕਰਦੇ ਨੇ ਜਿਨ੍ਹਾਂ ਦਾ ਕੋਈ ਇਤਿਹਾਸ ਹੀ ਨਹੀਂ। ਸਾਡਾ ਤਾਂ ਇਤਿਹਾਸ ਸਾਡੀ ਪਿੱਠ 'ਤੇ ਖੜ੍ਹਾ ਹੈਗਾ। ਦੇਖੋ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਨੇ ਉਹਨਾਂ ਨੂੰ ਸਾਰਾ ਜੱਗ ਜਾਣਦਾ, ਅਤੇ ਜਿਹੜੇ ਕਰ ਰਹੇ ਨੇ ਉਹ ਵੀ ਲੋਕਾਂ ਦੇ ਸਾਹਮਣੇ ਨੇ। ਪਹਿਲਾਂ ਤਾਂ ਗੱਲਾਂ ਸੁਣਦੇ ਹੁੰਦੇ ਸੀ, ਹੁਣ ਤਾਂ ਮੀਡੀਆ ਆ ਗਿਆ, ਹਰੇਕ ਦੇ ਵੀ ਕਿਹੜਾ ਕੀ ਕਰ ਰਿਹਾ ਸਾਹਮਣੇ ਸਾਰਾ ਕੁਛ ਆ ਜਾਂਦਾ, ਬਾਇਓਡਾਟਾ। ਅਤੇ ਚੰਗਾ, ਮੈਂ ਕਹਿੰਦਾ ਵੀ ਸਾਰਿਆਂ ਨੂੰ ਪੰਜਾਬ ਨੂੰ ਬਚਾਉਣ ਵਾਸਤੇ, ਨੌਜਵਾਨੀ ਕਿਸਾਨੀ ਨੂੰ ਬਚਾਉਣ ਵਾਸਤੇ ਸਾਨੂੰ ਹੰਭਲੇ ਮਾਰਨੇ ਚਾਹੀਦੇ ਨੇ, ਏਕਤਾ ਦੇ ਵਿੱਚ ਆਉਣਾ ਚਾਹੀਦਾ। ਜਿਹੜੇ ਪੰਥਦਰਦੀ ਲੋਕ ਨੇ, ਉਹਨਾਂ ਨੂੰ ਪੰਜਾਬ ਦੇ ਰਖਵਾਲੇ ਨੇ, ਉਹਨਾਂ ਨੂੰ ਸਾਰਿਆਂ ਨੂੰ ਇੱਕ ਮੰਚ 'ਤੇ ਇਕੱਤਰ ਹੋਣਾ ਚਾਹੀਦਾ, ਤਾਂ ਕਿ ਜਿਹੜੇ ਸਾਡੇ ਪੰਜਾਬ ਵਿਰੋਧੀ ਆਪਣੇ ਸਰਕਾਰਾਂ ਨੇ ਜਾਂ ਹੋਰ ਏਜੰਸੀਆਂ ਨੇ, ਅਸੀਂ ਉਹਨਾਂ ਨੂੰ ਭਾਜ ਦੇ ਸਕੀਏ। ਪੰਜਾਬ ਨੂੰ ਬਚਾਉਣ ਵਾਸਤੇ ਸਾਨੂੰ ਇੱਕ ਮੰਚ 'ਤੇ ਇਕੱਤਰ ਹੋਣਾ ਹੀ ਪੈਣਾ, ਚਾਹੇ ਉਹ ਪੰਥਕ ਜਥੇਬੰਦੀ ਨੇ, ਚਾਹੇ ਕਿਸਾਨ ਆਗੂ ਨੇ। ਸਾਰਿਆਂ ਨੂੰ ਜਿਹੜੇ ਪੰਥ ਦੇ ਦਰਦ ਨੂੰ ਮਹਿਸੂਸ ਕਰਦੇ ਨੇ ਉਹ ਏਕੇ ਦੇ ਵਿੱਚ ਆਉਣ, ਫੇਰ ਪੰਜਾਬ ਬਚ ਸਕਦਾ। ਤੁਸੀਂ ਇੱਕ ਸਵਾਲ ਹੋਰ ਆ ਜਿਹੜਾ ਕਿ ਸਿੱਖ ਦੀ ਪਰਿਭਾਸ਼ਾ ਕੀ ਆ, ਸਿੱਖ ਨੂੰ ਕੀ ਮੰਨਿਆ ਜਾਵੇ? ਕਿਉਂਕਿ ਸਿੱਖ ਨੂੰ ਕਾਫੀ ਲੋਕ ਡਿਫੈਂਡ ਕਰਦੇ ਰਹਿੰਦੇ ਨੇ। ਜੇਕਰ ਅਸੀਂ ਕਈ ਆਗੂਆਂ ਦੇ ਮੂੰਹੋਂ ਇਹ ਸੁਣਿਆ ਕਿ ਸਿੱਖ ਬਾਗੀ ਨੇ, ਅਤੇ ਕਈ ਆਗੂ ਕਹਿੰਦੇ ਨੇ ਸਿੱਖ ਜਾਂ ਬਾਦਸ਼ਾਹ ਨੇ, ਅਤੇ ਜਾਂ ਫਿਰ ਬਾਗੀ ਨੇ, ਅਤੇ ਕਈ ਆਗੂ ਇਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਸਿੱਖ ਗੁਲਾਮ ਆ। ਤੁਸੀਂ ਕੀ ਮੰਨਦੇ ਹੋ? ਦੇਖੋ, ਜਿਹੜਾ ਸਿੱਖ ਆ ਉਹ ਬਾਗੀ ਆ,
ਜਾਂ ਬਾਦਸ਼ਾਹ। ਬਾਗੀ ਦਾ ਮਤਲਬ ਇਹ ਉਹੀ ਬਾਗੀ ਹੁੰਦਾ ਜਿਹੜਾ ਆਪਦੇ ਆਪ ਨੂੰ ਗੁਲਾਮ ਮਹਿਸੂਸ ਕਰੇ। ਅੱਜ ਜੇ ਸਰਕਾਰਾਂ ਤੋਂ ਸਿੱਖ ਗੁਲਾਮੀ ਮਹਿਸੂਸ ਕਰਦੇ ਨੇ ਫਿਰ ਉਹ ਬਾਗੀ ਹੋ ਜਾਂਦੇ। ਜਦੋਂ ਹੱਕ ਮੰਗਦੇ ਨੇ ਉਹਨਾਂ ਨੂੰ ਬਾਗੀ ਕਿਹਾ ਜਾਂਦਾ। ਤੇ ਬਾਦਸ਼ਾਹ ਅਸੀਂ ਤਾਂ ਮੰਨਦੇ ਹਾਂ ਵੀ ਜਿੱਥੇ ਮਰਜ਼ੀ ਵਿਚਰੀ, ਸਾਨੂੰ ਕੋਈ ਰੋਕ ਟੋਕ ਵਾਲਾ ਹੈ ਹੀ ਨਹੀਂ। ਅਸੀਂ ਬਾਦਸ਼ਾਹੀ ਭੋਗੇ। ਬੰਦਾ ਸਿੰਘ ਬਹਾਦਰ ਨੇ ਖਾਲਸਾ ਰਾਜ ਲਿਆਂਦਾ ਇੱਥੇ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਅਸੀਂ 40 ਸਾਲ ਭੋਗਿਆ, ਫਿਰ ਅਸੀਂ ਕਿਵੇਂ ਭੁੱਲ ਜਾਈਏ। ਸਤਿਗੁਰਾਂ ਨੇ ਸਾਨੂੰ ਬਾਦਸ਼ਾਹੀ ਬਖਸ਼ੀ ਆ ਤੇ ਰਾਜੇ ਬਣਾਇਆ। ਤੇ ਜਿਹੜਾ ਸਿੱਖ ਆ ਉਹ ਸਿੱਖ ਦੀ ਮਤਲਬ ਵੀ ਹਮੇਸ਼ਾ ਸਿੱਖਦੇ ਰਹਿਣਾ, ਆਪਦੇ ਆਪ ਨੂੰ ਗੁਰੂ ਨੂੰ ਸਮਰਪਿਤ, ਜਿਹੜਾ ਗੁਰੂ ਦਾ ਵਚਨ ਮੰਨੇ, ਗੁਰੂ ਦਾ ਹੁਕਮ ਮੰਨੇ, ਗੁਰੂ ਦੇ ਭੈ ਦੇ ਵਿੱਚ ਰਹੇ, ਗੁਰੂ ਤੋਂ ਸਿੱਖਦਾ ਹੀ ਰਹੇ, ਉਹਨੂੰ ਸਿੱਖ ਕਿਹਾ ਜਾਂਦਾ। ਸਿੱਖਣਾ ਉਹੀ ਅਸਲ ਸਿੱਖ ਆ। ਜਿਹੜਾ ਗੁਰੂ ਤੋਂ ਉਲਟ ਚੱਲੇ ਉਹਨੂੰ ਅਸੀਂ ਸਿੱਖ ਨਹੀਂ ਮੰਨਦੇ। ਅੱਜ ਕਾਫੀ ਅਜਿਹੇ ਲੋਕ ਵੀ ਨੇ ਜਿਹੜੇ ਲੋਕ ਇਹ ਕਹਿੰਦੇ ਨੇ, ਤੁਸੀਂ ਜਿਵੇਂ ਹੁਣ ਕਿਹਾ ਕਿ ਜਿਹੜੇ ਗੁਲਾਮ ਨੇ ਉਹੀ ਬਾਗੀ ਹੁੰਦੇ ਨੇ, ਪਰ ਇੱਕ ਪਾਸੇ ਤੁਸੀਂ ਵੀ ਕਹਿ ਰਹੇ ਹੋ ਕਿ ਅਸੀਂ ਬਾਦਸ਼ਾਹਾਂਗੇ ਜਿੱਥੇ ਮਰਜ਼ੀ ਜਾ ਕੇ ਬੋਲੀਏ। ਫਿਰ ਗੁਲਾਮੀ ਕਿੱਥੇ ਰਹਿ ਗਈ? ਕਿੱਥੇ ਮਹਿਸੂਸ ਕਰਦੇ ਹੋ ਗੁਲਾਮੀ? ਦੇਖੋ ਖਾਲਸਾ ਜਿਹੜਾ ਉਹ ਤਾਂ ਜਿਹੜਾ ਨਿਹੰਗ ਸਿੰਘ ਫੌਜ ਆ ਉਹ ਤਾਂ ਹਮੇਸ਼ਾ ਵਿਚਰਦੀ ਆ ਖਾਲਸਾ ਬਾਦਸ਼ਾਹੀ ਤੌਰ ਤੇ। ਜਿੱਥੇ ਮਰਜ਼ੀ ਝੰਡੇ ਮੁੰਗੇ ਸਤਿਗੁਰੂ ਸਾਨੂੰ ਬਖਸ਼ਿਸ਼ ਕੀਤੇ ਨੇ ਤੇ ਕੋਈ ਰੋਕ ਟੋਕ ਨਹੀਂ ਹੈ। ਪਰ ਜਿਹੜਾ ਇੱਥੋਂ ਦਾ ਅੱਜ ਲੋਕਤੰਤਰ ਦਾ ਰਾਜ ਆ, ਅੱਜ ਲੋਕਾਂ ਜਿਹੜੀ ਸਰਕਾਰ ਆ ਇੱਥੇ ਉਹ ਲੋਕਾਂ ਦੁਆਰਾ ਵੋਟਾਂ ਪਾ ਕੇ ਚੁਣੀ ਜਾਂਦੀ ਆ। ਤੇ ਇੱਥੇ ਸਾਡੇ ਨਾਲ ਕਈ ਧੱਕੇ ਹੋ ਰਹੇ। ਜਿਸ ਤਰ੍ਹਾਂ ਸਾਡੇ ਬੰਦੀ ਸਿੰਘ ਅੰਦਰ ਨੇ, ਉਹ ਹੁਣ ਸਰਕਾਰਾਂ ਹੀ ਛੱਡ ਸਕਦੀਆਂ ਨੇ ਨਾ। ਜਦੋਂ ਉਹਨਾਂ ਨੇ ਸਜ਼ਾਵਾਂ ਭੁਗਤ ਲਈਆਂ ਫਿਰ ਵੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ। ਸਰਕਾਰ ਦੇ ਸਾਡੇ ਨਾਲ ਦੂਹਰੇ ਮਾਪਦੰਡ ਬਣਾਏ ਜਾ ਰਹੇ ਨੇ। ਜਿਹੜਾ ਜਦੋਂ ਭਾਰਤ ਦੇ ਟੁਕੜੇ ਹੋਏ ਨੇ, ਪੰਜਾਬ ਦੇ ਟੁਕੜੇ ਹੋਏ ਨੇ, ਭਾਰਤ ਦੇ ਕਿਹੜੇ ਟੁਕੜੇ ਹੋਣੇ ਸੀ ਉਦੋਂ? ਉਸ ਵੇਲੇ ਜਿਹੜੇ ਸਿੱਖ ਸੀ, ਬਲਦੇਵ ਸਿੰਘ ਵਰਗੇ, ਮਾਸਟਰ ਤਾਰਾ ਸਿੰਘ ਵਰਗੇ, ਉਹਨਾਂ ਨੂੰ ਵਰਗਲਾ ਲਿਆ ਗਿਆ। ਉਹਨਾਂ ਨੂੰ ਨਹਿਰੂ ਵਰਗਿਆਂ ਨੇ ਕਿਹਾ ਵੀ ਅਸੀਂ ਤੁਹਾਨੂੰ ਬਰਾਬਰ ਦੇ ਅਧਿਕਾਰ ਦੇਵਾਂਗੇ, ਸਾਡੇ ਨਾਲ ਰਹੋ। ਚਲੋ ਉਹਨਾਂ ਦੀਆਂ ਗੱਲਾਂ 'ਚ ਆ ਗਏ, ਫਿਰ ਪਛਤਾਏ ਉਹ। ਤੇ ਅੱਜ ਤੱਕ ਅਸੀਂ ਪਛਤਾ ਰਹੇ ਹਾਂ। ਜੇ ਸਰਕਾਰਾਂ ਸਾਨੂੰ ਬਰਾਬਰ ਦੇ ਹੱਕ ਦੇਣ ਫਿਰ ਅਸੀਂ ਬਾਗੀ ਨਾ ਹੋਈਏ। ਫਿਰ ਅਸੀਂ ਜੇ ਹੱਕ ਮੰਗ ਲਈਏ ਫਿਰ ਤਾਂ ਅਸੀਂ ਅੱਤਵਾਦੀ ਹਾਂ, ਬਾਗੀ ਹਾਂ। ਜੇ ਅਸੀਂ ਬਾਰਡਰ ਦੇ ਉੱਤੇ ਸਾਡੇ ਸਿੱਖ ਨੌਜਵਾਨ ਉੱਥੇ ਜਾ ਕੇ ਦੂਜੇ ਦੇਸ਼ ਦੀਆਂ ਫੌਜਾਂ ਦਾ ਮੂੰਹ ਤੋੜ ਜਵਾਬ ਦਿੰਦੇ ਨੇ, ਜਿਵੇਂ ਪਿੱਛੇ ਚਾਈਨਾ ਦਾ ਦਿੱਤਾ, ਫਿਰ ਅਸੀਂ ਪੰਜਾਬ ਦੇ ਬਹਾਦਰ ਹਾਂ, ਸੂਰਵੀਰ ਹਾਂ। ਜੇ ਹੱਕ ਮੰਗ ਲਈ ਫਿਰ ਅਸੀਂ ਬਾਗੀ ਤੇ ਅੱਤਵਾਦੀ ਹਾਂ। ਆਖਰ ਦੇ ਵਿੱਚ ਇੱਕ ਸਵਾਲ ਆ ਜਿਹੜਾ ਕਿ ਬੜਾ ਵੱਡਾ ਮੀਡੀਆ ਦਾ ਵੀ ਚਰਚਾ ਬਣਿਆ ਰਿਹਾ, ਹਰ ਇੱਕ ਦੀ ਜ਼ੁਬਾਨ ਤੇ ਆ ਗਿਆ ਉਹ ਸਵਾਲ ਕਿ ਸਿੱਖਾਂ ਨੂੰ ਹੈਲਮਟ ਪਾਉਣ ਦੇ ਲਈ ਕਿਹਾ ਗਿਆ ਸਰਕਾਰ ਦੇ ਵੱਲੋਂ। ਇੱਕ ਬੜੇ ਵੱਡੇ ਵਿਦਵਾਨ ਦੇ ਵੱਲੋਂ ਵੀ ਇਹ ਗੱਲ ਕਹੀ ਗਈ, ਜਿਹਨੇ ਅਨੇਕਾਂ ਕਿਤਾਬਾਂ ਆ ਗਈਆਂ ਕਿ ਸਿੱਖਾਂ ਨੂੰ ਠੰਡ ਲੱਗਦੀ ਆ, ਇਸੇ ਕਰਕੇ ਹੈਲਮਟ ਪਾਉਣ ਦੀ ਆਗਿਆ ਦਿੱਤੀ ਗਈ ਆ। ਬਿਲਕੁਲ ਨਹੀਂ ਸਾਨੂੰ ਲੋੜ ਹੈਗੀ ਹੈਲਮਟ ਦੀ। ਸਾਨੂੰ ਜਿਹੜੀ ਦਸਤਾਰ ਆ ਸਾਡੀ ਇਹੀ ਹੈਲਮਟ ਆ। ਸਾਨੂੰ ਸਤਿਗੁਰਾਂ ਨੇ ਦਸਤਾਰਾਂ ਬਖਸ਼ੀਆਂ, ਸਰਦਾਰੀ ਬਖਸ਼ਿਸ਼ ਕੀਤੀ ਆ, ਸਾਨੂੰ ਹੈਲਮਟ ਨਹੀਂ ਬਖਸ਼ਿਸ਼ ਕੀਤੇ। ਜੇ ਹੈਲਮਟ ਦਿੱਤੇ ਹੁੰਦੇ ਫਿਰ ਸਤਿਗੁਰੂ ਵੀ ਪਵਾ ਸਕਦੇ ਸੀ। ਉਦੋਂ ਕਿਹੜਾ ਹੈਲਮਟ ਨਹੀਂ ਸੀਗੇ, ਉਦੋਂ ਕਿਹੜਾ ਲੋਹੇ ਦੇ ਟੋਪ ਨਹੀਂ ਸੀਗੇ, ਉਦੋਂ ਵੀ ਸੀਗੇ। ਪਰ ਗੁਰੂ ਨੇ ਸਾਨੂੰ ਦਸਤਾਰਾਂ ਬੁੰਗੇ ਬਖਸ਼ਿਸ਼ ਕੀਤੇ ਨੇ, ਹੈਲਮਟ ਦੀ ਲੋੜ ਨਹੀਂ। ਤੇ ਜਿਹੜੀ ਸਿੱਖ ਫੌਜ ਆ, ਰੈਜੀਮੈਂਟਾਂ ਨੇ, ਉਹਨਾਂ ਨੂੰ ਇਹ ਤੈਅ ਕਰਨਾ, ਸਰਕਾਰ ਨੂੰ ਸਾਫ਼ ਤੌਰ 'ਤੇ ਜਵਾਬ ਦੇਣਾ ਚਾਹੀਦਾ ਵੀ ਸਾਨੂੰ ਲੋੜ ਨਹੀਂ ਤੁਹਾਡੇ ਲੋਹੇ ਦੇ ਟੋਪਾਂ ਦੀ, ਹੈਲਮਟਾਂ ਦੀ। ਸਾਨੂੰ ਗੁਰੂ ਨੇ ਦਸਤਾਰ ਬਖਸ਼ਿਸ਼ ਕੀਤੀ ਹੈ। ਅਤੇ ਹੁਣ ਤੱਕ ਵੀ ਪੁਰਾਣੇ ਸਮੇਂ ਤੋਂ ਲੈ ਕੇ ਹੁਣ ਤੱਕ ਅੱਜ ਤੱਕ ਵੀ ਜਿਹੜੇ ਸਰਦਾਰ ਨੇ ਉਹ ਇਹ ਦਸਤਾਰਾਂ ਬੰਨ੍ਹ ਕੇ ਜੰਗ ਯੁੱਧ ਲੜਦੇ ਰਹੇ ਨੇ। ਅਤੇ ਬਾਰਡਰਾਂ 'ਤੇ ਵੀ ਇਹ ਪੱਗ ਦੇ ਨਾਲ ਹੀ ਲੜਾਈਆਂ ਲੜੀਆਂ ਨੇ ਅਤੇ ਜਿੱਤੀਆਂ ਵੀ ਨੇ। ਅਤੇ ਆਉਣ ਵਾਲੇ ਦੇ ਵਿੱਚ ਇਸੇ ਤਰ੍ਹਾਂ ਇਹ ਪੱਗ ਦੀ ਸ਼ਾਨ ਬਰਕਰਾਰ ਹੋਊਗੀ, ਇਸੇ ਤਰ੍ਹਾਂ ਜਿੱਤਦੇ ਰਹਾਂਗੇ। ਜੇ ਅਸੀਂ ਟੋਪ ਪਾ ਲਏ ਫਿਰ ਨਹੀਂ ਅਸੀਂ ਕੁਝ ਜਿੱਤ ਸਕਦੇ, ਫਿਰ ਤਾਂ ਅਸੀਂ ਸਮਝੋ ਸਾਡਾ ਜਿਹੜਾ ਹੈਗਾ ਪਤਨ ਸ਼ੁਰੂ ਹੋ ਗਿਆ। ਇਸ ਕਰਕੇ ਸਾਨੂੰ ਕੋਰੀ ਨਾ ਕਰਨੀ ਚਾਹੀਦੀ ਹੈ ਜਿਹੜੀ ਸਿੱਖ ਪਲਟਣਾ ਫੌਜ ਦੀ, ਵੀ ਸਾਨੂੰ ਇਹ ਨਹੀਂ ਚਾਹੀਦੇ। ਸਾਨੂੰ ਦਸਤਾਰ ਹੀ ਸਾਨੂੰ ਗੁਰੂ ਨੇ ਬਖਸ਼ ਕੀਤੀ ਆ। ਜਿਹੜੇ ਸਰਦਾਰ ਜੋ ਦਸਤਾਰ ਵਾਲੇ ਸਰਦਾਰ ਮੂਹਰੇ ਆ ਜਾਂਦੇ ਨੇ ਅਤੇ ਖਾਲਸੇ ਦਾ ਨਿਸ਼ਾਨ ਝੰਡੇ ਬੁੰਗੇ ਜਦੋਂ ਮੂਹਰੇ ਆ ਜਾਂਦੇ ਨੇ ਫਿਰ ਕੋਈ ਵੀ ਦੁਨੀਆ ਦੀ ਤਾਕਤ ਨਹੀਂ ਉਹਨਾਂ ਮੂਹਰੇ ਖੜ੍ਹ ਜਾਵੇ। ਜਦੋਂ ਬਾਰਡਰਾਂ 'ਤੇ ਸਾਡੇ ਨੌਜਵਾਨ ਜਾ ਕੇ ਨਿਸ਼ਾਨ ਸਾਹਿਬ ਲੈ ਕੇ, ਕੇਸਰੀ ਨਿਸ਼ਾਨ ਸਾਹਿਬ ਲੈ ਕੇ ਉੱਥੇ ਲੜਦੇ ਨੇ, ਦਸਤਾਨਾ ਬੰਨ੍ਹ ਕੇ ਲੜਦੇ ਨੇ, ਫਿਰ ਜਿਹੜੀ ਦੁਸ਼ਮਣ ਦੀ ਫੌਜ ਆ, ਚਾਹੇ ਚਾਈਨਾ ਦੀ ਹੋਵੇ, ਚਾਹੇ ਪਾਕਿਸਤਾਨ ਦੀ ਹੋਵੇ, ਕਿਸੇ ਦੀ ਹੋਵੇ, ਸਾਰੇ ਭੱਜ ਜਾਂਦੇ ਨੇ। ਮੈਦਾਨ ਛੱਡ ਕੇ ਜਿੱਤ ਉਹ ਖਾਲਸੇ ਦੀ ਹੁੰਦੀ ਆ, ਸਰਦਾਰਾਂ ਦੀ ਹੁੰਦੀ ਆ। ਜੀ ਬਿਲਕੁਲ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਬਾਬਾ ਰਾਜਾ ਰਾਜ ਸਿੰਘ ਜੀ ਮੌਜੂਦ ਸਨ, ਤਾਂ ਜਿਨ੍ਹਾਂ ਦੇ ਨਾਲ ਅਸੀਂ ਕਾਫੀ ਵਿਚਾਰ ਚਰਚਾ ਕਰੀ ਆ। ਅਤੇ ਇਸ ਵਿਚਾਰ ਚਰਚਾ ਨੂੰ ਦੇਖਣ ਦੇ ਲਈ ਤੁਸੀਂ
ਦੇਖਦੇ ਰਹੋ ਇੰਡੋਜ਼ ਟੀਵੀ ਤੇ ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਸਾਡੇ ਨਾਲ ਇਸ ਵਕਤ ਜੋਗਿੰਦਰ ਸਿੰਘ ਉਗਰਾਹਾਂ ਮੌਜੂਦ ਰਹਿਣਗੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੂਬਾ ਪ੍ਰਧਾਨ ਨੇ। ਉਗਰਾਹਾਂ ਸਾਹਿਬ ਬਹੁਤ ਬਹੁਤ ਸਵਾਗਤ ਆ ਤੁਹਾਡਾ। ਧੰਨਵਾਦ ਜੀ। ਉਗਰਾਹਾਂ ਸਾਹਿਬ ਪਹਿਲਾਂ ਤਾਂ ਅਸੀਂ ਤੁਹਾਨੂੰ ਵਧਾਈ ਦਈਏ ਜਾਂ ਕੀ ਕਹੀਏ ਕਿ ਇੱਕ ਫੈਕਟਰੀ ਹੈ ਜਿਹੜੀ ਕਿ ਸਰਕਾਰ ਵੱਲੋਂ ਐਲਾਨ ਹੋ ਗਿਆ ਕਿ ਉਹ ਬੰਦ ਕਰ ਦਿੱਤੀ ਗਈ ਹੈ, ਪਰ ਕਾਨੂੰਨੀ ਤੌਰ ਤੇ ਉਹ ਲੜਾਈ ਹੈ ਜਿਹੜੀ ਲੜੀ ਜਾ ਰਹੀ ਆ। ਦੇਖੋ, ਜਿੱਤ ਦੀ ਤੁਹਾਨੂੰ ਵਧਾਈ। ਦਿਨ ਰਾਤ ਤੁਸੀਂ ਇੱਥੇ ਪੈਰਵੀ ਕਰਕੇ ਲੋਕਾਂ ਤੱਕ ਗੱਲ ਪਹੁੰਚਾਉਂਦੇ ਰਹੇ ਹੋ, ਇਸ ਗੱਲ ਦੀ ਵਧਾਈ ਸਾਨੂੰ ਇਕੱਲਿਆਂ ਨੂੰ ਨਹੀਂ, ਤੁਹਾਨੂੰ ਸਾਰਿਆਂ ਨੂੰ ਵਧਾਈ ਹੈ। ਤੇ ਇਹ ਜਿੱਤ ਹੋਈ ਹੈ, ਜਿੱਤ ਸਰਕਾਰ ਨੇ ਜਿਹੜਾ ਫੈਸਲਾ ਕੀਤਾ ਹੈ ਵਧੀਆ ਕੀਤਾ ਹੈ, ਪਰ ਦੇਰ ਬਾਅਦ ਕੀਤਾ ਹੈ। ਜੇ ਦੇਰ ਆਏ ਦਰੁਸਤ ਆਏ। ਇਹ ਫੈਸਲਾ ਪਹਿਲਾਂ ਕਰ ਲੈਣਾ ਚਾਹੀਦਾ ਸੀ, ਕਿਉਂਕਿ ਸਰਕਾਰ ਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਜਿਹੜਾ ਲੈਬੋਰਟਰੀਆਂ ਦੀਆਂ ਰਿਪੋਰਟਾਂ ਨੇ ਉਹ ਤਾਂ ਫੈਕਟਰੀ ਵਾਲੇ ਦੇ ਮਾਰਕ 'ਚ ਅਪਰੋਚ ਵਾਲਾ ਬੰਦਾ, ਉਹ ਲੈਬੋਰਟਰੀ ਦੀਆਂ ਰਿਪੋਰਟਾਂ ਕਿਵੇਂ ਸਹੀ ਹੋਣ ਦੇਊਗਾ। ਜਿਹੜੀ ਲੋਕਾਂ ਦੀ ਲੈਬੋਰਟਰੀ ਹੈ, ਲੋਕ ਕਹਿ ਰਹੇ ਨੇ ਇਲਾਕੇ ਦੇ ਲੋਕ, ਉਹ ਲੋਕਾਂ ਦੇ ਮੁਤਾਬਕ ਤੁਸੀਂ ਫੈਸਲਾ ਕਰੋ। ਅਸੀਂ ਤਾਂ ਪਹਿਲਾਂ ਗੱਲਬਾਤ 'ਚ ਕੀਤੀ ਹੈ, ਸਾਡੇ ਨਾਲ ਗੱਲਬਾਤ 'ਚ ਮੁੱਖ ਮੰਤਰੀ ਮੰਨਿਆ ਵੀ ਜਿਹੜਾ ਉੱਥੇ ਫੈਕਟਰੀ ਦਾ ਫੈਸਲਾ ਹੋਊਗਾ ਤਾਂ ਲੋਕਾਂ ਦੇ ਹਿੱਤ ਮੁਤਾਬਕ ਹੋਊਗਾ। ਪਰ ਉਦੋਂ ਬਾਅਦ ਤਾਂ ਫਿਰ ਉਹ ਸਰਕਾਰ ਜਿਵੇਂ ਉਹਨਾਂ ਨੂੰ ਤੋਂ ਹੁਕਮ ਹੋਏ ਨੇ, ਕਿਉਂਕਿ ਉਹਨਾਂ ਅਪਰੋਚ ਵਾਲੇ ਬੰਦੇ ਨੇ ਕਦੀ ਕੋਰਟ ਦਾ ਬਹਾਨਾ ਲੈ ਕੇ, ਕਦੇ ਕਿਸੇ ਗੱਲ ਦਾ ਬਹਾਨਾ ਲੈ ਕੇ ਲੋਕਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਪਰ ਲੋਕ ਨੇ ਜਦੋਂ ਇਕਜੁੱਟ ਹੋ ਜਾਂਦੇ ਨੇ, ਇਕੱਠੇ ਹੁੰਦੇ ਨੇ, ਇਕੱਠੇ ਹੋ ਕੇ ਇਕਜੁੱਟ ਹੋ ਕੇ ਖੜ੍ਹਦੇ ਨੇ, ਲੜਦੇ ਨੇ, ਭਿੜਦੇ ਨੇ, ਤਾਂ ਜਿੱਤ ਤਾਂ ਲੋਕਾਂ ਦੀ ਹੁੰਦੀ ਹੈ। ਇਹ ਪਹਿਲਾਂ ਦਿੱਲੀ ਵਾਲੇ ਮੋਰਚੇ ਦੀ ਉਦਾਹਰਣ। ਉਗਰਾਹਾਂ ਸਾਹਿਬ, ਤੁਸੀਂ ਦਿੱਲੀ ਵਾਲੇ ਮੋਰਚੇ ਦੀ ਉਦਾਹਰਨ ਹਰੇਕ ਸੰਘਰਸ਼ ਦੇ ਵਿੱਚ ਦਿੰਦੇ ਹੋ। ਉਸ ਮੋਰਚੇ ਨੂੰ ਦੇਖ ਕੇ ਕਾਫੀ ਮੋਰਚੇ ਲੱਗ ਗਏ ਨੇ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗ ਗਿਆ। ਉਸ ਮੋਰਚੇ ਬਾਰੇ ਕੀ ਕਹਿਣਾ ਉਗਰਾਹਾਂ ਸਾਹਿਬ, ਕਿਉਂਕਿ ਕਹਿੰਦੇ ਰਹੇ ਨੇ ਸਟੇਜਾਂ ਦੇ ਉੱਪਰੋਂ ਕਿ ਬੰਦੀ ਸਿੰਘਾਂ ਦੀ ਰਿਹਾਈ ਵਾਲਾ ਇੱਕ ਅਲੱਗ ਮੋਰਚਾ ਲਗਾ ਸਕਦੇ ਨੇ ਲੋਕ। ਨਹੀਂ, ਉਹ ਮੋਰਚਾ ਦੇਖੋ, ਕਿਸੇ ਨੂੰ ਵੀ ਅਧਿਕਾਰ ਹੈ, ਕਿਸੇ ਨੂੰ ਕੋਈ ਆਜ਼ਾਦ ਵਧੀਕੀ ਲੱਗ ਰਹੀ ਹੈ ਉਹ ਤੇ ਬੰਦਿਆਂ ਨੂੰ ਮੋਰਚਾ, ਪਰ ਮੋਰਚੇ ਨੂੰ ਚਲਾਉਣਾ ਕਿਵੇਂ ਹੈ, ਉਹਨਾਂ ਦੀ ਆਪਦੀ ਆਈਡੀਓਲੋਜੀ ਹੈ, ਕਿਵੇਂ ਚਲਾਉਣਾ। ਉਹਨਾਂ ਨੇ ਮੋਰਚਾ ਲਾਇਆ ਹੋਇਆ, ਠੀਕ ਹੈ, ਰਿਹਾਈ ਦੀ ਮੰਗ ਕਰਦੇ ਨੇ। ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਇੰਨੇ ਚਿਰ ਤੋਂ ਬੈਠੇ ਨੇ, ਉਹਨਾਂ ਦੀ ਛਡਾਉਣ ਵਾਸਤੇ ਬੇਦੋਸ਼ੇ ਜਿਹੜੇ ਬੇਕਾਤਲ ਬੈਠੇ ਨੇ ਅੰਦਰ, ਜਿਹੜੇ ਕਤਲ ਦੇ ਮੁਕੱਦਮੇ ਬੇਦੋਸ਼ੇ ਪਾਏ ਹੋਏ ਨੇ, ਝੂਠੇ ਪਾਏ ਹੋਏ ਨੇ, ਉਹਨਾਂ ਨੂੰ ਰਿਹਾਈ ਕਰਾਉਣ ਦਾ ਅਧਿਕਾਰ ਹੀ ਆ। ਉਹ ਲੜ ਰਹੇ ਨੇ, ਪਰ ਲੜਨ ਦੀ ਜਿਹੜੀ ਹੈ ਵੀ ਉਹ ਉਹਨਾਂ ਦਾ ਤਰੀਕਾਕਾਰ ਆਪਦਾ, ਉਹ ਕਿਵੇਂ ਹੈ, ਉਹ ਚੰਗੀ ਗੱਲ ਹੈ। ਇਸ ਕਰਕੇ ਦਿੱਲੀ ਮੋਰਚੇ ਤੋਂ ਬਾਅਦ ਜਿੰਨੇ ਵੀ ਅੰਦੋਲਨ ਲੜ ਰਹੇ ਨੇ ਲੋਕਾਂ ਨੂੰ ਇਹ ਗੱਲ ਦਾ ਪਤਾ ਲੱਗ ਗਿਆ ਵੀ ਜਦੋਂ ਇਕੱਠੇ ਹੁੰਦੇ ਆ, ਇਸ਼ੂ ਠੀਕ ਹੁੰਦਾ ਹੈ, ਦਿਸ਼ਾ ਠੀਕ ਹੈ ਤੇ ਦਿਸ਼ਾ ਠੀਕ ਹੈ, ਉਹਦੇ ਮੁਤਾਬਕ ਅੰਦੋਲਨ ਜਿੱਤਿਆ ਜਾਂਦਾ। ਮੁੱਦਿਆਂ ਦੇ ਉੱਤੇ ਜ਼ੋਰ ਪਾ ਕੇ, ਮੁੱਦਿਆਂ ਦੇ ਲੋਕਾਂ ਨੂੰ ਸਮਝਾ ਕੇ ਜਦ ਲੋਕ ਲੜਦੇ ਨੇ, ਉਹ ਜਿੱਤੇ ਜਾਂਦੇ ਨੇ ਮੋਰਚੇ। ਇਹੀ ਹੋਇਆ ਜੀਰੇ ਵਾਲੇ ਮੋਰਚੇ ਦੇ ਵਿੱਚ। ਇਹ ਮੁੱਦਾ ਲੋਕਾਂ ਨੂੰ ਚਾਹੁੰਦਾ ਸੀ ਤੇ ਪ੍ਰਦੂਸ਼ਿਤ ਪਾਣੀ ਨਾਲ ਬਿਮਾਰੀਆਂ ਵੱਧ ਰਹੀਆਂ ਸੀ, ਲੋਕ ਧੜ ਮਰ ਰਹੇ ਸੀ, ਬਾਰ-ਬਾਰ ਆ ਰਿਹਾ ਸੀ ਪਾਣੀ ਸਾਫ਼ ਨਹੀਂ, ਪਾਣੀ ਸਾਫ਼ ਨਹੀਂ। ਇਹ ਮੁੱਦਾ ਠੀਕ ਸੀ, ਲੋਕਾਂ ਨੇ ਸਹਿਯੋਗ ਤਾਂ, ਸਾਰੀਆਂ ਜਥੇਬੰਦੀਆਂ ਇੱਥੇ ਆਈਆਂ ਤੇ ਸਹਿਯੋਗ ਤਾਂ ਮੋਰਚਾ ਜਿੱਤਿਆ ਗਿਆ। ਇਸੇ ਕਰਕੇ ਤੁਹਾਡੇ ਨਾਲ ਗੱਲ ਕਰੀ ਰਿਹਾਈ ਵਾਲੇ ਮੋਰਚੇ ਨੂੰ ਲੈ ਕੇ, ਕਿਉਂਕਿ ਦਿੱਲੀ ਸੰਘਰਸ਼ ਦੇ ਵਿੱਚ ਤੁਹਾਡੇ ਜਿਹੜੀ ਜਥੇਬੰਦੀ ਆ ਉਹਨਾਂ ਦੇ ਹੱਥਾਂ ਦੇ ਵਿੱਚ ਵੀ ਕਾਫੀ ਜਿਹੜੇ ਅਜਿਹੇ ਪੋਸਟਰ ਫੜੇ ਗਏ ਸੀ ਜਿਨ੍ਹਾਂ ਨੂੰ ਕਿ ਰਿਹਾ ਕਰਨਾ ਚਾਹੀਦਾ। ਉਹਨਾਂ ਦੀ ਮੰਗ ਵੀ ਰੱਖੀ ਗਈ ਸੀ ਕਿ ਉਗਰਾਹਾਂ ਸਾਹਿਬ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰਨਗੇ ਉਸ ਮੋਰਚੇ ਦੇ ਵਿੱਚ, ਕਿਉਂਕਿ ਤੁਸੀਂ ਵੀ ਮੰਗ ਕਰਦੇ ਰਹੇ ਹੋ ਕਿ ਸਿਆਸੀ ਜਿਹੜੇ ਕੈਦੀ ਨੇ ਉਹਨਾਂ ਨੂੰ ਰਿਹਾ ਹੋਣਾ ਚਾਹੀਦਾ। ਦੇਖੋ, ਬੇਦੋਸ਼ਾਂ ਦੀ ਰਿਹਾਈ ਦੀ ਮੰਗ ਅਸੀਂ ਕਰਦੇ ਹਾਂ। ਮੋਰਚੇ 'ਚ ਜਾਣਾ ਨਹੀਂ ਜਾਣਾ ਇਹ ਸਾਡੇ ਸੋਚਣ ਦਾ ਸਵਾਲ ਹੈਗਾ ਵਾ। ਅਸੀਂ ਜਿਵੇਂ 26 ਦਾ ਰੱਖਿਆ ਸਾਡਾ ਪ੍ਰੋਗਰਾਮ, ਅਸੀਂ ਉਹਦੇ 'ਚ ਬੜੇ ਬਿਜੀ ਹੋਏ ਹਾਂ, ਉਲਝੇ ਹਾਂ। ਅਸੀਂ ਉਧਰ ਪ੍ਰੋਗਰਾਮ ਦੀ ਤਿਆਰੀ ਕਰਿਆ। ਅੱਜ ਵੀ ਮੇਰਾ ਤਰਨ ਦੇ ਵਿੱਚ ਇੱਧਰ ਮੀਟਿੰਗ ਸੀ, ਇਹ ਤੁਰਤ ਐਲਾਨ ਹੋਇਆ ਤੇ ਇੱਧਰ ਆਉਣਾ ਪੈ ਗਿਆ। ਪਰ ਮੋਰਚਾ ਜੋ ਵੀ ਲੜ ਰਹੇ ਨੇ, ਹਰੇਕ ਮੋਰਚੇ ਦੇ ਵਿੱਚ ਅਸੀਂ ਜਾਈਏ ਜਾਂ ਜਾਣਾ ਕਿ ਨਹੀਂ ਜਾਣਾ, ਤਾਂ ਸਾਡੇ ਸੋਚਣ ਦੇ ਸਵਾਲ ਹੈ। ਉਗਰਾਹਾਂ ਸਾਹਿਬ, ਜੇਕਰ ਅਸੀਂ ਗੱਲ ਕਰਦੇ ਹਾਂ, ਪੰਜਾਬ ਸਰਕਾਰ ਜਿਹੜੀ ਕਿ ਕਹਿੰਦੀ ਰਹੀ ਕਿ ਇੱਥੇ ਜਿਹੜੇ ਫੈਕਟਰੀ ਦੇ ਕੋਲ ਲੋਕ ਬੈਠੇ ਨੇ ਉਹ ਫਾਲਤੂ ਬੈਠੇ ਨੇ, ਅਮਨ ਅਰੋੜਾ ਵਰਗੇ ਜਿਹੜੇ ਮੰਤਰੀ ਨੇ ਉਹਨਾਂ ਦੇ ਵੱਲੋਂ ਬਿਆਨ ਆਉਂਦੇ ਰਹੇ ਨੇ, ਤੇ ਅੱਜ ਉਸੇ ਸਰਕਾਰ ਦੇ ਵੱਲੋਂ ਇਸ ਨੂੰ ਬੰਦ ਕਰਨ ਦਾ ਐਲਾਨ ਦਿੱਤਾ ਗਿਆ। ਇਹ ਕੋਈ ਨਵੀਂ ਗੱਲ ਹੈ? ਉੱਥੇ ਮੋਦੀ ਨਹੀਂ ਕਹਿ ਰਿਹਾ ਸੀ ਵੀ ਲੋਕ ਤਾਂ ਉਹੀ ਬੈਠੇ ਨੇ, ਇਹ ਤਾਂ ਨਕਸਲੀਏ ਨੇ, ਇਹ ਤਾਂ ਪਤਾ ਨਹੀਂ ਵਿਚੋਲੀਏ ਨੇ, ਇਹ ਤਾਂ ਖਾਲਿਸਤਾਨੀ ਨੇ। ਉਹ ਸਰਕਾਰ ਨਹੀਂ ਕਹਿੰਦੀ ਰਹੀ ਵੀ ਵਾਧੂ ਬੈਠੇ ਨੇ, ਕਾਨੂੰਨ ਤਾਂ ਇੰਨੇ ਵਧੀਆ ਨੇ, ਲੋਕ ਪਸੰਦ ਕਰਦੇ ਨੇ, ਇਹ ਤਾਂ ਉਹੀ ਬੈਠੇ ਨੇ। ਇਹ ਤਾਂ ਇਸ ਕਰਕੇ ਇੱਥੇ ਵੀ ਤਾਂ ਕਹਿਣੀ ਸੀ ਉਹਨਾਂ ਨੇ ਵੀ ਇਹ ਤਾਂ ਉਹੀ ਬੈਠੇ ਨੇ ਜੀ, ਪਾਣੀ ਤਾਂ ਬਹੁਤ ਸਾਫ਼ ਹੈ। ਹੁਣ ਪਾਣੀ ਕਿਹਦੇ ਨਾਲ ਕਿਵੇਂ ਹੋ ਗਿਆ? ਇਸ ਕਰਕੇ ਤਾਂ ਲੋਕਾਂ ਦੀ ਤਾਕਤ ਦੇ ਮੂਹਰੇ ਉਹ ਕਾਰਪੋਰੇਟਾਂ ਦੇ ਜ਼ੋਰ ਤੇ, ਉਹਨਾਂ ਦੇ ਪੈਸੇ ਦੇ ਜ਼ੋਰ ਤੇ, ਕੋਰਟਾਂ ਦੇ ਜ਼ੋਰ ਤੇ ਉਹ ਬੁਲਾਉਂਦੇ ਸੀ, ਉਹਨਾਂ ਤੋਂ ਉਹ ਬੋਲਦੇ ਸੀ। ਇਹ ਲੋਕਾਂ ਦੀ ਲੜਾਈ ਵੱਡੀ ਹੋ ਗਈ, ਉਹਦੇ ਨਾਲ ਉੱਤੋਂ ਦੀ ਪੈ ਗਈ। ਹੁਣ ਲੋਕਾਂ ਦੇ ਪੱਖ 'ਚ ਬੋਲਣਾ ਪੈ ਗਿਆ। ਕੇਜਰੀਵਾਲ ਸਾਹਿਬ ਵੀ ਆ ਕੇ ਇੱਥੇ ਕਹਿੰਦੇ ਰਹੇ ਨੇ ਕਿ ਅਸੀਂ ਵਾਤਾਵਰਨ ਪ੍ਰੇਮੀ ਹਾਂ, ਸਾਨੂੰ ਪਤਾ ਕਿ ਪਾਣੀ ਦੀ ਅਹਿਮੀਅਤ ਕੀ ਆ, ਪਰ ਇੱਥੋਂ ਦੇ ਲੋਕ ਤਾਂ ਐਵੇਂ ਹੀ ਪੁਰਾਣਾ ਪਾਣੀ ਭਰ ਕੇ ਸਾਨੂੰ ਦਿਖਾਉਂਦੇ ਰਹੇ ਨੇ। ਇਹ ਸਿੱਖਿਆ ਨੂੰ ਭੁੱਲ ਗਿਆ ਵੀ ਤੁਸੀਂ ਕੀ ਕਰਦੇ ਰਹੇ ਹੁਣ ਤੱਕ। ਤੁਸੀਂ ਹੁਣ ਰਾਜ ਸਭਾ ਮੈਂਬਰ ਬਣ ਗਏ, ਹੁਣ ਇਹ ਪਾਣੀ ਸਾਫ਼ ਹੋ ਗਿਆ, ਪਹਿਲਾਂ ਪਾਣੀ ਕਿੰਨਲਾ ਸੀ। ਇਸ ਕਰਕੇ ਨਾਟਕ ਕਰਨੇ ਠੀਕ ਬੰਦ ਕਰੋ, ਲੋਕਾਂ ਦੀ ਆਵਾਜ਼ ਸੁਣੋ, ਲੋਕਾਂ ਦੇ ਪੱਖ ਦੇ ਫੈਸਲੇ। ਤੁਸੀਂ ਇੱਕ ਥੋੜੀ ਜਿਹੀ ਗੱਲਬਾਤ ਹੋਰ ਕਰੀਏ, ਕਿਉਂਕਿ ਕਾਫੀ ਲੰਮੇ ਸਮੇਂ ਬਾਅਦ ਮਿਲੇ ਆ ਆਪਾਂ। ਸਰਕਾਰ ਨੂੰ ਚੱਲੀ ਨੂੰ 10-11 ਮਹੀਨੇ ਹੋ ਗਏ ਨੇ। ਸਰਕਾਰ ਕਹਿੰਦੀ ਰਹੀ ਹੈ ਕਿ ਅਸੀਂ ਨਵੇਂ ਆ, ਸਾਨੂੰ ਟਾਈਮ ਦਿਓ। ਭਗਤ ਸਿੰਘ ਦੀ ਸੋਚ ਤੇ ਤੁਸੀਂ ਚੱਲਦੇ ਹੋ, ਭਗਤ ਸਿੰਘ ਦੀ ਸੋਚ ਤੇ ਸਰਕਾਰ ਚੱਲਦੀ ਆ, ਕਿੰਨਾ ਕੁ ਫਰਕ ਆ?
ਸਰਕਾਰ ਭਗਤ ਸਿੰਘ ਦੀ ਸੋਚ ਤੇ ਚੱਲਦੀ ਹੈ, ਇਹ ਗੱਲ ਨਹੀਂ ਮੰਨੀ ਜਾ ਸਕਦੀ। ਕਿਉਂਕਿ ਪੀੜੀਆਂ ਪੱਗਾਂ ਬਣਦੇ ਹੋ ਨਾ ਤੁਸੀਂ ਵੀ, ਉਹ ਵੀ ਬਣਦੇ ਨੇ। ਨਹੀਂ ਨਹੀਂ, ਗੱਲ ਕਰਨੀ ਤੇ ਭਗਤ ਸਿੰਘ ਦੀ ਸੋਚ ਤੇ ਚੱਲਣਾ ਇਹਦਾ ਬਹੁਤ ਫਰਕ ਆ। ਇਸ ਕਰਕੇ ਕਿਸੇ ਨੇ ਸਿੱਖੀ ਦਾ ਬਾਣਾ ਪਾ ਕੇ ਸਿੱਖੀ ਦੇ ਅਸੂਲਾਂ ਤੇ ਪਹਿਰਾ ਦਿੰਦਾ ਕਿ ਨਹੀਂ ਦਿੰਦਾ, ਇਹ ਗੱਲ ਦੇਖਣ ਵਾਲੀ ਹੁੰਦੀ ਆ। ਐ ਨਹੀਂ ਹੈਗਾ ਵੀ ਪੂਰਾ ਚੋਲਾ ਪਾ ਕੇ ਬੰਦਾ ਪੂਰਾ ਗੁਰਸਿੱਖ ਬਣ ਗਿਆ। ਭਗਤ ਸਿੰਘ ਦੀ ਪੱਗ ਬੰਨ੍ਹ ਕੇ ਮੈਂ ਵੀ ਬੰਨੀ ਹੋਈ ਆ ਭਗਤ ਸਿੰਘ ਦੀ ਪੱਗ। ਭਗਤ ਸਿੰਘ ਦਾ ਬਣਨਾ ਤਾਂ ਬਹੁਤ ਔਖਾ, ਸਾਤੋਂ ਨਹੀਂ ਪਹਿਰਾ ਦਿੱਤਾ ਜਾ ਰਿਹਾ ਉਸ ਗੱਲ ਤੇ। ਇਸ ਕਰਕੇ ਇਹ ਗੱਲਾਂ ਤਾਂ ਬਹੁਤ ਦੂਰ ਦੀਆਂ ਗੱਲਾਂ ਨੇ। ਭਗਤ ਸਿੰਘ ਬਣ ਕੇ ਤੁਸੀਂ ਉਹਦੀ ਸੋਚ ਤੇ ਚੱਲਣ ਦੀ ਕੋਸ਼ਿਸ਼ ਕਰਦੇ ਹੋ, ਲੋਕਾਂ ਨੂੰ ਦਿਖੇ ਤਾਂ ਸਹੀ। ਉਹ ਤਾਂ ਕਹਿੰਦਾ ਸੀ ਕਾਣੀ ਵੰਡ ਨਹੀਂ ਹੋਣੀ ਚਾਹੀਦੀ, ਉਹਦਾ ਕਹਿੰਦਾ ਸੀ ਮਜ਼ਦੂਰਾਂ ਦੇ ਮਜ਼ਦੂਰ ਨੇ ਜਿਹੜੇ ਇਹ ਸਭ ਤੋਂ ਇਹਨਾਂ ਦਾ ਰਾਜ ਹੋਣਾ ਚਾਹੀਦਾ, ਤੇ ਇਹ ਮਜ਼ਦੂਰਾਂ ਤੇ ਡਾਂਗ ਫੇਰਦਾ। ਇਸ ਕਰਕੇ ਇਸ ਤਰ੍ਹਾਂ ਦੀ ਗੱਲ ਨਹੀਂ ਹੈ, ਇਹ ਕਹਿਣ ਦੇ ਵਿੱਚ ਬਹੁਤ ਫਰਕ ਹੈ। ਭਗਤ ਸਿੰਘ ਤਾਂ ਹੁੰਦਾ, ਜੇ ਭਗਤ ਸਿੰਘ ਦੇ ਹੁੰਦੇ ਫਿਰ ਮਜ਼ਦੂਰਾਂ ਤੇ ਲਾਠੀ ਚਾਰਜ ਹੋ ਜਾਂਦਾ। ਇਸ ਕਰਕੇ ਉਹ ਗੱਲਾਂ ਦੂਰ ਦੀਆਂ ਨੇ, ਕਹਿਣ ਦੀਆਂ ਗੱਲਾਂ ਕੁਛ ਹੋਰ ਨੇ, ਕਮਾਉਣ ਦੀਆਂ ਹੋਰ। ਕਿਉਂਕਿ ਸੌਹਾਂ ਵੀ ਉਸੇ ਧਰਤੀ ਤੇ ਜਾ ਕੇ ਚੱਕੀਆਂ ਗਈਆਂ, ਭਗਤ ਸਿੰਘ ਵਾਲੀ ਧਰਤੀ ਤੇ ਜਾ ਕੇ, ਜਿੱਥੇ ਜਨਮ ਹੋਇਆ ਭਗਤ ਸਿੰਘ ਦਾ। ਮਨਪ੍ਰੀਤ ਬਾਦਲ ਨੇ ਨਹੀਂ ਯਾਰ ਜਦੋਂ ਅੱਡ ਹੋਇਆ ਆਪਦੇ ਤਾਏ ਨਾਲੋਂ, ਭਗਤ ਸਿੰਘ ਦੀ ਉਹਨੇ ਭਗਤ ਸਿੰਘ ਦੀ ਪੱਗ ਬੰਨੀ ਸੀ, ਉਹ ਵੀ ਭਗਤ ਸਿੰਘ ਦੀਆਂ ਗੱਲਾਂ ਕਰਦਾ ਸੀ। ਕੱਲ ਨੂੰ ਜੇ ਕੋਈ ਹੋਰ ਕਿਸੇ ਨਾਲ ਅੱਡ ਹੋਇਆ, ਉਹ ਵੀ ਖੜਕੜ ਕਲਾਂ ਜਾ ਵੜੂ ਇਹਨਾਂ ਚੋਂ। ਜੇ ਆਪ ਵਾਲੇ ਪਾਰਟ ਗਏ, ਉਹ ਵੀ ਖੜਕੜ ਕਲਾਂ ਜਾ ਵੜਨਗੇ। ਇਹ ਤਾਂ ਚੱਲਦਾ ਹੀ ਹੁੰਦਾ ਹੈ। ਭਗਤ ਸਿੰਘ ਦਾ ਜਿਹੜੇ ਨਾਂ ਪ੍ਰਚਲਿਤ ਨੇ, ਉਹਨਾਂ ਦਾ ਨਾਂ ਲੈ ਕੇ ਲੋਕਾਂ ਦੇ ਮਨ ਜਿੱਤ ਕੇ ਉਹਨਾਂ ਤੋਂ ਵੋਟਾਂ ਬਟੋਰਨੀਆਂ ਹੁੰਦੀਆਂ ਨੇ, ਇਹ ਇੱਕ ਬਹਾਨਾ ਹੁੰਦਾ। ਇੱਕ ਸਵਾਲ ਹੋਰ, ਮੀਡੀਆ ਦੀ ਭੂਮਿਕਾ ਕੀ ਦੇਖਦੇ ਹੋ? ਕਿਉਂਕਿ ਮੀਡੀਆ ਦੀ ਭੂਮਿਕਾ ਦਿੱਲੀ ਅੰਦੋਲਨ ਦੇ ਵਿੱਚ ਕਾਫੀ ਵਧੀਆ ਰਹੀ ਆ ਪੰਜਾਬ ਦੇ ਮੀਡੀਆ ਦੀ, ਪਰ ਇਸ ਵਕਤ ਕੀ ਦੇਖਦੇ ਹੋ ਮੀਡੀਆ ਦੀ ਭੂਮਿਕਾ? ਕਿੱਥੇ ਜੇ ਖੜਾ ਦੇਖਦੇ ਹੋ ਜਿੱਦਣ ਦੀ ਸਰਕਾਰ ਆਈ ਆ? ਮੀਡੀਆ ਦੀ ਭੂਮਿਕਾ ਨੂੰ ਅਸੀਂ ਨਿੰਦ ਨਹੀਂ ਸਕਦੇ, ਕਿਉਂਕਿ ਮੀਡੀਆ ਸਾਡੇ ਕੋਲੇ ਆ। ਹੁਣ ਜੇ ਤੁਸੀਂ ਵੀ ਮੀਡੀਆ ਹੋ, ਹੋਰ ਵੀ ਮੀਡੀਆ ਨੇ, ਗੋਦੀ ਮੀਡੀਆ ਵਾਲੇ ਵੀ ਨੇ, ਜਿਹੜੇ ਹੁਣ ਸਾਡੇ ਮੁੰਡੇ ਨੇ ਮੀਡੀਆ ਵਾਲੇ, ਸਾਡੇ ਨਾਲ ਜੁੜੇ ਨੇ, ਸਾਡੇ ਚੁੱਲ੍ਹਿਆਂ ਦੇ ਨੇ, ਸਾਡੇ ਬੱਚੇ ਨੇ, ਉਹ ਇਹਨਾਂ ਨੇ ਗੱਲ ਹਾਈਲਾਈਟ ਕਰਕੇ ਸਾਰੇ ਪੰਜਾਬ 'ਚ ਪਾਈ ਆ। ਇਹਦਾ ਯੋਗਦਾਨ ਵੱਡਾ ਹੈ। ਮੈਂ ਤਾਂ ਕਹਿੰਦਾ ਵੀ ਸਭ ਤੋਂ ਵੱਧ ਅਸੀਂ ਦਿੱਲੀ ਮੋਰਚੇ ਦੇ ਵਿੱਚ ਇੱਕ ਜਗ੍ਹਾ ਤੇ ਸ਼ਾਹਜਹਾਂਪੁਰ ਨਾਕੇ ਤੇ ਲਾਠੀਚਾਰਜ ਹੋ ਗਿਆ, ਸਾਡਾ ਮੁੰਡਾ ਪ੍ਰੇਮੇਸ਼ੀ ਵਾਲਾ ਉੱਥੇ ਜ਼ਖਮੀ ਹੋ ਗਿਆ। ਅਸੀਂ ਤਾਂ ਦੇਖਦੇ ਹਾਂ ਵੀ ਆ ਜਿਹੜੇ ਮੁੰਡੇ ਫਿਰਦੇ ਨੇ, ਜਾਂ ਤੁਸੀਂ ਫਿਰਦੇ ਹੋ ਸਾਰੇ, ਤੁਸੀਂ ਦਿਨ ਰਾਤ ਇੱਥੇ ਲੋਕਾਂ ਦੀਆਂ ਗੱਲਾਂ ਲੋਕਾਂ ਤੱਕ, ਰਾਤ ਨੂੰ ਹਨੇਰੇ ਤੱਕ ਇੱਥੇ ਲੈ ਕੇ ਜਾਓਗੇ। ਤੁਹਾਡਾ ਤਾਂ ਸਭ ਤੋਂ ਵੱਡਾ ਰੋਲ ਹੈ। ਅਸੀਂ ਜੇ ਇਹ ਮੋਰਚਾ ਜਿੱਤੇ ਆ, ਮੈਂ ਕਹਿੰਦਾ ਸਭ ਤੋਂ ਵੱਡਾ ਰੋਲ ਤੁਹਾਡਾ ਹੀ ਹੈ। ਤਾਂ ਅਸੀਂ ਇੱਥੇ ਗੱਲਬਾਤ ਕਰੀ ਆ, ਇੱਥੇ ਜੋਗਿੰਦਰ ਸਿੰਘ ਗਰਾਹਾਂ ਜਿਹੜੇ ਕਿ ਸੂਬਾ ਪ੍ਰਧਾਨ ਸੀ, ਉਹਨਾਂ ਦੇ ਨਾਲ ਗੱਲਬਾਤ ਕਰੀ ਆ। ਤਾਂ ਤੁਸੀਂ ਦੇਖ ਸਕਦੇ ਹੋ ਇਹ ਇਕੱਠ ਆ ਵੱਡਾ, ਜਿਸ ਇਕੱਠ ਦੇ ਵਿੱਚੋਂ ਅਸੀਂ ਲੰਘਦੇ ਨਜ਼ਰ ਆ ਰਹੇ ਹਾਂ, ਇਹ ਗਰਾਹਾਂ ਦੀ ਜਥੇਬੰਦੀ ਦਾ ਇਕੱਠ ਆ। ਤਾਂ ਇੱਥੇ ਅਸੀਂ ਗੱਲਬਾਤ ਜਿਹੜੀ ਕਰੀ ਆ, ਤਾਂ ਤੁਸੀਂ ਇਸ ਗੱਲਾਂ ਬਾਤਾਂ ਦੇ ਨਾਲ ਵੀ ਸਹਿਮਤ ਹੋਵੋਗੇ ਕਿਤੇ ਨਾ ਕਿਤੇ ਜਾ ਕੇ, ਕਿਉਂਕਿ ਇਹ ਜਿਹੜੀ ਫੈਕਟਰੀ ਆ ਉਸ ਨੂੰ ਬੰਦ ਕਰ ਦਿੱਤਾ ਗਿਆ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ, ਧੰਨਵਾਦ। ਕਿਹਾ ਜਾਂਦਾ ਕਿ ਹਰ ਇੱਕ ਸੰਘਰਸ਼ ਦੇ ਵਿੱਚ ਔਰਤ ਦਾ ਬਹੁਤ ਵੱਡਾ ਸਾਥ ਹੁੰਦਾ। ਜੇਕਰ ਔਰਤ ਨਾ ਹੋਵੇ, ਜੇਕਰ ਕਿਸੇ ਵੀ ਸੰਘਰਸ਼ ਦਾ ਸਾਥ ਔਰਤ ਨਾ ਦੇਵੇ, ਤਾਂ ਸ਼ਾਇਦ ਸੰਘਰਸ਼ ਜਿੱਤੇ ਨਹੀਂ ਜਾਂਦੇ। ਤਾਂ ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਨੇ, ਇਸੇ ਲੋਹ ਦੇ ਉੱਪਰ ਰੋਟੀਆਂ ਬਣਦੀਆਂ ਰਹੀਆਂ ਨੇ। ਇਸ ਸੰਘਰਸ਼ ਦੀਆਂ ਜੀਰੇ ਫੈਕਟਰੀ ਦੇ ਮੂਹਰੇ ਲੋਹ ਜਿਹੜੀ ਕਿ ਤਪਾਈ ਜਾ ਰਹੀ ਆ। ਕੁਲਦੀਪ ਇਧਰਲੇ ਪਾਸੇ ਤਸਵੀਰ ਦਿਖਾ ਦੇ, ਇਹਦੇ ਆਪੋਜਿਟ ਬਿਲਕੁਲ ਇੱਕ ਫੈਕਟਰੀ ਲੱਗੀ ਹੋਈ ਆ। ਇਸ ਲੋਹ ਦੇ ਆਪੋਜਿਟ ਬਿਲਕੁਲ ਇੱਕ ਫੈਕਟਰੀ ਆ, ਜਿਹੜੀ ਫੈਕਟਰੀ ਦੇ ਵਿੱਚੋਂ ਕਿ ਲੋਕਾਂ ਨੂੰ ਇੱਕ ਜ਼ਹਿਰ ਵੰਡਿਆ ਜਾ ਰਿਹਾ ਸੀ। ਕਿਉਂਕਿ ਅਸੀਂ ਸਾਫ਼ ਅੱਜ ਕਹਿ ਰਹੇ ਹਾਂ, ਬੇਸ਼ੱਕ ਮੀਡੀਆ ਦੇ ਉੱਪਰ ਇਹ ਗੱਲਾਂ ਬੋਲਣੀਆਂ ਚੰਗੀਆਂ ਨਹੀਂ ਲੱਗਦੀਆਂ, ਪਰ ਅਸੀਂ ਕਹਿ ਰਹੇ ਹਾਂ ਕਿਉਂਕਿ ਇੱਥੋਂ ਦਾ ਜਿਹੜਾ ਪਾਣੀ ਸੀ ਉਹ ਪਲੀਤ ਕਰ ਦਿੱਤਾ ਗਿਆ ਸੀ। ਇੱਥੋਂ ਦੀ ਜਿਹੜੀ ਮਿੱਟੀ ਸੀ ਉਸ ਨੂੰ ਉਪਜਾਊ ਸ਼ਕਤੀ ਜਿਹੜੀ ਉਸ ਦੀ ਘਟਾ ਦਿੱਤੀ ਗਈ ਸੀ, ਤੇ ਹਵਾ ਨੂੰ ਜਿਹੜਾ ਕਿ ਦੂਸ਼ਿਤ ਕਰ ਦਿੱਤਾ ਗਿਆ ਸੀ। ਅੱਜ ਅਸੀਂ ਇੱਥੇ ਖੜੇ ਹਾਂ, ਤਾਂ ਅਸੀਂ ਗੱਲਬਾਤ ਕਰਾਂਗੇ ਇਹਨਾਂ ਮਾਤਾਵਾਂ ਦੇ ਨਾਲ। ਅੱਜ ਇਹਨਾਂ ਨੂੰ ਜਿੱਤ ਹੋਈ ਆ, ਖੁਸ਼ੀ ਹੋ ਰਹੀ ਆ। ਬੇਬੇ ਕਿੰਨੀ ਕੁ ਖੁਸ਼ੀ ਹੋ ਰਹੀ ਹੈ? ਗੱਲਾਂ ਕਰ ਰਹੇ ਹੋ ਆਪਸ ਵਿੱਚ ਬੈਠੇ ਕਿ? ਉਹ ਤਾਂ ਬਹੁਤ ਜ਼ਿਆਦਾ ਖੁਸ਼ੀ ਅੱਜ ਤਾਂ ਐਂ ਜੀ ਕਰਦਾ ਜਾਂਦੇ ਭੰਗੜਾ ਪਾਈਏ ਜਾਣੀ ਦੀ, ਸਾਡੇ ਬੱਚਿਆਂ ਨੂੰ ਗਾਂ ਜ਼ਿੰਦਗੀ ਬਣ ਗਈ ਆ। ਜ਼ਿੰਦਗੀ 28 ਤਰੀਕ ਨੂੰ ਬਾਹਲਾ ਭੰਗੜਾ ਪਾਉਣਾ ਸੀ। ਅੱਜ ਤਾਂ ਬਾਹਲੀ ਖੁਸ਼ੀ ਹੋਈ ਪਈ ਆ। ਇਹ ਕੰਮ ਸਾਡੀ ਫੈਕਟਰੀ ਬੰਦ ਹੋ ਗਈ ਆ। ਸਾਡੇ ਬੱਚਿਆਂ ਨੂੰ ਗਾਂ ਪਸ਼ੂਆਂ ਨੂੰ, ਸਾਰੇ ਭੈਣ ਭਰਾਵਾਂ ਨੂੰ, ਸਾਰਿਆਂ ਦੇ ਲੀਡਰਾਂ ਨੂੰ, ਸਾਰਿਆਂ ਨੂੰ ਧੰਨਵਾਦ ਆ। ਹਾਂਜੀ ਬੇਬੇ ਤੈਨੂੰ ਕਿੰਨੀ ਖੁਸ਼ੀ ਹੋ ਰਹੀ ਹੈ? ਘਰੇ ਜਾ ਕੇ ਕੀ ਕਹੇਂਗੀ ਵੀ ਮੈਂ ਇੰਨਾ ਟਾਈਮ ਉੱਥੇ ਰੋਟੀਆਂ ਪਕਾਈਆਂ ਨੇ ਤੇ ਸਾਡੀ ਵੀ ਖੁਸ਼ੀ ਹੋਈ ਜੀ। ਧੰਨਵਾਦ ਤੁਹਾਡਾ, ਮੈਨੂੰ ਬਹੁਤ ਖੁਸ਼ੀ ਹੈ ਜੀ। ਹਾਂਜੀ ਘਰੇ ਜਾ ਕੇ ਕਹੇਂਗੀ ਵੀ ਮੈਂ ਇੰਨਾ ਟਾਈਮ ਉੱਥੇ ਰੋਟੀਆਂ ਪਕਾਈਆਂ ਨੇ, ਮੇਰਾ ਫਲ ਮਿਲ ਗਿਆ। ਐਵੇਂ 6 ਮਹੀਨੇ ਕੋਈ ਨਹੀਂ, ਮਾਂ ਸਾਡੀ ਲੇਖੇ ਲਾ ਲਈ, ਸਰ ਲੇਖੇ ਲਾ ਲਈ, ਮਨਜ਼ੂਰ ਲੇਖੇ ਕਰ ਲਈ। ਤਾਂ ਕਿੰਨੀ ਉਮਰ ਹੋ ਗਈ ਬੇਬੇ ਤੇਰੀ? ਤੇਰੀ ਉਮਰ ਕਿੰਨੀ ਹੋ ਗਈ ਪਹਿਲਾਂ ਇਹ ਦੱਸ, ਤੇਰੀ ਉਮਰ ਕਿੰਨੀ ਹੋ ਗਈ? ਲਾ ਲਾ ਪੁੱਤ, ਤੂੰ ਆਪ ਹੀ ਲਾ ਲਾ। ਧੰਨਵਾਦ ਤੁਹਾਡੇ ਵੀ ਜਿਨ੍ਹਾਂ ਨੇ ਸਾਡਾ ਇੰਨਾ ਸਾਥ ਦਿੱਤਾ। ਸਾਡੀਆਂ ਗੱਲਾਂ ਬਹੁਤ ਪਛਾਈਆਂ ਤੂੰ, ਬਹੁਤ ਪਛਾਈਆਂ ਪੁੱਤ ਸਾਡੀਆਂ, ਸਾਰੇ ਮਣਕਾਂ 'ਚ ਪਰੋਤੀਆਂ ਗੱਲਾਂ, ਤੇ ਬਹੁਤ ਬਹੁਤ ਤੁਹਾਡੇ ਵੀ ਧੰਨਵਾਦ ਪੁੱਤ, ਸਾਡਾ ਸਾਥ ਦਿੱਤਾ ਤੁਸੀਂ ਵੀ। ਤੂੰ ਤਾਂ ਭਗਵੰਤ ਮਾਨ ਵਾਲੀ ਗੱਲ ਕਰਦੀ, ਹਿਸਾਬ ਲਾ ਲਾ। ਉਮਰ ਤਾਂ ਤੇਰੀ ਆ ਬੇਬੇ, ਮੈਂ ਪੁੱਛ ਰਿਹਾ ਵੀ ਕਿੰਨੀ ਕੁ ਉਮਰ ਆ, ਮੈਂ ਕਿਉਂ ਹਿਸਾਬ ਲਾਵਾਂ? ਦੀਨਾ ਪੁੱਤ, ਮਾਤਾ ਦੇ ਹੁਣ ਮੂੰਹ 'ਚ ਦੰਦ ਨਹੀਂ,
ਸਿਹਤ ਦਿਸੀ ਜਾਂਦੀ ਆ, ਹੋਊਗੀ 65 ਸਾਲ ਦਾ ਹੋਊਗੀ, 65 ਹੋਊਗੀ। ਹਾਂ 65 ਸਾਲ ਹੋਊਗੀ, ਜਿਆਦਾ ਤਾਂ ਭਾਵੇਂ ਹੋਵੇ ਘੱਟ। ਪੋਤੇ ਪੋਤੀਆਂ ਕਿੰਨੇ ਕੁ ਖੁਸ਼ ਹੋਣਗੇ ਅੱਜ ਪੋਤੇ ਪੋਤਿਆਂ ਦੀ ਜ਼ਿੰਦਗੀ ਬਚਾਈ ਆ ਤੁਸੀਂ ਇੱਥੇ ਸੰਘਰਸ਼ ਲੜ ਕੇ। ਪੋਤੀ ਨੇ ਅੱਜ ਮੇਰੇ ਨਾਲ ਕਹਿਣਾ ਹੁਣ ਅਸੀਂ ਅੱਜ ਬੀਬੀ ਬੇਬੇ ਆਨੀ ਹੁੰਦੀ ਲਾੜਨਾ, ਬੇਬੇ ਅੱਜ ਡੱਬਾ ਲੈਣਾ, ਅੱਜ ਤੂੰ ਜਿੱਤ ਕੇ ਆਈਆਂ। ਜਦੋਂ ਅਸੀਂ ਕਿਸਾਨ ਜੂਨੀਅਰ ਚ ਬੜੀਆਂ ਸੀ ਬੀਬੀਆਂ, ਉਦੋਂ ਨਹੀਂ ਸੀ ਤੂੰ 71 ਸਾਹਿਬ ਬਣੀਆਂ, ਡੱਬਾ ਲਿਆ ਕੇ ਦੇ ਬਰਫੀ ਦਾ। ਤੇ ਹੁਣ ਅੱਜ ਮੇਰੀ ਪੋਤੀ ਨੇ ਕਹਿਣਾ ਹੁਣ ਅੱਜ ਬੁੜੀਏ ਡੱਬਾ ਲਿਆ ਕੇ ਦੇ। ਇੰਨੀ ਖੁਸ਼ੀ ਚੜੀ ਆ ਪੁੱਤ। ਕਿੰਨੀ ਉਮਰ ਦੀ ਤੇਰੀ ਪੋਤੀ? ਮੇਰੀ ਪੋਤੀ 12 ਸਾਲਾਂ ਦੀ ਆ ਪੁੱਤ, ਇੱਕੋ ਹੀ ਆ ਪੋਤੀ ਮੇਰੀ, ਇੱਕੋ ਹੀ ਬੇਟਾ। ਹਾਂ ਇੱਕੋ ਹੀ ਆ ਤੇ ਬਹੁਤ ਖੁਸ਼ੀ ਚੜੀ ਆ ਸਾਡੀ। ਉਹਨੇ ਹਜੇ ਵੀ ਆਨੇ ਹੁੰਦੇ ਭੁੱਲਿਆ ਨਹੀਂ ਜਾਣੀ ਦਾ, ਜਿਹੜਾ ਭੁਆ ਕੇ ਘਰ ਨੂੰ ਆ ਜੇ ਹਜੇ ਵੀ ਉਹਦੇ ਧੰਨਵਾਦ ਭਗਵੰਤ ਮਾਨ ਦੇ ਪੁੱਤ ਦੇ, ਜਿਹਨੇ ਸਾਡੀ ਸੁਣ ਲਈ ਆ। ਹਾਂ ਧੰਨਵਾਦ ਉਹਦੇ, ਬਹੁਤ ਸ਼ਾਬਾਸ਼ ਹੈ। ਉਮਰ ਬਣੀ ਪਈ ਆ ਐ ਕੋਈ 60 65 ਸਾਲ ਦੀ ਕੋਈ ਉਮਰ ਹੁੰਦੀ ਆ, ਦੰਦ ਨਿਕਲ ਪਏ, ਚੁੰਬੜੀਆਂ ਪੈਂਦੀਆਂ ਮੂੰਹ ਤੇ। ਇਹ ਪਾਣੀ ਦੇ ਜਰੀਏ ਆ, ਦੋਹਾਂ ਅੱਖਾਂ 'ਚ ਲੈਂਚ ਪੈਂਦਾ ਤੇ ਚਿੱਟਾ ਮੋਤੀਆ ਉਤਰਿਆ ਹੋਇਆ ਤੇ ਐ ਦਿਖਦਾ ਨਹੀਂ। ਫੇਰ ਵੀ ਜਾਂਦੀ ਇੱਥੇ ਆ ਕੇ ਸੇਵਾ ਕਰੀ ਦੀ, ਕਹੀਦਾ ਆਪਦੇ ਧੀਆਂ ਪੁੱਤਾਂ ਦੀ ਖਾਤਰ ਬੈਠੋ ਇੱਥੇ ਆ ਕੇ ਪੁੱਤ। ਹਾਂ ਧੰਨਵਾਦ ਉਹਦੇ ਜਿਹਨੇ ਇੰਨਾ ਸੋਚ ਲਿਆ ਆਪਣਾ, ਬਹੁਤ ਜ਼ਿਆਦਾ। ਉਹਦਾ ਹੀ ਮੇਰੀ ਪੋਤੀ ਦਾ ਖੁਰਕ ਖਾਰਚ ਬਹੁਤ ਹੁੰਦੀ ਆ, ਕਾਲਾ ਪਿੰਡਾ ਹੋਇਆ ਪਿਆ ਤੇ ਦੰਦ ਮੇਰੀ ਪੋਤੀ ਦੇ ਵੀ ਖਰਾਬ ਹੋਏ ਪਏ ਆ। ਦੰਦ ਉਹਦੇ 12 ਸਾਲਾਂ ਦੀ ਹੈ ਤੇ ਉਹਦੇ ਵੀ ਦੰਦ ਪਾਣੀ ਨੇ ਖਰਾਬ ਕਰਤੇ। ਹਾਂ ਇਹ ਤਾਂ ਜ਼ਹਿਰ ਬਣਦੀ ਸੀ ਸਾਡੀ, ਅੱਜ ਜ਼ਹਿਰ ਸਾਡੀ ਅੱਜ ਜ਼ਿੰਦਗੀ ਵੱਧ ਗਈ। ਜ਼ਹਿਰ ਇੱਥੇ ਲੰਘੇ ਜਾਂਦੇ ਸੀ ਤੇ ਫੈਟੀ ਧੂਆਂ ਚੱਲਦਾ ਸੀ ਤੇ ਬਹੁਤ ਜ਼ਿਆਦਾ ਧੂਆਂ ਨਿਕਲਦਾ ਸੀ, ਇੱਕਦਮ ਅੱਖਾਂ 'ਚ ਵੱਜਿਆ, ਸਾਡੇ ਅੱਖਾਂ ਵੀ ਖਰਾਬ ਹੋ ਗਈਆਂ। ਮੇਰੇ ਮੁੰਡੇ ਦੀਆਂ ਵੀ ਆਈਆਂ ਮੇਰੇ ਲੰਮਾ ਸਾਰਾ ਮੁੰਡਾ ਨਾ, ਲੰਮਾ ਮੁੰਡਾ, ਉਹਦੀਆਂ ਵੀ। ਤਾਂ ਅਸੀਂ ਅੱਗੇ ਵੀ ਗੱਲਬਾਤ ਕਰਦੇ ਆਂ। ਅਸੀਂ ਲੋਹ ਦੇ ਨੇੜੇ ਹੁੰਨੇ ਆ ਥੋੜਾ ਜਿਹਾ। ਕੁਲਦੀਪ ਇੱਧਰਲੇ ਪਾਸੇ ਦੀ ਹੋ ਜਾ, ਉਧਰ ਦੀ ਸਾਹਮਣੇ ਨਾ ਸਾਰੇ ਆ ਜਾਣਗੇ। ਆਪਣੀ ਜਿਹੜੀ ਤਸਵੀਰ ਆ ਸਾਰਿਆਂ ਦੀ ਦਿਖਾ ਦਾਂਗੇ ਆਪਾਂ, ਸਾਰਿਆਂ ਨਾਲ ਗੱਲਬਾਤ ਕਰ ਲੈਂਦੇ ਹਾਂ ਥੋੜੀ ਬਹੁਤੀ, ਕਿਉਂਕਿ ਸਾਰਿਆਂ ਦਾ ਯੋਗਦਾਨ ਰਿਹਾ ਇਸ ਸੰਘਰਸ਼ ਦੇ ਵਿੱਚ। ਲਓ ਜੀ ਅਸੀਂ ਤਾਂ ਹੁਣ ਬਹਿ ਗਏ ਆ। ਕਿੰਨਾ ਕੁ ਟਾਈਮ ਹੋ ਗਿਆ ਬੇਬੇ ਇੱਥੇ ਰੋਟੀਆਂ ਪਕਾਉਂਦੀ ਨੂੰ? 6 ਮਹੀਨੇ ਹੋ ਗਏ ਆ। ਹਾਂ 6-7ਵਾਂ ਲੱਗਣ ਵਾਲਾ ਏ। ਅੱਛਾ ਲੱਗ ਗਿਆ, ਉਦੋਂ ਦੇ ਹੀ ਪਕਾਉਨੇ ਆ ਵੀਰਾ ਪ੍ਰਸ਼ਾਦੇ ਅਸੀਂ। ਅੱਛਾ ਪਰ ਅੱਜ ਸਾਨੂੰ ਬਹੁਤ ਖੁਸ਼ੀ ਹੈ, ਸਾਡੇ ਪੁੱਤ ਭਗਵੰਤ ਮਾਨ ਨੇ ਇਹੋ ਜਿਹਾ ਦਿਨ ਚੜਿਆ ਜਾਣੀ ਦੀ ਦੱਸਣ ਵਾਲੀ ਗੱਲ ਹੀ ਨਹੀਂ। ਭਗਵੰਤ ਮਾਨ ਨੂੰ ਪੁੱਤ ਕਹਿੰਦੇ ਹੋ, ਉਹਨੇ ਤਾਂ ਲਾਠੀਆਂ ਵੀ ਭਰਾਈਆਂ ਸੀ। ਚੱਲ ਕਹਿੰਦੇ ਮਾਂ ਨੂੰ ਕਹਿੰਦੇ ਪੁੱਤ ਪਿਆਰੇ ਹੁੰਦੇ ਆ। ਹਾਂ ਆਪਾਂ ਨਹੀਂ ਕਹਿਣਾ ਮਾੜਾ, ਅੱਜ ਉਹਨੇ ਬਹੁਤ ਸੋਹਣੀ ਸੋਚੀ ਸਾਡੀ। ਹਾਂ ਨਹੀਂ ਅਸੀਂ ਅੱਗੇ ਵੀ ਨਹੀਂ ਕਿਹਾ, ਮੈਂ ਤਾਂ ਤੇ ਮੈਂ ਹੁਣ ਵੀ ਨਹੀਂ ਕਹਿਣਾਗਾ। ਤੇ ਉਹਨੇ ਅੱਜ ਐਡੀ ਖੁਸ਼ੀ ਹੋਈ ਮੈਂ ਵੇਖ ਕੇ, ਵੀਡੀਓ ਜਾਣੀ ਦੀ ਬਾਹਲੀ ਮੈਨੂੰ ਚਾਅ ਚੜਿਆ। ਤੇ ਹੁਣ ਅਸੀਂ 28 ਤਰੀਕ ਵੇਨੇ ਆ, ਉਹਦੇ ਵੀ ਮੇਰਾ ਪੁੱਤ ਪੂਰਾ ਜ਼ੋਰ ਲਾ ਦੇਵੇ, ਹੈ ਕਿ ਨਾ। ਤੁਹਾਡੀ ਕਿੰਨੀ ਉਮਰ ਹੋ ਗਈ ਜੀ? ਕਿੱਥੋਂ ਆਏ ਹੋ? ਇੱਥੇ ਆਏ ਹੋ? ਮਸੂਰਵਾਲ ਤੋਂ ਹੀ ਵੀਰੇ। ਕਿੰਨਾ ਟਾਈਮ ਹੋ ਗਿਆ ਇੱਥੇ ਰੋਟੀਆਂ ਪਕਾਉਂਦਿਆਂ ਨੂੰ? 6 ਮਹੀਨੇ ਹੋ ਗਏ। 6 ਮਹੀਨੇ ਲਗਾਤਾਰ ਹੀ ਆ ਰਹੇ ਹੋ? ਹਾਂਜੀ ਹਾਂਜੀ। ਅੱਜ ਵਾਪਸ ਲੈ ਲਿਆ, ਕਹਿੰਦੇ ਕਿ ਫੈਕਟਰੀ ਬੰਦ ਕਰਤੀ ਹੈਗੀ, ਫੈਕਟਰੀ ਨੂੰ ਬੰਦ ਕਰ ਦਿੱਤਾ ਗਿਆ। 28 ਤਰੀਕ ਨੂੰ ਫੈਕਟਰੀ ਤਾਂ ਕਹਿੰਦੇ ਬੰਦ ਹੋਣੀ ਹੈ ਤੇ 28 ਤਰੀਕ ਨੂੰ ਸਾਨੂੰ ਪੂਰੀ ਖੁਸ਼ੀ ਹੋਊਗੀ ਵੀਰੇ। ਹਜੇ ਤਾਂ ਸਾਨੂੰ ਇੰਨੀ ਹੈ ਨਹੀਂ ਗੀ, ਉਦੋਂ ਖੁਸ਼ੀ ਹੋਊਗੀ ਜਦੋਂ ਜਮਾਂ ਜਿੰਦਰਾ ਲੱਗੂਗਾ। ਹਾਂਜੀ ਕਿਵੇਂ ਬੇਬੇ ਤੂੰ ਕੀ ਕਹਿੰਦੀ ਸੀ? ਮੈਂ ਕਿਹਾ ਗੋਡੇ ਲੋਟ ਕਰਾ ਲਈਏ। ਕੀ ਕਹਿੰਦੀ ਜੀ? ਵੀਰੇ ਸਾਨੂੰ ਬਹੁਤ ਖੁਸ਼ੀ ਹੋਈ ਹੈ, ਸਾਰੇ ਭੈਣ ਭਰਾਵਾਂ ਦੇ ਨਾਲ ਜੰਗ ਜਿੱਤਿਆ ਅਸੀਂ। ਹਾਂ ਅਸੀਂ ਇਕੱਲੇ ਨਹੀਂ ਜੰਗ ਜਿੱਤ ਸਕਦੇ, ਸੇਡਾ ਵੱਡਾ ਸਾਰੇ ਭੈਣ ਭਰਾਵਾਂ ਨੇ ਸਾਨੂੰ ਬਹੁਤ ਸਾਥ ਦਿੱਤਾ, ਕਿਸਾਨ ਯੂਨੀਅਨ ਵਾਲਿਆਂ ਨੇ। ਅਸੀਂ ਭਗਵੰਤ ਮਾਨ ਦਾ ਵੀ ਕੋਟ ਧੰਨਵਾਦ ਕਰਦੇ ਹਾਂ, ਪਰ ਅਸੀਂ ਉਹਦੇ ਧੰਨਵਾਦ ਕਰਾਂਗੇ ਜਿੱਦੇ ਫੈਕਟਰੀ ਨੂੰ ਤਾਲਾ ਲੱਗੂਗਾ 28 ਤਰੀਕ ਨੂੰ। ਲੱਗਦਾ ਵੀ ਲੱਗ ਜੂ, ਅਸੀਂ ਲਾ ਕੇ ਛੱਡਾਂਗੇ। ਅਸੀਂ ਉੱਠਣਾ ਨਹੀਂ ਉਹਨਾਂ ਚਿਰ। ਕਹਿੰਦੇ ਪਰਚੇ ਪੁਰਚੇ ਖਾਸੇ ਪੈ ਗਏ ਆ, ਆਪੇ ਰੱਦ ਹੁੰਦੇ ਫਿਰਨਗੇ। ਬਾਬੇ ਖੁੰਡੇ ਵਾਲੇ ਨੇ ਤੇ ਬਾਬੇ ਮੈਂ ਕੋਲੇ ਫੜ ਲਓ ਤੁਸੀਂ ਇੱਧਰ ਨੂੰ। ਮੈਂ ਕਿਹਾ ਰੱਦ ਜਦੋਂ ਹੋਣਗੇ ਸਾਰਾ ਫੈਸਲਾ ਹੋਊਗਾ 28 ਤਰੀਕ ਨੂੰ, ਫੇਰ ਉੱਠਣਾ, ਉਹਨਾਂ ਚਿਰ ਅਸੀਂ ਨਹੀਂ ਉੱਠਣਾ ਵੀਰੇ। ਵੀਰਾਂ ਦੇ ਪਰਚੇ ਰੱਦ ਕਰਾ ਕੇ ਨਾਲ ਫੇਰ ਜਾਣਾ। ਬਾਬੇ ਸੁੰਦਰਦਾਸ ਨੇ ਤੇ ਬਾਬੇ ਦੁਨੀ ਚੰਦ ਨੇ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ। ਅਸੀਂ ਬਾਬੇ ਦੇ ਮਹਾਰਾਜ ਤੇ ਭਰੋਸਾ ਰੱਖ ਕੇ ਅਸੀਂ ਫੈਕਟਰੀ ਧਰਨਾ ਲਾਇਆ ਸੀ। ਅਸੀਂ ਅਰਦਾਸ ਕਰਕੇ ਚਲੇ ਤੇ ਅਖੰਡ ਪਾਠ ਵੀ ਧਰਾਏ 3-4 ਅਸੀਂ ਹੁਣ ਵੀ ਧਰਾਵਾਂਗੇ, ਹੁਣ ਵੀ ਅਖੰਡ ਪਾਠ ਧਰਾਵਾਂਗੇ। ਫੈਕਟਰੀ ਨਹੀਂ ਚੱਲਣ ਦੇਣੀ ਅਸੀਂ ਤਾਂ, ਸਾਰਾ ਕੁਝ ਰਾਜੇ ਖਾ ਹੰਡਾ ਲਿਆ। ਸਾਡੇ ਬੱਚਿਆਂ ਨੇ ਕੀ ਖਾਧਾ? ਸਾਡੇ ਕੈਂਸਰ ਦੀਆਂ ਬਿਮਾਰੀਆਂ ਇੰਨੀਆਂ ਪਿੰਡ ਦੇ ਵਿੱਚ ਵੱਧ ਗਈਆਂ। ਪੁੱਤਾਂ ਨੂੰ ਰਿਸ਼ਤੇ ਨਹੀਂ ਕਰਦਾ ਕੋਈ, ਕੱਲ ਵੇਖ ਕੇ ਕਿਵੇਂ ਬੇਬੇ ਕਿਹਨੂੰ ਨਹੀਂ ਰਿਸ਼ਤਾ ਕਰਿਆ? ਪੁੱਤਾਂ ਨੂੰ ਕੋਈ ਰਿਸ਼ਤੇ ਨਹੀਂ ਕਰਦਾਗਾ। ਇੱਥੇ ਆਂਦੇ ਵੀ ਪਾਣੀ ਮਾੜਾ ਇਹਨਾਂ ਦਾ, ਅਸੀਂ ਕਾਹਤੋਂ ਇੱਥੇ ਕੁੜੀਆਂ ਦੇਈਏ? ਇਹ ਤਾਂ ਚਲ ਆਈਆਂ ਹੀ ਆਈਆਂ। ਅੱਛਾ ਹਾਂ ਕੱਲ 2 ਆਏ ਘਰਾਂ ਦੇ ਵਿੱਚ, ਪੁੱਛ ਦੱਸ ਕੇ ਮੁੜ ਗਏ ਆ ਤੇ ਅਗਲੇ ਨੇ ਬਾੜੀ ਮਾੜਾ ਅਸੀਂ ਨਹੀਂ ਇੱਧਰ ਕਰਨਾ। ਤੁਸੀਂ ਕਿਹਾ ਨਹੀਂ ਵੀ ਅਸੀਂ ਤਾਂ ਧਰਨਾ ਲਾ ਰੱਖਿਆ, ਅਸੀਂ ਤਾਂ ਸੰਘਰਸ਼ ਲੜ ਰਹੇ ਹਾਂ, ਤੁਸੀਂ ਰਿਸ਼ਤਾ ਤਾਂ ਕਰ ਜੋ। ਅਸੀਂ ਤਾਂ ਬਾਹਰ ਆ ਦੇਖੋ ਤੁਸੀਂ, ਖੁਸ਼ੀ ਆ ਜਿਹੜੀ ਕਿ ਉਹ ਮਨਾਈ ਜਾ ਰਹੀ ਆ। ਰੋਵਣ
ਰੋਵਣ ਕਿੰਨਾ ਕੁ ਚਾਹ ਹੋ ਰਿਹਾ ਬਈ? ਅਸੀਂ ਤਾਂ ਇੱਥੇ ਲੋਹ ਤੇ ਬੈਠੇ ਹਾਂ ਹੁਣ। ਆ ਦੇਖੋ ਇੱਧਰ ਤੁਸੀਂ ਕਿਵੇਂ ਜੱਫੀਆਂ ਪਾਈਆਂ ਜਾ ਰਹੀਆਂ ਨੇ। ਤਾਂ ਇਹ ਤਸਵੀਰ ਆ ਇੱਕ, ਅਸੀਂ ਅੱਜ ਇੱਥੇ ਬੈਠੇ ਹਾਂ ਲੋਹ ਤੇ। ਰੋਵਣ ਕਿੰਨਾ ਕੁ ਚਾਹ ਹੋ ਰਿਹਾ ਮਾਤਾਵਾਂ? ਬਹੁਤ ਵਧੀਆ ਚਾਹ, ਬਹੁਤ ਜ਼ਿਆਦਾ ਖੁਸ਼ੀ ਆ ਜੀ, ਬਹੁਤ ਜ਼ਿਆਦਾ ਖੁਸ਼ੀ ਆ। ਅੱਜ ਚਾਹ ਚੱਕਿਆ ਨਹੀਂ ਜਾ ਰਿਹਾ, ਇੰਨਾ ਚਾਹ ਹੋ ਰਿਹਾ ਜੀ। ਹਾਂ ਬਿਲਕੁਲ, ਧੰਨਵਾਦ ਜੀ। ਤਾਂ ਅਸੀਂ ਇੱਥੇ ਬੇਬੇ ਆਪਾਂ ਰਿਸ਼ਤੇ ਦੀ ਗੱਲ ਕਰ ਰਹੇ ਸੀ, ਤੁਸੀਂ ਰਿਸ਼ਤੇ ਦੀ ਗੱਲ ਕਰ ਰਹੇ ਸੀ, ਕਹਿੰਦੇ ਉਹਨਾਂ ਨੂੰ ਕਿਹਾ ਨਹੀਂ ਫਿਰ ਵੀ ਅਸੀਂ ਸੰਘਰਸ਼ ਲੜ ਰਹੇ ਹਾਂ, ਬੰਦ ਹੋਈ ਜਾਣੀ ਉਹ ਤਾਂ। ਭਾਈ ਅਗਲਾ ਨਹੀਂ ਨਾ ਸੁਣਦਾਗਾ, ਜਦੋਂ ਫੂਕ ਭਰ ਦੇਵੇ ਅਗਲਾ ਆਂਦਾ ਜਦੋਂ ਪਾਣੀ ਮਾੜੇ ਆ ਇਹਨਾਂ ਦੀਆਂ ਤਾਂ ਫਸਲਾਂ ਐਵੇਂ ਜਾਣਗੀਆਂ, ਹੈ ਕਿ ਨਾ? ਤੇ ਫਿਰ ਤਾਂ ਕਰਕੇ ਆ ਵੀਰਾ। ਹਾਂ ਤੇ ਉਹ ਅੱਜ ਬਹੁਤ ਸੋਹਣੀ ਸੁਣ ਲਈ ਆ, ਅਸੀਂ ਬਹੁਤ ਹੁਣ ਹੋ ਜੂ ਰਿਸ਼ਤਾ, ਉਹ ਪਛਤਾਉਣਗੇ ਤਾਂ ਨਹੀਂ ਵੀ ਅਸੀਂ ਮੁੜ ਗਏ ਸੀਗੇ? ਹੋਈ ਜਾਣ, ਹੁਣ ਆ ਜਾਣਗੇ ਆਪੇ ਫਿਰ ਮੁੜ ਕੇ ਵੀ ਅਸੀਂ ਕਰ ਦਿੰਦੇ, ਅਸੀਂ ਚੰਗੇ ਰਹਿੰਦੇ। ਦੋਹਾਂ ਘਰਾਂ ਨੇ ਪੁੱਛਿਆ, ਆਂਦੇ ਇੱਥੇ ਤਾਂ ਜ਼ਮੀਨਾਂ ਨਹੀਂ, ਇੱਥੇ ਐਵੇਂ ਆਉਂ ਲੈਣੀਆਂ ਕਿਸੇ ਨੇ, ਇਹ ਤਾਂ ਪਾਣੀ ਮਾੜੇ ਆ, ਪੀਣ ਯੋਗ ਨਹੀਂ। ਤੇ ਚੱਲ ਫਿਰ ਕੋਈ ਹੋਰ ਆ ਜਾਊਗਾ, ਕਿਹੜਾ ਇੱਥੇ ਉਹਨਾਂ ਤੇ ਹੀ ਬੈਠੇ ਆ। ਉਹ ਪਛਤਾਉਣਗੇ ਤਾਂ ਹੈਗੇ ਨਾ ਵੀ ਐਵੇਂ ਮੁੜਿਆ ਯਾਰ, ਸੰਘਰਸ਼ ਤਾਂ ਜਿੱਤ ਲਿਆ ਸੀ। ਅੱਜ ਪਛਤਾਉਣਗੇ, ਅੱਜ ਪਛਤਾਉਣਗੇ। ਤਾਂ ਅਸੀਂ ਕਿਵੇਂ ਬੇਬੇ ਤੁਸੀਂ ਨਹੀਂ ਬੋਲ ਪਾ, ਘਰੇ ਨੂੰਹ ਦੇਖ ਲੂ ਤੇਰੀ ਵੀ ਹਾਂ ਮੇਰੀ ਸੱਸ ਗੱਲ ਕਰਕੇ ਆਈ ਆ, ਸੰਘਰਸ਼ ਜਿੱਤ ਕੇ ਆਈ ਆ। ਅਸੀਂ ਇੱਥੇ ਗੱਲਬਾਤ ਆ ਜਿਹੜੀ ਉਹ ਕਰੀ ਆ, ਤਾਂ ਤੁਸੀਂ ਦੇਖ ਸਕਦੇ ਹੋ ਲੋਹ ਦੇ ਲਾਗੇ ਬੈਠੇ ਆ, ਤਾਂ ਉੱਥੇ ਜਿਹੜੀਆਂ ਰੋਟੀਆਂ ਨੇ ਉਹ ਪਕਾਈਆਂ ਜਾ ਰਹੀਆਂ ਨੇ। ਤੁਸੀਂ ਜੁੜੇ ਰਹੋ ਇੰਡੋਜ਼ ਟੀਵੀ ਦੇ ਨਾਲ। ਇਸੇ ਤਰ੍ਹਾਂ ਅਸੀਂ ਸਮੇਂ-ਸਮੇਂ ਤੇ ਜਿਹੜੀ ਕਿ ਖਬਰ ਆ ਉਹ ਦਿਖਾਉਂਦੇ ਰਵਾਂਗੇ ਤੁਹਾਨੂੰ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਜਿਵੇਂ ਦੱਸਿਆ ਸੀ ਕਿ ਅੱਜ ਜੀਰੇ ਤੋਂ ਅਸੀਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਤਾਂ ਸਾਡੇ ਨਾਲ ਹਰਪ੍ਰੀਤ ਕੌਰ ਜੀਰਾ ਮੌਜੂਦ ਨੇ, ਕਿਸਾਨ ਆਗੂ ਬਲਦੇਵ ਸਿੰਘ ਜੀਰਾ ਦੇ ਜਿਹੜੇ ਕਿ ਧਰਮ ਪਤਨੀ ਨੇ। ਅਸੀਂ ਗੱਲਬਾਤ ਕਰਦੇ ਹਾਂ ਜੀ। ਬਹੁਤ ਬਹੁਤ ਸਵਾਗਤ ਆ ਪਹਿਲਾਂ ਤਾਂ। ਧੰਨਵਾਦ ਜੀ ਤੁਹਾਡੇ ਚੈਨਲ ਦਾ, ਜਿਹੜੇ ਦਰਸ਼ਕ ਵੇਖ ਰਹੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜੇ ਅਸੀਂ ਗੱਲ ਕਰੀਏ, ਕਾਫੀ ਤਸ਼ੱਦਦ ਚੱਲਣਾ ਪਿਆ, ਘਰ ਵੀ ਛੱਡਣਾ ਪਿਆ। ਹਾਂਜੀ, ਪਿਛਲੇ ਮਹੀਨੇ ਸਾਨੂੰ ਬਹੁਤ ਪ੍ਰੋਬਲਮ ਆਈਆਂ ਵਾ। 18 ਤਰੀਕ ਨੂੰ 2 ਵਾਰੀ ਪੁਲਿਸ ਸਾਨੂੰ ਅਰੈਸਟ ਵੀ ਕਰਨ ਆਈ ਆ, ਪਰ ਜਿਹੜਾ ਅੱਜ ਇਹਨਾਂ ਨੇ ਹਜੇ ਬਿਆਨ ਕੀਤਾ ਵਾ, ਕਿਹਾ ਵਾ, ਹਜੇ ਲਿਖਤੀ ਰੂਪ 'ਚ ਨਹੀਂ ਦਿੱਤਾ ਵਾ। ਚਲੋ ਸਾਨੂੰ ਥੋੜੀ ਜਿਹੀ ਖੁਸ਼ੀ ਤਾਂ ਹੋਈ ਆ ਵੀ ਹਾਂ ਵੀ ਫੈਕਟਰੀ ਬੰਦ ਕਰਨ ਲੱਗੇ ਆ। ਅਸੀਂ ਉਹ ਚੀਜ਼ਾਂ ਭੁੱਲ ਜਾਾਂਗੇ ਜਿਹੜਾ ਇਹਨਾਂ ਨੇ ਸਾਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਮੇਰੇ ਤੇ ਕੋਈ ਪਰਚਾ ਵੀ ਨਹੀਂ ਸੀ। ਦੂਸਰੇ ਦਿਨ ਮੈਨੂੰ ਕਹਿੰਦੇ ਤੇਰੇ ਤੇ ਪਰਚਾ ਸੀ, ਪਾ ਕੇ ਆ ਚੱਕ ਤੇਰੇ ਤੇ ਪਰਚਾ ਪਾਇਆ ਵਾ, ਹੁਣ ਸਾਡੇ ਨਾਲ ਚੱਲ। ਸੋ ਸਾਡੇ ਜਿਹੜੇ ਆਲੇ ਦੁਆਲੇ ਦੇ ਘਰ ਦੇ ਆ ਉਹਨਾਂ ਨੇ ਵਿਰੋਧ ਕੀਤਾ ਵਾ, ਤਾਂ ਕਰਕੇ ਜਿਹੜਾ ਮੈਨੂੰ ਨਹੀਂ ਲਿਜਾ ਸਕੇਗੇ। ਫਿਰ ਮੈਨੂੰ 5-6 ਦਿਨ ਪਾਸੇ ਵੀ ਰਹਿਣਾ ਪਿਆ ਬੱਚਿਆਂ ਨੂੰ ਲੈ ਕੇ। ਇੱਥੇ ਹੀ ਮੇਰੇ ਬੱਚੇ ਜਿਹੜੇ ਉਹ ਦੋਨੇ ਸਰਕਾਰੀ ਸਕੂਲ 'ਚ ਪੜ੍ਹਦੇ ਆ। ਮੇਰੇ ਬੱਚੇ ਉਦੋਂ 20 ਤਰੀਕ ਨੂੰ ਜਿਹੜਾ ਸੀਗਾ ਭਗਵੰਤ ਮਾਨ ਪੇਰੈਂਟਸ ਮੀਟਿੰਗ ਕਰ ਰਿਹਾ ਸੀ, ਪਰ ਮੇਰੇ ਬੱਚਿਆਂ ਦੀ ਵੀ ਪੇਰੈਂਟਸ ਮੀਟਿੰਗ ਸੀਗੀ, ਉਸ ਵਿੱਚ ਮੇਰੇ ਬੱਚੇ ਨਹੀਂ ਜਾ ਸਕੇ। ਮੇਰੇ ਬੱਚੇ ਕਹਿ ਰਹੇ ਸੀ ਵੀ ਅੱਜ ਆਪਣੀ ਪੇਰੈਂਟਸ ਮੀਟਿੰਗ ਆ ਤੇ ਸਾਨੂੰ ਆਪਾਂ ਜਾਣਾ ਵਾ, ਪਰ ਭਗਵੰਤ ਮਾਨ ਦੂਜੇ ਬੱਚਿਆਂ ਦੀ ਵੀ ਮੀਟਿੰਗ ਕਰ ਰਿਹਾ ਸੀ ਉਸ ਥਾਂ ਤੇ। ਜਿਹੜੇ ਮੇਰੇ ਬੱਚੇ ਸੀਗੇ ਅਸੀਂ ਕਿਤੇ ਕਿਸੇ ਦੇ ਘਰੇ ਜਾ ਕੇ ਬੈਠ ਰਹੇ ਸੀ, ਕਿਤੇ ਜਾ ਕੇ ਬੈਠ ਰਹੇ ਸੀ। ਇਸ ਗੱਲ ਦਾ ਵੀ ਮੈਸੇਜ ਭਗਵੰਤ ਮਾਨ ਨੂੰ ਚਾਹੀਦਾ ਵਾ ਵੀ ਮੇਰੇ ਬੱਚਿਆਂ ਤੋਂ ਬਕਾਇਦਾ ਤੌਰ ਤੇ ਲਿਖਤੀ ਰੂਪ 'ਚ ਮਾਫੀ ਮੰਗਣੀ ਚਾਹੀਦੀ ਆ, ਕਿਉਂਕਿ ਮੇਰੇ ਬੱਚੇ ਉਹਨਾਂ ਦੇ ਕਹਿਣ ਤੇ ਹੀ ਮੈਂ ਕਿਉਂਕਿ ਉਹਨਾਂ ਨੇ ਕਿਹਾ ਸੀ ਵੀ ਸਾਡੀ ਸਰਕਾਰ 'ਚ ਜਿਹੜੇ ਬੱਚੇ ਸਰਕਾਰੀ ਸਕੂਲਾਂ 'ਚ ਲਾਓ, ਤੇ ਅਸੀਂ ਪਹਿਲ ਕੀਤੀ ਸੀ ਵੀ ਅਸੀਂ ਆਦੇ ਬੱਚੇ ਆ ਜਿਹੜੇ ਆਗੂ ਹੋਣ ਦੇ ਨਾਤੇ ਵੀ ਸਾਰੇ ਬੱਚੇ ਸਰਕਾਰੀ ਸਕੂਲ 'ਚ ਲਾਉਣ ਲੱਗੇ ਆ। ਸਾਨੂੰ ਵੇਖ ਕੇ ਦੂਜਿਆਂ ਦੇ ਹੋਰਾਂ ਦੇ ਵੀ ਬੱਚੇ ਆ ਜਿਹੜੇ ਉਹ ਸਰਕਾਰੀ ਸਕੂਲ 'ਚ ਪੜ੍ਹਨਗੇ। ਪਰ ਪਹਿਲੇ ਦਿਨ ਹੀ ਜਦੋਂ ਉਹਨਾਂ ਨੇ ਆ ਪੇਰੈਂਟਸ ਮੀਟਿੰਗ ਵਿੱਚ ਹੀ ਉਹਨਾਂ ਨੇ ਇਹ ਕਰਤਾ ਵੀ ਮੇਰੇ ਬੱਚੇ ਆ ਸਾਡੇ ਤੇ ਪਰਚੇ ਪਾ ਕੇ ਸਾਨੂੰ ਹਰਾਸਮੈਂਟ ਕਰਨ ਦੀ ਕੋਸ਼ਿਸ਼ ਕੀਤੀ ਆ। ਇਹ ਬਹੁਤ ਮਾੜੀ ਗੱਲ ਆ। ਭਗਵੰਤ ਮਾਨ ਨੂੰ ਚਾਹੀਦਾ ਵਾ ਵੀ ਮੇਰੇ ਬੱਚਿਆਂ ਤੋਂ ਉਹਨਾਂ ਤੋਂ ਲਿਖਤੀ ਰੂਪ ਵਿੱਚ ਮਾਫੀ ਮੰਗਣੀ ਚਾਹੀਦੀ ਆ। ਜੇ ਅਸੀਂ ਗੱਲ ਕਰੀਏ, ਭਗਵੰਤ ਮਾਨ ਕਹਿੰਦਾ ਸੀ ਕਿ ਬੀਬੀਆਂ ਦੇ ਕੋਲੋਂ ਹੀ ਸਰਕਾਰਾਂ ਚੱਲਣਗੀਆਂ, ਜੇਕਰ ਮਾਤਾਵਾਂ ਕੋਈ ਫੈਸਲਾ ਕਰਨੀਆਂ, ਭੈਣਾਂ ਫੈਸਲਾ ਕਰਨੀਆਂ, ਪੰਜਾਬ ਦੀਆਂ ਧੀਆਂ ਭੈਣਾਂ ਹੀ ਸਰਕਾਰ ਨੂੰ ਚਲਾਉਣੀਆਂ, ਜਾਂ ਪੰਜਾਬ ਦੇ ਸੱਥਾਂ ਦੇ ਵਿੱਚੋਂ ਹੀ ਸਰਕਾਰ ਚੱਲੂਗੀ। ਲੱਗਦਾ ਵੀ ਸੱਥਾਂ ਦੇ ਵਿੱਚੋਂ ਸਰਕਾਰ ਚੱਲ ਰਹੀ ਆ? ਨਹੀਂ ਜੀ, ਇਹ ਤਾਂ ਦੇਖੋ ਜੀ ਬਹੁਤ ਜ਼ਿਆਦਾ ਦਬਾਅ ਪਾਇਆ ਵਾ ਲੋਕਾਂ ਨੇ। ਲੋਕ ਇਕੱਠੇ ਹੋ ਗਏ, ਪੂਰੇ ਪੰਜਾਬ ਦੇ ਲੋਕ ਇਕੱਠੇ ਹੋ ਗਏ ਆ, ਤੇ ਤਾਂ ਇਹ ਜਿਹੜਾ ਦਬਾਅ ਪਿਆ, ਤਾਂ ਇਹ ਫੈਕਟਰੀ ਬੰਦ ਹੋਈ ਆ। ਇਹ ਆਏ ਨਹੀਂ ਵੀ ਜਿਹੜਾ ਲੋਕਾਂ ਨੇ ਕਹਿਤਾ ਅਸੀਂ ਕਹਿਤਾ ਵੀ ਬੰਦ ਕਰਤੀ ਆ। ਜੇ ਭਗਵੰਤ ਮਾਨ ਨੇ ਆਦੀ ਸਰਕਾਰ ਬਚਾਉਣੀ ਸੀ, ਜੇ ਭਗਵੰਤ ਮਾਨ ਨੂੰ ਆਏ ਸੀਗਾ ਵੀ ਮੈਂ ਵਧੀਆ ਕੰਮ ਕਰ ਰਿਹਾ, ਲੋਕਾਂ 'ਚ ਚੰਗਾ ਪ੍ਰਭਾਵ ਪਾਵਾਂ, ਤਾਂ ਸਾਨੂੰ 5-6 ਮਹੀਨੇ ਇੱਥੇ ਬੈਠਣ ਹੀ ਨਹੀਂ ਦਿੰਦਾ, ਫੈਕਟਰੀ ਉਦੋਂ ਹੀ ਬੰਦ ਕਰ ਦਿੰਦਾ। ਇਸ ਤਰ੍ਹਾਂ ਅਸੀਂ ਵੀ ਮੰਨ ਲੈਂਦੇ ਵੀ ਜਿਹੜੀ ਆਮ ਆਦਮੀ ਸਰਕਾਰ ਉਹ ਕੁਛ ਚੰਗਾ ਕਰ ਰਹੀ ਹੈ ਦੂਜੀਆਂ ਸਰਕਾਰਾਂ ਨਾਲੋਂ। ਤੇ ਪਰ ਜੇ ਸਾਨੂੰ 5-6 ਮਹੀਨੇ ਪੂਰਾ ਸਟਰਗਲ ਕਰਨਾ ਪਿਆ ਵਾ, ਇੱਥੇ ਗਰਮੀ ਵੀ ਝੱਲੀ ਆ, ਇੱਥੇ ਠੰਡ ਵੀ ਝੱਲੀ ਆ, ਬਜ਼ੁਰਗ ਇੱਥੇ ਨੌਜਵਾਨਾਂ ਦੀਆਂ ਮੌਤਾਂ ਵੀ ਹੋਈਆਂ, ਜਿਹੜੀਆਂ ਦੇਖੋ ਜੀ ਜਿਹੜੇ ਇੱਥੇ ਧਰਨੇ ਤੇ ਵੀ ਆਉਂਦੇ ਰਹੇ ਆ, ਤੇ ਉਹਨਾਂ ਨੇ ਉਹ ਤਸ਼ੱਦਦ ਵੀ ਢਾਇਆ। ਤੁਸੀਂ ਦੇਖੋ ਜਿਹੜੀ ਪਿਛਲੇ ਮਹੀਨੇ
ਮਹੀਨੇ ਜਿਹੜੀ ਮੌਤ ਹੋਈ ਹੈ ਮੁੰਡੇ ਦੀ, ਉਹਨਾਂ ਦੇ ਛੋਟੇ ਛੋਟੇ ਬੱਚੇ ਆ। ਸਰਕਾਰ ਨੂੰ ਚਾਹੀਦਾ ਵਾ ਵੀ ਉਹਨਾਂ ਨੂੰ ਵੀ ਬਿਆਨ ਦਿੱਤਾ ਜਾਵੇ, ਉਹਨਾਂ ਦੇ ਇੱਕ ਪਰਿਵਾਰਕ ਮੈਂਬਰ ਨੂੰ ਜਿਹੜੀ ਉਹ ਨੌਕਰੀ ਦਿੱਤੀ ਜਾਵੇ। ਹਾਂਜੀ ਤੁਸੀਂ ਵੀ ਜੀਰੇ ਤੋਂ, ਕੀ ਨਾਮ ਹੈ ਤੁਹਾਡਾ? ਹਾਂਜੀ, ਮੇਰਾ ਨਾਮ ਬਲਜੀਤ ਹੈ ਔਰ ਮੈਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੀ ਜ਼ਿਲ੍ਹਾ ਆਗੂ ਹਾਂ ਜੀ। ਅੱਜ ਇੱਕ ਜਿੱਤ ਹੋਈ ਹੈਗੀ ਕਿਸਾਨਾਂ ਦੀ, ਫੇਰ ਇੱਕ ਵਾਰ ਕਹਿੰਦੇ ਕਿ ਦਿੱਲੀ ਵਰਗਾ ਮੋਰਚਾ ਸੀ ਬਣ ਗਿਆ ਸੀਗਾ, ਉਸ ਨੂੰ ਫੇਰ ਸਰਕਾਰ ਦੇ ਵੱਲੋਂ ਮੰਨ ਲਿਆ ਗਿਆ ਕਿ ਭਾਈ ਲੋਕ ਵੱਡੇ ਹੁੰਦੇ ਨੇ, ਸਰਕਾਰਾਂ ਛੋਟੀਆਂ ਹੁੰਦੀਆਂ ਨੇ। ਹਾਂਜੀ ਬਿਲਕੁਲ ਜੀ, ਜਦੋਂ ਤੋਂ ਪਹਿਲੇ ਦਿਨ ਤੋਂ ਇਹ ਸ਼ੁਰੂ ਕੀਤਾ ਸੀ 24 ਜੁਲਾਈ ਤੋਂ, ਤੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਉਦੋਂ ਤੋਂ ਹੀ ਇਸ ਮੋਰਚੇ ਦੇ ਵਿੱਚ ਡਟੀ ਹੋਈ ਹੈ। ਐਲਾਨ ਤਾਂ ਅਸੀਂ ਪਹਿਲੇ ਦਿਨ ਹੀ ਆ ਕੇ ਜਦੋਂ ਜਨਤਾ ਬੈਠ ਗਈ ਸੀ ਉਦੋਂ ਹੀ ਕਹਿ ਦਿੱਤਾ ਗਿਆ ਸੀ ਕਿ ਉੱਠਾਂਗੇ ਉਦੋਂ ਜਦੋਂ ਫੈਕਟਰੀ ਬੰਦ ਹੋਈ, ਪਰ ਹੁਣ ਫੈਕਟਰੀ ਦਾ ਐਲਾਨ ਜਿਵੇਂ ਤੁਹਾਨੂੰ ਪਤਾ ਕਿ ਕਰ ਦਿੱਤਾ ਗਿਆ ਕਿ ਫੈਕਟਰੀ ਬੰਦ ਹੈ, ਪਰ ਨਾਲ ਮੰਗ ਇਹ ਵੀ ਰੱਖੀ ਗਈ ਹੈ ਕਿ ਜਿਹੜੇ ਪਰਚੇ ਕੀਤੇ ਗਏ ਆ ਉਹ ਰੱਦ ਕਰ ਦਿੱਤੇ ਜਾਣ, ਜਿਹੜੀਆਂ ਜਮਾਬੰਦੀਆਂ ਅਟੈਚ ਕੀਤੀਆਂ, ਤੇ ਨਾਲ ਹਾਈ ਕੋਰਟ ਦਾ ਰੁਖ ਵੀ ਵੇਖ ਲਿਆ ਜਾਵੇ ਕਿ ਹਾਈ ਕੋਰਟ ਦਾ ਅਗਲਾ ਡਿਸੀਜਨ ਕੀ ਹੈ। ਉਸ ਤੋਂ ਬਾਅਦ ਜਿਵੇਂ ਜਥੇਬੰਦੀਆਂ ਮੀਟਿੰਗ ਕਰਕੇ ਵਿਚਾਰਨਗੀਆਂ ਉਵੇਂ ਹੀ ਆ ਕੇ ਦੱਸਿਆ ਜਾਊਗਾ। ਕੀ ਲੱਗਦਾ ਵੀ ਜਿਹੜੇ ਹੁਣ ਇੱਥੋਂ ਦੀਆਂ ਜ਼ਮੀਨਾਂ ਸੀ ਜਿਹੜੀਆਂ ਕਹਿੰਦੇ ਕਿ ਜਿਹੜੇ ਧਰਨੇ ਦੇ ਵਿੱਚ ਬੈਠੇ ਉਹਨਾਂ ਦੇ ਜ਼ਮੀਨਾਂ ਦੇ ਨੰਬਰ ਨੇ ਉਹ ਹਾਈ ਕੋਰਟ ਤੱਕ ਦੇ ਦਿੱਤੇ ਗਏ ਸੀਗੇ ਸਰਕਾਰ ਦੇ ਵੱਲੋਂ, ਵੀ ਉਹ ਵਾਪਸ ਆ ਜਾਣਗੇ? ਹਾਂਜੀ ਬਿਲਕੁਲ, ਸਭ ਤੋਂ ਵੱਡੀ ਜਿੱਤ ਹੈ ਜੀ। ਜਦੋਂ ਮੁੱਦਾ ਸੀ ਫੈਕਟਰੀ ਦਾ ਕਿ ਸ਼ਰਾਬ ਫੈਕਟਰੀ ਬੰਦ ਹੋਣੀ ਚਾਹੀਦੀ, ਜਦੋਂ ਉਹ ਬੰਦ ਹੋ ਗਈ ਹੈ ਤੇ ਲੋਕ ਤਾਂ ਹੁਣ ਉਦੋਂ ਉੱਠਣਗੇ ਜਦੋਂ ਬਾਕੀ ਜਿਹੜੀਆਂ ਸ਼ਰਤਾਂ ਵਾ ਜਿਵੇਂ ਪਰਚੇ ਰੱਦ ਕਰਨ ਵਾਲੀ, ਅਸਲੇ ਦੇ ਲਾਇਸੈਂਸ ਜਿਹੜੇ ਉਹ ਬਹਾਲ ਕਰਵਾ ਕੇ, ਤੇ ਜਿਹੜੇ ਜਮਾਬੰਦੀਆਂ ਅਟੈਚ ਕਰ ਦਿੱਤੇ ਗਏ ਸੀ ਜਿੰਨਾ ਚਿਰ ਉਹ ਉਹਨਾਂ ਨੂੰ ਫ੍ਰੀ ਨਹੀਂ ਕਰ ਦਿੱਤਾ ਜਾਂਦਾ ਉਹਨਾਂ ਚਿਰ ਸੰਘਰਸ਼ ਜਿਹੜਾ ਉਹ ਖਤਮ ਨਹੀਂ ਕੀਤਾ ਜਾਊਗਾ। ਜੀ ਬਿਲਕੁਲ, ਤਾਂ ਅਸੀਂ ਇੱਥੇ ਗੱਲਬਾਤ ਆ ਜਿਹੜੀ ਉਹ ਕਰੀ ਆ ਇਹਨਾਂ ਦੋ ਬੀਬੀਆਂ ਦੇ ਨਾਲ ਕਿ ਇਹ ਹਰੇਕ ਸੰਘਰਸ਼ ਦੇ ਵਿੱਚ ਔਰਤ ਦਾ ਬਹੁਤ ਵੱਡਾ ਹੱਥ ਹੁੰਦਾ। ਜੇਕਰ ਔਰਤ ਘਰ ਨਾ ਸਾਂਭੇ ਤਾਂ ਸ਼ਾਇਦ ਜਿਹੜਾ ਮਰਦ ਆ ਉਹ ਸੰਘਰਸ਼ ਦੇ ਵਿੱਚ ਨਹੀਂ ਲੜ ਸਕਦਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਅਸੀਂ ਮੁਲਾਕਾਤ ਆ ਜਿਹੜੀ ਇੱਥੋਂ ਜੀਰੇ ਤੋਂ ਕਰਦੇ ਰਵਾਂਗੇ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਅਕਸਰ ਪੰਜਾਬੀ ਮੰਚ ਦੇ ਵੱਲੋਂ ਸਵਾਲ ਖੜੇ ਕੀਤੇ ਜਾਂਦੇ ਨੇ, ਖਾਸ ਕਰਕੇ ਉਸ ਮੀਡੀਆ ਦੇ ਉੱਪਰ ਜਿਹੜਾ ਮੀਡੀਆ ਸਰਕਾਰ ਦਾ ਪੱਖ ਪੂਰਦਾ। ਜੇਕਰ ਅਸੀਂ ਗੱਲ ਕਰਦੇ ਹਾਂ ਤਾਂ ਸਾਡੇ ਨਾਲ ਇਸ ਵਕਤ ਬਲਵਿੰਦਰ ਸਿੰਘ ਸੇਖੋਂ ਡੀਐਸਪੀ ਮੌਜੂਦ ਨੇ, ਜਿਹੜੇ ਸਾਬਕਾ ਡੀਐਸਪੀ ਨੇ। ਤਾਂ ਅਸੀਂ ਗੱਲਬਾਤ ਕਰਦੇ ਹਾਂ। ਸੇਖੋਂ ਸਾਹਿਬ ਬਹੁਤ ਬਹੁਤ ਸਵਾਗਤ ਆ ਪਹਿਲਾਂ ਤੁਹਾਡਾ। ਧੰਨਵਾਦ ਜੀ। ਸੇਖੋਂ ਸਾਹਿਬ, ਕਿੱਥੇ ਜੇ ਦੇਖਦੇ ਹੋ ਹਾਲਾਤ, ਕਿੱਥੇ ਜੇ ਦੇਖਦੇ ਹੋ ਪੰਜਾਬ ਦੇ, ਜੇਕਰ ਅਸੀਂ ਗੱਲ ਕਰਦੇ ਹਾਂ, ਕਿਉਂਕਿ ਕਾਫੀ ਥਾਵਾਂ ਤੇ ਵਿਰੋਧਤਾ ਦਾ ਸਾਹਮਣਾ ਕਰਨਾ ਪੈਂਦਾ, ਕਾਫੀ ਥਾਵਾਂ ਤੇ ਸੱਚ ਨੂੰ ਜਿਹੜਾ ਕਿ ਉਹ ਦੱਬਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕੋਈ ਗੱਲ ਨਹੀਂ ਜੀ, ਹਾਲਾਤ ਠੀਕ ਹੋਣਗੇ। ਹਾਲਾਤ ਠੀਕ ਹੋਣ ਵਾਲੇ ਪਾਸੇ ਇੱਕ ਕਦਮ ਪੱਟਿਆ ਗਿਆ, ਭਾਵੇਂ ਅਸੀਂ ਘੜੀਸ ਕੇ ਪਟਾਇਆ ਸਰਕਾਰ ਤੋਂ ਲੋਕਾਂ ਨੇ, ਪਰ ਇਹਦੇ 'ਚ ਗਿਆ ਆਉਣ ਵਾਲੇ ਸਮੇਂ ਵਿੱਚ ਜੇ ਉਹ ਅਕਲ ਕਰਨਗੇ, ਜੇ ਬੁੱਧੀ ਦੀ ਵਰਤੋਂ ਕਰਨਗੇ, ਸਰਕਾਰਾਂ ਬਣੀਆਂ ਹੋਈਆਂ, ਕੋਈ ਛੋਟੀ ਗੱਲ ਨਹੀਂ ਹੁੰਦੀ। ਤਪ ਕੀਤਿਆਂ ਰਾਜ ਸਰਕਾਰਾਂ ਮਿਲਦੀਆਂ, ਤੇ ਉਦੋਂ ਬਾਅਦ ਫਿਰ ਜੇ ਆਪਾਂ ਨਹੀਂ ਉਹਨਾਂ ਨੂੰ ਸਹੀ ਲੋਕਾਂ ਨੂੰ ਦੇ ਸਕਦੇ ਆਪਾਂ ਕੁਝ, ਠੀਕ ਹੈ। ਤੇ ਇਸ ਕਰਕੇ ਜਿਹੜਾ ਇਹ ਟਾਈਮ ਹੈ, ਜਿਹੜਾ ਜਾਗਣ ਦਾ ਟਾਈਮ ਹੈ। ਸਰਕਾਰਾਂ ਨੂੰ ਅਗਲੇ ਡਿਸੀਜਨ ਜਿਹੜੇ ਆਪਣੇ ਸੋਚ ਕੇ ਲੈਣੇ ਬਣਦੇ, ਤਾਂ ਕਿ ਇਸ ਤਰ੍ਹਾਂ 6 ਮਹੀਨਿਆਂ ਬਾਅਦ ਜੇ ਆਪਾਂ ਜੁੱਤੀਆਂ 'ਚ ਪਾਣੀ ਪੀ ਕੇ ਉਹ ਫੈਸਲੇ ਕਰਨੇ ਆ ਤਾਂ ਉਹਦਾ ਫਾਇਦਾ ਕੋਈ ਨਹੀਂ ਹੁੰਦਾ। ਆਉਣ ਵਾਲੇ ਸਮੇਂ ਵਿੱਚ ਜਿਹੜੇ ਡਿਸੀਜਨ ਹੈ ਜਿਹੜੇ ਉਹਨੂੰ ਬਿਲਕੁਲ ਠੀਕ ਸਮੇਂ ਤੇ ਉਦੋਂ ਹੀ ਲੈਣੇ ਚਾਹੀਦੇ ਆ। ਇਹ ਡਿਸੀਜਨ ਲਿਆ ਵੀ ਗਿਆ ਹੈਗਾ, ਇਹਦਾ ਫਾਇਦਾ ਉਹ ਨਹੀਂ ਹੋਣਾ ਕਿ ਪੰਜਾਬ 'ਚ ਐਜੀਟੇਸ਼ਨ ਅਗਲੇ ਸਾਰੇ ਪਾਣੀਆਂ ਦੇ ਖਿਲਾਫ ਹੋਣ ਜਿਹੜਾ ਉਹਦਾ ਇਹ ਇੱਕ ਸ਼ੁਰੂਆਤ ਹੈ ਅੱਜ, ਠੀਕ ਹੈ। ਇਸ ਕਰਕੇ ਇਹ ਡਿਸੀਜਨ ਤਾਂ ਭਾਵੇਂ ਲੈ ਕੇ ਅੱਜ ਇਹਨਾਂ ਨੂੰ ਲੱਗਦਾ ਹੋਊਗਾ, ਪਰ ਇੱਕ ਸੰਘਰਸ਼ ਦੀ ਸ਼ੁਰੂਆਤ ਹੋਈ ਅੱਜ ਦੇ ਦਿਨ। ਸੇਖੋਂ ਸਾਹਿਬ, ਜਿਵੇਂ ਇੱਥੇ ਸੰਘਰਸ਼ ਦੀ ਸ਼ੁਰੂਆਤ ਹੋਈ, ਤੁਸੀਂ ਕਿਹਾ ਕਿ ਸੀਚੇਵਾਲ ਸੰਤ ਸੀਚੇਵਾਲ ਇਹ ਕਹਿੰਦੇ ਰਹੇ ਨੇ ਕਿ ਇਹ ਪਾਣੀ ਆ ਜਿਹੜਾ ਉਹ 3-4 ਦਿਨਾਂ ਦਾ ਪਹਿਲਾਂ ਭਰਿਆ ਹੋਇਆ, ਮੈਨੂੰ ਦੇਤਾ ਤਾਜ਼ਾ ਪਾਣੀ ਭਰ ਕੇ ਦਿਖਾਉਣ, ਪਰ ਅੱਜ ਉਸੇ ਫੈਕਟਰੀ ਨੂੰ ਹੀ ਬੰਦ ਕਰਨ ਦਾ ਹੁਕਮ ਕਰ ਦਿੱਤਾ ਗਿਆ ਸਰਕਾਰ ਦੇ ਵੱਲੋਂ। ਸੰਤ ਸਮਾਜ ਨੂੰ ਚਾਹੀਦਾ ਕਿ ਉਸ ਕੁੱਤੇ ਦੇ ਪੁੱਤ ਤੋਂ ਭਗਵੇਂ ਕੱਪੜੇ ਲਵਾ ਲਏ ਜਾਣ। ਉਹ ਦੋਖੀ ਹੈ, ਉਹਦੇ ਜੁੱਤੀਆਂ ਮਾਰੀਆਂ ਜਾਣ। ਜੇ ਉਹ ਕਿਤੇ ਜਨਤਕ ਥਾਵਾਂ ਤੇ ਜਾਂਦਾ, ਜੇ ਉਹ ਬਾਹਰ ਨਿਕਲਦਾ ਡੇਰੇ ਤੋਂ ਆਪਣੇ, ਉਹਨੇ ਕਬਜ਼ੇ ਕੀਤੇ ਹੋਏ ਆ, 7 ਕਤਲ ਉਹਦੇ ਡੇਰੇ ਦੇ ਆਲੇ ਦੁਆਲੇ ਬੋਲਦੇ ਆ। ਉਹਦਾ ਡਾਕੂ ਹੈਗਾ, ਸੰਤ ਬਣਾਇਆ ਹੋਇਆ। ਉਸ ਬੰਦੇ ਨੂੰ ਪੰਜਾਬ ਦੇ ਲੋਕ ਜਿਹੜੇ ਹੈਗੇ ਆ ਆਉਣ ਵਾਲੇ ਸਮੇਂ ਵਿੱਚ ਜਿਸ ਤਰ੍ਹਾਂ ਦਾ ਟ੍ਰੀਟਮੈਂਟ ਮਿਲਣਾ ਚਾਹੀਦਾ, ਕਿਉਂਕਿ ਉਹਦਾ ਹੁਣ ਬਿਲਕੁਲ ਸਬੂਤਾਂ ਸਮੇਤ ਉਹ ਦੋਸ਼ੀ ਹੈ। ਉਹਨੇ ਬੋਲਦਾ ਵੀ ਰਿਹਾ, ਹੁਣ ਮੈਂ ਦੇਖ ਰਿਹਾ ਸਵਾਗਤ ਕਰ ਰਿਹਾ ਇਸ ਫੈਸਲੇ ਦਾ, ਤੇ ਕੁਝ ਦਿਨ ਪਹਿਲਾਂ ਕਹਿ ਰਿਹਾ ਸੀਗਾ ਕਿ ਇੱਥੇ ਲੋਕ ਗਲਤ ਬੈਠੇ, ਪਾਣੀ ਉੱਥੇ ਠੀਕ ਹੈਗਾ। ਤਾਂ ਇਹ ਜਿਹੜਾ ਸੰਤ ਹੈ, ਸੰਤ ਘਵਾਉਣ ਦੇ ਲਾਇਕ ਨਹੀਂ ਹੈਗਾ। ਸੰਤ ਸਮਾਜ ਨੂੰ ਚਾਹੀਦਾ ਕਿ ਇਹਦੇ ਤੋਂ ਭਗਵੇਂ ਇਹਦੇ ਕੱਪੜੇ ਉਤਾਰੇ ਜਾਣ, ਤਾਂ ਕਿ ਇਹਦੀਆਂ ਖਾਕੀ ਨਿਕਰਾਂ ਪਾਈਆਂ ਥੱਲੇ ਲੋਕਾਂ ਨੂੰ ਦਿਸ ਜਾਣ। ਇਹਦੇ ਜੁੱਤੀਆਂ ਦੇ ਹਾਰ ਮਾਰ ਕੇ ਪੰਜਾਬ 'ਚ ਬਾਹਰ ਕੱਢਣਾ ਚਾਹੀਦਾ। ਸੇਖੋਂ ਸਾਹਿਬ, ਜਿਵੇਂ 20 ਕਰੋੜ ਰੁਪਏ ਦਾ ਹੁਕਮ ਆਉਂਦਾਗਾ ਸਰਕਾਰ ਨੂੰ, ਕਹਿੰਦੀ ਨਜ਼ਰ ਆਉਂਦੀ ਆ ਕਿ ਸਾਨੂੰ 15 ਕਰੋੜ ਪਹਿਲਾਂ ਦੇਣਾ ਪਿਆ, 5 ਕਰੋੜ ਬਾਅਦ ਕਿਉਂ ਦੇਣਾ ਪਿਆ ਇਸ ਫੈਕਟਰੀ ਦੇ ਮਾਲਕ ਨੂੰ, ਕਿ ਨੁਕਸਾਨ ਬਹੁਤ ਹੋ ਰਿਹਾ ਸਰਕਾਰ ਦੇ ਵੱਲੋਂ। ਇਹ ਸ਼ਬਦਾਵਲੀ ਸੀ ਜਿਹੜੀ ਉਹ ਵਰਤੀ ਗਈ ਆ। ਨਹੀਂ ਜੀ, ਉਹ ਗੱਲ ਖਤਮ ਹੋ ਗਈ। ਜਦੋਂ ਇਹ ਡਿਸੀਜਨ ਆ ਗਿਆ, ਗੱਲ ਖਤਮ ਹੋ ਗਈ। ਉਹ ਪੈਸੇ ਜੇ ਭਰੇ ਗਏ ਤਾਂ ਵਾਪਸ ਹੋਣਗੇ। ਉਹ ਪੈਸੇ ਹਾਈ ਕੋਰਟ ਦੇ ਉਸ ਜੱਜ ਨੂੰ ਪੈਣੇ ਚਾਹੀਦੇ ਆ ਜਿਹਨੇ ਇਹ ਗਲਤ ਫੈਸਲਾ ਕੀਤਾ ਸੀਗਾ। ਵਿਨੋਦ ਭਾਰਦਵ ਨਾਮ ਦਾ ਜੱਜ ਆਪਣੇ ਘਰੇ ਮੋੜਨਾ ਚਾਹੀਦਾ ਹੈ। ਇਹੋ ਜਿਹੇ ਬੰਦੇ ਜਿਹੜੇ ਹਾਈ ਕੋਰਟ ਦੀਆਂ ਕੁਰਸੀਆਂ ਤੇ ਜੇ ਬੈਠਣਗੇ ਤਾਂ ਇਹੋ ਜਿਹੇ
ਕਲੰਕਿਤ ਕਰਨ ਵਾਲੇ ਫੈਸਲੇ ਕਰਨਗੇ ਤਾਂ ਹੁਣ ਹਾਈ ਕੋਰਟ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਹੋਣੀਆਂ। ਅਗਲੀ ਲੜਾਈ ਹਾਈ ਕੋਰਟ ਨਾਲ ਵੀ ਇਸੇ ਮਾਮਲੇ 'ਚ ਲੜੀ ਜਾਊਗੀ ਕਿ ਇਹੋ ਜਿਹੇ ਜੱਜ ਜਿਹੜੇ ਹੈਗੇ ਅਗਾਂਹ ਤੋਂ ਪੰਜਾਬ ਦੇ ਹਿੱਤ ਵਿੱਚ ਫੈਸਲਾ ਕਰਨ ਬਾਰੇ ਉਦੋਂ ਸੋਚਣ ਕਿ ਜੇ ਅਸੀਂ ਖਿਲਾਫ ਕਰਾਂਗੇ ਤੇ ਕੱਲ ਨੂੰ ਲੋਕ ਸੜਕਾਂ 'ਤੇ ਆ ਕੇ ਸਾਡੀ ਜਿਸ ਤਰ੍ਹਾਂ ਦਾ ਉਹ ਟ੍ਰੀਟਮੈਂਟ ਚਾਹੁੰਦੇ ਉਹੋ ਜਿਹਾ ਹਿਸਾਬ ਮੰਗਣਗੇ ਲੋਕ। ਸਿੱਖੋ ਸਾਹਿਬ, ਜਿਵੇਂ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਇਹ ਸੰਘਰਸ਼ ਇੱਕ ਪਾਸੋਂ ਸਰਕਾਰ ਨੇ ਹੁਕਮ ਕਰਤਾ, ਪਰ ਦੂਜੇ ਪਾਸੇ ਜਿਹੜਾ ਕੇਸ ਆ ਉਹ ਪੈਂਡਿੰਗ ਪਿਆ, ਉਹ ਕੇਸ ਚੱਲ ਰਿਹਾ। ਜੇਕਰ ਕੱਲ ਨੂੰ ਸਰਕਾਰ ਹਾਈ ਕੋਰਟ ਦੇ ਵੱਲੋਂ ਜਿਹੜਾ ਕੇਸ ਆ ਉਹ ਮਾਲਕ ਦੇ ਹੱਕ ਦੇ ਵਿੱਚ ਆਉਂਦਾ ਤਾਂ ਫਿਰ ਲੋਕ ਕੀ ਧਰਨੇ ਤੇ ਬੈਠਣਗੇ? ਨਹੀਂ ਜੀ ਨਹੀਂ, ਸਰਕਾਰ ਕਿਵੇਂ ਨਾ ਕਰੂਗੀ, ਇਹੀ ਤਾਂ ਗੱਲਾਂ ਕਰਨ ਵਾਲੀਆਂ। ਹੁਣ ਸਰਕਾਰ ਹੀ ਪੈਰਵਾਈ ਕਰੂਗੀ। ਜੇ ਸਰਕਾਰ ਨੂੰ ਅੱਜ ਪਤਾ ਲੱਗ ਗਿਆ ਤਾਂ ਹੁਣ ਕੀ ਲੋੜ ਹੈ ਸਾਡੇ ਲੋਕਾਂ ਨੂੰ ਕਰਨ ਦੀ? ਸਰਕਾਰ ਹੀ ਪੈਰਵਾਈ ਕਰੂਗੀ। ਨਹੀਂ ਹੋਊਗੀ ਤਾਂ ਕਰਾਉਣੀ ਤਾਂ ਆ ਹੀ ਗਈ ਹੈ ਹੁਣ, ਠੀਕ ਹੈ। ਇਸ ਕਰਕੇ ਕੋਈ ਦਿੱਕਤ ਨਹੀਂ ਹੈਗੀ। ਹੁਣ ਆਉਣ ਵਾਲੇ ਸਮੇਂ ਵਿੱਚ ਇਹ ਹਾਲਾਤ ਨਹੀਂ ਬਣਨਗੇ। ਹਾਂ, ਜੋ ਨੁਕਸਾਨ ਇਸ ਇਲਾਕੇ ਦੇ ਪਿੰਡਾਂ ਦਾ ਹੋਇਆ ਪਾਣੀ ਦੇ ਖਿਲਾਫ ਹੋਣ, ਉਹਦੇ ਤੇ ਆਪਣੀ ਕਮੇਟੀ ਬਿਠਾ ਕੇ ਵੇਖਣ ਕਿ ਕਿੰਨੇ ਹਜ਼ਾਰ ਕਰੋੜ ਰੁਪਇਆ ਭਰ ਕੇ ਇਸ ਜਿਹੜੀ ਧਰਤੀ ਹੈ ਇਹਨੂੰ ਕੁਝ ਠੀਕ ਕਰਨ ਵਾਸਤੇ ਆਉਣ ਵਾਲੇ ਸਮੇਂ ਵਿੱਚ ਕੋਈ ਹੱਲ ਕੀਤੇ ਜਾਣ। ਇਹ ਫੈਕਟਰੀਆਂ ਜਿਹੜੀਆਂ ਹੈਗੀਆਂ ਇਹਨਾਂ ਨੂੰ ਕਿਸੇ ਫੂਡ ਪ੍ਰੋਸੈਸਿੰਗ ਯੂਨਿਟਾਂ ਵਿੱਚ ਤਬਦੀਲ ਕੀਤਾ ਜਾਵੇ। ਇੱਥੋਂ ਇੱਕ ਇੱਟ ਪੱਟ ਵੀ ਕੇ ਲਿਜਾਣ ਦੀ ਵੀ ਇਜਾਜ਼ਤ ਨਹੀਂ ਹੋਣੀ ਚਾਹੀਦੀ। ਸਾਰੇ ਦਾ ਸਾਰਾ ਜਿਹੜਾ ਇੱਥੇ ਸਰਮਾਇਆ ਹੈਗਾ ਪੰਜਾਬ ਦੇ ਇੱਥੋਂ ਦੇ ਜੀਰੇ ਦੇ ਲੋਕਾਂ ਦੇ ਖੂਨ ਨਾਲ ਸਿੰਜਿਆ ਹੋਇਆ। ਇਸ ਕਰਕੇ ਇੱਥੋਂ ਦਾ ਜੋ ਵੀ ਆਉਣ ਵਾਲੇ ਸਮੇਂ 'ਚ ਜਿਹੜਾ ਆਊਟਕਮ ਇੱਥੋਂ ਦੀ ਹੈਗੀ ਹੈ ਉਹ ਇਹਦੇ ਲੋਕਾਂ ਦੇ ਖਾਤੇ ਵਿੱਚ ਪਾਈ ਜਾਣੀ ਚਾਹੀਦੀ ਹੈ। ਜਿੱਦਾਂ ਕਿ ਸਿੱਖੋਂ ਦਾ ਵੈਸੇ ਜਸਟਿਸ ਆਏ ਸੀਗੇ, ਰਿਟਾਇਰ ਜਸਟਿਸ ਆਏ ਸੀਗੇ, ਉਹਨਾਂ ਦੇ ਵੱਲੋਂ 1 ਘੰਟੇ ਦੇ ਵਿੱਚ ਹੀ ਇੱਥੋਂ ਵਾਪਸੀ ਪਾਈ ਗਈ, ਇੱਥੇ ਖੜਿਆ ਵੀ ਨਹੀਂ ਗਿਆ। ਬਸ ਉਹ ਸਾਰਾ ਕੁਝ ਰਲਾ ਲਓ ਨਾ ਜੀ ਨਾਲ। ਸੀਚੇਵਾਲ ਵੀ ਨਾਲ ਹੀ ਆਇਆ ਸੀ ਜਸਟਿਸ ਸਾਹਿਬ ਦੇ, ਤਾਂ ਜਸਟਿਸ ਸਾਹਿਬ ਰਿਟਾਇਰ ਵੀ ਹੋ ਜਾਂਦੇ। ਅੱਜ ਇੱਕ ਆਇਆ ਸੀ ਜਸਟਿਸ, ਰਿਟਾਇਰ ਹੈਗਾ, ਕੁੜੀ ਜੱਜ ਲੱਗੀ ਹੋਈ ਹੈ, ਕੋਈ ਦਿੱਕਤ ਨਹੀਂ, ਕਿਉਂਕਿ ਹਾਈ ਕੋਰਟ 'ਚ ਦਾ ਪੂਰਾ ਆਪਣਾ ਦਬਦਬਾ ਹੈਗਾ ਹੀ ਹੈ ਨਾ। ਖਾਨਦਾਨੀ ਇਹਨਾਂ ਦੀ ਸਾਰੀਆਂ ਬਣੀਆਂ ਹੋਈਆਂ, ਤਾਂ ਇਸ ਕਰਕੇ ਸਾਰੇ ਉਸ ਇੱਕ ਸਿਸਟਮ ਦਾ ਪਾਰਟ ਹੈ। ਨਖਿੱਧ ਸਿਸਟਮ ਜਿਹੜਾ ਹੈਗਾ 10 ਲੱਖ ਰੁਪਇਆ ਲਿਆ ਉਹਨਾਂ ਨੇ ਅੱਜ ਇੱਥੇ ਆਉਣ ਦਾ। 10 ਲੱਖ ਰੁਪਇਆ ਤੁਹਾਡੇ ਖੂਨ ਦੇ ਟੈਕਸਾਂ ਦੇ ਵਿੱਚੋਂ ਜਾਣਾ ਉਹਨਾਂ ਦੇ ਖਾਤੇ ਵਿੱਚ, ਤੇ ਕਰਕੇ ਕੀ ਗਏ ਆ? 2 ਪੈਸਿਆਂ ਦਾ ਵੀ ਸਾਡਾ ਕੰਮ ਨਹੀਂ, ਉਲਟਾ ਸਾਡੀ ਦੁਸ਼ਮਣੀ ਕਰਕੇ ਗਏ। ਤਾਂ ਇਹੋ ਜਿਹੇ ਕਮਿਸ਼ਨ ਜਿਹੜੇ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਜਿਹੜਾ ਹੈਗਾ ਬਿਲਕੁਲ ਪੰਜਾਬ ਦੇ ਲੋਕ ਜਿਹੜਾ ਉਹ ਠੀਕ ਟਿਕਾਣੇ ਉਹਨਾਂ ਨੂੰ ਦੱਸ ਕੇ ਉਹਨੂੰ ਵਾਪਸ ਤੋਰਨਗੇ। ਇਸ ਮੋਰਚੇ ਦੇ ਵਿੱਚ ਮੀਡੀਆ ਦੀ ਕੀ ਭੂਮਿਕਾ ਰਹੀ ਆ? ਆਖਰ ਸਵਾਲ ਆ ਇਹ। ਨਹੀਂ ਜੀ, ਮੀਡੀਆ ਵਿੱਚ ਠੀਕ ਰਹੀ ਹੈ, ਕੋਈ ਐਸੀ ਗੱਲ ਨਹੀਂ। ਓਵਰਆਲ ਗੱਲ ਕਰਦਾ। ਓਵਰਆਲ ਜੇ ਮੀਡੀਆ ਦੀ ਭੂਮਿਕਾ ਠੀਕ ਹੁੰਦੀ ਤਾਂ ਪੰਜਾਬ ਜਿਹੜਾ ਅੱਜ ਇਸ ਹਾਲਾਤ ਤੇ ਨਹੀਂ ਹੁੰਦਾ ਸੀਗਾ। ਤੇ ਇਸ ਜਿਹੜਾ ਹੈਗਾ ਮੋਰਚਾ, ਮੀਡੀਆ ਦੀ ਭੂਮਿਕਾ ਬਹੁਤ ਠੀਕ ਰਹੀ ਹੈ। ਜਿਹੜੇ ਵੀ ਮਤਲਬ ਇੱਥੇ ਲੋਕ ਪਹੁੰਚਦੇ ਰਹੇ ਬਹੁਤ ਲੰਬੇ ਸਮੇਂ ਤੋਂ 6 ਮਹੀਨਿਆਂ ਤੋਂ ਸੰਘਰਸ਼ ਜਿਹੜਾ ਚੱਲ ਰਿਹਾ ਉਹਨੂੰ ਬਹੁਤ ਵਧੀਆ ਤਰੀਕੇ ਨਾਲ ਵਿਖਾਇਆ ਜਾ ਰਿਹਾ ਔਰ ਸਾਰੀ ਦੁਨੀਆ 'ਚ ਜਾ ਰਿਹਾ। ਮੀਡੀਆ ਦੀ ਇਸ ਮੋਰਚੇ ਦੇ ਸੰਬੰਧ ਵਿੱਚ ਮੈਂ ਬਹੁਤ ਸ਼ਲਾਘਾ ਕਰਦਾ। ਜੀ ਬਿਲਕੁਲ। ਤਾਂ ਅਸੀਂ ਇੱਥੇ ਗੱਲਬਾਤ ਆ ਜਿਹੜੀ ਉਹ ਬਲਵਿੰਦਰ ਸਿੰਘ ਸੇਖੋਂ ਦੇ ਨਾਲ ਕਰੀ ਆ, ਕਿਉਂਕਿ ਸਾਬਕਾ ਡੀਐਸਪੀ ਨੇ ਸਿਸਟਮ ਦਾ ਹਿੱਸਾ ਰਹੇ ਨੇ। ਬਲਵਿੰਦਰ ਸਿੰਘ ਸੇਖੋਂ ਉਸ ਸਿਸਟਮ ਦਾ ਹਿੱਸਾ ਰਹੇ ਨੇ ਜਿਸ ਸਿਸਟਮ ਦੇ ਵਿੱਚ ਆਮ ਲੋਕਾਂ ਦੀਆਂ ਜੇਬਾਂ ਦੇ ਵਿੱਚੋਂ ਪੈਸਾ ਕਢਾਇਆ ਜਾਂਦਾ। ਤਾਂ ਅੱਜ ਅਸੀਂ ਗੱਲਬਾਤ ਆ ਜਿਹੜੀ ਉਹ ਇੱਥੇ ਜੀਰੇ ਮੋਰਚੇ ਦੇ ਵਿੱਚ ਕਰੀ ਆ। ਤਾਂ ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਬੜੀ ਵਾਰੀ ਮੀਡੀਆ ਵਾਲੇ ਨੂੰ ਤਕਲੀਫ ਹੁੰਦੀ ਹੈ। ਮੈਂ ਇਕੱਲਾ ਇਨਸਾਨ ਆ ਜਿਹੜਾ ਮੀਡੀਆ ਦੇ ਖਿਲਾਫ ਲੜ ਕੇ ਜਿਹੜਾ ਹੈਗਾ ਅੱਜ ਵੀ ਇਹਨਾਂ ਦੇ ਸਾਹਮਣੇ ਖੜਾ ਹੈ। ਜਿਹੜੇ ਮੇਨ ਪ੍ਰੋਮੀਨੈਂਟ ਮੀਡੀਆ ਅੱਜ ਵੀ ਇਹਨਾਂ ਨੂੰ ਸ਼ਰਮ ਆਉਂਦੀ ਹੈ ਮੈਨੂੰ ਵਿਖਾਉਂਦਿਆਂ ਨੂੰ। ਹੁਣੇ ਸਪੋਕਸਮੈਨ ਵਾਲਾ ਮੁੰਡਾ ਲੈ ਕੇ ਕੁਐਸਚਨ ਕਰਨ ਲੱਗਿਆ ਸੀ, ਮੈਂ ਜਵਾਬ ਜਦੋਂ ਸੁਣਿਆ ਮੈਂ ਕਿਹਾ ਸੰਤ ਜਿਹੜਾ ਸੀਚੇ ਵਾਲਾ ਹੈ, ਇਹਦੇ ਪੰਜਾਬ ਦੇ ਲੋਕ ਜੁੱਤੀਆਂ ਦੇ ਹਾਰ ਪਾਓ, ਜੇ ਕਿਤੇ ਘਰੋਂ ਬਾਹਰ ਨਿਕਲੇ ਤਾਂ ਜਾਲੇ ਮਾਰੋ ਜੁੱਤੀਆਂ ਇਹਦੇ। ਜਿਹੜੇ ਸਾਈਨ ਕਰਦਾ ਸੀ ਇੱਥੋਂ ਦਾ ਪਾਣੀ ਜਿਹੜਾ ਠੀਕ ਹੈਗਾ, ਤੇ ਉਹ ਦਵਾ ਦਾ ਵਿਚਾਰਾਂ ਨੂੰ ਪਾਸੇ ਜਾਣਾ ਪਿਆ, ਕਿਉਂਕਿ ਇਹ ਸੱਚ ਵਿਖਾਉਣ ਦੀ ਇੰਨੀ ਹਿੰਮਤ ਨਹੀਂ ਹੈਗੀ। ਇਹ ਸਰਕਾਰ ਦੀਆਂ ਗੁਲਾਮੀਆਂ ਜਿਹੜੀਆਂ ਮੀਡੀਆ ਨੂੰ ਛੱਡ ਦੇਣੀਆਂ ਚਾਹੀਦੀਆਂ। ਫਿਰ ਵੀ ਜਿਹੜਾ ਮੀਡੀਆ ਬਾਕੀ ਬਚਦਾ, ਇਹ ਵੀ ਨਹੀਂ ਹੈ ਕਿ ਬੀਨਾਸ ਨਹੀਂ ਹੋਇਆ, ਪਰ ਮੀਡੀਆ ਨੇ ਜੇ ਆਪਣਾ ਰੋਲ ਸਹੀ ਅਦਾ ਕੀਤਾ ਹੁੰਦਾ, ਉਹ ਕੁਐਸਚਨ ਕੀਤੇ ਹੁੰਦੇ ਜਿਹੜੇ ਅਸੀਂ ਲੋਕ ਉਠਾਉਣੇ ਆ, ਫਿਰ ਇਹ ਹਾਲਾਤ ਨਹੀਂ ਹੋਣੇ ਸੀ। ਇਹ ਉੱਥੇ ਜਾ ਕੇ ਗੱਲਾਂ ਨਹੀਂ ਕਰਦੇ, ਉਹ ਜਿਹੜੀਆਂ ਕਰਨੀਆਂ ਬਣਦੀਆਂ। ਕੈਪਟਨ ਅਮਰਿੰਦਰ ਸਿੰਘ ਨੂੰ ਕਦੇ ਕਿਸੇ ਨੇ ਪੁੱਛਿਆ ਸੀ ਵੀ ਆਹ ਜਿਹੜੀ ਪਾਕਿਸਤਾਨ ਤੋਂ ਜਨਾਨੀ ਲਿਆ ਕੇ ਕੁੱਛੜ ਮਾਰੀ ਹੈ, ਇਹ ਕੌਣ ਹੈ? ਭਗਵੰਤ ਮਾਨ ਨੂੰ ਕਦੇ ਕਿਸੇ ਨੇ ਕੁਐਸਚਨ ਕੀਤਾ? ਫਿਰ ਮੈਂ ਅੱਜ ਕਹਿਣਾ ਨਹੀਂ ਚਾਹੁੰਦਾ ਸੀਗਾ ਨੈਗੇਟਿਵ ਵੀ ਇਹ ਜਿਹੜੇ ਸਮਾਜ ਤੋਂ ਜਿਹੜੀਆਂ ਉਹ ਗੱਲਾਂ ਤੁਸੀਂ ਕੀਤੀਆਂ ਹੋਈਆਂ ਜਿੱਥੇ ਲੋਕਾਂ ਦੇ ਤੁਹਾਡੇ ਤੇ ਉਂਗਲ ਉੱਠਦੀ ਹੈ, ਉਹਦੇ ਵਾਸਤੇ ਮੀਡੀਆ ਕੁਐਸਚਨ ਕਰਨਾ ਬਣਦਾ। ਸਾਡੇ ਵਰਗੇ ਲੋਕਾਂ ਦਾ ਬਣਦਾ ਨਹੀਂ, ਪਰ ਇਹ ਮੀਡੀਆ ਦਾ ਰੋਲ ਸਾਨੂੰ ਅਦਾ ਕਰਨਾ ਪੈ ਰਿਹਾ। ਇਹ ਜਿਹੜੀ ਬਹੁਤ ਅਫਸੋਸ ਦੀ ਗੱਲ ਹੈ। ਜਦੋਂ ਜਾਗੀ ਉਦੋਂ ਸਵੇਰਾ, ਮੀਡੀਆ ਹੁਣ ਵੀ ਜਾਗੇ, ਨਹੀਂ ਤਾਂ ਸਮਾਂ ਜਿਹੜਾ ਆਇਆ ਹੋਇਆ ਇਹ ਜਿਹੜੇ ਮਾੜੇ ਈਵਲ ਫੋਰਸਸ ਹੈ ਇਹਨਾਂ ਦੇ ਉਲਟ ਹੈ। ਨਹੀਂ ਤਾਂ ਇੱਥੇ ਬਾਦਲ ਵਾਲੇ ਨਹੀਂ ਹਰਨੇ ਮਰਨੇ ਸੀ, ਨਹੀਂ ਤਾਂ ਇੱਥੇ ਕੈਪਟਨ ਅਮਰਿੰਦਰ ਹੋਰੀ ਨਹੀਂ ਹਰਨੇ ਮਰਨੇ ਸੀ। ਇਹ ਕੁਦਰਤ ਜਿਹੜੀ ਹੈਗੀ ਹੈ, ਇਹ ਧਰਨੇ ਜੇ ਜਿੱਤਨੇ ਸੌਖੇ ਨਹੀਂ ਸੀਗੇ। ਇਹ ਪ੍ਰਮਾਤਮਾ ਜਿਹੜਾ ਹੈਗਾ ਚੰਗਿਆਈ ਦੇ ਨਾਲ ਚੱਲ ਰਿਹਾ ਇਸ ਟਾਈਮ ਜਿਹੜੇ ਲੋਕ ਉੱਠ ਕੇ ਚੰਗਿਆਈ ਦੇ ਨਾਲ ਤੁਰਨਗੇ, ਪ੍ਰਮਾਤਮਾ ਉਹਨਾਂ ਦੇ ਨਾਲ ਹੋਊਗਾ। ਆਹ ਤੁਹਾਡੀ ਜਿੱਤ ਉਸ ਗੱਲ ਦਾ ਸਬੂਤ ਹੈ। ਬਹੁਤ ਬਹੁਤ ਧੰਨਵਾਦ। ਬਾਬਾ ਜੀ ਨਾਲ ਕਰੋ ਤੁਸੀਂ ਚੱਲਦੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਅੱਜ ਅਸੀਂ ਫਿਰ ਇੱਕ ਖਾਸ ਤੇ ਵਿਸ਼ੇਸ਼ ਮੁਲਾਕਾਤ ਦੇ ਤਹਿਤ ਤੁਹਾਡੇ ਨਾਲ ਮੁਲਾਕਾਤ ਕਰਵਾ ਰਹੇ ਹਾਂ ਬਾਬਾ ਰਾਜਾ ਰਾਜ ਸਿੰਘ ਦੀ। ਤਾਂ ਅਸੀਂ तमाम ਉਹਨਾਂ ਮੁੱਦਿਆਂ ਦੇ ਉੱਪਰ ਗੱਲ ਕਰਾਂਗੇ ਜਿਹੜੇ ਸਿੱਖ ਪੰਥ ਦੇ ਲਈ ਹਮੇਸ਼ਾ ਚੱਲਦੇ ਰਹਿੰਦੇ ਨੇ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਵਾਲ ਹੀ ਉੱਥੋਂ ਸ਼ੁਰੂ ਕਰੀਏ ਕਿ ਪੰਜਾਬ ਨੂੰ ਕਿੱਥੇ ਖੜਾ ਦੇਖਦੇ ਹੋ? ਪੰਜਾਬ ਦੀ ਰਾਜਨੀਤੀ ਕੀ ਕਹਿੰਦੀ ਅਕਸਰ? ਦੇਖੋ, ਅੱਜ ਪੰਜਾਬ ਦੇ ਵਿੱਚ ਜਿਹੜੇ ਥਾਂ ਪਰ ਥਾਂ ਧਰਨੇ ਪ੍ਰੋਟੈਸਟ ਹੋ ਰਹੇ ਨੇ, ਮੋਰਚੇ ਲੱਗ ਰਹੇ ਨੇ, ਲੋਕ ਆਪਣਾ ਹੱਕ ਮੰਗ ਰਹੇ ਨੇ, ਸਰਕਾਰਾਂ ਕੰਨੀ ਕਰਤੂਤਾਂ ਆਉਂਦੀਆਂ ਨੇ। ਅੱਜ ਅਸੀਂ ਵਿਸ਼ੇਸ਼ ਤੌਰ ਤੇ ਜਿਹੜਾ ਜੀਰੇ ਵਾਲੀ ਫੈਕਟਰੀ ਆ
ਉੱਥੇ ਪਹੁੰਚੇ, ਸ਼ਮੂਲੀਅਤ ਕੀਤੀ ਸੀ। ਅਸੀਂ ਪਹਿਲਾਂ ਤੋਂ ਹੀ ਸਾਰੇ ਜਿੱਥੇ ਵੀ ਮੋਰਚੇ ਲੱਗਦੇ ਨੇ, ਧਰਨੇ ਲੱਗਦੇ ਨੇ, ਅਸੀਂ ਹਾਜ਼ਰ ਹੁੰਦੇ ਹਾਂ। ਚਾਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀ ਦਾ ਬਰਗਾੜੀ ਦਾ ਮੋਰਚਾ ਹੋਵੇ, 328 ਸਰੂਪਾਂ ਦਾ ਮੋਰਚਾ ਅੰਮ੍ਰਿਤਸਰ ਹੋਵੇ, ਕਿਸਾਨੀ ਮੋਰਚਾ ਦਿੱਲੀ ਹੋਵੇ, ਹੋਰ ਵੀ ਖਾਲਸਾ ਵਹੀਰ ਹੋਵੇ, ਕੋਈ ਵੀ ਹੋਵੇ, ਜਿੱਥੇ ਵੀ ਪੰਥ ਦੀ, ਗੁਰੂ ਗ੍ਰੰਥ ਦੀ, ਕਿਸਾਨੀ ਦੀ, ਜ਼ਬਾਨੀ ਦੀ ਗੱਲ ਆਉਂਦੀ ਆ, ਉੱਥੇ ਅਸੀਂ ਹਮੇਸ਼ਾ ਡਟ ਜਾਇਆ ਕਰਦੇ ਹਾਂ। ਅੱਜ ਵੀ ਇਸ ਮੋਰਚੇ ਦੇ ਵਿੱਚ ਆਏ ਆ, ਸ਼ਮੂਲੀਅਤ ਕੀਤੀ ਆ। ਪਹਿਲਾਂ ਵੀ ਹਾਜ਼ਰੀਆਂ ਲਗਵਾਉਂਦੇ ਰਹੇ ਸਿੰਘ ਸਾਹਿਬ, ਬਾਬਾ ਚੜ੍ਹਤ ਸਿੰਘ ਦਲ ਪੰਥ ਮੁਖੀ, ਉਹ ਵੀ ਆ ਕੇ ਗਏ ਜਦੋਂ ਸਰਕਾਰ ਨੇ ਜ਼ੁਲਮ ਕਰਿਆ, ਤੇ ਪਹਿਲਾਂ ਵੀ ਆ ਕੇ ਗਏ ਤੇ ਅੱਜ ਵੀ ਇੱਥੇ ਆਏ ਆ ਕਿ ਅੱਜ ਖੁਸ਼ੀ ਦੀ ਖਬਰ ਮਿਲੀ ਆ ਕਿ ਸਰਕਾਰ ਨੇ ਇਸ ਫੈਕਟਰੀ ਨੂੰ ਬੰਦ ਕਰਨ ਦਾ ਐਲਾਨ ਕਰਤਾ। ਅਸੀਂ ਸਰਕਾਰ ਦਾ ਵੀ ਧੰਨਵਾਦ ਕਰ ਦੇਰ ਆਏ ਦਰੁਸਤ ਆਏ। ਇਹ ਸਾਡਾ ਜਿਹੜਾ ਏਕੇ ਦੇ ਨਾਲ ਇਹ ਜਿਹੜਾ ਮੋਰਚਾ ਜਿੱਤਿਆ ਗਿਆ, ਕਿਸਾਨਾਂ ਦੀ, ਕਿਸਾਨ ਜਥੇਬੰਦੀਆਂ ਦੀ, ਲੋਕਾਂ ਦੀ, ਪੰਥਕ ਜਥੇਬੰਦੀਆਂ ਦੀ, ਪੰਥਕ ਆਗੂਆਂ ਦੇ ਜਿਹੜੇ ਸਿਰ ਜੋੜ ਕੇ ਇੱਥੇ ਬੈਠੇ, ਇਹ ਤਾਂ ਹੀ ਮੋਰਚਾ ਫਤਿਹ ਹੋਇਆ ਨਾ। ਅੱਜ ਹੋਰ ਵੀ ਪੰਜਾਬ ਦੇ ਵਿੱਚ ਬਹੁਤ ਮਸਲੇ ਜਿਹੜੇ ਹੱਲ ਕਰਨ ਵਾਲੇ ਨੇ, ਸਰਕਾਰ ਨੂੰ ਉਹਨਾਂ ਵੱਲ ਧਿਆਨ ਦੇਣਾ ਚਾਹੀਦਾ। ਬਾਈਬਲ ਕਲਾਂ ਦਾ ਮੋਰਚਾ, ਉਹ ਵੀ ਸੰਧਮਾ ਸਾਹਿਬ ਕਹਿ ਗਏ ਸੀ ਕਿ 1.5 ਮਹੀਨੇ ਦੇ ਅੰਦਰ ਅੰਦਰ ਅਸੀਂ ਹੱਲ ਕਰ ਦਾਂਗੇ। ਅੱਜ 3 ਮਹੀਨੇ ਹੋਣ ਵਾਲੇ ਨੇ, ਉਹਨਾਂ 'ਤੇ ਕੋਈ ਗੌਰ ਨਹੀਂ ਕਰ ਰਹੀ ਸਰਕਾਰ। ਜੇ ਆਮ ਪਾਰਟੀ, ਇਹ ਆਮ ਲੋਕਾਂ ਦੀ ਸਰਕਾਰ ਆ, ਫਿਰ ਪਹਿਲ ਦੇ ਆਧਾਰ 'ਤੇ ਮਸਲੇ ਕਿਉਂ ਨਹੀਂ ਹੱਲ ਕੀਤੇ ਜਾਂਦੇ? ਕਿ ਇਹ ਵੀ ਸੈਂਟਰ ਸਰਕਾਰ ਤੋਂ ਉਹਨਾਂ ਦੀਆਂ, ਜੇ ਉਹ ਹੁਕਮ ਕਰਦੇ ਨੇ ਉਹੀ ਇਹ ਕਰਦੇ ਨੇ। ਲੋਕਾਂ ਦੇ ਏਕੇ ਅੱਗੇ ਸਰਕਾਰ ਨੂੰ ਹਮੇਸ਼ਾ ਹੀ ਝੁਕਣਾ ਪੈਂਦਾ। ਤੇ ਹੁਣ ਜਿਹੜਾ ਕੌਮੀ ਮੋਰਚਾ ਚੰਡੀਗੜ੍ਹ ਦੇ ਵਿੱਚ ਲੱਗਿਆ, ਸਾਨੂੰ ਸਾਰੀਆਂ ਨੂੰ, ਜਥੇਬੰਦੀਆਂ ਨੂੰ, ਚਾਹੇ ਉਹ ਕਿਸਾਨ ਜਥੇਬੰਦੀਆਂ ਨੇ, ਪੰਥਕ ਜਥੇਬੰਦੀਆਂ ਨੂੰ ਉੱਧਰਲਾ ਰੁੱਖ ਕਰਨਾ ਚਾਹੀਦਾ। ਜਿਹੜੇ ਸਾਡੇ ਬੰਦੀ ਸਿੰਘ ਨੇ, ਉਹ ਵੀ ਇਸੇ ਤਰ੍ਹਾਂ ਏਕਤਾ ਦੇ ਨਾਲ ਬਾਹਰ ਆਉਣੇ ਨੇ, ਏਕਤਾ ਬਣਾ ਕੇ ਉੱਥੇ ਸੰਜਮ ਦੇ ਨਾਲ ਬੈਠਣਾ ਚਾਹੀਦਾ, ਦ੍ਰਿੜ ਵਿਸ਼ਵਾਸ ਦੇ ਨਾਲ ਬੈਠਣਾ ਚਾਹੀਦਾ, ਤਾਂ ਹੀ ਉਹ ਮੋਰਚੇ ਸਾਰੇ ਹੱਲ ਹੋਣਗੇ। ਤੇ ਪਰ ਅੱਜ ਪੰਜਾਬ ਦੇ ਵਿੱਚ ਜਿਹੜੇ ਸਰਕਾਰ ਹੱਕ ਨਹੀਂ ਦੇ ਰਹੇ, ਉਹ ਹਰ ਪਾਸੇ ਖਲਬਲੀ ਮੱਚੀ ਹੋਈ ਆ। ਚਾਹੇ ਲਥੀਪੁਰੇ ਦਾ ਕਾਂਡ ਹੋਵੇ, ਦੇਖੋ ਸਰਕਾਰ ਨੇ ਉੱਥੇ ਵੀ ਜਿਹੜੇ ਆਪਣੇ 75 ਸਾਲਾਂ ਤੋਂ ਬੈਠੇ ਸੀ ਲੋਕ, ਉਹਨਾਂ ਦੇ ਘਰ ਢਾਹ ਤੇ ਬਗੈਰ ਮਤਲਬ ਤੋਂ, ਉਹਨਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਨੇ। ਜੇ ਸਰਕਾਰਾਂ ਮਸਲੇ ਹੱਲ ਨਹੀਂ ਕਰਦੀਆਂ, ਫਿਰ ਜਿਵੇਂ ਦੂਜੇ ਗਏ ਨੇ, ਬਾਦਲ ਕੇ ਗਏ ਨੇ, ਕੈਪਟਨ ਕੇ ਗਏ ਨੇ, ਗਾਹਾਂ ਆਉਣ ਵਾਲਾ ਸਮਾਂ ਫਿਰ ਲੋਕ ਇਹਨਾਂ ਨੂੰ ਵੀ ਚੱਲਦਾ ਕਰ ਦੇਣਗੇ। ਜੀ, ਤੁਸੀਂ ਕਿਹਾ ਕਿ ਜਿਵੇਂ ਦੂਜੇ ਗਏ ਨੇ, ਬਾਦਲ ਕੇ ਗਏ ਨੇ, ਕੈਪਟਨ ਕੇ ਗਏ ਨੇ, ਇਹਨਾਂ ਨੂੰ ਵੀ ਲੋਕ ਚੱਲਦਾ ਕਰ ਦੇਣਗੇ। ਪਰ ਸਰਕਾਰ ਕਹਿੰਦੀ ਹੈ ਕਿ ਅਸੀਂ ਆਮ ਲੋਕਾਂ ਦੇ ਘਰਾਂ 'ਚੋਂ ਉੱਠੇ ਹਾਂ ਤੇ ਆਮ ਲੋਕਾਂ ਵਾਂਗ ਜੀਵਾਂਗੇ ਤੇ ਆਮ ਲੋਕਾਂ ਵਾਂਗ ਹੀ ਕੰਮ ਕਰਾਂਗੇ। ਭਗਵੰਤ ਮਾਨ ਦੇ ਅਜਿਹੇ ਬਿਆਨ ਆਉਂਦੇ ਨੇ ਅਕਸਰ ਹੀ। ਦੇਖੋ, ਭਗਵੰਤ ਮਾਨ ਜਦੋਂ ਪਹਿਲਾਂ ਸੀਗਾ ਸਰਕਾਰ ਬਣਨ ਤੋਂ, ਉਹ ਤਾਂ ਆਮ ਸੀ, ਧਰਨਿਆਂ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਬੇਅਦਬੀਆਂ ਦੇ ਵਿੱਚ ਵੀ ਗਿਆ ਉਹ, ਤੇ ਆਮ ਲੋਕਾਂ ਦੇ ਵਿੱਚ ਵੀ ਬਹਿੰਦਾ ਰਿਹਾ ਵੀ ਅਸੀਂ ਤੁਹਾਡੇ ਘਰਾਂ ਦੇ ਵਿੱਚੋਂ ਆਮ ਆ। ਪਰ ਜਿਸ ਦਿਨ ਦਾ ਮੁੱਖ ਮੰਤਰੀ ਬਣ ਗਿਆ, ਹੁਣ ਉਹ ਆਮ ਨਹੀਂ ਰਿਹਾ, ਖਾਸ ਬਣ ਗਿਆ। ਹੁਣ ਪਹਿਲਾਂ ਉਹ ਦੂਜੇ ਮੁੱਖ ਮੰਤਰੀਆਂ, ਦੂਜੀਆਂ ਸਰਕਾਰਾਂ ਦੇ ਉੱਤੇ ਆਪਣੇ ਤਵਾ ਲਾਉਂਦਾ ਸੀਗਾ, ਉਹਨਾਂ 'ਤੇ ਟਿੱਪਣੀਆਂ ਕਰਦਾ ਹੁੰਦਾ ਸੀ ਵੀ ਇੰਨੀ ਪੁਲਿਸ ਲੈ ਕੇ, ਫੋਰਸ ਲੈ ਕੇ ਚੱਲਦੇ ਨੇ, ਇਹਨਾਂ ਦੇ ਘਰ ਵਾਲੀਆਂ ਕੋਲੇ ਫੋਰਸ ਹੈ, ਇਹਨਾਂ ਦੇ ਬੱਚਿਆਂ ਕੋਲੇ ਫੋਰਸ ਆ, ਤੇ ਇਹਨਾਂ ਦੇ ਪਰਿਵਾਰਾਂ ਕੋਲੇ ਫੋਰਸ ਆ, ਇਹਨਾਂ ਨੂੰ ਕੀ ਖਤਰਾ। ਹੁਣ ਉਸੇ ਗੱਲ ਨੂੰ ਆਪ ਫੋਲੋ ਕਰ ਰਿਹਾ, ਉਹਨਾਂ ਨੂੰ ਹੀ ਆਪ ਜਿਹੜਾ ਕੁਛ ਪਹਿਲੇ ਮੁੱਖ ਮੰਤਰੀ ਕਰਦੇ ਰਹੇ ਨੇ, ਪਹਿਲੀਆਂ ਸਰਕਾਰਾਂ, ਉਹੀ ਕੁਛ ਆਪ ਕਰਨ ਲੱਗ ਗਿਆ। ਆਪ ਡਰਦਾ ਨਹੀਂ ਜਾਂਦਾ, 500 ਬੰਦਾ ਸਿਕਿਉਰਿਟੀ ਦਾ ਆਪ ਰੱਖ ਰਿਹਾ, ਕੀ ਖਤਰਾ। ਇਹਨਾਂ ਲੋਕਾਂ 'ਚੋਂ ਹੋ ਗਿਆ, ਇਹਨਾਂ ਤੋਂ ਖਤਰਾ ਮਹਿਸੂਸ ਹੋਣ ਲੱਗਾ ਉਹਨੂੰ, ਉਹ ਹੁਣ ਆਮ ਨਹੀਂ ਰਿਹਾ, ਉਹ ਖਾਸ ਬਣ ਗਿਆ। ਇਸ ਕਰਕੇ ਮੇਰੀ ਅਪੀਲ ਆ ਭਗਵੰਤ ਮਾਨ ਨੂੰ ਵੀ ਉਹ ਤੂੰ ਆਮ, ਖਾਸ ਤੋਂ ਆਮ ਬਣ। ਜੇ ਤੈਨੂੰ ਲੋਕਾਂ ਨੇ ਬਣਾਇਆ, 92 ਬੰਦੇ ਜਿੱਤਿਆਏ ਨੇ, ਕਾਹਦੀ ਖਾਤਰ ਜਿੱਤਿਆ ਨੇ? ਵੀ ਸਾਡੇ ਕੰਮ ਕਰਨਗੇ। ਤੁਸੀਂ ਤਾਂ ਜਮੀ ਪਾਣੀ 'ਚ ਬਹਿ ਗਏ। ਪਹਿਲੇ ਦੇ ਆਧਾਰ 'ਤੇ ਭਗਵੰਤ ਮਾਨ ਨੂੰ ਲੋਕਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਨੇ, ਆਮ ਪਬਲਿਕ ਦੇ ਵਿੱਚ ਆਉਣਾ ਚਾਹੀਦਾ, ਕੋਈ ਡਰਨਾ ਨਹੀਂ ਚਾਹੀਦਾ, ਕਿਉਂਕਿ ਇੱਥੋਂ ਹੀ ਚੁਣ ਕੇ ਇਹਨਾਂ ਨੇ ਭੇਜਿਆ। ਜੇ ਨਹੀਂ ਆਊਗਾ, ਨਹੀਂ ਗੱਲ ਸੁਣੂਗਾ, ਫਿਰ ਲੋਕ ਤਿਆਰ ਬੈਠੇ ਨੇ ਇਹਨੂੰ ਚੱਲਦਾ ਕਰਨ ਨੂੰ। ਜੇ ਅਸੀਂ ਗੱਲ ਕਰੀਏ, ਭਾਈ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਤੁਸੀਂ ਰਹੇ ਹੋ। ਭਾਈ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਨੌਜਵਾਨੀ ਨੂੰ ਸਿੱਧੇ ਰਸਤੇ 'ਤੇ ਪਾ ਰਹੇ ਨੇ, ਅੰਮ੍ਰਿਤ ਛਕਾ ਰਹੇ ਨੇ, ਪਰ ਉੱਥੇ ਸ਼੍ਰੋਮਣੀ ਕਮੇਟੀ ਨੂੰ ਆਜ਼ਾਦ ਕਰਾਉਣ ਦੀਆਂ ਵੀ ਗੱਲਾਂ ਕਰ ਰਹੇ ਨੇ। ਤੁਸੀਂ ਕੀ ਮੰਨਦੇ ਹੋ? ਦੇਖੋ, ਉਹ ਬਹੁਤ ਧੰਨਵਾਦ ਆ ਭਾਈ ਸਾਹਿਬ ਦਾ, ਜਿਹੜਾ ਪੰਜਾਬ ਦੇ ਵਿੱਚ ਆ ਕੇ ਜਿੱਦਣ ਦੇ ਉਹ ਆਏ ਨੇ, ਉਦਣ ਦੇ ਹਜ਼ਾਰਾਂ ਨੌਜਵਾਨ ਜਿਹੜੇ ਨਸ਼ੇ ਦੇ ਵਿੱਚ ਬਿਲਕੁਲ ਗਲਤਾਨ ਸੀ, ਉਹ ਇੱਕਦਮ ਉਹਨਾਂ ਦਾ ਜੀਵਨ ਬਦਲ ਗਿਆ। ਉਹ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਗਏ। ਦੇਖੋ ਕਿੱਡਾ ਵੱਡਾ ਹਲਾਰਾ। ਜਿਹੜਾ ਕੰਮ ਸਰਕਾਰਾਂ ਦਾ ਸੀ, ਸਰਕਾਰਾਂ ਹਿੱਕ ਥਾਪੜਦੀਆਂ ਨੇ ਵੀ ਅਸੀਂ ਨਸ਼ੇ ਬੰਦ ਕਰਾ ਦਿਆਂਗੇ, ਉਹਨਾਂ ਦਾ ਨਸ਼ੇ ਬਿਲਕੁਲ ਨਹੀਂ ਬੰਦ ਹੋਏ। ਉਸੇ ਤਰ੍ਹਾਂ ਸਰੇਆਮ ਪੰਜਾਬ ਦੇ ਵਿੱਚ ਨਸ਼ਾ ਵਿਕ ਰਿਹਾ। ਭਾਈ ਅੰਮ੍ਰਿਤਪਾਲ ਸਿੰਘ ਨੇ ਆ ਕੇ ਇੱਕ ਮੁਹਿੰਮ ਚਲਾਤੀ ਭਾਈ ਗੁਰਭਾਈ ਦੀ, ਉਹਦੇ ਤਹਿਤ ਜਿਹੜੇ ਨੌਜਵਾਨ ਨੇ ਇੱਕ ਬੋਲ 'ਤੇ ਆਪਣਾ ਨਸ਼ਾ ਛੱਡ ਕੇ
ਖਾਲਸਾ ਵਹੀਰ ਦੇ ਵਿੱਚ ਸ਼ਾਮਲ ਹੋਏ ਰਹੇ ਨੇ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਰਹੇ ਨੇ। ਕਈ ਤੁਸੀਂ ਦੇਖੇ ਹੀ ਆ ਕਿੰਨੇ ਮਾਵਾਂ ਦੇ ਪੁੱਤ ਬਚ ਗਏ, ਉਹ ਤਾਂ ਅਸੀਂ ਦਿੰਦੀਆਂ ਨੇ ਨਾ। ਤੇ ਅਸੀਂ ਕਹਿੰਦੇ ਬਹੁਤ ਚੰਗੀ ਗੱਲ ਆ। ਤੇ ਇਹੋ ਜਿਹੇ ਹੋਰ ਵੀ ਜਿਹੜੀ ਨੌਜਵਾਨੀ ਆ ਉਹ ਨਸ਼ਾ ਛੱਡ ਕੇ ਖਾਲਸਾ ਪੰਥ ਦੇ ਵਿੱਚ ਸ਼ਾਮਲ ਹੋਵੇ, ਆਪਣੇ ਜੀਵਨ ਨੂੰ ਚੰਗੇ ਤਰੀਕੇ ਨਾਲ ਜਿਉਵੇਂ। ਤੇ ਭਾਈ ਅਮਰਤਪਾਲ ਸਿੰਘ ਵਰਗੇ ਹੋਰ ਵੀ ਸਾਡੇ ਯੋਧੇ ਆਉਣ ਪੰਜਾਬ ਨੂੰ ਵਿਸਰਾਉਣ ਵਾਸਤੇ। ਤੁਸੀਂ ਅਮਰਤਪਾਲ ਸਿੰਘ ਦੀ ਗੱਲ ਕਰੀਏ, ਅਮਰਤਪਾਲ ਸਿੰਘ SGPC ਦੀ ਵੀ ਗੱਲ ਕਰਦੇ ਨੇ ਕਿ ਉਹਨੂੰ ਆਜ਼ਾਦ ਕਰਾਉਣਾ ਚਾਹੀਦਾ, ਪਰ ਅਸੀਂ ਫਰੰਟ ਦੇ ਉੱਪਰ ਨਹੀਂ ਆਉਣਾ ਚਾਹੁੰਦੇ। ਤੁਹਾਨੂੰ ਕੀ ਲੱਗਦਾ ਕਿ ਜਿਹੜੀ ਪੰਜਾਬ ਦੀ ਪੰਥਕ ਧਿਰ ਆ ਉਸ ਨੂੰ ਕੋਈ ਫਰੰਟ ਤਿਆਰ ਕਰਨਾ ਚਾਹੀਦਾ? ਜ਼ਰੂਰ, ਫਰੰਟ ਸਭ ਤਿਆਰ ਨੇ। ਗੱਲ ਤਾਂ ਇਹ ਆ ਵੀ ਜੇ ਸੈਂਟਰ ਸਰਕਾਰ SGPC ਦੀਆਂ ਚੋਣਾਂ ਕਰੂ, ਗੱਲ ਤਾਂ ਫਿਰ ਬਣਨੀ ਆ ਨਾ, ਫਿਰ ਇਲੈਕਸ਼ਨ ਲੜਿਆ ਜਾਊਗਾ। ਤਿਆਰ ਪਰ ਤਿਆਰ ਬੈਠੇ ਹਾਂ ਅਸੀਂ, ਸਾਰੀਆਂ ਪੰਥਕ ਜਥੇਬੰਦੀਆਂ ਤਿਆਰ ਪਰ ਤਿਆਰ ਬੈਠੀਆਂ ਨੇ। 12 ਸਾਲ ਹੋ ਗਏ ਆ, ਇਲੈਕਸ਼ਨ ਨਹੀਂ ਹੋ ਰਹੇ। ਕਿਉਂ? ਬਾਦਲ ਧੜਾ ਕਾਬਜ ਆ, ਇਹ RSS ਦੇ ਬੰਦੇ ਨੇ ਸਾਰੇ, ਮੋਦੀ ਨਾਲ ਗੰਢ ਤੋਪਾ ਉਹਨਾਂ ਨੂੰ ਕਹਿ ਦਿੰਦੇ ਨੇ। ਸਾਲ ਬਾਅਦ ਆਪਦਾ ਪ੍ਰਧਾਨ ਬਦਲ ਦਿੰਦੇ ਨੇ ਆਪਦੀ ਮਰਜ਼ੀ ਨਾਲ, ਸਾਰਾ ਕੁਛ ਆਪ ਹੀ ਕਰੀ ਜਾਂਦੇ ਨੇ। ਜੇ ਇਲੈਕਸ਼ਨ ਨਹੀਂ ਹੋਣ ਦਿੰਦੇ, ਬਾਦਲ ਨਹੀਂ ਹੋਣ ਦਿੰਦਾ ਇਲੈਕਸ਼ਨ। ਬਾਦਲ ਆ ਕੇ ਤੁਸੀਂ ਬਿਆਨ ਸੁਣਿਆ ਵੀ ਇਲੈਕਸ਼ਨ ਹੋਵੇ? ਉਹਨੂੰ ਪਤਾ ਵੀ ਜੇ ਇਲੈਕਸ਼ਨ ਹੋ ਗਈ ਅਸੀਂ ਇੱਥੇ ਰਹਿਣਾ ਕਿਉਂ ਨਹੀਂ। ਜਿਸ ਤਰ੍ਹਾਂ ਪੰਜਾਬ ਦੇ ਲੋਕਾਂ ਨੇ ਰਾਜਨੀਤੀ ਦੇ ਵਿੱਚੋਂ ਇਹਨਾਂ ਨੂੰ ਬਿਲਕੁਲ ਸਾਫ਼ ਕਰਤਾ, ਇਸੇ ਤਰ੍ਹਾਂ ਗੁਰੂ ਘਰਾਂ ਦੇ ਵਿੱਚੋਂ ਵੀ ਜਿਹੜੇ ਪੰਥਕ ਨੁਮਾਇੰਦੇ ਨੇ, ਸਿੱਖ ਨੇ, ਉਹ ਇਹਨਾਂ ਨੂੰ ਚੱਲਦਾ ਕਰਨ ਨੂੰ ਤਿਆਰ ਬੈਠੇ ਨੇ। ਇਲੈਕਸ਼ਨ ਹੋਵੇ ਸਹੀ। ਤੇ ਭਾਈ ਸਾਹਿਬ ਜੇ ਇਲੈਕਸ਼ਨ ਦਾ ਐਲਾਨ ਹੁੰਦਾ, ਭਾਈ ਅਮਰਤਪਾਲ ਸਿੰਘ ਨੂੰ ਇਹ ਤਹਈਆ ਕਰਨਾ ਚਾਹੀਦਾ। ਜਿੰਨੇ ਵੀ ਪੰਥਕ ਜਥੇਬੰਦੀਆਂ ਨੇ, ਧੜੇ ਬੰਦੀਆਂ ਨੇ, ਜਿਸ ਤਰ੍ਹਾਂ ਪਾਰਟੀਆਂ ਨੇ, ਉਹਨਾਂ ਨੂੰ ਸਾਰਿਆਂ ਨੂੰ ਏਕਤਾ ਦੇ ਵਿੱਚ ਲਿਆ ਕੇ ਬਾਦਲ ਦੇ ਖਿਲਾਫ ਇੱਕ ਪਲੇਟਫਾਰਮ ਕਰਕੇ ਸਾਂਝਾ ਮੋਰਚਾ ਬਣਾ ਕੇ ਉਹ ਸਾਰੇ ਮੈਦਾਨ ਦੇ ਵਿੱਚ ਉਤਾਰਨੇ ਚਾਹੀਦੇ ਤਾਂ ਕਿ ਅਸੀਂ ਬਾਦਲ ਨੂੰ ਸ਼ਿਕਸਤ ਦੇ ਸਕੀਏ। ਪਿਛਲੇ ਦਿਨੀ ਅਸੀਂ ਕੁੱਕੀ ਗਿੱਲ ਦੀ ਇੰਟਰਵਿਊ ਸੁਣਦੇ ਹਾਂ, ਜਿਹੜੇ ਕਿ ਸੰਘਰਸ਼ ਦੇ ਕਾਫੀ ਵੱਡੇ ਯੋਧੇ ਨੇ, ਜਿਨ੍ਹਾਂ ਨੇ ਸੰਘਰਸ਼ ਲੜਿਆ, ਅਜਿਹਾ ਸੰਘਰਸ਼ ਲੜਿਆ ਕਿ ਜਿਹੜਾ ਦੁਨੀਆ ਭਰ ਤੱਕ ਯਾਦ ਰਹੂਗਾ। ਪਰ ਉਹਨਾਂ ਵੱਲੋਂ ਵੀ ਕਾਫੀ ਬਿਆਨਬਾਜ਼ੀਆਂ ਕੀਤੀਆਂ ਜਾ ਰਹੀਆਂ ਨੇ, ਕੁੱਕੀ ਗਿੱਲ ਦੇ ਵੱਲੋਂ ਵੀ। ਕਾਹਦੀਆਂ? ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹ ਲੋਕ ਕੀ ਗੱਲਾਂ ਕਰਦੇ ਨੇ ਜਿਨ੍ਹਾਂ ਦਾ ਕੋਈ ਇਤਿਹਾਸ ਹੀ ਨਹੀਂ। ਸਾਡਾ ਤਾਂ ਇਤਿਹਾਸ ਸਾਡੀ ਪਿੱਠ ਤੇ ਖੜਾ ਹੈਗਾ। ਦੇਖੋ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਨੇ ਉਹਨਾਂ ਨੂੰ ਸਾਰਾ ਜੱਗ ਜਾਣਦਾ, ਤੇ ਜਿਹੜੇ ਕਰ ਰਹੇ ਨੇ ਉਹ ਵੀ ਲੋਕਾਂ ਦੇ ਸਾਹਮਣੇ ਨੇ। ਪਹਿਲਾਂ ਤਾਂ ਗੱਲਾਂ ਸੁਣਦੇ ਹੁੰਦੇ ਸੀ, ਹੁਣ ਤਾਂ ਮੀਡੀਆ ਆ ਗਿਆ, ਹਰੇਕ ਦੇ ਵੀ ਕਿਹੜਾ ਕੀ ਕਰ ਰਿਹਾ ਸਾਹਮਣੇ ਸਾਰਾ ਕੁਛ ਆ ਜਾਂਦਾ, ਬਾਇਓਡਾਟਾ। ਤੇ ਚੰਗਾ, ਮੈਂ ਕਹਿੰਦਾ ਵੀ ਸਾਰਿਆਂ ਨੂੰ ਪੰਜਾਬ ਨੂੰ ਬਚਾਉਣ ਵਾਸਤੇ, ਨੌਜਵਾਨੀ ਕਿਸਾਨੀ ਨੂੰ ਬਚਾਉਣ ਵਾਸਤੇ ਸਾਨੂੰ ਹੰਭਲੇ ਮਾਰਨੇ ਚਾਹੀਦੇ ਨੇ, ਏਕਤਾ ਦੇ ਵਿੱਚ ਆਉਣਾ ਚਾਹੀਦਾ। ਜਿਹੜੇ ਪੰਥ ਦਰਦੀ ਲੋਕ ਨੇ, ਉਹਨਾਂ ਨੂੰ, ਪੰਜਾਬ ਦੇ ਰਖਵਾਲੇ ਨੇ, ਉਹਨਾਂ ਨੂੰ ਸਾਰਿਆਂ ਨੂੰ ਇੱਕ ਮੰਚ 'ਤੇ ਇਕੱਤਰ ਹੋਣਾ ਚਾਹੀਦਾ ਤਾਂ ਕਿ ਜਿਹੜੇ ਸਾਡੇ ਪੰਜਾਬ ਵਿਰੋਧੀ ਆਪਣੇ ਸਰਕਾਰਾਂ ਨੇ ਜਾਂ ਹੋਰ ਏਜੰਸੀਆਂ ਨੇ, ਅਸੀਂ ਉਹਨਾਂ ਨੂੰ ਭਾਜ ਦੇ ਸਕੀਏ। ਪੰਜਾਬ ਨੂੰ ਬਚਾਉਣ ਵਾਸਤੇ ਸਾਨੂੰ ਇੱਕ ਮੰਚ 'ਤੇ ਇਕੱਤਰ ਹੋਣਾ ਹੀ ਪੈਣਾ, ਚਾਹੇ ਉਹ ਪੰਥਕ ਜਥੇਬੰਦੀ ਨੇ, ਚਾਹੇ ਕਿਸਾਨ ਆਗੂ ਨੇ। ਸਾਰਿਆਂ ਨੂੰ ਜਿਹੜੇ ਪੰਥ ਦੇ ਦਰਦ ਨੂੰ ਮਹਿਸੂਸ ਕਰਦੇ ਨੇ ਉਹ ਏਕੇ ਦੇ ਵਿੱਚ ਆਉਣ, ਫੇਰ ਪੰਜਾਬ ਬਚ ਸਕਦਾ। ਤੁਸੀਂ ਇੱਕ ਸਵਾਲ ਹੋਰ ਆ ਜਿਹੜਾ ਕਿ ਸਿੱਖ ਦੀ ਪਰਿਭਾਸ਼ਾ ਕੀ ਆ, ਸਿੱਖ ਨੂੰ ਕੀ ਮੰਨਿਆ ਜਾਵੇ? ਕਿਉਂਕਿ ਸਿੱਖ ਨੂੰ ਕਾਫੀ ਲੋਕ ਡਿਫੈਂਡ ਕਰਦੇ ਰਹਿੰਦੇ ਨੇ। ਜੇਕਰ ਅਸੀਂ ਕਈ ਆਗੂਆਂ ਦੇ ਮੂੰਹੋਂ ਇਹ ਸੁਣਿਆ ਕਿ ਸਿੱਖ ਬਾਗੀ ਨੇ, ਤੇ ਕਈ ਆਗੂ ਕਹਿੰਦੇ ਨੇ ਸਿੱਖ ਜਾਂ ਬਾਦਸ਼ਾਹ ਨੇ, ਤੇ ਜਾਂ ਫਿਰ ਬਾਗੀ ਨੇ, ਤੇ ਕਈ ਆਗੂ ਇਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਸਿੱਖ ਗੁਲਾਮ ਆ। ਤੁਸੀਂ ਕੀ ਮੰਨਦੇ ਹੋ? ਦੇਖੋ, ਜਿਹੜਾ ਸਿੱਖ ਆ ਉਹ ਬਾਗੀ ਆ ਜਾਂ ਬਾਦਸ਼ਾਹ। ਬਾਗੀ ਦਾ ਮਤਲਬ ਵੀ ਉਹੀ ਬਾਗੀ ਹੁੰਦਾ ਜਿਹੜਾ ਆਪਦੇ ਆਪ ਨੂੰ ਗੁਲਾਮ ਮਹਿਸੂਸ ਕਰੇ। ਅੱਜ ਜੇ ਸਰਕਾਰਾਂ ਤੋਂ ਸਿੱਖ ਗੁਲਾਮੀ ਮਹਿਸੂਸ ਕਰਦੇ ਨੇ, ਫਿਰ ਉਹ ਬਾਗੀ ਹੋ ਜਾਂਦੇ। ਜਦੋਂ ਹੱਕ ਮੰਗਦੇ ਨੇ ਉਹਨਾਂ ਨੂੰ ਬਾਗੀ ਕਿਹਾ ਜਾਂਦਾ। ਤੇ ਬਾਦਸ਼ਾਹ ਅਸੀਂ ਤਾਂ ਮੰਨਦੇ ਹਾਂ ਵੀ ਜਿੱਥੇ ਮਰਜ਼ੀ ਵਿਚਰੀ, ਸਾਨੂੰ ਕੋਈ ਰੋਕ ਟੋਕ ਵਾਲਾ ਹੈ ਹੀ ਨਹੀਂ। ਅਸੀਂ ਬਾਦਸ਼ਾਹੀ ਭੋਗੇ। ਬੰਦਾ ਸਿੰਘ ਬਹਾਦਰ ਨੇ ਖਾਲਸਾ ਰਾਜ ਲਿਆਂਦਾ ਇੱਥੇ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਅਸੀਂ 40 ਸਾਲ ਭੋਗਿਆ, ਫਿਰ ਅਸੀਂ ਕਿਵੇਂ ਭੁੱਲ ਜਾਈਏ? ਸਤਿਗੁਰਾਂ ਨੇ ਸਾਨੂੰ ਬਾਦਸ਼ਾਹੀ ਬਖਸ਼ੀ ਆ ਤੇ ਰਾਜੇ ਬਣਾਇਆ। ਤੇ ਜਿਹੜਾ ਸਿੱਖ ਆ ਉਹ ਸਿੱਖ ਦੀ ਮਤਲਬ ਵੀ ਹਮੇਸ਼ਾ ਸਿੱਖਦੇ ਰਹਿਣਾ, ਆਪਦੇ ਆਪ ਨੂੰ ਗੁਰੂ ਨੂੰ ਸਮਰਪਿਤ, ਜਿਹੜਾ ਗੁਰੂ ਦਾ ਬਚਨ ਮੰਨੇ, ਗੁਰੂ ਦਾ ਹੁਕਮ ਮੰਨੇ, ਗੁਰੂ ਦੇ ਭੈ ਦੇ ਵਿੱਚ ਰਹੇ, ਗੁਰੂ ਤੋਂ ਸਿੱਖਦਾ ਹੀ ਰਹੇ, ਉਹਨੂੰ ਸਿੱਖ ਕਿਹਾ ਜਾਂਦਾ। ਸਿੱਖਣਾ ਉਹੀ ਅਸਲ ਸਿੱਖ ਆ। ਜਿਹੜਾ ਗੁਰੂ ਤੋਂ ਉਲਟ ਚੱਲੇ ਉਹਨੂੰ ਅਸੀਂ ਸਿੱਖ ਨਹੀਂ ਮੰਨਦੇ। ਅੱਜ ਕਾਫੀ ਅਜਿਹੇ ਲੋਕ ਵੀ ਨੇ ਜਿਹੜੇ ਲੋਕ ਇਹ ਕਹਿੰਦੇ ਨੇ, ਤੁਸੀਂ ਜਿਵੇਂ ਹੁਣ ਕਿਹਾ ਕਿ ਜਿਹੜੇ ਗੁਲਾਮ ਨੇ ਉਹੀ ਬਾਗੀ ਹੁੰਦੇ ਨੇ, ਪਰ ਇੱਕ ਪਾਸੇ ਤੁਸੀਂ ਵੀ ਕਹਿ ਰਹੇ ਹੋ ਕਿ ਅਸੀਂ ਬਾਦਸ਼ਾਹਾਂਗੇ ਜਿੱਥੇ ਮਰਜ਼ੀ ਜਾ ਕੇ ਬੋਲੀਏ। ਫਿਰ ਗੁਲਾਮੀ ਕਿੱਥੇ ਰਹੇਗੀ? ਕਿੱਥੇ ਮਹਿਸੂਸ ਕਰਦੇ ਹੋ ਗੁਲਾਮੀ? ਦੇਖੋ, ਖਾਲਸਾ ਜਿਹੜਾ ਉਹ ਤਾਂ ਜਿਹੜਾ ਨਿਹੰਗ ਸਿੰਘ ਫੌਜ ਆ ਉਹ ਤਾਂ ਹਮੇਸ਼ਾ ਵਿਚਰਦੀ ਆ। ਖਾਲਸਾ ਬਾਦਸ਼ਾਹੀ ਤੌਰ 'ਤੇ ਜਿੱਥੇ ਮਰਜ਼ੀ ਝੰਡੇ ਮੁੰਗੇ ਸਤਿਗੁਰੂ ਸਾਨੂੰ ਬਖਸ਼ਿਸ਼ ਕੀਤੇ ਨੇ, ਤੇ ਕੋਈ ਰੋਕ ਟੋਕ ਨਹੀਂ ਹੈ।
ਪਰ ਜਿਹੜਾ ਇੱਥੋਂ ਦਾ ਅੱਜ ਲੋਕਤੰਤਰ ਦਾ ਰਾਜ ਆ, ਅੱਜ ਲੋਕਾਂ ਜਿਹੜੀ ਸਰਕਾਰ ਆ ਇੱਥੇ ਉਹ ਲੋਕਾਂ ਦੁਆਰਾ ਵੋਟਾਂ ਪਾ ਕੇ ਚੁਣੀ ਜਾਂਦੀ ਆ, ਤੇ ਇੱਥੇ ਸਾਡੇ ਨਾਲ ਕਈ ਧੱਕੇ ਹੋ ਰਹੇ। ਜਿਸ ਤਰ੍ਹਾਂ ਸਾਡੇ ਬੰਦੀ ਸਿੰਘ ਅੰਦਰ ਨੇ, ਉਹ ਹੁਣ ਸਰਕਾਰਾਂ ਹੀ ਛੱਡ ਸਕਦੀਆਂ ਨੇ ਨਾ। ਜਦੋਂ ਉਹਨਾਂ ਨੇ ਸਜ਼ਾਵਾਂ ਭੁਗਤ ਲਈਆਂ ਫਿਰ ਵੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ। ਸਰਕਾਰ ਦੇ ਸਾਡੇ ਨਾਲ ਦੂਹਰੇ ਮਾਪਦੰਡ ਬਣਾਏ ਜਾ ਰਹੇ ਨੇ। ਜਿਹੜਾ ਜਦੋਂ ਭਾਰਤ ਦੇ ਟੁਕੜੇ ਹੋਏ ਨੇ, ਪੰਜਾਬ ਦੇ ਟੁਕੜੇ ਹੋਏ ਨੇ, ਭਾਰਤ ਦਾ ਕਿਹੜੇ ਟੁਕੜੇ ਹੋਣੇ ਸੀ ਉਦੋਂ? ਉਸ ਵੇਲੇ ਜਿਹੜੇ ਸਿੱਖ ਸੀ, ਬਲਦੇਵ ਸਿੰਘ ਵਰਗੇ, ਮਾਸਟਰ ਤਾਰਾ ਸਿੰਘ ਵਰਗੇ, ਉਹਨਾਂ ਨੂੰ ਵਰਗਲਾ ਲਿਆ ਗਿਆ। ਉਹਨਾਂ ਨੂੰ ਨਹਿਰੂ ਵਰਗਿਆਂ ਨੇ ਕਿਹਾ ਵੀ ਅਸੀਂ ਤੁਹਾਨੂੰ ਬਰਾਬਰ ਦੇ ਅਧਿਕਾਰ ਦੇਵਾਂਗੇ, ਸਾਡੇ ਨਾਲ ਰਹੋ। ਚਲੋ ਉਹਨਾਂ ਦੀਆਂ ਗੱਲਾਂ 'ਚ ਆ ਗਏ, ਫਿਰ ਪਛਤਾਏ ਉਹ, ਤੇ ਅੱਜ ਤੱਕ ਅਸੀਂ ਪਛਤਾ ਰਹੇ ਹਾਂ। ਜੇ ਸਰਕਾਰਾਂ ਸਾਨੂੰ ਬਰਾਬਰ ਦੇ ਹੱਕ ਦੇਣ ਫਿਰ ਅਸੀਂ ਬਾਗੀ ਨਾ ਹੋਈਏ, ਫਿਰ ਅਸੀਂ ਜੇ ਹੱਕ ਮੰਗ ਲਈਏ ਫਿਰ ਤਾਂ ਅਸੀਂ ਅੱਤਵਾਦੀ ਹਾਂ, ਬਾਗੀ ਹਾਂ। ਜੇ ਅਸੀਂ ਬਾਰਡਰ ਦੇ ਉੱਤੇ ਸਾਡੇ ਸਿੱਖ ਨੌਜਵਾਨ ਉੱਥੇ ਜਾ ਕੇ ਦੂਜੇ ਦੇਸ਼ ਦੀਆਂ ਫੌਜਾਂ ਦਾ ਮੂੰਹ ਤੋੜ ਜਵਾਬ ਦਿੰਦੇ ਨੇ, ਜਿਵੇਂ ਪਿੱਛੇ ਚਾਈਨਾ ਦਾ ਦਿੱਤਾ, ਫਿਰ ਅਸੀਂ ਪੰਜਾਬ ਦੇ ਬਹਾਦਰ ਹਾਂ, ਸੂਰਵੀਰ ਹਾਂ। ਜੇ ਹੱਕ ਮੰਗ ਲਈ ਫਿਰ ਅਸੀਂ ਬਾਗੀ ਤੇ ਅੱਤਵਾਦੀ ਹਾਂ। ਆਖਰ ਦੇ ਵਿੱਚ ਇੱਕ ਸਵਾਲ ਆ ਜਿਹੜਾ ਕਿ ਬੜਾ ਵੱਡਾ ਮੀਡੀਆ ਦਾ ਵੀ ਚਰਚਾ ਬਣਿਆ ਰਿਹਾ, ਹਰ ਇੱਕ ਦੀ ਜ਼ੁਬਾਨ ਤੇ ਆ ਗਿਆ ਉਹ ਸਵਾਲ ਕਿ ਸਿੱਖਾਂ ਨੂੰ ਹੈਲਮਟ ਪਾਉਣ ਦੇ ਲਈ ਕਿਹਾ ਗਿਆ ਸਰਕਾਰ ਦੇ ਵੱਲੋਂ। ਇੱਕ ਬੜੇ ਵੱਡੇ ਵਿਦਵਾਨ ਦੇ ਵੱਲੋਂ ਵੀ ਇਹ ਗੱਲ ਕਹੀ ਗਈ, ਜਿਹਨੇ ਅਨੇਕਾਂ ਕਿਤਾਬਾਂ ਆ ਗਈਆਂ ਕਿ ਸਿੱਖਾਂ ਨੂੰ ਠੰਡ ਲੱਗਦੀ ਆ, ਇਸੇ ਕਰਕੇ ਹੈਲਮਟ ਪਾਉਣ ਦੀ ਆਗਿਆ ਦਿੱਤੀ ਗਈ ਆ। ਬਿਲਕੁਲ ਨਹੀਂ ਸਾਨੂੰ ਲੋੜ ਹੈਗੀ ਹੈਲਮਟ ਦੀ। ਸਾਨੂੰ ਆ ਜਿਹੜੀ ਦਸਤਾਰ ਆ ਸਾਡੀ ਇਹੀ ਹੈਲਮਟ ਆ। ਸਾਨੂੰ ਸਤਿਗੁਰਾਂ ਨੇ ਦਸਤਾਰਾਂ ਬਖਸ਼ੀਆਂ, ਸਰਦਾਰੀ ਬਖਸ਼ਿਸ਼ ਕੀਤੀ ਆ, ਸਾਨੂੰ ਹੈਲਮਟ ਨਹੀਂ ਬਖਸ਼ਿਸ਼ ਕੀਤੇ। ਜੇ ਹੈਲਮਟ ਦਿੱਤੇ ਹੁੰਦੇ ਫਿਰ ਸਤਿਗੁਰੂ ਵੀ ਪਵਾ ਸਕਦੇ ਸੀ। ਉਦੋਂ ਕਿਹੜਾ ਹੈਲਮਟ ਨਹੀਂ ਸੀਗੇ, ਉਦੋਂ ਕਿਹੜਾ ਲੋਹੇ ਦੇ ਟੋਪ ਨਹੀਂ ਸੀਗੇ, ਉਦੋਂ ਵੀ ਸੀਗੇ। ਪਰ ਗੁਰੂ ਨੇ ਸਾਨੂੰ ਦਸਤਾਰਾਂ ਬੁੰਗੇ ਬਖਸ਼ਿਸ਼ ਕੀਤੇ ਨੇ, ਹੈਲਮਟ ਦੀ ਲੋੜ ਨਹੀਂ। ਤੇ ਜਿਹੜੀ ਸਿੱਖ ਫੌਜ ਆ, ਰੈਜੀਮੈਂਟਾਂ ਨੇ, ਉਹਨਾਂ ਨੂੰ ਇਹ ਤੈਅ ਕਰਨਾ, ਸਰਕਾਰ ਨੂੰ ਸਾਫ਼ ਤੌਰ 'ਤੇ ਜਵਾਬ ਦੇਣਾ ਚਾਹੀਦਾ ਵੀ ਸਾਨੂੰ ਲੋੜ ਨਹੀਂ ਤੁਹਾਡੇ ਲੋਹੇ ਦੇ ਟੋਪਾਂ ਦੀ, ਹੈਲਮਟਾਂ ਦੀ। ਸਾਨੂੰ ਗੁਰੂ ਨੇ ਦਸਤਾਰ ਬਖਸ਼ਿਸ਼ ਕੀਤੀ ਹੈ। ਅਤੇ ਹੁਣ ਤੱਕ ਵੀ ਪੁਰਾਣੇ ਸਮੇਂ ਤੋਂ ਲੈ ਕੇ ਹੁਣ ਤੱਕ ਅੱਜ ਤੱਕ ਵੀ ਜਿਹੜੇ ਸਰਦਾਰ ਨੇ ਉਹ ਇਹ ਦਸਤਾਨਾ ਬੰਨ੍ਹ ਕੇ ਜੰਗ ਯੁੱਧ ਲੜਦੇ ਰਹੇ ਨੇ, ਅਤੇ ਬਾਰਡਰਾਂ 'ਤੇ ਵੀ ਇਹ ਪੱਗ ਦੇ ਨਾਲ ਹੀ ਲੜਾਈਆਂ ਲੜੀਆਂ ਨੇ ਅਤੇ ਜਿੱਤੀਆਂ ਵੀ ਨੇ। ਅਤੇ ਆਉਣ ਵਾਲੇ ਦੇ ਵਿੱਚ ਇਸੇ ਤਰ੍ਹਾਂ ਇਹ ਪੱਗ ਦੀ ਸ਼ਾਨ ਬਰਕਰਾਰ ਹੋਊਗੀ, ਇਸੇ ਤਰ੍ਹਾਂ ਜਿੱਤਦੇ ਰਹਾਂਗੇ। ਜੇ ਅਸੀਂ ਟੋਪ ਪਾ ਲਏ ਫਿਰ ਨਹੀਂ ਅਸੀਂ ਕੁਝ ਜਿੱਤ ਸਕਦੇ, ਫਿਰ ਤਾਂ ਅਸੀਂ ਸਮਝੋ ਸਾਡਾ ਜਿਹੜਾ ਹੈਗਾ ਪਤਨ ਸ਼ੁਰੂ ਹੋ ਗਿਆ। ਇਸ ਕਰਕੇ ਸਾਨੂੰ ਕੋਰੀ ਨਾ ਕਰਨੀ ਚਾਹੀਦੀ ਹੈ ਜਿਹੜੀ ਸਿੱਖ ਪਲਟਣਾ ਫੌਜ ਦੀ, ਵੀ ਸਾਨੂੰ ਇਹ ਨਹੀਂ ਚਾਹੀਦੇ। ਸਾਨੂੰ ਦਸਤਾਰ ਹੀ ਸਾਨੂੰ ਗੁਰੂ ਨੇ ਬਖਸ਼ ਕੀਤੀ ਆ। ਜਿਹੜੇ ਸਰਦਾਰ ਜੋ ਦਸਤਾਰ ਵਾਲੇ ਸਰਦਾਰ ਮੂਹਰੇ ਆ ਜਾਂਦੇ ਨੇ ਅਤੇ ਖਾਲਸੇ ਦਾ ਨਿਸ਼ਾਨ ਝੰਡੇ ਬੁੰਗੇ ਜਦੋਂ ਮੂਹਰੇ ਆ ਜਾਂਦੇ ਨੇ, ਫਿਰ ਕੋਈ ਵੀ ਦੁਨੀਆ ਦੀ ਤਾਕਤ ਨਹੀਂ ਉਹਨਾਂ ਮੂਹਰੇ ਖੜ੍ਹ ਜਾਵੇ। ਜਦੋਂ ਬਾਰਡਰਾਂ 'ਤੇ ਸਾਡੇ ਨੌਜਵਾਨ ਜਾ ਕੇ ਨਿਸ਼ਾਨ ਸਾਹਿਬ ਲੈ ਕੇ, ਕੇਸਰੀ ਨਿਸ਼ਾਨ ਸਾਹਿਬ ਲੈ ਕੇ ਉੱਥੇ ਲੜਦੇ ਨੇ, ਦਸਤਾਨਾ ਬੰਨ੍ਹ ਕੇ ਲੜਦੇ ਨੇ, ਫਿਰ ਜਿਹੜੀ ਦੁਸ਼ਮਣ ਦੀ ਫੌਜ ਆ, ਚਾਹੇ ਚਾਈਨਾ ਦੀ ਹੋਵੇ, ਚਾਹੇ ਪਾਕਿਸਤਾਨ ਦੀ ਹੋਵੇ, ਕਿਸੇ ਦੀ ਹੋਵੇ, ਸਾਰੇ ਭੱਜ ਜਾਂਦੇ ਨੇ। ਮੈਦਾਨ ਛੱਡ ਕੇ ਜਿੱਤ ਉਹ ਖਾਲਸੇ ਦੀ ਹੁੰਦੀ ਆ, ਸਰਦਾਰਾਂ ਦੀ ਹੁੰਦੀ ਆ। ਜੀ ਬਿਲਕੁਲ। ਤਾਂ ਅਸੀਂ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਬਾਬਾ ਰਾਜਾ ਰਾਜ ਸਿੰਘ ਜੀ ਮੌਜੂਦ ਸਨ, ਤਾਂ ਜਿਨ੍ਹਾਂ ਦੇ ਨਾਲ ਅਸੀਂ ਕਾਫੀ ਵਿਚਾਰ ਚਰਚਾ ਕਰੀ ਆ। ਅਤੇ ਇਸ ਵਿਚਾਰ ਚਰਚਾ ਨੂੰ ਦੇਖਣ ਦੇ ਲਈ ਤੁਸੀਂ ਦੇਖਦੇ ਰਹੋ ਇੰਡੋਜ਼ ਟੀਵੀ ਤੇ ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਸਾਡੇ ਨਾਲ ਇਸ ਵਕਤ ਜੋਗਿੰਦਰ ਸਿੰਘ ਉਗਰਾਹਾਂ ਮੌਜੂਦ ਰਹਿਣਗੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੂਬਾ ਪ੍ਰਧਾਨ ਨੇ। ਉਗਰਾਹਾਂ ਸਾਹਿਬ ਬਹੁਤ ਬਹੁਤ ਸਵਾਗਤ ਆ ਤੁਹਾਡਾ। ਧੰਨਵਾਦ ਜੀ। ਉਗਰਾਹਾਂ ਸਾਹਿਬ ਪਹਿਲਾਂ ਤਾਂ ਅਸੀਂ ਤੁਹਾਨੂੰ ਵਧਾਈ ਦਈਏ ਜਾਂ ਕੀ ਕਹੀਏ ਕਿ ਇੱਕ ਫੈਕਟਰੀ ਹੈ ਜਿਹੜੀ ਕਿ ਸਰਕਾਰ ਵੱਲੋਂ ਐਲਾਨ ਹੋ ਗਿਆ ਕਿ ਉਹ ਬੰਦ ਕਰ ਦਿੱਤੀ ਗਈ ਹੈ, ਪਰ ਕਾਨੂੰਨੀ ਤੌਰ 'ਤੇ ਉਹ ਲੜਾਈ ਹੈ ਜਿਹੜੀ ਲੜੀ ਜਾ ਰਹੀ ਆ। ਦੇਖੋ, ਜਿੱਤ ਦੀ ਤੁਹਾਨੂੰ ਵਧਾਈ। ਦਿਨ ਰਾਤ ਤੁਸੀਂ ਇੱਥੇ ਪੈਰਵੀ ਕਰਕੇ ਲੋਕਾਂ ਤੱਕ ਗੱਲ ਪਹੁੰਚਾਉਂਦੇ ਰਹੇ ਹੋ, ਇਸ ਗੱਲ ਦੀ ਵਧਾਈ ਸਾਨੂੰ ਇਕੱਲਿਆਂ ਨੂੰ ਨਹੀਂ, ਤੁਹਾਨੂੰ ਸਾਰਿਆਂ ਨੂੰ ਵਧਾਈ ਹੈ। ਅਤੇ ਇਹ ਜਿੱਤ ਹੋਈ ਹੈ, ਜਿੱਤ ਸਰਕਾਰ ਨੇ ਜਿਹੜਾ ਫੈਸਲਾ ਕੀਤਾ ਵਧੀਆ ਕੀਤਾ, ਪਰ ਦੇਰ ਬਾਅਦ ਕੀਤਾ। ਜੇ ਦੇਰ ਆਏ ਦਰੁਸਤ ਆਏ। ਇਹ ਫੈਸਲਾ ਪਹਿਲਾਂ ਕਰ ਲੈਣਾ ਚਾਹੀਦਾ ਸੀ, ਕਿਉਂਕਿ ਸਰਕਾਰ ਨੂੰ ਇਹ ਚੰਗੀ ਤਰ੍ਹਾਂ ਪਤਾ ਹੈ ਵੀ ਜਿਹੜਾ ਲੈਬੋਰਟਰੀਆਂ ਦੀਆਂ ਰਿਪੋਰਟਾਂ ਨੇ ਉਹ ਤਾਂ ਫੈਕਟਰੀ ਵਾਲੇ ਦੇ ਮਾਰਕ 'ਚ ਅਪਰੋਚ ਵਾਲਾ ਬੰਦਾ, ਉਹ ਲੈਬੋਰਟਰੀ ਦੀਆਂ ਰਿਪੋਰਟਾਂ ਕਿਵੇਂ ਸਹੀ ਹੋਣ ਦੇਊਗਾ। ਜਿਹੜੀ ਲੋਕਾਂ ਦੀ ਲੈਬੋਰਟਰੀ ਹੈ, ਲੋਕ ਕਹਿ ਰਹੇ ਨੇ, ਇਲਾਕੇ ਦੇ ਲੋਕ, ਉਹ ਲੋਕਾਂ ਦੇ ਮੁਤਾਬਕ ਤੁਸੀਂ ਫੈਸਲਾ ਕਰੋ। ਅਸੀਂ ਤਾਂ ਪਹਿਲਾਂ ਗੱਲਬਾਤ 'ਚ ਕੀਤੀ ਹੈ, ਸਾਡੇ ਨਾਲ ਗੱਲਬਾਤ 'ਚ ਮੁੱਖ ਮੰਤਰੀ ਮੰਨਿਆ ਵੀ ਜਿਹੜਾ ਉੱਥੇ ਫੈਕਟਰੀ ਦਾ ਫੈਸਲਾ ਹੋਊਗਾ ਤਾਂ ਲੋਕਾਂ ਦੇ ਹਿੱਤ ਮੁਤਾਬਕ ਹੋਊਗਾ। ਪਰ ਉਦੋਂ ਬਾਅਦ ਤਾਂ ਫਿਰ ਉਹ ਸਰਕਾਰ, ਜਿਵੇਂ ਉਹਨਾਂ ਨੂੰ ਤੋਂ ਹੁਕਮ ਹੋਏ ਨੇ, ਕਿਉਂਕਿ ਉਹਨਾਂ ਅਪਰੋਚ ਵਾਲੇ ਬੰਦੇ ਨੇ, ਕਦੀ ਕੋਰਟ ਦਾ ਬਹਾਨਾ ਲੈ ਕੇ, ਕਦੇ ਕਿਸੇ ਗੱਲ ਦਾ ਬਹਾਨਾ ਲੈ ਕੇ ਲੋਕਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਪਰ ਲੋਕ ਨੇ ਜਦੋਂ ਇਕਜੁੱਟ ਹੋ ਜਾਂਦੇ ਨੇ, ਇਕੱਠੇ ਹੁੰਦੇ ਨੇ, ਇਕੱਠੇ ਹੋ ਕੇ ਇਕਜੁੱਟ ਹੋ ਕੇ ਖੜ੍ਹਦੇ ਨੇ, ਲੜਦੇ ਨੇ, ਭਿੜਦੇ ਨੇ, ਤਾਂ ਜਿੱਤ ਲੋਕਾਂ ਦੀ ਹੁੰਦੀ ਹੈ। ਇਹ ਪਹਿਲਾਂ ਦਿੱਲੀ ਵਾਲੇ ਮੋਰਚੇ ਦੀ ਉਦਾਹਰਨ।
ਉਗਰਾਹਾਂ ਸਾਹਿਬ, ਤੁਸੀਂ ਦਿੱਲੀ ਵਾਲੇ ਮੋਰਚੇ ਦੀ ਉਦਾਹਰਨ ਹਰੇਕ ਸੰਘਰਸ਼ ਦੇ ਵਿੱਚ ਦਿੰਦੇ ਹੋ। ਉਸ ਮੋਰਚੇ ਨੂੰ ਦੇਖ ਕੇ ਕਾਫੀ ਮੋਰਚੇ ਲੱਗ ਗਏ ਨੇ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗ ਗਿਆ। ਉਸ ਮੋਰਚੇ ਬਾਰੇ ਕੀ ਕਹਿਣਾ ਉਗਰਾਹਾਂ ਸਾਹਿਬ, ਕਿਉਂਕਿ ਕਹਿੰਦੇ ਰਹੇ ਨੇ ਸਟੇਜਾਂ ਦੇ ਉੱਪਰੋਂ ਕਿ ਬੰਦੀ ਸਿੰਘਾਂ ਦੀ ਰਿਹਾਈ ਵਾਲਾ ਇੱਕ ਅਲੱਗ ਮੋਰਚਾ ਲਗਾ ਸਕਦੇ ਨੇ ਲੋਕ। ਨਹੀਂ, ਉਹ ਮੋਰਚਾ ਦੇਖੋ ਕਿਸੇ ਨੂੰ ਵੀ ਅਧਿਕਾਰ ਹੈ, ਕਿਸੇ ਨੂੰ ਕੋਈ ਆਜ਼ਾਦ ਵਧੀਕੀ ਲੱਗ ਰਹੀ ਹੈ ਉਹ ਤੇ ਬੰਦਿਆਂ ਨੂੰ ਮੋਰਚਾ, ਪਰ ਮੋਰਚੇ ਨੂੰ ਚਲਾਉਣਾ ਕਿਵੇਂ ਹੈ ਉਹਨਾਂ ਦੀ ਆਪਦੀ ਆਈਡੀਓਲੋਜੀ ਹੈ, ਕਿਵੇਂ ਚਲਾਉਣਾ। ਉਹਨਾਂ ਨੇ ਮੋਰਚਾ ਲਾਇਆ ਹੋਇਆ, ਠੀਕ ਹੈ, ਉਹ ਰਿਹਾਈ ਦੀ ਮੰਗ ਕਰਦੇ ਨੇ। ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ ਨੇ ਚਿਰੇ ਤੋਂ ਬੈਠੇ ਨੇ, ਉਹਨਾਂ ਨੂੰ ਛਡਾਉਣ ਵਾਸਤੇ ਬੇਦੋਸ਼ੇ ਜਿਹੜੇ ਕਾਤਲ ਬੈਠੇ ਨੇ ਅੰਦਰ, ਜਿਹੜੇ ਕਤਲ ਦੇ ਮੁਕੱਦਮੇ ਬੇਦੋਸ਼ੇ ਪਾਏ ਹੋਏ ਨੇ, ਝੂਠੇ ਪਾਏ ਹੋਏ ਨੇ, ਉਹਨਾਂ ਨੂੰ ਰਿਹਾਈ ਕਰਾਉਣ ਦਾ ਅਧਿਕਾਰ ਹੀ ਹੈ। ਉਹ ਲੜ ਰਹੇ ਨੇ, ਪਰ ਲੜਨ ਦੀ ਜਿਹੜੀ ਹੈ ਵੀ ਉਹ ਉਹਨਾਂ ਦਾ ਤਰੀਕਾਕਾਰ ਆਪਦਾ, ਉਹ ਕਿਵੇਂ ਹੈ ਉਹ ਚੰਗੀ ਗੱਲ ਹੈ। ਇਸ ਕਰਕੇ ਦਿੱਲੀ ਮੋਰਚੇ ਤੋਂ ਬਾਅਦ ਜਿੰਨੇ ਵੀ ਅੰਦੋਲਨ ਲੜ ਰਹੇ ਨੇ ਲੋਕਾਂ ਨੂੰ ਇਹ ਗੱਲ ਦਾ ਪਤਾ ਲੱਗ ਗਿਆ ਵੀ ਜਦੋਂ ਇਕੱਠੇ ਹੁੰਦੇ ਆ, ਇਸ਼ੂ ਠੀਕ ਹੁੰਦਾ ਹੈ, ਦਿਸ਼ਾ ਠੀਕ ਹੈ ਤੇ ਦਿਸ਼ਾ ਠੀਕ ਹੈ, ਉਹਦੇ ਮੁਤਾਬਕ ਅੰਦੋਲਨ ਜਿੱਤਿਆ ਜਾਂਦਾ। ਮੁੱਦਿਆਂ ਦੇ ਉੱਤੇ ਜ਼ੋਰ ਪਾ ਕੇ, ਮੁੱਦਿਆਂ ਦੇ ਲੋਕਾਂ ਨੂੰ ਸਮਝਾ ਕੇ ਜੇ ਲੋਕ ਲੜਦੇ ਨੇ ਉਹ ਜਿੱਤੇ ਜਾਂਦੇ ਨੇ ਮੋਰਚੇ। ਇਹੀ ਹੋਇਆ ਜੀਰੇ ਵਾਲੇ ਮੋਰਚੇ ਦੇ ਵਿੱਚ। ਇਹ ਮੁੱਦਾ ਲੋਕਾਂ ਨੂੰ ਚਾਹੁੰਦਾ ਸੀ ਤੇ ਪ੍ਰਦੂਸ਼ਿਤ ਪਾਣੀ ਨਾਲ ਬਿਮਾਰੀਆਂ ਵੱਧ ਰਹੀਆਂ ਸੀ, ਲੋਕ ਧੜ ਮਰ ਰਹੇ ਸੀ, ਬਾਰ-ਬਾਰ ਆ ਰਿਹਾ ਸੀ ਪਾਣੀ ਸਾਫ਼ ਨਹੀਂ। ਇਹ ਮੁੱਦਾ ਠੀਕ ਸੀ, ਲੋਕਾਂ ਨੇ ਸਹਿਯੋਗ ਤਾਂ ਸਾਰੀਆਂ ਜਥੇਬੰਦੀਆਂ ਇੱਥੇ ਆਈਆਂ ਤੇ ਸਹਿਯੋਗ ਤਾਂ ਮੋਰਚਾ ਜਿੱਤਿਆ ਗਿਆ। ਇਸੇ ਕਰਕੇ ਤੁਹਾਡੇ ਨਾਲ ਗੱਲ ਕਰੀਏ ਰਿਹਾਈ ਵਾਲੇ ਮੋਰਚੇ ਨੂੰ ਲੈ ਕੇ, ਕਿਉਂਕਿ ਦਿੱਲੀ ਸੰਘਰਸ਼ ਦੇ ਵਿੱਚ ਤੁਹਾਡੇ ਜਿਹੜੀ ਜਥੇਬੰਦੀ ਆ ਉਹਨਾਂ ਦੇ ਹੱਥਾਂ ਦੇ ਵਿੱਚ ਵੀ ਕਾਫੀ ਜਿਹੜੇ ਅਜਿਹੇ ਪੋਸਟਰ ਫੜੇ ਗਏ ਸੀ ਜਿਨ੍ਹਾਂ ਨੂੰ ਕਿ ਰਿਹਾ ਕਰਨਾ ਚਾਹੀਦਾ, ਉਹਨਾਂ ਦੀ ਮੰਗ ਵੀ ਰੱਖੀ ਗਈ ਸੀ ਕਿ ਉਗਰਾਹਾਂ ਸਾਹਿਬ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰਨਗੇ ਉਸ ਮੋਰਚੇ ਦੇ ਵਿੱਚ, ਕਿਉਂਕਿ ਤੁਸੀਂ ਵੀ ਮੰਗ ਕਰਦੇ ਰਹੇ ਹੋ ਕਿ ਸਿਆਸੀ ਜਿਹੜੇ ਕੈਦੀ ਨੇ ਉਹਨਾਂ ਨੂੰ ਰਿਹਾ ਹੋਣਾ ਚਾਹੀਦਾ। ਦੇਖੋ, ਬੇਦੋਸ਼ਾਂ ਦੀ ਰਿਹਾਈ ਦੀ ਮੰਗ ਅਸੀਂ ਕਰਦੇ ਹਾਂ। ਮੋਰਚੇ 'ਚ ਜਾਣਾ ਨਹੀਂ ਜਾਣਾ ਇਹ ਸਾਡੇ ਸੋਚਣ ਦਾ ਸਵਾਲ ਹੈਗਾ ਵਾ। ਅਸੀਂ ਜਿਵੇਂ 26 ਦਾ ਰੱਖ ਸਾਡਾ ਪ੍ਰੋਗਰਾਮ, ਅਸੀਂ ਉਹਦੇ 'ਚ ਬੜੇ ਬਿਜੀ ਹੋਏ ਹਾਂ, ਉਲਝੇ ਹਾਂ। ਅਸੀਂ ਉਧਰ ਪ੍ਰੋਗਰਾਮ ਦੀ ਤਿਆਰੀ ਕਰਿਆ। ਅੱਜ ਵੀ ਮੇਰਾ ਤਰਨ ਦੇ ਵਿੱਚ ਇੱਧਰ ਮੀਟਿੰਗ ਸੀ, ਇਹ ਤੁਰਤ ਐਲਾਨ ਹੋਇਆ ਤੇ ਇੱਧਰ ਆਉਣਾ ਪੈ ਗਿਆ। ਪਰ ਮੋਰਚਾ ਜੋ ਵੀ ਲੜ ਰਹੇ ਨੇ, ਹਰੇਕ ਮੋਰਚੇ ਦੇ ਵਿੱਚ ਅਸੀਂ ਜਾਈਏ ਜਾਂ ਜਾਣਾ ਕਿ ਨਹੀਂ ਜਾਣਾ ਤਾਂ ਸਾਡੇ ਸੋਚਣ ਦੇ ਸਵਾਲ ਹੈ। ਉਗਰਾਹਾਂ ਸਾਹਿਬ, ਜੇਕਰ ਅਸੀਂ ਗੱਲ ਕਰਦੇ ਹਾਂ, ਪੰਜਾਬ ਸਰਕਾਰ ਜਿਹੜੀ ਕਿ ਕਹਿੰਦੀ ਰਹੀ ਕਿ ਇੱਥੇ ਜਿਹੜੇ ਫੈਕਟਰੀ ਦੇ ਕੋਲ ਲੋਕ ਬੈਠੇ ਨੇ ਉਹ ਫਾਲਤੂ ਬੈਠੇ ਨੇ, ਅਮਨ ਅਰੋੜਾ ਵਰਗੇ ਜਿਹੜੇ ਮੰਤਰੀ ਨੇ ਉਹਨਾਂ ਦੇ ਵੱਲੋਂ ਬਿਆਨ ਆਉਂਦੇ ਰਹੇ ਨੇ, ਤੇ ਅੱਜ ਉਸੇ ਸਰਕਾਰ ਦੇ ਵੱਲੋਂ ਇਸ ਨੂੰ ਬੰਦ ਕਰਨ ਦਾ ਐਲਾਨ ਦਿੱਤਾ ਗਿਆ। ਇਹ ਕੋਈ ਨਵੀਂ ਗੱਲ ਹੈ? ਉੱਥੇ ਮੋਦੀ ਨਹੀਂ ਕਹਿ ਰਿਹਾ ਸੀ ਵੀ ਲੋਕ ਤਾਂ ਉਹੀ ਬੈਠੇ ਨੇ, ਇਹ ਤਾਂ ਨਕਸਲੀਏ ਨੇ, ਇਹ ਤਾਂ ਪਤਾ ਨਹੀਂ ਵਿਚੋਲੀਏ ਨੇ, ਇਹ ਤਾਂ ਖਾਲਿਸਤਾਨੀ ਨੇ। ਉਹ ਸਰਕਾਰ ਨਹੀਂ ਕਹਿੰਦੀ ਰਹੀ ਵੀ ਵਾਧੂ ਬੈਠੇ ਨੇ, ਕਾਨੂੰਨ ਤਾਂ ਇੰਨੇ ਵਧੀਆ ਨੇ, ਲੋਕ ਪਸੰਦ ਕਰਦੇ ਨੇ, ਇਹ ਤਾਂ ਉਹੀ ਬੈਠੇ ਨੇ। ਇਹ ਤਾਂ ਇਸ ਕਰਕੇ ਇੱਥੇ ਵੀ ਤਾਂ ਕਹਿਣੀ ਸੀ ਉਹਨਾਂ ਨੇ ਵੀ ਇਹ ਤਾਂ ਉਹੀ ਬੈਠੇ ਨੇ ਜੀ, ਪਾਣੀ ਤਾਂ ਬਹੁਤ ਸਾਫ਼ ਹੈ। ਹੁਣ ਪਾਣੀ ਕਿਹਦੇ ਨਾਲ ਕਿਵੇਂ ਹੋ ਗਿਆ? ਇਸ ਕਰਕੇ ਤਾਂ ਲੋਕਾਂ ਦੀ ਤਾਕਤ ਦੇ ਮੂਹਰੇ ਉਹ ਕਾਰਪੋਰੇਟਾਂ ਦੇ ਜ਼ੋਰ ਤੇ, ਉਹਨਾਂ ਦੇ ਪੈਸੇ ਦੇ ਜ਼ੋਰ ਤੇ, ਕੋਰਟਾਂ ਦੇ ਜ਼ੋਰ ਤੇ ਉਹ ਬੁਲਾਉਂਦੇ ਸੀ, ਉਹਨਾਂ ਤੋਂ ਉਹ ਬੋਲਦੇ ਸੀ। ਇਹ ਲੋਕਾਂ ਦੀ ਲੜਾਈ ਵੱਡੀ ਹੋ ਗਈ, ਉਹਦੇ ਨਾਲ ਉੱਤੋਂ ਦੀ ਪੈ ਗਈ। ਹੁਣ ਆ ਲੋਕਾਂ ਦੇ ਪੱਖ 'ਚ ਬੋਲਣਾ ਪੈ ਰਿਹਾ। ਸੀਚੇਵਾਲ ਸਾਹਿਬ ਵੀ ਆ ਕੇ ਇੱਥੇ ਕਹਿੰਦੇ ਰਹੇ ਨੇ ਕਿ ਅਸੀਂ ਵਾਤਾਵਰਨ ਪ੍ਰੇਮੀ ਹਾਂ, ਸਾਨੂੰ ਪਤਾ ਕਿ ਪਾਣੀ ਦੀ ਅਹਿਮੀਅਤ ਕੀ ਆ, ਪਰ ਇੱਥੋਂ ਦੇ ਲੋਕ ਤਾਂ ਐਵੇਂ ਹੀ ਪੁਰਾਣਾ ਪਾਣੀ ਭਰ ਕੇ ਸਾਨੂੰ ਦਿਖਾਉਂਦੇ ਰਹੇ ਨੇ। ਇਹ ਸੀਚੇਵਾਲ ਨੂੰ ਭੁੱਲ ਗਿਆ ਵੀ ਤੁਸੀਂ ਕੀ ਕਰਦੇ ਰਹੇ ਹੁਣ ਤੱਕ। ਤੁਸੀਂ ਹੁਣ ਰਾਜ ਸਭਾ ਮੈਂਬਰ ਬਣ ਗਏ, ਹੁਣ ਇਹ ਪਾਣੀ ਸਾਫ਼ ਹੋ ਗਿਆ, ਪਹਿਲਾਂ ਪਾਣੀ ਕਿੰਨੇ ਵਾਲਾ ਸੀ। ਇਸ ਕਰਕੇ ਨਾਟਕ ਕਰਨੇ ਠੀਕ ਬੰਦ ਕਰੋ, ਲੋਕਾਂ ਦੀ ਆਵਾਜ਼ ਸੁਣੋ, ਲੋਕਾਂ ਦੇ ਪੱਖ ਦੇ ਫੈਸਲੇ। ਤੁਸੀਂ ਇੱਕ ਥੋੜੀ ਜਿਹੀ ਗੱਲਬਾਤ ਹੋਰ ਕਰੀਏ, ਕਿਉਂਕਿ ਕਾਫੀ ਲੰਮੇ ਸਮੇਂ ਬਾਅਦ ਮਿਲੇ ਆ ਆਪਾਂ। ਸਰਕਾਰ ਨੂੰ ਚੱਲੀ ਨੂੰ 10-11 ਮਹੀਨੇ ਹੋ ਗਏ ਨੇ। ਸਰਕਾਰ ਕਹਿੰਦੀ ਰਹੀ ਹੈ ਕਿ ਅਸੀਂ ਨਵੇਂ ਆ, ਸਾਨੂੰ ਟਾਈਮ ਦਿਓ। ਭਗਤ ਸਿੰਘ ਦੀ ਸੋਚ ਤੇ ਤੁਸੀਂ ਚੱਲਦੇ ਹੋ, ਭਗਤ ਸਿੰਘ ਦੀ ਸੋਚ ਤੇ ਸਰਕਾਰ ਚੱਲਦੀ ਆ, ਕਿੰਨਾ ਕੁ ਫਰਕ ਆ? ਸਰਕਾਰ ਭਗਤ ਸਿੰਘ ਦੀ ਸੋਚ ਤੇ ਚੱਲਦੀ ਹੈ, ਇਹ ਗੱਲ ਨਹੀਂ ਮੰਨੀ ਜਾ ਸਕਦੀ, ਕਿਉਂਕਿ ਪੀੜੀਆਂ ਪੱਗਾਂ ਬਣਦੇ ਹੋ ਨਾ ਤੁਸੀਂ ਵੀ, ਉਹ ਵੀ ਬਣਦੇ ਨੇ। ਨਹੀਂ, ਗੱਲ ਕਰਨੀ ਤੇ ਭਗਤ ਸਿੰਘ ਦੀ ਸੋਚ ਤੇ ਚੱਲਣਾ ਇਹਦਾ ਬਹੁਤ ਫਰਕ ਆ। ਇਸ ਕਰਕੇ ਕਿਸੇ ਨੇ ਸਿੱਖੀ ਦਾ ਬਾਣਾ ਪਾ ਕੇ ਸਿੱਖੀ ਦੇ ਅਸੂਲਾਂ ਤੇ ਪਹਿਰਾ ਦਿੰਦਾ ਕਿ ਨਹੀਂ ਦਿੰਦਾ, ਇਹ ਗੱਲ ਦੇਖਣ ਵਾਲੀ ਹੁੰਦੀ ਹੈ। ਐ ਨਹੀਂ ਹੈਗਾ ਵੀ ਪੂਰਾ ਚੋਲਾ ਪਾ ਕੇ ਬੰਦਾ ਪੂਰਾ ਗੁਰਸਿੱਖ ਬਣ ਗਿਆ। ਭਗਤ ਸਿੰਘ ਦੀ ਪੱਗ ਬੰਨ੍ਹ ਕੇ ਮੈਂ ਵੀ ਬੰਨੀ ਹੋਈ ਆ ਭਗਤ ਸਿੰਘ ਦੀ ਪੱਗ। ਭਗਤ ਸਿੰਘ ਦਾ ਬਣਨਾ ਤਾਂ ਬਹੁਤ ਔਖਾ, ਸਾਤੋਂ ਨਹੀਂ ਪਹਿਰਾ ਦਿੱਤਾ ਜਾ ਰਿਹਾ ਉਸ ਗੱਲ ਤੇ। ਇਸ ਕਰਕੇ ਇਹ ਗੱਲਾਂ ਤਾਂ ਬਹੁਤ ਦੂਰ ਦੀਆਂ ਗੱਲਾਂ ਨੇ। ਭਗਤ ਸਿੰਘ ਬਣ ਕੇ ਤੁਸੀਂ ਉਹਦੀ ਸੋਚ ਤੇ ਚੱਲਣ ਦੀ ਕੋਸ਼ਿਸ਼ ਕਰਦੇ ਹੋ, ਲੋਕਾਂ ਨੂੰ ਦਿਖੇ ਤਾਂ ਸਹੀ। ਉਹ ਤਾਂ ਕਹਿੰਦਾ ਸੀ ਕਾਣੀ ਵੰਡ ਨਹੀਂ ਹੋਣੀ ਚਾਹੀਦੀ, ਉਹਦਾ ਕਹਿੰਦਾ ਸੀ ਮਜ਼ਦੂਰ ਨੇ ਜਿਹੜੇ ਇਹ ਸਭ ਤੋਂ ਇਹਨਾਂ ਦਾ ਰਾਜ ਹੋਣਾ ਚਾਹੀਦਾ, ਤੇ ਇਹ ਮਜ਼ਦੂਰਾਂ ਤੇ ਡਾਂਗ ਫੇਰਦਾ। ਇਸ ਕਰਕੇ ਇਸ ਤਰ੍ਹਾਂ ਦੀ ਗੱਲ ਨਹੀਂ ਹੈ, ਇਹ ਕਹਿਣ ਦੇ ਵਿੱਚ ਬਹੁਤ ਫਰਕ ਹੈ। ਭਗਤ ਸਿੰਘ ਤਾਂ ਹੁੰਦਾ, ਜੇ ਭਗਤ ਸਿੰਘ ਦੇ ਹੁੰਦੇ ਫਿਰ ਮਜ਼ਦੂਰਾਂ ਤੇ ਲਾਠੀ ਚਾਰਜ ਹੋ ਜਾਂਦਾ। ਇਸ ਕਰਕੇ ਉਹ ਗੱਲਾਂ ਦੂਰ ਦੀਆਂ ਨੇ, ਕਹਿਣ ਦੀਆਂ ਗੱਲਾਂ ਕੁਝ ਹੋਰ ਨੇ, ਕਮਾਉਣ ਦੀਆਂ ਹੋਰ। ਕਿਉਂਕਿ ਸੌਹਾਂ ਵੀ ਉਸੇ ਧਰਤੀ ਤੇ ਜਾ ਕੇ ਚੱਕੀਆਂ ਗਈਆਂ, ਭਗਤ ਸਿੰਘ ਵਾਲੀ ਧਰਤੀ ਤੇ ਜਾ ਕੇ, ਜਿੱਥੇ ਜਨਮ ਹੋਇਆ ਭਗਤ ਸਿੰਘ ਦਾ। ਮਨਪ੍ਰੀਤ ਬਾਦਲ ਨੇ ਨਹੀਂ ਯਾਰ ਜਦੋਂ ਅੱਡ ਹੋਇਆ ਆਪਦੇ ਤਾਏ ਨਾਲੋਂ, ਭਗਤ ਸਿੰਘ ਦੀ ਉਹਨੇ ਭਗਤ ਸਿੰਘ ਦੀ ਪੱਗ ਬੰਨੀ ਸੀ, ਉਹ ਵੀ ਭਗਤ ਸਿੰਘ ਦੀਆਂ ਗੱਲਾਂ ਕਰਦਾ ਸੀ। ਕੱਲ੍ਹ ਨੂੰ ਜੇ ਕੋਈ ਹੋਰ ਕਿਸੇ ਨਾਲ ਅੱਡ ਹੋਇਆ, ਉਹ ਵੀ ਖੜਕੜ ਕਲਾਂ ਜਾ ਵੜੂ ਇਹਨਾਂ 'ਚੋਂ। ਜੇ ਆਪ ਵਾਲੇ ਪਾਰਟ ਗਏ, ਉਹ ਵੀ ਖੜਕੜ ਕਲਾਂ ਜਾ ਵੜਨਗੇ। ਇਹ ਤਾਂ ਚੱਲਦਾ ਹੀ ਹੁੰਦਾ ਹੈ। ਭਗਤ ਸਿੰਘ ਦਾ ਜਿਹੜੇ ਨਾਂ ਪ੍ਰਚਲਿਤ ਨੇ, ਉਹਨਾਂ ਦਾ ਨਾਂ ਲੈ ਕੇ ਲੋਕਾਂ ਦੇ ਮਨ ਜਿੱਤ ਕੇ ਉਹਨਾਂ ਤੋਂ ਵੋਟਾਂ ਬਟੋਰਨੀਆਂ ਹੁੰਦੀਆਂ ਨੇ, ਇਹ ਇੱਕ ਬਹਾਨਾ ਹੁੰਦਾ। ਇੱਕ ਸਵਾਲ ਹੋਰ, ਮੀਡੀਆ ਦੀ ਭੂਮਿਕਾ ਕੀ ਦੇਖਦੇ ਹੋ? ਕਿਉਂਕਿ ਮੀਡੀਆ ਦੀ ਭੂਮਿਕਾ ਦਿੱਲੀ ਅੰਦੋਲਨ ਦੇ ਵਿੱਚ ਕਾਫੀ
ਵਧੀਆ ਰਹੀ ਆ ਪੰਜਾਬ ਦੇ ਮੀਡੀਆ ਦੀ, ਪਰ ਇਸ ਵਕਤ ਕੀ ਦੇਖਦੇ ਹੋ ਮੀਡੀਆ ਦੀ ਭੂਮਿਕਾ ਕਿੱਥੇ ਜੇ ਖੜਾ ਦੇਖਦੇ ਹੋ ਜਿੱਦਣ ਦੀ ਸਰਕਾਰ ਆਈ ਆ? ਮੀਡੀਆ ਦੀ ਭੂਮਿਕਾ ਨੂੰ ਅਸੀਂ ਨਿੰਦ ਨਹੀਂ ਸਕਦੇ, ਕਿਉਂਕਿ ਮੀਡੀਆ ਸਾਡੇ ਕੋਲੇ ਆ। ਹੁਣ ਜੇ ਤੁਸੀਂ ਵੀ ਮੀਡੀਆ ਹੋ, ਹੋਰ ਵੀ ਮੀਡੀਆ ਨੇ, ਗੋਦੀ ਮੀਡੀਆ ਵਾਲੇ ਵੀ ਨੇ, ਜਿਹੜੇ ਹੁਣ ਸਾਡੇ ਮੁੰਡੇ ਨੇ ਮੀਡੀਆ ਵਾਲੇ ਸਾਡੇ ਨਾਲ ਜੁੜੇ ਨੇ, ਸਾਡੇ ਚੁੱਲ੍ਹਿਆਂ ਦੇ ਨੇ, ਸਾਡੇ ਬੱਚੇ ਨੇ, ਉਹ ਇਹਨਾਂ ਨੇ ਗੱਲ ਹਾਈਲਾਈਟ ਕਰਕੇ ਸਾਰੇ ਪੰਜਾਬ 'ਚ ਪਾਈ ਆ। ਇਹਦਾ ਯੋਗਦਾਨ ਵੱਡਾ ਹੈ। ਮੈਂ ਤਾਂ ਕਹਿੰਦਾ ਵੀ ਸਭ ਤੋਂ ਵੱਧ ਅਸੀਂ ਦਿੱਲੀ ਮੋਰਚੇ ਦੇ ਵਿੱਚ ਇੱਕ ਜਗ੍ਹਾ ਤੇ ਸ਼ਾਹਜਹਾਂਪੁਰ ਨਾਕੇ ਤੇ ਲਾਠੀਚਾਰਜ ਹੋ ਗਿਆ, ਸਾਡਾ ਮੁੰਡਾ ਪ੍ਰੇਮੇਸ਼ੀ ਵਾਲਾ ਉੱਥੇ ਜ਼ਖਮੀ ਹੋ ਗਿਆ। ਅਸੀਂ ਤਾਂ ਦੇਖਦੇ ਹਾਂ ਵੀ ਆ ਜਿਹੜੇ ਮੁੰਡੇ ਫਿਰਦੇ ਨੇ ਜਾਂ ਤੁਸੀਂ ਫਿਰਦੇ ਹੋ ਸਾਰੇ, ਤੁਸੀਂ ਦਿਨ ਰਾਤ ਇੱਥੇ ਲੋਕਾਂ ਦੀਆਂ ਗੱਲਾਂ ਲੋਕਾਂ ਤੱਕ, ਰਾਤ ਨੂੰ ਹਨੇਰੇ ਤੱਕ ਇੱਥੇ ਲੈ ਕੇ ਜਾਓਗੇ। ਤੁਹਾਡਾ ਤਾਂ ਸਭ ਤੋਂ ਵੱਡਾ ਰੋਲ ਹੈ। ਅਸੀਂ ਜੇ ਇਹ ਮੋਰਚਾ ਜਿੱਤੇ ਆ, ਮੈਂ ਕਹਿੰਦਾ ਸਭ ਤੋਂ ਵੱਡਾ ਰੋਲ ਤੁਹਾਡਾ ਹੀ ਹੈ। ਤਾਂ ਅਸੀਂ ਇੱਥੇ ਗੱਲਬਾਤ ਕਰੀ ਆ, ਇੱਥੇ ਜੋਗਿੰਦਰ ਸਿੰਘ ਗਰਾਹਾਂ ਜਿਹੜੇ ਕਿ ਸੂਬਾ ਪ੍ਰਧਾਨ ਸੀ ਉਹਨਾਂ ਦੇ ਨਾਲ ਗੱਲਬਾਤ ਕਰੀ ਆ। ਤਾਂ ਤੁਸੀਂ ਦੇਖ ਸਕਦੇ ਹੋ ਇਹ ਇਕੱਠ ਆ ਵੱਡਾ, ਜਿਸ ਇਕੱਠ ਦੇ ਵਿੱਚੋਂ ਅਸੀਂ ਲੰਘਦੇ ਨਜ਼ਰ ਆ ਰਹੇ ਹਾਂ। ਇਹ ਗਰਾਹਾਂ ਦੀ ਜਥੇਬੰਦੀ ਦਾ ਇਕੱਠ ਆ। ਤਾਂ ਇੱਥੇ ਅਸੀਂ ਗੱਲਬਾਤ ਜਿਹੜੀ ਕਰੀ ਆ, ਤਾਂ ਤੁਸੀਂ ਇਸ ਗੱਲਾਂ ਬਾਤਾਂ ਦੇ ਨਾਲ ਵੀ ਸਹਿਮਤ ਹੋਵੋਗੇ ਕਿਤੇ ਨਾ ਕਿਤੇ ਜਾ ਕੇ, ਕਿਉਂਕਿ ਇਹ ਜਿਹੜੀ ਫੈਕਟਰੀ ਆ ਉਸ ਨੂੰ ਬੰਦ ਕਰ ਦਿੱਤਾ ਗਿਆ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਕਿਹਾ ਜਾਂਦਾ ਕਿ ਹਰ ਇੱਕ ਸੰਘਰਸ਼ ਦੇ ਵਿੱਚ ਔਰਤ ਦਾ ਬਹੁਤ ਵੱਡਾ ਸਾਥ ਹੁੰਦਾ। ਜੇਕਰ ਔਰਤ ਨਾ ਹੋਵੇ, ਜੇਕਰ ਕਿਸੇ ਵੀ ਸੰਘਰਸ਼ ਦਾ ਸਾਥ ਔਰਤ ਨਾ ਦੇਵੇ ਤਾਂ ਸ਼ਾਇਦ ਸੰਘਰਸ਼ ਜਿੱਤੇ ਨਹੀਂ ਜਾਂਦੇ। ਤਾਂ ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਨੇ, ਇਸੇ ਲੋਹ ਦੇ ਉੱਪਰ ਰੋਟੀਆਂ ਬਣਦੀਆਂ ਰਹੀਆਂ ਨੇ। ਇਸ ਸੰਘਰਸ਼ ਦੀਆਂ ਜੀਰੇ ਫੈਕਟਰੀ ਦੇ ਮੂਹਰੇ ਲੋਹ ਜਿਹੜੀ ਕਿ ਤਪਾਈ ਜਾ ਰਹੀ ਆ। ਕੁਲਦੀਪ ਇਧਰਲੇ ਪਾਸੇ ਤਸਵੀਰ ਦਿਖਾ ਦੇ, ਇਹਦੇ ਆਪੋਜਿਟ ਬਿਲਕੁਲ ਇੱਕ ਫੈਕਟਰੀ ਲੱਗੀ ਹੋਈ ਆ। ਇਸ ਲੋਹ ਦੇ ਆਪੋਜਿਟ ਬਿਲਕੁਲ ਇੱਕ ਫੈਕਟਰੀ ਆ, ਜਿਹੜੀ ਫੈਕਟਰੀ ਦੇ ਵਿੱਚੋਂ ਕਿ ਲੋਕਾਂ ਨੂੰ ਇੱਕ ਜ਼ਹਿਰ ਵੰਡਿਆ ਜਾ ਰਿਹਾ ਸੀ। ਕਿਉਂਕਿ ਅਸੀਂ ਸਾਫ਼ ਅੱਜ ਕਹਿ ਰਹੇ ਹਾਂ, ਬੇਸ਼ੱਕ ਮੀਡੀਆ ਦੇ ਉੱਪਰ ਇਹ ਗੱਲਾਂ ਬੋਲਣੀਆਂ ਚੰਗੀਆਂ ਨਹੀਂ ਲੱਗਦੀਆਂ, ਪਰ ਅਸੀਂ ਕਹਿ ਰਹੇ ਹਾਂ ਕਿਉਂਕਿ ਇੱਥੋਂ ਦਾ ਜਿਹੜਾ ਪਾਣੀ ਸੀ ਉਹ ਪਲੀਤ ਕਰ ਦਿੱਤਾ ਗਿਆ ਸੀ। ਇੱਥੋਂ ਦੀ ਜਿਹੜੀ ਮਿੱਟੀ ਸੀ ਉਸ ਨੂੰ ਉਪਜਾਊ ਸ਼ਕਤੀ ਸੀ ਉਸ ਦੀ ਘਟਾ ਦਿੱਤੀ ਗਈ ਸੀ, ਤੇ ਹਵਾ ਨੂੰ ਜਿਹੜਾ ਕਿ ਦੂਸ਼ਿਤ ਕਰ ਦਿੱਤਾ ਗਿਆ ਸੀ। ਅੱਜ ਅਸੀਂ ਇੱਥੇ ਖੜੇ ਹਾਂ ਤਾਂ ਅਸੀਂ ਗੱਲਬਾਤ ਕਰਾਂਗੇ ਇਹਨਾਂ ਮਾਤਾਵਾਂ ਦੇ ਨਾਲ। ਅੱਜ ਇਹਨਾਂ ਨੂੰ ਜਿੱਤ ਹੋਈ ਆ, ਖੁਸ਼ੀ ਹੋ ਰਹੀ ਆ। ਬੇਬੇ ਕਿੰਨੀ ਕੁ ਖੁਸ਼ੀ ਹੋ ਰਹੀ ਹੈ? ਗੱਲਾਂ ਕਰ ਰਹੇ ਹੋ ਆਪਸ ਵਿੱਚ ਬੈਠੇ ਕਿ? ਉਹ ਤਾਂ ਬਹੁਤ ਜ਼ਿਆਦਾ ਖੁਸ਼ੀ ਹੈ। ਅੱਜ ਤਾਂ ਐਂ ਜੀ ਕਰਦਾ ਜਾਂਦੀ ਭੰਗੜਾ ਪਾਈਏ ਜਾਣੀ ਦੀ, ਸਾਡੇ ਬੱਚਿਆਂ ਨੂੰ ਗਾਂ ਜ਼ਿੰਦਗੀ ਬਣ ਗਈ ਆ। ਜ਼ਿੰਦਗੀ 28 ਤਰੀਕ ਨੂੰ ਬਾਹਲਾ ਭੰਗੜਾ ਪਾਉਣਾ ਸੀ। ਅੱਜ ਤਾਂ ਬਾਹਲੀ ਖੁਸ਼ੀ ਹੋਈ ਪਈ ਆ। ਇਹ ਕੰਮ ਸਾਡੀ ਫੈਕਟਰੀ ਬੰਦ ਹੋ ਗਈ ਆ। ਸਾਡੇ ਬੱਚਿਆਂ ਨੂੰ ਗਾਂ ਪਸ਼ੂਆਂ ਨੂੰ, ਸਾਰੇ ਭੈਣ ਭਰਾਵਾਂ ਨੂੰ, ਸਾਰਿਆਂ ਦੇ ਲੀਡਰਾਂ ਨੂੰ, ਸਾਰਿਆਂ ਨੂੰ ਧੰਨਵਾਦ ਆ। ਹਾਂਜੀ ਬੇਬੇ ਤੈਨੂੰ ਕਿੰਨੀ ਕੁ ਖੁਸ਼ੀ ਹੋ ਰਹੀ ਹੈ? ਘਰੇ ਜਾ ਕੇ ਕੀ ਕਹੇਂਗੀ ਵੀ ਮੈਂ ਇੰਨਾ ਟਾਈਮ ਉੱਥੇ ਰੋਟੀਆਂ ਪਕਾਈਆਂ ਨੇ ਤੇ ਸਾਡੀ ਬਹੁਤ ਖੁਸ਼ੀ ਹੋਈ ਜੀ। ਧੰਨਵਾਦ ਤੁਹਾਡਾ, ਮੈਨੂੰ ਬਹੁਤ ਖੁਸ਼ੀ ਹੋਈ ਜੀ। ਹਾਂਜੀ ਘਰੇ ਜਾ ਕੇ ਕਹੇਂਗੀ ਵੀ ਮੈਂ ਇੰਨਾ ਟਾਈਮ ਉੱਥੇ ਰੋਟੀਆਂ ਪਕਾਈਆਂ ਨੇ, ਮੇਰਾ ਫਲ ਮਿਲ ਗਿਆ। ਐਵੇਂ 6 ਮਹੀਨੇ ਕੋਈ ਨਹੀਂ, ਮਾਂ ਸਾਡੀ ਲੇਖੇ ਲਾ ਲਈ, ਸਾਡੇ ਲੇਖੇ ਲਾ ਲਈ, ਮਨਜ਼ੂਰ ਲੇਖੇ ਕਰ ਲਈ। ਤਾਂ ਕਿੰਨੀ ਕੁ ਉਮਰ ਹੋ ਗਈ ਬੇਬੇ ਤੇਰੀ ਉਮਰ ਕਿੰਨੀ ਹੋ ਗਈ? ਪਹਿਲਾਂ ਇਹ ਦੱਸ, ਤੇਰੀ ਉਮਰ ਕਿੰਨੀ ਹੋ ਗਈ? ਲਾ ਲਾ ਪੁੱਤ, ਤੂੰ ਆਪ ਹੀ ਲਾ ਲਾ। ਧੰਨਵਾਦ ਤੁਹਾਡੇ ਵੀ ਜਿਨ੍ਹਾਂ ਨੇ ਸਾਡਾ ਇੰਨਾ ਸਾਥ ਦਿੱਤਾ। ਸਾਡੀਆਂ ਗੱਲਾਂ ਬਹੁਤ ਪਛਾਈਆਂ ਤੂੰ, ਬਹੁਤ ਪਛਾਈਆਂ ਪੁੱਤ ਸਾਡੀਆਂ, ਸਾਰੇ ਮਣਕਾਂ 'ਚ ਪਰੋਤੀਆਂ ਗੱਲਾਂ। ਤੇ ਬਹੁਤ ਬਹੁਤ ਤੁਹਾਡੇ ਵੀ ਧੰਨਵਾਦ ਪੁੱਤ, ਸਾਡਾ ਸਾਥ ਦਿੱਤਾ ਤੁਸੀਂ ਵੀ। ਤੂੰ ਤਾਂ ਭਗਵੰਤ ਮਾਨ ਵਾਲੀ ਗੱਲ ਕਰਦੀ, ਹਿਸਾਬ ਲਾ ਲਾ। ਉਮਰ ਤਾਂ ਤੇਰੀ ਹੈ ਬੇਬੇ, ਮੈਂ ਪੁੱਛ ਰਿਹਾ ਵੀ ਕਿੰਨੀ ਕੁ ਉਮਰ ਆ, ਮੈਂ ਕਿਉਂ ਹਿਸਾਬ ਲਾਵਾਂ? ਦੀਨਾ ਪੁੱਤ, ਮਾਤਾ ਦੇ ਹੁਣ ਮੂੰਹ 'ਚ ਦੰਦ ਨਹੀਂ, ਸਿਹਤ ਦਿਸੀ ਜਾਂਦੀ ਆ। ਹੋਊਗੀ 65 ਸਾਲ ਤਾਂ ਹੋਊਗੀ, 65 ਹੋਊਗੀ। ਹਾਂ 65 ਸਾਲ ਹੋਊਗੀ, ਜਿਆਦਾ ਤਾਂ ਭਾਵੇਂ ਹੋਵੇ ਘੱਟ। ਪੋਤੇ ਪੋਤੀਆਂ ਕਿੰਨੇ ਕੁ ਖੁਸ਼ ਹੋਣਗੇ ਅੱਜ? ਪੋਤੇ ਪੋਤਿਆਂ ਦੀ ਜ਼ਿੰਦਗੀ ਬਚਾਈ ਆ ਤੁਸੀਂ ਇੱਥੇ ਸੰਘਰਸ਼ ਲੜ ਕੇ। ਪੋਤੀ ਨੇ ਅੱਜ ਮੇਰੇ ਨਾਲ ਕਹਿਣਾ ਹੁਣ ਅਸੀਂ ਅੱਜ ਬੀਬੀ ਬੇਬੇ ਆਨੀ ਹੁੰਦੀ ਲਾੜਨਾ, ਬੇਬੇ ਅੱਜ ਡੱਬਾ ਲੈਣਾ, ਅੱਜ ਤੂੰ ਜਿੱਤ ਕੇ ਆਈ ਆ। ਜਦੋਂ ਅਸੀਂ ਕਿਸਾਨ ਜੂਨੀਅਰ 'ਚ ਬੜੀਆਂ ਸੀ ਬੀਬੀਆਂ, ਉਦੋਂ ਨਹੀਂ ਸੀ ਤੂੰ ਕੱਤਰ ਸਾਹਿਬ ਬਣੀਆਂ, ਡੱਬਾ ਲਿਆ ਕੇ ਦੇ ਬਰਫੀ ਦਾ। ਤੇ ਹੁਣ ਅੱਜ ਮੇਰੀ ਪੋਤੀ ਨੇ ਕਹਿਣਾ ਹੁਣ ਅੱਜ ਬੁੜ ਕੇ ਡੱਬਾ ਲਿਆ ਕੇ ਦੇ। ਇੰਨੀ ਖੁਸ਼ੀ ਚੜੀ ਆ ਪੁੱਤ। ਕਿੰਨੀ ਉਮਰ ਦੀ ਹੈ ਤੇਰੀ ਪੋਤੀ? ਮੇਰੀ ਪੋਤੀ 12 ਸਾਲਾਂ ਦੀ ਆ ਪੁੱਤ। ਇੱਕੋ ਹੀ ਆ ਪੋਤੀ ਮੇਰੀ, ਇੱਕੋ ਹੀ ਬੇਟਾ। ਹਾਂ ਇੱਕੋ ਹੀ ਆ। ਤੇ ਬਹੁਤ ਖੁਸ਼ੀ ਚੜੀ ਆ ਸਾਡੀ। ਉਹਨੇ ਹਜੇ ਵੀ ਆਨੇ ਹੁੰਦੇ ਭੁੱਲਿਆ ਨਹੀਂ ਜਾਣੀ ਦਾ, ਜਿਹੜਾ ਭੁਆ ਕੇ ਘਰ ਨੂੰ ਆ ਜੇ। ਹਜੇ ਵੀ ਉਹਦੇ ਧੰਨਵਾਦ ਭਗਵੰਤ ਮਾਨ ਦੇ ਪੁੱਤ ਦੇ, ਜਿਹਨੇ ਸਾਡੀ ਸੁਣ ਲਈ ਆ। ਹਾਂ ਧੰਨਵਾਦ ਉਹਦੇ, ਬਹੁਤ ਸ਼ਾਬਾਸ਼ ਹੈ। ਉਮਰ ਬਣੀ ਪਈ ਆ। ਕੋਈ 60 65 ਸਾਲ ਦੀ ਕੋਈ ਉਮਰ ਹੁੰਦੀ ਆ, ਦੰਦ ਨਿਕਲ ਪਏ, ਚੁੰਬੜੀਆਂ ਪੈਂਦੀਆਂ ਮੂੰਹ ਤੇ। ਇਹ ਪਾਣੀ ਦੇ ਜਰੀਏ ਆ, ਦੋਹਾਂ ਅੱਖਾਂ 'ਚ ਲੰਚ ਪੈਂਦਾ ਤੇ ਚਿੱਟਾ ਮੋਤੀਆ ਉਤਰਿਆ ਹੋਇਆ ਤੇ ਐਂ ਦਿਖਦਾ ਨਹੀਂ। ਫੇਰ ਵੀ ਜਾਂਦੀ ਇੱਥੇ ਆ ਕੇ ਸੇਵਾ ਕਰੀ ਦੀ। ਕਹੀਦਾ ਆਪਦੇ ਧੀਆਂ ਪੁੱਤਾਂ ਦੀ ਖਾਤਰ ਬੈਠੋ ਇੱਥੇ ਆ ਕੇ ਪੁੱਤ। ਹਾਂ ਧੰਨਵਾਦ ਉਹਦੇ, ਜਿਹਨੇ ਇੰਨਾ ਸੋਚ ਲਿਆ ਆਪਣਾ। ਬਹੁਤ ਜ਼ਿਆਦਾ ਉਹਦਾ ਵੀ ਮੇਰੀ ਪੋਤੀ ਦਾ ਖੁਰਕ ਖਾਰਚ ਬਹੁਤ ਹੁੰਦੀ ਆ, ਕਾਲਾ ਪਿੰਡਾ ਹੋਇਆ ਪਿਆ ਤੇ ਦੰਦ ਮੇਰੀ ਪੋਤੀ ਦੇ ਵੀ ਖਰਾਬ ਹੋਏ ਪਏ ਆ। ਦੰਦ ਉਹਦੇ 12 ਸਾਲਾਂ ਦੀ ਹੈ ਤੇ ਉਹਦੇ ਵੀ ਦੰਦ ਪਾਣੀ ਨੇ ਖਰਾਬ ਕਰਤੇ। ਹਾਂ ਇਹ ਤਾਂ ਜ਼ਹਿਰ ਬਣਦੀ ਸੀ ਸਾਡੀ, ਅੱਜ ਜ਼ਹਿਰ ਸਾਡੀ ਅੱਜ ਜ਼ਿੰਦਗੀ ਵੱਧ ਗਈ। ਜ਼ਹਿਰ ਇੱਥੇ ਨੰਗੇ ਜਾਂਦੇ ਸੀ ਤੇ ਫੈਕਟਰੀ ਧੂਆਂ ਚੱਲਦਾ ਸੀ ਤੇ ਬਹੁਤ ਜ਼ਿਆਦਾ ਧੂਆਂ ਨਿਕਲਦਾ ਸੀ।
ਇੱਕਦਮ ਅੱਖਾਂ 'ਚ ਵੱਜਾ, ਸਾਡੇ ਅੱਖਾਂ ਵੀ ਖਰਾਬ ਹੋ ਗਈਆਂ। ਮੇਰੇ ਮੁੰਡੇ ਦੀਆਂ ਵੀ ਆਈਆਂ ਮੇਰੇ ਹੋ ਗਏ, ਲੰਮਾ ਸਾਰਾ ਮੁੰਡਾ ਨਾ, ਲੰਮਾ ਮੁੰਡਾ, ਉਹਦੀਆਂ ਵੀ। ਤਾਂ ਅਸੀਂ ਅੱਗੇ ਵੀ ਗੱਲਬਾਤ ਕਰਦੇ ਹਾਂ। ਅਸੀਂ ਲੋਹ ਦੇ ਨੇੜੇ ਹੁੰਨੇ ਆ ਥੋੜਾ ਜਿਹਾ। ਕੁਲਦੀਪ ਇਧਰਲੇ ਪਾਸੇ ਦੀ ਹੋ ਜਾ, ਉਧਰ ਦੀ ਸਾਹਮਣੇ ਨਾ ਸਾਰੇ ਆ ਜਾਣਗੇ। ਆਪਣੀ ਜਿਹੜੀ ਤਸਵੀਰ ਆ ਸਾਰਿਆਂ ਦੀ ਦਿਖਾ ਦਾਂਗੇ ਆਪਾਂ, ਸਾਰਿਆਂ ਨਾਲ ਗੱਲਬਾਤ ਕਰ ਲੈਂਦੇ ਹਾਂ ਥੋੜੀ ਬਹੁਤੀ, ਕਿਉਂਕਿ ਸਾਰਿਆਂ ਦਾ ਯੋਗਦਾਨ ਰਿਹਾ ਇਸ ਸੰਘਰਸ਼ ਦੇ ਵਿੱਚ। ਲਓ ਜੀ, ਅਸੀਂ ਤਾਂ ਹੁਣ ਬਹਿ ਗਏ ਆ। ਕਿੰਨਾ ਕੁ ਟਾਈਮ ਹੋ ਗਿਆ ਬੇਬੇ ਇੱਥੇ ਰੋਟੀਆਂ ਪਕਾਉਂਦੀ ਨੂੰ? 6 ਮਹੀਨੇ ਹੋ ਗਏ ਆ। ਹਾਂ, 6-7ਵਾਂ ਲੱਗਣ ਵਾਲਾ ਏ। ਅੱਛਾ ਲੱਗ ਗਿਆ, ਉਦੋਂ ਦੇ ਹੀ ਪਕਾਉਨੇ ਆ ਵੀਰਾ ਪ੍ਰਸ਼ਾਦੇ ਅਸੀਂ। ਅੱਛਾ। ਪਰ ਅੱਜ ਸਾਨੂੰ ਬਹੁਤ ਖੁਸ਼ੀ ਆ, ਸਾਡੇ ਪੁੱਤ ਭਗਵੰਤ ਮਾਨ ਨੇ ਇਹੋ ਜਿਹਾ ਦਿਨ ਚੜਿਆ, ਜਾਣੀ ਦੀ ਦੱਸਣ ਵਾਲੀ ਗੱਲ ਹੀ ਨਹੀਂ। ਭਗਵੰਤ ਮਾਨ ਨੂੰ ਪੁੱਤ ਕਹਿੰਦੇ ਹੋ? ਉਹਨੇ ਤਾਂ ਲਾਠੀਆਂ ਵੀ ਭਰਾਈਆਂ ਸੀ, ਚੱਲ ਕਹਿੰਦੇ ਮਾਂ ਨੂੰ ਕਹਿੰਦੇ ਪੁੱਤ ਪਿਆਰੇ ਹੁੰਦੇ ਆ। ਹਾਂ, ਆਪਾਂ ਨਹੀਂ ਕਹਿਣਾ ਮਾੜਾ, ਅੱਜ ਉਹਨੇ ਬਹੁਤ ਸੋਹਣੀ ਸੋਚੀ ਸਾਡੀ। ਹਾਂ, ਨਹੀਂ ਅਸੀਂ ਅੱਗੇ ਵੀ ਨਹੀਂ ਕਿਹਾ, ਮੈਂ ਤਾਂ ਤੇ ਮੈਂ ਹੁਣ ਵੀ ਨਹੀਂ ਕਹਿਣਾਗਾ। ਤੇ ਉਹਨੇ ਅੱਜ ਐਡੀ ਖੁਸ਼ੀ ਹੋਈ ਮੈਂ ਵੇਖ ਕੇ, ਵੀਡੀਓ ਜਾਣੀ ਦੀ ਬਾਹਲੀ ਮੈਨੂੰ ਚਾਅ ਚੜਿਆ। ਤੇ ਹੁਣ ਅਸੀਂ 28 ਤਰੀਕ ਬੇਨੇ ਆ, ਉਹਦੇ ਵੀ ਮੇਰਾ ਪੁੱਤ ਪੂਰਾ ਜ਼ੋਰ ਲਾ ਦੇਵੇ। ਹੈ ਕਿ ਨਾ? ਤੁਹਾਡੀ ਕਿੰਨੀ ਉਮਰ ਹੋ ਗਈ ਜੀ? ਕਿੱਥੋਂ ਆਏ ਹੋ? ਇੱਥੇ ਆਏ ਹੋ? ਮਸੂਰਵਾਲ ਤੋਂ ਹੀ ਵੀਰੇ। ਕਿੰਨਾ ਟਾਈਮ ਹੋ ਗਿਆ ਇੱਥੇ ਰੋਟੀਆਂ ਪਕਾਉਂਦਿਆਂ ਨੂੰ? 6 ਮਹੀਨੇ ਹੋ ਗਏ। 6 ਮਹੀਨੇ ਲਗਾਤਾਰ ਹੀ ਆ ਰਹੇ ਹੋ? ਹਾਂਜੀ ਹਾਂਜੀ। ਅੱਜ ਵਾਪਸ ਲੈ ਲਿਆ, ਕਹਿੰਦੇ ਕਿ ਫੈਕਟਰੀ ਬੰਦ ਕਰਤੀ ਹੈਗੀ, ਫੈਕਟਰੀ ਨੂੰ ਬੰਦ ਕਰ ਦਿੱਤਾ ਗਿਆ। 28 ਤਰੀਕ ਨੂੰ ਫੈਕਟਰੀ ਤਾਂ ਕਹਿੰਦੇ ਬੰਦ ਹੋਣੀ ਆ, ਤੇ 28 ਤਰੀਕ ਨੂੰ ਸਾਨੂੰ ਪੂਰੀ ਖੁਸ਼ੀ ਹੋਊਗੀ ਵੀਰੇ। ਹਜੇ ਤਾਂ ਸਾਨੂੰ ਇੰਨੀ ਹੈ ਨਹੀਂ ਗੀ, ਉਦੋਂ ਖੁਸ਼ੀ ਹੋਊਗੀ ਜਦੋਂ ਜਮਾਂ ਜਿੰਦਰਾ ਲੱਗੂਗਾ। ਹਾਂਜੀ। ਕਿਵੇਂ ਬੇਬੇ, ਤੂੰ ਕੀ ਕਹਿੰਦੀ ਸੀ? ਮੈਂ ਕਿਹਾ ਗੋਡੇ ਲੋਟ ਕਰਾ ਲਈਏ। ਕੀ ਕਹਿੰਦੀ ਜੀ? ਵੀਰੇ ਸਾਨੂੰ ਬਹੁਤ ਖੁਸ਼ੀ ਹੋਈ ਹੈ, ਸਾਰੇ ਭੈਣ ਭਰਾਵਾਂ ਦੇ ਨਾਲ ਜੰਗ ਜਿੱਤਿਆ ਅਸੀਂ। ਹਾਂ, ਅਸੀਂ ਇਕੱਲੇ ਨਹੀਂ ਜੰਗ ਜਿੱਤ ਸਕਦੇ, ਸੇਡਾ ਵੱਡਾ ਸਾਰੇ ਭੈਣ ਭਰਾਵਾਂ ਨੇ ਸਾਨੂੰ ਬਹੁਤ ਸਾਥ ਦਿੱਤਾ, ਕਿਸਾਨ ਯੂਨੀਅਨ ਵਾਲਿਆਂ ਨੇ। ਅਸੀਂ ਭਗਵੰਤ ਮਾਨ ਦਾ ਵੀ ਕੋਟ ਧੰਨਵਾਦ ਕਰਦੇ ਹਾਂ, ਪਰ ਅਸੀਂ ਉਹਦੇ ਧੰਨਵਾਦ ਕਰਾਂਗੇ ਜਿੱਦੇ ਫੈਕਟਰੀ ਨੂੰ ਤਾਲਾ ਲੱਗੂਗਾ 28 ਤਰੀਕ ਨੂੰ। ਲੱਗਦਾ ਵੀ ਲੱਗ ਜੂ, ਅਸੀਂ ਲਾ ਕੇ ਛੱਡਾਂਗੇ। ਹਾਂ, ਅਸੀਂ ਉੱਠਣਾ ਨਹੀਂ, ਅਸੀਂ ਉੱਠਣਾ ਨਹੀਂ ਉਹਨਾਂ ਚਿਰ। ਕਹਿੰਦੇ ਪਰਚੇ ਪੁਰਚੇ ਖਾਸੇ ਪੈ ਗਏ ਆ, ਆਪੇ ਰੱਦ ਹੁੰਦੇ ਫਿਰਨਗੇ। ਬਾਬੇ ਖੁੰਡੇ ਵਾਲੇ ਨੇ ਤੇ ਬਾਬੇ ਆ ਮੈਂ ਕੋਲੇ ਫੜ ਲਓ ਤੁਸੀਂ ਇੱਧਰ ਨੂੰ। ਮੈਂ ਕਿਹਾ ਰੱਦ ਜਦੋਂ ਹੋਣਗੇ, ਸਾਰਾ ਫੈਸਲਾ ਹੋਊਗਾ 28 ਤਰੀਕ ਨੂੰ, ਫੇਰ ਉੱਠਣਾ, ਉਹਨਾਂ ਚਿਰ ਅਸੀਂ ਨਹੀਂ ਉੱਠਣਾ ਵੀਰੇ। ਵੀਰਾਂ ਦੇ ਪਰਚੇ ਰੱਦ ਕਰਾ ਕੇ ਨਾਲ ਫੇਰ ਜਾਣਾ। ਬਾਬੇ ਸੁੰਦਰਦਾਸ ਨੇ ਤੇ ਬਾਬੇ ਦੁਨੀ ਚੰਦ ਨੇ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ। ਅਸੀਂ ਬਾਬੇ ਦੇ ਮਹਾਰਾਜ ਤੇ ਭਰੋਸਾ ਰੱਖ ਕੇ ਅਸੀਂ ਫੈਕਟਰੀ ਧਰਨਾ ਲਾਇਆ ਸੀ। ਅਸੀਂ ਅਰਦਾਸ ਕਰਕੇ ਚੱਲੇ ਤੇ ਅਖੰਡ ਪਾਠ ਵੀ ਧਰਾਏ 3-4 ਅਸੀਂ ਹੁਣ ਵੀ ਧਰਾਵਾਂਗੇ। ਹੁਣ ਵੀ ਅਸੀਂ ਅਖੰਡ ਪਾਠ ਧਰਾਵਾਂਗੇ। ਫੈਕਟਰੀ ਨਹੀਂ ਚੱਲਣ ਦੇਣੀ। ਅਸੀਂ ਤਾਂ ਸਾਰਾ ਕੁਝ ਰਾਜੇ ਖਾ ਹੰਢਾ ਲਿਆ, ਸਾਡੇ ਬੱਚਿਆਂ ਨੇ ਕੀ ਖਾਦਾ। ਸਾਡੇ ਕੈਂਸਰ ਦੀਆਂ ਬਿਮਾਰੀਆਂ ਇੰਨੀਆਂ ਪਿੰਡ ਦੇ ਵਿੱਚ ਵੱਧ ਗਈਆਂ। ਪੁੱਤਾਂ ਨੂੰ ਰਿਸ਼ਤਾ ਨਹੀਂ ਕਰਦਾ ਕੋਈ, ਕੱਲ ਵੇਖ ਕੇ ਕਿਵੇਂ ਬੇਬੇ, ਕਿਹਨੂੰ ਨਹੀਂ ਰਿਸ਼ਤਾ ਕਰਿਆ? ਪੁੱਤਾਂ ਨੂੰ ਕੋਈ ਰਿਸ਼ਤੇ ਨਹੀਂ ਕਰਦਾਗਾ। ਇੱਥੇ ਆਂਦੇ ਵੀ ਪਾਣੀ ਮਾੜਾ ਇਹਨਾਂ ਦਾ, ਅਸੀਂ ਕਾਹਤੋਂ ਇੱਥੇ ਕੁੜੀਆਂ ਦੇਈਏ? ਇਹ ਤਾਂ ਚਲ ਆਈਆਂ ਹੀ ਆਈਆਂ। ਅੱਛਾ। ਹਾਂ, ਕੱਲ 2 ਆਏ ਘਰਾਂ ਦੇ ਵਿੱਚ, ਪੁੱਛ ਦੱਸ ਕੇ ਮੁੜ ਗਏ ਆ। ਤੇ ਅਗਲੇ ਨੇ ਬਾੜੀ ਮਾੜਾ, ਅਸੀਂ ਨਹੀਂ ਇੱਧਰ ਕਰਨਾ। ਤੁਸੀਂ ਕਿਹਾ ਨਹੀਂ ਵੀ ਅਸੀਂ ਤਾਂ ਧਰਨਾ ਲਾ ਰੱਖਿਆ, ਅਸੀਂ ਤਾਂ ਸੰਘਰਸ਼ ਲੜ ਰਹੇ ਹਾਂ, ਤੁਸੀਂ ਰਿਸ਼ਤਾ ਤਾਂ ਕਰ ਜੋ। ਅਸੀਂ ਤਾਂ ਬਾਹਰ ਆ ਦੇਖੋ ਤੁਸੀਂ, ਖੁਸ਼ੀ ਆ ਜਿਹੜੀ ਕਿ ਉਹ ਮਨਾਈ ਜਾ ਰਹੀ ਆ। ਰੋਵਣ ਕਿੰਨਾ ਕੁ ਚਾਹ ਹੋ ਰਿਹਾ ਬਈ, ਅਸੀਂ ਤਾਂ ਇੱਥੇ ਲੋਹ ਤੇ ਬੈਠੇ ਆ। ਹੁਣ ਆ ਦੇਖੋ ਇੱਧਰ ਤੁਸੀਂ ਕਿਵੇਂ ਜੱਫੀਆਂ ਪਾਈਆਂ ਜਾ ਰਹੀਆਂ ਨੇ। ਤਾਂ ਇਹ ਤਸਵੀਰ ਆ ਇੱਕ, ਅਸੀਂ ਅੱਜ ਇੱਥੇ ਬੈਠੇ ਆ ਲੋਹ ਤੇ। ਰੋਵਣ ਕਿੰਨਾ ਕੁ ਚਾਹ ਹੋ ਰਿਹਾ ਮਾਤਾਵਾਂ? ਬਹੁਤ ਵਧੀਆ ਚਾਹ, ਬਹੁਤ ਜ਼ਿਆਦਾ ਖੁਸ਼ੀ ਆ ਜੀ, ਬਹੁਤ ਜ਼ਿਆਦਾ ਖੁਸ਼ੀ ਆ। ਅੱਜ ਚਾਹ ਚੱਕਿਆ ਨਹੀਂ ਜਾ ਰਿਹਾ, ਇੰਨਾ ਚਾਹ ਹੋ ਰਿਹਾ ਜੀ। ਹਾਂ, ਧੰਨਵਾਦ ਜੀ। ਤਾਂ ਅਸੀਂ ਇੱਥੇ ਬੇਬੇ ਆਪਾਂ ਰਿਸ਼ਤੇ ਦੀ ਗੱਲ ਕਰ ਰਹੇ ਸੀ, ਤੁਸੀਂ ਰਿਸ਼ਤੇ ਦੀ ਗੱਲ ਕਰ ਰਹੇ ਸੀ, ਕਹਿੰਦੇ ਉਹਨਾਂ ਨੂੰ ਕਿਹਾ ਨਹੀਂ ਫਿਰ ਵੀ ਅਸੀਂ ਸੰਘਰਸ਼ ਲੜ ਰਹੇ ਹਾਂ, ਬੰਦ ਹੋਈ ਜਾਣੀ ਆ। ਉਹ ਤਾਂ ਭਾਈ ਅਗਲਾ ਨਹੀਂ ਨਾ ਸੁਣਦਾਗਾ, ਜਦੋਂ ਫੂਕ ਭਰ ਦੇਵੇ ਅਗਲਾ ਆਂਦਾ ਜਦੋਂ ਪਾਣੀ ਮਾੜੇ ਆ, ਇਹਨਾਂ ਦੀਆਂ ਤਾਂ ਫਸਲਾਂ ਐਵੇਂ ਜਾਣਗੀਆਂ, ਹੈ ਕਿ ਨਾ? ਤੇ ਫਿਰ ਤਾਂ ਕਰਕੇ ਆ ਵੀਰਾ। ਹਾਂ, ਤੇ ਉਹ ਅੱਜ ਬਹੁਤ ਸੋਹਣੀ ਸੁਣ ਲਈ ਆ, ਅਸੀਂ ਬਹੁਤ ਹੁਣ ਹੋ ਜੂ ਰਿਸ਼ਤਾ। ਉਹ ਪਛਤਾਉਣਗੇ ਤਾਂ ਨਹੀਂ ਵੀ ਅਸੀਂ ਮੁੜ ਗਏ ਸੀਗੇ? ਹੋਈ ਜਾਣ, ਹੁਣ ਆ ਜਾਣਗੇ ਆਪੇ ਫਿਰ ਮੁੜ ਕੇ ਵੀ ਅਸੀਂ ਕਰ ਦਿੰਦੇ, ਅਸੀਂ ਚੰਗੇ ਰਹਿੰਦੇ। ਦੋਹਾਂ ਘਰਾਂ ਨੇ ਪੁੱਛਿਆ, ਆਂਦੇ ਇੱਥੇ ਤਾਂ ਜ਼ਮੀਨਾਂ ਨਹੀਂ, ਇੱਥੇ ਐਵੇਂ ਆਉਂ ਲੈਣੀਆਂ ਕਿਸੇ ਨੇ, ਇਹ ਤਾਂ ਪਾਣੀ ਮਾੜੇ ਆ, ਪੀਣ ਯੋਗ ਨਹੀਂ। ਤੇ ਚੱਲ ਫਿਰ ਕੋਈ ਹੋਰ ਆ ਜਾਊਗਾ, ਕਿਹੜਾ ਇੱਥੇ ਉਹਨਾਂ ਤੇ ਹੀ ਬੈਠੇ ਆ। ਉਹ ਪਛਤਾਉਣਗੇ ਤਾਂ ਹੈਗੇ ਨਾ ਵੀ ਐਵੇਂ ਮੁੜਿਆ ਯਾਰ, ਸੰਘਰਸ਼ ਤਾਂ ਜਿੱਤ ਲਿਆ ਸੀ। ਅੱਜ ਪਛਤਾਉਣਗੇ, ਅੱਜ ਪਛਤਾਉਣਗੇ। ਤਾਂ ਅਸੀਂ ਕਿਵੇਂ ਬੇਬੇ ਤੁਸੀਂ ਨਹੀਂ ਬੋਲ ਪਾ, ਘਰੇ ਨੂੰ ਦੇਖ ਲੂ ਤੇਰੀ ਵੀ ਹਾਂ ਮੇਰੀ ਸੱਸ ਗੱਲ ਕਰਕੇ ਆਈ ਆ, ਸੰਘਰਸ਼ ਜਿੱਤ ਕੇ ਆਈ ਆ। ਅਸੀਂ ਇੱਥੇ ਗੱਲਬਾਤ ਆ ਜਿਹੜੀ ਉਹ ਕਰੀ ਆ, ਤਾਂ ਤੁਸੀਂ ਦੇਖ ਸਕਦੇ ਹੋ ਲੋਹ ਦੇ
ਲਾਗੇ ਬੈਠੇ ਆ ਤਾਂ ਉੱਥੇ ਜਿਹੜੀਆਂ ਰੋਟੀਆਂ ਨੇ ਉਹ ਪਕਾਈਆਂ ਜਾ ਰਹੀਆਂ ਨੇ। ਤੁਸੀਂ ਜੁੜੇ ਰਹੋ ਇੰਡੋਜ਼ ਟੀਵੀ ਦੇ ਨਾਲ। ਇਸੇ ਤਰ੍ਹਾਂ ਅਸੀਂ ਸਮੇਂ-ਸਮੇਂ ਤੇ ਜਿਹੜੀ ਕਿ ਖਬਰ ਆ ਉਹ ਦਿਖਾਉਂਦੇ ਰਹਾਂਗੇ ਤੁਹਾਨੂੰ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਜਿਵੇਂ ਦੱਸਿਆ ਸੀ ਕਿ ਅੱਜ ਜੀਰੇ ਤੋਂ ਅਸੀਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਤਾਂ ਸਾਡੇ ਨਾਲ ਹਰਪ੍ਰੀਤ ਕੌਰ ਜੀਰਾ ਮੌਜੂਦ ਨੇ। ਕਿਸਾਨ ਆਗੂ ਬਲਦੇਵ ਸਿੰਘ ਜੀਰਾ ਦੇ ਜਿਹੜੇ ਕਿ ਧਰਮ ਪਤਨੀ ਨੇ। ਅਸੀਂ ਗੱਲਬਾਤ ਕਰਦੇ ਹਾਂ ਜੀ। ਬਹੁਤ ਬਹੁਤ ਸਵਾਗਤ ਆ ਪਹਿਲਾਂ ਤਾਂ। ਧੰਨਵਾਦ ਜੀ ਤੁਹਾਡੇ ਚੈਨਲ ਦਾ, ਜਿਹੜੇ ਦਰਸ਼ਕ ਵੇਖ ਰਹੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜੇ ਅਸੀਂ ਗੱਲ ਕਰੀਏ ਕਾਫੀ ਤਸ਼ੱਦਦ ਚੱਲਣਾ ਪਿਆ, ਘਰ ਵੀ ਛੱਡਣਾ ਪਿਆ। ਹਾਂਜੀ, ਪਿਛਲੇ ਮਹੀਨੇ ਸਾਨੂੰ ਬਹੁਤ ਪ੍ਰੋਬਲਮ ਆਈਆਂ ਵਾ। 18 ਤਰੀਕ ਨੂੰ 2 ਵਾਰੀ ਪੁਲਿਸ ਸਾਨੂੰ ਅਰੈਸਟ ਵੀ ਕਰਨ ਆਈ ਆ। ਪਰ ਜਿਹੜਾ ਅੱਜ ਇਹਨਾਂ ਨੇ ਹਜੇ ਬਿਆਨ ਕੀਤਾ ਵਾ, ਕਿਹਾ ਵਾ, ਹਜੇ ਲਿਖਤੀ ਰੂਪ 'ਚ ਨਹੀਂ ਦਿੱਤਾ ਵਾ। ਚਲੋ ਸਾਨੂੰ ਥੋੜੀ ਜਿਹੀ ਖੁਸ਼ੀ ਤਾਂ ਹੋਈ ਆ ਵੀ ਹਾਂ ਵੀ ਫੈਕਟਰੀ ਬੰਦ ਕਰਨ ਲੱਗੇ ਆ। ਅਸੀਂ ਉਹ ਚੀਜ਼ਾਂ ਭੁੱਲ ਜਾਾਂਗੇ ਜਿਹੜਾ ਇਹਨਾਂ ਨੇ ਸਾਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਮੇਰੇ ਤੇ ਕੋਈ ਪਰਚਾ ਵੀ ਨਹੀਂ ਸੀ। ਦੂਸਰੇ ਦਿਨ ਮੈਨੂੰ ਕਹਿੰਦੇ ਤੇਰੇ ਤੇ ਪਰਚਾ ਸੀ, ਪਾ ਕੇ ਆ ਚੱਕ ਤੇਰੇ ਤੇ ਪਰਚਾ ਪਾਇਆ ਵਾ, ਹੁਣ ਸਾਡੇ ਨਾਲ ਚੱਲ। ਸੋ ਸਾਡੇ ਜਿਹੜੇ ਆਲੇ ਦੁਆਲੇ ਦੇ ਘਰ ਦੇ ਆ ਉਹਨਾਂ ਨੇ ਵਿਰੋਧ ਕੀਤਾ ਵਾ, ਤਾਂ ਕਰਕੇ ਜਿਹੜਾ ਮੈਨੂੰ ਨਹੀਂ ਲਿਜਾ ਸਕੇਗੇ। ਫਿਰ ਮੈਨੂੰ 5-6 ਦਿਨ ਪਾਸੇ ਵੀ ਰਹਿਣਾ ਪਿਆ ਬੱਚਿਆਂ ਨੂੰ ਲੈ ਕੇ। ਇੱਥੇ ਹੀ ਮੇਰੇ ਬੱਚੇ ਜਿਹੜੇ ਉਹ ਦੋਨੇ ਸਰਕਾਰੀ ਸਕੂਲ 'ਚ ਪੜ੍ਹਦੇ ਆ। ਮੇਰੇ ਬੱਚੇ ਉਦੋਂ 20 ਤਰੀਕ ਨੂੰ ਜਿਹੜਾ ਸੀਗਾ ਭਗਵੰਤ ਮਾਨ ਪੇਰੈਂਟਸ ਮੀਟਿੰਗ ਕਰ ਰਿਹਾ ਸੀ, ਪਰ ਮੇਰੇ ਬੱਚਿਆਂ ਦੀ ਵੀ ਪੇਰੈਂਟਸ ਮੀਟਿੰਗ ਸੀਗੀ। ਉਸ ਵਿੱਚ ਮੇਰੇ ਬੱਚੇ ਨਹੀਂ ਜਾ ਸਕਦੇ। ਮੇਰੇ ਬੱਚੇ ਕਹਿ ਰਹੇ ਸੀ ਵੀ ਅੱਜ ਆਪਣੀ ਪੇਰੈਂਟਸ ਮੀਟਿੰਗ ਆ ਤੇ ਸਾਨੂੰ ਆਪਾਂ ਜਾਣਾ ਵਾ, ਪਰ ਭਗਵੰਤ ਮਾਨ ਦੂਜੇ ਬੱਚਿਆਂ ਦੀ ਵੀ ਮੀਟਿੰਗ ਕਰ ਰਿਹਾ ਸੀ। ਉਸ ਥਾਂ ਤੇ ਜਿਹੜੇ ਮੇਰੇ ਬੱਚੇ ਸੀਗੇ ਅਸੀਂ ਕਿਤੇ ਕਿਸੇ ਦੇ ਘਰੇ ਜਾ ਕੇ ਬੈਠ ਰਹੇ ਸੀ, ਕਿਤੇ ਜਾ ਕੇ ਬੈਠ ਰਹੇ ਸੀ। ਇਸ ਗੱਲ ਦਾ ਵੀ ਮੈਸੇਜ ਭਗਵੰਤ ਮਾਨ ਨੂੰ ਚਾਹੀਦਾ ਵਾ ਵੀ ਮੇਰੇ ਬੱਚਿਆਂ ਤੋਂ ਬਕਾਇਦਾ ਤੌਰ ਤੇ ਲਿਖਤੀ ਰੂਪ 'ਚ ਮਾਫੀ ਮੰਗਣੀ ਚਾਹੀਦੀ ਆ, ਕਿਉਂਕਿ ਮੇਰੇ ਬੱਚੇ ਉਹਨਾਂ ਦੇ ਕਹਿਣ ਤੇ ਹੀ ਮੈਂ ਕਿਉਂਕਿ ਉਹਨਾਂ ਨੇ ਕਿਹਾ ਸੀ ਵੀ ਸਾਡੀ ਸਰਕਾਰ 'ਚ ਜਿਹੜੇ ਬੱਚੇ ਸਰਕਾਰੀ ਸਕੂਲਾਂ 'ਚ ਲਾਓ, ਤੇ ਅਸੀਂ ਪਹਿਲ ਕੀਤੀ ਸੀ ਵੀ ਅਸੀਂ ਆਦੇ ਬੱਚੇ ਆ ਜਿਹੜੇ ਆਗੂ ਹੋਣ ਦੇ ਨਾਤੇ ਵੀ ਸਾਰੇ ਬੱਚੇ ਸਰਕਾਰੀ ਸਕੂਲ 'ਚ ਲਾਉਣ ਲੱਗੇ ਆ। ਸਾਨੂੰ ਵੇਖ ਕੇ ਦੂਜਿਆਂ ਦੇ ਹੋਰਾਂ ਦੇ ਵੀ ਬੱਚੇ ਆ ਜਿਹੜੇ ਉਹ ਸਰਕਾਰੀ ਸਕੂਲ 'ਚ ਪੜ੍ਹਨਗੇ। ਪਰ ਪਹਿਲੇ ਦਿਨ ਹੀ ਜਦੋਂ ਉਹਨਾਂ ਨੇ ਆ ਪੇਰੈਂਟਸ ਮੀਟਿੰਗ ਵਿੱਚ ਹੀ ਉਹਨਾਂ ਨੇ ਇਹ ਕਰਤਾ ਵੀ ਮੇਰੇ ਬੱਚੇ ਆ ਸਾਡੇ ਤੇ ਪਰਚੇ ਪਾ ਕੇ ਸਾਨੂੰ ਹਰਾਸਮੈਂਟ ਕਰਨ ਦੀ ਕੋਸ਼ਿਸ਼ ਕੀਤੀ ਆ। ਇਹ ਬਹੁਤ ਮਾੜੀ ਗੱਲ ਆ। ਭਗਵੰਤ ਮਾਨ ਨੂੰ ਚਾਹੀਦਾ ਵਾ ਵੀ ਮੇਰੇ ਬੱਚਿਆਂ ਤੋਂ ਉਹਨਾਂ ਤੋਂ ਲਿਖਤੀ ਰੂਪ ਵਿੱਚ ਮਾਫੀ ਮੰਗਣੀ ਚਾਹੀਦੀ ਆ। ਜੇ ਅਸੀਂ ਗੱਲ ਕਰੀਏ, ਭਗਵੰਤ ਮਾਨ ਕਹਿੰਦਾ ਸੀ ਕਿ ਬੀਬੀਆਂ ਦੇ ਕੋਲੋਂ ਹੀ ਸਰਕਾਰਾਂ ਚੱਲਣਗੀਆਂ, ਜੇਕਰ ਮਾਤਾਵਾਂ ਕੋਈ ਫੈਸਲਾ ਕਰਨੀਆਂ, ਭੈਣਾਂ ਫੈਸਲਾ ਕਰਨੀਆਂ, ਪੰਜਾਬ ਦੀਆਂ ਧੀਆਂ ਭੈਣਾਂ ਹੀ ਸਰਕਾਰ ਨੂੰ ਚਲਾਉਣੀਆਂ ਜਾਂ ਪੰਜਾਬ ਦੇ ਸੱਥਾਂ ਦੇ ਵਿੱਚੋਂ ਹੀ ਸਰਕਾਰ ਚੱਲੂਗੀ। ਲੱਗਦਾ ਵੀ ਸੱਥਾਂ ਦੇ ਵਿੱਚੋਂ ਸਰਕਾਰ ਚੱਲ ਰਹੀ ਆ? ਨਹੀਂ ਜੀ, ਇਹ ਤਾਂ ਦੇਖੋ ਜੀ ਬਹੁਤ ਜ਼ਿਆਦਾ ਦਬਾਅ ਪਾਇਆ ਵਾ ਲੋਕਾਂ ਨੇ। ਲੋਕ ਇਕੱਠੇ ਹੋ ਗਏ, ਪੂਰੇ ਪੰਜਾਬ ਦੇ ਲੋਕ ਇਕੱਠੇ ਹੋ ਗਏ ਆ, ਤੇ ਤਾਂ ਇਹ ਜਿਹੜਾ ਦਬਾਅ ਪਿਆ ਤਾਂ ਇਹ ਫੈਕਟਰੀ ਬੰਦ ਹੋਈ ਆ। ਇਹ ਆਏ ਨਹੀਂ ਵੀ ਜਿਹੜਾ ਲੋਕਾਂ ਨੇ ਕਹਿਤਾ ਅਸੀਂ ਕਹਿਤਾ ਵੀ ਬੰਦ ਕਰਤੀ ਆ। ਜੇ ਭਗਵੰਤ ਮਾਨ ਨੇ ਆਦੀ ਸਰਕਾਰ ਬਚਾਉਣੀ ਸੀ, ਜੇ ਭਗਵੰਤ ਮਾਨ ਨੂੰ ਆਏ ਸੀਗਾ ਵੀ ਮੈਂ ਵਧੀਆ ਕੰਮ ਕਰ ਰਿਹਾ, ਲੋਕਾਂ 'ਚ ਚੰਗਾ ਪ੍ਰਭਾਵ ਪਾਵਾਂ, ਤਾਂ ਸਾਨੂੰ 5-6 ਮਹੀਨੇ ਇੱਥੇ ਬੈਠਣ ਹੀ ਨਹੀਂ ਦਿੰਦਾ, ਫੈਕਟਰੀ ਉਦੋਂ ਹੀ ਬੰਦ ਕਰ ਦਿੰਦਾ। ਇਸ ਦਿਨ ਅਸੀਂ ਵੀ ਮੰਨ ਲੈਂਦੇ ਵੀ ਜਿਹੜੀ ਆਮ ਆਦਮੀ ਸਰਕਾਰ ਉਹ ਕੁਛ ਚੰਗਾ ਕਰ ਰਹੀ ਹੈ ਦੂਜੀਆਂ ਸਰਕਾਰਾਂ ਨਾਲੋਂ। ਤੇ ਪਰ ਜੇ ਸਾਨੂੰ 5-6 ਮਹੀਨੇ ਪੂਰਾ ਸਟਰਗਲ ਕਰਨਾ ਪਿਆ ਵਾ, ਇੱਥੇ ਗਰਮੀ ਵੀ ਝੱਲੀ ਆ, ਇੱਥੇ ਠੰਡ ਵੀ ਝੱਲੀ ਆ, ਬਜ਼ੁਰਗ ਇੱਥੇ ਨੌਜਵਾਨਾਂ ਦੀਆਂ ਮੌਤਾਂ ਵੀ ਹੋਈਆਂ ਜਿਹੜੀਆਂ ਦੇਖੋ ਜੀ, ਜਿਹੜੇ ਇੱਥੇ ਧਰਨੇ ਤੇ ਵੀ ਆਉਂਦੇ ਰਹੇ ਆ, ਤੇ ਉਹਨਾਂ ਨੇ ਉਹ ਤਸ਼ੱਦਦ ਵੀ ਝਾਇਆ। ਤੁਸੀਂ ਦੇਖੋ ਜਿਹੜੀ ਪਿਛਲੇ ਮਹੀਨੇ ਜਿਹੜੀ ਮੌਤ ਹੋਈ ਹੈ ਮੁੰਡੇ ਦੀ, ਉਹਨਾਂ ਦੇ ਛੋਟੇ ਬੱਚੇ ਆ। ਸਰਕਾਰ ਨੂੰ ਚਾਹੀਦਾ ਵਾ ਵੀ ਉਹਨਾਂ ਨੂੰ ਵੀ ਬਿਆਨ ਦਿੱਤਾ ਜਾਵੇ, ਉਹਨਾਂ ਦੇ ਇੱਕ ਪਰਿਵਾਰਕ ਮੈਂਬਰ ਨੂੰ ਜਿਹੜੀ ਉਹ ਨੌਕਰੀ ਦਿੱਤੀ ਜਾਵੇ। ਹਾਂਜੀ, ਤੁਸੀਂ ਵੀ ਜੀਰੇ ਤੋਂ, ਕੀ ਨਾਮ ਹੈ ਤੁਹਾਡਾ? ਹਾਂਜੀ, ਮੇਰਾ ਨਾਮ ਬਲਜੀਤ ਹੈ ਔਰ ਮੈਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੀ ਜ਼ਿਲ੍ਹਾ ਆਗੂ ਹਾਂ ਜੀ। ਅੱਜ ਇੱਕ ਜਿੱਤ ਹੋਈ ਹੈਗੀ ਕਿਸਾਨਾਂ ਦੀ। ਫੇਰ ਇੱਕ ਵਾਰ ਕਹਿੰਦੇ ਕਿ ਦਿੱਲੀ ਵਰਗਾ ਮੋਰਚਾ ਸੀ ਬਣ ਗਿਆ ਸੀਗਾ, ਉਸ ਨੂੰ ਫੇਰ ਸਰਕਾਰ ਦੇ ਵੱਲੋਂ ਮੰਨ ਲਿਆ ਗਿਆ ਕਿ ਭਾਈ ਲੋਕ ਵੱਡੇ ਹੁੰਦੇ ਨੇ, ਸਰਕਾਰਾਂ ਛੋਟੀਆਂ ਹੁੰਦੀਆਂ ਨੇ। ਹਾਂਜੀ ਬਿਲਕੁਲ ਜੀ, ਜਦੋਂ ਤੋਂ ਪਹਿਲੇ ਦਿਨ ਤੋਂ ਇਹ ਸ਼ੁਰੂ ਕੀਤਾ ਸੀ 24 ਜੁਲਾਈ ਤੋਂ, ਤੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਉਦੋਂ ਤੋਂ ਹੀ ਇਸ ਮੋਰਚੇ ਦੇ ਵਿੱਚ ਡਟੀ ਹੋਈ ਹੈ। ਐਲਾਨ ਤਾਂ ਅਸੀਂ ਪਹਿਲੇ ਦਿਨ ਹੀ ਆ ਕੇ ਜਦੋਂ ਜਨਤਾ ਬੈਠ ਗਈ ਸੀ ਉਦੋਂ ਹੀ ਕਹਿ ਦਿੱਤਾ ਗਿਆ ਸੀ ਕਿ ਉੱਠਾਂਗੇ ਉਦੋਂ ਜਦੋਂ ਫੈਕਟਰੀ ਬੰਦ ਹੋਈ। ਪਰ ਹੁਣ ਫੈਕਟਰੀ ਦਾ ਐਲਾਨ ਜਿਵੇਂ ਤੁਹਾਨੂੰ ਪਤਾ ਕਿ ਕਰ ਦਿੱਤਾ ਗਿਆ ਕਿ ਫੈਕਟਰੀ ਬੰਦ ਹੈ, ਪਰ ਨਾਲ ਮੰਗ ਇਹ ਵੀ ਰੱਖੀ ਗਈ ਹੈ ਕਿ ਜਿਹੜੇ ਪਰਚੇ ਕੀਤੇ ਗਏ ਆ ਉਹ ਰੱਦ ਕਰ ਦਿੱਤੇ ਜਾਣ, ਜਿਹੜੀਆਂ ਜਮ੍ਹਾਂਬੰਦੀਆਂ ਅਟੈਚ ਕੀਤੀਆਂ, ਤੇ ਨਾਲ ਹਾਈ ਕੋਰਟ ਦਾ ਰੁਖ ਵੀ ਵੇਖ ਲਿਆ ਜਾਵੇ ਕਿ ਹਾਈ ਕੋਰਟ ਦਾ ਅਗਲਾ ਡਿਸੀਜਨ ਕੀ ਆ। ਉਸ ਤੋਂ ਬਾਅਦ ਜਿਵੇਂ ਜਥੇਬੰਦੀਆਂ ਮੀਟਿੰਗ ਕਰਕੇ ਵਿਚਾਰਨਗੀਆਂ ਉਵੇਂ ਹੀ ਆ ਕੇ ਦੱਸਿਆ ਜਾਊਗਾ। ਕੀ ਲੱਗਦਾ ਵੀ ਜਿਹੜੇ ਹੁਣ ਇੱਥੋਂ ਦੀਆਂ ਜ਼ਮੀਨਾਂ ਸੀ ਜਿਹੜੀਆਂ ਕਹਿੰਦੇ ਕਿ ਜਿਹੜੇ ਧਰਨੇ ਦੇ ਵਿੱਚ ਬੈਠੇ ਉਹਨਾਂ ਦੀਆਂ ਜ਼ਮੀਨਾਂ ਦੇ ਨੰਬਰ ਨੇ ਉਹ ਹਾਈ ਕੋਰਟ ਤੱਕ ਦੇ ਦਿੱਤੇ ਗਏ ਸੀਗੇ ਸਰਕਾਰ ਦੇ ਵੱਲੋਂ, ਵੀ ਉਹ ਵਾਪਸ ਆ ਜਾਣਗੇ? ਹਾਂਜੀ ਬਿਲਕੁਲ, ਸਭ ਤੋਂ ਵੱਡੀ ਜਿੱਤ ਹੈ ਜੀ। ਜਦੋਂ ਮੁੱਦਾ ਸੀ ਫੈਕਟਰੀ ਦਾ ਕਿ ਸ਼ਰਾਬ ਫੈਕਟਰੀ ਬੰਦ ਹੋਣੀ ਚਾਹੀਦੀ, ਜਦੋਂ ਉਹ ਬੰਦ ਹੋ ਗਈ ਹੈ ਤੇ ਲੋਕ ਤਾਂ ਹੁਣ ਉਦੋਂ ਉੱਠਣਗੇ ਜਦੋਂ ਬਾਕੀ ਜਿਹੜੀਆਂ ਸ਼ਰਤਾਂ ਵਾ, ਜਿਵੇਂ ਪਰਚੇ ਰੱਦ ਕਰਨ ਵਾਲੀ, ਅਸਲੇ ਦੇ ਲਾਇਸੈਂਸ ਜਿਹੜੇ ਉਹ ਬਹਾਲ ਕਰਵਾ ਕੇ, ਤੇ ਜਿਹੜੇ ਜਮ੍ਹਾਂਬੰਦੀਆਂ ਅਟੈਚ ਕਰ ਦਿੱਤੀਆਂ ਗਈਆਂ ਸੀ, ਜਿੰਨਾ ਚਿਰ ਉਹ ਉਹਨਾਂ ਨੂੰ ਫ੍ਰੀ ਨਹੀਂ ਕਰ ਦਿੱਤਾ ਜਾਂਦਾ ਉਹਨਾਂ ਚਿਰ ਸੰਘਰਸ਼ ਜਿਹੜਾ ਉਹ ਖਤਮ ਨਹੀਂ ਕੀਤਾ ਜਾਊਗਾ। ਜੀ ਬਿਲਕੁਲ। ਤਾਂ ਅਸੀਂ ਇੱਥੇ ਗੱਲਬਾਤ ਆ ਜਿਹੜੀ ਉਹ ਕਰੀ ਆ ਇਹਨਾਂ ਦੋ ਬੀਬੀਆਂ ਦੇ ਨਾਲ ਕਿ ਇਹ
ਹਰੇਕ ਸੰਘਰਸ਼ ਦੇ ਵਿੱਚ ਔਰਤ ਦਾ ਬਹੁਤ ਵੱਡਾ ਹੱਥ ਹੁੰਦਾ। ਜੇਕਰ ਔਰਤ ਘਰ ਨਾ ਸਾਂਭੇ ਤਾਂ ਸ਼ਾਇਦ ਜਿਹੜਾ ਮਰਦ ਆ ਉਹ ਸੰਘਰਸ਼ ਦੇ ਵਿੱਚ ਨਹੀਂ ਲੜ ਸਕਦਾ। ਤਾਂ ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਅਸੀਂ ਮੁਲਾਕਾਤ ਆ ਜਿਹੜੀ ਇੱਥੋਂ ਜੀਰੇ ਤੋਂ ਕਰਦੇ ਰਵਾਂਗੇ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਅਕਸਰ ਪੰਜਾਬੀ ਮੰਚ ਦੇ ਵੱਲੋਂ ਸਵਾਲ ਖੜੇ ਕੀਤੇ ਜਾਂਦੇ ਨੇ, ਖਾਸ ਕਰਕੇ ਉਸ ਮੀਡੀਆ ਦੇ ਉੱਪਰ ਜਿਹੜਾ ਮੀਡੀਆ ਸਰਕਾਰ ਦਾ ਪੱਖ ਪੂਰਦਾ। ਜੇਕਰ ਅਸੀਂ ਗੱਲ ਕਰਦੇ ਹਾਂ ਤਾਂ ਸਾਡੇ ਨਾਲ ਇਸ ਵਕਤ ਬਲਵਿੰਦਰ ਸਿੰਘ ਸੇਖੋਂ ਡੀਐਸਪੀ ਮੌਜੂਦ ਨੇ, ਜਿਹੜੇ ਸਾਬਕਾ ਡੀਐਸਪੀ ਨੇ। ਤਾਂ ਅਸੀਂ ਗੱਲਬਾਤ ਕਰਦੇ ਹਾਂ। ਸੇਖੋਂ ਸਾਹਿਬ ਬਹੁਤ ਬਹੁਤ ਸਵਾਗਤ ਆ ਪਹਿਲਾਂ ਤੁਹਾਡਾ। ਧੰਨਵਾਦ ਜੀ। ਸੇਖੋਂ ਸਾਹਿਬ, ਕਿੱਥੇ ਜੇ ਦੇਖਦੇ ਹੋ ਹਾਲਾਤ, ਕਿੱਥੇ ਜੇ ਦੇਖਦੇ ਹੋ ਪੰਜਾਬ ਦੇ, ਜੇਕਰ ਅਸੀਂ ਗੱਲ ਕਰਦੇ ਹਾਂ? ਕਿਉਂਕਿ ਕਾਫੀ ਥਾਵਾਂ ਤੇ ਵਿਰੋਧਤਾ ਦਾ ਸਾਹਮਣਾ ਕਰਨਾ ਪੈਂਦਾ, ਕਾਫੀ ਥਾਵਾਂ ਤੇ ਸੱਚ ਨੂੰ ਜਿਹੜਾ ਕਿ ਉਹ ਦੱਬਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕੋਈ ਗੱਲ ਨਹੀਂ ਜੀ, ਹਾਲਾਤ ਠੀਕ ਹੋਣਗੇ। ਹਾਲਾਤ ਠੀਕ ਹੋਣ ਵਾਲੇ ਪਾਸੇ ਇੱਕ ਕਦਮ ਪੱਟਿਆ ਗਿਆ। ਭਾਵੇਂ ਅਸੀਂ ਘੜੀਸ ਕੇ ਪਟਾਇਆ ਸਰਕਾਰ ਤੋਂ ਲੋਕਾਂ ਨੇ, ਪਰ ਇਹਦੇ 'ਚ ਗਿਆ ਆਉਣ ਵਾਲੇ ਸਮੇਂ ਵਿੱਚ ਜੇ ਉਹ ਅਕਲ ਕਰਨਗੇ, ਜੇ ਬੁੱਧੀ ਦੀ ਵਰਤੋਂ ਕਰਨਗੇ, ਸਰਕਾਰਾਂ ਬਣੀਆਂ ਹੋਈਆਂ, ਕੋਈ ਛੋਟੀ ਗੱਲ ਨਹੀਂ ਹੁੰਦੀ। ਤਪ ਕੀਤਿਆਂ ਰਾਜ ਸਰਕਾਰਾਂ ਮਿਲਦੀਆਂ, ਤੇ ਉਦੋਂ ਬਾਅਦ ਫਿਰ ਜੇ ਆਪਾਂ ਨਹੀਂ ਉਹਨਾਂ ਨੂੰ ਸਹੀ ਲੋਕਾਂ ਨੂੰ ਦੇ ਸਕਦੇ ਆਪਾਂ ਕੁਝ, ਠੀਕ ਹੈ। ਤੇ ਇਸ ਕਰਕੇ ਜਿਹੜਾ ਇਹ ਟਾਈਮ ਹੈ, ਜਿਹੜਾ ਜਾਗਣ ਦਾ ਟਾਈਮ ਹੈ, ਸਰਕਾਰਾਂ ਨੂੰ ਅਗਲੇ ਡਿਸੀਜਨ ਜਿਹੜੇ ਆਪਣੇ ਸੋਚ ਕੇ ਲੈਣੇ ਬਣਦੇ, ਤਾਂ ਕਿ ਇਸ ਤਰ੍ਹਾਂ 6 ਮਹੀਨਿਆਂ ਬਾਅਦ ਜੇ ਆਪਾਂ ਜੁੱਤੀਆਂ 'ਚ ਪਾਣੀ ਪੀ ਕੇ ਉਹ ਫੈਸਲੇ ਕਰਨੇ ਆ ਤਾਂ ਉਹਦਾ ਫਾਇਦਾ ਕੋਈ ਨਹੀਂ ਹੁੰਦਾ। ਆਉਣ ਵਾਲੇ ਸਮੇਂ ਵਿੱਚ ਜਿਹੜੇ ਡਿਸੀਜਨ ਆ ਜਿਹੜੇ ਉਹਨੂੰ ਬਿਲਕੁਲ ਠੀਕ ਸਮੇਂ ਤੇ ਉਦੋਂ ਹੀ ਲੈਣੇ ਚਾਹੀਦੇ ਆ। ਇਹ ਡਿਸੀਜਨ ਲਿਆ ਵੀ ਗਿਆ ਹੈਗਾ, ਇਹਦਾ ਫਾਇਦਾ ਉਹ ਨਹੀਂ ਹੋਣਾ ਕਿ ਪੰਜਾਬ 'ਚ ਐਜੀਟੇਸ਼ਨ ਅਗਲੇ ਸਾਰੇ ਪਾਣੀਆਂ ਦੇ ਖਿਲਾਫ ਹੋਣ ਜਿਹੜਾ ਉਹਦਾ ਇਹ ਇੱਕ ਸ਼ੁਰੂਆਤ ਹੈ ਅੱਜ, ਠੀਕ ਹੈ। ਇਸ ਕਰਕੇ ਇਹ ਡਿਸੀਜਨ ਤਾਂ ਭਾਵੇਂ ਲੈ ਕੇ ਅੱਜ ਇਹਨਾਂ ਨੂੰ ਲੱਗਦਾ ਹੋਊਗਾ, ਪਰ ਇੱਕ ਸੰਘਰਸ਼ ਦੀ ਸ਼ੁਰੂਆਤ ਹੋਈ ਅੱਜ ਦੇ ਦਿਨ। ਸੇਖੋਂ ਸਾਹਿਬ, ਜਿਵੇਂ ਇੱਥੇ ਸੰਘਰਸ਼ ਦੀ ਸ਼ੁਰੂਆਤ ਹੋਈ, ਤੁਸੀਂ ਕਿਹਾ ਕਿ ਸੀਚੇਵਾਲ ਸੰਤ ਸੀਚੇਵਾਲ ਇਹ ਕਹਿੰਦੇ ਰਹੇ ਨੇ ਕਿ ਇਹ ਪਾਣੀ ਆ ਜਿਹੜਾ ਉਹ 3-4 ਦਿਨਾਂ ਦਾ ਪਹਿਲਾਂ ਭਰਿਆ ਹੋਇਆ, ਮੈਨੂੰ ਦੇਤਾ ਤਾਜ਼ਾ ਪਾਣੀ ਭਰ ਕੇ ਦਿਖਾਉਣ, ਪਰ ਅੱਜ ਉਸੇ ਫੈਕਟਰੀ ਨੂੰ ਹੀ ਬੰਦ ਕਰਨ ਦਾ ਹੁਕਮ ਕਰ ਦਿੱਤਾ ਗਿਆ ਸਰਕਾਰ ਦੇ ਵੱਲੋਂ। ਸੰਤ ਸਮਾਜ ਨੂੰ ਚਾਹੀਦਾ ਕਿ ਉਸ ਕੁੱਤੇ ਦੇ ਪੁੱਤ ਤੋਂ ਭਗਵੇਂ ਕੱਪੜੇ ਲਵਾ ਲਏ ਜਾਣ। ਉਹ ਦੋਖੀ ਹੈ, ਉਹਦੇ ਜੁੱਤੀਆਂ ਮਾਰੀਆਂ ਜਾਣ। ਜੇ ਉਹ ਕਿਤੇ ਜਨਤਕ ਥਾਵਾਂ ਤੇ ਜਾਂਦਾ, ਜੇ ਉਹ ਬਾਹਰ ਨਿਕਲਦਾ ਡੇਰੇ ਤੋਂ ਆਪਣੇ, ਉਹਨੇ ਕਬਜ਼ੇ ਕੀਤੇ ਹੋਏ ਆ, 7 ਕਤਲ ਉਹਦੇ ਡੇਰੇ ਦੇ ਆਲੇ ਦੁਆਲੇ ਬੋਲਦੇ ਆ। ਉਹਦਾ ਡਾਕੂ ਹੈਗਾ, ਸੰਤ ਬਣਾਇਆ ਹੋਇਆ। ਉਸ ਬੰਦੇ ਨੂੰ ਪੰਜਾਬ ਦੇ ਲੋਕ ਜਿਹੜੇ ਹੈਗੇ ਆ ਆਉਣ ਵਾਲੇ ਸਮੇਂ ਵਿੱਚ ਜਿਸ ਤਰ੍ਹਾਂ ਦਾ ਟ੍ਰੀਟਮੈਂਟ ਮਿਲਣਾ ਚਾਹੀਦਾ, ਕਿਉਂਕਿ ਉਹਦਾ ਹੁਣ ਬਿਲਕੁਲ ਸਬੂਤਾਂ ਸਮੇਤ ਉਹ ਦੋਸ਼ੀ ਹੈ। ਉਹਨੇ ਬੋਲਦਾ ਵੀ ਰਿਹਾ। ਹੁਣ ਮੈਂ ਦੇਖ ਰਿਹਾ ਸਵਾਗਤ ਕਰ ਰਿਹਾ ਇਸ ਫੈਸਲੇ ਦਾ, ਤੇ ਕੁਝ ਦਿਨ ਪਹਿਲਾਂ ਕਹਿ ਰਿਹਾ ਸੀਗਾ ਕਿ ਇੱਥੇ ਲੋਕ ਗਲਤ ਬੈਠੇ, ਪਾਣੀ ਉੱਥੇ ਠੀਕ ਹੈਗਾ। ਤਾਂ ਇਹੋ ਜਿਹਾ ਜਿਹੜਾ ਸੰਤ ਹੈ, ਸੰਤ ਘਵਾਉਣ ਦੇ ਲਾਇਕ ਨਹੀਂ ਹੈਗਾ। ਸੰਤ ਸਮਾਜ ਨੂੰ ਚਾਹੀਦਾ ਕਿ ਇਹਦੇ ਤੋਂ ਭਗਵੇਂ ਇਹਦੇ ਕੱਪੜੇ ਉਤਾਰੇ ਜਾਣ, ਤਾਂ ਕਿ ਇਹਦੀਆਂ ਖਾਕੀ ਨਿਕਰਾਂ ਪਾਈਆਂ ਥੱਲੇ ਲੋਕਾਂ ਨੂੰ ਦਿਸ ਜਾਣ। ਇਹਦੇ ਜੁੱਤੀਆਂ ਦੇ ਹਰ ਮਾਰ ਕੇ ਪੰਜਾਬ 'ਚ ਬਾਹਰ ਕੱਢਣਾ ਚਾਹੀਦਾ। ਸੇਖੋਂ ਸਾਹਿਬ, ਜਿਵੇਂ 20 ਕਰੋੜ ਰੁਪਏ ਦਾ ਹੁਕਮ ਆਉਂਦਾ ਗਾ ਸਰਕਾਰ ਨੂੰ, ਕਹਿੰਦੀ ਨਜ਼ਰ ਆਉਂਦੀ ਆ ਕਿ ਸਾਨੂੰ 15 ਕਰੋੜ ਪਹਿਲਾਂ ਦੇਣਾ ਪਿਆ, 5 ਕਰੋੜ ਬਾਅਦ ਕਿਉਂ ਦੇਣਾ ਪਿਆ ਇਸ ਫੈਕਟਰੀ ਦੇ ਮਾਲਕ ਨੂੰ, ਕਿ ਨੁਕਸਾਨ ਬਹੁਤ ਹੋ ਰਿਹਾ ਸਰਕਾਰ ਦੇ ਵੱਲੋਂ। ਇਹ ਸ਼ਬਦਾਵਲੀ ਸੀ ਜਿਹੜੀ ਉਹ ਵਰਤੀ ਗਈ ਆ। ਨਹੀਂ ਜੀ, ਉਹ ਗੱਲ ਖਤਮ ਹੋ ਗਈ। ਜਦੋਂ ਇਹ ਡਿਸੀਜਨ ਆ ਗਿਆ, ਗੱਲ ਖਤਮ ਹੋ ਗਈ। ਉਹ ਪੈਸੇ ਜੇ ਭਰੇ ਗਏ ਤਾਂ ਵਾਪਸ ਹੋਣਗੇ। ਉਹ ਪੈਸੇ ਹਾਈ ਕੋਰਟ ਦੇ ਉਸ ਜੱਜ ਨੂੰ ਪੈਣੇ ਚਾਹੀਦੇ ਆ ਜਿਹਨੇ ਇਹ ਗਲਤ ਫੈਸਲਾ ਕੀਤਾ ਸੀਗਾ। ਵਿਨੋਦ ਭਾਰਦਵਾਜ ਨਾਮ ਦਾ ਜੱਜ ਆਪਣੇ ਘਰੇ ਮੋੜਨਾ ਚਾਹੀਦਾ ਹੈ। ਇਹੋ ਜਿਹੇ ਬੰਦੇ ਜਿਹੜੇ ਹਾਈ ਕੋਰਟ ਦੀਆਂ ਕੁਰਸੀਆਂ ਤੇ ਜੇ ਬੈਠਣਗੇ ਤਾਂ ਇਹੋ ਜਿਹੇ ਕਲੰਕਿਤ ਕਰਨ ਵਾਲੇ ਫੈਸਲੇ ਕਰਨਗੇ। ਤਾਂ ਹੁਣ ਹਾਈ ਕੋਰਟ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਹੋਣੀਆਂ। ਅਗਲੀ ਲੜਾਈ ਹਾਈ ਕੋਰਟ ਨਾਲ ਵੀ ਇਸੇ ਮਾਮਲੇ 'ਚ ਲੜੀ ਜਾਊਗੀ ਕਿ ਇਹੋ ਜਿਹੇ ਜੱਜ ਜਿਹੜੇ ਹੈਗੇ ਅਗਾਂਹ ਤੋਂ ਪੰਜਾਬ ਦੇ ਹਿੱਤ ਵਿੱਚ ਫੈਸਲਾ ਕਰਨ ਬਾਰੇ ਉਦੋਂ ਸੋਚਣ ਕਿ ਜੇ ਅਸੀਂ ਖਿਲਾਫ ਕਰਾਂਗੇ ਤੇ ਕੱਲ ਨੂੰ ਲੋਕ ਸੜਕਾਂ ਤੇ ਆ ਕੇ ਸਾਡੀ ਜਿਸ ਤਰ੍ਹਾਂ ਦਾ ਉਹ ਟ੍ਰੀਟਮੈਂਟ ਚਾਹੁੰਦੇ ਉਹੋ ਜਿਹਾ ਹਿਸਾਬ ਮੰਗਣਗੇ ਲੋਕ। ਸੇਖੋਂ ਸਾਹਿਬ, ਜਿਵੇਂ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਇਹ ਸੰਘਰਸ਼, ਇੱਕ ਪਾਸੋਂ ਸਰਕਾਰ ਨੇ ਹੁਕਮ ਕਰਤਾ, ਪਰ ਦੂਜੇ ਪਾਸੇ ਜਿਹੜਾ ਕੇਸ ਆ ਉਹ ਪੈਂਡਿੰਗ ਪਿਆ, ਉਹ ਕੇਸ ਚੱਲ ਰਿਹਾ। ਜੇਕਰ ਕੱਲ ਨੂੰ ਸਰਕਾਰ ਹਾਈ ਕੋਰਟ ਦੇ ਵੱਲੋਂ ਜਿਹੜਾ ਕੇਸ ਆ ਉਹ ਮਾਲਕ ਦੇ ਹੱਕ ਦੇ ਵਿੱਚ ਆਉਂਦਾ ਤਾਂ ਫਿਰ ਲੋਕ ਕੀ ਧਰਨੇ ਤੇ ਬੈਠਣਗੇ? ਨਹੀਂ ਜੀ ਨਹੀਂ, ਸਰਕਾਰ ਕਿਵੇਂ ਨਾ ਕਰੂਗੀ। ਇਹੀ ਤਾਂ ਗੱਲਾਂ ਕਰਨ ਵਾਲੀਆਂ। ਹੁਣ ਸਰਕਾਰ ਹੀ ਪੈਰਵਾਈ ਕਰੂਗੀ। ਜੇ ਸਰਕਾਰ ਨੂੰ ਅੱਜ ਪਤਾ ਲੱਗ ਗਿਆ ਤਾਂ ਹੁਣ ਕੀ ਲੋੜ ਹੈ ਸਾਡੇ ਲੋਕਾਂ ਨੂੰ ਕਰਨ ਦੀ? ਸਰਕਾਰ ਹੀ ਪੈਰਵਾਈ ਕਰੂਗੀ। ਨਹੀਂ ਹੋਊਗੀ ਤਾਂ ਕਰਾਉਣੀ ਤਾਂ ਆ ਹੀ ਗਈ ਹੈ ਹੁਣ, ਠੀਕ ਹੈ। ਇਸ ਕਰਕੇ ਕੋਈ ਦਿੱਕਤ ਨਹੀਂ ਹੈਗੀ। ਹੁਣ ਆਉਣ ਵਾਲੇ ਸਮੇਂ ਵਿੱਚ ਹਾਲਾਤ ਨਹੀਂ ਬਣਨਗੇ। ਹਾਂ, ਜੋ ਨੁਕਸਾਨ ਇਸ ਇਲਾਕੇ ਦੇ ਪਿੰਡਾਂ ਦਾ ਹੋਇਆ ਪਾਣੀ ਦੇ ਖਿਲਾਫ ਹੋਣ ਨਾਲ, ਉਹਦੇ ਤੇ ਆਪਣੀ ਕਮੇਟੀ ਬਿਠਾ ਕੇ ਵੇਖਣ ਕਿ ਕਿੰਨੇ ਹਜ਼ਾਰ ਕਰੋੜ ਰੁਪਇਆ ਭਰ ਕੇ ਇਸ ਜਿਹੜੀ ਧਰਤੀ ਹੈ ਇਹਨੂੰ ਕੁਝ ਠੀਕ ਕਰਨ ਵਾਸਤੇ ਆਉਣ ਵਾਲੇ ਸਮੇਂ ਵਿੱਚ ਕੋਈ ਹੱਲ ਕੀਤੇ ਜਾਣ। ਇਹ ਫੈਕਟਰੀਆਂ ਜਿਹੜੀਆਂ ਹੈਗੀਆਂ ਇਹਨਾਂ ਨੂੰ ਕਿਸੇ ਫੂਡ ਪ੍ਰੋਸੈਸਿੰਗ ਯੂਨਿਟਾਂ ਵਿੱਚ ਤਬਦੀਲ ਕੀਤਾ ਜਾਵੇ। ਇੱਥੋਂ ਇੱਕ ਇੱਟ ਪੱਟ ਵੀ ਕੇ ਲਿਜਾਣ ਦੀ ਵੀ ਇਜਾਜ਼ਤ ਨਹੀਂ ਹੋਣੀ ਚਾਹੀਦੀ। ਸਾਰੇ ਦਾ ਸਾਰਾ ਜਿਹੜਾ ਇੱਥੇ ਸਰਮਾਇਆ ਹੈਗਾ ਪੰਜਾਬ ਦੇ, ਇੱਥੋਂ ਦੇ ਜੀਰੇ ਦੇ ਲੋਕਾਂ ਦੇ ਖੂਨ ਨਾਲ ਸਿੰਜਿਆ ਹੋਇਆ। ਇਸ ਕਰਕੇ ਇੱਥੋਂ ਦਾ ਜੋ ਵੀ ਆਉਣ ਵਾਲੇ ਸਮੇਂ 'ਚ ਜਿਹੜਾ ਆਊਟਕਮ ਇੱਥੋਂ ਦੀ ਹੈਗੀ ਹੈ ਉਹ ਇਹਦੇ ਲੋਕਾਂ ਦੇ ਖਾਤੇ ਵਿੱਚ ਪਾਈ ਜਾਣੀ ਚਾਹੀਦੀ ਹੈ। ਜਿੱਦਾਂ ਕਿ ਸੇਖੋਂ ਸਾਹਿਬ ਇੱਥੇ ਜਸਟਿਸ ਆਏ ਸੀਗੇ, ਰਿਟਾਇਰ ਜਸਟਿਸ ਆਏ ਸੀਗੇ, ਉਹਨਾਂ ਦੇ ਵੱਲੋਂ 1 ਘੰਟੇ ਦੇ ਵਿੱਚ ਹੀ ਇੱਥੋਂ ਵਾਪਸੀ ਪਾਈ ਗਈ, ਇੱਥੇ ਖੜਿਆ ਵੀ ਨਹੀਂ ਗਿਆ। ਬਸ ਉਹ ਸਾਰਾ ਕੁਝ ਲੜਾ ਲਓ ਨਾ ਜੀ ਨਾਲ। ਸੀਚੇਵਾਲ ਵੀ ਨਾਲ ਹੀ ਆਇਆ ਸੀ ਜਸਟਿਸ ਸਾਹਿਬ ਦੇ, ਤਾਂ ਜਸਟਿਸ ਸਾਹਿਬ ਰਿਟਾਇਰ ਵੀ ਹੋ ਜਾਂਦੇ। ਅੱਜ ਇੱਕ ਆਇਆ ਸੀ ਜਸਟਿਸ, ਰਿਟਾਇਰ ਹੈਗਾ, ਕੁੜੀ ਜੱਜ ਲੱਗੀ ਹੋਈ ਹੈ, ਕੋਈ ਦਿੱਕਤ ਨਹੀਂ, ਕਿਉਂਕਿ ਹਾਈ ਕੋਰਟ 'ਚ ਦਾ ਪੂਰਾ ਆਪਣਾ ਦਬਦਬਾ ਹੈਗਾ ਹੀ ਹੈ ਨਾ। ਖਾਨਦਾਨੀ ਇਹਨਾਂ ਦੀ ਸਾਰੀਆਂ ਬਣੀਆਂ ਹੋਈਆਂ। ਤਾਂ ਇਸ ਕਰਕੇ ਸਾਰੇ ਉਸ ਇੱਕ ਸਿਸਟਮ ਦਾ ਪਾਰਟ ਹੈ। ਨਖਿੱਧ ਸਿਸਟਮ ਜਿਹੜਾ ਹੈਗਾ, 10 ਲੱਖ ਰੁਪਇਆ ਲਿਆ ਉਹਨਾਂ ਨੇ ਅੱਜ ਇੱਥੇ ਆਉਣ ਦਾ। 10 ਲੱਖ ਰੁਪਇਆ ਤੁਹਾਡੇ ਖੂਨ ਦੇ ਟੈਕਸਾਂ ਦੇ ਵਿੱਚੋਂ ਜਾਣਾ ਉਹਨਾਂ ਦੇ ਖਾਤੇ ਵਿੱਚ, ਤੇ ਕਰਕੇ ਕੀ ਗਏ ਆ? 2 ਪੈਸਿਆਂ ਦਾ ਵੀ ਸਾਡਾ ਕੰਮ ਨਹੀਂ, ਉਲਟਾ ਸਾਡੀ ਦੁਸ਼ਮਣੀ ਕਰਕੇ ਗਏ। ਤਾਂ ਇਹੋ ਜਿਹੇ ਕਮਿਸ਼ਨ ਜਿਹੜੇ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਜਿਹੜਾ ਹੈਗਾ ਬਿਲਕੁਲ ਪੰਜਾਬ ਦੇ ਲੋਕ ਜਿਹੜੇ ਆ ਉਹ ਠੀਕ ਟਿਕਾਣੇ ਉਹਨਾਂ ਨੂੰ ਦੱਸ ਕੇ ਉਹਨੂੰ ਵਾਪਸ ਤੋਰਨਗੇ। ਇਸ ਮੋਰਚੇ ਦੇ ਵਿੱਚ ਮੀਡੀਆ ਦੀ ਕੀ ਭੂਮਿਕਾ ਰਹੀ ਆ? ਆਖਰ ਸਵਾਲ ਆ ਇਹ। ਨਹੀਂ ਜੀ, ਮੀਡੀਆ ਵਿੱਚ ਠੀਕ ਰਹੀ
ਰਹੀ ਹੈ, ਕੋਈ ਐਸੀ ਗੱਲ ਨਹੀਂ, ਓਵਰਆਲ ਗੱਲ ਕਰਦਾ। ਓਵਰਆਲ ਜੇ ਮੀਡੀਆ ਦੀ ਭੂਮਿਕਾ ਠੀਕ ਹੁੰਦੀ ਤਾਂ ਪੰਜਾਬ ਜਿਹੜਾ ਅੱਜ ਇਸ ਹਾਲਾਤ ਤੇ ਨਹੀਂ ਹੁੰਦਾ ਸੀਗਾ। ਤੇ ਇਸ ਜਿਹੜਾ ਹੈਗਾ ਮੋਰਚਾ ਮੀਡੀਆ ਦੀ ਭੂਮਿਕਾ ਬਹੁਤ ਠੀਕ ਰਹੀ ਹੈ। ਜਿਹੜੇ ਵੀ ਮਤਲਬ ਇੱਥੇ ਲੋਕ ਪਹੁੰਚਦੇ ਰਹੇ, ਬਹੁਤ ਲੰਬੇ ਸਮੇਂ ਤੋਂ 6 ਮਹੀਨਿਆਂ ਤੋਂ ਸੰਘਰਸ਼ ਜਿਹੜਾ ਚੱਲ ਰਿਹਾ ਉਹਨੂੰ ਬਹੁਤ ਵਧੀਆ ਤਰੀਕੇ ਨਾਲ ਵਿਖਾਇਆ ਜਾ ਰਿਹਾ ਔਰ ਸਾਰੀ ਦੁਨੀਆ 'ਚ ਜਾ ਰਿਹਾ। ਮੀਡੀਆ ਦੀ ਇਸ ਮੋਰਚੇ ਦੇ ਸੰਬੰਧ ਵਿੱਚ ਮੈਂ ਬਹੁਤ ਸ਼ਲਾਘਾ ਕਰਦਾ। ਤਾਂ ਅਸੀਂ ਇੱਥੇ ਗੱਲਬਾਤ ਆ ਜਿਹੜੀ ਉਹ ਬਲਵਿੰਦਰ ਸਿੰਘ ਸੇਖੋਂ ਦੇ ਨਾਲ ਕਰੀ ਆ, ਕਿਉਂਕਿ ਸਾਬਕਾ ਡੀਐਸਪੀ ਨੇ ਸਿਸਟਮ ਦਾ ਹਿੱਸਾ ਰਹੇ ਨੇ। ਬਲਵਿੰਦਰ ਸਿੰਘ ਸੇਖੋਂ ਉਸ ਸਿਸਟਮ ਦਾ ਹਿੱਸਾ ਰਹੇ ਨੇ ਜਿਸ ਸਿਸਟਮ ਦੇ ਵਿੱਚ ਆਮ ਲੋਕਾਂ ਦੀਆਂ ਜੇਬਾਂ ਦੇ ਵਿੱਚੋਂ ਪੈਸਾ ਕਢਾਇਆ ਜਾਂਦਾ। ਤਾਂ ਅੱਜ ਅਸੀਂ ਗੱਲਬਾਤ ਆ ਜਿਹੜੀ ਉਹ ਇੱਥੇ ਜੀਰੇ ਮੋਰਚੇ ਦੇ ਵਿੱਚ ਕਰੀ ਆ। ਤਾਂ ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਬੜੀ ਵਾਰੀ ਮੀਡੀਆ ਵਾਲੇ ਨੂੰ ਤਕਲੀਫ ਹੁੰਦੀ ਹੈ। ਮੈਂ ਇਕੱਲਾ ਇਨਸਾਨ ਆ ਜਿਹੜਾ ਮੀਡੀਆ ਦੇ ਖਿਲਾਫ ਲੜ ਕੇ ਜਿਹੜਾ ਹੈਗਾ ਅੱਜ ਵੀ ਇਹਨਾਂ ਦੇ ਸਾਹਮਣੇ ਖੜਾ ਹੈ। ਜਿਹੜੇ ਮੇਨ ਪ੍ਰੋਮੀਨੈਂਟ ਮੀਡੀਆ ਹੈ ਅੱਜ ਵੀ ਇਹਨਾਂ ਨੂੰ ਸ਼ਰਮ ਆਉਂਦੀ ਹੈ ਮੈਨੂੰ ਵਿਖਾਉਂਦਿਆਂ ਨੂੰ। ਹੁਣੇ ਸਪੋਕਸਮੈਨ ਵਾਲਾ ਮੁੰਡਾ ਲੈ ਕੇ ਕੁਐਸਚਨ ਕਰਨ ਲੱਗਿਆ ਸੀ, ਮੇਰਾ ਜਵਾਬ ਜਦੋਂ ਸੁਣਿਆ ਮੈਂ ਕਿਹਾ ਸੰਤ ਜਿਹੜਾ ਸੀਚੇ ਵਾਲਾ ਹੈ ਇਹਦੇ ਪੰਜਾਬ ਦੇ ਲੋਕ ਜੁੱਤੀਆਂ ਦੇ ਹਾਰ ਪਾਓ, ਜੇ ਕਿਤੇ ਘਰੋਂ ਬਾਹਰ ਨਿਕਲੇ ਤਾਂ ਜਾਲੇ ਮਾਰੋ ਜੁੱਤੀਆਂ ਇਹਦੇ। ਜਿਹੜੇ ਸਾਈਨ ਕਰਦਾ ਸੀ ਇੱਥੋਂ ਦਾ ਪਾਣੀ ਜਿਹੜਾ ਠੀਕ ਹੈਗਾ, ਤੇ ਉਹ ਦਵਾ ਦਵ ਵਿਚਾਰਾਂ ਨੂੰ ਪਾਸੇ ਜਾਣਾ ਪਿਆ, ਕਿਉਂਕਿ ਇਹ ਸੱਚ ਵਿਖਾਉਣ ਦੀ ਇੰਨੀ ਹਿੰਮਤ ਨਹੀਂ ਹੈਗੀ। ਇਹ ਸਰਕਾਰ ਦੀਆਂ ਗੁਲਾਮੀਆਂ ਜਿਹੜੀਆਂ ਮੀਡੀਆ ਨੂੰ ਛੱਡ ਦੇਣੀਆਂ ਚਾਹੀਦੀਆਂ। ਫਿਰ ਵੀ ਜਿਹੜਾ ਮੀਡੀਆ ਬਾਕੀ ਬਚਦਾ ਇਹ ਵੀ ਨਹੀਂ ਹੈ ਕਿ ਬੀਨਾਸ ਨਹੀਂ ਹੋਇਆ, ਪਰ ਮੀਡੀਆ ਨੇ ਜੇ ਆਪਣਾ ਰੋਲ ਸਹੀ ਅਦਾ ਕੀਤਾ ਹੁੰਦਾ, ਉਹ ਕੁਐਸਚਨ ਕੀਤੇ ਹੁੰਦੇ ਜਿਹੜੇ ਅਸੀਂ ਲੋਕ ਉਠਾਉਣੇ ਆ, ਫਿਰ ਇਹ ਹਾਲਾਤ ਨਹੀਂ ਹੋਣੇ ਸੀ। ਇਹ ਉੱਥੇ ਜਾ ਕੇ ਗੱਲਾਂ ਨਹੀਂ ਕਰਦੇ, ਉਹ ਜਿਹੜੀ ਕਰਨੀਆਂ ਬਣਦੀਆਂ। ਕੈਪਟਨ ਅਮਰਿੰਦਰ ਸਿੰਘ ਨੂੰ ਕਦੇ ਕਿਸੇ ਨੇ ਪੁੱਛਿਆ ਸੀ ਵੀ ਆਹ ਜਿਹੜੀ ਪਾਕਿਸਤਾਨ ਤੋਂ ਜਨਾਨੀ ਲਿਆ ਕੇ ਕੁੱਛੜ ਮਾਰੀ ਹੈ ਇਹ ਕੌਣ ਹੈ? ਭਗਵੰਤ ਮਾਨ ਨੂੰ ਕਦੇ ਕਿਸੇ ਨੇ ਕੁਐਸਚਨ ਕੀਤਾ? ਫਿਰ ਮੈਂ ਅੱਜ ਕਹਿਣਾ ਨਹੀਂ ਚਾਹੁੰਦਾ ਸੀਗਾ ਨੈਗੇਟਿਵ ਵੀ ਇਹ ਜਿਹੜੇ ਸਮਾਜ ਤੋਂ ਜਿਹੜੀਆਂ ਉਹ ਗੱਲਾਂ ਤੁਸੀਂ ਕੀਤੀਆਂ ਹੋਈਆਂ ਜਿੱਥੇ ਲੋਕਾਂ ਦੇ ਤੁਹਾਡੇ ਤੇ ਉਂਗਲ ਉੱਠਦੀ ਹੈ, ਉਹਦੇ ਵਾਸਤੇ ਮੀਡੀਆ ਕੁਐਸਚਨ ਕਰਨਾ ਬਣਦਾ। ਸਾਡੇ ਵਰਗੇ ਲੋਕਾਂ ਦਾ ਬਣਦਾ ਨਹੀਂ, ਪਰ ਇਹ ਮੀਡੀਆ ਦਾ ਰੋਲ ਸਾਨੂੰ ਅਦਾ ਕਰਨਾ ਪੈ ਰਿਹਾ। ਇਹ ਜਿਹੜੀ ਬਹੁਤ ਅਫਸੋਸ ਦੀ ਗੱਲ ਹੈ। ਜਦੋਂ ਜਾਗੀਏ ਉਦੋਂ ਸਵੇਰਾ। ਮੀਡੀਆ ਹੁਣ ਵੀ ਜਾਗੇ, ਨਹੀਂ ਤਾਂ ਸਮਾਂ ਜਿਹੜਾ ਆਇਆ ਹੋਇਆ ਇਹ ਜਿਹੜੇ ਮਾੜੇ ਈਵਲ ਫੋਰਸਸ ਹੈ ਇਹਨਾਂ ਦੇ ਉਲਟ ਹੈ। ਨਹੀਂ ਤਾਂ ਇੱਥੇ ਬਾਦਲ ਵਾਲੇ ਨਹੀਂ ਹਰਨੇ ਮਰਨੇ ਸੀ, ਨਹੀਂ ਤਾਂ ਇੱਥੇ ਕੈਪਟਨ ਅਮਰਿੰਦਰ ਹੋਰੀ ਨਹੀਂ ਹਰਨੇ ਮਰਨੇ ਸੀ। ਇਹ ਕੁਦਰਤ ਜਿਹੜੀ ਹੈਗੀ ਹੈ, ਇਹ ਧਰਨੇ ਜੇ ਜਿੱਤਨੇ ਸੌਖੇ ਨਹੀਂ ਸੀਗੇ। ਇਹ ਪ੍ਰਮਾਤਮਾ ਜਿਹੜਾ ਹੈਗਾ ਚੰਗਿਆਈ ਦੇ ਨਾਲ ਚੱਲ ਰਿਹਾ। ਇਸ ਟਾਈਮ ਜਿਹੜੇ ਲੋਕ ਉੱਠ ਕੇ ਚੰਗਿਆਈ ਦੇ ਨਾਲ ਤੁਰਨਗੇ ਪ੍ਰਮਾਤਮਾ ਉਹਨਾਂ ਦੇ ਨਾਲ ਹੋਊਗਾ। ਆਹ ਤੁਹਾਡੀ ਜਿੱਤ ਉਸ ਗੱਲ ਦਾ ਸਬੂਤ ਹੈ। ਬਹੁਤ ਬਹੁਤ ਧੰਨਵਾਦ। ਬਾਬਾ ਜੀ ਨਾਲ ਖੜੋ, ਤੁਸੀਂ ਚੱਲਦੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਅੱਜ ਅਸੀਂ ਫਿਰ ਇੱਕ ਖਾਸ ਤੇ ਵਿਸ਼ੇਸ਼ ਮੁਲਾਕਾਤ ਦੇ ਤਹਿਤ ਤੁਹਾਡੇ ਨਾਲ ਮੁਲਾਕਾਤ ਕਰਵਾ ਰਹੇ ਹਾਂ ਬਾਬਾ ਰਾਜਾ ਰਾਜ ਸਿੰਘ ਦੀ। ਤਾਂ ਅਸੀਂ ਤਮਾਮ ਉਹਨਾਂ ਮੁੱਦਿਆਂ ਦੇ ਉੱਪਰ ਗੱਲ ਕਰਾਂਗੇ ਜਿਹੜੇ ਸਿੱਖ ਪੰਥ ਦੇ ਲਈ ਹਮੇਸ਼ਾ ਚੱਲਦੇ ਰਹਿੰਦੇ ਨੇ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਵਾਲ ਹੀ ਉੱਥੋਂ ਸ਼ੁਰੂ ਕਰੀਏ ਕਿ ਪੰਜਾਬ ਨੂੰ ਕਿੱਥੇ ਖੜਾ ਦੇਖਦੇ ਹੋ? ਪੰਜਾਬ ਦੀ ਰਾਜਨੀਤੀ ਕੀ ਕਹਿੰਦੀ ਅਕਸਰ? ਦੇਖੋ, ਅੱਜ ਪੰਜਾਬ ਦੇ ਵਿੱਚ ਜਿਹੜੇ ਥਾਂ ਪਰ ਥਾਂ ਧਰਨੇ ਪ੍ਰੋਟੈਸਟ ਹੋ ਰਹੇ ਨੇ, ਮੋਰਚੇ ਲੱਗ ਰਹੇ ਨੇ, ਲੋਕ ਆਪਣਾ ਹੱਕ ਮੰਗ ਰਹੇ ਨੇ, ਸਰਕਾਰਾਂ ਕੰਨੀ ਕਰਤਰਾਉਂਦੀਆਂ ਨੇ। ਅੱਜ ਅਸੀਂ ਵਿਸ਼ੇਸ਼ ਤੌਰ ਤੇ ਜਿਹੜਾ ਜਿਹੜੀ ਫੈਕਟਰੀ ਆ ਉੱਥੇ ਪਹੁੰਚੇ, ਸ਼ਮੂਲੀਅਤ ਕੀਤੀ ਸੀ। ਅਸੀਂ ਪਹਿਲਾਂ ਤੋਂ ਹੀ ਸਾਰੇ ਜਿੱਥੇ ਵੀ ਮੋਰਚੇ ਲੱਗਦੇ ਨੇ, ਧਰਨੇ ਲੱਗਦੇ ਨੇ, ਅਸੀਂ ਹਾਜ਼ਰ ਹੁੰਦੇ ਹਾਂ। ਚਾਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀ ਦਾ ਬਰਗਾੜੀ ਦਾ ਮੋਰਚਾ ਹੋਵੇ, 328 ਸਰੂਪਾਂ ਦਾ ਮੋਰਚਾ ਅੰਮ੍ਰਿਤਸਰ ਹੋਵੇ, ਕਿਸਾਨੀ ਮੋਰਚਾ ਦਿੱਲੀ ਹੋਵੇ, ਹੋਰ ਵੀ ਖਾਲਸਾ ਵਹੀਰ ਹੋਵੇ, ਕੋਈ ਵੀ ਹੋਵੇ, ਜਿੱਥੇ ਵੀ ਪੰਥ ਦੀ, ਗੁਰੂ ਗ੍ਰੰਥ ਦੀ, ਕਿਸਾਨੀ ਦੀ, ਜ਼ਬਾਨੀ ਦੀ ਗੱਲ ਆਉਂਦੀ ਆ, ਉੱਥੇ ਅਸੀਂ ਹਮੇਸ਼ਾ ਡਟ ਜਾਇਆ ਕਰਦੇ ਹਾਂ। ਅੱਜ ਵੀ ਇਸ ਮੋਰਚੇ ਦੇ ਵਿੱਚ ਆਏ ਆ, ਸ਼ਮੂਲੀਅਤ ਕੀਤੀ ਆ। ਪਹਿਲਾਂ ਵੀ ਹਾਜ਼ਰੀਆਂ ਲਗਵਾਉਂਦੇ ਰਹੇ ਸਿੰਘ ਸਾਹਿਬ ਬਾਬਾ ਚੜ੍ਹਤ ਸਿੰਘ ਦਲ ਪੰਥ ਮੁਖੀ, ਉਹ ਵੀ ਆ ਕੇ ਗਏ ਜਦੋਂ ਸਰਕਾਰ ਨੇ ਜ਼ੁਲਮ ਕਰਿਆ, ਤੇ ਪਹਿਲਾਂ ਵੀ ਆ ਕੇ ਗਏ ਤੇ ਅੱਜ ਵੀ ਇੱਥੇ ਆਏ ਆ ਕਿ ਅੱਜ ਖੁਸ਼ੀ ਦੀ ਖਬਰ ਮਿਲੀ ਆ ਕਿ ਸਰਕਾਰ ਨੇ ਇਸ ਫੈਕਟਰੀ ਨੂੰ ਬੰਦ ਕਰਨ ਦਾ ਐਲਾਨ ਕਰਤਾ। ਅਸੀਂ ਸਰਕਾਰ ਦਾ ਵੀ ਧੰਨਵਾਦ ਕਰਨ, ਦੇਰ ਆਏ ਦਰੁਸਤ ਆਏ। ਇਹ ਸਾਡਾ ਜਿਹੜਾ ਏਕੇ ਦੇ ਨਾਲ ਇਹ ਜਿਹੜਾ ਮੋਰਚਾ ਜਿੱਤਿਆ ਗਿਆ, ਕਿਸਾਨਾਂ ਦੀ, ਕਿਸਾਨ ਜਥੇਬੰਦੀਆਂ ਦੀ, ਲੋਕਾਂ ਦੀ, ਪੰਥਕ ਜਥੇਬੰਦੀਆਂ ਦੀ, ਪੰਥਕ ਆਗੂਆਂ ਦੇ ਜਿਹੜੇ ਸਿਰ ਜੋੜ ਕੇ ਇੱਥੇ ਬੈਠੇ, ਇਹ ਤਾਂ ਹੀ ਮੋਰਚਾ ਫਤਿਹ ਹੋਇਆ ਨਾ। ਅੱਜ ਹੋਰ ਵੀ ਪੰਜਾਬ ਦੇ ਵਿੱਚ ਬਹੁਤ ਮਸਲੇ ਜਿਹੜੇ ਹੱਲ ਕਰਨ ਵਾਲੇ ਨੇ, ਸਰਕਾਰ ਨੂੰ ਉਹਨਾਂ ਵੱਲ ਧਿਆਨ ਦੇਣਾ ਚਾਹੀਦਾ। ਬਾਈਬਲ ਕਲਾਂ ਦਾ ਮੋਰਚਾ, ਉਹ ਵੀ ਸੰਧਮਾ ਸਾਹਿਬ ਕਹਿ ਗਏ ਸੀ ਕਿ 1.5 ਮਹੀਨੇ ਦੇ ਅੰਦਰ ਅੰਦਰ ਅਸੀਂ ਹੱਲ ਕਰ ਦਾਂਗੇ। ਅੱਜ 3 ਮਹੀਨੇ ਹੋਣ ਵਾਲੇ ਨੇ, ਉਹਨਾਂ 'ਤੇ ਕੋਈ ਗੌਰ ਨਹੀਂ ਕਰ ਰਹੀ ਸਰਕਾਰ। ਜੇ ਆਮ ਪਾਰਟੀ, ਇਹ ਆਮ ਲੋਕਾਂ ਦੀ ਸਰਕਾਰ ਆ, ਫਿਰ ਪਹਿਲ ਦੇ ਆਧਾਰ 'ਤੇ ਮਸਲੇ ਕਿਉਂ ਨਹੀਂ ਹੱਲ ਕੀਤੇ ਜਾਂਦੇ? ਕਿ ਇਹ ਵੀ ਸੈਂਟਰ ਸਰਕਾਰ ਤੋਂ ਉਹਨਾਂ ਦੀਆਂ ਜੇ ਉਹ ਹੁਕਮ ਕਰਦੇ ਨੇ ਉਹੀ ਇਹ ਕਰਦੇ ਨੇ। ਲੋਕਾਂ ਦੇ ਏਕੇ ਅੱਗੇ ਸਰਕਾਰ ਨੂੰ ਹਮੇਸ਼ਾ ਹੀ ਝੁਕਣਾ ਪੈਂਦਾ। ਤੇ ਹੁਣ ਜਿਹੜਾ ਕੌਮੀ ਮੋਰਚਾ ਚੰਡੀਗੜ੍ਹ ਦੇ ਵਿੱਚ ਲੱਗਿਆ, ਸਾਨੂੰ ਸਾਰੀਆਂ ਨੂੰ, ਜਥੇਬੰਦੀਆਂ ਨੂੰ, ਚਾਹੇ ਉਹ ਕਿਸਾਨ ਜਥੇਬੰਦੀਆਂ ਨੇ, ਪੰਥਕ ਜਥੇਬੰਦੀ ਨੂੰ ਉੱਧਰਲਾ ਰੁੱਖ ਕਰਨਾ ਚਾਹੀਦਾ। ਜਿਹੜੇ ਸਾਡੇ ਬੰਦੀ ਸਿੰਘ ਨੇ ਉਹ ਵੀ ਇਸੇ ਤਰ੍ਹਾਂ ਏਕਤਾ ਦੇ ਨਾਲ ਬਾਹਰ ਆਉਣੇ ਨੇ, ਏਕਤਾ ਬਣਾ ਕੇ ਉੱਥੇ ਸੰਜਮ ਦੇ ਨਾਲ ਬੈਠਣਾ ਚਾਹੀਦਾ, ਦ੍ਰਿੜ ਵਿਸ਼ਵਾਸ ਦੇ ਨਾਲ ਬੈਠਣਾ ਚਾਹੀਦਾ, ਤਾਂ ਹੀ ਉਹ ਮੋਰਚੇ ਸਾਰੇ ਹੱਲ ਹੋਣਗੇ। ਤੇ ਪਰ ਅੱਜ ਪੰਜਾਬ ਦੇ ਵਿੱਚ
ਜਿਹੜੇ ਸਰਕਾਰ ਹੱਕ ਨਹੀਂ ਦੇ ਰਹੇ, ਉਹ ਹਰ ਪਾਸੇ ਖਲਬਲੀ ਮੱਚੀ ਹੋਈ ਆ। ਚਾਹੇ ਲਥੀਪੁਰੇ ਦਾ ਕਾਂਡ ਹੋਵੇ, ਦੇਖੋ ਸਰਕਾਰ ਨੇ ਉੱਥੇ ਵੀ ਜਿਹੜੇ ਆਪਣੇ 75 ਸਾਲਾਂ ਤੋਂ ਬੈਠੇ ਸੀ ਲੋਕ, ਉਹਨਾਂ ਦੇ ਘਰ ਢਾਹ ਤੇ ਬਗੈਰ ਮਤਲਬ ਤੋਂ ਉਹਨਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਨੇ। ਜੇ ਸਰਕਾਰਾਂ ਮਸਲੇ ਹੱਲ ਨਹੀਂ ਕਰਦੀਆਂ, ਫਿਰ ਜਿਵੇਂ ਦੂਜੇ ਗਏ ਨੇ, ਬਾਦਲ ਕੇ ਗਏ ਨੇ, ਕੈਪਟਨ ਕੇ ਗਏ ਨੇ, ਗਾਹਾਂ ਆਉਣ ਵਾਲਾ ਸਮਾਂ ਫਿਰ ਲੋਕ ਇਹਨਾਂ ਨੂੰ ਵੀ ਚੱਲਦਾ ਕਰ ਦੇਣਗੇ ਜੀ। ਤੁਸੀਂ ਕਿਹਾ ਕਿ ਜਿਵੇਂ ਦੂਜੇ ਗਏ ਨੇ, ਬਾਦਲ ਕੇ ਗਏ ਨੇ, ਕੈਪਟਨ ਕੇ ਗਏ ਨੇ, ਇਹਨਾਂ ਨੂੰ ਵੀ ਲੋਕ ਚੱਲਦਾ ਕਰ ਦੇਣਗੇ, ਪਰ ਸਰਕਾਰ ਕਹਿੰਦੀ ਹੈ ਕਿ ਅਸੀਂ ਆਮ ਲੋਕਾਂ ਦੇ ਘਰਾਂ 'ਚੋਂ ਉੱਠੇ ਹਾਂ ਤੇ ਆਮ ਲੋਕਾਂ ਵਾਂਗ ਜੀਵਾਂਗੇ ਤੇ ਆਮ ਲੋਕਾਂ ਵਾਂਗ ਹੀ ਕੰਮ ਕਰਾਂਗੇ। ਭਗਵੰਤ ਮਾਨ ਦੇ ਅਜਿਹੇ ਬਿਆਨ ਆਉਂਦੇ ਨੇ ਅਕਸਰ ਹੀ। ਦੇਖੋ, ਭਗਵੰਤ ਮਾਨ ਜਦੋਂ ਪਹਿਲਾਂ ਸੀਗਾ ਸਰਕਾਰ ਬਣਨ ਤੋਂ, ਉਹ ਤਾਂ ਆਮ ਸੀ, ਧਰਨਿਆਂ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਬੇਅਦਬੀਆਂ ਦੇ ਵਿੱਚ ਵੀ ਗਿਆ ਉਹ, ਤੇ ਆਮ ਲੋਕਾਂ ਦੇ ਵਿੱਚ ਵੀ ਬਹਿੰਦਾ ਰਿਹਾ ਵੀ ਅਸੀਂ ਤੁਹਾਡੇ ਘਰਾਂ ਦੇ ਵਿੱਚੋਂ ਆਮ ਆ। ਪਰ ਜਿਸ ਦਿਨ ਦਾ ਮੁੱਖ ਮੰਤਰੀ ਬਣ ਗਿਆ, ਹੁਣ ਉਹ ਆਮ ਨਹੀਂ ਰਿਹਾ, ਖਾਸ ਬਣ ਗਿਆ। ਹੁਣ ਪਹਿਲਾਂ ਉਹ ਦੂਜੇ ਮੁੱਖ ਮੰਤਰੀਆਂ, ਦੂਜੀਆਂ ਸਰਕਾਰਾਂ ਦੇ ਉੱਤੇ ਆਪਣੇ ਤਵਾ ਲਾਉਂਦਾ ਸੀਗਾ, ਉਹਨਾਂ 'ਤੇ ਟਿੱਪਣੀਆਂ ਕਰਦਾ ਹੁੰਦਾ ਸੀ ਵੀ ਇੰਨੀ ਪੁਲਿਸ ਲੈ ਕੇ, ਫੋਰਸ ਲੈ ਕੇ ਚੱਲਦੇ ਨੇ, ਇਹਨਾਂ ਦੇ ਘਰ ਵਾਲੀਆਂ ਕੋਲੇ ਫੋਰਸ ਹੈ, ਇਹਨਾਂ ਦੇ ਬੱਚਿਆਂ ਕੋਲੇ ਫੋਰਸ ਆ, ਤੇ ਇਹਨਾਂ ਦੇ ਪਰਿਵਾਰਾਂ ਕੋਲੇ ਫੋਰਸ ਆ, ਇਹਨਾਂ ਨੂੰ ਕੀ ਖਤਰਾ। ਹੁਣ ਉਸੇ ਗੱਲ ਨੂੰ ਆਪ ਫੋਲੋ ਕਰ ਰਿਹਾ, ਉਹਨਾਂ ਨੂੰ ਇਹ ਆਪ ਜਿਹੜਾ ਕੁਝ ਪਹਿਲੇ ਮੁੱਖ ਮੰਤਰੀ ਕਰਦੇ ਰਹੇ ਨੇ, ਪਹਿਲੀਆਂ ਸਰਕਾਰ, ਉਹੀ ਕੁਛ ਆਪ ਕਰਨ ਲੱਗ ਗਿਆ। ਆਪ ਡਰਦਾ ਨਹੀਂ ਜਾਂਦਾ, 500 ਬੰਦਾ ਸਿਕਿਉਰਿਟੀ ਦਾ ਆਪ ਰੱਖ ਰਿਹਾ, ਕੀ ਖਤਰਾ। ਇਹਨਾਂ ਲੋਕਾਂ 'ਚੋਂ ਹੋ ਗਿਆ, ਇਹਨਾਂ ਤੋਂ ਖਤਰਾ ਮਹਿਸੂਸ ਹੋਣ ਲੱਗ ਗਿਆ ਉਹਨੂੰ, ਉਹ ਹੁਣ ਆਮ ਨਹੀਂ ਰਿਹਾ, ਉਹ ਖਾਸ ਬਣ ਗਿਆ। ਇਸ ਕਰਕੇ ਮੇਰੀ ਅਪੀਲ ਆ ਭਗਵੰਤ ਮਾਨ ਨੂੰ ਵੀ ਉਹ ਤੂੰ ਖਾਸ ਤੋਂ ਆਮ ਬਣ। ਜੇ ਤੈਨੂੰ ਲੋਕਾਂ ਨੇ ਬਣਾਇਆ, 92 ਬੰਦੇ ਜਿੱਤਿਆਏ ਨੇ, ਕਾਹਦੀ ਖਾਤਰ ਜਿੱਤਿਆ ਨੇ ਵੀ ਸਾਡੇ ਕੰਮ ਕਰਨਗੇ? ਤੁਸੀਂ ਤਾਂ ਜਮੀਂ ਪਾਣੀ 'ਚ ਬਹਿ ਗਏ। ਪਹਿਲੇ ਦੇ ਆਧਾਰ 'ਤੇ ਭਗਵੰਤ ਮਾਨ ਨੂੰ ਲੋਕਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਨੇ, ਆਮ ਪਗਬਲ ਦੇ ਵਿੱਚ ਆਉਣਾ ਚਾਹੀਦਾ, ਕੋਈ ਡਰਨਾ ਨਹੀਂ ਚਾਹੀਦਾ, ਕਿਉਂਕਿ ਇੱਥੋਂ ਹੀ ਚੁਣ ਕੇ ਇਹਨਾਂ ਨੇ ਭੇਜਿਆ। ਜੇ ਨਹੀਂ ਆਊਗਾ, ਨਹੀਂ ਗੱਲ ਸੁਣੂਗਾ, ਫਿਰ ਲੋਕ ਤਿਆਰ ਬੈਠੇ ਨੇ ਇਹਨੂੰ ਚੱਲਦਾ ਕਰਨ ਨੂੰ। ਜੇ ਅਸੀਂ ਗੱਲ ਕਰੀਏ, ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਦੇ ਨਾਲ ਤੁਸੀਂ ਰਹੇ ਹੋ, ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਨੌਜਵਾਨੀ ਨੂੰ ਸਿੱਧੇ ਰਸਤੇ ਤੇ ਪਾ ਰਹੇ ਨੇ, ਅੰਮ੍ਰਿਤ ਛਕਾ ਰਹੇ ਨੇ, ਪਰ ਉੱਥੇ ਸ਼੍ਰੋਮਣੀ ਕਮੇਟੀ ਨੂੰ ਆਜ਼ਾਦ ਕਰਾਉਣ ਦੀਆਂ ਵੀ ਗੱਲਾਂ ਕਰ ਰਹੇ ਨੇ, ਤੁਸੀਂ ਕੀ ਮੰਨਦੇ ਹੋ? ਦੇਖੋ, ਉਹ ਬਹੁਤ ਧੰਨਵਾਦ ਆ ਭਾਈ ਸਾਹਿਬ ਦਾ, ਜਿਹੜਾ ਪੰਜਾਬ ਦੇ ਵਿੱਚ ਆ ਕੇ ਜਿੱਦਣ ਦੇ ਉਹ ਆਏ ਨੇ, ਉਦਣ ਦੇ ਹਜ਼ਾਰਾਂ ਨੌਜਵਾਨ ਜਿਹੜੇ ਨਸ਼ੇ ਦੇ ਵਿੱਚ ਬਿਲਕੁਲ ਗਲਤਾਨ ਸੀ, ਉਹ ਇੱਕਦਮ ਉਹਨਾਂ ਦਾ ਜੀਵਨ ਬਦਲ ਗਿਆ, ਉਹ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਗਏ। ਦੇਖੋ ਕਿੱਡਾ ਵੱਡਾ ਹਲਾਰਾ। ਜਿਹੜਾ ਕੰਮ ਸਰਕਾਰਾਂ ਦਾ ਸੀ, ਸਰਕਾਰਾਂ ਹਿੱਕ ਥਾਪੜਦੀਆਂ ਨੇ ਵੀ ਅਸੀਂ ਨਸ਼ੇ ਬੰਦ ਕਰਾ ਦਿਆਂਗੇ, ਉਹਨਾਂ ਦਾ ਨਸ਼ੇ ਬਿਲਕੁਲ ਨਹੀਂ ਬੰਦ ਹੋਏ। ਉਸੇ ਤਰ੍ਹਾਂ ਸਰੇਆਮ ਪੰਜਾਬ ਦੇ ਵਿੱਚ ਨਸ਼ਾ ਵਿਕ ਰਿਹਾ। ਭਾਈ ਅਮਰਤਪਾਲ ਸਿੰਘ ਨੇ ਆ ਕੇ ਇੱਕ ਮੁਹਿੰਮ ਚਲਾਤੀ ਭਾਈ ਗੁਰਭਾਈ ਦੀ, ਉਹਦੇ ਤਹਿਤ ਜਿਹੜੇ ਨੌਜਵਾਨ ਨੇ ਇੱਕ ਬੋਲ 'ਤੇ ਆਪਣਾ ਨਸ਼ਾ ਛੱਡ ਕੇ ਖਾਲਸਾ ਵਹੀਰ ਦੇ ਵਿੱਚ ਸ਼ਾਮਲ ਹੋਏ ਰਹੇ ਨੇ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਰਹੇ ਨੇ। ਕਈ ਤੁਸੀਂ ਦੇਖੇ ਹੀ ਆ, ਕਿੰਨੇ ਮਾਵਾਂ ਦੇ ਪੁੱਤ ਬਚ ਗਏ, ਉਹ ਤਾਂ ਅਸੀਂ ਦਿੰਦੀਆਂ ਨੇ ਨਾ, ਤੇ ਅਸੀਂ ਕਹਿੰਦੇ ਬਹੁਤ ਚੰਗੀ ਗੱਲ ਆ। ਤੇ ਇਹੋ ਜਿਹੇ ਹੋਰ ਵੀ ਜਿਹੜੀ ਨੌਜਵਾਨੀ ਆ, ਉਹ ਨਸ਼ਾ ਛੱਡ ਕੇ ਖਾਲਸਾ ਪੰਥ ਦੇ ਵਿੱਚ ਸ਼ਾਮਲ ਹੋਵੇ, ਆਪਣੇ ਜੀਵਨ ਨੂੰ ਚੰਗੇ ਤਰੀਕੇ ਨਾਲ ਜਿਉਵੇਂ, ਤੇ ਭਾਈ ਅਮਰਤਪਾਲ ਸਿੰਘ ਵਰਗੇ ਹੋਰ ਵੀ ਸਾਡੇ ਯੋਧੇ ਆਉਣ ਪੰਜਾਬ ਨੂੰ ਵਿਸਰਾਉਣ ਵਾਸਤੇ। ਤੁਸੀਂ ਅਮਰਤਪਾਲ ਸਿੰਘ ਦੀ ਗੱਲ ਕਰੀਏ, ਅਮਰਤਪਾਲ ਸਿੰਘ SGPC ਦੀ ਵੀ ਗੱਲ ਕਰਦੇ ਨੇ ਕਿ ਉਹਨੂੰ ਆਜ਼ਾਦ ਕਰਾਉਣਾ ਚਾਹੀਦਾ, ਪਰ ਅਸੀਂ ਫਰੰਟ ਦੇ ਉੱਪਰ ਨਹੀਂ ਆਉਣਾ ਚਾਹੁੰਦੇ। ਤੁਹਾਨੂੰ ਕੀ ਲੱਗਦਾ ਕਿ ਜਿਹੜੀ ਪੰਜਾਬ ਦੀ ਪੰਥਕ ਧਿਰਾ, ਉਸ ਨੂੰ ਕੋਈ ਫਰੰਟ ਤਿਆਰ ਕਰਨਾ ਚਾਹੀਦਾ? ਜ਼ਰੂਰ, ਫਰੰਟ ਸਭ ਤਿਆਰ ਨੇ। ਗੱਲ ਤਾਂ ਇਹ ਹੈ ਵੀ ਜੇ ਸੈਂਟਰ ਸਰਕਾਰ SGPC ਦੀਆਂ ਚੋਣਾਂ ਕਰੂ, ਗੱਲ ਤਾਂ ਫਿਰ ਬਣਨੀ ਆ ਨਾ, ਫਿਰ ਇਲੈਕਸ਼ਨ ਲੜਿਆ ਜਾਊਗਾ। ਤਿਆਰ ਬੈਠੇ ਹਾਂ ਅਸੀਂ, ਸਾਰੀਆਂ ਪੰਥਕ ਜਥੇਬੰਦੀਆਂ ਤਿਆਰ ਬੈਠੀਆਂ ਨੇ। 12 ਸਾਲ ਹੋ ਗਏ ਆ, ਇਲੈਕਸ਼ਨ ਨਹੀਂ ਹੋ ਰਹੇ। ਕਿਉਂ? ਬਾਦਲ ਧੜਾ ਕਾਬਜਾ, ਇਹ RSS ਦੇ ਬੰਦੇ ਨੇ ਸਾਰੇ, ਮੋਦੀ ਨਾਲ ਗੰਢ ਤੋਪਾ ਉਹਨਾਂ ਨੂੰ ਕਹਿ ਦਿੰਦੇ ਨੇ, ਸਾਲ ਬਾਅਦ ਆਪਦਾ ਪ੍ਰਧਾਨ ਬਦਲ ਦਿੰਦੇ ਨੇ ਆਪਦੀ ਮਰਜ਼ੀ ਨਾਲ, ਸਾਰਾ ਕੁਛ ਆਪ ਹੀ ਕਰੀ ਜਾਂਦੇ ਨੇ। ਜੇ ਇਲੈਕਸ਼ਨ ਨਹੀਂ ਹੋਣ ਦਿੰਦੇ, ਬਾਦਲ ਨਹੀਂ ਹੋਣ ਦਿੰਦਾ ਇਲੈਕਸ਼ਨ, ਬਾਦਲ ਆ ਕੇ ਤੁਸੀਂ ਬਿਆਨ ਸੁਣਿਆ ਵੀ ਇਲੈਕਸ਼ਨ ਹੋਵੇ? ਉਹਨੂੰ ਪਤਾ ਵੀ ਜੇ ਇਲੈਕਸ਼ਨ ਹੋ ਗਈ ਅਸੀਂ ਇੱਥੇ ਰਹਿਣਾ ਕਿਉਂ ਨਹੀਂ। ਜਿਸ ਤਰ੍ਹਾਂ ਪੰਜਾਬ ਦੇ ਲੋਕਾਂ ਨੇ ਰਾਜਨੀਤੀ ਦੇ ਵਿੱਚੋਂ ਇਹਨਾਂ ਨੂੰ ਬਿਲਕੁਲ ਸਾਫ਼ ਕਰਤਾ, ਇਸੇ ਤਰ੍ਹਾਂ ਗੁਰੂ ਘਰਾਂ ਦੇ ਵਿੱਚੋਂ ਵੀ ਜਿਹੜੇ ਪੰਥਕ ਨੁਮਾਇੰਦੇ ਨੇ, ਸਿੱਖ ਨੇ, ਉਹ ਇਹਨਾਂ ਨੂੰ ਚੱਲਦਾ ਕਰਨ ਨੂੰ ਤਿਆਰ ਬੈਠੇ ਨੇ। ਇਲੈਕਸ਼ਨ ਹੋਵੇ ਸਹੀ। ਤੇ ਭਾਈ ਸਾਹਿਬ ਜੇ ਇਲੈਕਸ਼ਨ ਦਾ ਐਲਾਨ ਹੁੰਦਾ, ਭਾਈ ਅਮਰਤਪਾਲ ਸਿੰਘ ਨੂੰ ਇਹ ਤਹਈਆ ਕਰਨਾ ਚਾਹੀਦਾ। ਜਿੰਨੇ ਵੀ ਪੰਥਕ ਜਥੇਬੰਦੀਆਂ ਨੇ, ਧੜੇ ਬੰਦੀਆਂ ਨੇ, ਜਿਸ ਤਰ੍ਹਾਂ ਪਾਰਟੀਆਂ ਨੇ, ਉਹਨਾਂ ਨੂੰ ਸਾਰਿਆਂ ਨੂੰ ਏਕਤਾ ਦੇ ਵਿੱਚ ਲਿਆ ਕੇ ਬਾਦਲ ਦੇ ਖਿਲਾਫ
ਇੱਕ ਪਲੇਟਫਾਰਮ ਕਰਕੇ ਸਾਂਝਾ ਮੋਰਚਾ ਬਣਾ ਕੇ ਉਹ ਸਾਰੇ ਮੈਦਾਨ ਦੇ ਵਿੱਚ ਉਤਾਰਨੇ ਚਾਹੀਦੇ ਨੇ ਤਾਂ ਕਿ ਅਸੀਂ ਬਾਦਲ ਨੂੰ ਸ਼ਿਕਸਤ ਦੇ ਸਕੀਏ। ਪਿਛਲੇ ਦਿਨੀ ਅਸੀਂ ਕੁੱਕੀ ਗਿੱਲ ਦੀ ਇੰਟਰਵਿਊ ਸੁਣਦੇ ਹਾਂ, ਜਿਹੜੇ ਕਿ ਸੰਘਰਸ਼ ਦੇ ਕਾਫੀ ਵੱਡੇ ਯੋਧੇ ਨੇ, ਜਿਨ੍ਹਾਂ ਨੇ ਸੰਘਰਸ਼ ਲੜਿਆ, ਅਜਿਹਾ ਸੰਘਰਸ਼ ਲੜਿਆ ਕਿ ਜਿਹੜਾ ਦੁਨੀਆ ਭਰ ਤੱਕ ਯਾਦ ਰਹੂਗਾ, ਪਰ ਉਹਨਾਂ ਵੱਲੋਂ ਵੀ ਕਾਫੀ ਬਿਆਨਬਾਜ਼ੀਆਂ ਕੀਤੀਆਂ ਜਾ ਰਹੀਆਂ ਨੇ। ਕੁੱਕੀ ਗਿੱਲ ਦੇ ਵੱਲੋਂ ਵੀ ਕਾਹਦੀਆਂ? ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹ ਲੋਕ ਕੀ ਗੱਲਾਂ ਕਰਦੇ ਨੇ ਜਿਨ੍ਹਾਂ ਦਾ ਕੋਈ ਇਤਿਹਾਸ ਹੀ ਨਹੀਂ। ਸਾਡਾ ਤਾਂ ਇਤਿਹਾਸ ਸਾਡੀ ਪਿੱਠ ਤੇ ਖੜਾ ਹੈਗਾ। ਦੇਖੋ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਨੇ ਉਹਨਾਂ ਨੂੰ ਸਾਰਾ ਜੱਗ ਜਾਣਦਾ, ਤੇ ਜਿਹੜੇ ਕਰ ਰਹੇ ਨੇ ਉਹ ਵੀ ਲੋਕਾਂ ਦੇ ਸਾਹਮਣੇ ਨੇ। ਪਹਿਲਾਂ ਤਾਂ ਗੱਲਾਂ ਸੁਣਦੇ ਹੁੰਦੇ ਸੀ, ਹੁਣ ਤਾਂ ਮੀਡੀਆ ਆ ਗਿਆ, ਹਰੇਕ ਦੇ ਵੀ ਕਿਹੜਾ ਕੀ ਕਰ ਰਿਹਾ ਸਾਹਮਣੇ ਸਾਰਾ ਕੁਝ ਆ ਜਾਂਦਾ, ਬਾਇਓਡਾਟਾ। ਤੇ ਚੰਗਾ, ਮੈਂ ਕਹਿੰਦਾ ਵੀ ਸਾਰਿਆਂ ਨੂੰ ਪੰਜਾਬ ਨੂੰ ਬਚਾਉਣ ਵਾਸਤੇ, ਨੌਜਵਾਨੀ ਕਿਸਾਨੀ ਨੂੰ ਬਚਾਉਣ ਵਾਸਤੇ ਸਾਨੂੰ ਹੰਭਲੇ ਮਾਰਨੇ ਚਾਹੀਦੇ ਨੇ, ਏਕਤਾ ਦੇ ਵਿੱਚ ਆਉਣਾ ਚਾਹੀਦਾ। ਜਿਹੜੇ ਪੰਥ ਦਰਦੀ ਲੋਕ ਨੇ ਉਹਨਾਂ ਨੂੰ, ਪੰਜਾਬ ਦੇ ਰਖਵਾਲੇ ਨੇ, ਉਹਨਾਂ ਨੂੰ ਸਾਰਿਆਂ ਨੂੰ ਇੱਕ ਮੰਚ ਤੇ ਇਕੱਤਰ ਹੋਣਾ ਚਾਹੀਦਾ, ਤਾਂ ਕਿ ਜਿਹੜੇ ਸਾਡੇ ਪੰਜਾਬ ਵਿਰੋਧੀ ਆਪਣੇ ਸਰਕਾਰਾਂ ਨੇ ਜਾਂ ਹੋਰ ਏਜੰਸੀਆਂ ਨੇ, ਅਸੀਂ ਉਹਨਾਂ ਨੂੰ ਭਾਜ ਦੇ ਸਕੀਏ। ਪੰਜਾਬ ਨੂੰ ਬਚਾਉਣ ਵਾਸਤੇ ਸਾਨੂੰ ਇੱਕ ਮੰਚ ਤੇ ਇਕੱਤਰ ਹੋਣਾ ਹੀ ਪੈਣਾ, ਚਾਹੇ ਉਹ ਪੰਥਕ ਜਥੇਬੰਦੀ ਨੇ, ਚਾਹੇ ਕਿਸਾਨ ਆਗੂ ਨੇ। ਸਾਰਿਆਂ ਨੂੰ ਜਿਹੜੇ ਪੰਥ ਦੇ ਦਰਦ ਨੂੰ ਮਹਿਸੂਸ ਕਰਦੇ ਨੇ ਉਹ ਏਕੇ ਦੇ ਵਿੱਚ ਆਉਣ, ਫੇਰ ਪੰਜਾਬ ਬਚ ਸਕਦਾ। ਤੁਸੀਂ ਇੱਕ ਸਵਾਲ ਹੋਰ ਆ ਜਿਹੜਾ ਕਿ ਸਿੱਖ ਦੀ ਪਰਿਭਾਸ਼ਾ ਕੀ ਆ, ਸਿੱਖ ਨੂੰ ਕੀ ਮੰਨਿਆ ਜਾਵੇ, ਕਿਉਂਕਿ ਸਿੱਖ ਨੂੰ ਕਾਫੀ ਲੋਕ ਡਿਫੈਂਡ ਕਰਦੇ ਰਹਿੰਦੇ ਨੇ। ਜੇਕਰ ਅਸੀਂ ਕਈ ਆਗੂਆਂ ਦੇ ਮੂੰਹੋਂ ਇਹ ਸੁਣਿਆ ਕਿ ਸਿੱਖ ਬਾਗੀ ਨੇ, ਤੇ ਕਈ ਆਗੂ ਕਹਿੰਦੇ ਨੇ ਸਿੱਖ ਜਾਂ ਬਾਦਸ਼ਾਹ ਨੇ, ਤੇ ਜਾਂ ਫਿਰ ਬਾਗੀ ਨੇ, ਤੇ ਕਈ ਆਗੂ ਇਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਸਿੱਖ ਗੁਲਾਮ ਆ। ਤੁਸੀਂ ਕੀ ਮੰਨਦੇ ਹੋ? ਦੇਖੋ, ਜਿਹੜਾ ਸਿੱਖ ਆ ਉਹ ਬਾਗੀ ਆ ਜਾਂ ਬਾਦਸ਼ਾਹ। ਬਾਗੀ ਦਾ ਮਤਲਬ ਵੀ ਉਹੀ ਬਾਗੀ ਹੁੰਦਾ ਜਿਹੜਾ ਆਪਦੇ ਆਪ ਨੂੰ ਗੁਲਾਮ ਮਹਿਸੂਸ ਕਰੇ। ਅੱਜ ਜੇ ਸਰਕਾਰਾਂ ਤੋਂ ਸਿੱਖ ਗੁਲਾਮੀ ਮਹਿਸੂਸ ਕਰਦੇ ਨੇ, ਫਿਰ ਉਹ ਬਾਗੀ ਹੋ ਜਾਂਦੇ। ਜਦੋਂ ਹੱਕ ਮੰਗਦੇ ਨੇ ਉਹਨਾਂ ਨੂੰ ਬਾਗੀ ਕਿਹਾ ਜਾਂਦਾ। ਤੇ ਬਾਦਸ਼ਾਹ ਅਸੀਂ ਤਾਂ ਮੰਨਦੇ ਹਾਂ ਵੀ ਜਿੱਥੇ ਮਰਜ਼ੀ ਵਿਚਰੀ, ਸਾਨੂੰ ਕੋਈ ਰੋਕ ਟੋਕ ਵਾਲਾ ਹੈ ਨਹੀਂ। ਅਸੀਂ ਬਾਦਸ਼ਾਹੀ ਭੋਗੀ। ਬੰਦਾ ਸਿੰਘ ਬਹਾਦਰ ਨੇ ਖਾਲਸਾ ਰਾਜ ਲਿਆਂਦਾ ਇੱਥੇ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਅਸੀਂ 40 ਸਾਲ ਭੋਗਿਆ, ਫਿਰ ਅਸੀਂ ਕਿਵੇਂ ਭੁੱਲ ਜਾਈਏ? ਸਤਿਗੁਰਾਂ ਨੇ ਸਾਨੂੰ ਬਾਦਸ਼ਾਹੀ ਬਖਸ਼ੀ ਆ ਤੇ ਰਾਜੇ ਬਣਾਇਆ। ਤੇ ਜਿਹੜਾ ਸਿੱਖ ਆ ਉਹ ਸਿੱਖ ਦੀ ਮਤਲਬ ਵੀ ਹਮੇਸ਼ਾ ਸਿੱਖਦੇ ਰਹਿਣਾ, ਆਪਦੇ ਆਪ ਨੂੰ ਗੁਰੂ ਨੂੰ ਸਮਰਪਿਤ, ਜਿਹੜਾ ਗੁਰੂ ਦਾ ਵਚਨ ਮੰਨੇ, ਗੁਰੂ ਦਾ ਹੁਕਮ ਮੰਨੇ, ਗੁਰੂ ਦੇ ਭੈ ਦੇ ਵਿੱਚ ਰਹੇ, ਗੁਰੂ ਤੋਂ ਸਿੱਖਦਾ ਹੀ ਰਹੇ, ਉਹਨੂੰ ਸਿੱਖ ਕਿਹਾ ਜਾਂਦਾ। ਸਿੱਖਣਾ ਉਹੀ ਅਸਲ ਸਿੱਖ ਆ। ਜਿਹੜਾ ਗੁਰੂ ਤੋਂ ਉਲਟ ਚੱਲੇ ਉਹਨੂੰ ਅਸੀਂ ਸਿੱਖ ਨਹੀਂ ਮੰਨਦੇ। ਅੱਜ ਕਾਫੀ ਅਜਿਹੇ ਲੋਕ ਵੀ ਨੇ ਜਿਹੜੇ ਲੋਕ ਇਹ ਕਹਿੰਦੇ ਨੇ, ਤੁਸੀਂ ਜਿਵੇਂ ਹੁਣ ਕਿਹਾ ਕਿ ਜਿਹੜੇ ਗੁਲਾਮ ਨੇ ਉਹੀ ਬਾਗੀ ਹੁੰਦੇ ਨੇ, ਪਰ ਇੱਕ ਪਾਸੇ ਤੁਸੀਂ ਵੀ ਕਹਿ ਰਹੇ ਹੋ ਕਿ ਅਸੀਂ ਬਾਦਸ਼ਾਹ ਗੇ, ਜਿੱਥੇ ਮਰਜ਼ੀ ਜਾ ਕੇ ਬੋਲੀਏ। ਫਿਰ ਗੁਲਾਮੀ ਕਿੱਥੇ ਰਹਿ ਗਈ? ਕਿੱਥੇ ਮਹਿਸੂਸ ਕਰਦੇ ਹੋ ਗੁਲਾਮੀ? ਦੇਖੋ, ਖਾਲਸਾ ਜਿਹੜਾ ਉਹ ਤਾਂ ਜਿਹੜਾ ਨਿਹੰਗ ਸਿੰਘ ਫੌਜ ਆ ਤਾਂ ਹਮੇਸ਼ਾ ਵਿਚਰਦੀ ਆ। ਖਾਲਸਾ ਬਾਦਸ਼ਾਹੀ ਤੌਰ ਤੇ ਜਿੱਥੇ ਮਰਜ਼ੀ ਝੰਡੇ ਮੰਗੇ ਸਤਿਗੁਰੂ ਸਾਨੂੰ ਬਖਸ਼ਿਸ਼ ਕੀਤੇ ਨੇ, ਤੇ ਕੋਈ ਰੋਕ ਟੋਕ ਨਹੀਂ ਹੈ। ਪਰ ਜਿਹੜਾ ਇੱਥੋਂ ਦਾ ਅੱਜ ਲੋਕਤੰਤਰ ਦਾ ਰਾਜ ਆ, ਅੱਜ ਲੋਕਾਂ ਜਿਹੜੀ ਸਰਕਾਰ ਆ ਇੱਥੇ, ਉਹ ਲੋਕਾਂ ਦੁਆਰਾ ਵੋਟਾਂ ਪਾ ਕੇ ਚੁਣੀ ਜਾਂਦੀ ਆ। ਤੇ ਇੱਥੇ ਸਾਡੇ ਨਾਲ ਕਈ ਧੱਕੇ ਹੋ ਰਹੇ, ਜਿਸ ਤਰ੍ਹਾਂ ਸਾਡੇ ਬੰਦੀ ਸਿੰਘ ਅੰਦਰ ਨੇ, ਉਹ ਹੁਣ ਸਰਕਾਰਾਂ ਹੀ ਛੱਡ ਸਕਦੀਆਂ ਨੇ ਨਾ। ਜਦੋਂ ਉਹਨਾਂ ਨੇ ਸਜ਼ਾਵਾਂ ਭੁਗਤ ਲਈਆਂ, ਫਿਰ ਵੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ। ਸਰਕਾਰ ਦੇ ਸਾਡੇ ਨਾਲ ਦੂਹਰੇ ਮਾਪਦੰਡ ਬਣਾਏ ਜਾ ਰਹੇ ਨੇ। ਜਿਹੜਾ ਜਦੋਂ ਭਾਰਤ ਦੇ ਟੁਕੜੇ ਹੋਏ ਨੇ, ਪੰਜਾਬ ਦੇ ਟੁਕੜੇ ਹੋਏ ਨੇ, ਭਾਰਤ ਦੇ ਤਾਂ ਕਿਹੜੇ ਟੁਕੜੇ ਹੋਣੇ ਸੀ ਉਦੋਂ? ਉਸ ਵੇਲੇ ਜਿਹੜੇ ਸਿੱਖ ਸੀ, ਬਲਦੇਵ ਸਿੰਘ ਵਰਗੇ, ਮਾਸਟਰ ਤਾਰਾ ਸਿੰਘ ਵਰਗੇ, ਉਹਨਾਂ ਨੂੰ ਵਰਗਲਾ ਲਿਆ ਗਿਆ। ਉਹਨਾਂ ਨੂੰ ਨਹਿਰੂ ਵਰਗਿਆਂ ਨੇ ਕਿਹਾ ਵੀ ਅਸੀਂ ਤੁਹਾਨੂੰ ਬਰਾਬਰ ਦੇ ਅਧਿਕਾਰ ਦੇਵਾਂਗੇ, ਸਾਡੇ ਨਾਲ ਰਹੋ। ਚਲੋ, ਉਹਨਾਂ ਦੀਆਂ ਗੱਲਾਂ 'ਚ ਆ ਗਏ, ਫਿਰ ਪਛਤਾਏ ਉਹ, ਤੇ ਅੱਜ ਤੱਕ ਅਸੀਂ ਪਛਤਾ ਰਹੇ ਹਾਂ। ਜੇ ਸਰਕਾਰਾਂ ਸਾਨੂੰ ਬਰਾਬਰ ਦੇ ਹੱਕ ਦੇਣ, ਫਿਰ ਅਸੀਂ ਬਾਗੀ ਨਾ ਹੋਈਏ। ਫਿਰ ਅਸੀਂ ਜੇ ਹੱਕ ਮੰਗ ਲਈਏ, ਫਿਰ ਤਾਂ ਅਸੀਂ ਅੱਤਵਾਦੀ ਹਾਂ, ਬਾਗੀ ਹਾਂ। ਜੇ ਅਸੀਂ ਬਾਰਡਰ ਦੇ ਉੱਤੇ ਸਾਡੇ ਸਿੱਖ ਨੌਜਵਾਨ ਉੱਥੇ ਜਾ ਕੇ ਦੂਜੇ ਦੇਸ਼ ਦੀਆਂ ਫੌਜਾਂ ਦਾ ਮੂੰਹ ਤੋੜ ਜਵਾਬ ਦਿੰਦੇ ਨੇ, ਜਿਵੇਂ ਪਿੱਛੇ ਚਾਈਨਾ ਦਾ ਦਿੱਤਾ, ਫਿਰ ਅਸੀਂ ਪੰਜਾਬ ਦੇ ਬਹਾਦਰ ਹਾਂ, ਸੂਰਵੀਰ ਹਾਂ। ਜੇ ਹੱਕ ਮੰਗ ਲਈ, ਫਿਰ ਅਸੀਂ ਬਾਗੀ ਤੇ ਅੱਤਵਾਦੀ ਹਾਂ। ਆਖਰ ਦੇ ਵਿੱਚ ਇੱਕ ਸਵਾਲ ਆ ਜਿਹੜਾ ਕਿ ਬੜਾ ਵੱਡਾ ਮੀਡੀਆ ਦਾ ਵੀ ਚਰਚਾ ਬਣਿਆ ਰਿਹਾ, ਹਰ ਇੱਕ ਦੀ ਜ਼ੁਬਾਨ ਤੇ ਆ ਗਿਆ ਉਹ ਸਵਾਲ ਕਿ ਸਿੱਖਾਂ ਨੂੰ ਹੈਲਮਟ ਪਾਉਣ ਦੇ ਲਈ ਕਿਹਾ ਗਿਆ ਸਰਕਾਰ ਦੇ ਵੱਲੋਂ। ਇੱਕ ਬੜੇ ਵੱਡੇ ਵਿਦਵਾਨ ਦੇ ਵੱਲੋਂ ਵੀ ਇਹ ਗੱਲ ਕਹੀ ਗਈ, ਜਿਹਨੇ ਅਨੇਕਾਂ ਕਿਤਾਬਾਂ ਆ ਗਈਆਂ ਕਿ ਸਿੱਖਾਂ ਨੂੰ ਠੰਡ ਲੱਗਦੀ ਆ, ਇਸੇ ਕਰਕੇ ਹੈਲਮਟ ਪਾਉਣ ਦੀ ਆਗਿਆ ਦਿੱਤੀ ਗਈ ਆ। ਬਿਲਕੁਲ ਨਹੀਂ, ਸਾਨੂੰ ਲੋੜ ਹੈਗੀ ਹੈਲਮਟ ਦੀ। ਸਾਨੂੰ ਆ ਜਿਹੜੀ ਦਸਤਾਰ ਆ ਸਾਡੀ, ਇਹੀ ਹੈਲਮਟ ਆ।
ਸਾਨੂੰ ਸਤਿਗੁਰਾਂ ਨੇ ਦਸਤਾਰਾਂ ਬਖਸ਼ੀਆਂ, ਸਰਦਾਰੀ ਬਖਸ਼ਿਸ਼ ਕੀਤੀ ਆ, ਸਾਨੂੰ ਹੈਲਮਟ ਨਹੀਂ ਬਖਸ਼ਿਸ਼ ਕੀਤੇ। ਜੇ ਹੈਲਮਟ ਦਿੱਤੇ ਹੁੰਦੇ ਫਿਰ ਸਤਿਗੁਰੂ ਵੀ ਪਵਾ ਸਕਦੇ ਸੀ। ਉਦੋਂ ਕਿਹੜਾ ਹੈਲਮਟ ਨਹੀਂ ਸੀਗੇ, ਉਦੋਂ ਕਿਹੜਾ ਲੋਹੇ ਦੇ ਟੋਪ ਨਹੀਂ ਸੀਗੇ, ਉਦੋਂ ਵੀ ਸੀਗੇ, ਪਰ ਗੁਰੂ ਨੇ ਸਾਨੂੰ ਦਸਤਾਰਾਂ ਬੁੰਗੇ ਬਖਸ਼ਿਸ਼ ਕੀਤੇ ਨੇ, ਹੈਲਮਟ ਦੀ ਲੋੜ ਨਹੀਂ। ਤੇ ਜਿਹੜੀ ਸਿੱਖ ਫੌਜ ਆ, ਰੈਜੀਮੈਂਟਾਂ ਨੇ, ਉਹਨਾਂ ਨੂੰ ਇਹ ਤੈਅ ਕਰਨਾ, ਸਰਕਾਰ ਨੂੰ ਸਾਫ਼ ਤੌਰ 'ਤੇ ਜਵਾਬ ਦੇਣਾ ਚਾਹੀਦਾ ਵੀ ਸਾਨੂੰ ਲੋੜ ਨਹੀਂ ਤੁਹਾਡੇ ਲੋਹੇ ਦੇ ਟੋਪਾਂ ਦੀ, ਹੈਲਮਟਾਂ ਦੀ। ਸਾਨੂੰ ਗੁਰੂ ਨੇ ਦਸਤਾਰ ਬਖਸ਼ਿਸ਼ ਕੀਤੀ ਹੈ। ਅਤੇ ਹੁਣ ਤੱਕ ਵੀ, ਪੁਰਾਣੇ ਸਮੇਂ ਤੋਂ ਲੈ ਕੇ ਹੁਣ ਤੱਕ, ਅੱਜ ਤੱਕ ਵੀ ਜਿਹੜੇ ਸਰਦਾਰ ਨੇ ਉਹ ਇਹ ਦਸਤਾਰਾਂ ਬੰਨ੍ਹ ਕੇ ਜੰਗ ਯੁੱਧ ਲੜਦੇ ਰਹੇ ਨੇ, ਅਤੇ ਬਾਰਡਰਾਂ 'ਤੇ ਵੀ ਇਹ ਪੱਗ ਦੇ ਨਾਲ ਹੀ ਲੜਾਈਆਂ ਲੜੀਆਂ ਨੇ ਅਤੇ ਜਿੱਤੀਆਂ ਵੀ ਨੇ। ਅਤੇ ਆਉਣ ਵਾਲੇ ਦੇ ਵਿੱਚ ਇਸੇ ਤਰ੍ਹਾਂ ਇਹ ਪੱਗ ਦੀ ਸ਼ਾਨ ਬਰਕਰਾਰ ਹੋਊਗੀ, ਇਸੇ ਤਰ੍ਹਾਂ ਜਿੱਤਦੇ ਰਹਾਂਗੇ। ਜੇ ਅਸੀਂ ਟੋਪ ਪਾ ਲਏ ਫੇਰ ਨਹੀਂ ਅਸੀਂ ਕੁਝ ਜਿੱਤ ਸਕਦੇ, ਫੇਰ ਤਾਂ ਅਸੀਂ ਸਮਝੋ ਸਾਡਾ ਜਿਹੜਾ ਹੈਗਾ ਪਤਨ ਸ਼ੁਰੂ ਹੋ ਗਿਆ। ਇਸ ਕਰਕੇ ਸਾਨੂੰ ਕੋਰੀ ਨਾ ਕਰਨੀ ਚਾਹੀਦੀ ਹੈ ਜਿਹੜੀ ਸਿੱਖ ਪਲਟਣਾ ਫੌਜ ਦੀ, ਵੀ ਸਾਨੂੰ ਇਹ ਨਹੀਂ ਚਾਹੀਦੇ। ਸਾਨੂੰ ਦਸਤਾਰ ਹੀ ਸਾਨੂੰ ਗੁਰੂ ਨੇ ਬਖਸ਼ ਕੀਤੀ ਆ। ਜਿਹੜੇ ਸਰਦਾਰ ਜੋ ਦਸਤਾਰ ਵਾਲੇ ਸਰਦਾਰ ਮੂਹਰੇ ਆ ਜਾਂਦੇ ਨੇ ਅਤੇ ਖਾਲਸੇ ਦਾ ਨਿਸ਼ਾਨ ਝੰਡੇ ਬੁੰਗੇ ਜਦੋਂ ਮੂਹਰੇ ਆ ਜਾਂਦੇ ਨੇ, ਫਿਰ ਕੋਈ ਵੀ ਦੁਨੀਆ ਦੀ ਤਾਕਤ ਨਹੀਂ ਉਹਨਾਂ ਮੂਹਰੇ ਖੜ੍ਹ ਜਾਵੇ। ਜਦੋਂ ਬਾਰਡਰਾਂ 'ਤੇ ਸਾਡੇ ਨੌਜਵਾਨ ਜਾ ਕੇ ਨਿਸ਼ਾਨ ਸਾਹਿਬ ਲੈ ਕੇ, ਕੇਸਰੀ ਨਿਸ਼ਾਨ ਸਾਹਿਬ ਲੈ ਕੇ ਉੱਥੇ ਲੜਦੇ ਨੇ, ਦਸਤਾਨਾ ਬੰਨ੍ਹ ਕੇ ਲੜਦੇ ਨੇ, ਫਿਰ ਜਿਹੜੀ ਦੁਸ਼ਮਣ ਦੀ ਫੌਜ ਆ, ਚਾਹੇ ਚਾਈਨਾ ਦੀ ਹੋਵੇ, ਚਾਹੇ ਪਾਕਿਸਤਾਨ ਦੀ ਹੋਵੇ, ਕਿਸੇ ਦੀ ਹੋਵੇ, ਸਾਰੇ ਭੱਜ ਜਾਂਦੇ ਨੇ। ਮੈਦਾਨ ਛੱਡ ਕੇ ਜਿੱਤ ਉਹ ਖਾਲਸੇ ਦੀ ਹੁੰਦੀ ਆ, ਸਰਦਾਰਾਂ ਦੀ ਹੁੰਦੀ ਆ। ਜੀ ਬਿਲਕੁਲ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਇਸ ਵਕਤ ਬਾਬਾ ਰਾਜਾ ਰਾਜ ਸਿੰਘ ਜੀ ਮੌਜੂਦ ਸਨ, ਤਾਂ ਜਿਨ੍ਹਾਂ ਦੇ ਨਾਲ ਅਸੀਂ ਕਾਫੀ ਵਿਚਾਰ ਚਰਚਾ ਕਰੀ ਆ। ਅਤੇ ਇਸ ਵਿਚਾਰ ਚਰਚਾ ਨੂੰ ਦੇਖਣ ਦੇ ਲਈ ਤੁਸੀਂ ਦੇਖਦੇ ਰਹੋ ਇੰਡੋਜ਼ TV ਤੇ ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਸਾਡੇ ਨਾਲ ਇਸ ਵਕਤ ਜੋਗਿੰਦਰ ਸਿੰਘ ਉਗਰਾਹਾਂ ਮੌਜੂਦ ਰਹਿਣਗੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੂਬਾ ਪ੍ਰਧਾਨ ਨੇ। ਉਗਰਾਹਾਂ ਸਾਹਿਬ ਬਹੁਤ ਬਹੁਤ ਸਵਾਗਤ ਆ ਤੁਹਾਡਾ। ਧੰਨਵਾਦ ਜੀ। ਉਗਰਾਹਾਂ ਸਾਹਿਬ ਪਹਿਲਾਂ ਤਾਂ ਅਸੀਂ ਤੁਹਾਨੂੰ ਵਧਾਈ ਦਈਏ ਜਾਂ ਕੀ ਕਹੀਏ ਕਿ ਇੱਕ ਫੈਕਟਰੀ ਹੈ ਜਿਹੜੀ ਕਿ ਸਰਕਾਰ ਵੱਲੋਂ ਐਲਾਨ ਹੋ ਗਿਆ ਕਿ ਉਹ ਬੰਦ ਕਰ ਦਿੱਤੀ ਗਈ ਹੈ, ਪਰ ਕਾਨੂੰਨੀ ਤੌਰ ਤੇ ਉਹ ਲੜਾਈ ਹੈ ਜਿਹੜੀ ਲੜੀ ਜਾ ਰਹੀ ਆ। ਦੇਖੋ, ਜਿੱਤ ਦੀ ਤੁਹਾਨੂੰ ਵਧਾਈ। ਦਿਨ ਰਾਤ ਤੁਸੀਂ ਇੱਥੇ ਪੈਰਵੀ ਕਰਕੇ ਲੋਕਾਂ ਤੱਕ ਗੱਲ ਪਹੁੰਚਾਉਂਦੇ ਰਹੇ ਹੋ, ਇਸ ਗੱਲ ਦੀ ਵਧਾਈ ਸਾਨੂੰ ਇਕੱਲਿਆਂ ਨੂੰ ਨਹੀਂ, ਤੁਹਾਨੂੰ ਸਾਰਿਆਂ ਨੂੰ ਵਧਾਈ ਹੈ। ਤੇ ਇਹ ਜਿੱਤ ਹੋਈ ਹੈ, ਜਿੱਤ ਸਰਕਾਰ ਨੇ ਜਿਹੜਾ ਫੈਸਲਾ ਕੀਤਾ ਹੈ ਵਧੀਆ ਕੀਤਾ ਹੈ, ਪਰ ਦੇਰ ਬਾਅਦ ਕੀਤਾ ਹੈ। ਜੇ ਦੇਰ ਆਏ ਦਰੁਸਤ ਆਏ। ਇਹ ਫੈਸਲਾ ਪਹਿਲਾਂ ਕਰ ਲੈਣਾ ਚਾਹੀਦਾ ਸੀ, ਕਿਉਂਕਿ ਸਰਕਾਰ ਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਜਿਹੜਾ ਲੈਬੋਰਟਰੀਆਂ ਦੀਆਂ ਰਿਪੋਰਟਾਂ ਨੇ ਉਹ ਤਾਂ ਫੈਕਟਰੀ ਵਾਲੇ ਦੇ ਮਾਰਕ 'ਚ ਅਪਰੋਚ ਵਾਲਾ ਬੰਦਾ, ਉਹ ਲੈਬੋਰਟਰੀ ਦੀਆਂ ਰਿਪੋਰਟਾਂ ਕਿਵੇਂ ਸਹੀ ਹੋਣ ਦੇਊਗਾ। ਜਿਹੜੀ ਲੋਕਾਂ ਦੀ ਲੈਬੋਰਟਰੀ ਹੈ, ਲੋਕ ਕਹਿ ਰਹੇ ਨੇ, ਇਲਾਕੇ ਦੇ ਲੋਕ, ਉਹ ਲੋਕਾਂ ਦੇ ਮੁਤਾਬਕ ਤੁਸੀਂ ਫੈਸਲਾ ਕਰੋ। ਅਸੀਂ ਤਾਂ ਪਹਿਲਾਂ ਗੱਲਬਾਤ 'ਚ ਕੀਤੀ ਹੈ, ਸਾਡੇ ਨਾਲ ਗੱਲਬਾਤ 'ਚ ਮੁੱਖ ਮੰਤਰੀ ਮੰਨਿਆ ਵੀ ਜਿਹੜਾ ਉੱਥੇ ਫੈਕਟਰੀ ਦਾ ਫੈਸਲਾ ਹੋਊਗਾ ਤਾਂ ਲੋਕਾਂ ਦੇ ਹਿੱਤ ਮੁਤਾਬਕ ਹੋਊਗਾ। ਪਰ ਉਦੋਂ ਬਾਅਦ ਤਾਂ ਫਿਰ ਉਹ ਸਰਕਾਰ ਜਿਵੇਂ ਉਹਨਾਂ ਨੂੰ ਤੋਂ ਹੁਕਮ ਹੋਏ ਨੇ, ਕਿਉਂਕਿ ਉਹਨਾਂ ਅਪਰੋਚ ਵਾਲੇ ਬੰਦੇ ਨੇ, ਆਹ ਕਦੀ ਕੋਰਟ ਦਾ ਬਹਾਨਾ ਲੈ ਕੇ, ਕਦੇ ਕਿਸੇ ਗੱਲ ਦਾ ਬਹਾਨਾ ਲੈ ਕੇ ਲੋਕਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਪਰ ਲੋਕ ਨੇ ਜਦੋਂ ਇਕਜੁੱਟ ਹੋ ਜਾਂਦੇ ਨੇ, ਇਕੱਠੇ ਹੁੰਦੇ ਨੇ, ਇਕੱਠੇ ਹੋ ਕੇ ਇਕਜੁੱਟ ਹੋ ਕੇ ਖੜ੍ਹਦੇ ਨੇ, ਲੜਦੇ ਨੇ, ਭਿੜਦੇ ਨੇ, ਤਾਂ ਜਿੱਤ ਤਾਂ ਲੋਕਾਂ ਦੀ ਹੁੰਦੀ ਹੈ। ਇਹ ਪਹਿਲਾਂ ਦਿੱਲੀ ਵਾਲੇ ਮੋਰਚੇ ਦੀ ਉਦਾਹਰਣ। ਉਗਰਾਹਾਂ ਸਾਹਿਬ, ਤੁਸੀਂ ਦਿੱਲੀ ਵਾਲੇ ਮੋਰਚੇ ਦੀ ਉਦਾਹਰਨ ਹਰੇਕ ਸੰਘਰਸ਼ ਦੇ ਵਿੱਚ ਦੇਨੋ। ਉਸ ਮੋਰਚੇ ਨੂੰ ਦੇਖ ਕੇ ਕਾਫੀ ਮੋਰਚੇ ਲੱਗ ਗਏ ਨੇ, ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗ ਗਿਆ। ਉਸ ਮੋਰਚੇ ਬਾਰੇ ਕੀ ਕਹਿਣਾ ਉਗਰਾਹਾਂ ਸਾਹਿਬ, ਕਿਉਂਕਿ ਕਹਿੰਦੇ ਰਹੇ ਨੇ ਸਟੇਜਾਂ ਦੇ ਉੱਪਰੋਂ ਕਿ ਬੰਦੀ ਸਿੰਘਾਂ ਦੀ ਰਿਹਾਈ ਵਾਲਾ ਇੱਕ ਅਲੱਗ ਮੋਰਚਾ ਲਗਾ ਸਕਦੇ ਨੇ ਲੋਕ। ਨਹੀਂ, ਉਹ ਮੋਰਚਾ ਦੇਖੋ ਕਿਸੇ ਨੂੰ ਵੀ ਅਧਿਕਾਰ ਹੈ, ਕਿਸੇ ਨੂੰ ਕੋਈ ਆਜ਼ਾਦ ਵਧੀਕੀ ਲੱਗ ਰਹੀ ਹੈ ਉਹ ਤੇ ਬੰਦਿਆਂ ਨੂੰ ਮੋਰਚਾ, ਪਰ ਮੋਰਚੇ ਨੂੰ ਚਲਾਉਣਾ ਕਿਵੇਂ ਹੈ, ਉਹਨਾਂ ਦੀ ਆਪਦੀ ਆਈਡੀਓਲੋਜੀ ਹੈ, ਕਿਵੇਂ ਚਲਾਉਣਾ ਹੈ। ਉਹਨਾਂ ਨੇ ਮੋਰਚਾ ਲਾਇਆ ਹੋਇਆ, ਠੀਕ ਹੈ, ਰਿਹਾਈ ਦੀ ਮੰਗ ਕਰਦੇ ਨੇ, ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਇੰਨੇ ਚਿਰ ਤੋਂ ਬੈਠੇ ਨੇ, ਉਹਨਾਂ ਦੇ ਛਡਾਉਣ ਵਾਸਤੇ। ਬੇਦੋਸ਼ੇ ਜਿਹੜੇ ਕਾਤਲ ਬੈਠੇ ਨੇ ਅੰਦਰ, ਜਿਹੜੇ ਕਤਲ ਦੇ ਮੁਕੱਦਮੇ ਬੇਦੋਸ਼ੇ ਪਾਏ ਹੋਏ ਨੇ, ਝੂਠੇ ਪਾਏ ਹੋਏ ਨੇ, ਉਹਨਾਂ ਨੂੰ ਰਿਹਾਈ ਕਰਾਉਣ ਦਾ ਅਧਿਕਾਰ ਹੀ ਆ, ਉਹ ਲੜ ਰਹੇ ਨੇ। ਪਰ ਲੜਨ ਦੀ ਜਿਹੜੀ ਹੈ ਵੀ ਉਹ ਉਹਨਾਂ ਦਾ ਤਰੀਕਾਕਾਰ ਆਪਦਾ, ਉਹ ਕਿਵੇਂ ਹੈ, ਉਹ ਚੰਗੀ ਗੱਲ ਹੈ। ਇਸ ਕਰਕੇ ਦਿੱਲੀ ਮੋਰਚੇ ਤੋਂ ਬਾਅਦ ਜਿੰਨੇ ਵੀ ਅੰਦੋਲਨ ਲੜ ਰਹੇ ਨੇ ਲੋਕਾਂ ਨੂੰ ਇਹ ਗੱਲ ਦਾ ਪਤਾ ਲੱਗ ਗਿਆ ਵੀ ਜਦੋਂ ਇਕੱਠੇ ਹੁੰਦੇ ਆ, ਇਸ਼ੂ ਠੀਕ ਹੁੰਦਾ ਹੈ, ਦਿਸ਼ਾ ਠੀਕ ਹੈ ਅਤੇ ਦਿਸ਼ਾ ਠੀਕ ਹੈ, ਉਹਦੇ ਮੁਤਾਬਕ ਅੰਦੋਲਨ ਜਿੱਤਿਆ ਜਾਂਦਾ। ਮੁੱਦਿਆਂ ਦੇ ਉੱਤੇ ਜ਼ੋਰ ਪਾ ਕੇ, ਮੁੱਦਿਆਂ ਦੇ ਲੋਕਾਂ ਨੂੰ ਸਮਝਾ ਕੇ ਜਦ ਲੋਕ ਲੜਦੇ ਨੇ, ਉਹ ਜਿੱਤੇ ਜਾਂਦੇ ਨੇ ਮੋਰਚੇ। ਇਹੀ ਹੋਇਆ ਜੀਰੇ ਵਾਲੇ ਮੋਰਚੇ ਦੇ ਵਿੱਚ। ਇਹ ਮੁੱਦਾ ਲੋਕਾਂ ਨੂੰ ਚਾਹੁੰਦਾ ਸੀ ਤੇ ਪ੍ਰਦੂਸ਼ਿਤ ਪਾਣੀ ਨਾਲ ਬਿਮਾਰੀਆਂ ਵੱਧ ਰਹੀਆਂ ਸੀ, ਲੋਕ ਧੜ ਮਰ ਰਹੇ ਸੀ, ਬਾਰ-ਬਾਰ ਆ ਰਿਹਾ ਸੀ ਪਾਣੀ ਸਾਫ਼ ਨਹੀਂ, ਪਾਣੀ ਸਾਫ਼ ਨਹੀਂ। ਇਹ ਮੁੱਦਾ ਠੀਕ ਸੀ, ਲੋਕਾਂ ਨੇ ਸਹਿਯੋਗ ਤਾਂ, ਸਾਰੀਆਂ ਜਥੇਬੰਦੀਆਂ ਇੱਥੇ ਆਈਆਂ ਤੇ ਸਹਿਯੋਗ ਤਾਂ ਮੋਰਚਾ ਜਿੱਤਿਆ ਗਿਆ। ਇਸੇ ਕਰਕੇ ਤੁਹਾਡੇ ਨਾਲ ਗੱਲ ਕਰੀ ਰਿਹਾਈ ਵਾਲੇ ਮੋਰਚੇ ਨੂੰ ਲੈ ਕੇ, ਕਿਉਂਕਿ ਦਿੱਲੀ ਸੰਘਰਸ਼ ਦੇ ਵਿੱਚ ਤੁਹਾਡੇ ਜਿਹੜੀ ਜਥੇਬੰਦੀਆਂ ਉਹਨਾਂ ਦੇ ਹੱਥਾਂ ਦੇ ਵਿੱਚ ਵੀ ਕਾਫੀ ਜਿਹੜੇ ਅਜਿਹੇ ਪੋਸਟਰ ਫੜੇ ਗਏ ਸੀ ਜਿਨ੍ਹਾਂ ਨੂੰ ਕਿ ਰਿਹਾ ਕਰਨਾ ਚਾਹੀਦਾ, ਉਹਨਾਂ ਦੀ ਮੰਗ ਵੀ ਰੱਖੀ ਗਈ ਸੀ ਕਿ ਉਗਰਾਹਾਂ ਸਾਹਿਬ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰਨਗੇ ਉਸ ਮੋਰਚੇ ਦੇ ਵਿੱਚ, ਕਿਉਂਕਿ ਤੁਸੀਂ ਵੀ ਮੰਗ ਕਰਦੇ ਰਹੇ ਹੋ ਕਿ ਸਿਆਸੀ ਜਿਹੜੇ ਕੈਦੀ ਨੇ ਉਹਨਾਂ ਨੂੰ ਰਿਹਾ ਹੋਣਾ ਚਾਹੀਦਾ। ਦੇਖੋ, ਬੇਦੋਸ਼ਾਂ ਦੀ ਰਿਹਾਈ ਦੀ ਮੰਗ
ਮੰਗ ਅਸੀਂ ਕਰਦੇ ਹਾਂ। ਮੋਰਚੇ 'ਚ ਜਾਣਾ ਨਹੀਂ ਜਾਣਾ ਇਹ ਸਾਡੇ ਸੋਚਣ ਦਾ ਸਵਾਲ ਹੈਗਾ ਵਾ। ਅਸੀਂ ਜਿਵੇਂ 26 ਦਾ ਰੱਖ ਰੱਖਿਆ ਸਾਡਾ ਪ੍ਰੋਗਰਾਮ, ਅਸੀਂ ਉਹਦੇ 'ਚ ਬੜੇ ਬਿਜੀ ਹੋਏ ਹਾਂ, ਉਲਝੇ ਹਾਂ। ਅਸੀਂ ਉਧਰ ਪ੍ਰੋਗਰਾਮ ਦੀ ਤਿਆਰੀ ਕਰਿਆ। ਅੱਜ ਵੀ ਮੇਰਾ ਤਰਨ ਦੇ ਵਿੱਚ ਇੱਧਰ ਮੀਟਿੰਗ ਸੀ, ਇਹ ਤੁਰਤ ਐਲਾਨ ਹੋਇਆ ਤੇ ਇੱਧਰ ਆਉਣਾ ਪੈ ਗਿਆ। ਪਰ ਮੋਰਚਾ ਜੋ ਵੀ ਲੜ ਰਹੇ ਨੇ, ਹਰੇਕ ਮੋਰਚੇ ਦੇ ਵਿੱਚ ਅਸੀਂ ਜਾਈਏ ਜਾਂ ਜਾਣਾ ਕਿ ਨਹੀਂ ਜਾਣਾ, ਤਾਂ ਸਾਡੇ ਸੋਚਣ ਦੇ ਸਵਾਲ ਹੈ। ਅਗਰਾਹਾਂ ਸਾਹਿਬ, ਜੇਕਰ ਅਸੀਂ ਗੱਲ ਕਰਦੇ ਹਾਂ, ਪੰਜਾਬ ਸਰਕਾਰ ਜਿਹੜੀ ਕਿ ਕਹਿੰਦੀ ਰਹੀ ਕਿ ਇੱਥੇ ਜਿਹੜੇ ਫੈਕਟਰੀ ਦੇ ਕੋਲ ਲੋਕ ਬੈਠੇ ਨੇ ਉਹ ਫਾਲਤੂ ਬੈਠੇ ਨੇ, ਅਮਨ ਅਰੋੜਾ ਵਰਗੇ ਜਿਹੜੇ ਮੰਤਰੀ ਨੇ ਉਹਨਾਂ ਦੇ ਵੱਲੋਂ ਬਿਆਨ ਆਉਂਦੇ ਰਹੇ ਨੇ, ਤੇ ਅੱਜ ਉਸੇ ਸਰਕਾਰ ਦੇ ਵੱਲੋਂ ਇਸ ਨੂੰ ਬੰਦ ਕਰਨ ਦਾ ਐਲਾਨ ਦਿੱਤਾ ਗਿਆ। ਇਹ ਕੋਈ ਨਵੀਂ ਗੱਲ ਹੈ? ਉੱਥੇ ਮੋਦੀ ਨਹੀਂ ਕਹਿ ਰਿਹਾ ਸੀ ਵੀ ਲੋਕ ਤਾਂ ਉਹੀ ਬੈਠੇ ਨੇ, ਇਹ ਤਾਂ ਨਕਸਲੀਏ ਨੇ, ਇਹ ਤਾਂ ਪਤਾ ਨਹੀਂ ਵਿਚੋਲੀਏ ਨੇ, ਇਹ ਤਾਂ ਖਾਲਿਸਤਾਨੀ ਨੇ। ਉਹ ਸਰਕਾਰ ਨਹੀਂ ਕਹਿੰਦੀ ਰਹੀ ਵੀ ਵਾਧੂ ਬੈਠੇ ਨੇ, ਕਾਨੂੰਨ ਤਾਂ ਇੰਨੇ ਵਧੀਆ ਨੇ, ਲੋਕ ਪਸੰਦ ਕਰਦੇ ਨੇ, ਇਹ ਤਾਂ ਉਹੀ ਬੈਠੇ ਨੇ। ਇਹ ਤਾਂ ਇਸ ਕਰਕੇ ਇੱਥੇ ਵੀ ਤਾਂ ਕਹਿਣੀ ਸੀ ਉਹਨਾਂ ਨੇ ਵੀ ਇਹ ਤਾਂ ਉਹੀ ਬੈਠੇ ਨੇ ਜੀ, ਪਾਣੀ ਤਾਂ ਬਹੁਤ ਸਾਫ਼ ਹੈ। ਹੁਣ ਪਾਣੀ ਕਿਹਦੇ ਨਾਲ ਕਿਵੇਂ ਹੋ ਗਿਆ? ਇਸ ਕਰਕੇ ਤਾਂ ਲੋਕਾਂ ਦੀ ਤਾਕਤ ਦੇ ਮੂਹਰੇ ਉਹ ਕਾਰਪੋਰੇਟਾਂ ਦੇ ਜ਼ੋਰ ਤੇ, ਉਹਨਾਂ ਦੇ ਪੈਸੇ ਦੇ ਜ਼ੋਰ ਤੇ, ਕੋਰਟਾਂ ਦੇ ਜ਼ੋਰ ਤੇ ਉਹ ਬੁਲਾਉਂਦੇ ਸੀ, ਉਹਨਾਂ ਤੋਂ ਉਹ ਬੋਲਦੇ ਸੀ। ਇਹ ਲੋਕਾਂ ਦੀ ਲੜਾਈ ਵੱਡੀ ਹੋ ਗਈ, ਉਹਦੇ ਨਾਲ ਉੱਤੋਂ ਦੀ ਪੈ ਗਈ। ਹੁਣ ਆ ਲੋਕਾਂ ਦੇ ਪੱਖ 'ਚ ਬੋਲਣਾ ਪੈ ਗਿਆ। ਕੇਜਰੀਵਾਲ ਸਾਹਿਬ ਵੀ ਆ ਕੇ ਇੱਥੇ ਕਹਿੰਦੇ ਰਹੇ ਨੇ ਕਿ ਅਸੀਂ ਵਾਤਾਵਰਨ ਪ੍ਰੇਮੀ ਹਾਂ, ਸਾਨੂੰ ਪਤਾ ਕਿ ਪਾਣੀ ਦੀ ਅਹਿਮੀਅਤ ਕੀ ਆ, ਪਰ ਇੱਥੋਂ ਦੇ ਲੋਕ ਤਾਂ ਐਵੇਂ ਹੀ ਪੁਰਾਣਾ ਪਾਣੀ ਭਰ ਕੇ ਸਾਨੂੰ ਦਿਖਾਉਂਦੇ ਰਹੇ ਨੇ। ਇਹ ਸਿੱਛੇ ਵਾਲ ਨੂੰ ਭੁੱਲ ਗਿਆ ਵੀ ਤੁਸੀਂ ਕੀ ਕਰਦੇ ਰਹੇ ਹੁਣ ਤੱਕ। ਤੁਸੀਂ ਹੁਣ ਰਾਜ ਸਭਾ ਮੈਂਬਰ ਬਣ ਗਏ, ਹੁਣ ਇਹ ਪਾਣੀ ਸਾਫ਼ ਹੋ ਗਿਆ, ਪਹਿਲਾਂ ਪਾਣੀ ਕਿੰਨੇ ਵਾਲਾ ਸੀ। ਇਸ ਕਰਕੇ ਨਾਟਕ ਕਰਨੇ ਠੀਕ ਬੰਦ ਕਰੋ, ਲੋਕਾਂ ਦੀ ਆਵਾਜ਼ ਸੁਣੋ, ਲੋਕਾਂ ਦੇ ਪੱਖ ਦੇ ਫੈਸਲੇ। ਤੁਸੀਂ ਇੱਕ ਥੋੜੀ ਜਿਹੀ ਗੱਲਬਾਤ ਹੋਰ ਕਰੀਏ, ਕਿਉਂਕਿ ਕਾਫੀ ਲੰਮੇ ਸਮੇਂ ਬਾਅਦ ਮਿਲੇ ਆ ਆਪਾਂ। ਸਰਕਾਰ ਨੂੰ ਚੱਲੀ ਨੂੰ 10-11 ਮਹੀਨੇ ਹੋ ਗਏ ਨੇ। ਸਰਕਾਰ ਕਹਿੰਦੀ ਰਹੀ ਹੈ ਕਿ ਅਸੀਂ ਨਵੇਂ ਆ, ਸਾਨੂੰ ਟਾਈਮ ਦਿਓ। ਭਗਤ ਸਿੰਘ ਦੀ ਸੋਚ ਤੇ ਤੁਸੀਂ ਚੱਲਦੇ ਹੋ, ਭਗਤ ਸਿੰਘ ਦੀ ਸੋਚ ਤੇ ਸਰਕਾਰ ਚੱਲਦੀ ਆ। ਕਿੰਨਾ